ਮਾਰ ਨਹੀਂ ਹੁੰਦੇ। ਮੈਨੂੰ ਇੱਕ ਸਰਦਾਰ ਨੇ ਦੱਸਿਆ ਸਾਰੇ ਸਿੱਖ ਸਰਦਾਰ ਨਹੀਂ ਹੁੰਦੇ। ਤੇ ਇਹ ਮੇਰੀ ਇਹਨਾਂ ਨੇ ਇੱਜ਼ਤ ਅਫਜ਼ਾਈ ਕੀਤੀ ਹੈ, ਅੱਲਾ ਇਹਨਾਂ ਦਾ ਭਲਾ ਕਰੇ। ਤੇ ਬਾਕੀ ਇਹ ਵੇ ਕਿ ਇਹ ਜ਼ਬਾਨ ਧਰਤੀ ਨਾਲ ਜੁੜਤ ਜਿਹੜੀ ਹੈ, ਇਹ ਇਨਸਾਨ ਦੀ ਜਿਹੜਾ ਜੁੜਿਆ ਨਹੀਂ ਨਾ ਧਰਤੀ ਨਾਲ, ਇਹ ਸਮਝ ਲਓ ਕਿ ਉਹ ਆਵਾਰਾ ਹੋ ਗਿਆ। ਤੇ ਆਵਾਰਾ ਤੇ ਜਿਹੜਾ ਤੁਸੀਂ ਦੇਖਿਆ ਹੋਵੇਗਾ ਕਿ ਆਵਾਰੇ ਤੇ ਕੁੱਤੇ ਦੀ ਵੀ ਕੋਈ ਕਦਰ ਨਹੀਂ ਹੁੰਦੀ ਹੈ, ਤੇ ਬੰਦਾ ਜੇ ਆਵਾਰਾ ਹੋ ਜਾਏ ਤਾਂ ਉਹਦੇ ਤੇ ਪੱਲੇ ਕੱਖ ਵੀ ਨਹੀਂ ਰਹਿੰਦਾ। ਬੜੀ ਕੋਈ ਥੋੜੀ ਜਿਹੀ ਹੋਰ ਗੱਲ ਕਰਾਂਗਾ ਕਿ ਪਾਪਾ ਠੀਕ ਹੈ, ਮੈਂ ਮਤਲਬ ਕਿ ਖਤਮ ਕਲੋਜ਼ਿੰਗ ਲਾਈਨ ਜਿਹੜੀ ਹੈ ਉਹ ਕਰ ਦੇਣਾ। ਤੇ ਇੱਕ ਦਿਨ ਮੈਨੂੰ ਇੱਕ ਸਰਦਾਰ ਨੇ ਟੈਲੀਫੋਨ ਕੀਤਾ, ਕਹਿੰਦੇ ਨੇ ਕਿ ਕਰਨਲ ਸਾਹਿਬ ਤੁਸੀਂ ਬੋਲੀ ਦੇ ਇਮਾਮ ਹੋ। ਮੈਂ ਕਿਹਾ ਸਰਦਾਰ ਜੀ ਕੋਈ ਦਲੀਲ? ਕਹਿੰਦੇ ਨੇ ਤੁਹਾਡੀ ਬੋਲੀ ਦਲੀਲ ਹੈ। ਤੇ ਉਹ ਬੋਲੀ ਮੈਂ ਅਰਜ਼ ਕਰਾਂਗਾ ਤੇ ਇਜਾਜ਼ਤ ਲਾਂਗਾ। ਉਹ ਬੋਲੀ ਅਸੀਂ ਕਿ ਉਹਨੂੰ ਚੋਰ ਕੋਈ ਨਾ ਆਖੇ ਤੇ ਜਿਹਨੇ ਸਾਡਾ ਦਿਲ ਲੁੱਟਿਆ। ਬਹੁਤ ਮਿਹਰਬਾਨੀ ਜਨਾਬ। ਹੁਣ ਮੈਂ ਡਾਕਟਰ ਗੁਰਪ੍ਰੀਤ ਤੁੱਗਾ ਜੀ, ਸਭ ਤੋਂ ਵੱਡੀ ਸਾਡੇ ਬੜੇ ਹੀ ਮਾਣਯੋਗ ਸਾਡੇ ਇਸ ਦੇਸ਼ ਦੇ ਸਨਮਾਨਯੋਗ ਇੱਕ ਲੈਜੈਂਡਰੀ ਅਦਾਕਾਰ, ਸਾਡੇ ਮਤਲਬ ਸਾਡੇ ਇੱਕ ਮਹਿਕਾਰ ਹੈ, ਇੱਕ ਹਾਸਿਆਂ ਦੀ ਇੱਕ ਕਹਿ ਲਓ ਕਿ ਉਹਨਾਂ ਨੇ ਜਿਸ ਤਰ੍ਹਾਂ ਇਸ ਥੱਕੀ ਹਾਰੀ ਹੰਬੀ ਹੋਈ ਔਰ ਸਟ੍ਰੈਸਡ ਇੱਕ ਸੁਸਾਇਟੀ ਹੈ, ਉਹਦੇ ਵਿੱਚ ਜਿਹੜੀ ਬੁੱਲਾਂ ਤੇ ਮੁਸਕਾਨ ਦਿੱਤੀ ਔਰ ਉਹਦੇ ਨਾਲ ਫਿਰ ਸਮਝ ਸ਼ੌਰ ਵੀ ਦਿੱਤਾ ਔਰ ਬਹੁਤ ਹੈਲਦੀ ਕੰਮ ਕੀਤਾ। ਵੱਡਾ ਇੱਕ ਨਾਂ ਸਾਡੇ ਇਸ ਦੇਸ਼ ਦਾ ਜਨਾਬ ਸੁਹੇਲ ਅਹਿਮਦ ਸਾਹਿਬ, ਉਹ ਤਸ਼ਰੀਫ ਲਿਆਏ ਨੇ, ਅਸੀਂ ਉਹਨਾਂ ਨੂੰ ਸਵਾਗਤ ਕਰਦੇ ਹਾਂ। ਇਸੇ ਤਰ੍ਹਾਂ ਮਾਣਯੋਗ ਤਾਰ ਸਰਵਰ ਵੀਰ ਜੀ, ਜਿਨ੍ਹਾਂ ਦਾ ਸੰਗੀਤ ਔਰ ਸ਼ੋਬਿਜ਼ ਜਰਨਲਿਜ਼ਮ ਦੇ ਨਾਲ ਉਹਨਾਂ ਨੇ ਬਹੁਤ ਵੱਡਾ ਕੰਮ ਕੀਤਾ, ਉਹ ਵੀ ਤਸ਼ਰੀਫ ਲਿਆਏ ਨੇ। ਕਾਸ਼ਿਫ ਨਜ਼ੀਰ ਸਾਹਿਬ ਤਸ਼ਰੀਫ ਲਿਆਏ ਨੇ, ਉਹ ਬਹੁਤ ਵੱਡੇ ਡਾਇਰੈਕਟਰ ਨੇ। ਆਮਰ ਰਜ਼ਾ ਸਾਹਿਬ, ਸਾਰਿਆਂ ਦਾ ਸਵਾਗਤ ਹੈ। ਬਾਕੀ ਇਹਨਾਂ ਦੇ ਹਵਾਲੇ ਨਾਲ ਬਾਅਦ 'ਚ ਗੱਲਾਂ ਕਰਦੇ ਹਾਂ। ਮੇਰਾ ਹੈ ਕਿ ਅਸੀਂ ਇੱਕ ਨਿੱਕਾ ਜੀ ਹਾਜ਼ਰੀ ਇੱਕ ਵਿਚਾਰ ਸਾਂਝੇ ਕਰਨ ਲਈ ਡਾਕਟਰ ਗੁਰਪ੍ਰੀਤ ਤੁੱਗਾ ਜੀ, ਜੋ ਬਹੁਤ ਵਧੀਆ ਸੂਝਵਾਨ ਨੇ ਔਰ ਕਹਾਣੀਕਾਰ ਨੇ, ਨਾਵਲਕਾਰ ਨੇ। 40 ਦਿਨ ਤੋਂ ਨਾਂ ਤੇ ਇਹਨਾਂ ਦਾ ਨਾਵਲ ਵੀ ਆਇਆ ਔਰ ਇੱਕ ਕਹ ਲਓ ਕਿ ਪੰਜਾਬੀ ਔਰ ਪੰਜਾਬੀਅਤ ਦੇ ਹਵਾਲੇ ਨਾਲ ਇਹਨਾਂ ਦੀ ਖਾਸ ਨਜ਼ਰ ਹੈ, ਪਕੜ ਹੈ, ਸਮਝ ਹੈ। ਸੋਸ਼ੋ ਪੋਲੀਟੀਕਲ ਮਾਮਲਿਆਂ ਨੂੰ ਬਹੁਤ ਵਧੀਆ ਵੇਖਦੇ ਨੇ। ਸੋ ਡਾਕਟਰ ਗੁਰਪ੍ਰੀਤ ਤੁੱਗਾ ਜੀ ਜਿਹੜੇ ਸਾਡੇ ਉਚੇਚੇ ਪ੍ਰਾਹੁਣੇ ਨੇ, ਉਹਨਾਂ ਨੂੰ ਚਾਹਾਂਗੇ, ਉਹਨਾਂ ਨੂੰ ਕਹਾਂਗੇ ਕਿ ਉਹ 2-4 ਮਿੰਟ ਆਪਣੇ ਵਿਚਾਰ ਸਾਂਝੇ ਕਰਨ। ਬਿਸਮਿਲ੍ਲਾ। ਪਹਿਲਾਂ ਤਾਂ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਸਾਰੇ ਪ੍ਰਬੰਧਕਾਂ ਨੂੰ ਕੱਲ੍ਹ ਦਾ ਇੰਨਾ ਸਕਸੈਸਫੁਲ ਦਿਨ ਹੋਣ ਲਈ ਬਹੁਤ-ਬਹੁਤ ਮੁਬਾਰਕਾਂ। ਆਪਾਂ ਸਾਰਿਆਂ ਵੱਲੋਂ ਇੱਕ ਵਾਰ ਤਾੜੀ। ਮੈਂ ਨਾ ਜਦੋਂ ਕਰਨਲ ਸਾਹਿਬ ਦੀ ਉਹ ਗੱਲ ਸੁਣੀ ਕਿ ਉਹਨੂੰ ਚੋਰ ਕੋਈ ਨਾ ਆਖੇ ਜਿਹਨੇ ਸਾਡਾ ਦਿਲ ਲੁੱਟਿਆ, ਮੈਂ ਹੁਣ ਤੁਹਾਡੇ 'ਚੋਂ ਕਿਹਨੂੰ ਚੋਰ ਆਖਾਂ? ਸੀ ਸਾਰਿਆਂ ਨੇ ਦਿਲ ਲੁੱਟ ਲਿਆ ਤੁਹਾਡਾ ਸਾਰਿਆਂ ਦਾ। ਸਲੀਮ ਅਹਿਮਦ ਜੀ, ਬਾਕੀ ਇੰਨੇ ਵੱਡੇ ਕਲਾਕਾਰ ਜਿਨ੍ਹਾਂ ਦੇ ਅਸੀਂ ਸੋਸ਼ਲ ਮੀਡੀਆ 'ਤੇ ਜਾਂ ਵੈਸੇ ਨਾਂ ਸੁਣਦੇ ਆ ਰਹੇ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲ ਰਿਹਾ, ਉਹਨਾਂ ਨੂੰ ਦੇਖਣ ਦਾ ਮੌਕਾ ਮਿਲ ਰਿਹਾ। ਦੀ ਸਾਇਦਾ ਜੀ, ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਾ। ਬਾਕੀ ਸਾਰਿਆਂ ਨੂੰ। ਸੋ ਇਹ ਉਹ ਜਿਵੇਂ ਮਾਈਕ ਓਪਨਿੰਗ ਦੀ ਗੱਲ ਹੈ, ਪਰ ਮੈਂ ਕਿਉਂਕਿ ਏਜੰਡਾ ਬੜਾ ਬਿਜ਼ੀ ਹੈ ਅੱਜ ਦਾ ਵੀ ਅਤੇ ਕੱਲ੍ਹ ਦਾ ਵੀ। ਇਹੋ ਹੀ ਇਸ ਕਾਨਫਰੰਸ ਦੀ ਖਾਸੀਅਤ ਹੈ ਅਤੇ ਇਹੋ ਹੀ ਇੱਕ ਚੈਲੰਜ ਹੈ। ਜਦੋਂ ਤੁਸੀਂ 3 ਦਿਨ ਦੇ ਵਿੱਚ ਇੰਨਾ ਕੁਛ ਕਰ ਰਹੇ ਹੋ ਅਤੇ ਇੰਨਾ ਵਧੀਆ ਤਰੀਕੇ ਨਾਲ ਕਰ ਰਹੇ ਹੋ, ਅਤੇ ਉਸ ਲਈ ਆਪਾਂ ਨੂੰ ਟਾਈਮ ਦੀ ਜੀ ਸਾਰਿਆਂ ਨੂੰ ਬਹੁਤ ਧਿਆਨ 'ਚ ਰੱਖਣ ਦੀ ਲੋੜ ਹੈ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਅਤੇ ਮੈਨੇਜਮੈਂਟ ਸਾਰੀ ਕਮੇਟੀ ਨੂੰ ਸਾਡੀ ਕਿਸੇ ਤਰ੍ਹਾਂ ਦੀ ਵੀ ਹੈਲਪ ਹੋਵੇ, ਉਹਦੇ 'ਚ ਮੈਂ ਇਹ ਹੈਲਪ ਕਰਾਂਗਾ ਕਿ ਮੈਂ ਘੱਟ ਬੋਲਾਂਗਾ। ਸੋ ਥੈਂਕ ਯੂ ਜੀ।
ਦੋਸਤੋ ਅਸੀਂ ਇੱਕ ਉਚੇਚਾ ਖਾਸ ਸ਼ਗਨ ਪਹਿਲੇ ਕਰਨਾ ਚਾਹੁੰਦੇ ਹਾਂ। ਜੋ ਅਸੀਂ ਕਰਨਾ ਸੀ 22 ਤਾਰੀਖ ਨੂੰ, ਜਿਹੜੀ ਅਵਾਰਡ ਸੈਰੇਮਨੀ ਸੀ, ਜਿਹਦੇ ਵਿੱਚ ਅਸੀਂ ਜਿਨ੍ਹਾਂ ਪੰਜਾਬ ਲਈ, ਪੰਜਾਬੀ ਲਈ, ਬੋਲੀ ਲਈ, ਖਲਕਤ ਲਈ ਕੋਈ ਵੱਡੇ ਉਚੇਚੇ ਕੰਮ ਕੀਤੇ ਨੇ, ਆਰ ਕੀਤੇ ਨੇ, ਉਹਨਾਂ ਨੂੰ ਸਨਮਾਨ ਕੀਤਾ ਜਾ ਰਿਹਾ ਸੀ। ਉਹਨਾਂ ਦੇ ਲਈ ਸ਼ੀਲਡਸ ਔਰ ਅਵਾਰਡਸ ਬਣੇ ਹੋਏ ਨੇ, ਔਰ ਉਹ ਇੱਕ ਅਲੱਗ ਸੈਰੇਮਨੀ, ਇੱਕ ਅਲੱਗ ਤਕਰੀਬ ਹੋਣੀ ਸੀ, ਔਰ ਹੋਣੀ ਵੀ ਹੈ। ਪਰ ਉਹਦੇ ਵਿੱਚ ਜਿਹੜੇ ਸਾਡੇ ਅੱਜ ਇੱਕ ਅਵਾਰਡੀ ਜਿਹੜੇ ਨੇ, ਉਹਨਾਂ ਦੀ ਉਹ ਅਗਲੇ ਦਿਨ ਦੀ ਕੋਈ ਨੋਈਅਤ ਮਸਰੂਫੀਅਤ ਹੈ, ਅਤੇ ਅਸੀਂ ਉਹ ਲਾਭ ਹੁਣੀ ਚੁੱਕ ਰਹੇ ਹਾਂ। ਸੁਹੇਲ ਅਹਿਮਦ ਜੀ ਹੋਰਾਂ ਦੇ ਬਾਰੇ ਅਗਰ ਗੱਲ ਕਰਨੀ ਹੋਵੇ, ਲੰਬੀ ਅਸੀਂ ਗੱਲ ਕਰ ਸਕਦੇ ਹਾਂ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਕੰਮ ਹੈ ਜਿਹੜਾ ਪੈਰਲਲ ਥੀਏਟਰ ਹੈ, ਕਮਰਸ਼ੀਅਲ ਥੀਏਟਰ ਹੈ, ਉਸ ਨੂੰ ਇੱਕ ਸੇਧ ਦੇਣ ਵਾਲੇ, ਜਿਹਦੇ ਵਿੱਚ ਅਸੀਂ ਵੇਖਿਆ ਸੀ ਕਿ ਕਿਤੇ ਦਰਮਿਆਨ 'ਚ ਬਹੁਤ ਵਿਗਾੜ ਆ ਗਿਆ। ਪਰ ਇਹਨਾਂ ਦੇ ਕੋਲ, ਕਿਉਂਕਿ ਕਾਲਮਕਾਰ ਵੀ ਨੇ, ਲਿਖਤਕਾਰ ਵੀ ਨੇ, ਈਵਨ ਪੰਜਾਬੀ ਰਸਾਲਾ, ਪੰਜਾਬੀ ਜ਼ੁਬਾਨ, ਉਸ ਦੇ ਇੱਕ ਤਰ੍ਹਾਂ ਜੁਆਇੰਟ ਐਡੀਟਰ ਵੀ ਨੇ, ਬਲਕਿ ਐਡੀਟਰ ਨੇ, ਐਗਜ਼ੈਕਟਿਵ ਐਡੀਟਰ ਨੇ, ਲੇਕਿਨ ਜ਼ਾਹਿਰ ਹੈ ਇਹਨਾਂ ਦੀ ਇੱਕ ਡੋਮੇਨ ਆਰਟ ਦਾ ਵੱਖਰਾ ਹੈ। ਸੋ ਫਿਰ ਵਿਜ਼ੂਅਲ ਮੀਡੀਆ 'ਤੇ ਆ ਕੇ ਇਹਨਾਂ ਨੇ ਜਿਸ ਤਰ੍ਹਾਂ ਨਵੀਆਂ ਲੀਹਾਂ ਕੱਢੀਆਂ, ਨਵੇਂ ਇੱਕ ਮੁਹਾੜ, ਇੱਕ ਨਵਾਂ ਇੱਕ ਤਾਰਾ ਪੈਦਾ ਕੀਤਾ। ਹਾਸ ਰਸ ਦਾ ਅਜ਼ੀਜ਼ੀ ਦੇ ਨਾਂ ਤੋਂ ਇੱਕ ਕਰੈਕਟਰ ਬਣਿਆ, ਔਰ ਉਹਦੇ ਵਿੱਚ ਫਿਰ ਇਹਨਾਂ ਨੇ ਉਹ ਰੰਗ ਸੋਸ਼ੋ ਪੋਲੀਟੀਕਲ ਔਰ ਸਟਾਇਰ ਦੇ ਨਾਲ ਜੋੜ ਕੇ ਪੂਰੀ ਜਗਤ ਦੇ ਵਿੱਚ ਪੰਜਾਬੀ ਜਿਹੜਾ ਅੰਗ ਔਰ ਪੰਜਾਬੀ ਗੱਲ ਔਰ ਵਿਜ਼ਡਮ ਹੈ, ਸੂਝ ਹੈ, ਸਿਆਣਪ ਹੈ, ਉਹਦੇ ਨਾਲ ਇੰਨੀ ਕਾਟਦਾਰ ਔਰ ਜਾਨਦਾਰ ਗੱਲ ਇਹਨਾਂ ਨੇ ਕੀਤੀ ਹੈ। ਐਸੀ ਗੱਲ ਕੀਤੀ ਹੈ ਕਿ ਪੂਰੇ ਦੇਸ਼ 'ਚ ਇੰਟਰਨੈਸ਼ਨਲੀ ਉਹ ਸਭ ਵਡਿਆਰਾਂ ਨੇ ਉਹਨਾਂ ਦੀ ਮਾਨਤਾ ਕੀਤੀ, ਉਹਨਾਂ ਦੇ ਕੰਮ ਦੀ। ਉਂਝ ਵੀ ਦੁਨੀਆ ਟੀਵੀ ਦੇ ਵੀ ਉਹ ਮਤਲਬ ਜਿਹੜੇ ਇੱਕ ਤਰ੍ਹਾਂ ਐਗਜ਼ੈਕਟਿਵਸ ਲੋਕਾਂ 'ਚੋਂ ਜਿਹੜੇ ਖਾਸ ਤੌਰ 'ਤੇ ਪ੍ਰੋਗਰਾਮਿੰਗ ਦੇ, ਉਹ ਉਹਨਾਂ 'ਚ ਵੱਡਿਆਂ 'ਚ ਸ਼ਾਮਲ ਨੇ। ਮੈਨੂੰ ਅਸੀਂ ਪੂਰਾ ਇਹਨਾਂ ਦੇ ਹਵਾਲੇ ਨਾਲ ਇੱਕ ਪੈਕੇਜ ਬਣਾਇਆ ਸੀ, ਉਹਦਾ ਵਿਜ਼ੂਅਲ ਵੀ ਬਣਾਇਆ ਸੀ। ਉਹਦੇ ਵਿੱਚ ਇਹਨਾਂ ਦੀ ਪੂਰੀ ਜਿਹੜਾ ਪ੍ਰੋਫਾਈਲ ਸੀ, ਉਹਨਾਂ ਦੇ ਕੰਮ ਦੀ ਪੂਰੀ ਡਿਟੇਲ ਸੀ, ਔਰ ਉਹਦੇ ਵਿੱਚ ਅਸੀਂ ਉਹ ਸਲਾਈਡ ਦੇ ਉੱਤੇ, ਸਕਰੀਨ 'ਤੇ ਉਹ ਚਲਾਉਣਾ ਸੀ। ਲੇਕਿਨ ਜ਼ਾਹਿਰ ਹੈ ਅੱਜ ਉਹਨਾਂ ਦੀ ਨੋਈਅਤ ਕਰਕੇ ਅਸੀਂ, ਮੈਂ ਆਪਣੇ ਤੌਰ 'ਤੇ ਜਿੰਨੀ ਮੇਰੀ ਉਹਨਾਂ ਦੇ ਕੰਮ ਦੀ ਮੇਰੀ ਜਾਣਕਾਰੀ ਹੈ, ਉਹਦੇ ਮੁਤਾਬਕ ਅਸੀਂ ਗੱਲ ਕਰ ਰਹੇ ਹਾਂ। ਬਹਰਹਾਲ ਜੀ, ਉਹ ਕਹਿੰਦੇ ਨੇ ਘਰ ਘਰ ਜੰਮਣ ਚਿੜੀਆਂ, ਘਰ ਘਰ ਜੰਮਣ ਕਾਂ, ਅਤੇ ਵਿਰਲੇ ਮਾਵਾਂ ਜੰਮਦੀਆਂ ਹੰਸ ਜਿਨ੍ਹਾਂ ਦੇ ਨਾਂ। ਤਾਂ ਇਹ ਵਿਰਲੇ ਨੇ ਸਾਡੇ, ਹੰਸ ਨੇ ਪੰਜਾਬੀ ਸੁਖਨ ਦੇ, ਪੰਜਾਬੀ ਹਾਸ ਰਸ ਦੇ, ਪੰਜਾਬੀ ਕਲਾ ਦੇ। ਸੋ ਇੱਕ ਵੱਡੇ ਪੰਜਾਬੀ ਅਦਾਕਾਰ, ਸੇਵਕ, ਲੋਕ ਸੇਵਕ ਦੇ ਨਾਂ ਦਾ ਇਹ ਅਵਾਰਡ ਅਸੀਂ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਜਨਾਬ ਸੁਹੇਲ ਅਹਿਮਦ ਜੀ ਹੋਰਾਂ ਨੂੰ ਪੇਸ਼ ਕਰ ਰਹੇ ਹਾਂ। ਉਹਨਾਂ ਨੂੰ ਕਹਾਂਗੇ ਕਿ ਉਹ ਨਾਲ ਸਟੇਜ 'ਤੇ ਆ ਜਾਣ ਦਰਮਿਆਨ 'ਚ। ਔਰ ਡਾਕਟਰ ਆਪਣਾ ਮਾਣਯੋਗ ਅਸ਼ੋਕ ਪੌਰਾ ਜੀ, ਜੋ ਸਾਡੇ ਫੋਰਨ ਡੈਲੀਗੇਟਸ ਦੇ ਸਮਝ ਲਓ ਕਿ ਨੁਮਾਇੰਦੇ ਨੇ, ਉਹਨਾਂ ਨੂੰ ਅਸੀਂ ਬੁਲਾਇਆ ਕਿ ਉਹਨਾਂ ਦੀ ਬੜੀ ਮੁਹੱਬਤ ਇਹਨਾਂ ਦੇ ਨਾਂ ਨਾਲ ਸਾਡੀ ਕਾਨਫਰੰਸ ਚਮਕੀ ਹੈ। ਜਨਾਬ ਸਾਡੇ ਮਾਣਯੋਗ ਡਰਾਮਾ ਡਾਇਰੈਕਟਰ, ਫਿਲਮ ਡਾਇਰੈਕਟਰ, ਵੱਡਾ ਨਾਂ ਕਾਸ਼ਫ ਨਿਸਾਰ ਜੀ, ਉਹਨਾਂ ਨੂੰ ਹਾਂ, ਅਤੇ ਤਾਹਿਰ ਸਰਵਰ। ਕਾਸ਼ਫ ਨਿਸਾਰ ਜੀ ਤੁਸੀਂ ਵੀ ਆਓ ਅਵਾਰਡ ਦੇਣ ਵਾਲਿਆਂ 'ਚ। ਔਰ ਦੂਸਰਾ ਹੈ ਕਿ ਤਾਹਿਰ ਸਰਵਰ ਮੀਰ, ਮੈਂ ਕਹਿੰਦਾ ਸੁਰੰਗਲੀ ਰੂਹ ਹੈ, ਵੱਡੇ ਰੂਹ ਨੇ, ਜਾਣਕਾਰ ਨੇ, ਬੜੇ ਗਿਆਨੀ ਨੇ, ਔਰ ਪੂਰੀ ਇਹ ਸਬ ਕੰਟੀਨੈਂਟ ਦੇ ਵਿੱਚ ਪਰਫੋਰਮਿੰਗ ਆਰਟ ਦੇ ਨਾਲ, ਔਰ ਖਾਸ ਤੌਰ 'ਤੇ ਸੰਗੀਤ ਦੇ ਉੱਤੇ ਇਹਨਾਂ ਦਾ ਜਿਹੜਾ ਕੰਮ ਹੈ, ਇਹ ਆਪ ਮੀਡੀਆ ਦੇ ਵੱਡੇ ਬੰਦੇ ਨੇ, ਅਤੇ ਇਹਨਾਂ ਦੀ ਬੜੀ ਮੁਹੱਬਤ। ਮੈਂ ਕਰ ਦੇਣਾ।
ਅਸੀਂ ਅੱਜ ਦੀ ਇਸ ਕਾਨਫਰੰਸ ਦੇ ਜਿਹੜੇ ਸੈਸ਼ਨਸ ਨੇ, ਜਿਹਨੂੰ ਅਸੀਂ ਵਿਚਾਰ ਇਕੱਠ ਦਾ ਨਾਂ ਦਿੱਤਾ ਪੰਜਾਬੀ 'ਚ, ਸੰਗੀਤ ਅਸੀਂ ਸੈਸ਼ਨਸ ਤੋਂ ਬਾਅਦ ਰੱਖਾਂਗੇ। ਉਹਦੇ ਨਾਲ ਥੀਏਟਰ ਵੀ ਹੈ, ਕਾਫੀ ਕੁਝ ਹੈ। ਅੱਜ ਦੇ ਕਾਫੀ ਮਤਲਬ ਰੰਗਾਂ ਰੰਗੀਆਂ ਨੇ ਮਹਿਫਲ ਦੀਆਂ, ਅੱਜ ਦੀ ਕਾਨਫਰੰਸ ਦੀਆਂ, ਅੱਜ ਦੇ ਦਿਨ ਦੀਆਂ। ਹੁਣ ਅਸੀਂ ਆਪਣਾ ਜਿਹੜਾ ਸਭ ਤੋਂ ਉਚੇਚਾ ਸੈਸ਼ਨ ਹੈ, ਵੈਸੇ ਤਾਂ ਹਰ ਸੈਸ਼ਨ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਉਚੇਚਾ ਹੀ ਹੋਵੇ ਔਰ ਉਹਦੇ ਵਿੱਚ ਵਧੀਆ ਤੋਂ ਵਧੀਆ ਜਿਹੜੇ ਜਾਣਕਾਰ ਲੋਕ ਨੇ ਆਪਣੇ ਆਪਣੇ ਡੋਮੇਨ ਦੇ, ਆਪਣੇ ਆਪਣੇ ਸ਼ੋਬੇ ਦੇ, ਉਹਨਾਂ ਨੂੰ ਅਸੀਂ ਅੰਗੇਜ ਕੀਤਾ ਹੋਇਆ ਹੈ ਜਾਂ ਸ਼ੈਡਿਊਲ ਕੀਤਾ ਹੋਇਆ। ਹੁਣ ਜਿਹੜਾ ਸੈਸ਼ਨ ਚੱਲ ਤੁਹਾਡੇ ਸਾਹਮਣੇ ਆਏਗਾ ਉਹ ਹੈ ਪੰਜਾਬੀ ਜ਼ੁਬਾਨ ਦੇ ਵਧਾਅ ਵਿੱਚ ਸਿਨੇਮੇ ਦਾ ਕਿਰਦਾਰ, ਦ ਰੋਲ ਆਫ ਸਿਨੇਮਾ ਇਨ ਪ੍ਰਮੋਟਿੰਗ ਪੰਜਾਬੀ। ਇਹਦੇ ਪੈਨਲਿਸਟ ਨੇ ਸੁਹੇਲ ਅਹਿਮਦ ਜੀ, ਤਾਹਾ ਸਰਵਰ ਮੀਰ, ਖਾਕਾਨ ਹੈਦਰ ਗਾਜ਼ੀ, ਇਕਬਾਲ ਕੈਸਰ, ਮੇਰੇ ਖਿਆਲ ਕਾਸ਼ਿਫ ਨਿਸਾਰ ਜੀ ਵੀ ਨੇ। ਹਾਂ, ਨਹੀਂ ਉਹ ਹੈ ਅਤੇ ਮੋਡਰੇਟਰ ਨੇ ਆਮਰ ਰਜ਼ਾ। ਸੋ ਸਾਰੇ ਪੈਨਲਿਸਟ ਦਾ ਜਿਹੜਾ ਤਾਰਫ ਨੇ ਉਹ ਮੋਡਰੇਟਰ ਹੀ ਕਰਾਉਣਗੇ। ਆਮਰ ਰਜ਼ਾ ਬਹੁਤ ਵਧੀਆ ਸਮਝ ਲਓ ਕਿ ਪ੍ਰੋਡਿਊਸਰ ਨੇ, ਹੁਣ ਤੇ ਡਾਇਰੈਕਸ਼ਨ ਵੀ ਕਰਦੇ ਨੇ। ਸੋ ਵਿਜ਼ੂਅਲ ਮੀਡੀਆ ਦੇ ਉੱਤੇ ਇਹਨਾਂ ਦੀ ਸਕ੍ਰਿਪਟ ਰਾਈਟਰ ਨੇ, ਬਲਕਿ ਅੱਜ ਕੱਲ੍ਹ ਬਹੁਤ ਵੱਡੇ ਮੀਡੀਆ ਦੇ ਨਾਲ ਜੁੜੇ ਹੋਏ ਨੇ। ਔਰ ਬ੍ਰੇਕਿੰਗ ਨਿਊਜ਼ ਹੈ, ਅੱਛਾ। ਉਹ ਸੋ ਮੈਂ ਆਮਰ ਰਜ਼ਾ ਹੋਰਾਂ ਦਾ ਬਹਰਹਾਲ ਵੱਡਾ ਕੰਟਰੀਬਿਊਸ਼ਨ, ਔਰ ਸੂਝਵਾਨ ਨੇ ਜਿਹੜੀ ਕਲਾ ਹੈ, ਖਾਸ ਤੌਰ 'ਤੇ ਜਿਹੜੀ ਡਾਇਰੈਕਸ਼ਨ ਦੀ, ਸਕ੍ਰਿਪਟ ਦੀ, ਲਿਖਣ ਦੀ, ਔਰ ਉਹਦੇ ਨਾਲ ਉਸ ਦੀ ਪੇਸ਼ਕਾਰੀ ਦੀ, ਪ੍ਰੋਡਕਸ਼ਨ ਦੀ, ਉਸ ਦੀ ਪੂਰੀ ਇਹਨਾਂ ਦੀ ਸਟੱਡੀ ਹੈ। ਉਹ ਬਹੁਤ ਇਹਨਾਂ ਨੇ ਉਚੇਚੇ ਤੌਰ 'ਤੇ ਤੁਸੀਂ ਪੜ੍ਹਿਆ ਵੀ ਹੈ ਬਹੁਤ। ਅਤੇ ਮੈਂ ਕਹਾਂਗਾ ਕਿ ਆਮਰ ਰਜ਼ਾ ਹੋਰਾਂ ਨੂੰ ਕਿ ਉਹ ਆਉਣ ਔਰ ਅੱਜ ਦੇ ਇਸ ਸੈਸ਼ਨ ਨੂੰ ਮੋਡਰੇਟ ਕਰਨ। ਜਨਾਬ ਆਮਰ ਰਜ਼ਾ, ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ, ਅਤੇ ਆਪਣੇ ਪੈਨਲਿਸਟਾਂ ਦਾ ਤਾਰਫ ਖੁਦ ਕਰਾਉਣਗੇ। ਬਿਸਮਿਲ੍ਲਾ। ਹੈਲੋ ਜੀ, ਬਹੁਤ ਸ਼ੁਕਰੀਆ। ਫਿਲਮ ਦੇ ਉੱਤੇ ਗੱਲ ਕਰਨਾ ਮੁਸ਼ਕਿਲ ਹੈ, ਫਿਲਮ ਦੇਖਣੀ ਸੌਖੀ ਹੈ। ਔਰ ਫਿਲਮ ਦੇਖਦੇ ਹੋਏ ਅਸੀਂ ਕੀ ਕੁਛ ਉਸ 'ਚੋਂ ਸਿੱਖਦੇ ਹਾਂ, ਇਹਦਾ ਅੰਦਾਜ਼ਾ ਸਾਨੂੰ ਕੋਈ ਤਕਰੀਬਨ 4-5 ਮਹੀਨੇ ਬਾਅਦ ਹੁੰਦਾ ਵਾ, ਜਾਂ 8-10 ਸਾਲ ਬਾਅਦ ਹੁੰਦਾ, ਜਦੋਂ ਫਿਲਮ ਦੇ ਕਰੈਕਟਰ, ਫਿਲਮ ਦੀ ਸਟੋਰੀ ਕਿਤੇ ਨਾ ਕਿਤੇ ਸਾਡੇ ਹੀ ਕਿਰਦਾਰ ਦਾ ਹਿੱਸਾ ਬਣ ਜਾਂਦੀ ਹੈ। ਇਸੇ ਤਰ੍ਹਾਂ ਅਸੀਂ ਜ਼ੁਬਾਨ ਜਿਹੜੀ ਹੈਗੀ ਆ ਉਹ ਫਿਲਮ ਤੋਂ ਸਿੱਖਦੇ ਹਾਂ। ਕੁਛ ਜ਼ੁਬਾਨ ਅਸੀਂ ਸਕੂਲਾਂ ਕਾਲਜਾਂ ਤੋਂ ਪੜ੍ਹਦੇ ਹਾਂ, ਕੁਛ ਅਸੀਂ ਆਪਣੇ ਮੁਆਸ਼ਰੇ 'ਚੋਂ ਸਿੱਖਦੇ ਹਾਂ। ਸਿਨੇਮਾ ਜਿਹੜਾ ਹੈਗਾ ਮੁਆਸ਼ਰੇ ਦਾ ਹਿੱਸਾ ਹੈ। ਜਿਸ ਤਰ੍ਹਾਂ ਕਿਹਾ ਜਾਂਦਾ ਵਾ ਕਿ ਜਿਸ ਟਾਈਮ ਕੋਈ ਤਹਿਜ਼ੀਬ ਆਪਣੇ ਅਰੂਜ 'ਤੇ ਪਹੁੰਚਦੀ ਆ ਅਤੇ ਉਹਦੇ ਵਿੱਚੋਂ ਫਿਰ ਸ਼ਾਇਰੀ ਸਭ ਤੋਂ ਪਹਿਲਾਂ ਫੁੱਟਦੀ ਆ। ਅਗਰ ਦੇਖਿਆ ਜਾਵੇ, ਸਿਨੇਮਾ ਜਿਹੜਾ ਹੈ ਉਹ ਕਿਸੇ ਤਹਿਜ਼ੀਬ ਦੇ ਬਹੁਤ ਵੱਡੇ ਅਰੂਜ ਦਾ ਇਜ਼ਹਾਰ ਹੁੰਦਾ ਹੈ, ਜਿਹੜਾ ਉਸ ਵੇਲੇ ਦਾ, ਉਸ ਤਹਿਜ਼ੀਬ ਦਾ ਫਾਈਨ ਆਰਟ, ਉਹਦੀ ਜਿਹੜੀ ਹੈਗੀ ਆ ਸ਼ਾਇਰੀ, ਉਹਦਾ ਮਿਊਜ਼ਿਕ, ਉਹਦੀ ਕਲਾ, ਉਹਦੀ ਕਹਾਣੀ, ਉਹਦੀਆਂ ਫੋਕ ਟੇਲਸ ਆਪਣੇ ਨਾਲ ਲੈ ਕੇ ਲੋਕਾਂ ਤੱਕ ਪਹੁੰਚਾਉਂਦਾ ਹੈ। ਅਤੇ ਇਹ ਸਾਰਾ ਕੁਛ ਪਹੁੰਚਾਉਣ ਲਈ ਇੱਕ ਚੀਜ਼ ਮੁਸ਼ਤਰਕ ਹੁੰਦੀ ਹੈ, ਜ਼ੁਬਾਨ। ਜ਼ੁਬਾਨ ਨੂੰ ਸਿਨੇਮਾ ਕਿਸ ਤਰ੍ਹਾਂ ਪ੍ਰਵਾਨ ਚੜ੍ਹਾਉਂਦਾ ਹੈ, ਔਰ ਸਾਡੇ ਹਾਂ ਸਿਨੇਮਾ ਨੇ ਜ਼ੁਬਾਨ ਨੂੰ ਪ੍ਰਮੋਟ ਕੀਤਾ ਜਾਂ ਨਹੀਂ ਕੀਤਾ। ਜ਼ੁਬਾਨ ਨੂੰ, ਖਾਸ ਤੌਰ 'ਤੇ ਪੰਜਾਬੀ ਜ਼ੁਬਾਨ ਨੂੰ ਕਿਸ ਰੰਗ ਦੇ ਵਿੱਚ ਢਾਲਿਆ ਗਿਆ। ਕੱਲ੍ਹ ਇੱਥੇ ਥੋੜ੍ਹੀ ਜਿਹੀ ਗੱਲ ਹੋਈ ਸੀਗੀ, ਡਾਕਟਰ ਨਬੀਲਾ ਸਾਹਿਬਾ ਨੇ ਕਿਹਾ ਕਿ ਉਹ ਕਰਕੇ ਪੰਜਾਬ 'ਚ ਗੱਲ ਲੋਕ ਨਹੀਂ ਕਰਦੇ, ਲੇਕਿਨ ਸਿਨੇਮਾ ਉਹ ਜਿਹੜਾ ਹੈਗਾ ਵਾ ਉਹਨੇ ਸਾਨੂੰ ਸਿਖਾਇਆ ਔਰ ਸਾਡੇ 'ਤੇ ਇੱਕ ਲੇਬਲ ਕਰ ਛੱਡਿਆ। ਥੋੜ੍ਹੀ ਜਿਹੀ ਚੀਜ਼ ਇਹ ਹੁੰਦੀ ਹੈ ਕਿ ਸਿਨੇਮਾ ਥੋੜ੍ਹਾ ਲਾਊਡਰ ਸਾਈਡ 'ਤੇ ਹੁੰਦਾ, ਲੇਕਿਨ ਇਤਨਾ ਲਾਊਡਰ ਨਹੀਂ ਹੁੰਦਾ। ਬਾਕੀ ਇਹਦੇ ਉੱਤੇ ਇਜ਼ਹਾਰੇ ਖਿਆਲ ਜਿਹੜੇ ਹੈਗੇ ਨੇ ਉਹ ਸਾਡੇ ਦੋਸਤ ਜਿਹੜੇ ਹੈਗੇ ਉਹ ਕਰਨਗੇ। ਸਭ ਤੋਂ ਪਹਿਲਾਂ ਮੈਂ ਦਾਵਤ ਦਊਂਗਾ ਜਨਾਬ ਸੁਹੇਲ ਅਹਿਮਦ ਸਾਹਿਬ ਨੂੰ। ਤਾਰਫ ਉਹਨਾਂ ਦਾ ਕਰਾਉਣ ਦੀ ਮਤਲਬ ਮੇਰੀ ਮਜਾਲ ਨਹੀਂ ਹੈਗੀ, ਉਹ ਆਪ ਹੀ ਆਪਣਾ ਤਾਰਫ ਨੇ। ਉਹਦੇ ਬਾਅਦ ਮੇਰੇ ਦੋਸਤ ਨੇ, ਮੇਰੇ ਮੈਂਟੋਰ ਨੇ, ਮੇਰੇ ਉਸਤਾਦ ਨੇ, ਇੱਥੇ ਜ਼ਿਕਰ ਪਹੁੰਚਾਉਣ ਦੇ ਵਿੱਚ ਜਿਨ੍ਹਾਂ ਦਾ ਕਿਰਦਾਰ ਹੈ ਉਹ ਕਾਸ਼ਿਫ ਨਿਸਾਰ ਸਾਹਿਬ। ਕਾਬਲੀ ਪੁਲਾਓ, ਜੀਵਨ ਨਗਰ, ਸਟੈਂਡ ਅਪ ਗਰਲ, ਰਾਂਝਾ ਰਾਂਝਾ ਕਰਦੀ, ਠੀਕ ਹੈ, ਅਣਗਿਣਤ ਡਰਾਮੇ ਨੇ। Z5 ਦੇ ਉੱਤੇ ਮਿਸਿਜ਼ ਐਂਡ ਮਿਸਟਰ ਸ਼ਮੀਮ, ਉਹਨਾਂ ਨੂੰ ਮੈਂ ਬੁਲਾਉਣਾ ਚਾਹਾਂਗਾ ਸਟੇਜ ਦੇ ਉੱਤੇ।
ਉਹਨਾਂ ਦਾ ਸਭ ਤੋਂ ਵੱਡਾ ਕੰਮ ਇਹ ਆ ਕਿ ਜਿੱਥੇ ਉਰਦੂ ਡਰਾਮੇ ਦੇ ਵਿੱਚ ਪੰਜਾਬੀਆਂ ਨੂੰ ਸਿਰਫ ਇੱਕ ਕੈਰੀਕੈਚਰ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਵਾ, ਜਿਨ੍ਹਾਂ ਦੀ ਉਰਦੂ ਖਰਾਬ ਹੁੰਦੀ ਆ, ਜਿਹੜੇ ਉਰਦੂ ਪੰਜਾਬੀ ਐਕਸੈਂਟ 'ਚ ਬੋਲਦੇ ਆ, ਜਿਹੜੇ ਬਹੁਤ ਲਾਊਡ ਸਾਈਡ ਦੇ ਉੱਤੇ ਦਿਖਾਏ ਜਾਂਦੇ ਆ, ਉਹਨਾਂ ਨੇ ਉਸ ਸਟੀਰੀਓਟਾਈਪ ਨੂੰ ਆਪਣੇ ਡਰਾਮਿਆਂ ਦੇ ਥਰੂ ਬ੍ਰੇਕ ਕੀਤਾ ਔਰ ਇੱਕ ਰੀਅਲ ਪੰਜਾਬੀ ਕਰੈਕਟਰ ਜਿਹੜਾ ਹੈ, ਜਿਹੜਾ ਆਮ ਜ਼ਿੰਦਗੀ 'ਚ ਰਹਿੰਦਾ ਵਾ, ਬੋਲਦਾ ਵਾ, ਉੱਠਦਾ ਬੈਠਦਾ ਵਾ, ਉਹਦੀ ਇੱਕ ਪੂਰੀ ਕਲਚਰਲ ਸ਼ਨਾਖਤ ਜਿਹੜੀ ਹੈਗੀ ਉਹਦੇ ਨਾਲ ਉਹਨਾਂ ਨੂੰ ਪੇਸ਼ ਕੀਤਾ। ਕਾਸ਼ਫ ਭਾਈ ਨੂੰ ਮੈਂ ਸਟੇਜ ਤੇ ਦਾਅਵਤ ਦੇਵਾਂਗਾ ਕਿ ਉਹ ਵੀ ਆਉਣ। ਫਿਰ ਬਗੈਰ ਅਸੀਂ ਤਾਰੀਖ ਦੇ ਕਿਸੇ ਵੀ ਚੀਜ਼ ਦਾ ਐਨਾਲਿਸਿਸ ਨਹੀਂ ਕਰ ਸਕਦੇ ਅਗਰ ਸਾਡੇ ਕੋਲ ਤਾਰੀਖ ਜਿਹੜੀ ਹੈਗੀ ਉਹ ਨਾ ਹੋਵੇ। ਸਾਡੇ ਉਸਤਾਦ ਵੀ ਨੇ, ਸਾਡੇ ਮੈਂਟੋਰ ਵੀ ਨੇ ਔਰ ਪੰਜਾਬੀ ਦੇ ਬਹੁਤ ਬੜੇ ਸੂਝਵਾਨ ਵੀ ਨੇ। ਜਨਾਬ ਇਕਬਾਲ ਕੈਸਰ ਸਾਹਿਬ, ਉਹਨਾਂ ਦੀ ਰੀਸੈਂਟ ਕਿਤਾਬ ਪੰਜਾਬੀ ਸਿਨੇਮਾ ਦੇ ਉੱਤੇ ਆਈ ਹੈ ਅਤੇ ਉਹਨਾਂ ਨੂੰ ਵੀ ਮੈਂ ਸ਼ਰੀਕੇ ਗੁਫ਼ਤਗੂ ਕਰਾਂਗਾ, ਕਿਉਂਕਿ ਮੁੱਢ ਇਹ ਸਾਰੀ ਡਿਸਕਸ਼ਨ ਦਾ ਉਹਨਾਂ ਨੇ ਬਣਨਾ ਵਾ, ਉਹਨਾਂ ਤੋਂ ਅਸੀਂ ਫਿਰ ਅੱਗੇ ਜਿਹੜਾ ਹੈਗਾ ਵਾ ਉਹ ਚੱਲਣਾ ਵਾ। ਉਹਦੇ ਬਾਅਦ ਬਹੁਤ ਵੱਡਾ ਨਾਮ ਸਾਡੇ ਤੋਂ ਜਿਨ੍ਹਾਂ ਨੇ ਬਹੁਤ ਕੰਮ ਜਿਹੜਾ ਹੈਗਾ ਉਹ ਕੀਤਾ ਵੇ ਸ਼ੋਬਿਜ਼ ਦੇ ਹਵਾਲੇ ਦੇ ਨਾਲ, ਔਰ ਸਿਰਫ ਸ਼ੋਬਿਜ਼ 'ਚ ਉਹਨਾਂ ਨੇ ਖਬਰਾਂ ਨਹੀਂ ਲਾਈਆਂ ਕਿ ਫਲਾਣੇ ਐਕਟਰ ਨੇ ਇਹ ਕੀਤਾ ਜਾਂ ਫਲਾਣੇ ਐਕਟਰ ਨੇ ਇਹ ਕੀਤਾ। ਸ਼ੋਬਿਜ਼ ਦੀ ਇਕੋਨਮੀ ਕਿਸ ਤਰ੍ਹਾਂ ਵੱਧਦੀ ਆ ਅੱਗੇ ਔਰ ਕਿਸ ਤਰ੍ਹਾਂ ਉਹਦੇ ਵਿੱਚ ਨਵੇਂ ਟ੍ਰੈਂਡਸ ਸ਼ਾਮਿਲ ਹੁੰਦੇ ਨੇ, ਉਹਨਾਂ ਦਾ ਜਿਹੜਾ ਸਾਰਾ ਜਰਨਲਿਜ਼ਮ ਹੈਗੀ ਹੈ ਉਹ ਸਾਨੂੰ ਸ਼ੋਬਿਜ਼ ਦੀ ਬੇਸਿਕ ਫਿਲਾਸਫੀ ਸਮਝਾਉਂਦੀ ਹੈ। ਤਾਹਰ ਸਰਵਰ ਮੀਰ ਸਾਹਿਬ ਮੇਰੇ ਬਹੁਤ ਅੱਛੇ ਦੋਸਤ ਔਰ ਤੁਹਾਡੇ ਸਾਰਿਆਂ ਦੇ ਜਾਣੇ ਪਹਿਚਾਨੇ ਹੈ। ਗੁਫ਼ਤਗੂ ਦਾ ਆਗਾਜ਼ ਅਸੀਂ ਕਰਦੇ ਹਾਂ ਇਕਬਾਲ ਕੈਸਰ ਸਾਹਿਬ ਤੋਂ, ਜਿਨ੍ਹਾਂ ਦੀ ਰੀਸੈਂਟ ਕਿਤਾਬ ਆਈ ਆ ਪੰਜਾਬੀ ਫਿਲਮ ਦੇ ਉੱਤੇ। ਉਹਨਾਂ ਨੇ ਪੰਜਾਬੀ ਫਿਲਮ ਦੀ ਹਿਸਟਰੀ ਜਿਹੜੀ ਹੈਗੀ ਉਹਨੂੰ ਟਰੇਸ ਕੀਤਾ ਜੇ ਔਰ ਉਹਨਾਂ ਦੀ ਬੜੀ ਇੱਕ ਗਹਿਰੀ ਨਜ਼ਰ ਹੈ। ਮੁਕੱਦਮਾ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਛੜਿਆ ਕਿ ਪੰਜਾਬੀ ਜ਼ੁਬਾਨ ਸਿਨੇਮਾ ਜਿਹੜਾ ਸਾਡਾ ਪੰਜਾਬੀ ਸਿਨੇਮਾ ਹੈ ਖਾਸ ਤੌਰ 'ਤੇ, ਉਹਨੇ ਕਿਸ ਤਰ੍ਹਾਂ ਪੰਜਾਬੀ ਜ਼ੁਬਾਨ ਨੂੰ ਫਰੋਗ ਦੇਣ ਦੇ ਵਿੱਚ ਆਪਣਾ ਕਿਰਦਾਰ ਅਦਾ ਕੀਤਾ, ਉਹਦੀ ਕਿਸ ਤਰ੍ਹਾਂ ਉਹਨੂੰ ਅੱਗੇ ਵਧਾਇਆ ਔਰ ਕੀ ਕੋਈ ਨਵੀਂ ਡਿਕਸ਼ਨ ਸਾਨੂੰ ਦਿੱਤੀ ਉਹਨਾਂ ਨੇ, ਸਾਡੇ ਕੋਈ ਅਲਫਾਜ਼ 'ਚ ਇਜ਼ਾਫਾ ਕੀਤਾ ਜਾਂ ਉਹੀ ਓਏ ਦਾ ਲੇਬਲ ਜਿਹੜਾ ਸੀਗਾ ਉਹ ਸਾਡੇ ਉੱਤੇ ਲਾ ਦਿੱਤਾ ਗਿਆ। ਅਤੇ ਇਕਬਾਲ ਸਾਹਿਬ ਸਰ, ਤੁਸੀਂ ਸਭ ਤੋਂ ਪਹਿਲਾਂ ਸਾਨੂੰ ਕੋਈ ਰੋਸ਼ਨੀ ਪਾਓ ਇਹਦੇ 'ਤੇ ਕਿ ਇਹ ਪੰਜਾਬੀ ਜ਼ੁਬਾਨ ਵਾਸਤੇ ਸਾਡੇ ਸਿਨੇਮਾ ਨੇ ਕਿੱਥੇ ਤੱਕ ਕੰਮ ਕੀਤਾ ਅਤੇ ਵਿਗਾੜ ਕਦੋਂ ਸ਼ੁਰੂ ਹੁੰਦਾ ਗਿਆ? ਜੀ ਬਹੁਤ ਸ਼ੁਕਰੀਆ ਕਾਨਫਰੰਸ ਦੇ ਮੁੰਤਜ਼ਮੀਨ ਦਾ ਔਰ ਪੈਨਲਿਸਟਾਂ ਦੀ ਇਜਾਜ਼ਤ ਦੇ ਨਾਲ। ਫਿਲਮ ਅਸਲ ਦੇ ਵਿੱਚ ਜਿਹੜੀ ਕਿਤਾਬ ਵੀ ਮੇਰੀ ਆਈ ਹੈ, ਮੈਂ ਫਿਲਮ ਦਾ ਬੰਦਾ ਨਹੀਂ, ਲੇਕਿਨ ਸਵਾਲ ਇਹ ਹੈ ਕਿ ਮੇਰੇ ਨਜ਼ਦੀਕ ਪੰਜਾਬੀ ਅਸਲ 'ਚ ਮੇਰਾ ਮਸਲਾ ਸੀ ਔਰ ਮੈਂ ਕਿਉਂਕਿ ਪੰਜਾਬੀ ਜ਼ਬਾਨ ਦਾ ਇੱਕ ਤਾਲਿਬ ਇਲਮ ਹਾਂ, ਇਸ ਹਵਾਲੇ ਨਾਲ ਮੈਂ ਇੱਕ ਸਾਰਾ ਕੰਮ ਕੀਤਾ ਖੋਜ ਦਾ। ਅਰਜ਼ ਇਹ ਕੀ ਹੈ ਕਿ ਪੰਜਾਬੀ ਫਿਲਮ ਨੇ ਪੰਜਾਬੀ ਜ਼ਬਾਨ ਨੂੰ ਇੱਕ ਬਹੁਤ ਵੱਡਾ ਸਹਾਰਾ ਦਿੱਤਾ, ਇਹ ਗੱਲ ਮੰਨਣੀ ਪੈ ਗਈ। ਇਹਦੇ 'ਚ ਸਹਾਰੇ ਵਾਲੀ ਜਿਹੜੀ ਗੱਲ ਹੈ ਉਹ ਇਹ ਕੀ ਹੈ ਕਿ ਥੋੜ੍ਹਾ ਜਿਹਾ ਅਸੀਂ ਤਾਰੀਖ ਨੂੰ ਪਿੱਛੋਂ ਜਾ ਕੇ ਵੇਖਦੇ ਹਾਂ ਕਿ ਪਹਿਲੀ ਪੰਜਾਬੀ ਫਿਲਮ ਜਿਹੜੀ ਹੈ ਉਹ 1935 ਦੇ ਵਿੱਚ ਆਈ, ਇਸ਼ਕੇ ਪੰਜਾਬ ਉਰਫ ਮਿਰਜ਼ਾ ਸਾਹਿਬਾ, ਔਰ ਉਹਦੇ ਵਿੱਚ ਜਿਹੜੀ ਹੀਰੋਇਨ ਸੀ ਉਹ ਖੁਰਸ਼ੀਦ ਬਾਨੋ ਸੀ, ਜਿਹੜੀ ਚੂੜੀਆਂ ਦੀ ਰਹਿਣ ਵਾਲੀ ਸੀ। ਅੱਛਾ, ਇਹ ਪੰਜਾਬੀ ਫਿਲਮ ਨੇ ਇਹ ਬਹੁਤ ਦੇਰ ਤੱਕ ਚੱਲੀ, ਇੱਕ ਹਫ਼ਤਾ ਚੱਲ ਸਕੀ ਕਿਉਂਕਿ ਇਹਦੇ ਸਾਊਂਡ ਦੀ ਕੋਈ ਪ੍ਰੋਬਲਮ ਸੀ। ਅਤੇ ਫਿਰ ਦੂਸਰੀ ਫਿਲਮ ਆਈ ਜਿਹਨੂੰ ਬਾਅਦ ਦੇ ਵਿੱਚ ਤਾਰੀਖ ਦੇ ਵਿੱਚ ਪਹਿਲੀ ਫਿਲਮ ਦੇ ਤੌਰ 'ਤੇ ਮੰਨਿਆ ਗਿਆ ਔਰ ਉਹ ਸੀ ਸ਼ੀਲਾ ਔਰ ਪਿੰਡ ਦੀ ਕੁੜੀ, ਜਿਹੜੀ ਕਿ ਮੈਡਮ ਨੂਰ ਜਹਾਨ ਦੀ ਜ਼ਿੰਦਗੀ ਦੀ ਪਹਿਲੀ ਫਿਲਮ ਸੀ। ਅੱਛਾ, ਇਹ ਉਹ ਫਿਲਮ ਹੈ ਕਿ ਜਿਹਨੇ ਅੱਗੇ ਜਾ ਕੇ ਪੰਜਾਬੀ ਫਿਲਮ ਨੇ ਇੱਕ ਬਹੁਤ ਵੱਡਾ ਰੋਲ ਅਦਾ ਕੀਤਾ, ਖਾਸ ਕਰਕੇ ਪੰਜਾਬੀ ਜ਼ਬਾਨ ਦੇ ਹਵਾਲੇ ਨਾਲ। ਔਰ ਉਹਦੇ 'ਚ ਵੀ ਅਸੀਂ ਵੇਖ ਲਿਆ ਕਿ ਪੰਜਾਬੀ ਸਿਰਫ ਫਿਲਮ ਤੋਂ ਅੱਗੇ ਚੱਲ ਕੇ ਇਹਦੇ ਫਿਲਮ ਦੇ ਉੱਤੇ ਜਿਹੜਾ ਪੂਰਾ ਜ਼ੋਰ ਪਿਆ ਗਿਆ ਜਾਂ ਜਿਹਨੇ ਜ਼ਬਾਨ ਨੂੰ ਅੱਗੇ ਵਧਾਇਆ ਉਹ ਪੰਜਾਬੀ ਮਿਊਜ਼ਿਕ ਸੀ। ਫਿਲਮ ਦੇ ਅੰਦਰ ਵੀ ਔਰ ਫਿਲਮ ਤੋਂ ਬਾਹਰ ਵੀ ਪੰਜਾਬੀ ਮਿਊਜ਼ਿਕ ਜਿਹੜਾ ਸੀ ਉਹਨੇ ਲੋਕਾਂ ਨੂੰ ਆਪਣੇ ਵੱਲ ਅਟਰੈਕਟ ਕੀਤਾ, ਖਿੱਚਿਆ ਔਰ ਉਹਨਾਂ ਨੂੰ ਦੱਸਿਆ ਕਿ ਹਾਂ
ਪੰਜਾਬੀ ਕੋਈ ਜ਼ਬਾਨ ਹੈ ਔਰ ਪੰਜਾਬ ਦੇ ਅੰਦਰ ਪੰਜਾਬੀ ਫਿਲਮ ਨੂੰ, ਔਰ ਅਸੀਂ ਵੇਖ ਲਿਆ ਕਿ ਪਾਕਿਸਤਾਨ ਬਣਨ ਤੋਂ ਬਾਅਦ 4 ਫਿਲਮਾਂ ਪਹਿਲੇ ਸ਼ੁਰੂ ਹੋਈਆਂ, 4 ਉਰਦੂ ਦੀਆਂ ਫਿਲਮਾਂ ਸਨ, ਔਰ ਉਹਨਾਂ 'ਚੋਂ ਪਹਿਲੀ ਜਿਹੜੀ ਫਿਲਮ ਬਣੀ ਉਹ ਵੀ ਉਰਦੂ ਦੀ ਬਣੀ, ਤੇਰੀ ਯਾਦ, ਲੇਕਿਨ ਉਹ ਸਾਰੀਆਂ ਦੀ ਸਾਰੀਆਂ ਫੇਲ ਹੋ ਗਈਆਂ। ਇੱਥੇ ਜਿਹੜੀ ਸਭ ਤੋਂ ਪਹਿਲੀ ਪਾਕਿਸਤਾਨ ਬਣਨ ਤੋਂ ਬਾਅਦ ਜਿਹੜੀ ਪਹਿਲੀ ਫਿਲਮ ਕਾਮਯਾਬ ਹੋਈ, ਉਹਨਾਂ ਨੇ ਗੋਲਡਨ ਜੂਬਲੀ ਕੀਤੀ, ਉਹ ਫਿਲਮ ਸੀ ਫੇਰੇ, ਜਿਹਦਾ ਇੱਕੋ ਗੀਤ ਜਿਹੜਾ ਸੀ ਅੱਜ ਵੀ ਘਰ ਘਰ ਬੋਲਦਾ ਹੈ ਔਰ ਉਹਦੀ ਆਵਾਜ਼ ਹਰ ਕੰਨ 'ਚ ਪੈਂਦੀ ਹੈ, ਮੈਨੂੰ ਰੱਬ ਦੀ ਸੋ ਤੇਰੇ ਨਾਲ ਪਿਆਰ ਹੋ ਗਿਆ ਵੇ ਚੱਲਣਾ ਸੱਚੀ ਮੁੱਚੀ। ਔਰ ਇਹ ਪਿਆਰ ਜਿਹੜਾ ਸੀ ਇਹ ਸ਼ਾਇਦ ਆਪਣੀ ਜ਼ਬਾਨ ਨਾਲ ਸੀ, ਆਪਣੀ ਧਰਤੀ ਨਾਲ ਸੀ, ਜਾਂ ਆਪਣੇ ਪੂਰੇ ਵਸੇਬ ਦੇ ਨਾਲ ਸੀ। ਇਹ ਵੀ ਇੱਕ ਹਕੀਕਤ ਤੇ ਤਾਰੀਖ ਦਾ ਇੱਕ ਬਹੁਤ ਵੱਡਾ ਪੱਖ ਹੈ ਕਿ ਪਾਰਟੀਸ਼ਨ ਤੋਂ ਪਹਿਲਾਂ ਔਰ ਪਾਰਟੀਸ਼ਨ ਤੋਂ ਬਾਅਦ ਅਸੀਂ ਜਦੋਂ ਵੇਖ ਲਿਆ ਹਾਂ ਤਾਂ ਸਾਨੂੰ ਪਤਾ ਚੱਲਦਾ ਹੈ ਕਿ ਲਾਹੌਰ ਦਾ ਜਿਹੜਾ ਸਿਨੇਮਾ ਹੈ ਜਾਂ ਲਾਹੌਰ ਦੀ ਜਿਹੜੀ ਸਟੂਡੀਓ ਦੀ ਬੁਨਿਆਦ ਹੈ ਜਿਹੜੀ ਪੰਜਾਬੀਆਂ ਨੇ ਰੱਖੀ ਕਲਕੱਤਾ ਔਰ ਬੰਬੇ ਤੋਂ ਬਾਅਦ, ਉਹਦੇ ਅੰਦਰ ਪੰਜਾਬੀ ਫਿਲਮ ਨੇ ਹੀ ਰਾਜ ਕੀਤਾ ਔਰ ਉਹਦੇ ਕਮਾਈ ਦੇ ਨਾਲ ਹੀ ਤਕਰੀਬਨ 90% ਸਿਨੇਮੇ ਜਿਹੜੇ ਨੇ ਉਹ ਪੰਜਾਬੀ ਫਿਲਮ ਦੀ ਕਮਾਈ ਨਾਲ ਬਣੇ, ਜਿਹੜੇ ਸਟੂਡੀਓ ਬਣੇ ਇੱਥੇ, ਔਰ ਉਹਨਾਂ ਸਟੂਡੀਓ ਨੇ ਕਮਾਈ ਕੀਤੀ। ਇੱਥੇ ਜਿਹੜੀ ਸਭ ਤੋਂ ਅਹਿਮ ਅਤੇ ਵੱਡੀ ਗੱਲ ਹੈ ਜਿਹੜੀ ਮੈਂ ਸਮਝਦਾ ਕਿ ਬਹੁਤ ਜ਼ਰੂਰੀ ਕਰਨੀ ਹੈ, ਉਹ ਹੈਗੀ ਕਿ ਸਾਡੇ ਜਿਹੜੇ ਪ੍ਰੋਡਿਊਸਰ ਹਜ਼ਰਾਤ ਰਹੇ ਨੇ ਥਰੂ ਆਊਟ, ਮੈਂ 2000 ਤੱਕ ਦਾ ਕੰਮ ਕੀਤਾ ਹੈ, ਤਾਂ ਮੈਨੂੰ ਪਤਾ ਚੱਲਿਆ ਕਿ ਜਿੰਨੇ ਵੀ ਸਾਡੇ ਡਾਇਰੈਕਟਰ ਹਜ਼ਰਾਤ ਸਨ, ਉਹਨਾਂ ਨੇ ਪੰਜਾਬੀ ਫਿਲਮ ਨੂੰ ਜ਼ਬਾਨ ਵਾਸਤੇ ਨਹੀਂ ਬਣਾਇਆ। ਇਹ ਇੱਕ ਬਹੁਤ ਵੱਡੀ ਹਕੀਕਤ ਹੈ। ਉਹਨਾਂ ਨੇ ਜ਼ਬਾਨ ਵਾਸਤੇ ਨਹੀਂ ਬਣਾਇਆ ਜਾਂ ਜ਼ਬਾਨ ਦੇ ਫਰੋਗ ਵਾਸਤੇ ਨਹੀਂ ਬਣਾਇਆ, ਉਹਨਾਂ ਨੇ ਸਿਰਫ ਔਰ ਸਿਰਫ ਮਾਰਕੀਟ ਵਾਸਤੇ ਬਣਾਇਆ ਔਰ ਉਹਦੇ 'ਚ ਉਹਨਾਂ ਨੇ ਕਮਾਇਆ। ਮਿਸਾਲ ਦੇ ਤੌਰ 'ਤੇ ਲਾਹੌਰ 'ਚ ਸਭ ਤੋਂ ਪਹਿਲੀ ਫਿਲਮ ਜਿਹੜੀ ਸੀ ਉਹ ਬਣੀ ਬੋਲਦੀ ਹੋਈ ਫਿਲਮ, ਤੇ ਉਹ ਸੀ ਹੀਰ ਰਾਂਝਾ। ਹੀਰ ਰਾਂਝਾ ਹਿੰਦੀ 'ਚ ਬਣਾਈ ਗਈ। ਮੈਂ ਹਿੰਦੀ ਇਸ ਵਾਸਤੇ ਕਹਿ ਰਿਹਾ ਕਿ ਉਰਦੂ ਵਾਲੇ ਦੋਸਤ ਨੂੰ ਉਰਦੂ ਮੰਨਦੇ ਨੇ, ਲੇਕਿਨ ਉਹਦਾ ਜਿਹੜਾ ਸਰਟੀਫਿਕੇਟ ਹੈਗਾ, ਜਿਹੜਾ ਅੱਜ ਵੀ ਪੂਨਾ ਦੇ ਵਿੱਚ ਪਿਆ ਹੋਇਆ ਹੈ, ਉਹਦੇ ਉੱਤੇ ਹਿੰਦੀ ਫਿਲਮ ਦੇ ਤੌਰ 'ਤੇ ਉਹਨੂੰ ਲਿਖਿਆ ਗਿਆ ਹੈ। ਤਾਂ ਉਹ ਜਿਹੜੀ ਫਿਲਮ ਸੀ ਜਦੋਂ ਹੀਰ ਰਾਂਝਾ ਬਣੀ ਲਾਹੌਰ ਦੇ ਵਿੱਚ ਲੱਗੀ, ਅਤੇ ਜਦੋਂ ਲਾਹੌਰੀਏ ਬਾਹਰ ਨਿਕਲੇ ਅਤੇ ਉਦੋਂ ਇੱਕ ਨਾਅਰਾ ਲੱਗਾ, ਓਏ ਹੀਰ ਨੇ ਮੁਨਸ਼ੀ ਫਾਜ਼ਲ ਕਰ ਲਿਆ ਜੇ। ਇਹ ਇੱਕ ਨਾਅਰਾ ਸੀ, ਯਾਨੀ ਇਹ ਇੱਕ ਦੀਵਾਰ ਖੜੀ ਹੋਈ ਸੋਚ ਦੇ ਅੰਦਰ ਕਿ ਅੱਛਾ ਹੀਰ ਉਰਦੂ ਵੀ ਬੋਲ ਸਕਦੀ ਹੈ ਜਾਂ ਹਿੰਦੀ ਬੋਲ ਸਕਦੀ ਹੈ, ਔਰ ਹੀਰ ਦਾ ਇਹ ਕਰੈਕਟਰ ਰਹਿ ਗਿਆ ਹੈਗਾ ਕਿ ਉਹ ਜ਼ਮੀਨ ਦੇ ਨਾਲ ਜੁੜਨ ਦੇ ਬਜਾਏ ਜ਼ਮੀਨ ਨਾਲ ਟੁੱਟ ਜਾਵੇ। ਸੋ ਇਹ ਵੀ ਫਿਲਮ ਵੱਲੋਂ ਹੋਇਆ, ਔਰ ਅਸੀਂ ਇਹਦੇ 'ਤੇ ਬਹੁਤ ਸਾਰੀਆਂ ਗੱਲਾਂ ਅੱਗੇ ਜਾ ਕੇ ਕੀਤੀਆਂ ਜਾ ਸਕਦੀਆਂ ਨੇ ਔਰ ਹੋ ਸਕਦੀਆਂ ਨੇ, ਲੇਕਿਨ ਇਸ ਵਾਕਿਏ ਨੂੰ ਖਾਸ ਕਰਕੇ ਮੈਡਮ ਨੂਰਜਹਾਨ ਨੇ ਆਪਣੇ ਇੱਕ ਇੰਟਰਵਿਊ ਦੇ ਅੰਦਰ ਬਹੁਤ ਹੀ ਤਫਸੀਲ ਨਾਲ ਬਿਆਨ ਕੀਤਾ। ਅਸੀਂ ਵੇਖ ਲਿਆ ਕਿ ਇਹ ਸਾਰੇ ਦਾ ਸਾਰਾ ਜਿਹੜਾ ਰੋਲ ਹੈ, ਇਹ ਸਿਰਫ ਔਰ ਸਿਰਫ ਅਗਰ ਜ਼ਬਾਨ ਦੀ ਤਰੱਕੀ ਵਾਸਤੇ ਕੀਤਾ ਜਾਂਦਾ ਤੇ ਬਹੁਤ ਅਹਿਮ ਸੀ। ਇੱਥੇ ਮੈਂ ਕਿਉਂਕਿ ਇੱਕ ਆਰਟ ਯੂਨੀਵਰਸਿਟੀ 'ਚ ਪੜ੍ਹਾਉਂਦਾ ਰਿਹਾ, ਉਸ ਯੂਨੀਵਰਸਿਟੀ ਦੇ ਅੰਦਰ ਜਿਹੜਾ ਸਾਡਾ ਫਿਲਮ ਡਿਪਾਰਟਮੈਂਟ ਸੀ, ਉਹ ਅਤੇ ਪੰਜਾਬੀ ਡਿਪਾਰਟਮੈਂਟ ਜਿਹੜਾ ਸੀ, ਅਸਾਂ ਰਲ ਕੇ ਜਿਹੜਾ ਕੰਮ ਕੀਤਾ ਔਰ ਉਹ ਸਿਲੇਬਸ 'ਚ ਇੱਕ ਫਿਲਮ ਨੂੰ ਅਸੀਂ ਸ਼ਾਮਲ ਕੀਤਾ, ਔਰ ਉਹ ਫਿਲਮ ਜਿਹੜੀ ਸੀ ਇੰਡੀਅਨ ਫਿਲਮ ਸੀ ਜਿਹੜੀ ਕਿ ਹੁਣੇ ਆਈ ਹੈ, ਅੰਗਰੇਜ਼ ਫਿਲਮ ਦੇ ਅੰਦਰ ਜ਼ਬਾਨ ਨੂੰ ਜਿਸ ਤਰੀਕੇ ਦੇ ਨਾਲ ਉਹਨੂੰ ਮੌਜ਼ੂ ਬਣਾਇਆ ਗਿਆ ਔਰ ਜ਼ਬਾਨ ਦੇ ਹਵਾਲੇ ਨਾਲ ਜਿਸ ਤਰ੍ਹਾਂ ਗੱਲ ਕੀਤੀ ਗਈ ਹੈ, ਸ਼ਾਇਦ ਉਸ ਤਰ੍ਹਾਂ ਸਾਡੇ ਪਾਕਿਸਤਾਨ 'ਚ ਅੱਜ ਤੱਕ ਕੋਈ ਵੀ ਫਿਲਮ ਨਹੀਂ ਬਣੀ ਜਿਹੜੀ ਜ਼ਬਾਨ ਦੇ ਆਧਾਰ 'ਤੇ ਬਣੀ ਹੋਵੇ। ਸੋ ਇਸ ਵਾਸਤੇ ਇਹ ਠੀਕ ਹੈ ਕਿ ਸਿਨੇਮੇ ਨੇ ਪੰਜਾਬੀ ਜ਼ਬਾਨ ਦੇ ਨਾਲ ਪੰਜਾਬ ਦੀ ਲੋਕਾਈ ਨੂੰ ਬੰਨ੍ਹ ਕੇ ਰੱਖਿਆ, ਤਗੜੇ ਤੌਰ 'ਤੇ ਰੱਖਿਆ ਔਰ ਪੂਰੀ ਤਰ੍ਹਾਂ ਜੱਫਾ ਪਾ ਕੇ ਰੱਖਿਆ। ਪੰਜਾਬੀ ਗਾਣਿਆਂ ਨੇ ਰੱਖਿਆ, ਲੇਕਿਨ ਪੰਜਾਬੀ ਫਿਲਮ ਪੈਸੇ ਵਾਸਤੇ ਬਣਾਈ ਗਈ, ਪੰਜਾਬੀ ਜ਼ਬਾਨ ਵਾਸਤੇ ਕੋਈ ਫਿਲਮ ਨਹੀਂ। ਬਹੁਤ ਵਧੀਆ, ਬਹੁਤ ਵਧੀਆ। ਮੈਂ ਮੀਰ ਸਾਹਿਬ ਨੂੰ ਸ਼ਰੀਕੇ ਗੁਫ਼ਤਗੂ ਕਰਾਂਗਾ ਕਿਉਂਕਿ ਮੀਰ ਸਾਹਿਬ ਸ਼ੋਬਿਜ਼ ਦੇ ਰਿਪੋਰਟਰ ਰਹੇ ਨੇ। ਸ਼ੋਬਿਜ਼ ਤੋਂ ਮੁਰਾਦ ਸਿਰਫ ਸਿਨੇਮਾ ਦੀ ਖਬਰ ਜਾਂ ਆਰਟਿਸਟਾਂ ਦੀ ਖਬਰ ਨਹੀਂ ਹੁੰਦੀ, ਪੂਰੀ ਇਕੋਨਮੀ ਹੁੰਦੀ ਹੈ ਇਸ ਬਿਜ਼ਨਸ ਦੀ। ਸਾਡੇ ਹਾਂ ਫਿਲਮ ਨੂੰ ਇੱਕ ਬਿਜ਼ਨਸ ਦੇ ਤੌਰ 'ਤੇ ਹਜੇ ਤੱਕ ਤਸਲੀਮ ਨਹੀਂ ਕੀਤਾ ਗਿਆ ਔਰ ਸ਼ੋਬਿਜ਼ ਨੂੰ ਨਹੀਂ ਕੀਤਾ ਗਿਆ।
ਇਕਬਾਲ ਕੈਸਰ ਸਾਹਿਬ ਦੀ ਰਾਏ ਆਪਣੀ ਜਗ੍ਹਾ ਤੇ, ਲੇਕਿਨ ਇੱਕ ਰਾਏ ਇਹ ਵੀ ਪਾਈ ਜਾਂਦੀ ਹੈ ਕਿ ਫਿਲਮ ਜਿਹੜੀ ਹੈਗੀ ਹੈ ਇੱਕ ਪਿਓਰ ਬਿਜ਼ਨਸ ਹੈ। ਪ੍ਰੋਡਿਊਸਰ ਕਲਚਰ ਨੂੰ ਪ੍ਰਮੋਟ ਕਰਨ ਲਈ, ਜ਼ੁਬਾਨ ਨੂੰ ਪ੍ਰਮੋਟ ਕਰਨ ਲਈ ਕੰਮ ਨਹੀਂ ਕਰੇਗਾ। ਉਹਦਾ ਅਵਲੀਨ ਮਕਸਦ ਫਿਲਮ ਤੋਂ ਪੈਸਾ ਕਮਾਉਣਾ ਵਾ, ਉਹਨੂੰ ਰੋਜ਼ੀ ਰੋਟੀ ਦੇ ਤੌਰ ਤੇ। ਇਹ ਇੱਕ ਇੰਡਸਟਰੀ ਦਾ ਕੰਮ ਹੁੰਦਾ ਜੇ। ਮੀਰ ਸਾਹਿਬ, ਇੰਡਸਟਰੀ ਬਣਨ ਦੇ ਵਿੱਚ ਕੀ ਪ੍ਰੋਬਲਮ ਲੈ ਗਈ ਕਿ ਤੁਸੀਂ ਉਸ ਦਿਨ ਗੁਜਰਾ ਮਾਰਿਆ ਸੀ ਜਿਸ ਦਿਨ ਤੁਹਾਨੂੰ ਇਹ ਖਬਰ ਮਿਲੀ ਕਿ ਸੁਲਤਾਨ ਰਾਏ ਸਾਹਿਬ ਕਤਲ ਹੋ ਗਏ, ਔਰ ਇਹ ਕਿਹਾ ਜਾਂਦਾ ਕਿ ਇੱਕ ਗੋਲੀ ਚੱਲਣ ਦੇ ਨਾਲ ਪੰਜਾਬੀ ਸਿਨੇਮਾ ਜਿਹੜਾ ਹੈਗਾ ਉਹ ਮਰ ਗਿਆ। ਪੰਜਾਬੀ ਸਿਨੇਮਾ ਔਰ ਇਹ ਇੰਡਸਟਰੀ ਇੱਕ ਇੰਸਟੀਟਿਊਸ਼ਨ ਕਿਉਂ ਨਹੀਂ ਬਣ ਸਕੀ ਜਿਹਦਾ ਕਿ ਇਹਨੂੰ ਬਣਨਾ ਚਾਹੀਦਾ ਸੀਗਾ? ਸਿਲਸਿਲਾ ਇਹ ਹੈ ਕਿ ਸਰ ਹੈਲੋ ਜੀ, ਸਿਲਸਿਲਾ ਇਹ ਹੈ ਕਿ ਜਿਸ ਤਰ੍ਹਾਂ ਆਮਿਰ ਸਾਹਿਬ ਨੇ ਦੱਸਿਆ, ਔਰ ਤੁਹਾਨੂੰ ਸਭ ਨੂੰ ਪਤਾ ਹੈ ਕਿ ਫਿਲਮ ਜਿਹੜੀ ਹੈ ਬਿਜ਼ਨਸ ਐਕਟੀਵਿਟੀ ਹੁੰਦੀ ਹੈ ਔਰ ਬਿਜ਼ਨਸ ਪ੍ਰਪੋਸ਼ਨ ਹੁੰਦਾ ਹੈ। ਉਹ ਭਾਵੇਂ ਜੇ ਕੇ ਮਹਿਤਾ ਬਣਾਉਣ ਜਿਹੜੇ ਉਧਰ, ਅਗਰ ਮਹਾਰਾਸ਼ਟਰ ਦੇਖਿਆ ਜਾਏ, ਮਰਾਠੀ ਦਾਦਾ ਸਾਹਿਬ ਫਾਲਕੇ ਫਾਦਰ ਆਫ ਫਿਲਮ ਨੇ, ਔਰ ਸਾਡੇ ਇੱਥੇ ਪੰਜਾਬ ਵਿੱਚ ਜਾਂ ਲਾਹੌਰ ਵਿੱਚ ਜੇ ਕੇ ਮਹਿਤਾ ਪਹਿਲੇ ਕਾਬਲੇ ਜ਼ਿਕਰ ਪ੍ਰੋਡਿਊਸਰ ਸਾਨੂੰ ਹਿਸਟਰੀ 'ਚ ਮਿਲਦੇ ਨੇ। ਉਹਦੇ ਬਾਅਦ ਫਿਰ ਕਾਰਦਾਰ ਸਾਹਿਬ ਨੇ, ਉਹਦੇ ਬਾਅਦ ਫਿਰ ਬਲਦੇਵ ਰਾਜ ਚੋਪੜਾ ਨੇ, ਜਿਹਨੂੰ BR ਚੋਪੜਾ ਜਾਂ ਹੋਰ ਲੋਕ ਨਜ਼ਰ ਆਉਂਦੇ ਨੇ ਸਾਨੂੰ। ਇਹਦੇ ਸਰਦਾਰ ਦੀਵਾਨ ਸਰਦਾਰੀ ਲਾਲ, ਉਹਨਾਂ ਦਾ ਵੀ ਜ਼ਿਕਰ ਹੋਇਆ, ਜਿਹੜੀ ਸ਼ਾਇਦ ਤਕਸੀਮ ਦੇ ਵੇਲੇ ਫਿਲਮ ਸੀ। ਸਿਲਸਿਲਾ ਇਹ ਵੇ ਸਰ ਕਿ ਦੁਨੀਆ ਦੇ ਵਿੱਚ ਜਿੱਥੇ ਵੀ ਫਿਲਮ ਬਣਦੀ ਹੈ ਉਹ ਇੱਕ ਬਿਜ਼ਨਸ ਐਕਟੀਵਿਟੀ ਹੁੰਦੀ, ਲੇਕਿਨ ਦੇਖਣਾ ਇਹ ਹੁੰਦਾ ਹੈ ਕਿ ਕਿਆ ਉਹਦੇ ਨਾਲ ਜਿਹੜੇ ਚੀਜ਼ਾਂ, ਜਿਹੜੀ ਸੁਸਾਇਟੀ, ਜ਼ਿੰਮੇਦਾਰੀਆਂ ਕਿਸੇ ਕਮਿਊਨਿਟੀ ਨੂੰ, ਇੰਡੀਵਿਜੂਅਲ ਨੂੰ, ਜਾਂ ਇੱਕ ਇਜਤਮਾਈ ਜਿਹੜੀ ਕਮਿਊਨਿਟੀ ਹੁੰਦੀ ਹੈ ਉਹਦੇ ਨਾਲ ਮਨਸੂਬ ਹੁੰਦੀਆਂ ਨੇ, ਉਹ ਪੂਰੀਆਂ ਹੋ ਰਹੀਆਂ ਨੇ ਜਾਂ ਨਹੀਂ। ਅਤੇ ਫਿਲਮ ਨੂੰ ਸਿਰਫ ਇਹ ਕਹਿਣਾ, ਪੰਜਾਬੀ ਫਿਲਮ ਨੂੰ ਉਹ ਇਹ ਕਹਿਣਾ, ਉਸ ਤੋਂ ਪਹਿਲਾਂ ਅਕਮਲ ਸਾਹਿਬ ਦਾ ਸਾਨੂੰ ਜ਼ਮਾਨਾ ਨਜ਼ਰ ਆਉਂਦਾ ਹੈ, ਜਿਨ੍ਹਾਂ ਦੇ ਬਾਰੇ ਮੈਂ ਖੁਦ ਦੇਖਿਆ ਪੋਸਟਰਾਂ 'ਤੇ ਲਿਖਿਆ ਕਿ ਪੰਜਾਬੀ ਦਲੀਪ ਕੁਮਾਰ। ਉਹ ਬਿਲਕੁਲ ਅੰਡਰਟੋਨ ਸਨ, ਰੀਅਲਿਜ਼ਮ ਦੇ ਕੋਲ ਉਹਨਾਂ ਦੀ ਸਾਰੀ ਐਕਟਿੰਗ ਸੀ। ਮੈਨੂੰ ਯਾਦ ਹੈ ਮੈਂ ਬਚਪਨ ਵਿੱਚ ਫਿਲਮ ਦੇਖ ਰਿਹਾ ਸਾਂ, ਰੋਟੀ, ਰੋਜ਼ਿਆਂ ਦੇ ਵਿੱਚ ਦੁਬਾਰਾ ਸਿਬਾਰਾ ਵੀ ਫਿਲਮਾਂ ਲੱਗਦੀਆਂ ਨੇ, ਅਤੇ ਰੀਜੈਂਟ ਸਿਨੇਮਾ ਸਾਡੇ ਉੱਥੇ ਗੁਜਰਾਂਵਾਲੇ, ਮੈਂ ਅਤੇ ਮੇਰਾ ਦੋਸਤ ਬੱਬੂ ਬਰਾਲ ਅਸੀਂ ਫਿਲਮ ਦੇਖ ਰਹੇ ਸਾਂ ਰੋਟੀ। ਅਤੇ ਇੱਕ ਭੁੱਖੇ ਆਦਮੀ ਦੀ ਤੁਸੀਂ ਸਿਰਫ ਵਿਜ਼ੂਅਲੀ ਦੇਖ ਕੇ ਇਹ ਤੁਹਾਨੂੰ ਕਨਵੇ ਹੋ ਰਹੀ ਹੋਵੇ, ਕਮਿਊਨੀਕੇਸ਼ਨ ਹੋ ਰਹੀ ਹੋਵੇ ਕਿ ਇਹ ਹਫਤੇ ਤੋਂ ਭੁੱਖਾ ਹੈ, ਅਤੇ ਮੈਂ ਸਮਝਣਾ ਕਿ ਬੜੀ ਆਲਾ ਮਿਆਰੀ ਐਕਟਿੰਗ ਵੀ ਹੋਈ ਹੈ। ਸੁਲਤਾਨ ਰਾਏ ਸਾਹਿਬ ਦਾ ਜਿਹੜਾ ਸੀ ਸਟਾਈਲ ਸੀ, ਉਹਨੇ ਸਿਨੇਮਾ ਨੂੰ ਥੋੜ੍ਹਾ ਲਾਊਡ ਕੀਤਾ, ਔਰ ਲਾਊਡ ਹਰ ਪਾਸੇ ਹੁੰਦਾ। ਟਰਮੀਨੇਟਰ ਇੱਕ ਲਾਊਡ ਐਕਸਪ੍ਰੈਸ਼ਨ ਹੈ, ਬਾਹੂਬਲੀ ਇੱਕ ਲਾਊਡ ਐਕਸਪ੍ਰੈਸ਼ਨ ਹੈ। ਸਾਊਥ ਵੱਲ ਅਸੀਂ ਚਲੇ ਜਾਂਦੇ ਹਾਂ, RRR, ਇਹ ਜਿਹੜੀਆਂ ਸਾਰੀਆਂ ਫਿਲਮਾਂ ਐਨੀਮੇਸ਼ਨ ਦੇ ਨਾਲ ਬਣ ਰਹੀਆਂ ਨੇ, ਉਹ ਲਾਊਡ ਫਿਲਮਾਂ ਨੇ। ਹਾਂ, ਸਾਡਾ ਜਿਹੜਾ ਡਰਾਮਾ ਹੈ, ਜਿਹੜਾ ਅੱਜ ਵੱਡਾ ਨਾਂ ਹੈ ਕਾਸ਼ਫ ਨਿਸਾਰ ਨੇ, ਇਹਨਾਂ ਦਾ ਜੀਵਨ ਨਗਰ ਚੱਲ ਰਿਹਾ ਹੈ, ਕਾਬਲੀ ਪਲਾਓ ਚੱਲ ਰਿਹਾ ਹੈ, ਜਿਹਦੇ 'ਚ ਸੁਹੇਲ ਸਾਹਿਬ ਪ੍ਰੋਟੈਗਨਿਸਟ ਨੇ, ਸੁਹੇਲ ਅਹਿਮਦ ਸਾਹਿਬ। ਉਹ ਡਰਾਮਾ ਜਿਹੜਾ ਹੈ ਉਹ ਸਾਡਾ ਰਿਹਾ ਲੀਡ ਕੀਤਾ ਉਹਨੇ ਸਬ ਕੰਟੀਨੈਂਟ 'ਚ। ਪੰਜਾਬੀ ਫਿਲਮ ਨੇ ਵੀ ਲੀਡ ਕੀਤਾ ਹੈ। ਲਾਹੌਰੋਂ ਜਿਹੜੀ ਬਣੀ ਹੈ, ਮੈਨੂੰ ਇੱਥੇ ਇੱਕ ਫਿਲਮ ਮੇਕਰ ਸਨ, ਉਹ ਚਲੇ ਗਏ, ਬੰਬਈ ਚਲੇ ਗਏ, ਅਤੇ 70-75 ਸਾਲ ਦੇ ਸਨ ਜਦੋਂ ਮੈਨੂੰ ਮਿਲੇ। ਉਹ ਜਦੋਂ ਲਾਹੌਰ ਆਉਂਦੇ ਸਨ ਅਤੇ ਗੋਆਲ ਮੰਡੀ ਦੀਆਂ ਸੜਕਾਂ ਨੂੰ ਅਤੇ ਗਲੀਆਂ ਨੂੰ ਅਤੇ ਦੀਵਾਰਾਂ ਨੂੰ ਜਾ ਕੇ ਚੁੰਮਦੇ ਸਨ, ਜੱਫੀ ਪਾਉਂਦੇ ਸਨ। ਅਤੇ ਉਹ ਸਰਦਾਰ ਦੀਵਾਨ ਸਰਦਾਰੀ ਲਾਲ ਦੇ ਬੇਟੇ ਸਨ, ਹੈ ਜੀ। ਅਤੇ ਉਹ ਸਿਲਸਿਲਾ ਇਹ ਹੈਗਾ ਕਿ ਪੰਜਾਬੀ ਫਿਲਮ ਨੇ ਔਰ ਪੰਜਾਬੀ ਸਿਨੇਮਾ ਨੇ ਆਪਣੇ ਫਰਾਇਜ਼ ਜਿਹੜੇ ਨੇ ਕਮੋਬੇਸ਼ ਪੂਰੇ ਕੀਤੇ ਨੇ, ਲੇਕਿਨ ਜਿਹੜੀਆਂ ਫਿਲਮਾਂ ਸਿਰਫ ਇਸ ਲਈ ਬਣੀਆਂ, ਇਹ ਦੇਖੋ ਕਿ ਅਗਰ ਕੋਈ ਵੱਡਾ ਜਦੋਂ ਆਰਟਿਸਟ ਹੁੰਦਾ ਹੈ, ਉਹ ਭਾਵੇਂ ਸੁਹੇਲ ਅਹਿਮਦ ਹੋਵੇ, ਭਾਵੇਂ ਕਾਸ਼ਫ ਨਿਸਾਰ ਹੋਵੇ, ਭਾਵੇਂ ਮੁਹੰਮਦ ਕਵੀ ਖਾਨ ਹੋਵੇ, ਭਾਵੇਂ ਦਲੀਪ ਕੁਮਾਰ ਹੋਵੇ, ਉਹ ਟੂਵਰਡਸ ਸੁਸਾਇਟੀ ਨੂੰ ਦੇ ਰਿਹਾ ਹੁੰਦਾ, ਉਹ ਸਿਰਫ ਲੈ ਨਹੀਂ ਰਿਹਾ ਹੁੰਦਾ। ਅਤੇ ਜਿਹੜੇ ਸਿਰਫ ਕਮਰਸ਼ੀਅਲ ਕੰਮ ਕਰਨ ਆਉਂਦੇ ਨੇ, ਉਹਨਾਂ ਕੋਲ ਫਿਰ ਭੂਲ ਚੂਕ ਹੋ ਜਾਂਦੀ ਹੈ, ਉਹ ਚੀਜ਼ਾਂ ਪੂਰੀਆਂ, ਆਪਣੀਆਂ ਲਾਇਬਿਲਿਟੀਜ਼ ਪੂਰੀਆਂ ਨਹੀਂ ਕਰ ਸਕਦੇ।
ਜਿਹੜਾ ਸਵਾਲ ਹੈ ਉਹਨੂੰ ਮੈਂ ਸਮ ਅਪ ਕਰਨਾ, ਜਿਹੜਾ ਆਮਿਰ ਰਜ਼ਾ ਨੇ ਸਵਾਲ ਕੀਤਾ ਕਿ ਕਿਉਂ ਨਹੀਂ ਇੱਕ ਟ੍ਰੇਡ ਬਣ ਸਕੀ, ਉਹ ਬਹੁਤ ਸਾਰੇ ਉਹਦੇ ਮਸਾਇਲ ਨੇ। ਮੈਨੂੰ ਤੇ ਪਹਿਲੀ ਗੱਲ ਤੇ ਹੈ ਕਿ ਰਿਆਸਤ ਦੀ ਕਦੀ ਇੰਟਰਸਟ ਨਹੀਂ ਰਿਹਾ ਪੰਜਾਬੀ ਸਿਨੇਮਾ ਔਰ ਉਰਦੂ ਸਿਨੇਮਾ। ਰਿਆਸਤ ਤੋਂ ਬਗੈਰ ਪਨਪਣਾ ਬਹੁਤ ਮੁਸ਼ਕਲ ਹੁੰਦਾ ਹੈ, ਚਾਹੇ ਉਹ ਕ੍ਰਿਕਟ ਹੋਵੇ, ਚਾਹੇ ਉਹ ਹਾਕੀ ਹੋਵੇ, ਚਾਹੇ ਉਹ ਕਬੱਡੀ ਹੋਵੇ। ਤੇ ਬਹੁਤ ਸਾਰੇ ਮਿੱਥਾਂ ਜਿਹੜੀਆਂ ਨੇ ਉਹਨਾਂ ਨੂੰ ਦੂਰ ਕਰਨ ਦੀ ਵੀ ਲੋੜ ਹੈ। ਜਿਸ ਤਰ੍ਹਾਂ ਇੱਥੇ ਮੈਂ ਸਮਝਦਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਵੀ ਤਸਵੀਰ ਲੱਗਣੀ ਚਾਹੀਦੀ ਸੀ, ਉਹ ਵੀ ਪੰਜਾਬੀ ਬਹੁਤ ਵੱਡੇ ਸਨ ਆਫ ਸਾਇਲ ਹੋਏ ਨੇ, ਉਹਨਾਂ ਦੀ ਵੀ ਤਸਵੀਰ ਹੋਣੀ ਚਾਹੀਦੀ ਸੀ। ਸਰ ਗੰਗਾ ਰਾਮ ਦੀ ਵੀ ਤਸਵੀਰ ਹੋਣੀ ਚਾਹੀਦੀ ਸੀ। ਤੇ ਜਿਹੜੇ ਟੂਵਰਡਸ ਸੁਸਾਇਟੀ ਨੂੰ ਦਿੰਦੇ ਨੇ ਉਹ ਗੰਗਾ ਰਾਮ ਹੁੰਦੇ ਨੇ, ਅਬਦੁਲ ਸੱਤਾਰ ਈਦੀ ਹੁੰਦੇ ਨੇ। ਬਾਕੀ ਜਿਹੜੇ ਸਿਰਫ ਪੈਸਾ ਪੂਸਾ ਕਮਾਉਂਦੇ ਨੇ ਉਹਨਾਂ ਤੇ ਫਿਰ ਐਸਾ ਕ੍ਰਿਟਿਸਿਜ਼ਮ ਨਹੀਂ ਹੁੰਦਾ। ਪਾਰਟੀਸ਼ਨ ਤੇ ਸਭ ਤੋਂ ਵੱਡੀ ਫਿਲਮ ਜਿਹੜੀ ਇੰਟਰਨੈਸ਼ਨਲੀ ਰਿਸਰਚ ਪੇਪਰਸ ਵਿੱਚ, ਮੀਡੀਆ ਸਟੱਡੀ ਵਿੱਚ ਔਰ ਸਿਨੇਮਾ ਸਟੱਡੀ ਵਿੱਚ ਬਾਰ-ਬਾਰ ਰਿਫਲੈਕਟ ਕਰਦੀ ਆ, ਉਹ ਕਰਤਾਰ ਸਿੰਘ ਹੈ। ਕਰਤਾਰ ਸਿੰਘ ਦੀ ਲੈਂਗੁਏਜ ਬਹੁਤ ਖੂਬਸੂਰਤ, ਉਹਦਾ ਗਾਣਾ ਦੇਸਾਂ ਦਾ ਰਾਜਾ ਮੇਰੇ ਬਾਬੁਲ ਦਾ ਪਿਆਰਾ, ਇਹ ਸ਼ਾਇਦ ਪੰਜਾਬ ਦੀ ਕੋਈ ਐਸੀ ਸ਼ਾਦੀ ਹੋਵੇ ਜਾਂ ਬਲਕਿ ਪਾਕਿਸਤਾਨ ਦੀ ਐਸੀ ਸ਼ਾਦੀ ਹੋਵੇ ਜਿਹਦੇ ਵਿੱਚ ਨਾ ਵੱਜਿਆ ਹੋਵੇ। ਤਾਰਕ ਅਜ਼ੀਜ਼ ਸਾਹਿਬ ਫੌਤ ਹੋ ਗਏ ਨੇ, ਉਹਨਾਂ ਦਾ ਇੱਕ ਸੈਗਮੈਂਟ ਹੁੰਦਾ ਸੀਗਾ ਨਵੇਂ ਸ਼ਾਦੀशुदा ਜੁੜਨ ਦੀ, ਸਿਗਨੇਚਰ ਟਿਊਨ ਇਹ ਹੁੰਦੀ ਸੀਗੀ, ਔਰ ਉਹਦਾ ਐਲਾਨ ਨਹੀਂ ਕਰਦੇ ਕਿ ਸਿਗਨੇਚਰ ਟਿਊਨ ਦੇ ਨਾਲ ਉਹਦਾ ਐਲਾਨ ਹੁੰਦਾ ਸੀਗਾ। ਉਹਦੇ ਵਿੱਚ ਇੱਕ ਹਕੀਮ ਸਾਹਿਬ ਦਾ ਕਿਰਦਾਰ ਨੇ ਜਿਹੜੇ ਕਿ ਹਿੰਦੂ ਨੇ, ਉਹਨਾਂ ਦੇ ਕੋਲ ਇੱਕ ਮੁਸਲਮਾਨ ਤੇ ਇੱਕ ਸਿੱਖ ਕਾਮੇਡੀਅਨ ਆ ਕੇ ਪੁੱਛਦੇ ਨੇ, ਜਿਹੜੇ ਰੋਲ ਕਰ ਰਹੇ ਨੇ। ਉਹ ਅਖਬਾਰ ਪੜ੍ਹ ਰਹੇ ਹੁੰਦੇ, ਕਹਿੰਦੇ ਜੀ ਕੀ ਲਿਖਿਆ ਅਖਬਾਰ 'ਚ? ਕਹਿੰਦੇ ਗਾਂਧੀ ਤੇ ਜਿਨਾਹ ਆਪਸ 'ਚ ਲੜ ਪਏ, ਲੱਠਾਂ ਮਾਰ ਮਾਰ ਕੇ ਇੱਕ ਦੂਜੇ ਦੇ ਸਿਰ ਪਾੜ ਦਿੱਤੇ। ਦੋਵੇਂ ਕਹਿੰਦੇ ਕਿ ਉਹ ਤਾਂ ਬੜੇ ਮਹੱਜ਼ਬ ਇਨਸਾਨ ਨੇ। ਕਹਿੰਦੇ ਉਹ ਮਹੱਜ਼ਬ ਨੇ ਤੇ ਉਹਨਾਂ ਦੇ ਪੈਰੋਕਾਰਾਂ ਨੂੰ ਕੀ ਹੋ ਗਿਆ ਜੀ। ਇਸ ਤਰੀਕੇ ਦੇ ਨਾਲ ਪੰਜਾਬੀ ਬੜੇ ਇੱਕ ਲਾਈਟ ਵੇਟ ਤਰੀਕੇ ਦੇ ਨਾਲ ਪੰਜਾਬੀ ਲੈਂਗੁਏਜ ਨੇ, ਪੰਜਾਬੀ ਕਰੈਕਟਰਸ ਨੇ ਬੜੇ ਔਖੇ ਔਖੇ ਮੈਸੇजेस ਜਿਹੜੇ ਸੀਗੇ ਉਹ ਆਵਾਮ ਦੇ ਅੰਦਰ ਸਰਾਇਤ ਕਰਵਾਈ, ਉਹਨਾਂ ਤੱਕ ਪਹੁੰਚਾਏ। ਵਿਦ ਦਾ ਪੈਸੇਜ ਆਫ ਟਾਈਮ ਅਸੀਂ ਇਹ ਦੇਖਦੇ ਹਾਂ ਕਿ ਜਿਵੇਂ ਜਿਵੇਂ ਵੇਲਾ ਗੁਜ਼ਰਦਾ ਹੈ, ਪੰਜਾਬੀ ਕਰੈਕਟਰਾਈਜੇਸ਼ਨ ਜਿਹੜੀ ਹੈਗੀ ਆ ਉਹ ਥੋੜ੍ਹੀ ਜਿਹੀ ਲਾਊਡ ਹੁੰਦੀ ਜਾਂਦੀ ਆ। ਮੌਲਾ ਜੱਟ ਤੋਂ ਨਿਕਲਦੀ ਆ, ਉਹਦੀ ਵਜ੍ਹਾ ਸ਼ਾਇਦ ਉਸ ਦੌਰ ਦਾ ਸਿਆਸੀ ਜਬਰ ਆ। ਭੁੱਟੋ ਸਾਹਿਬ ਜਿਹੜੇ ਸੀਗੇ ਉਹ ਸ਼ਹੀਦ ਕਰ ਦਿੱਤੇ ਗਏ, ਉਹਦੇ ਬਾਅਦ ਇੱਕ ਤਵੀਲ ਮਾਰਸ਼ਲ ਆ ਮੁਲਕ ਦੇ ਵਿੱਚ, ਔਰ ਇੱਕ ਵਾਇਲੈਂਸ ਜਿਹੜਾ ਹੈਗਾ ਵਾ, ਸਿਨੇਮਾ ਨੇ ਵਾਇਲੈਂਸ ਦਾ ਕਥਾਰਸਿਸ ਵੀ ਕਰਵਾਉਣਾ ਹੁੰਦਾ ਵਾ। ਅਤੇ ਸਾਡੇ ਕਰੈਕਟਰਸ ਲਾਊਡ ਕਿਉਂ ਹੋ ਗਏ, ਸਾਡੀ ਰਿਪਰੈਜ਼ੈਂਟੇਸ਼ਨ ਖਰਾਬ ਕਿਉਂ ਹੋ ਗਈ, ਔਰ ਹਜੇ ਤੱਕਰ ਪੰਜਾਬੀ ਇੱਕ ਲਾਊਡ ਕਰੈਕਟਰ, ਉਹਦੀ ਲੈਂਗੁਏਜ ਦੇ ਉੱਤੇ ਗ੍ਰਿਪ, ਯਾਨੀ ਅਗਰ ਕੋਈ ਕਰੈਕਟਰ ਪੰਜਾਬੀ ਹੈ ਤਾਂ ਉਹਦੇ ਕੋਲ ਉਰਦੂ ਬੁਲਵਾਉਣਾ ਕਿਆ ਜ਼ਰੂਰੀ ਹੈ? ਕਾਸ਼ਿਫ ਨਿਸਾਰ ਸਾਹਿਬ ਨੇ ਆਪਣੇ ਜਿਹੜੇ ਨਵੇਂ ਡਰਾਮੇ ਕੀਤੇ ਨੇ, ਇਹਨਾਂ ਦੇ ਵਿੱਚ ਉਹਨਾਂ ਨੇ ਐਕਸਪੈਰੀਮੈਂਟ ਕੀਤਾ, ਜਿੱਥੇ ਕਿਸੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕਿ ਜੋ ਬੰਦਾ ਜਿਸ ਲੈਂਗੁਏਜ ਤੋਂ ਆ ਰਿਹਾ ਉਹ ਲੈਂਗੁਏਜ ਬੋਲੇ। ਔਰ ਇਹਨਾਂ ਨੇ ਆਪਣੇ ਕਰੈਕਟਰਾਂ ਕੋਲੋਂ ਪੰਜਾਬੀ ਬੁਲਵਾਈ ਉਰਦੂ ਡਰਾਮਿਆਂ ਦੇ ਵਿੱਚ, ਔਰ ਪੰਜਾਬੀ ਨੂੰ ਪ੍ਰਮੋਟ ਕੀਤਾ। ਤੁਸੀਂ ਕੀ ਸਮਝਦੇ ਹੋ ਭਾਜੀ ਕਿ ਕੀ ਮੁਸ਼ਕਿਲਾਤ ਨੇ ਇੱਕ ਕਾਰਪੋਰੇਟ ਲੁੱਕ ਦਿਖਾਉਣ ਦੇ ਉੱਤੇ, ਸਾਨੂੰ ਇੱਕ ਮਾਡਰਨ ਲੁੱਕ ਦਿਖਾਉਣ ਦੇ ਉੱਤੇ ਆਪਣੇ ਕਰੈਕਟਰਸ ਦੀ? ਥੈਂਕ ਯੂ ਜੀ। ਅਵਲ ਤੇ ਮੇਰਾ ਇਨ ਸਭ ਗੁਣੀ ਲੋਕਾਂ ਦੇ ਵਿੱਚ ਬੈਠਣਾ, ਥੈਂਕ ਯੂ। ਕੁਛ ਤੇ ਅਸੀਂ ਸਟੀਰੀਓਟਾਈਪ ਦਾ ਸ਼ਿਕਾਰ ਹੋ ਗਏ। ਇਨੀਸ਼ੀਅਲੀ ਪੋਲੀਟੀਕਲ ਵਜ੍ਹਾ ਸੀ ਜਾਂ ਸਟੇਟ ਪੋਲਿਸੀ ਸੀ, ਅਸੀਂ ਖਾਸ ਕਿਸਮ ਦੇ ਸਟੀਰੀਓਟਾਈਪਸ ਕ੍ਰੀਏਟ ਕਰਨਾ ਸ਼ੁਰੂ ਕਰ ਦਿੱਤੇ ਆਪਣੇ ਡਰਾਮਿਆਂ ਦੇ ਵਿੱਚ। ਸਾਡੀਆਂ ਬੜੇ ਮਸ਼ਹੂਰ ਡਰਾਮੇ ਨੇ, ਉਹਨਾਂ ਦੇ ਕੈਰੈਕਟਰਸ ਬੜੇ ਮਸ਼ਹੂਰ ਨੇ, ਲੇਕਿਨ ਤੁਸੀਂ ਅਗਰ ਉਹਨਾਂ ਦਾ ਤਜ਼ੀਆ ਕਰਨ ਚਾਹੋਗੇ ਤਾਂ ਉਹ ਹੌਰੇਬਲ। ਮੈਨੂੰ ਇਹ ਲੱਗਦਾ ਕਿ ਜਦੋਂ ਸਟੇਟ ਨੇ ਖਾਸ ਲੈਂਗੁਏਜ ਨੂੰ ਇੰਪੋਜ਼ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਬਾਅਦ ਜਿਤਨੀ ਰੀਜਨਲ ਲੈਂਗੁਏਜ ਸੀ ਉਹਨਾਂ ਦੀ ਮੌਕਰੀ ਕਰਨਾ ਬੜਾ ਜ਼ਰੂਰੀ ਸੀ। ਉਹਨਾਂ ਨੂੰ ਇਸ ਤਰ੍ਹਾਂ ਬਣਾਇਆ ਅਤੇ ਫਿਰ ਇੱਕ ਜ਼ੁਬਾਨ ਜਿਹੜੀ ਹੈ ਉਹਨੇ ਆ ਕੇ ਰਾਜ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਇਹ ਲੱਗਦਾ ਕਿ ਜਿਤਨੀ ਵੀ ਰੀਜਨਲ ਲੈਂਗੁਏਜਿਸ ਸੀ, ਕਲਚਰਲੀ ਵਾਈਬਰੈਂਟ ਸੁਸਾਇਟੀ ਸੂਟ ਨਹੀਂ ਕਰਦੀ ਸਿਕਿਉਰਿਟੀ ਸਟੇਟ ਨੂੰ, ਮੈਨੂੰ ਇਹ ਲੱਗਦਾ। ਅਗਰ ਅਸੀਂ ਇੰਡੀਅਨ ਸਿਨੇਮਾ ਨੂੰ ਦੇਖੀਏ, ਖ਼ਾਸ ਤੌਰ 'ਤੇ ਜਿਹੜਾ ਨਿਊ ਪੰਜਾਬੀ ਸਿਨੇਮਾ ਇਮਰਜ ਹੋ ਰਿਹਾ ਵਾ, ਉਹਨੇ ਪੂਰੀ ਦੁਨੀਆ ਦੇ ਵਿੱਚ ਇਸ ਟਾਈਮ ਨਾ ਸਿਰਫ ਤਾਮਿਲ ਫਿਲਮਾਂ ਨੂੰ, ਟਾਲੀਵੁੱਡ ਨੂੰ, ਬਾਲੀਵੁੱਡ ਨੂੰ ਟੱਕਰ ਦਿੱਤੀ ਹੈ, ਔਰ ਉਹਦੇ ਇਲਾਵਾ ਉਹਨਾਂ ਨੇ ਪੰਜਾਬੀ ਜ਼ੁਬਾਨ ਦੀ ਪ੍ਰਮੋਸ਼ਨ ਵਾਸਤੇ ਵੀ ਬਹੁਤ ਜ਼ਿਆਦਾ ਕੰਮ ਕੀਤਾ ਹੈ। ਉਸ ਸਿਨੇਮੇ ਦੇ ਨਾਲ ਜਿਹੜਾ ਸਾਡਾ ਥ੍ਰੈਡ ਜੁੜਦਾ ਵਾ, ਉਹ ਸਰ ਸੁਹੇਲ ਸਾਹਿਬ ਦੇ ਜ਼ਰੀਏ ਜਿਹੜਾ ਹੈਗਾ ਉਹ ਜੁੜਦਾ ਵਾ।
ਜਿਨ੍ਹਾਂ ਨੇ ਬਹੁਤ ਸਾਰਾ ਉਸ ਪੰਜਾਬੀ ਸਿਨੇਮਾ ਦੇ ਵਿੱਚ ਕੰਮ ਕੀਤਾ ਵਾ ਔਰ ਇੱਧਰਲੇ ਪੰਜਾਬੀ ਸਿਨੇਮਾ 'ਚ ਵੀ ਕੰਮ ਕੀਤਾ ਵਾ। ਸਰ, ਦੋ ਸਵਾਲ। ਇੱਕ ਤਾਂ ਤੁਸੀਂ ਕੀ ਦੇਖਦੇ ਹੋ ਕਿ ਫਰਕ ਕੀ ਆ ਰਿਹਾ ਵਾ ਉਹ ਪੰਜਾਬੀ ਸਿਨੇਮਾ ਜਿਹੜਾ ਉੱਥੇ ਦੇ ਆਪਰੇਸ਼ਨ 84 ਦੇ ਬਾਅਦ ਜਿਹੜਾ ख़त्म ਹੋ ਗਿਆ ਸੀ, ਉਹ ਦੁਬਾਰਾ ਇਮਰਜ ਹੋਇਆ, ਉਹ ਆਪਣਾ ਕਲਚਰ ਉਹਨੇ ਫਾਈਟ ਬੈਕ ਕਰਕੇ ਆਪਣੇ ਆਪ ਨੂੰ ਵਾਪਸ ਲਿਆਂਦਾ ਔਰ ਲੈਂਗੁਏਜ ਨੂੰ ਪ੍ਰਮੋਟ ਕੀਤਾ, ਨਾ ਕਿ ਸਿਰਫ ਇੰਡੀਆ ਦੇ ਵਿੱਚ ਬਲਕਿ ਡਾਇਸਪੋਰਾ ਜਿਹੜਾ ਉਹਨਾਂ ਦਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਹੈ। ਤੇ ਦੂਸਰਾ ਸਵਾਲ ਇਹ ਹੈ ਕਿ ਸਾਡਾ ਜਿਹੜਾ ਫਿਲਮ ਮੇਕਰ ਆ ਉਹ ਹਜੇ ਤੱਕਰ ਉਸ ਤਰ੍ਹਾਂ ਦੀ ਫਿਲਮ ਕਿਉਂ ਨਹੀਂ ਬਣਾ ਸਕ ਰਿਹਾ, ਜਾਂ ਉਹਨੂੰ ਕੀ ਪ੍ਰੋਬਲਮਸ ਨੇ? अस्सलाम वालेकुम जी। हो गया जी, स्टार्ट है। ਸਭ ਤੋਂ ਪਹਿਲੀ ਜਿਹੜਾ ਤੁਸੀਂ ਸਵਾਲ ਕੀਤਾ ਨਾ ਜੀ, ਉਹਦਾ ਜਵਾਬ ਦੇਣ ਤੋਂ ਪਹਿਲੇ ਮੈਂ ਮਾਫੀ ਮੰਗ ਲਵਾਂ ਸਾਰਿਆਂ ਕੋਲੋਂ। ਮੈਨੂੰ ਤੁਸੀਂ ਸਭ ਤੋਂ ਨਲਾਇਕ ਆਦਮੀ ਨੂੰ ਸਭ ਤੋਂ ਅਖੀਰ ਤੇ ਬੁਲਾਉਣ ਡਏ ਹੋ। ਨਹੀਂ ਸਰ, ਮੈਂ ਤੁਹਾਨੂੰ ਇਸ ਲਈ ਇਕਬਾਲ ਬੁਲਾਇਆ ਕੈਸਰ ਕਿ ਸਾਹਿਬ ਨੇ ਸਾਰਾ ਜਿਸ ਟਾਈਮ ਤਰ੍ਹਾਂ ਤੁਹਾਨੂੰ ਦਈਏ ਤਜਜ਼ੀਆ ਤਾਂ ਕਿ ਕੀਤਾ ਹੈ, ਔਰ ਕਾਸ਼ਫ ਨਿਸਾਰ ਸਾਹਿਬ ਔਰ ਮੀਰ ਸਾਹਿਬ ਇਹ ਬੜੇ ਗੁਣੀ ਆਦਮੀ ਨੇ। ਮੈਂ ਸਿਰ ਸੁੱਟ ਕੇ ਨਾ ਐਵੇਂ ਬਸ ਕੰਮ ਹੀ ਕਰਦਾ ਰਿਹਾ। ਮੈਂ ਆਲੇ ਦੁਆਲੇ ਜੋ ਮੇਰਾ ਮੁਸ਼ਾਹਿਦਾ ਹੈ ਮੈਂ ਉਹਦੇ ਹਿਸਾਬ ਨਾਲ ਤੁਹਾਨੂੰ ਕੁਝ ਚੀਜ਼ਾਂ ਦੱਸ ਦਿੰਦਾ। ਮੇਰਾ ਚੂँकि ਤਾਲੁਕ ਪੰਜਾਬੀ ਘਰਾਣੇ ਨਾਲ ਹੈ, ਸਾਡੇ ਇੱਥੇ ਨਾ ਜੀ ਸਭ ਤੋਂ ਪਹਿਲਾ ਜਿਹੜਾ ਪੰਜਾਬੀ ਪਰਚਾ ਛਾਇਆ ਹੋਣਾ ਸ਼ੁਰੂ ਹੋਇਆ ਸੀ ਉਹ ਪੰਜਾਬੀ ਦੇ ਨਾਂ ਤੋਂ। ਡਾਕਟਰ ਫਕੀਰ ਮੁਹੰਮਦ ਫਕੀਰ ਸਾਡੇ ਇੱਥੇ ਜਿਹੜੇ ਬਾਬਾ ਪੰਜਾਬੀ ਨੇ, ਉਹ ਸਾਡੇ ਬਜ਼ੁਰਗ ਸਨ, ਨਾਨਾ ਸਨ ਮੇਰੇ। ਤੇ ਜੇ ਤੁਸੀਂ ਬਿਲਾਵਲ ਭੁੱਟੋ ਨੂੰ ਪੀਪਲਸ ਪਾਰਟੀ ਦਾ ਵਾਰਸ ਮੰਨ ਲਵੋ ਤੇ ਫਿਰ ਮੈਂ ਵੀ ਪੰਜਾਬੀ ਦਾ ਵਾਰਸ ਹਾਂ। ਤੇ ਪੰਜਾਬੀ ਦੇ ਸਾਰੇ ਹੀ ਵਾਰਸ ਨੇ ਜਿਹੜੇ ਇਸ ਧਰਤੀ ਤੇ ਜੰਮਦੇ ਨੇ। ਇਹਨਾਂ ਦੇ ਆਪਰੇਸ਼ਨ ਤੋਂ ਬਾਅਦ ਨਾ ਜੀ ਸਰਦਾਰ ਸਾਹਿਬ ਹੋਰਾਂ ਦੇ ਇਹਨਾਂ ਨੇ ਧਿਆਨ ਤਾਂ ਕੀਤਾ ਕਿ ਇਹਨਾਂ ਨੂੰ ਇਹ ਮਹਿਸੂਸ ਹੋਇਆ, ਮੇਰੀ ਜਿਹੜੀ ਆਬਜ਼ਰਵੇਸ਼ਨ ਹੈ, ਇਹਨਾਂ ਨੂੰ ਮਹਿਸੂਸ ਹੋਇਆ ਕਿ ਸਾਨੂੰ ख़त्म ਕੀਤਾ ਜਾ ਰਿਹਾ। ਇਹਨਾਂ ਨੇ ਆਪਣੇ ਆਪ ਨੂੰ ਜ਼ਿੰਦਾ ਰੱਖਣ ਵਾਸਤੇ ਇੱਕ ਜ਼ਿੰਦਾ ਕੌਮ ਹੋਣ ਦਾ ਸਬੂਤ ਦਿੱਤਾ ਔਰ ਸਭ ਤੋਂ ਪਹਿਲੇ ਇਹਨਾਂ ਨੇ ਆਪਣੀ ਜ਼ੁਬਾਨ ਵੱਲ ਧਿਆਨ ਕੀਤਾ। ਕਿਸੇ ਵੀ ਚੀਜ਼ ਨੂੰ ਵੇਚਣ ਵਾਸਤੇ, ਇੰਟਰੋਡਿਊਸ ਕਰਨ ਵਾਸਤੇ ਜਿਹੜੀ ਬਾਹਰ ਸ਼ੈਵਾਂ ਡਿਸਪਲੇ ਕੀਤੀਆਂ ਜਾਂਦੀਆਂ ਨਾ, ਉਹ ਇਹਦਾ ਮਤਲਬ ਇਹ ਹੁੰਦਾ ਹੈ ਕਿ ਇਸ ਹੱਟੀ ਦੀਆਂ ਸਭ ਤੋਂ ਅਹਿਮ ਚੀਜ਼ਾਂ ਨੇ। ਤੁਸੀਂ ਅਗਰ ਪੰਜਾਬੀ ਨੂੰ, ਪੰਜਾਬੀ ਕਲਚਰ ਨੂੰ, ਪੰਜਾਬੀ ਜ਼ੁਬਾਨ ਨੂੰ, ਪੰਜਾਬੀ ਰਹਿਤਲ ਨੂੰ ਜੇ ਤੁਸੀਂ ਇੰਟਰੋਡਿਊਸ ਕਰਾਉਣਾ ਚਾਹੁੰਦੇ ਹੋ ਤੇ ਡਿਸਪਲੇ 'ਚ ਤੁਹਾਨੂੰ ਸਭ ਤੋਂ ਪਹਿਲੇ ਪੰਜਾਬੀ ਜ਼ੁਬਾਨ ਨਜ਼ਰ ਆਵੇਗੀ। ਔਰ ਪੰਜਾਬੀ ਜ਼ੁਬਾਨ ਦੇ ਹਵਾਲੇ ਨਾਲ ਇਸ ਦੌਰ ਵਿੱਚ, ਇੱਕ ਦੌਰ ਸੀ ਕਿ ਕਿਸੇ ਲੈਂਗੁਏਜ ਨੂੰ ਡਿਸਪਲੇ ਕਰਨ ਵਾਸਤੇ ਕਿਤਾਬਾਂ ਛਪਦੀਆਂ ਸਨ। ਕਿਤਾਬ ਚੂँकि ਬੰਦ ਕਰਕੇ ਅਸੀਂ ਹੱਟੀ ਦੇ ਪਿਛਲੇ ਕਮਰੇ 'ਚ ਰੱਖ ਦਿੱਤੀ ਹੈ ਔਰ ਜਿਹੜੀਆਂ ਸਾਹਮਣੇ ਚੀਜ਼ਾਂ ਆ ਗਈਆਂ ਨੇ ਉਹ ਇਲੈਕਟ੍ਰੋਨਿਕ ਮੀਡੀਆ ਹੈ, ਸੋਸ਼ਲ ਮੀਡੀਆ ਹੈ, ਸਿਨੇਮਾ ਹੈ, ਜਿੱਦਤ ਆ ਗਈ ਹੈ ਨਾ ਜੀ। ਤੇ ਉਹਦੇ ਵਿੱਚ ਸਿਨੇਮਾ ਬਹੁਤ ਅਹਿਮ ਹੈ, ਬਹੁਤ ਅਹਿਮ ਹੈ। ਇਹਨਾਂ ਲੋਕਾਂ ਨੇ ਫਿਰ ਧਿਆਨ ਕੀਤਾ ਹੈ ਤੇ ਆਪਣੇ ਲੈਂਗੁਏਜ ਨੂੰ, ਆਪਣੇ ਕਲਚਰ ਨੂੰ, ਆਪਣੇ ਪੰਜਾਬ ਨੂੰ ਜ਼ਿੰਦਾ ਰੱਖਣ ਵਾਸਤੇ ਇਹਨਾਂ ਸਾਰਿਆਂ ਰਲ ਕੇ ਸਿਨੇਮੇ ਵੱਲ ਧਿਆਨ ਕਰਨਾ ਸ਼ੁਰੂ ਕਰਤਾ। ਔਰ ਇਹ ਸਾਰੇ ਬੜੇ ਮੁਤਹਿਦ ਹੋ ਕੇ ਕੰਮ ਕਰਦੇ ਨੇ। ਉਹ ਬਾਬਾ ਗੁਰੂ ਨਾਨਕ ਜੀ ਦਾ ਇੱਕ ਸ਼ੇਰ ਹੈ, ਨਾਨਕ ਐਸੀ ਪ੍ਰੀਤ ਕਰ ਜੈਸੀ ਜੁਲਾਹੇ ਕੀ ਰੀਤ, ਉਹਨੂੰ ਤੋੜਨ ਨਾਲ ਵਿਹਾਰ ਨਹੀਂ, ਉਹਨੂੰ ਜੋੜਨ ਨਾਲ ਪ੍ਰੀਤ। ਵਾਹ। ਤੇ ਇਹ ਚੁੱਕੇ ਇਹਨਾਂ ਦਾ ਮਜ਼ਹਬ ਦੇ ਵਿੱਚ ਬਾਬਾ ਜੀ ਦਾ ਫਰਮਾਨ ਜਿਹੜਾ ਉਹਦੇ ਤੇ ਬੜੀ ਧਿਆਨ ਨਾਲ ਔਰ ਸਖਤੀ ਨਾਲ ਔਰ ਜ਼ਾਹਿਰ ਹੈ ਇਬਾਦਤ ਸਮਝ ਕੇ ਉਹਦੇ ਤੇ ਅਮਲ ਕਰਦੇ ਨੇ। ਵੈਸੇ ਤੇ ਸਾਰੀ ਇਨਸਾਨੀਅਤ ਵਾਸਤੇ ਬੜਾ ਸੋਹਣਾ ਮੈਸੇਜ ਹੈ। ਇਹਨਾਂ ਨੇ ਜੁੜ ਕੇ ਨਾ ਜੀ, ਇਹ ਕੈਨੇਡਾ ਬੈਠੇ ਹੋਣ, ਇੰਗਲੈਂਡ ਬੈਠੇ ਹੋਣ, ਇੰਡੀਆ 'ਚ ਹੋਣ, ਪਾਕਿਸਤਾਨ 'ਚ ਫਿਰਨ ਡਏ ਹੋਣ, ਇਹ ਆਪਣੇ ਕਲਚਰ ਨਾਲ, ਆਪਣੇ ਪੰਜਾਬ ਨਾਲ ਜੁੜੇ ਰਹਿੰਦੇ ਨੇ। ਮੈਂ ਇਹ ਸਾਰੀਆਂ ਗੱਲਾਂ ਤੁਹਾਨੂੰ ਆਪਣੀ ਆਬਜ਼ਰਵੇਸ਼ਨ ਦਾ ਰਿਜ਼ਲਟ ਦੱਸ ਰਿਹਾ। ਉਹ ਕਿਸ ਤਰ੍ਹਾਂ? ਉਹ ਇਸ ਤਰ੍ਹਾਂ ਜਨਾਬ ਕਿ ਤੁਸੀਂ ਇਹ ਦੇਖੋ ਕਿ ਇਹਨਾਂ ਲੋਕਾਂ ਨੇ ਰਲ, ਇੱਕ ਮਿਸਾਲ ਮੈਂ ਤੁਹਾਨੂੰ ਦੇਣਾ। ਮੈਨੂੰ ਹੰਸਰਾਜ ਹੰਸ ਜੀ ਬੜੇ ਪਿਆਰੇ ਦੋਸਤ ਨੇ, ਸਾਡੇ ਭਰਾ ਨੇ, ਉਹਨਾਂ ਨੇ ਮੈਨੂੰ ਮੈਸੇਜ ਦਿੱਤਾ ਕਿ ਯਾਰ ਇੱਥੇ, ਇਹ ਮੈਂ ਫਸਟ ਟਾਈਮ ਕਿਸੇ ਜਗ੍ਹਾ ਤੇ ਇਹ ਗੱਲ ਦੱਸ ਰਿਹਾ। ਉਹਨਾਂ ਨੇ ਕਿਹਾ ਯਾਰ ਇੱਥੇ ਜਿਹੜੇ ਕਰਤਾਰਪੁਰ ਨੂੰ ਨਾ ਅਸੀਂ
ਔਰ ਬਾਬਾ ਜੀ ਗੁਰੂ ਨਾਨਕ ਸਰਕਾਰ ਦੇ ਉੱਥੇ ਅਸੀਂ ਸਾਰਾ ਥੋੜ੍ਹੀ ਉੱਥੇ ਕੰਸਟਰਕਸ਼ਨ ਕਰਨੀ ਚਾਹੁੰਦੇ ਹਾਂ ਔਰ ਜਿੱਦਤ ਲਿਆਉਣੀ ਚਾਹੁੰਦੇ ਹਾਂ। ਉਹਦੇ ਵਾਸਤੇ ਸਾਡੇ ਇੱਕ ਭਾਈ ਸਾਹਿਬ ਨੇ, ਜਿਸ ਤਰ੍ਹਾਂ ਸਾਡੇ ਕਹਿ ਲਵੋ ਕਿ ਔਲੀਆ ਵੱਡੇ ਬਜ਼ੁਰਗ, ਅੱਜ ਕੱਲ੍ਹ ਉਹ ਡਾਕਟਰ ਮੋਹਨ ਜਾਂ ਡਾਕਟਰ ਮਨਮੋਹਨ ਸਾਹਿਬ ਨੇ ਜਿਹੜੇ ਬਰਮਿੰਗਮ ਹੁੰਦੇ ਨੇ, ਡਾਕਟਰ ਮਨਮੋਹਨ ਸਾਹਿਬ, ਭਾਈ ਸਾਹਿਬ ਡਾਕਟਰ ਮਨਮੋਹਨ ਸਾਹਿਬ ਬਰਮਿੰਗਮ ਹੁੰਦੇ ਨੇ। ਉਹਨਾਂ ਨੇ ਆਉਣਾ ਤੁਹਾਡੇ ਕੋਲ ਇੱਥੇ ਪਾਕਿਸਤਾਨ, ਤੇ ਉਹਨਾਂ ਨੂੰ ਵਜ਼ੀਰ ਆਲਾ ਸਾਹਿਬ ਨਾਲ ਮਿਲਾ ਦਿਓ। ਉਹਨਾਂ ਨੇ ਕਰਤਾਰਪੁਰ ਦੇ ਹਵਾਲੇ ਨਾਲ ਔਰ ਬਾਬਾ ਜੀ ਗੁਰੂ ਨਾਨਕ ਸਰਕਾਰ ਦੇ ਉੱਥੇ ਕਰਨਾ ਹੈ ਸਾਰਾ ਕੰਸਟਰਕਸ਼ਨ, ਔਰ ਉੱਥੇ ਸਾਰੀ ਖੂਬਸੂਰਤੀ ਬਣਾਉਣੀ ਹੈ ਤਾਂ ਕਿ ਲੋਕ ਦੂਰੋਂ ਦੂਰੋਂ ਆ ਕੇ ਉੱਥੇ ਬਹਿਣ ਕਰਨ। ਉਹ ਆ ਗਏ ਜੀ, ਉਹਨਾਂ ਨੂੰ ਮੈਂ ਲੈ ਗਿਆ ਉੱਥੇ CM ਸਾਹਿਬ ਕੋਲ। ਉਹਨਾਂ ਨੇ CM ਸਾਹਿਬ ਨੇ ਵੀ DC ਸ਼ੀਸੀਏ ਉਹ ਸਾਰੇ ਉੱਥੇ ਆਪਣਾ ਨਨਕਾਣਾ ਸਾਹਿਬ ਤੋਂ ਬੁਲਾਏ ਸਨ ਆਫੀਸਰਸ। ਉਹਨਾਂ ਨੇ ਕਿਹਾ ਜੀ ਅਸੀਂ ਇਸ ਗੱਲੋਂ ਮੈਂ ਜਾਣਾ ਵਾਂ, ਉਹ ਮੈਨੂੰ ਬੜਾ ਹੀ ਪਿਆਰ ਉਹਨਾਂ 'ਤੇ ਇਸ ਗੱਲੋਂ ਆਇਆ ਕਿ ਉਹਨਾਂ ਨੇ ਰਸੂਲ ਪਾਕ ਸੱਲੱਲਾਹੁ ਅਲੈਹਿ ਵਸੱਲਮ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਨਾਂ ਜਦੋਂ ਵੀ ਲਿਆ ਨਾ ਡਾਕਟਰ ਮਨਮੋਹਨ ਸਾਹਿਬ ਨੇ, ਉਹ ਇਤਨੇ ਪਿਆਰ ਨਾਲ ਲਿਆ ਔਰ ਨਾਲ ਉਹਨਾਂ ਨੇ ਦਰੂਦ ਵੀ ਪੜ੍ਹਿਆ। ਤੇ ਉਹਨਾਂ ਜੀ ਉੱਥੇ ਕੋਈ ਹੈਗਾ ਏ ਕੋਈ ਮਜ਼ਹਬੀ ਕੋਈ ਬਣੀ ਕਮੇਟੀ ਸਾਊਦੀ ਅਰਬ ਦੀ, ਉਹਦੇ ਉਹ ਮੈਂਬਰ ਵੀ ਨੇ, ਠੀਕ ਹੈ ਨਾ ਜੀ, ਉਹ ਮੈਂਬਰ ਵੀ ਨੇ ਉਹਦੇ ਉਸ ਸਾਰੇ ਮਜ਼ਾਹਬ ਦੀ ਜਿਹੜੀ ਉੱਥੇ ਕੋਈ ਬਣੀ ਹੈ ਕਮੇਟੀ ਬੈਨੁਲ ਅਕਵਾਮੀ। ਉਹ ਆਉਂਦੇ ਨੇ ਜੀ ਉੱਥੇ ਰਸੂਲ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਤੁਸੀਂ ਦੇਖੋ ਰੌਜ਼ੇ 'ਤੇ ਉਹ ਖੂਬਸੂਰਤੀ ਇੰਨੀ ਬਣ ਗਈ ਹੈ ਹੁਣ, ਇੱਕੋ ਸਰਕਾਰ ਦੀ ਇਹਤਰਾਮ ਔਰ ਮੁਹੱਬਤ, ਔਰ ਦੂਸਰਾ ਉੱਥੇ ਜਾ ਕੇ ਜਿਹੜੇ ਬਹਿੰਦੇ ਨੇ ਉਹ ਬੜਾ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਨੇ। ਔਰ ਉੱਥੇ ਹੁਣ ਸਾਰਾ ਦਿਨ 2-2 ਦਿਨ 3-3 ਦਿਨ ਲੋਕੀ ਬੈਠੇ ਰਹਿੰਦੇ ਨੇ। ਤੇ ਅਸਾਂ ਸੋਚਿਆ ਕਿ ਅਸੀਂ ਇੱਥੇ ਵੀ ਬਾਬਾ ਜੀ ਦੇ ਵੀ ਕੋਈ ਉਸੇ ਖਿਆਲ ਨੂੰ ਮੱਦੇਨਜ਼ਰ ਰੱਖਦੇ ਹਾਂ, ਅਸੀਂ ਵੀ ਸੋਚਦੇ ਹਾਂ ਪੈ ਕਿ ਉੱਥੇ ਅਸੀਂ ਅੱਛੀ ਸਿਟਿੰਗ ਬਣਾ ਦਈਏ। ਉਹ ਸਾਰਾ ਕੁਛ ਕਰਨ ਦੇ ਬਾਅਦ ਉਹ CM ਸਾਹਿਬ ਆਉਂਦੇ ਨੇ, ਸ਼ਹਿਬਾਜ਼ ਸ਼ਰੀਫ ਸਾਹਿਬ, ਕਿ ਇਹਦੇ ਵਾਸਤੇ ਤੁਹਾਨੂੰ ਕਿੰਨਾ ਕੁ ਬਜਟ ਚਾਹੀਦਾ ਹੈ। ਤੇ ਉਹ ਬਾਬਾ ਜੀ ਕਹਿੰਦੇ ਨੇ ਨਹੀਂ ਮੀਆਂ ਜੀ ਬਜਟ ਸਾਰਾ ਮੇਰੀ ਜੇਬ 'ਚ ਹੈ। ਮੈਂ ਇੱਕਦਮ ਨਾ ਮੈਂ ਕਿਹਾ ਇਹ ਬਜਟ ਇਹਨਾਂ ਦੀ ਜੇਬ ਵਿੱਚ ਤੇ ਫਿਰ ਚਾਹੁੰਦੇ ਕੀ ਨੇ? ਆਂਦੇ ਜੀ ਬਸ ਅਸੀਂ ਸਿਕਿਉਰਿਟੀ ਚਾਹੁੰਦੇ ਹਾਂ ਔਰ ਇਜਾਜ਼ਤਾਂ ਚਾਹੁੰਦੇ ਹਾਂ ਅਸੀਂ, ਤੇ ਇੱਥੇ ਸਾਨੂੰ ਤੁਸੀਂ ਇਜਾਜ਼ਤ ਦੇ ਦਿਓ ਕਰਨ ਦੀ, ਤੇ ਉਹ ਸਾਰਾ ਕੁਝ ਅਸੀਂ ਆਪ ਕਰਾਂਗੇ। ਉਹ ਪਤਾ ਲੱਗਾ ਕਿ ਇਹ ਸਾਰੀ ਦੁਨੀਆ 'ਚ ਸਰਦਾਰ ਜਿੱਥੇ ਵੀ ਬੈਠੇ ਹੋਣ ਨਾ ਜੀ, ਇਹਨਾਂ ਨੂੰ ਇੱਕ ਆਵਾਜ਼ ਪੈਂਦੀ ਏ ਕਿ ਬਈ ਇਹ ਕੰਮ ਕਰਨਾ ਹੈ, ਤੇ ਸਾਰਾ ਕੁਝ ਲੁਟਾਉਣ ਵਾਸਤੇ ਤਿਆਰ ਹੋ ਜਾਂਦੇ ਨੇ। ਜੀ ਅਹਿਮੀਅਤ ਜਿਹੜੀ ਹੈ ਨਾ ਜੀ, ਸਭ ਤੋਂ ਪਹਿਲੇ ਉਹ ਪੈਦਾ ਕਰਨਾ ਬੜਾ ਜ਼ਰੂਰੀ ਹੈ। ਉਹਦੇ ਵਾਸਤੇ ਹੁਣ ਇਸ ਜਦੀਦ ਦੌਰ ਵਿੱਚ ਡੈਫੀਨੇਟ ਜਿਹੜਾ ਮੀਡੀਆ ਹੈ ਉਹ ਬੜਾ ਹੀ ਅਹਿਮ ਹੈ, ਇਲੈਕਟ੍ਰੋਨਿਕ ਮੀਡੀਆ ਖਾਸ ਤੌਰ 'ਤੇ। ਸਾਡੇ ਇੱਥੇ ਹੋਇਆ ਹੈ ਜੀ ਕਿ ਇੱਕ ਤਾਂ ਜਿਸ ਤਰ੍ਹਾਂ ਹੁਣੇ ਮੇਰਾ ਹਾਲੇ ਵੀਰ ਸਾਹਿਬ ਨੇ ਜਾਂ ਕੈਸਰ ਸਾਹਿਬ ਨੇ ਫਰਮਾਇਆ ਕਿ ਗੌਰਮੈਂਟ ਦੀ ਕੋਈ ਤਵੱਜੋ ਕਦੀ ਵੀ ਨਹੀਂ ਹੋਈ। ਅੱਛਾ, ਗੌਰਮੈਂਟ ਨੂੰ ਚੁੱਕੇ ਸਾਡੀ ਨੂੰ ਹੋਰ ਬੜੇ ਸਿਆਪੇ ਨੇ, ਉਹ ਸੇਮ ਇੰਡੀਆ 'ਚ ਵੀ ਇਸੇ ਤਰ੍ਹਾਂ ਹੀ ਸੀ। ਹੁਣ ਕੁਛ ਅੱਛਾਈ ਉੱਥੇ ਬਿਹਤਰੀ ਆ ਗਈ ਹੈ, ਉਹ ਵੀ ਲੌਂਗ ਰਨ ਉਹ ਵਿਚਾਰੇ ਵੀ ਪਰੇਸ਼ਾਨ ਲੋਕ ਰਹੇ ਨੇ। ਮਗਰ ਇਹ ਸੋਚਦਿਆਂ ਰਹਿੰਦੇ ਅਗਰ ਕਿ ਸਰਦਾਰ ਲੋਕ ਵੀ ਕਿ ਬਈ ਗੌਰਮੈਂਟ ਨੇ ਕੁਛ ਕਰਨਾ ਹੈ ਤੇ ਫਿਰ ਨਹੀਂ ਸੀ ਹੋਣਾ। ਇਹਨਾਂ ਸਾਰਿਆਂ ਨੇ ਰਲ ਕੇ ਆਪ ਉਹ ਕੰਮ ਸ਼ੁਰੂ ਕਰ ਦਿੱਤਾ ਔਰ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਵੇ। ਉਸ ਰਿਜ਼ਲਟ ਦਾ ਹੁਣ ਜਿਹੜੇ ਸਾਹਮਣੇ ਆਇਆ ਉਹ ਤੁਸੀਂ ਵੇਖਦੇ ਹੋ, ਤੇ ਇਹਨਾਂ ਦੀ ਫਿਲਮ ਕੈਨੇਡਾ ਵੀ ਬਣ ਰਹੀ ਹੈ, ਇੰਗਲੈਂਡ ਵੀ ਬਣ ਰਹੀ ਹੈ। ਇਹਨਾਂ ਨੇ ਰਾਵਾਂ ਲੱਭੀਆਂ ਨੇ, ਇਹਨਾਂ ਨੂੰ ਪਤਾ ਲੱਗਿਆ ਬਈ ਕੈਨੇਡਾ ਤੇ ਇੰਗਲੈਂਡ ਵਿੱਚ ਰਿਬੇਟ ਮਿਲਦਾ ਹੈ, ਰੁਬੇਟ ਮਿਲ ਜਾਂਦਾ ਫਿਲਮ ਦਾ, ਔਰ ਉਹ ਜਿੱਥੇ ਉੱਥੇ ਟੈਕਸ ਸ਼ੈਕਸ ਇਹ ਉਹ ਬਾਫ ਹੈ, ਇਹ ਉੱਥੇ ਜਾ ਕੇ ਫਿਲਮ ਬਣਾਉਣੀ ਲੱਗ ਪਏ ਨੇ ਔਰ ਬਹੁਤ ਅੱਛੀ ਬਣਾਉਣ ਲੱਗ ਪਏ ਨੇ। ਅੱਛਾ, ਮੈਂ ਸਾਰੀ ਜ਼ਿੰਦਗੀ 'ਚ ਅਸੀਂ ਇੰਡੀਆ ਦਲੀਪ ਕੁਮਾਰ ਸਾਹਿਬ ਨੂੰ ਮਿਲਣ ਵਾਸਤੇ ਪਹਿਲੀ ਵਾਰੀ ਮੈਂ ਤੇ ਤਾਹਿਰ ਮੀਰ ਸਾਹਿਬ ਵੀ ਮੈਨੂੰ ਲੈ ਕੇ ਗਏ। ਉੱਥੇ ਜਾ ਕੇ ਵੀ ਨਾ ਜੀ ਅਸੀਂ ਦਲੀਪ ਸਾਹਿਬ ਨੂੰ ਮਿਲੇ ਨਾ, ਤੇ ਮੈਂ ਗੁਜਰਾਂ ਵਾਲੇ ਦਾ ਵਾਂ, ਹਾਂਜੀ ਰਣਜੀਤ ਸਿੰਘ ਦੇ ਸ਼ਹਿਰ ਦਾ, ਹਾਏ ਹਾਏ ਹਰੀ ਸਿੰਘ ਨਲਵਾ ਵੀ ਉੱਥੋਂ ਦੇ ਹੀ ਸਨ। ਮੈਂ ਦੱਸਣਾ ਜੀ, ਮੈਂ ਗੁਜਰਾਂ ਵਾਲਿਓਂ ਹੀ ਆਇਆ, ਮੈਂ ਦੱਸਣਾ ਸਾਰਾ।
ਜਰਨੈਲ ਹਰੀ ਸਿੰਘ ਨਲਵਾ ਤੇ ਰਣਜੀਤ ਸਿੰਘ ਦੀ 12 ਦਰੀ 'ਚ ਮੈਂ ਖੇਡੇ ਆਵਾਂ। ਮੈਂ ਨਿੱਕਾ ਜਿਹਾ ਸਾਂ ਤੇ ਸ਼ੇਰਾਂ ਵਾਲੇ ਬਾਗ 'ਚ 12 ਦਰੀ ਹੁੰਦੀ ਸੀ ਤੇ ਨਾਨਕੇ ਜਾਈਦਾ ਸੀ ਤੇ ਮਾਂ ਦਾ ਹੱਥ ਛੁਡਾ ਕੇ ਫਟਾਟੋ 12 ਦਰੀ 'ਚ ਵੜ ਕੇ ਤੇ ਇੱਧਰੋਂ ਉੱਧਰੋਂ ਘੁਮਾ ਕੇ ਫਿਰ ਥੱਲੇ ਛਾਲ ਮਾਰ ਦਈਦੀ ਸੀ। ਤੇ ਉਹ ਮੇਰੀ ਤਰ੍ਹਾਂ ਉਰਦੂ ਮੈਨੂੰ ਦੂਰ ਪੈਂਦੀ ਹੈ, ਹਿੰਦੀ ਉਰਦੂ ਮੈਨੂੰ ਥੋੜ੍ਹੀ ਜਿਹੀ ਦੂਰ ਪੈਂਦੀ ਹੈ। ਮੈਂ ਜਦੋਂ ਇੱਥੇ ਕੰਮ ਕਰਨ ਆਇਆ ਨਾ, ਮੈਨੂੰ 10 ਕੁ ਸਾਲ ਇਹ ਹੀ ਸੁਣਿਆ ਮਿਲਿਆ ਕਿ ਉਹ ਤੇਰੀ ਉਰਦੂ ਨਹੀਂ ਠੀਕ ਹੋਏ। ਮੈਂ ਕਿਹਾ ਮੇਰੀ ਉਰਦੂ ਠੀਕ ਹੈ, ਮੇਰੇ 'ਚੋਂ ਕੁਝ ਰਾਲਾ ਨਹੀਂ ਨਿਕਲਦਾ। ਤੇ ਦੱਸਣੇ ਲੱਗਾ ਕਿ ਮੈਂ ਨਾ ਜੀ ਬੜਾ ਤਿਆਰ ਤਿਉਰ ਹੋ ਕੇ ਨਾ ਕੈਸਰ ਭਾਈ ਉਹ ਦਲੀਪ ਸਾਹਿਬ ਨੂੰ, ਅੱਛਾ ਉਦੋਂ ਪਹਿਲੇ ਅਸੀਂ ਯਸ਼ ਚੋਪੜਾ ਸਾਹਿਬ ਕੋਲ ਗਏ ਜਿਨ੍ਹਾਂ ਨੇ ਸਾਨੂੰ ਮਿਲਵਾਉਣਾ ਸੀ। ਤੇ ਉਹ ਮੀਰ ਸਾਹਿਬ ਚੁੱਕੇ ਛੋਟੇ ਭਰਾ ਵੀ ਨੇ ਤੇ ਹਮੇਸ਼ਾ ਹੀ ਮੁਹੱਬਤ ਕਰਦੇ ਨੇ। ਬੜਾ ਤਿਆਰੀ ਨਾਲ ਨਾ ਕਹਿ ਰਹੇ ਨੇ ਕਿ ਯਸ਼ ਸਾਹਿਬ ਇਹ ਸੁਹੇਲ ਅਹਿਮਦ ਸਾਹਿਬ ਨੂੰ 3 ਸਦਾਰਤੀ ਅਵਾਰਡ ਮਿਲੇ ਨੇ। ਤੇ ਹਲੇ ਨਹੀਂ ਇਹਨਾਂ ਗੱਲ ਕਹੀ ਤੂੰ ਆਂਦੇ ਨੇ ਯਾਰ ਛੱਡ ਦੇ, ਮੈਂ ਵੀ ਪੰਜਾਬੀ ਹਾਂ, ਮੈਨੂੰ ਕੀ ਦੱਸਣਾ, ਮੈਂ ਲਾਹੌਰੀਆ ਵਾਂ ਮੈਂ ਵੀ ਲਾਹੌਰੀਆ, ਮੈਨੂੰ ਕੀ ਦੱਸਣਾ, ਮੈਂ ਵੇਖਣਾ ਇਹਨੂੰ। ਤੇ ਇੱਧਰ ਆ ਉੱਠ ਕੇ ਤੇ ਮੈਨੂੰ ਪਰਾਂ ਲੈ ਗਿਆ ਤੇ ਕੋ ਸਿਨਰੀ ਜੀ ਲੱਗੀ ਸੀ। ਕਹਿੰਦੇ ਨੇ ਵੇਖ ਹਾਂ ਕਿਹੜੀ ਕਿੱਥੋਂ ਦੀ ਤਸਵੀਰ ਹੈ। ਹੁਣ ਮੈਂ ਵੇਖਣ ਲੱਗ ਪਿਆ। ਮੈਂ ਕਿਹਾ ਜੀ ਨਹੀਂ ਸਰ ਜੀ ਸਮਝ ਨਹੀਂ ਆ ਰਹੀ। ਤੇ ਤੂੰ ਕਾਹਦਾ ਲਾਹੌਰੀਆ? ਓਏ ਚੁਰਬੁਰਜੀ ਕੁਆਟਰ ਨੇ, ਇਸ ਕੁਆਟਰ 'ਚ ਅਸੀਂ ਰਹਿੰਦੇ ਹੁੰਦੇ ਸਾਂ। ਵਾਹ। ਤੇ ਗੋਆਲ ਮੰਡੀ ਮੇਰੇ ਭਰਾ ਦਾ ਪ੍ਰੈਸ ਸੀ ਤੇ ਮੈਂ ਰੋਟੀ ਲੈ ਕੇ ਨਿੱਕੀ ਜੀ ਚਪਲੀ ਪਾ ਕੇ ਤੇ ਭੱਜਾ ਮਾਂ ਦਿੰਦੀ ਸੀ ਰੋਟੀ ਤੇ ਮੈਂ ਦੇਣ ਜਾਂਦਾ ਸਾਂ। ਉਹ ਫਿਰ ਦਲੀਪ ਸਾਹਿਬ ਕੋਲ ਜਦੋਂ ਪਹੁੰਚੇ ਤੇ ਮੈਂ ਬੜੀ ਦੱਸਣ ਲੱਗਾ ਸਾਂ ਕਿ ਗੁਜਰਾਂਵਾਲੀਆ ਹੋਣ ਦੇ ਤੌਰ 'ਤੇ ਮੈਂ ਬੜੀ ਇਕੱਠੀ ਕੁੱਠੀ ਕਰਕੇ ਨਾ ਜੀ ਉਰਦੂ ਕੇ ਤੇ ਦਲੀਪ ਸਾਹਿਬ ਨੇ ਇਹਨਾਂ ਵਰਗੀ ਤੇ ਉਰਦੂ ਹੀ ਨਹੀਂ ਕਿਸੇ ਬੋਲੀ। ਤੇ ਮੈਂ ਉਹ ਪਹਿਲਾ ਫਿਕਰਾ ਉਰਦੂ 'ਚ ਗਿਆ ਤੇ ਪਿੱਛੋਂ ਸਾਇਰਾ ਬਾਨੋ ਸਾਹਿਬਾ ਉਹਨਾਂ ਨਾਲ ਅਸੀਂ ਥੱਲੇ ਘੰਟਾ ਕੋ ਬਹਿ ਆਏ ਸਾਂ ਤੇ ਉਹਨਾਂ ਨਾਲ ਜ਼ਰਾ ਫਰੈਂਕ ਹੋਏ ਸਾਂ। ਉਹਨਾਂ ਪਿੱਛੋਂ ਨਾ ਮੋਢੇ 'ਤੇ ਹੱਥ ਰੱਖ ਕੇ ਕਿਹਾ ਕਿ ਸੁਹੇਲ ਉਰਦੂ ਪੰਜਾਬੀ ਬੋਲ, ਖੁਸ਼ ਹੋਣਗੇ। ਮੈਂ ਵੇਖਿਆ ਇਸ ਤਰ੍ਹਾਂ ਤੇ ਇੰਝ ਫੜਦੀ ਨਾ ਬਾਂਹ ਮੇਰੀ, ਕਹਿੰਦੇ ਨੇ ਓਏ ਇੰਨੀ ਦੇਰ ਨਾਲ ਆਇਆ ਹੋਏ। ਮੈਂ ਜੋ ਹੋ ਗਿਆ, ਮੈਂ ਕੋ ਦਲੀਪ ਕੁਮਾਰ ਉਰਦੂ ਦੇ ਪ੍ਰੋਫੈਸਰ ਇਹ ਕੀ ਕਹਿ ਰਹੇ ਨੇ। ਉਹ ਫਿਰ ਮੈਂ ਤੇ ਹੈਰਾਨ ਹੋ ਕੇ ਮੀਰ ਸਾਹਿਬ ਨੂੰ ਵੇਖਣ ਲੱਗ ਪਿਆ। ਇਹਨਾਂ ਦੱਸਿਆ ਉਹ ਇੱਕ ਕਾਜਲ ਘਰ ਡਰਾਮਾ ਸੀ ਜਿਹਦੇ 'ਚ ਅੰਨੇ ਚੌਧਰੀ ਦਾ ਮੈਂ ਰੋਲ ਕੀਤਾ ਸੀ। ਤੋ ਇਹਨਾਂ ਦੱਸਿਆ ਕਿ ਉਹ ਦਲੀਪ ਸਾਹਿਬ ਦੇ ਭਾਈਆਂ ਨੇ ਇਹਨਾਂ ਨੂੰ ਦਿਖਾਇਆ ਸੀ। ਤੁਹਾਡਾ ਜ਼ਿਕਰ ਹੋਇਆ ਸੀ ਇੱਕ ਵਾਰੀ, ਮੈਂ ਪਹਿਲੇ ਵੀ ਆਇਆ ਸਾਂ। ਖੈਰ ਮੈਂ ਤੇ ਖੁਸ਼ੀ ਨਾਲ ਪਾਗਲ ਹੋ ਗਿਆ। ਦੱਸਣ ਦਾ ਮਤਲਬ ਇਹ ਵੇ ਕਿ ਇਹ ਲੋਕ ਜਿਹੜੇ ਪੰਜਾਬੀ ਜ਼ੁਬਾਨ ਜਿਹੜੀ ਹੈ ਨਾ, ਅਸੀਂ ਉਹਨੂੰ ਹੌਲੀ ਹੁਣ ਅਸਲ ਗੱਲ ਨਾਲ ਮੈਂ ਆਉਣ ਲੱਗਾ, ਅਸੀਂ ਇਹਨੂੰ ਸ਼ਰਮਿੰਦਗੀ ਦਾ ਬਾਇਸ ਬਣਾ ਲਿਆ ਹੈ ਪਾਕਿਸਤਾਨ ਦੇ ਪੰਜਾਬੀਆਂ ਨੇ। ਔਰ ਮੈਨੂੰ ਮਾਫੀ ਦੇ ਦੇਣਾ, ਉਹ ਬਣਾਇਆ ਸਾਡੇ ਮੀਡੀਆ ਨੇ, ਸਾਡੇ ਸਿਨੇਮਾ ਨੇ, ਸਾਡੇ ਖਾਸ ਤੌਰ 'ਤੇ ਇਹ ਥੀਏਟਰ ਡਰਾਮਿਆਂ ਨੇ। ਮੈਂ 10 ਕੁ ਸਾਲ ਫਾਈਟ ਕੀਤੀ ਸੀ ਉਦੋਂ ਜਦੋਂ ਮੈਂ ਥੀਏਟਰ ਕਰਦਾ ਸਾਂ ਕਿ ਖੁਦਾ ਵਾਸਤੇ ਨਾ ਕਰੋ ਪੰਜਾਬੀ ਜ਼ੁਬਾਨ ਮਾਰੀ ਜਾਏਗੀ। ਇਹ ਤਜ਼ਹੀਕ ਸਮਝਣੀ ਸ਼ੁਰੂ ਹੋ ਜਾਣਗੇ ਅਸੀਂ ਔਰ ਸਾਡੇ ਬੱਚੇ। ਉਹਦਾ ਤੁਸੀਂ ਰਿਜ਼ਲਟ ਦੇਖਦੇ ਹੋ ਕਿ ਭੈੜੀ ਉਰਦੂ ਬੋਲੀ ਜਾਂਦੇ ਨੇ ਪਏ ਘਰਾਂ 'ਚ। ਮਾਵਾਂ ਖਾਸ ਤੌਰ 'ਤੇ ਮਹਿਮਾਨ ਦੇ ਸਾਹਮਣੇ ਕੋਈ ਬੱਚਾ ਪੰਜਾਬੀ ਬੋਲ ਦੇਵੇ ਤੇ ਇਹ ਬੜਾ ਸ਼ਰਾਰਤੀ ਹੈ। ਸ਼ਰਾਰਤੀ ਕਰਦਾ, ਇਹਨੂੰ ਸੀਰੀਅਸ ਲੈ। ਤੂੰ ਪੰਜਾਬੀ ਨੂੰ ਸ਼ਰਾਰਤ ਸਮਝਣ ਡਈ। ਇਹ ਤੇ ਬੁੱਲੇ ਸ਼ਾਹ ਦੀ ਜ਼ੁਬਾਨ ਹੈ, ਇਹ ਤੇ ਬਾਬੇ ਫਰੀਦ ਦੀ ਜ਼ੁਬਾਨ ਹੈ, ਤੇ ਗੁਰੂ ਨਾਨਕ ਦੀ ਜ਼ੁਬਾਨ ਹੈ, ਇਹ ਤੇ ਵਾਰਿਸ ਸ਼ਾਹ ਦੀ ਜ਼ੁਬਾਨ ਹੈ। ਹੁਣ ਇਸ ਅਹਿਮੀਅਤ ਦਾ ਅਹਿਸਾਸ ਕਿਸੇ ਨੇ ਦਵਾਇਆ ਹੀ ਨਹੀਂ ਕਿ ਉਹ ਸੂਫੀਆ ਨੇ ਜਿਨ੍ਹਾਂ ਦਾ ਪੂਰੀ ਦੁਨੀਆ ਤੇ ਕਈ ਜ਼ੁਬਾਨਾਂ 'ਚ ਤਰਜਮਾ ਹੋਇਆ ਹੈ, ਏਡੇ ਵੱਡੇ ਲੋਕ ਨੇ। ਇਹ ਸਾਨੂੰ ਕਿਸੇ ਨੂੰ ਅਸੀਂ ਬਾਲਾਂ ਨੂੰ ਦੱਸਿਆ ਹੀ ਨਹੀਂ, ਅਸੀਂ ਵਿਰਾਟ ਉਰਦੂ ਬੋਲਣ ਲੱਗ ਪਏ ਹਾਂ। ਅੱਕੇ ਪੰਜਾਬੀ ਬੋਲਦੇ ਆ। ਉਹ ਬੜਾ ਇੱਕ ਮਸ਼ਹੂਰ ਹੈ ਨਾ ਗੱਲ ਕਿ ਰਕਸ਼ੇ 'ਚ ਬਹਿਣ ਵਾਲੇ ਸਾਡੀਆਂ ਜਨਾਨੀਆਂ ਦੀ ਕਿਤਨੇ ਪੈਸੇ ਲੋਗੇ। ਉਹ ਕਹਿੰਦਾ ਜੀ 150 ਰੁਪਈਆ। ਹਾਂ ਹੁਣ ਤੇ 50 ਦੇ ਕੇ ਆਈ ਆ। ਅੱਕੇ ਫੱਕੇ ਪੰਜਾਬੀ ਬੋਲਨੇ ਆ। ਤੇ ਸੂਫੀਆ ਤੇ ਜਦੋਂ ਸਕੂਨ 'ਚ ਹੁੰਦੇ ਸਨ, ਜਦੋਂ ਰੱਬ ਨਾਲ ਗੱਲ ਕਰਦੇ ਸਨ, ਉਦੋਂ ਪੰਜਾਬੀ ਬੋਲਦੇ ਸਨ। ਸੋ ਅਸੀਂ ਉਹਨੂੰ ਬੜਾ
ਨਾ ਜੀ ਕੰਮ ਅਸੀਂ ਆਪਣਾ ਖਰਾਬ ਕਰ ਲਏ ਹੈ। ਇਹ ਮੇਰੀ ਜ਼ਿੰਦਗੀ 'ਚ ਮੈਂ ਬਚਪਨ ਤੋਂ ਵੇਖਣ ਡੇ ਆ ਡਾਕਟਰ ਫਕੀਰ ਮੁਹੰਮਦ ਸਾਹਿਬ ਨੂੰ ਵੀ, ਔਰ ਭਰਾ ਮੇਰਾ ਵੀ ਵਿਚਾਰਾ ਪ੍ਰੋਫੈਸਰ ਸਾਹਿਬ ਆ ਗਏ ਨੇ, ਵਾਹ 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 ਵਾਹ, ਸਾਡੇ ਭਰਾ ਨੇ ਇਹ ਛੋਟੇ, ਇਹਨਾਂ ਦੇ ਯਾਰ ਸਨ ਪ੍ਰੋਫੈਸਰ ਜੁਨੈਦ ਅਕਰਮ, ਛੋਟਾ ਭਾਈ ਉਹਦੇ 16 ਸਾਲ ਡਾਇਲਿਸਿਸ ਕਰਾਉਂਦਾ ਰਿਹਾ, ਜਾਂ ਦਵਾਈ ਖਾਂਦਾ ਸੀ ਜਾਂ ਪੰਜਾਬੀ ਲਿਖਦਾ ਸੀ। ਤੇ ਉਹ ਵਿਚਾਰਾ, ਅਸੀਂ ਇਸ ਗੱਲੋਂ ਇਸ ਹਵਾਲੇ ਨਾਲ ਮੈਂ ਕਹਿਣਾ ਚਾਹੁੰਦਾ ਕਿ ਮੈਂ ਆਪਣੀ ਪੂਰੀ ਜ਼ਿੰਦਗੀ 'ਚ ਪਹਿਲਾ ਦੇਖਿਆ ਤੁਹਾਡਾ ਸੈਸ਼ਨ, ਤੁਹਾਡਾ ਫੰਕਸ਼ਨ, ਕਿ ਤੁਸੀਂ ਬੜੇ ਅਹਿਮ ਮੌਜੂ 'ਤੇ ਰਲ ਕੇ ਬੈਠੇ ਹੋ। ਮੈਂ ਤਾਂ ਕਦੀ ਰਲ ਕੇ ਇਸ ਤਰ੍ਹਾਂ ਬੈਠਿਆਂ ਵੇਖੀ ਹੀ ਨਹੀਂ। ਉਹ ਗੱਲਾਂ ਮੈਂ ਜ਼ਰਾ ਥੋੜ੍ਹੀਆਂ ਕਰਨੀਆਂ ਚਾਹੁੰਦਾ। ਇੱਕ ਤਾਂ ਹੁੰਦਾ ਨਾ ਕਿ ਯਾਰ ਪ੍ਰਾਹੁਣੇ ਆਏ ਹੋਣ ਤੇ ਨਾ ਇਹੋ ਜਿਹੀ ਗੱਲ ਕਰੋ। ਇਹ ਹੁਣ ਪ੍ਰਾਹੁਣੇ ਰਹੇ ਹੀ ਨਹੀਂ ਸਰਦਾਰ, ਇਹ ਹੁਣ ਸਾਡੇ ਹੀ ਨੇ, ਕਿਉਂਕਿ ਇਹਨਾਂ ਨੇ ਵੀ ਸਾਨੂੰ ਜਿੰਨੀ ਮੁਹੱਬਤ ਦਿੱਤੀ ਹੈ, ਹੁਣ ਇਹ ਹੀ ਅਹਿਸਾਸ ਹੁੰਦਾ ਕਿ ਸਾਡੇ ਘਰ ਦੇ ਜੀ ਨੇ। ਇਸ ਵਾਸਤੇ ਮੈਂ ਖੁੱਲ੍ਹ ਕੇ ਪਿਆ ਗੱਲ ਕਰਨਾ ਕਿ ਅਸੀਂ ਬੜਾ ਜ਼ੁਲਮ ਕੀਤਾ ਹੈ ਪੰਜਾਬੀ ਜ਼ੁਬਾਨ 'ਤੇ। ਥੀਏਟਰ ਦੇ ਹਵਾਲੇ ਨਾਲ ਮੈਂ ਅਰਜ਼ ਕਰ ਰਿਹਾ ਕਿ 10 ਸਾਲ ਬੜਾ ਭੱਜੇ ਨੱਸੇ, ਡਾਂਗਾਂ ਚਲਾਈਆਂ, ਬੜਾ, ਉਹ ਰੱਬ ਦਾ ਨਾਂ ਜੀ ਕੀ ਕਰਨ ਡਏ ਹੋ। ਉਹ ਵੀ ਹੁਣ ਮੈਂ ਅੱਜ ਤੁਹਾਨੂੰ ਪਹਿਲੀ ਵਾਰੀ ਦੱਸਣ ਲੱਗਾ, ਤੁਹਾਡਾ ਚੁੱਕੇ ਟੌਪਿਕ ਹੀ ਐਸਾ ਹੈ, ਇਹ ਗੱਲ ਵੀ ਕਿਸੇ ਪਲੇਟਫਾਰਮ 'ਤੇ ਪਹਿਲੀ ਵਾਰੀ ਦੱਸਣ ਲੱਗਾ ਕਿ ਉਹ ਭਾਜੀ ਦਲੇਰ ਮਹਿਦੀ ਸਾਹਿਬ, ਉਦੋਂ ਉਹਨਾਂ ਦਾ ਵੀਡੀਓ ਸ਼ੀਡੀਓ ਨਿਕਲਿਆ, ਬੜੇ ਉਹ ਮਾਸ਼ਾਅੱਲਾ ਪਾਪੂਲਰ ਸਨ, ਅਤੇ ਮੈਨੂੰ ਆਉਂਦੇ ਨੇ ਭਾਈ ਮੈਂ ਅਮਰੀਕਾ ਤੁਹਾਡੇ ਡਰਾਮੇ ਵੇਖ ਆਇਆ, ਬਟ ਭਰਾ ਮੇਰੇ ਉੱਥੇ ਰਹਿੰਦੇ ਨੇ, ਅਤੇ ਮੈਂ ਤੇ ਜਨਾਬ ਬੜਾ ਉਹਨਾਂ ਦੀ ਮਿਹਰਬਾਨੀ। ਅੱਛਾ, ਇਹ ਵੀ ਇੱਕ ਗੱਲ ਜੇ, ਇਹ ਇਹਨਾਂ ਦੇ ਨੇੜੇ ਜਾ ਕੇ ਅਹਿਸਾਸ ਹੋਇਆ ਕਿ ਓਹੋ, ਇਹ ਸਾਨੂੰ ਕੋਈ ਏਡਾ ਐਪਰੀਸ਼ੀਏਟ ਨਹੀਂ ਪਏ ਕਰਦੇ, ਇਹਨਾਂ ਦੀ ਆਦਤ ਹੈ, ਇਹਨਾਂ ਦਾ ਇਖਲਾਕ ਹੀ ਇਹ ਵੇ, ਇਹ ਤਾਂ ਹਰ ਇੱਕ ਨੂੰ ਹੀ ਬੜਾ ਪਿਆਰ ਕਰਦੇ ਨੇ। ਅਤੇ ਉਹਨਾਂ ਨੇ ਵੀ ਬੜਾ ਪਿਆਰ ਕੀਤਾ, ਅਤੇ ਕਹਿੰਦੇ ਨੇ ਜੀ ਦੁਬਈ ਵੀਜ਼ਾ ਸਖਤ ਹੋਇਆ ਅਤੇ ਦੁਬਈ 2-3 ਦਿਨ ਰਹੀਏ ਇਕੱਠੇ। ਅਤੇ ਮੈਂ ਅਤੇ ਮੀਰ ਸਾਹਿਬ ਅਸੀਂ ਉੱਥੇ ਟੁਰ ਗਏ, ਬੱਬੂ ਬਰਾਲ ਵੀ ਅੱਲਾ ਬਖਸ਼ੇ ਨਾਲ ਸੀ। ਉੱਥੇ ਦੂਜੇ ਦਿਨ ਨਾ ਜੀ ਉਹ ਮੈਨੂੰ ਭਾਜੀ ਦਲੇਰ ਕਹਿੰਦੇ ਨੇ ਕਿ ਵੀ ਇੱਥੇ ਇੱਕ ਸਾਡਾ ਇੰਡੀਅਨ ਕਮਿਊਨਿਟੀ ਦਾ ਜਿਹੜਾ ਸਦਰ ਹੈ ਦੁਬਈ ਦਾ, ਉਹ ਪੰਜਾਬ ਦਾ ਹੈ, ਅਤੇ ਤੁਹਾਡਾ ਬੜਾ ਫੈਨ ਹੈ, ਅਤੇ ਉਹ ਤੁਹਾਨੂੰ ਮਿਲਣਾ ਚਾਹੁੰਦਾ, ਉਹਨੂੰ ਬੁਲਾ ਲਵਾਂ। ਮੈਂ ਕਿਹਾ ਬਿਸਮਿਲ੍ਲਾ ਜਨਾਬ। ਅਤੇ ਉਹ ਆ ਗਿਆ, ਬੜਾ ਸਮਾਰਟ ਜਿਹਾ ਮੁੰਡਾ, ਜਵਾਨ ਆਦਮੀ, ਪੰਜਾਬੀ ਸਾਡਾ ਸਰਦਾਰ। ਉਹ ਬੜਾ ਪਹਿਲੇ ਉਹਨੇ ਗੁਫ਼ਤਗੂ ਸਾਰੀ ਐਪਰੀਸ਼ੀਏਟ ਕਰਦਾ ਰਿਹਾ, ਉਹ ਵਾਹ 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 ਕਿਆ ਬਾਤ ਹੈ ਇਹ ਉਹ। ਫਿਰ ਉਹ ਕਹਿੰਦਾ ਭਾਈ ਇਹ ਹੁਣ ਕੀ ਹੋ ਗਿਆ ਥੀਏਟਰ ਨੂੰ, ਫਲਾਣ ਟਮਕਾਣ। ਉਹ ਮੈਂ ਬਸ ਯਾਰ ਭੱਜਣ ਨੱਸਣ ਡਏ ਆ, ਕੋਈ ਕਾਬੂ 'ਚ ਨਹੀਂ ਆ ਰਿਹਾ। ਇੱਕ ਫਿਕਰਾ ਸਾਰੇ ਪੰਜਾਬੀ ਲਵਰਜ਼ ਵਾਸਤੇ ਫਿਕਰ ਦਾ ਬਾਇਸ ਹੈ ਜਿਹੜਾ ਉਹਨੇ ਕਿਹਾ, ਅਤੇ ਜਿਹਦੇ ਬਾਅਦ ਮੈਂ ਇੱਥੇ ਆ ਕੇ ਇਹ ਭੱਜ ਨੱਸ ਸ਼ੁਰੂ ਕੀਤੀ ਕਿ ਇਹਨੂੰ ਕਿਸੇ ਤਰੀਕੇ ਨਾਲ ਬਚਾਈਏ ਪੰਜਾਬੀ ਥੀਏਟਰ ਨੂੰ। ਉਹ ਕਹਿੰਦਾ ਭਾਜੀ ਪੰਜਾਬੀ ਏਡਾ ਬਗੈਰਤ ਤੇ ਨਹੀਂ ਹੁੰਦਾ ਜਿੱਡਾ ਹੁਣ ਡਰਾਮਿਆਂ 'ਚ ਵਹਾਉਣ ਲੱਗ ਪਏ ਨੇ। ਉਹ ਮੇਰਾ ਪਸੀਨਾ ਹੀ ਨਿਕਲ ਗਿਆ, ਮੈਂ ਉਹਦੀ ਸ਼ਕਲ ਦੇਖਣ ਲੱਗ ਪਿਆ। ਮੈਂ ਕਿਹਾ ਯਾਰ ਇਹਨੇ ਕੀ ਕਿਹਾ, ਅਤੇ ਕਿਹਾ ਇਸ ਗੱਲੋਂ ਉਹਨੂੰ ਮੈਂ ਕੁਛ ਨਹੀਂ ਸਕਿਆ ਕਿ ਗੱਲ ਤਾਂ ਹਕੀਕਤ ਸੀ। ਅਸੀਂ ਤਾਂ ਧੀਆਂ ਭੈਣਾਂ ਮਾਵਾਂ ਦੀ ਬੜੀ ਇੱਜ਼ਤ ਕਰਨ ਵਾਲੇ ਲੋਕ ਹਾਂ। ਮੈਂ ਤਾਂ ਪੰਜਾਬ ਵਿੱਚ ਇਹੋ ਜਿਹੀ ਰਵਾਇਤ ਵੇਖੀਆਂ ਨੇ ਕਿ ਪਿਓ ਸਾਡਾ ਆਂਦਾ ਹੁੰਦਾ ਸੀ ਕਿ ਜਦੋਂ ਜਨਾਜ਼ੇ ਦੀ ਮੰਜੀ ਚੁੱਕਣ ਲੱਗਣ ਤੇ ਪੁੱਤਰ ਇੱਧਰ ਉੱਧਰ ਹੋ ਜਾਈਦਾ, ਕਿਉਂਕਿ ਉਸ ਵੇਲੇ ਜ਼ਨਾਨੀਆਂ ਜਿਹੜੀਆਂ ਨੇ ਉਹਨਾਂ ਨੂੰ ਹੋਸ਼ ਨਹੀਂ ਰਹਿੰਦੀ, ਉਹ ਬੇਪਰਦਾ ਹੋ ਜਾਂਦੀਆਂ ਨੇ, ਅਤੇ ਪਰਾਂ ਹੋ ਜਾਈਦਾ, ਮੂੰਹ ਪਰਾਂ ਕਰ ਲਈਦਾ। ਅਤੇ ਅਸੀਂ ਉਹਨਾਂ ਜ਼ਨਾਨੀਆਂ ਨੂੰ ਹੀ ਪਲੇਟਫਾਰਮ ਦੇ ਉੱਤੇ ਬੇਇੱਜ਼ਤ ਕਰਨ ਲੱਗ ਪਏ ਹਾਂ। ਉਹ ਯਾਰ ਰੱਬ ਨੇ ਤੁਹਾਨੂੰ ਉੱਚੀ ਥਾਂ 'ਤੇ ਬਹਾਇਆ, ਅੱਲਾ ਨੇ ਤੁਹਾਡੇ ਉੱਤੇ ਲਾਈਟ ਪਾ ਦਿੱਤੀ ਏ, ਰੱਬ ਨੇ ਕੈਮਰਾ ਤੁਹਾਡੇ ਵੱਲ ਮੋੜ ਦਿੱਤਾ ਏ, ਅਤੇ ਤੁਹਾਡੀ ਜ਼ਿੰਮੇਵਾਰੀ ਬੜੀ ਵੱਧ ਗਈ ਏ। ਇਹ ਰੱਬ ਨੇ ਪਾਇਆ, ਅਤੇ ਫਿਰ ਰੱਬ ਨੂੰ ਜ਼ਿਹਨ 'ਚ ਰੱਖੋ। ਉਹ ਭਾਵੇਂ ਕਲਚਰ ਹੋਵੇ, ਉਹ ਭਾਵੇਂ ਤੁਹਾਡਾ ਲੈਂਗੁਏਜ ਹੋਵੇ, ਕੁਛ ਵੀ ਏ, ਰੱਬ ਦਾ ਅਹਿਸਾਸ ਦਿਲ ਅਤੇ ਜ਼ਿਹਨ 'ਚ ਫਿਰ ਹੋਣਾ ਚਾਹੀਦਾ। ਉਹ ਮੈਨੂੰ ਕੋਈ ਪੁੱਛਦੇ ਨੇ ਕਿ ਭਾਜੀ ਪੰਜਾਬੀ ਨੂੰ ਤੁਸੀਂ ਕਿਵੇਂ ਸੈਂਸਰ ਕਰੋਗੇ। ਮੈਂ ਕਿਹਾ ਮੈਂ ਤੈਨੂੰ ਆਪਣਾ ਤਰੀਕਾ ਦੱਸ ਦਿੰਦਾ। ਮੈਂ ਜਦੋਂ ਡਰਾਮਾ ਜਾਂ ਸ਼ੋਅ ਕਰਨਾ ਵਾ, ਮੇਰੇ ਜ਼ਿਹਨ 'ਚ ਇਹ ਹੁੰਦਾ ਕਿ ਸਾਹਮਣੇ ਮੇਰੀਆਂ ਧੀਆਂ ਬੈਠੀਆਂ ਨੇ, ਮੈਂ ਉਹਨਾਂ ਨੂੰ ਵਹਾਣਾ, ਗੱਲ ਮੁੱਕ ਗਈ। ਇਹ ਕਿਹੜਾ ਤੇਰਾ ਕਲਚਰ ਹੈ ਜਿਹੜਾ ਘਰ 'ਚ ਤੂੰ ਬੜਾ ਮੁਅੱਜ਼ਜ਼ ਹੋ ਕੇ ਬੈਠਾ ਹੁੰਦਾ,
ਤੇ ਸਟੇਜ ਤੇ ਚੜ੍ਹ ਕੇ ਤੂੰ ਗਾਲਾਂ ਕੱਢਣ ਲੱਗ ਪੈਂਦਾ। ਇਹ ਕਿਹੜਾ ਤੂੰ ਕਲਚਰ ਆਪਣਾ ਵੱਖਰਾ ਹੀ ਡਿਫਾਈਨ ਕਰ ਲਏ ਆ। ਸੋ ਇਹ ਬੜਾ ਹੀ ਅਹਿਮ ਟੌਪਿਕ ਹੈ ਜਿਹੜਾ ਤੁਸੀਂ ਅੱਜ ਛੇੜਿਆ ਏ। ਇਹਦੇ ਵਾਸਤੇ ਬੋਲਣਾ ਵੀ ਚਾਹੀਦਾ ਔਰ ਜ਼ਿਆਦਾ ਤੋਂ ਜ਼ਿਆਦਾ। ਦੇਖੋ ਮੈਂ ਤੇ ਇੱਕ ਵਾਰੀ ਹੈ ਕਨੇਡ ਕਾਲਜ ਗਏ ਆ ਸਾਂ, ਤੇ ਉੱਥੇ ਬੱਚੀਆਂ ਨੇ ਨਾ ਜੀ ਇਸੇ ਤਰ੍ਹਾਂ ਇਤਰਾਜ਼ ਕੀਤਾ ਕਿ ਅਸੀਂ ਪੰਜਾਬੀ ਡਰਾਮਾ ਤੁਹਾਡਾ ਥੀਏਟਰ ਡਰਾਮਾ ਵੇਖ ਲੈਂਦੇ ਸਾਂ, ਤੇ ਹੁਣ ਤੇ ਸਾਨੂੰ ਮਾਂ ਪਿਓ ਵੇਖਣ ਨਹੀਂ ਦਿੰਦੇ, ਉਹ ਐਡਾ ਗੰਦਾ ਹੋ ਗਿਆ ਇਹ ਉਹ। ਉਹ ਮੈਂ ਕਿਹਾ ਪੁੱਤਰ ਮਾਂ ਪਿਓ ਨਹੀਂ ਨਾ ਵੇਖਣ ਦਿੰਦੇ ਤੇ ਇੱਕ ਦਿਨ ਇੱਕ ਪੀਰੀਅਡ ਛੱਡ ਦਿਓ, ਇੱਕ ਪੀਰੀਅਡ ਸਿਰਫ, ਬਾਹਰ ਆ ਕੇ ਸੜਕ ਤੇ ਖਲੋ ਜਾਓ, ਬੰਦ ਕਰੋ ਇਹ ਫਾਸ਼ੀ। ਗੌਰਮੈਂਟ ਨੂੰ ਦੱਸੋ ਤੇ ਸਹੀ ਨਾ ਕਿ ਸਾਡੀ ਪੰਜਾਬੀ ਨਾਲ ਕੀ ਹੋ ਰਿਹਾ ਹੈ। ਤੇ ਜੇ ਘਰਾਂ 'ਚ ਹੀ ਬੈਠੇ ਰਹੋਗੇ ਤੇ ਫਿਰ ਤੇ ਅੱਲਾ ਹੀ ਵਾਰਸ ਹੈ। ਗਲੀ 'ਚ ਫਿੜਨ ਵਾਲਾ ਬਿੱਲੀ ਦਾ ਬੱਚਾ ਵੀ ਵਿਚਾਰਾ ਕਿਸੇ ਬੱਚੇ ਧਰੂਤ ਨੂੰ ਕੋਈ ਮਾਰ ਛੱਡਦੇ ਨੇ, ਉਹਨੂੰ ਘਰ ਖੜ ਕੇ ਵਿਚਾਰੇ ਨੂੰ ਸਾਫ਼ ਸੂਫ ਕਰਨਾ ਪੈਂਦਾ, ਉਹਨੂੰ ਟੁੱਕਰ ਰੋਟੀ ਉਹਦੀ ਠੀਕ ਕਰਨੀ ਪੈਂਦੀ। ਤੇ ਪੰਜਾਬੀ ਨੂੰ ਗਲੀਆਂ 'ਚ ਰੋਲਣ ਦੀ ਬਜਾਏ, ਥਾਂ ਥਾਂ ਰੋਲਣ ਦੀ ਬਜਾਏ, ਇਹਨੂੰ ਆਪਣੇ ਘਰਾਂ 'ਚ ਵਾੜ ਕੇ ਇਹਦੇ ਨਾਲ ਪਿਆਰ ਕਰਨਾ ਪਏਗਾ, ਇਹਦਾ ਮੂੰਹ ਸਵਾਰਨਾ ਪਏਗਾ। ਇਹਦੀ ਅਹਿਮੀਅਤ ਦਾ ਅਹਿਸਾਸ ਲੋਕਾਂ ਨੂੰ ਉਦੋਂ ਹੀ ਹੋਏਗਾ ਜਦੋਂ ਇਹਦੇ 'ਚੋਂ ਗੰਦ ਕੱਢੋਗੇ। ਬੜੀ ਮਾਫੀ ਦੇ ਨਾਲ ਮੈਂ ਅਰਜ਼ ਕਰਾਂ, ਭਾਜੀ ਨੇ ਕੈਸਰ ਸਾਹਿਬ ਨੇ ਕਿਤਾਬ ਮਾਸ਼ਾਅੱਲਾ ਲਿਖੀ ਏ। ਮੈਂ ਤੇ ਉਹ ਗਾਣੇ ਇੱਥੇ 3-4 ਧੀਆਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ, ਮੈਂ ਤੇ ਉਹ ਗਾਣਿਆਂ ਦੇ ਮਿਸਰੇ ਹੀ ਨਹੀਂ ਕਹਿ ਸਕਦਾ ਜਿਹੜੇ ਇੱਥੇ ਅਸੀਂ ਪਿਕਚਰਾਈਜ਼ ਕਰਾਏ ਨੇ। ਕਹੋ ਹਾਂ ਵਿੱਚੋਂ ਤੁਹਾਡੇ 'ਚੋਂ ਕੋਈ ਜਣਾ ਜ਼ਰਾ ਉੱਠ ਕੇ ਇੱਥੇ ਸੁਣਾਏ ਹਾਂ ਗਾਣਾ ਆਪਣਾ ਪੰਜਾਬੀ ਦਾ ਜਿਹੜੇ ਤੁਸੀਂ ਪਿਕਚਰਾਈਜ਼ ਕਰਾ ਲਏ ਨੇ। ਉਹ ਨਸੀਬੋ ਲਾਲ ਨੇ ਫੜ ਕੇ ਸਾਡਾ ਪੋਇਟਰੀ ਜਿਹੜੀ ਉਹ ਪੀਲੀ ਕਰਤੀ, ਆਪ ਲਾਲ ਹੋ ਗਈ ਹੈ, ਸਾਡੀ ਪੋਇਟਰੀ ਪੀਲੀ ਕਰਤੀ। हाँ ये कहना चाहिए। सीरियस नहीं ले रहे। चाची गल च बिजली भी चली गई, बिजली च उंज भी जाती है। सो सोनियो ਇਹਨੂੰ ਲੈਂਗੁਏਜ ਨੂੰ ਸਭ ਤੋਂ ਪਹਿਲੇ ਜੋ ਤੁਸੀਂ ਡਿਸਪਲੇ ਕਰ ਰਹੇ ਹੋ ਨਾ ਇਸ ਲਈ ਆਪਣੀ ਹੱਟੀ ਦੇ ਬਾਹਰ, ਉਹ ਕਮ ਸੇ ਕਮ ਆਪਣਾ ਸ਼ੋਕੇਸ ਤੇ ਠੀਕ ਕਰ ਲਵੋ। ਤੇ ਸ਼ੋਕੇਸ 'ਚ ਹੁਣ ਇਹੋ ਹੀ ਹੈ, ਇਲੈਕਟ੍ਰੋਨਿਕ ਮੀਡੀਆ, ਫਿਲਮ ਤੁਹਾਡੀ, ਤੁਹਾਡਾ ਡਰਾਮਾ, ਇਹ ही है सारा कुछ। जी हर जगह पे सब कुछ होता है। न्यूट थिएटर भी होंदा है, वो पढ़े लिखे लोग ने। बांदर दे हाथ च माचिस फड़ा दिओगे तो सारा जंगल साड़ देगा। जिस कौम नूं तुसीं ये चाहो कि हर चीज़ उन्होंने वहा दईए, कोई गल नहीं, वो खुद डिसीजन लैन। उस कौम नूं पहले तुहानूं तालीम देनी पएगी। इत्थे जदों तुहाडा लिटरेसी रेट जिहड़ा है वो को 90-95 टप जाएगा, तो फिर इत्थे भावें नंगे डांस पे कराओ, फिर कोई बाशऊर आदमी वो अंदर नहीं बढ़ेगा। ये भी मेरा मुशाहिदा है। मैं एक दिन कैनेडा दे विच मैनूं कोई बंदा आंदा, वो भाजी इत्थे गंदा डांस हुंदा है ये वो मैं क्या मैनूं वेखण ते दे, वेखण कौन आंदा है? खुदा दी कसम जिहड़े 30-40 बंदे बैठे हैं सारे पागल लगन डे सन। कोई टुन्न सी बेचारा डिग्गा, होश च ही नहीं सी, ते बाकी सारे पागल जे लगन डे सन। सो जो हकीकत ने ना जी, ਉਹਦੇ ਵੱਲ ਜਾਣਾ ਪਏਗਾ ਸਾਨੂੰ ਯਾਰ, ਜਾਣਾ ਪਏਗਾ। ਸਾਡਾ ਕਲਚਰ ਜਿਹੜਾ ਇਹਨਾਂ ਨਾਲੋਂ ਕੋਈ ਅਲੱਗਾ ਤੇ ਨਹੀਂ। ਮੈਨੂੰ ਯਾਦ ਹੈ ਇੱਕ ਦਿਨ ਮੈਨੂੰ ਕੋਈ ਇੰਡੀਆ ਤੋਂ ਫੋਨ ਪਿਆ ਆਵੇ, ਮੈਂ ਕਿਹਾ ਪਤਾ ਨਹੀਂ ਕਿਹਦਾ, ਜਿਹੜੇ ਸਾਡੇ ਹੁਣ IG ਨੇ ਨਾ ਪੰਜਾਬ ਦੇ ਡਾਕਟਰ ਉਸਮਾਨ ਸਾਹਿਬ, ਇਹ ਸਨ ਇੰਡੀਆ ਦੇ ਨੰਬਰ ਤੋਂ ਕੋਈ ਫੋਨ ਪਿਆ ਕਰਦੇ ਸਨ। ਮੈਂ ਕਿਹਾ ਜੀ ਖੈਰ ਡਾਕਟਰ ਸਾਹਿਬ ਤੁਸੀਂ ਕਿੱਥੇ ਪਹੁੰਚੇ ਹੋ? ਉਹ ਅਸੀਂ ਇਹ ਕ੍ਰਿਕਟ ਟੀਮ ਦੀ ਸਿਕਿਉਰਿਟੀ ਦੇ ਹਵਾਲੇ ਨਾਲ ਇੱਥੇ ਕੋਈ ਮੀਟਿੰਗ ਸ਼ੀਟਿੰਗ ਕਰਨ ਆਏ ਹਾਂ, ਅਤੇ ਇਹ ਪੰਜਾਬ ਦੇ IG ਨੇ ਸਾਡੇ ਨਾਲ, ਇਹ ਚੜ੍ਹਦੇ ਪੰਜਾਬ ਦੇ IG ਸਾਹਿਬ, ਤੇ ਤੁਹਾਡੇ ਬੜੇ ਫੈਨ ਨੇ, ਇਹਨਾਂ ਨਾਲ ਗੱਲ ਤੇ ਕਰੋ। ਤੋ IG ਸਾਹਿਬ ਫੋਨ ਫੜਦੀਆਂ ਕਹਿੰਦੇ ਨੇ, ਉਹ ਜਿਹੜਾ ਤੁਸੀਂ ਪੁਲਿਸ ਵਾਲਾ ਰੋਲ ਕਰਦੇ ਹੋ ਨਾ, ਉਹ ਮੈਨੂੰ ਮਜ਼ਾ ਤਾਂ ਆਉਂਦਾ ਕਿ ਪੂਰੀ ਇੰਡੀਆ ਦੀ ਪੁਲਿਸ ਵੀ ਇੰਜ ਦੀ ਹੋਈ ਜੇ। ਸੋ ਇਹ ਭਗਵੰਤ ਮਾਨ ਸਾਹਿਬ ਨੇ ਜਿਹੜੇ CM ਸੁਣਾਣਾ ਗੱਲ, ਜਿਹੜਾ ਤੁਸੀਂ ATM ਤੋਂ ਪੈਸੇ ਦਿੱਤੇ ਸਨ ਬੰਬੇ ਦੀ ਪੁਲਿਸ ਨੂੰ। ਹਾਂ ਹੈ ਜੀ,
ਆ ਭਗਵੰਤ ਨੇ ਪਿੱਛੇ ਜਾ ਉਹਨਾਂ ਨੇ ਭਾਜੀ ਨੇ ਕੋਈ ਕਿਧਰੇ ਆਪਣੇ ਕਿਸੇ ਕੈਬਨਿਟ ਜਾਂ ਕਿਧਰੇ ਕੋਈ ਤਕਰੀਰ ਕਰਦੇ ਆ, ਉਹ ਮੇਰਾ ਉਹ ਪਟਵਾਰੀ ਵਾਲੇ ਰੋਲ ਦਾ ਜ਼ਿਕਰ ਕੀਤਾ ਤੋ ਦੱਸਣੇ ਡਏ ਸਨ ਕਿ ਬਈ ਇਹ ਸਾਡਾ ਇਹੋ ਜਿਹਾ। ਮੈਨੂੰ ਉਹ ਵੀ ਉਹ ਜੱਸੀ ਨੇ ਭੇਜਿਆ ਕਿ ਭਾਜੀ ਇਹ ਸਾਡੇ ਵਜ਼ੀਰ ਆਲਾ ਸਾਹਿਬ ਨੇ ਤਕਰੀਰ 'ਚ ਤੁਹਾਡਾ ਜ਼ਿਕਰ ਕੀਤਾ ਸੀ। ਉਹ ਮੈਨੂੰ ਫੀਲ ਹੋਇਆ ਕਿ ਸਾਰਾ ਇੱਕੋ ਜਿਹਾ ਹੀ ਏ। ਜ਼ਰਾ ਥੋੜ੍ਹਾ ਜਿਹਾ ਧਿਆਨ ਕਰਨ ਦੀ ਗੱਲ ਏ, ਅਸੀਂ ਧਿਆਨ ਨਹੀਂ ਕਰ ਰਹੇ, ਇਹਨਾਂ ਨੇ ਧਿਆਨ ਕਰ ਲਿਆ। ਔਰ ਉਹਦੀ ਵਜ੍ਹਾ ਦੇਖੋ ਤੁਸੀਂ ਕਿ ਇਸ ਵੇਲੇ ਪੰਜਾਬੀ ਫਿਲਮ ਜਿਹੜੀ ਇੰਡੀਆ ਦੀ ਹੈ, ਕਾਸ਼ਫ ਭਾਈ ਇਸ ਵੇਲੇ ਮਾਸ਼ਾਅੱਲਾ ਪਾਕਿਸਤਾਨ ਦਾ ਨੰਬਰ 1 ਡਾਇਰੈਕਟਰ ਨੇ। ਇਹ ਮੇਰੇ ਨਾਲ ਕਦੋਂ ਦੇ ਲੜਨ ਡਏ ਨੇ, ਭਾਵੇਂ ਪੰਜਾਬੀ ਫਿਲਮ ਬਣਾਈਏ। ਪੰਜਾਬੀ ਫਿਲਮ ਇਸ ਵੇਲੇ ਅਹਿਸਾਸ ਦਵਾਤਾ ਹੈ ਇਹਨਾਂ ਨੇ ਅਹਿਸਾਸ ਦਵਾਤਾ ਹੈ ਪੰਜਾਬੀ ਫਿਲਮ ਦੀ ਅਹਿਮੀਅਤ ਦਾ। ਸੋ ਇਹ ਸਾਰਾ ਰਲ ਕੇ ਸਾਰਿਆਂ ਨੂੰ ਕਰਨਾ ਪਏਗਾ। ਇੰਜ ਦੇ ਸੈਸ਼ਨ, ਇਸ ਤਰ੍ਹਾਂ ਦੇ ਮਹਿਫਲਾਂ ਸਜਾਉਂਦੇ ਰਹੋ। ਜ਼ਰੂਰ ਆਵਾਜ਼ ਚੁੱਕੋ, ਬਾਹਰ ਨਿਕਲੋ। ਸਿਰਫ ਵਜ਼ੀਰ ਆਜ਼ਮ ਵਾਸਤੇ ਜਾਂ ਵੋਟਾਂ ਵਾਸਤੇ ਹੀ ਨਾ ਬਾਹਰ ਆਇਆ ਕਰੋ। ਮੁਲਕ ਤੁਹਾਡਾ ਉਦੋਂ ਠੀਕ ਹੋਏਗਾ ਜਦੋਂ ਸਭ ਤੋਂ ਪਹਿਲੇ ਤੁਸੀਂ ਆਪਣੇ ਕਲਚਰ ਵੱਲ ਧਿਆਨ ਦਿਓ। ਸ਼ੈਕਸਪੀਅਰ ਦਾ ਕਹਿਣਾ ਹੈ, ਜੋ ਕੌਮਾਂ ਆਪਣੀ ਸਕਾਫਤ ਭੁੱਲ ਜਾਂਦੀਆਂ ਨੇ ਉਹਨਾਂ ਦੇ ਜੁਗਰਾਫੀਏ ਬਦਲ ਜਾਂਦੇ ਨੇ। ਬਚੋ ਬਚੋ ਬਚੋ। ਸਭ ਤੋਂ ਪਹਿਲੇ ਸਭ ਤੋਂ ਅਹਿਮ ਚੀਜ਼ ਸਕਾਫਤ ਹੈ। ਕਿਸੇ ਵੀ ਕੌਮ ਨੂੰ ਜ਼ਿੰਦਾ ਰਹਿਣ ਵਾਸਤੇ ਸਭ ਤੋਂ ਪਹਿਲੇ ਆਪਣੀ ਸਕਾਫਤ ਨੂੰ ਤਾਕਤਵਰ ਬਣਾਉਣਾ ਪਏਗਾ। ਇਹ ਮੈਂ ਤੁਹਾਨੂੰ ਹਲਫਨ ਕਹਿਣਾ ਵਾ, ਸਾਰਾ ਡਰਾਮਾ ਹੈ। ਫਲਾਣਾ ਲੁੱਟ ਗਿਆ, ਫਲਾਣਾ ਮਰ ਗਿਆ, ਫਲਾਣਾ ਇਹ ਹੋ ਗਿਆ, ਫਲਾਣਾ। ਸਿਰਫ ਕਲਚਰ ਨੇ ਤਬਾਹ ਕਰ ਦਿੱਤਾ ਹੈ ਇਸ ਕੌਮ ਨੂੰ। ਜਿੰਨੀ ਦੇਰ ਤੱਕ ਕਲਚਰ ਵੱਲ ਧਿਆਨ ਨਾ ਦਿਓਗੇ, ਉਹ ਕੋਈ ਨਹੀਂ ਕੰਮ ਠੀਕ ਹੋਣਾ। ਉਸ ਕਲਚਰ ਦਾ ਹੀ ਸਭ ਤੋਂ ਪਹਿਲਾ ਜੁਜ਼, ਸਭ ਤੋਂ ਅਹਿਮ ਜੁਜ਼ ਮਜ਼ਹਬ ਹੈ। ਰੱਬ ਤੋਂ ਵੀ ਅਸੀਂ ਦੂਰ ਹਾਂ, ਅਸੀਂ ਆਪਣੇ ਕਲਚਰ ਤੋਂ ਵੀ ਦੂਰ ਹਾਂ, ਹੋਰ ਕਿੱਧਰ ਨੂੰ ਨਿਕਲ ਗਏ ਹਾਂ। ਸੋ ਮੈਂ ਉਹ ਐਵੇਂ ਗੱਲ ਲੰਮੀ ਮੈਂ ਕਰ ਦਿੱਤੀ ਹੈ। ਮੇਰਾ ਚੁੱਕੇ ਸਾਰੀ ਜ਼ਿੰਦਗੀ ਦੀ ਇਹ ਮਿਹਨਤ ਹੈ। ਮੈਂ ਬੜਾ ਸਰਵਾਈਵ ਕੀਤਾ ਹੈ, ਬੜਾ ਨੁਕਸਾਨ ਵੀ ਚੁੱਕਿਆ ਹੈ, ਬੜਾ ਭੱਜਿਆ ਨਸਿਆ ਵੀ ਹਾਂ ਇਸ ਕਲਚਰ ਦੇ ਵਾਸਤੇ। ਗਵਰਨਿੰਗ ਬਾਡੀ 'ਚ ਵੀ, ਐਗਜ਼ੈਕਟਿਵ ਬਾਡੀ 'ਚ ਵੀ, ਆਰਟਸ ਕੌਂਸਲਾਂ ਦੀ 'ਚ ਮੈਂਬਰ ਰਿਹਾ ਮੈਂ, ਉੱਥੇ ਵੀ ਬੜਾ ਪਿਟਿਆ। ਕੋਈ ਸੁਣਦਾ ਹੀ ਨਹੀਂ। ਇਹ ਕਿਧਰੇ ਵੀ ਕੋਈ ਵੀ ਮੁਲਕ 'ਚ ਸੁਣਾਉਣ ਵਾਸਤੇ, ਉਹ ਇhtਜਾਜ ਕਰਨ ਵਾਸਤੇ ਸਾਹਮਣੇ ਆਉਣਾ ਪੈਂਦਾ ਹੈ। ਅਸੀਂ ਸਾਹਮਣੇ ਹੀ ਨਹੀਂ ਪਏ ਆਉਂਦੇ ਪੰਜਾਬੀ। ਇਹ ਦੇਖੋ ਨਾ, ਕੁਛ ਦਿਨ ਪਹਿਲੇ ਹੋਣਾ ਸਿੰਧ ਦੇ ਉੱਥੇ ਕੋਈ ਕਲਚਰਲ ਹੋਇਆ, ਸਿੰਧੀ ਕਲਚਰ ਦਾ ਆਪਣਾ ਕੋਈ ਬੜਾ ਵੱਡਾ ਫੰਕਸ਼ਨ, ਮੇਲਾ ਲੱਗਾ ਸੀ। ਅਤੇ ਸਾਡੇ ਇੱਥੇ ਕੁਝ ਚੰਦ ਲੋਕ ਨੇ, ਉਹ ਮੁਦੱਸਰ ਇਕਬਾਲ ਭੱਟ ਸਾਹਿਬ ਇੱਕ ਕਿਤਾਬ ਲਿਖਦੇ ਨੇ, ਇਹੋ ਜਿਹੇ ਦਰਵੇਸ਼ ਲੋਕ, ਇਕਬਾਲ ਕੈਸਰ ਸਾਹਿਬ ਵਰਗੇ ਸਾਡੇ ਕਿੰਨੇ ਕੁ ਨੇ। ਔਰ ਇਹਨਾਂ ਨੂੰ, ਇਹ ਐਡੇ ਵੱਡੇ ਲੋਕਾਂ ਨੂੰ ਕੋਈ ਅਹਿਮੀਅਤ ਨਹੀਂ ਇੱਥੇ, ਅਹਿਮੀਅਤ ਹੀ ਨਹੀਂ ਹੈਗੀ। ਇਹ ਹੁਣ ਕੋਈ 3-4 ਹਫ਼ਤਿਆਂ ਤੋਂ ਕੋਈ 3 ਵਾਰੀ ਤਾਂ ਮੈਂ ਕਹਿ ਬੈਠਾ ਸ਼ੋਅ 'ਚ ਕਿ ਇਹਨਾਂ ਦੇ ਇਸ਼ਤਿਹਾਰਾਂ ਦੇ ਪੈਸੇ ਤੇ ਲਾ ਦਿਓ ਫਿਰ ਤੋਂ ਪੰਜਾਬੀ ਰਸਾਲੇ, ਉਹ ਹੀ ਬੰਦ ਕਰ ਛੱਡੇ। ਸੋ ਬਾਹਰ ਨਿਕਲਣਾ ਪਏਗਾ, ਇਹਦੇ ਵੱਲ ਧਿਆਨ ਕਰਨਾ ਪਏਗਾ। ਪ੍ਰੈਕਟੀਕਲੀ ਵੀ ਪ੍ਰੈਕਟੀਕਲ। ਬੇਅਮਲ ਆਲਮ ਇਸਲਾਹ ਦੀ ਬਜਾਏ ਨਹੂਸਤ ਫੈਲਾਉਂਦਾ ਹੈ। ਵਾਹ, ਇਹ ਮੇਰੀ ਮੁਸ਼ਾਹਦੇ ਦਾ ਨਿਚੋੜ ਹੈ। ਮੈਂ ਜੋ ਵੇਖਿਆ ਨਾ, ਇਹ ਮੈਂ ਪੜ੍ਹਿਆ ਨਹੀਂ ਕਿਧਰੋਂ, ਮੈਨੂੰ ਇੰਝ ਮਹਿਸੂਸ ਹੋਇਆ ਹੈ ਕਿ ਬੇਅਮਲ ਆਲਮ ਹੈ ਨਾ ਜਿਹੜਾ, ਉਹ ਇਸਲਾਹ ਦੀ ਬਜਾਏ ਨਹੂਸਤ ਫੈਲਾਉਂਦਾ ਹੈ। ਨਹੂਸਤ ਕੀ ਹੈ ਯਾਰ, ਸਮਝ ਨਹੀਂ ਆਉਣ ਡਈ। ਤੇ ਬੇਅਮਲ ਆਲਮ ਨੂੰ ਜਦੋਂ ਤੁਸੀਂ ਵੇਖਦੇ ਹੋ, ਤੁਹਾਨੂੰ ਸਮਝ ਹੀ ਨਹੀਂ ਆਉਣ ਡਈ ਇਹ ਜੋ ਕਹਿਣ ਡਿਆ ਉਹ ਕਰਨਾ ਹੈ ਜਾਂ ਜੋ ਕਰਨ ਡਿਆ ਉਹ ਕਰਨਾ ਹੈ। ਸਾਰੇ ਪੰਜਾਬੀ ਕਾਨਫਰੰਸਾਂ ਕਰਾਉਣ ਵਾਲੇ ਇੱਥੇ, ਸਾਡੇ ਸਾਰੇ ਪੰਜਾਬੀ ਕਾਨਫਰੰਸਾਂ ਕਰਾਉਣ ਵਾਲੇ ਤੇ ਆ ਕੇ ਬੋਲਣ ਵਾਲੇ ਘਰਾਂ 'ਚ ਸਾਰੇ ਉਰਦੂ ਬੋਲਣ ਡਏ ਨੇ। ਜਿੰਨੀ ਦੇਰ ਤੱਕ ਪ੍ਰੈਕਟੀਕਲ ਵੱਲ ਨਹੀਂ ਆਓਗੇ, ਇਹ ਬਿਜਲੀ ਦਾ ਬਿੱਲ ਹੀ ਜੇ ਬਸ। ਫਿਰ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ। ਆਮਰ ਸਾਹਿਬ ਇੱਕ ਸਵਾਲ ਕੋਈ ਜਵਾਬ ਦੇਣਾ ਚਾਹਵੇ ਜੀ ਉਹ ਹਾਲ 'ਚੋਂ ਜਾਂ ਇੱਥੇ ਜਿਹੜੇ ਕਿ ਜਿਹੜਾ ਨਾ ਜੀ ਜਦੋਂ ਇਕੱਠੇ ਹੋਵੋ, ਬਿਮਾਰੀ ਦੀ ਨੂੰ ਲੇਬਲ ਵੀ ਕਰਨਾ ਚਾਹੀਦਾ, ਉਹਦੀ ਤਸ਼ਖੀਸ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਪਾਕਿਸਤਾਨ ਦੇ ਜਿਹੜੇ ਪੰਜਾਬੀ ਨੇ ਉਸ ਤੋਂ ਪਹਿਲਾਂ ਇਹਦੇ ਦੇਖੋ ਖੁਰੇ ਮਿਲਦੇ ਨੇ। ਜਿਸ ਜੈਸੇ ਕਿ ਫੈਜ਼ ਅਹਿਮਦ ਫੈਜ਼ ਸਾਹਿਬ ਸਿਆਲਕੋਟ ਤੋਂ ਸਨ, ਪੰਜਾਬੀ ਬਹੁਤ ਘੱਟ ਲਿਖੀ, ਜ਼ਿਆਦਾ ਉਰਦੂ ਲਿਖੀ।
ਔਰ ਅਲਾਮਾ ਇਕਬਾਲ ਉਹਨਾਂ ਨੇ ਵੀ ਮੇਰਾ ਖਿਆਲ ਪੰਜਾਬੀ ਨਹੀਂ ਲਿਖੀ, 14 ਉਹਨਾਂ ਨੇ ਨਹੀਂ ਨਜ਼ਮਾਂ ਹੈ ਲਿਖੀ। ਨੇ ਬੱਚੇ ਵਾਸਤੇ ਉਹਨਾਂ ਤੇ ਦੇ ਇਹ ਸਰ ਇਹ ਜਿਹੜਾ ਨਾ ਇਹ ਪਾਕਿਸਤਾਨ ਦੇ ਪੰਜਾਬੀਆਂ ਨੇ ਇਹਨੂੰ ਦੋ ਆਤਸ਼ਾ ਜ਼ਰੂਰ ਕੀਤਾ ਹੈ। ਇਹ ਉਸ ਤੋਂ ਪਹਿਲਾਂ ਇਹ ਕੰਮ ਹੋਇਆ। ਅਲਾਮਾ ਇਕਬਾਲ ਨੇ ਵੀ ਨਹੀਂ ਲਿਖੀ ਪੰਜਾਬੀ, ਹਾਲਾਂਕਿ ਸਿਆਲਕੋਟ ਸਨ, ਤੇ ਸਿਆਲਕੋਟ ਤੋਂ ਇਹ ਜਿਹੜਾ ਸਾਡਾ ਭੰਗੜਾ ਹੈ ਇਹ ਡਿਜ਼ਾਈਨ ਸਿਆਲਕੋਟ ਤੋਂ ਹੋਇਆ, ਤੇ ਇਹਦੇ ਜਿਹੜੇ ਟਾਂਡੇ ਨੇ ਨਾ ਜੀ ਉਹ ਉਸ ਤੋਂ ਪਹਿਲਾਂ ਵੀ ਮਿਲਦੇ ਨੇ। ਪੰਜਾਬੀਆਂ ਨੇ ਵੱਡੇ ਵੱਡੇ ਪੰਜਾਬੀਆਂ ਨੇ ਵੀ ਆਪਣਾ ਫਰਜ਼ ਮੇਰਾ ਖਿਆਲ ਪੂਰਾ ਨਹੀਂ ਕੀਤਾ। ਜੀ ਕੋਈ ਸਵਾਲ? ਆਪਣਾ ਨਾਮ ਦੱਸਣਾ ਤੇ ਦੱਸਣਾ ਕਿਹਦੇ ਨਾਲ ਵਾਬਸਤਾ ਹੋ। ਪਹਿਲੇ ਸੀਨੀਅਰ ਸਿਟੀਜ਼ਨ ਤਾਰਕ ਸਾਹਿਬ ਲੈ ਲਈਏ ਸਰ। ਹਾਂਜੀ ਸਰ, ਸੌਰੀ, ਸੀਨੀਅਰ ਸਿਟੀਜ਼ਨ। ਹਾਂਜੀ, ਮੈਂ ਤਾਰਕ ਜੀ ਟਾਲਾ। ਮੈਂ ਸਵਾਲ ਤਾਂ ਨਹੀਂ ਕਰਾਂਗਾ, ਕਮੈਂਟ ਕਰਾਂਗਾ। ਇੱਥੇ ਬਹੁਤ ਬਹਿਸ ਹੋਈ ਹੈ। ਮੁੱਦਾ ਇਹ ਸੀ ਕਿ ਪੰਜਾਬੀ ਸਿਨੇਮਾ ਦਾ ਪੰਜਾਬ ਦੀ ਜ਼ਬਾਨ ਦੇ ਵਿੱਚ ਪ੍ਰਮੋਸ਼ਨ ਦੇ ਵਿੱਚ ਕੀ ਕਿਰਦਾਰ ਹੈ, ਅਤੇ ਗੱਲ ਕੋਈ ਇੰਨੀ ਮੁਕੰਮਲ ਨਹੀਂ ਹੋਈ। ਮੈਂ ਸਮਝਦਾ ਵਾਂ ਕਿ ਪੰਜਾਬੀ ਸਿਨੇਮਾ ਦਾ ਪੰਜਾਬ ਦੀ ਜ਼ਬਾਨ ਪੰਜਾਬੀ ਦੇ ਪ੍ਰਮੋਸ਼ਨ ਦੇ ਵਿੱਚ ਬਹੁਤ ਵੱਡਾ ਕਿਰਦਾਰ ਸੀ। ਮੈਂ ਇਸ ਗੱਲ ਨੂੰ ਇਸ ਤਰ੍ਹਾਂ ਲਵਾਂਗਾ ਕਿ ਪੰਜਾਬੀ ਸਕੂਲਾਂ 'ਚ ਨਹੀਂ ਪੜ੍ਹਾਈ ਗਈ ਔਰ ਨਾ ਪੜ੍ਹਾਈ ਜਾ ਰਹੀ ਅੱਜ ਤੱਕ, ਲੇਕਿਨ ਅਸਾਂ ਜਿਹੜੀ ਪੰਜਾਬੀ ਸਿੱਖੀ ਹੈ ਉਹ ਸਿਨੇਮਾ 'ਚ ਸਿੱਖੀ। ਔਰ ਸਿਨੇਮਾ ਦੇ ਵਿੱਚ ਸਾਨੂੰ ਨਾ ਸਿਰਫ ਪੰਜਾਬੀ ਕਲਚਰ ਦੀ ਪ੍ਰੈਜੈਂਟੇਸ਼ਨ ਨਜ਼ਰ ਆਉਂਦੀ ਸੀ, ਪੰਜਾਬੀ ਜ਼ਬਾਨ ਦੀ ਨਜ਼ਰ ਆਉਂਦੀ ਸੀ, ਬਲਕਿ ਪੰਜਾਬੀ ਜਿਹੜੇ ਲੋਕ ਵਿਰਸਾ ਪੰਜਾਬ ਦਾ, ਪੰਜਾਬ ਦੀਆਂ ਕਹਾਣੀਆਂ, ਮਸਲਨ ਪੰਜਾਬ ਦੇ ਜਿੰਨੇ ਹੀਰੋ ਨੇ, ਦੁੱਲਾ ਭੱਟੀ ਹੋਇਆ, ਇਮਾਮਦੀਨ ਗੁਹਾਵੀਆ, ਜਬਰੂ, ਨਿਜ਼ਾਮ ਲੋਹਾਰ, ਮਲੰਗੀ, ਇਹਨਾਂ ਸਭ ਦਾ ਹਵਾਲਾ ਸਾਨੂੰ ਸਿਨੇਮਾ ਦੇ ਥਰੂ ਮਿਲਿਆ। ਠੀਕ ਹੈ, ਥੈਂਕ ਯੂ। ਸੋ ਇਹ ਇੱਕ ਬਹੁਤ ਵੱਡੀ ਹਕੀਕਤ ਸੀ। ਔਰ ਪੰਜਾਬੀ ਦੇ ਮੁਹਾਵਰੇ ਅਸੀਂ ਸਮਝਦੇ ਸਾਂ ਕਿ ਜਿਹੜੇ ਪੰਜਾਬੀ ਦੇ ਉਸਤਾਦ ਨੇ ਸਾਡੇ ਕੌਣ ਸਨ? ਅਜ਼ੀਮ ਕਾਦਰੀ ਸੀ, ਵਾਰਿਸ ਲੁਧਿਆਣਵੀ ਸੀ, ਬਾਬਾ ਆਲਮ ਸਿਆਹ ਪੋਸ਼ ਸੀ, ਔਰ ਬੇਸ਼ੁਮਾਰ ਔਰ ਰਾਈਟਰ ਅਹਿਮਦ ਰਾਹੀ ਸਨ। ਇਹ ਸਾਰੇ ਪੰਜਾਬੀ ਦੇ ਉਸਤਾਦ ਇਹ ਸਾਨੂੰ ਸਿਨੇਮਾ ਦੇ ਰਸਤੇ 'ਤੇ ਪੜ੍ਹਾਉਂਦੇ ਰਹੇ। ਔਰ ਜਿਹੜੀ ਮੈਂ ਇਸ ਲਈ ਪੰਜਾਬੀ ਸਿੱਖੀ ਹੈ, ਕੁਝ ਤਾਂ ਘਰੋਂ ਸਿੱਖੀ, ਜਿਹੜੀ ਮੈਂ ਸਕੂਲ ਲੈ ਕੇ ਗਿਆ, ਔਰ ਕੁਝ ਪੰਜਾਬੀ ਮੈਂ ਸਿਨੇਮਾ ਤੋਂ ਸਿੱਖੀ। ਮੈਨੂੰ ਇਹ ਕਹਿਣ 'ਚ ਕੋਈ ਝਾਕਾ ਨਹੀਂ ਹੈ, ਔਰ ਇੱਕ ਬਹੁਤ ਵੱਡੀ ਹਕੀਕਤ ਨੂੰ ਮੰਨ ਲੈਣਾ ਚਾਹੀਦਾ। ਔਰ ਸਾਡੇ ਪੰਜਾਬੀ ਠੀਕ ਹੈ, ਸੁਹੇਲ ਸਾਹਿਬ ਨੇ ਕਿਹਾ ਕਿ ਪੰਜਾਬੀ ਦੇ ਕੁਝ ਗਾਣੇ ਔਰ ਕੁਝ ਹੈ ਨਹੀਂ ਐਸੇ, ਲੇਕਿਨ ਬੇਸ਼ੁਮਾਰ ਪੰਜਾਬੀ ਗਾਣੇ ਔਰ ਪੰਜਾਬੀ ਸ਼ਾਇਰ ਐਸੇ ਨੇ ਕਿ ਜਿਨ੍ਹਾਂ ਨੂੰ ਅਸੀਂ ਫਖਰ ਦੇ ਨਾਲ ਕਹਿ ਸਕਦੇ ਹਾਂ ਕਿ ਉਹ ਵਾਕਈ, ਮਸਲਨ ਜਦੋਂ ਹੌਲੀ ਜਿਹੀ ਲੈਣਾ ਮੇਰਾ ਨਾਂ, ਮੈਂ ਥਾਂ ਮਰ ਜਾਨੀ ਹਾਂ, ਇਹ ਥਾਂ ਮਰ ਜਾਨੀ ਦਾ ਤਰਜਮਾ ਕਿਸੇ ਹੋਰ ਜ਼ਬਾਨ 'ਚ ਕਰਕੇ ਵੇਖੋ, ਹਾਂ ਤੁਹਾਨੂੰ ਨਜ਼ਰ ਨਹੀਂ ਆਏਗਾ। ਵਾਹ ਵਾਹ, ਬਹੁਤ ਤੁਸੀਂ ਬੜੀ ਸੋਹਣੀ ਗੱਲ ਕਰ ਰਹੇ ਹੋ। ਇਹ ਮੈਂ ਇੰਡੀਆ 'ਚ ਇੱਕ ਲਿਖਾਰੀ ਨੂੰ ਵੀ ਕਿਹਾ ਸੀ ਕਿ ਸੋਹਣਿਆ ਮਾਹੀ ਮੇਰੇ ਆ ਰੋਂਦ ਨਾ ਮਾਰੀ, ਮੈਂ ਦਾਲ ਆਇਆ ਜਿੰਦ ਜਾਣ ਦਾ। ਜੀ ਬਿਲਕੁਲ। ਇਹ ਇੱਕ ਮਿਸਰਾ ਜਿਹੜਾ ਨਾ ਤੂੰ ਪਾ ਪੂਰੀ ਆਪਣੀ ਹਿੰਦੀ ਪੋਇਟਰੀ 'ਚੋਂ ਕੱਢ ਕੇ ਵਹਾ ਦੇ ਤੇ ਮੈਂ ਹੁਣੇ ਤੇਰਾ ਗੁਲਾਮ ਹੋ ਜਾਵਾਂਗਾ। ਇੱਕ ਗਾਣਾ ਸੀ, ਮੈਂ ਕਹਿਣਾ ਇਹ ਚਾਹੁੰਦਾ ਤਾਰਕ ਸਾਹਿਬ, ਤੁਸੀਂ ਬਿਲਕੁਲ ਠੀਕ ਫਰਮਾ ਰਹੇ ਹੋ, ਤੁਸੀਂ ਵੱਡੇ ਹੋ ਸਾਡੇ, ਤੁਸੀਂ ਬੜੀ ਅੱਛੀ ਗੱਲ ਕਰ ਰਹੇ ਹੋ। ਇਹ ਇਸੇ ਤਰ੍ਹਾਂ ਹੀ ਹੈ ਜਿਹੜੀ ਹੁਣ ਹਾਲਾਤ ਜ਼ਰਾ ਬਦਲ ਗਏ ਨੇ, ਉਸ ਵਜ੍ਹਾ ਕਰਕੇ ਮੈਂ ਤੁਸੀਂ ਤਸ਼ਰੀਫ ਰੱਖੋ, ਮੈਂ ਤੁਹਾਡੀ ਗੱਲ ਦਾ ਜਵਾਬ ਦੇਣਾ ਜੀ। ਇਹ ਤੁਸੀਂ ਬਿਲਕੁਲ ਉਸ ਤਰ੍ਹਾਂ ਹੀ ਕਹਿ ਰਹੇ ਹੋ ਜਿਵੇਂ ਅਸੀਂ ਲੋਕ ਕਹਿੰਦੇ ਨਹੀਂ ਹੁੰਦੇ ਕਿ PIA ਨੇ ਐਮਰੇਟਸ ਨੂੰ ਸਿਖਾਇਆ ਹੈ। ਵਾਹ। ਹੁਣ PIA ਨੌਕਰ 'ਚ ਪਈ ਹੈ ਤੇ ਐਮਰੇਟਸ ਪੂਰੀ ਦੁਨੀਆ ਤੇ ਫੈਲ ਗਈ ਹੈ। ਹੁਣ ਸਾਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ। ਅਸੀਂ ਤਾਰੀਖ ਨੂੰ ਨਹੀਂ ਪਏ ਛੱਡਦੇ। ਇਸ ਗੱਲ ਨੂੰ ਮੈਂ, ਚੁੱਕੇ ਮੈਨੂੰ ਜਿੰਨਾ ਅਰਸਾ ਹੋਇਆ ਨਾ ਜੀ ਇਸ ਪਰਫਾਰਮਿੰਗ ਆਰਟ 'ਚ ਆਇਆ, ਇਹ ਮੇਰੇ ਤੋਂ ਪਹਿਲੇ ਹਜ਼ੀਮ ਕਾਦਰੀ ਸਾਹਿਬ ਤੇ ਮੈਂ ਫਖਰ ਕਰਨਾ, ਮੇਰੇ ਗੁਜਰਾਂ ਵਾਲੇ ਦੇ ਸਨ। ਐਸਾ ਭਾਈ ਤੇ ਆਉਣਾ ਹੀ ਨਹੀਂ ਲਿਖਾਰੀ। ਬਾਬਾ ਆਲਮ ਸਿਆਹ ਪੋਸ਼ ਸਾਹਿਬ, ਇਹ ਬੜੇ ਬੜੇ ਵੱਡੇ ਲੋਕ ਨੇ, ਤੇ ਅਸੀਂ ਇਹਨਾਂ ਨੂੰ ਆਪਣੇ ਬਾਬੇ ਕੋਲ ਵੀ ਬੈਠੇ ਆ, ਵੇਖਿਆ ਏ, ਇਸ ਗੱਲੋਂ ਸਾਡੇ ਤੇ ਬਜ਼ੁਰਗ ਨੇ। ਮਗਰ ਕਹਿਣ ਦਾ ਮਤਲਬ ਇਹ ਹੈ ਕਿ ਇਹ ਹੁਣ ਮੈਂ ਮੌਜੂਦਾ ਦੌਰ ਦੀ ਗੱਲ ਕਰ ਰਿਹਾ, ਪਿਛਲੇ 25-30 ਸਾਲ ਤੋਂ, ਔਰ ਹਲੇ ਵੀ ਜ਼ਾਹਿਰ ਹੈ। ਦੇਖੋ ਸਾਰੀ ਸੁਸਾਇਟੀ 'ਚ ਭੈੜੇ ਨਹੀਂ ਹੁੰਦੇ, ਚੰਗੇ ਵੀ ਬੜੇ ਫਿਰਨ ਡਏ ਹੁੰਦੇ ਨੇ, ਮੰਦੇ ਵੀ ਫਿਰਨ ਡਏ ਹੁੰਦੇ ਨੇ। ਮੰਦਾ ਜੇ ਵੱਧ ਜਾਵੇ ਤੇ ਜਿਹੜੇ ਚੰਗੇ ਘਟਣ ਡਏ ਹੁੰਦੇ ਨੇ ਉਹਨਾਂ ਨੂੰ ਉੱਠ ਕੇ ਰੌਲਾ ਪਾਉਣਾ ਚਾਹੀਦਾ। ਮੈਂ ਇਹ ਕਹਿਣਾ ਚਾਹ ਰਿਹਾ। ਹੁਣ ਜਿਹੜਾ ਮੈਂ ਕਹਿੰਦਾ ਨਾ ਜੀ ਕਿ ਹੁਣ ਜੋ ਹੋ ਰਿਹਾ ਹੈ, ਅਗਰ ਬੜਾ ਜੇ ਹੱਲੇ ਵੀ ਠੀਕ ਹੋ ਰਿਹਾ ਹੈ ਤੇ ਅਸੀਂ ਕਿਉਂ ਨੱਸ ਰਹੇ ਹਾਂ ਪੰਜਾਬੀ ਜ਼ੁਬਾਨ ਤੋਂ। ਮੈਂ ਕਰਾਚੀ ਵੀ ਜਾਣਾ ਨਾ ਜੀ ਡਰਾਮਾ ਸ਼ਰਾਮਾ ਕਰਨ ਵਾਸਤੇ, ਮੈਂ ਤੇ ਸਿੱਧੀਆਂ ਤੁਹਾਨੂੰ ਹਕੀਕਤ ਵਾਲੀਆਂ ਗੱਲਾਂ ਦੱਸ ਰਿਹਾ ਵਾਂ। ਉੱਥੇ ਮੈਂ ਕਈ ਵਾਰੀ ਸੁਣਿਆ ਕਿ ਲੋਕ ਆਂਦੇ ਨੇ ਪੰਜਾਬੀ ਬੈਠੇ ਹੋਏ ਆ, ਅਭੀ ਇਹ ਗਾਲੀਆਂ ਨਿਕਾਲेंगे, ਜਾਂ ਕਹਿੰਦੇ ਨੇ ਕਿ
पंजाबी तो भाई गाली निकालने के लिए है, उसमें मज़ा आता है। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਨਾਂ ਨਾਲ ਕੋਲੋਂ ਮੰਨ ਕੇ ਤੇ ਡਰ ਕੇ ਤੇ ਫੌਰਨ ਇਹਦਾ ਕੁਝ ਸੱਦੇਬਾਬ ਕਰਨਾ ਚਾਹੀਦਾ ਹੈ। ਇਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ ਕਿ ਹੀਰ ਰਾਂਝਾ ਜਿਹੜੀ ਪੰਜਾਬੀ 'ਚ ਬਣੀ ਸੀ, ਇਹਨਾਂ ਨੇ ਤੇ ਜ਼ਿਕਰ ਕੀਤਾ ਨਾ ਕੈਸ ਸਾਹਿਬ ਨੇ, ਉਹ ਹਿੰਦੀ 'ਚ ਜਿਹੜੀ ਬਣੀ ਹੈ। ਅੱਜ ਵੀ ਤੁਹਾਨੂੰ ਕਿਧਰੇ ਜਾ ਕੇ ਆਪਣੀ ਫਿਲਮ ਇੰਡਸਟਰੀ ਵਹਾਣੀ ਪੈਂਦੀ ਏ ਤੇ ਸਾਡਾ ਪਾਕਿਸਤਾਨ ਜਿਹੜਾ, ਪਾਕਿਸਤਾਨੀ ਗਵਰਨਮੈਂਟ ਜਿਹੜੀ ਏ, ਉਹੋ ਹੀ ਲਾਲਟੈਨ ਉੱਚੀ ਕਰਦੀ ਹੈ ਆਪਣੀ ਫਿਲਮ ਇੰਡਸਟਰੀ ਵਹਾਣ ਵਾਸਤੇ, ਜਿਹੜੀ ਹੀਰ ਰਾਂਝੇ 'ਚ ਹੀਰ ਨੇ ਫੜੀ ਸੀ। ਇਹ ਮੈਨੂੰ ਪਤਾ ਹੈ। ਇਹ ਕਦੋਂ ਆਣੀ ਹੈ ਮੁੜ ਕੇ? ਹੀਰ ਰਾਂਝਾ ਨਹੀਂ ਬਣ ਸਕਦੀ। ਪੰਜਾਬੀ ਜ਼ੁਬਾਨ 'ਚ ਬੜਾ ਬੜਾ ਵੱਡਾ ਇੱਥੇ ਕੰਮ ਹੋਇਆ ਹੈ। ਮੈਂ ਤੇ ਸ਼ੁਰੂ ਹੋ ਰਿਹਾ ਵਾਂ ਬਾਬੇ ਫਰੀਦ ਤੋਂ। ਪੰਜਾਬੀ ਜ਼ੁਬਾਨ ਦੀ ਤਾਰੀਖ ਜਿਹੜੀ ਹੈ ਨਾ ਜੀ, ਸ਼ਾਇਰੀ ਦੀ, ਉਹ ਬਾਬੇ ਫਰੀਦ ਤੋਂ ਸ਼ੁਰੂ ਹੁੰਦੀ ਹੈ ਨਾ ਜੀ। ਤੇ ਉਹ ਮੈਂ ਤੇ ਪਹਿਲੇ ਹੀ ਕਹਿ ਰਿਹਾ ਵਾਂ ਕਿ ਇਹਨਾਂ ਲੋਕਾਂ ਦੇ ਤਰਜਮੇ ਤੇ ਪੂਰੀ ਦੁਨੀਆ ਤੇ ਹੋਏ ਨੇ, ਪੂਰੀ ਦੁਨੀਆ ਤੇ ਹਰ ਜ਼ੁਬਾਨ ਵਿੱਚ, ਕਈ ਜ਼ੁਬਾਨਾਂ 'ਚ ਇਹਨਾਂ ਦੇ ਤਰਜਮੇ ਹੋਏ ਨੇ। ਇਹਨਾਂ ਨੇ ਐਡਾ ਵੱਡਾ ਕਲਾਮ ਲਿਖਿਆ ਹੈ। ਮੈਂ ਤੇ ਤੁਹਾਨੂੰ ਸਿਰਫ ਇਹ ਅਹਿਸਾਸ ਦਿਵਾਉਣਾ ਚਾਹ ਰਿਹਾ, ਤੁਹਾਨੂੰ ਨਹੀਂ, ਤੁਸੀਂ ਤੇ ਸਾਰੇ ਜਿੰਨੇ ਬੈਠੇ ਹੋ ਪੰਜਾਬੀ ਲਵਰ ਹੋ। ਮੈਂ ਕਹਿ ਰਿਹਾ ਕਿ ਇਹਦੇ ਵਾਸਤੇ ਭੱਜਣਾ ਸਾਨੂੰ ਇਹ ਸੋਚ ਕੇ ਕਰਨੀ ਚਾਹੀਦੀ ਹੈ ਕਿ ਕੰਮ ਖਰਾਬ ਹੋ ਰਿਹਾ ਹੈ। ਮੈਂ ਤੇ ਆਪਣੇ ਬਾਬੇ ਦਾ ਸੁਣਿਆ ਦੇਣ ਵਾਸਤੇ ਇਹ ਗੱਲ ਕਰ ਰਿਹਾ। ਤੇਰੀ ਮਾਂ ਬੋਲੀ ਏ ਬੀਬਾ, ਕੱਖਾਂ ਵਾਂਗ ਨਾ ਰੋਲ ਪੰਜਾਬੀ, ਪੜ੍ਹ ਪੰਜਾਬੀ, ਲਿਖ ਪੰਜਾਬੀ, ਗੈਰਤਮੰਦਾ ਬੋਲ ਪੰਜਾਬੀ। ਮੈਂ ਤੇ ਇੰਨੀ ਗੱਲ ਕਰਨੀ ਚਾਹੁੰਦਾ। ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਅਸੀਂ ਲੰਘ ਗਏ ਆ ਸੱਪ, ਅਸੀਂ ਉਹਦੀ ਲੈਨ ਨੂੰ ਹੀ ਕੁੱਟਣ ਡਏ ਆ ਉਦੋਂ ਦੇ। ਇੱਥੇ ਮੈਂ ਤੇ ਇਸ ਗੱਲ ਦੇ ਵੀ ਖਿਲਾਫ ਹੁੰਨਾ। ਉਹ ਕਹਿੰਦਾ ਉਹ ਭਾਜੀ ਉਹ ਤੁਹਾਡੀ ਨਕਲ ਕਰ ਰਿਹਾ। ਉਹ ਛੱਡ ਦੇ ਇਸ ਗੱਲ ਨੂੰ ਯਾਰ, ਉਹ ਜੋ ਕਰ ਰਿਹਾ ਹੁਣ ਉਹਨੂੰ ਵੇਖ, ਹੁਣ ਕੌਣ ਕੀ ਕਰ ਰਿਹਾ। ਸੋ ਇਹ ਗੱਲਾਂ ਬਿਲਕੁਲ ਠੀਕ ਨੇ, ਬਿਲਕੁਲ ਹਕੀਕਤ ਹੈ ਕਿ ਪੰਜਾਬੀ ਫਿਲਮ ਇੰਡਸਟਰੀ 'ਚ ਬੜਾ ਬੜਾ ਵੱਡਾ ਲਿਖਾਰੀ ਅਹਿਮਦ ਰਾਈ ਸਾਹਿਬ, ਹਾਏ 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 ਹਾਏ, ਆਖਰੀ ਗਾਣਾ ਜੀ, ਆਖਰੀ ਗੋਰੇ ਰੰਗ ਤੇ ਦੁਪੱਟਿਆਂ ਦੀ ਛਾਂ ਕਰਕੇ। ਇਹ ਕੋਈ ਗੈਰਤਮੰਦ ਬੰਦਾ ਹੀ ਦੁਪੱਟੇ ਦੀ ਛਾਂ ਕਰ ਸਕਦਾ ਔਰਤ ਤੇ। ਪੰਜਾਬ ਬੜਾ ਗੈਰਤਮੰਦ ਹੈ। ਆਖਰੀ ਗਾਣਾ ਜੀ ਅਹਿਮਦ ਰਾਈ ਸਾਹਿਬ ਦਾ, ਦਿਲ ਲੈ ਜਾ ਨਿੱਕੀ ਜਿਹੀ ਹਾਂ ਕਰਕੇ। ਉਹ ਤਾਂ ਬੜੇ ਬੜੇ ਵੱਡੇ ਲੋਕ ਵੀ ਹੋਏ ਨੇ, ਇਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ। ਮਗਰ ਹੁਣ ਅਸੀਂ ਬੇਰਾਰਵੀ ਦਾ ਸ਼ਿਕਾਰ ਹੁੰਦੇ ਜਾ ਰਹੇ ਹਾਂ। ਹਾਲੇ ਵੀ ਕੋਈ ਐਸੀ ਗੱਲ ਨਹੀਂ। ਉਹ ਕੀ ਆਂਦੇ ਨੇ, ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਫੜਨਾ ਚਾਹੀਦਾ, ਅਗਾਉਣਾ ਚਾਹੀਦਾ, ਨੱਸਣਾ ਚਾਹੀਦਾ। ਬਾਲ ਥੱਲੇ ਡਿੱਗਣ ਡਿਆ, ਉਹਨੂੰ ਫੜੋ ਫਟਾਟ। ਬੜੀ ਮਿਹਰਬਾਨੀ ਸਰ। 2 ਸੈਕਿੰਡ ਲਾਸਟ ਕੁਐਸਚਨ ਪਹਿਲਾਂ ਸਰ ਖਾਤੂਨ ਤੋਂ ਲੈ ਲਈਏ ਕਿਉਂਕਿ ਚਲੋ ਅਮਰ ਭਾਈ ਮੇਰਾ ਇੱਕ ਸਵਾਲ ਹੈ। ਇੱਕ ਮਿੰਟ ਕਲਿਆਣ ਜੀ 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 ਬਹੁਤ ਅੱਛਾ ਸਰ, ਥੈਂਕ ਯੂ, ਵੈਲ ਟੇਕਨ। ਇਹਨੂੰ ਲਤੀਫੇ ਦੇ ਤੌਰ ਤੇ ਲਿਆ ਕਰੋ। ਜਦੋਂ ਤੁਹਾਡਾ ਹਿਸਾਬ ਅਰਬੀ 'ਚ ਹੋਏਗਾ ਤੇ ਤੁਸੀਂ ਅਰਬੀ ਬੋਲੋਗੇ ਨਹੀਂ, ਉਹ ਰੱਬ ਤੁਹਾਡੇ ਦਿਲ 'ਚ ਅਰਬੀ ਪਾਏਗਾ। ਇਹ ਮਜ਼ਹਬੀ ਗੱਲ ਨੂੰ ਨਾ ਵਿੱਚ ਜੋੜਿਆ ਕਰੋ, ਇਹ ਲਤੀਫਾ ਬਣੇ ਹੈ। ਮੈਂ ਤੁਹਾਨੂੰ ਅਰਜ਼ੇ ਕਰਨਾ ਕਿ ਇਹ ਬੜੀ ਅੱਛੀ ਗੱਲ ਤੁਸੀਂ ਕੀਤੀ ਹੈ। ਦੇਖੋ ਤੁਸੀਂ ਇਹ ਵੀ ਜ਼ਿਹਨ 'ਚ ਰੱਖੋ ਕਿ ਉਰਦੂ ਸਾਡੀ ਕੌਮੀ ਜ਼ੁਬਾਨ ਹੈ ਔਰ ਸਾਡੇ ਚੂੰਕਿ ਇੱਥੇ ਬਹੁਤ ਸਾਰੀਆਂ ਜ਼ੁਬਾਨਾਂ ਬੋਲੀਆਂ ਜਾਂਦੀਆਂ ਨੇ। ਇਸ ਵਾਸਤੇ ਯੂਨਿਟੀ ਵਾਸਤੇ ਤੁਹਾਨੂੰ ਇੱਕ ਜ਼ੁਬਾਨ ਤੇ ਫਾਈਨਲ ਕਰਨੀ ਪੈਂਦੀ ਹੈ, ਉਰਦੂ ਹੀ ਹੈ। ਮਗਰ ਮੈਂ ਇਹ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਪੰਜਾਬੀ ਨੇ ਉਹਨਾਂ ਨੂੰ ਆਪਣੀ ਜ਼ੁਬਾਨ ਵੱਲ ਧਿਆਨ ਦੇਣਾ ਚਾਹੀਦਾ। ਇਹਦਾ ਇਹ ਮਤਲਬ ਨਹੀਂ ਹੈਗਾ ਕਿ ਤੁਸੀਂ ਉਰਦੂ ਤੋਂ ਨਫ਼ਰਤ ਸ਼ੁਰੂ ਕਰ ਦਿਓ। ਨਹੀਂ ਸਰ, ਠੀਕ ਹੋ ਗਿਆ ਸਰ ਤੁਹਾਡਾ ਕਮੈਂਟ, ਵੈਲ ਟੇਕਨ। ਜੀ ਜੀ ਠੀਕ ਹੋ ਗਿਆ, ਠੀਕ ਹੋ ਗਿਆ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਫਰਮਾ ਰਹੇ ਹੋ। ਸੈਕੰਡ ਲਾਸਟ ਕਮੈਂਟ ਪਿੱਛੋਂ ਤੇ ਉਹਦੇ ਬਾਅਦ ਲਾਸਟ ਕਮੈਂਟ ਕਲਿਆਣ ਸਿੰਘ ਦਾ। ਜੀ ਜੀ ਸਵਾਲ ਜੀ ਪਹਿਲੇ ਇਹਨਾਂ ਨੂੰ ਪੁੱਛ। ਜੀ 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 ਮਾਂ ਜੀ।
ਜੀ ਬਹੁਤ ਸ਼ੁਕਰੀਆ ਮੈਮ। ਇਹਦਾ ਤੁਹਾਨੂੰ ਇੱਕ ਟੈਕਨੀਕਲੀ ਜਵਾਬ ਦੇ ਛੱਡਾਂ। ਕਲਿਆਣ ਸਿੰਘ, ਪੰਜਾਬ ਜਿਹੜਾ ਨਾ ਜੀ ਆਲਰੇਡੀ ਲਾਊਡ ਹੈ। ਪੰਜਾਬ ਦੇ ਕਲਚਰ ਵਿੱਚ ਲਾਊਡਿਜ਼ਮ ਪਾਇਆ ਜਾਂਦਾ ਹੈ। ਤੁਸੀਂ ਇਹਨਾਂ ਦੇ ਭੰਗੜੇ ਤੋਂ ਤੇ ਬਾਕੀ ਦੂਜੇ ਘੁੰਨੇ ਡਾਂਸ ਤੋਂ ਹੀ ਅੰਦਾਜ਼ਾ ਲਾ ਲਵੋ। ਪੰਜਾਬ ਦਾ ਭੰਗੜਾ ਜਿਹੜਾ ਉਹ ਲਾਊਡ ਹੈ। ਦੂਜੇ ਜਿਹੜੇ ਲੋਕ, ਦੂਜੇ ਕਲਚਰ ਦੇ ਲੋਕ ਜਿਹੜੇ ਡਾਂਸ ਕਰਦੇ ਨੇ, ਉਹਦੇ ਸਾਹਮਣੇ ਤੁਸੀਂ ਅਗਰ ਇਹ ਵੇਖ ਲਵੋ ਨਾ ਭੰਗੜਾ, ਤੇ ਤੁਹਾਨੂੰ ਲੱਗੇਗਾ ਕਿ ਲਾਊਡ ਹੈ, ਬੋਲਣਾ ਲਾਊਡ ਹੈ। ਚੁੱਕੇ ਰਹਿਤਲ ਜ਼ਿਆਦਾ ਪਿੰਡਾਂ 'ਚ ਸੀ ਨਾ, ਓਏ ਇੱਥੋਂ ਆਵਾਜ਼ ਮਾਰਨੀ ਪੈਂਦੀ ਸੀ। ਉਹ ਆਟੋਮੈਟਿਕ ਨਾ ਜੀ ਪੰਜਾਬ ਦਾ ਜਿਹੜਾ ਹੈ, ਮੈਂ ਇਹ ਗੱਲ ਬੜੀ ਪਹਿਲਾਂ ਕਹੀ ਸੀ ਕਿ ਭਾਈ ਜੀ ਦੇਖਣਾ ਤੁਸੀਂ ਹਿੰਦੀ ਜਿਹੜੀ ਇੰਡਸਟਰੀ ਹੈ ਨਾ ਬੱਬੇ, ਇਹ ਹੁਣ ਸਰਦਾਰਾਂ ਦੇ ਕਰੈਕਟਰਾਂ ਨਾਲ ਨੱਸਣਗੇ। ਇਹ ਬਾਖੁਦਾ ਬੜੀ ਦੇਰ ਪਹਿਲੇ ਕਹੀ ਸੀ। ਉਹਦੇ ਬਾਅਦ ਸਾਰੇ ਖਾਨਾਂ ਨੂੰ ਸਰਦਾਰ ਬਣਨਾ ਪੈ ਗਿਆ। ਕਿਉਂਕਿ ਜਦੋਂ ਦਲੇਰ ਮਹਿਦੀ ਆਇਆ ਨਾ ਜੀ, ਤੇ ਨੁਸਰਤ ਫਤਿਹ ਅਲੀ ਉਦੋਂ ਪਹਿਲੇ ਕੰਮ ਦੇਖੋ ਪੰਜਾਬ ਵਿੱਚ ਕਲਚਰ ਦੇ ਹਵਾਲੇ ਨਾਲ ਵੀ ਬੜਾ ਬੜਾ ਤਗੜਾ ਹੋਇਆ ਹੈ। ਪੰਜਾਬੀ ਜ਼ੁਬਾਨ ਨੂੰ ਅਗਰ ਤੁਸੀਂ ਪੂਰੀ ਦੁਨੀਆ 'ਚ ਫੈਲਦਾ ਵੇਖਦੇ ਹੋ ਤੇ ਇਹਦੇ 'ਚ ਕੋਈ ਡਾਊਟ ਨਹੀਂ ਕਿ ਨੁਸਰਤ ਫਤਿਹ ਅਲੀ ਦਾ ਬੜਾ ਵੱਡਾ ਹੱਥ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਹਦੇ 'ਚ ਆਪਣਾ ਭਾਜੀ ਜਿਹੜੇ ਨੇ ਜੀ ਪਹਿਲੇ ਸਿੰਗਰ ਆਪਣੇ, ਨਹੀਂ ਜੀ ਨਹੀਂ, ਉੱਥੇ ਇੰਡੀਆ ਦੇ ਗੁਰਦਾਸ ਮਾਨ ਜੀ ਤੋਂ ਸ਼ੁਰੂ ਹੋ ਜਾਵੋ, ਫਿਰ ਦਲੇਰ ਮਹਿਦੀ ਜੀ ਨੇ ਆ ਕੇ ਉਹਨੂੰ ਪੂਰੀ ਦੁਨੀਆ 'ਚ ਫੈਲਾਇਆ। ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ। ਤਾਹਿਰ ਸਾਹਿਬ ਯਾਦ ਜੇ ਦੁਬਈ 'ਚ ਇੱਕ ਸ਼ੋਰੂਮ ਤੇ ਉਹ ਦਲੇਰ ਮਹਿਦੀ ਨੂੰ ਵੇਖ ਕੇ ਤੇ ਅੰਗਰੇਜ਼ਣੀਆਂ ਇੰਜ ਕਰਨ ਲੱਗ ਪਈਆਂ, ਤੁਣਕ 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 ਤੁਣਕ। ਸੋ ਇਹਨਾਂ ਲੋਕਾਂ ਨੇ ਬੜਾ ਕੰਮ ਵੀ ਕੀਤਾ ਹੈ, ਔਰ ਸਾਡੇ ਇੱਥੇ ਵੀ ਹੁੰਦਾ ਹੈ, ਹੋ ਰਿਹਾ ਹੈ। ਮਗਰ ਇਹ ਚੁੱਕੇ ਲਾਊਡ ਹੈ, ਇਹ ਆਪੇ ਹੀ ਵੜਦਾ ਪਿਆ। ਹੁਣ ਫਿਲਮ ਇੰਡਸਟਰੀ ਜਿਹੜੀ ਹੈ ਨਾ ਜੀ, ਅਸੀਂ ਇੱਕ ਪੜ੍ਹਦੇ ਹੁੰਦੇ ਸਾਂ ਵੈਲੋਸਿਟੀ ਫਿਜ਼ਿਕਸ ਵਿੱਚ, ਸਾਊਂਡ ਦੀ ਇੱਕ ਵੈਲੋਸਿਟੀ ਹੁੰਦੀ ਹੈ, ਇੱਕ ਸਪੀਡ ਦੇ ਬਾਰੇ 'ਚ। ਹੁਣ ਮੈਨੂੰ ਯਾਦ ਨਹੀਂ, ਮੈਂ ਚੁੱਕੇ ਬੜੀ ਦੇਰ ਦਾ ਐਜੂਕੇਸ਼ਨ ਤੋਂ ਦੂਰ ਹੋ ਗਏ ਆ। ਕਿੱਡਾ ਬੁਰਾ ਲੱਗਦਾ ਮੇਰੇ ਮੂੰਹ ਐਜੂਕੇਸ਼ਨ, ਮੈਂ ਦੇਸੀ ਜਿਹਾ ਬੰਦਾ। ਤੇ ਉਹ ਨਾ ਜੀ ਇਸੇ ਤਰ੍ਹਾਂ ਮੈਂ ਸਮਝਣਾ ਕਿ ਜਿਹੜੀ ਲੁੱਕ ਹੈ ਨਾ ਜੀ, ਨਜ਼ਰ, ਇਹਦੀ ਵੀ ਇੱਕ ਵੈਲੋਸਿਟੀ ਸੈੱਟ ਹੋ ਜਾਂਦੀ ਹੈ। ਵੈਲੋਸਿਟੀ ਉਹ ਫਾਰਮੂਲਾ ਜਿਹਦੇ ਤਹਿਤ ਸਾਡਾ ਫੋਨ ਮਿਲਦਾ ਆਪਸ 'ਚ, ਟੈਲੀਫੋਨ ਦਾ ਜਿਹੜਾ ਕਨੈਕਟ ਹੁੰਦਾ ਹੈ ਨਾ ਜੀ, ਉਹ ਅਸੀਂ ਪੜ੍ਹਿਆ ਸੀ FSC 'ਚ ਕਿ ਉਹ ਪਤਾ ਨਹੀਂ ਮੈਟ੍ਰਿਕ 'ਚ, ਕਿ ਉਹ ਆਪਣਾ ਇਸੇ ਤਰ੍ਹਾਂ ਮੈਂ ਸਮਝਣਾ ਕਿ ਜਿਹੜਾ ਅੱਖਾਂ ਨੇ ਨਾ, ਫਰੀਕੁਐਂਸੀ, ਮਾਫੀ ਦੇ ਦੇਣਾ, ਵਾਹ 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 ਭਾਜੀ, ਬੜੀ ਮੇਰੇ ਫਰੀਕੁਐਂਸੀ, ਮੈਂ ਵੈਲੋਸਿਟੀ ਕਹਿ ਰਿਹਾ, ਵੈਲੋਸਿਟੀ ਹੋਰ ਚੀਜ਼ ਹੈ। ਅੱਛਾ, ਉਹ ਜਿਹੜੀ ਫਰੀਕੁਐਂਸੀ ਹੈ ਨਾ ਜੀ, ਉਹੋ ਹੀ ਫਾਰਮੂਲਾ ਅੱਖਾਂ 'ਚ ਵੀ ਹੈ ਇੱਕ। ਭਾਜੀ ਮੈਂ ਨਲਾਇਕ ਹੋ ਗਏ ਆ, ਮੈਨੂੰ ਮਾਫੀ ਦੇ ਦੇਣਾ। ਓਏ ਹੋਏ ਹੋਏ ਹੋਏ, ਕਿੰਨੀ ਸੋਹਣੀ ਗੱਲ ਕਰ ਰਹੇ ਹੋ ਤੁਸੀਂ। ਤੇ ਉਹ ਨਾ ਜੀ ਲਾਈਫ ਬੜੀ ਤੇਜ਼ ਹੋ ਗਈ ਹੈ, ਗੱਡੀ ਦੀ ਸਪੀਡ ਬੜੀ ਵੱਧ ਗਈ ਹੈ, ਚੂੰ ਪਾਂ ਕੀ ਟਾਂ ਹਲਲਾ ਹੋ ਗਈ ਹੈ। ਉਹਦੇ 'ਚ ਜਿਹੜਾ ਨਾ ਜੀ, ਉਹਦੇ 'ਚ ਇਸ ਵੇਲੇ ਪੰਜਾਬ ਦਾ ਕਲਚਰ ਜਿਹੜਾ ਹੈ ਉਹ ਇੰਤਹਾਈ ਸੂਟ ਕਰਦਾ ਹੈ। ਇਹ ਕਿਉਂ ਸਾਰੇ ਭੱਜਦੇ ਨੇ ਪੰਜਾਬੀ ਫਿਲਮਾਂ ਵੱਲ? ਅਸੀਂ ਵੀ ਇੱਥੇ ਲੱਗੇ ਹਾਂ, ਪੰਜਾਬੀ ਫਿਲਮ ਬਣਾਈਏ, ਪੰਜਾਬੀ ਫਿਲਮ ਬਣਾਈਏ। ਪੰਜਾਬ ਲੀਡ ਕਰ ਰਿਹਾ ਹੈ। ਪੰਜਾਬ ਦਾ ਕਲਚਰ ਇਸ ਵੇਲੇ ਪੂਰੀ ਦੁਨੀਆ 'ਚ ਬੜਾ ਸੋਹਣਾ ਮੰਨਿਆ ਜਾ ਰਿਹਾ ਹੈ। ਚਲੋ ਬਿਸਮਿਲ੍ਲਾ ਜਨਾਬ। ਅੱਛਾ ਸਰ, ਵਨ ਲਾਸਟ ਕੁਐਸਚਨ, ਇੱਕ ਦੋ ਕੁਐਸਚਨ ਉਹਨਾਂ ਦੀ ਗੱਲ ਸੁਣੋ ਪਹਿਲੇ ਪਲੀਜ਼। ਇਹ ਨਹੀਂ ਕੀਤਾ ਜਿਹੜੇ ਨਹੀਂ ਜੀ, ਉਹ ਤੇ ਪਹਿਲੇ ਗੱਲ ਕੀਤੀ ਹੈ ਮੇਰਾ ਹਾਲੇ, ਉਸ ਵੇਲੇ ਤੁਹਾਡੀ ਅੱਖ ਨਾ ਲੱਗ ਗਈ ਹੋਵੇ। ਅੱਛਾ, ਇਹ ਸੈਸ਼ਨ ਨੂੰ ਮੈਂ ਤਾਂ ਸਭ ਤੋਂ ਪਹਿਲੇ ਸ਼ੁਰੂ ਹੀ ਭਾਜੀ ਸੂਫੀਆਂ ਤੋਂ ਹੋਇਆ। ਜੀ ਜੀ, ਓ ਹੋ ਬੜੀ ਮਿਹਰਬਾਨੀ ਮੈਂ ਨਹੀਂ ਪਤਾ ਕੀ ਇਹ ਹੋਇਆ, ਕੀ ਬਦਕਿਸਮਤੀ ਨਾਲ ਕਿ ਅੱਜ ਕੱਲ ਦੇ ਹਾਲਾਤ ਜਾਂ ਪੰਜਾਬ ਜਿੱਥੇ ਵੀ ਹੈ, ਸੂਫੀ ਥਾਟ ਕਲਚਰ ਔਰ ਸ਼ੇਵਾ ਖਤਮ ਹੋ ਕੇ ਇਹ ਜਿਹੜਾ ਜਿਹਨੂੰ ਤੁਸੀਂ ਲਾਊਡ ਕਹਿ ਰਹੇ ਹੋ, ਡਾਂਗ ਸੋਟਾ ਨੱਚ ਆ ਗਿਆ। ਵਾਹ ਵਾਹ ਜੀ ਜੀ। ਵਨ ਲਾਸਟ ਕੁਐਸਚਨ ਮੈਡਮ ਦੀਪ ਤੁਹਾਡੇ ਕੋਲੋਂ। ਨਹੀਂ, ਟਾਈਮ ਥੋੜਾ ਵਾ, ਵਾਈਂਡ ਅਪ ਕਰਨਾ ਵਾ। ਚਲੋ ਕਲਿਆਣ ਕੁਇਕ ਬਸ। ਕਲਿਆਣ ਤੂੰ ਬਾਹਰ ਜਾ ਕੇ ਗੱਲ ਕਰ ਲਵੀਂ। ਗੱਲ ਤਾਂ ਉਹੀ ਹੈ ਤੇਰੀ। ਬਿਸਮਿਲ੍ਲਾ ਬਿਸਮਿਲ੍ਲਾ।
ਡਾਕਟਰ ਕਲਿਆਣ ਸਿੰਘ ਸਾਡੇ ਗਵਰਨਮੈਂਟ ਕਾਲਜ ਵਿੱਚ ਪੰਜਾਬੀ ਡਿਪਾਰਟਮੈਂਟ ਦੇ ਹੈੱਡ ਨੇ ਜੀ, ਔਰ ਮੇਰੇ ਛੋਟੇ ਭਰਾ ਨੇ, ਮੈਂ ਤਾਂ ਜ਼ਰਾ ਜ਼ਰੂਰਤ ਇਹੋ ਜਿਹੀ ਕਰ ਦੇਣਾ। ਬਹੁਤ ਪਿਆਰੇ ਇਹਨਾਂ ਨੇ ਇੱਥੇ ਪੰਜਾਬ ਵਾਸਤੇ, ਪੰਜਾਬੀ ਜ਼ੁਬਾਨ ਵਾਸਤੇ ਬੜੀ ਮਿਹਨਤ ਕੀਤੀ। ਬਹੁਤ ਮਿਹਰਬਾਨੀ। ਮੈਂ ਕਿਹਾ ਜੀ ਸਾਨੂੰ ਮਾਯੂਸ ਜਿਹੜਾ ਹੈ ਉਹ ਖਾਲਸਾ ਦਰਬਾਰ ਨੇ ਵੀ ਕੀਤਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਵੀ। ਉਸ ਤੋਂ ਵੇਖਿਆ ਜਾਏ ਤਾਂ 47 'ਚ ਜੋ ਵੰਡ ਹੋਈ ਉਸ ਵੇਲੇ ਜ਼ਿਆਦਾ ਮਾਯੂਸੀ ਹੋਈ, ਲੇਕਿਨ ਸਾਨੂੰ ਇੱਕ ਬਾਬਾ ਲੱਭ ਗਿਆ ਸੀ ਗੁਜਰਾਵਾਲੇ ਦਾ, ਔਰ ਉਹਨਾਂ ਨੇ ਘਰ ਘਰ ਜਾ ਕੇ, ਡਾਕਟਰ ਫਕੀਰ ਮੁਹੰਮਦ ਨੇ ਘਰ ਘਰ ਜਾ ਕੇ ਸਾਰਿਆਂ ਕੋਲੋਂ ਪੰਜਾਬੀ ਨਾ ਸਿਰ ਲਿਖਵਾਈ, ਬਲਕਿ ਮੈਂ ਇੱਕ ਇਸ਼ਾਰਾ ਇਹ ਵੀ ਦੇ ਦਿੰਦਾ ਕਿ 1963 ਦੇ ਵਿੱਚ ਇੱਕ ਪਠਾਨ ਕੋਲੋਂ ਪੰਜਾਬੀ ਰਸਾਲਾ ਲਹਿਰਾਂ ਕਢਾ ਲਿਆ ਸੀ। ਵਾਹ ਵਾਹ। ਸੋ ਇਹ ਬਸ ਇਹ ਲੰਮੀਆਂ ਗੱਲਾਂ ਨੇ ਨਾ ਜੀ, ਮਹਿਮਾਨ ਆਏ ਨੇ, ਮੈਂ ਉਹ ਤਫਸੀਲਾਂ ਤਾਰੀਖ ਦੱਸਣੀ ਨਹੀਂ ਚਾਹੁੰਦਾ, ਉਹ ਨਹੀਂ, ਸਾਰੀ ਨਹੀਂ, ਮੈਨੂੰ ਅੱਜ ਮਾਯੂਸੀ ਕਿਉਂ ਹੈ? ਕਿਉਂ ਹੈ? ਉਹ ਤਾਂ ਇੱਕ ਬਾਹਰ ਨਹੀਂ ਨਾ ਬੰਦੇ ਨਿਕਲਦੇ। ਹਾਂ, ਬਾਬਾ ਬਾਹਰ ਕਿਵੇਂ ਨਿਕਲਿਆ ਸੀ ਦੱਸਾਂ ਤੁਹਾਨੂੰ। ਇੱਥੇ ਪੰਜਾਬੀ ਜ਼ੁਬਾਨ, ਪੰਜਾਬੀ ਡਿਪਾਰਟਮੈਂਟ ਬੰਦ ਕਰ ਦਿੱਤਾ ਗਿਆ ਸੀ, ਇਹ ਕਹਿ ਕੇ, ਇਹ ਬਾਅਦ ਵਿੱਚ ਗਲਤਫਹਿਮੀਆਂ ਦੂਰ ਹੋ ਗਈਆਂ ਨੇ, ਇਸ ਗੱਲੋਂ ਇਹ ਗੱਲ ਕਰਦੇ ਆ, ਕੋਈ ਮਜ਼ਾਇਕਾ ਨਹੀਂ, ਇਹ ਕਹਿ ਕੇ ਬੰਦ ਕਰ ਦਿੱਤਾ ਗਿਆ ਸੀ ਜੀ ਇਹ ਸਿੱਖਾਂ ਦੀ ਜ਼ੁਬਾਨ ਹੈ ਤੇ ਸਿੱਖਾਂ ਨੇ ਬੜਾ ਸਾਡੇ ਤੇ ਜ਼ੁਲਮ ਕੀਤਾ ਤੇ ਇਹਨੂੰ ਬੰਦ ਕਰੋ। ਉਹ ਫਿਰ ਬਾਬੇ ਨੇ ਗੱਲ ਇਹ ਕੀਤੀ ਕਿ ਗੱਲ ਸੁਣੋ, ਇਹ ਸਿੱਖਾਂ ਦੀ ਜ਼ੁਬਾਨ ਨਹੀਂ, ਇਹ ਪੰਜਾਬ ਦੀ ਜ਼ੁਬਾਨ ਹੈ। ਇਹ ਬਾਬੇ ਫਰੀਦ ਦੀ ਜ਼ੁਬਾਨ ਹੈ, ਇਹ ਹਜ਼ਾਰਾਂ ਸਾਲ ਪਹਿਲੇ ਦੀ ਜ਼ੁਬਾਨ ਹੈ। ਇਹਨੂੰ ਸਦੀਆਂ ਨਹੀਂ ਹੋਈਆਂ, ਇਹਨੂੰ ਹਜ਼ਾਰਾਂ ਸਾਲ ਹੋ ਗਏ ਨੇ। ਇਸ ਵਾਸਤੇ ਫਿਰ ਉਹਨਾਂ ਨੇ ਬਾਬੇ ਸੂਫੀ ਤਬਸਮ ਨਾਲ, ਬਾਬਾ ਜ਼ਿਆ ਪੋਸ਼ੇ, ਸਾਰੇ ਬਾਬੇ ਬਾਹਰ ਕੱਢ ਕੇ ਟਾਂਗਿਆਂ ਦੇ ਜਲੂਸ ਕੱਢਿਆ ਸੀ ਮਾਲ ਰੋਡ ਤੇ। ਡਾਕਟਰ ਅਲਾਉਦੀਨ ਸਾਹਿਬ ਵਾਈਸ ਚਾਂਸਲਰ ਸਨ ਉਦੋਂ, ਤੇ ਡਾਕਟਰ ਸਾਹਿਬ ਉਹਦੇ ਕਮਰੇ 'ਚ ਵੜ ਕੇ ਤੇ ਥੱਲੇ ਆਪਣਾ ਸਾਫਾ ਲਾ ਕੇ ਫਰਸ਼ ਤੇ ਵਿਛਾ ਲਿਆ। ਉਹਨਾਂ ਕਿਹਾ ਜੀ ਪੰਜਾਬੀ ਡਿਪਾਰਟਮੈਂਟ ਸ਼ੁਰੂ ਕਰੋਗੇ ਤੇ ਮੈਨੂੰ ਇੱਥੋਂ ਉਠਾ ਲੈਣਾ, ਮੈਂ ਸੁੱਤਾ ਆ ਜੀ। ਉਹਦੇ ਦਫ਼ਤਰ 'ਚ ਲੰਮੇ ਪੈ ਗਏ ਹਨ ਉਸ ਜਲੂਸ ਦੇ ਬਾਅਦ, ਤੇ ਇਹ ਉੱਥੇ ਫਿਰ ਉਹ ਡਿਪਾਰਟਮੈਂਟ ਸ਼ੁਰੂ ਹੋਇਆ ਸੀ। ਸਾਰੇ ਹਰ ਦੂਸਰੇ ਪ੍ਰੋਗਰਾਮ ਵਿੱਚ ਵੀ ਕਈ ਕਹਿੰਦੇ ਨੇ ਅੱਗੇ ਅਸੀਂ ਲੱਗਾਂਗੇ ਤੇ ਲੰਮਿਆਂ ਤੁਹਾਂ ਪੈਣਾ, ਔਰ ਲੰਮਿਆਂ ਪਾਣ ਵਾਲਾ ਭਾਈ ਹੋਏ ਜਿਹੜਾ ਸ਼ਕਲੋਂ ਵੀ ਕਸਾਈ ਲੱਗ ਰਿਹਾ। ਅੱਛਾ ਸਰ, ਵਾਈਂਡ ਅਪ ਕਰਦੇ ਆ, ਯਾਨੀ ਲੰਮਿਆਂ ਪਾਣੀ ਮੈਨੂੰ ਛੁਰੀ ਫੇਰ ਛੱਡੀ। ਸੋ ਇਹ ਕਹਿਣਾ ਚਾਹੁੰਦੇ ਜੀ ਬਾਹਰ ਨਿਕਲਣਾ ਪਏਗਾ, ਅੱਗੇ ਵਧਣਾ ਪਏਗਾ, ਰੌਲਾ ਪਾਉਣਾ ਪਏਗਾ, ਆਪਣੀ ਪਾਰਟਿਸਿਪੇਸ਼ਨ ਕਰਦੇ ਰਹਿੰਦੇ ਆ ਅਸੀਂ ਜਿੰਨੇ ਜੋਗੇ ਹੈਗੇ ਆ। ਮੈਂ ਤੇ ਮੇਰਾ ਹਾਲੇ ਪਿਛਲਾ ਹਫਤਾ ਵੀ ਕਿਹਾ ਹੈ, ਕੋਈ ਇਹਨੂੰ ਨਰਸਰੀ ਤੋਂ ਸ਼ੁਰੂ ਕਰੋ, ਪੰਜਾਬੀ ਨੂੰ ਸ਼ੋਅ 'ਚ ਕਹਿੰਦਾ ਰਹਿਣਾ ਮੈਂ ਅਕਸਰ, ਤੇ ਇਹਦੇ ਵਾਸਤੇ ਵਾਕਈ ਬਿਲਕੁਲ ਅੱਜ ਦਾ ਵਿਚਾਰ ਇਕੱਠ ਜਿਹੜਾ, ਔਰ ਜਿੰਨੇ ਵੀ ਇਹਦੇ ਬਾਅਦ ਪਹਿਲੇ ਉਹਨਾਂ ਦੀ ਗੱਲ ਮੈਂ ਸੁਣ ਕੇ ਜਾਣੀ, ਮਾਫੀ ਦੇ ਦੇਣਾ। ਨਹੀਂ, ਮੇਰਾ ਨਾਮ ਦੀਪ ਹੈ ਜੀ, ਤੇ ਮੇਰਾ ਸਵਾਲ ਤੁਹਾਡੇ ਸਾਰਿਆਂ ਤੋਂ ਹੈ। ਤੁਸੀਂ ਸੈਲੈਬ੍ਰਿਟੀਜ਼ ਹੋ, ਇਕਬਾਲ ਕੈਸਰ ਨੂੰ ਕੱਢ ਕੇ, ਉਹਨਾਂ ਦੇ ਸਿਰ ਤੇ ਅਸੀਂ ਇੱਥੇ ਬੈਠੇ ਹਾਂ। ਮੇਰਾ ਸਵਾਲ ਇਹ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਕੋਈ ਫਿਊਚਰ ਹੈ ਕਿ ਇੱਥੇ ਪਾਕਿਸਤਾਨ ਵਿੱਚ ਪੰਜਾਬ ਦਾ ਕੋਈ ਟੀਵੀ ਚੈਨਲ ਜਿਹੜਾ ਪ੍ਰੋਪਰ ਇੱਕ ਟੀਵੀ ਚੈਨਲ, ਜਿਵੇਂ ਬਾਕੀ ਜ਼ਬਾਨਾਂ ਦੇ ਮੁਖਤਲਿਫ ਟੀਵੀ ਚੈਨਲ ਨੇ, ਉਹ ਬਣੇ, ਜਿਹੜਾ ਪੰਜਾਬੀ ਜ਼ਬਾਨ ਦੇ ਆਪਣੀ ਆਬਾਦੀ ਜਿਹੜੀ ਪੰਜਾਬ ਦੀ ਹੈ ਉਹਦਾ 65% ਬੱਚੇ 35 ਸਾਲ ਤੋਂ ਘੱਟ ਉਮਰ ਦੇ ਨੇ, ਉਹਨਾਂ ਬਾਲਾਂ ਦੀ ਗੱਲਬਾਤ ਲਈ ਕੋਈ ਟੀਵੀ ਤੇ ਉਹਨਾਂ ਦੀ ਗੱਲਬਾਤ, ਉਹਨਾਂ ਦੀ ਫਰਸਟ੍ਰੇਸ਼ਨਸ ਦੀ ਕੀ ਵਜ੍ਹਾ ਹੈ, ਤੇ ਉਹਨਾਂ ਨੂੰ ਬੋਲੀ ਦੀ ਤਰਫ ਕਿਵੇਂ ਲਿਆਉਣਾ। ਮੇਰਾ ਬਸ ਸਿਰਫ ਇਹ ਸਵਾਲ ਹੈ ਕਿ ਤੁਸੀਂ ਫਿਊਚਰ ਵਿੱਚ ਤੁਸੀਂ ਵਿਜ਼ਨਰੀ ਹੋ ਤਿੰਨੋਂ ਲੋਕ, ਤੇ ਤੁਸੀਂ ਫੋਰਸੀ ਕਰਦੇ ਹੋ ਕਿ ਅੱਗੇ ਐਵੇਂ ਹੋ ਸਕਦਾ ਹੈ? ਬਾਬਾ ਜੀ ਇਹ ਤੇ ਹੈਗਾ ਸੀ ਨਾ ਜੀ, ਪੀਟੀਵੀ ਤੁਹਾਨੂੰ ਯਾਦ ਹੋਣਾ ਹੈ, ਪੰਜਾਬੀ ਨੂੰ ਵੀ ਟਾਈਮ ਦਿੰਦੇ ਸਨ, ਬਲੋਚੀ ਨੂੰ ਵੀ ਟਾਈਮ ਦਿੰਦੇ ਸਨ, ਉਸ ਬਾਰੇ ਵੀ ਬੜਾ ਪਿੱਟੇ ਆ। ਉਹ ਜ਼ਰਾ ਐਵੇਂ ਅਜੀਬ ਜੀਆਂ ਗੱਲਾਂ ਲੱਗਦੀਆਂ ਨੇ। ਇੱਕ ਵਾਰੀ ਇੱਕ ਪ੍ਰਾਈਮ ਮਿਨਿਸਟਰ ਭਾਜੀ ਸਨ, ਕੀ ਉਹਨਾਂ ਦਾ ਮੈਂ ਹੁਣ ਤੁਹਾਨੂੰ ਦੱਸਾਂ, ਉਹਨਾਂ ਨੂੰ ਵੀ ਜਾ ਕੇ ਤਰਲਾ ਲਿਆ ਕਿ ਉਹ ਵਾਪਸ ਕਰੋ ਯਾਰ, ਖੁਦਾ ਵਾਸਤੇ ਹੈ ਜਿਹੜਾ ਪੀਟੀਵੀ ਦੇ ਉੱਤੇ ਇਲਾਕਾਈ ਲੈਂਗੁਏਜ ਦੇ ਉੱਤੇ ਪ੍ਰੋਗਰਾਮ ਹੁੰਦੇ ਸਨ, ਉਹ ਦੁਬਾਰਾ ਸ਼ੁਰੂ ਕਰੋ, ਨਾ ਇਸ ਤਰ੍ਹਾਂ ਕਰੋ। ਤੋ ਨਹੀਂ ਪਿਆ ਕੋਈ ਸੁਣਦਾ, ਉਹਦੇ ਵਾਸਤੇ ਰੌਲਾ ਬਹੁਤਾ ਪਾਉਣਾ ਹੀ ਪਏਗਾ, ਉਹ ਕਰਨਾ ਹੀ ਪਏਗਾ। ਬੜੀ ਅੱਛੀ ਗੱਲ ਇਹ ਹੋਣਾ ਚਾਹੀਦਾ। ਇਹ ਹੁੰਦਾ ਸੀ, ਇਹ ਜਿਸ ਤਰ੍ਹਾਂ ਪਿਆ ਕਹਿੰਦੇ ਨੇ ਜੀ ਚਾਚਾ ਕਲਿਆਣ ਭੱਜ ਨੱਸ, ਉਹ ਇਲਾਮਾ ਇਕਬਾਲ ਸਾਹਿਬ ਦੀ ਹੁਣ ਅਮੀਰ ਸਾਹਿਬ ਨੇ ਗੱਲ ਕੀਤੀ ਹੈ। ਉਹ ਡਾਕਟਰ ਫਕੀਰ ਹਰ ਦੂਜੇ ਦਿਨ ਸਿਆਲਕੋਟ ਅੱਪੜ ਜਾਂਦੇ ਹਨ, ਯੰਗ ਮੈਨ ਸਨ ਉਦੋਂ, ਤੇ ਡਾਕਟਰ ਸਾਹਿਬ ਨੂੰ ਜਾ ਕੇ ਬਹਿ ਜਾਂਦੇ ਹਨ ਉਹਨਾਂ ਕੋਲ ਕਿ ਤੁਹਾਡੀ ਇਸ ਵੇਲੇ ਤੁਹਾਨੂੰ ਪੜ੍ਹ ਰਹੇ ਨੇ, ਸੁਣ ਰਹੇ ਨੇ, ਤੇ ਪੰਜਾਬੀ ਲਿਖੋ।
ਉਹਦੇ 'ਚ ਬੜੇ ਬੜੇ ਮਜ਼ੇਦਾਰ ਵਾਕਿਆਤ ਵੀ ਨੇ। ਡਾਕਟਰ ਸਾਹਿਬ ਇੱਕ ਦਿਨ ਆਉਂਦੇ ਨੇ ਯਾਰ ਪੰਜਾਬੀ ਦੇ ਵਿੱਚ ਉਹ ਇਜ਼ਹਾਰ ਨਹੀਂ ਹੋ ਸਕਦਾ ਜੋ ਉਰਦੂ ਫਾਰਸੀ 'ਚ ਮੈਂ ਕਰ ਲੈਣਾ। ਉਹਨੇ ਕਿਹਾ ਕੀ ਨਹੀਂ ਹੋ ਸਕਦਾ? ਉਹ ਯੰਗ ਸਨ ਤੇ ਲਾਡ ਵੀ ਕਰਦੇ ਸਨ। ਉਹ ਕਹਿੰਦੇ ਨੇ ਇਹਨੂੰ ਕਰ ਹਾਂ ਇਹਦਾ ਪੰਜਾਬੀ, ਗੈਸੂਏ ਤਾਬਦਾਰ ਕੋ ਔਰ ਵੀ ਤਾਬਦਾਰ ਕਰ। ਤੇ ਉਹ ਬਾਬੇ ਨੇ ਉਸ ਵੇਲੇ ਕਹਿ ਤਾ ਲਿਸ਼ਕਣ ਵਾਲੀਆਂ ਜ਼ੁਲਫਾਂ ਤਾਂ ਹੀ ਹੋਰ ਜ਼ਰਾ ਲਿਸ਼ਕਾਂਦਾ ਜਾ। ਵਾਹ ਵਾਹ ਵਾਹ। ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ੇਰ ਇੱਕ ਬੁੱਕਸ ਵਿੱਚ ਕਲਿਆਣ ਨੂੰ ਪਤਾ ਹੋਣਾ ਹੈ, ਇਹ ਪੜ੍ਹੇ ਲਿਖੇ ਆਦਮੀ ਨੇ, ਮੈਂ ਤਾਂ ਨਲਾਇਕ ਹਾਂ। ਉਹ ਬਹੁਤ ਸਾਰੇ ਐਸੇ ਵਾਕਿਆਤ ਡਾਕਟਰ ਸਾਹਿਬ ਦੇ ਲਿਖੇ ਨੇ ਅਲਾਮਾ ਸਾਹਿਬ ਨਾਲ ਵੀ। ਫਿਰ ਸੂਫੀ ਸਾਹਿਬ ਕੋਲੋਂ ਬੜਾ ਪੰਜਾਬੀ ਲਿਖਾਈ, ਔਰ ਸੂਫੀ ਸਾਹਿਬ ਦੀ ਤੇ ਖੈਰ ਪੰਜਾਬੀ ਵੀ ਕਮਾਲ ਹੀ ਹੋਈ ਹੈ। ਉਹ ਤੇ ਬੜੇ ਵੱਡੇ ਉਸਤਾਦ ਆਦਮੀ ਟ੍ਰਾਂਸਲੇਟ ਕਰ ਛੱਡਿਆ ਪੰਜਾਬੀ 'ਚ। ਤੇ ਉਹ ਚਲੇ ਜੀ ਸਰ। ਤਗੜੀ ਹੈ, ਸਹੀ ਫਰਮਾ ਰਹੇ ਹੋ ਤੁਸੀਂ। ਬਸ ਇਹ ਸਾਰਿਆਂ ਨੂੰ ਰੌਲਾ ਪਾਉਣਾ ਪੈਣਾ। ਬਾਬਾ ਨਜਮੀ ਸਾਹਿਬ ਬੈਠੇ ਨੇ, ਇਹਨਾਂ ਵਾਸਤੇ ਕਲੈਪ ਕਰੋ। ਮੇਰੀ 2-3 ਵਾਰੀ ਮੇਰਾ ਧਿਆਨ ਪਿਆ ਏ, ਮੈਂ ਕਿਹਾ ਇਸ ਤੋਂ ਪਹਿਲੇ ਬਾਬੇ ਹੋਰੀ ਗਾਇਬ ਹੋ ਜਾਣ, ਮੈਂ ਇਹਨਾਂ ਦਾ ਜ਼ਿਕਰ ਕਰਦੀ ਹਾਂ। ਬਹੁਤ ਦੇਖੋ ਨਾ, ਸ਼ੁਕਰੀਆ। ਇਹ ਲੋਕ ਜਿਹੜੇ ਨੇ ਹੁਣ, ਜਿਹੜੇ ਚੰਦ ਲੋਕ ਨੇ ਉਹਨਾਂ 'ਚ ਲੀਡ ਕਰ ਰਹੇ ਨੇ ਤੇ ਭੱਜੇ ਫਿਰਦੇ ਨੇ, ਕਦੀ ਕੈਨੇਡਾ, ਕਦੀ ਕਿਧਰੇ, ਕਦੀ ਇੱਥੇ ਵੀ ਹਰ ਮਹਿਫਿਲ 'ਚ ਨਜ਼ਰ ਆਉਂਦੇ ਨੇ ਪੰਜਾਬੀ ਦੀ। ਇਸ ਤਰ੍ਹਾਂ ਬਸ ਸਾਰੇ ਜੁਪੇ ਰਹਿਣ ਤੇ ਰੱਬ ਬਿਹਤਰ ਕਰੇਗਾ। ਬਹੁਤ ਸ਼ੁਕਰੀਆ ਜੀ। ਇਹ ਵਿਚਾਰ ਇਕੱਠ ਜਿਹੜੇ ਪੰਜਾਬੀ ਪ੍ਰਚਾਰ ਦੇ ਬੈਨਰ ਤੇ ਪਲਾਕ ਦੇ ਬੈਨਰ ਥੱਲੇ ਹੋ ਰਹੇ ਨੇ, ਇਹਨਾਂ ਨੂੰ ਰੱਖਣ ਦਾ ਮਕਸਦ ਇੱਕ ਇਹ ਵੀ ਹੈ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਅਸੀਂ ਉਹਨਾਂ ਨੂੰ ਇਹ ਦੱਸ ਸਕੀਏ ਕਿ ਪੰਜਾਬੀ ਜ਼ੁਬਾਨ ਦੀ ਵੁਸਅਤ ਇਤਨੀ ਜ਼ਿਆਦਾ ਵਾ ਕਿ ਇਹ ਸਿਰਫ ਮਜ਼ਾਕ ਜਾਂ ਜੁਗਤ ਤੋਂ ਉੱਤੇ ਕਰਕੇ ਜਿਹੜਾ ਹੈਗਾ ਵਾ ਉਹ ਅੱਜ ਦੇ ਦੌਰ ਦੇ ਜਿਹੜੇ ਸੰਜੀਦਾ ਮੌਜ਼ੂਆਤ ਨੇ, ਜਿਹੜੇ ਰਿਸਰਚ ਦੇ ਮੌਜ਼ੂਆਤ ਨੇ, ਉਹਨਾਂ ਉੱਤੇ ਵੀ ਇਹ ਆਪਣੀ ਜਿਹੜੀ ਗ੍ਰਿਪ ਹੈਗੀ ਆ ਰੱਖਦੀ ਆ, ਉਹਨਾਂ ਨੂੰ ਵੀ ਇਹ ਆਪਣੇ ਅੰਦਰ ਸਮੋ ਸਕਦੀ ਆ। ਤੇ ਬਹੁਤ ਬਹੁਤ ਸ਼ੁਕਰੀਆ ਇਸ ਸੈਸ਼ਨ ਵਾਸਤੇ। ਖੁਦਾ ਹਾਫਿਜ਼। ਬਹੁਤ ਮੁਹੱਬਤ, ਬਹੁਤ ਮਿਹਰਬਾਨੀ। ਤੇ ਮੈਂ ਸੁਹੇਲ ਸਾਹਿਬ ਲਈ ਇੱਕ ਨਾਲ ਜਾਂਦਿਆਂ ਵੀ ਕਰਦੇ ਹਾਂ ਕਿ ਪੰਜਾਬੀ ਅਸੀਂ 5000 ਸਾਲ ਤੋਂ ਆ, ਪਾਕਿਸਤਾਨੀ ਅਸੀਂ 75 ਸਾਲਾਂ ਤੋਂ ਆ। ਪਾਕਿਸਤਾਨ ਨਾਂ ਦੀ ਕੋਈ ਕੌਮ ਪਹਿਲੇ 47 ਤੋਂ ਪਹਿਲੇ ਵਜੂਦ ਨਹੀਂ ਸੀ ਰੱਖਦੀ। ਉਰਦੂ ਸਾਡੀ ਸਟੇਟ ਲੈਂਗੁਏਜ ਹੈ, ਸਰਕਾਰੀ ਬੋਲੀ ਹੈ। ਅਸੀਂ ਪਸ਼ਤੋ ਵੀ, ਬਲੋਚੀ ਵੀ, ਸਿੰਧੀ ਵੀ, ਪੰਜਾਬੀ ਇਸ ਮੁਲਕ ਦੀਆਂ ਕੌਮੀ ਜ਼ੁਬਾਨਾਂ ਨੇ। ਹੈ ਇਹ ਔਰ ਇਹ ਸੈਨੇਟ 'ਚ ਇਹ ਬਿੱਲ ਵੀ ਆਇਆ ਕੌਮੀ ਜ਼ੁਬਾਨਾਂ ਦਾ। 5 ਕੌਮੀ ਜ਼ੁਬਾਨਾਂ ਉਰਦੂ ਸਮੇਤ ਨੇ। ਸੋ ਅੱਗੇ ਅਸੀਂ ਅਗਰ ਪੰਜਾਬੀ ਨੂੰ ਪਾਕਿਸਤਾਨ ਦੀ ਕੌਮੀ ਜ਼ੁਬਾਨ ਨਹੀਂ ਕਹਾਂਗੇ ਤਾਂ ਸਟੇਟ ਦੀ ਲੈਂਗੁਏਜ ਹੋਰ ਹੈ, ਸਰਕਾਰੀ ਰਾਬਤੇ ਦੀ। ਪਰ ਕੌਮੀ ਜ਼ੁਬਾਨ ਜਿਹੜੀ ਹੈ ਉਹ ਪੰਜਾਬੀ ਹੈ, ਪਸ਼ਤੋ ਹੈ, ਬੰਗਾਲੀ ਸੀ, ਬਲੋਚੀ ਹੈ ਤੇ ਸਿੰਧੀ ਹੈ। ਇਹ ਸਵਾਲ ਹੈ, ਕੌਮੀ ਜ਼ੁਬਾਨ ਹੀ ਕਹਿਣਾ ਹੈ, ਉਸ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ। ਹਾਂ, ਸਰਕਾਰੀ ਬੋਲੀ ਹੋਰ ਹੈ, ਕੌਮੀ ਜ਼ੁਬਾਨ ਹਾਂ ਉਹ 2% ਲੋਕਾਂ ਦੀ ਸਰਕਾਰੀ ਹੋ ਗਈ। ਬਿਸਮਿਲ੍ਲਾ। ਦੋਸਤੋ, ਅਸੀਂ ਇਸ ਸੈਸ਼ਨ ਦੇ ਨਾਲ ਹੀ ਅਗਲਾ ਸੈਸ਼ਨ ਸ਼ੁਰੂ ਕਰਨ ਲੱਗੇ ਹਾਂ ਤੇ ਅਗਲਾ ਸੈਸ਼ਨ ਵਿਚਾਰ ਇਕੱਠ ਹੈ ਪਾਕਿਸਤਾਨ ਵਿੱਚ ਕੌਮੀ ਜ਼ੁਬਾਨਾਂ ਦਾ ਸਟੇਟਸ।
ਸਟੇਟਸ ਆਫ ਨੈਸ਼ਨਲ ਲੈਂਗੁਏਜਸ ਇਨ ਪਾਕਿਸਤਾਨ। ਤੇ ਸਾਰੇ ਦੋਸਤਾਂ ਨੂੰ ਅਸੀਂ ਕਹਾਂਗੇ ਕਿ ਆਪਣੀ ਆਪਣੀ ਨਸ਼ਿਸਤਾਂ ਤੇ ਤਸ਼ਰੀਫ ਰੱਖਣ। ਸਾਰੇ ਦੇ ਸਾਰੇ ਮਹਿਮਾਨ ਵੀ ਤੁਸੀਂ ਇਹ ਸੈਸ਼ਨ ਸਾਡੇ ਜਿੰਨੇ ਦੋਸਤ ਆਏ ਨੇ, ਮੇਰਾ ਖਿਆਲ ਸਭ ਨੂੰ ਬਾਹਰ ਜਾਣ ਦੀ ਨਹੀਂ ਕਿ ਕਾਹਦੀ ਪੈ ਗਈ ਹੈ ਕਾਹਲੀ ਤੁਹਾਨੂੰ। ਤੇ ਸਾਰੇ ਦੇ ਸਾਰੇ ਦੋਸਤ ਬੈਠੇ ਰਹੋ। ਅਸੀਂ ਅਗਲਾ ਸੈਸ਼ਨ ਡਾਕਟਰ ਸਈਦ ਪੁੱਟਾ ਸਾਹਿਬ ਔਰ अशोक कुमार जी, डॉक्टर अशोक कुमार जहांज़ेब बलोच और हम इमाद खान साहब, ये साढ़े अज के पैनलिस्ट ने। उन्होंने अज के पैनल नहीं, बैठो। अच्छा, ये सुहेल साहब के नाल ही सन सारे। अच्छा, तो आ जाओ फिर सैशन शुरू करिए। मैनेजमेंट कई लै के शुरू हो जी है वो हुण सलैब्रिटी का मामला, असी कि मैनेजमेंट खराब कर दी है। इनफॉर्मेशन सैशन चलते दे विच की पास करिए। बजुर्गान ने उन्होंने अपने मामलात ने बाहर लिखा होया, सारे प्रोग्राम भी लगे हुए ने, स्कैजूल भी सोशल मीडिया पर भी अपलोडेड है, ईच एंड एवरीथिंग। तो वो है कि यार बाहर इन्फॉर्मेशन डेस्क बनया है कि कुछ भी पूछना है तो साढ़े को आके पूछ लो। लेकिन ये कि असी इत्थे आके पेड़ दे विच आके हर बजुर्ग ने, तुहानूं पता ना कि वो एक गल ठोक देनी हुंदी है ते हुंदी होई रोक देनी हुंदी है। बह जाओ हुण सारे दे सारे सारे दोस्त उत्ते चढ़ाई करो, उतलियां नशिस्तां ते बैठ जाओ। दरम्यान वाले जिहड़े पिछे लोग ने वो सारे अगे आ जाण। ते वाजी वाह, डॉक्टर फातिमा फयाज जी तुसीं भी आए हो, जी आयां नूं। अज तो लम्स आया सारा भर के आया, मैंने तो लगता 2-3 ट्रालियां लम्स तो आईयां ने। 4 4 5 5 बस मैं हाँ नहीं टोटल 4 है, हाँ 5 ने, 4 जुबाना, 4 ही लोग। मेरा ख्याल है कि खामोशी, क्योंकि मैं आप एज ए मॉडरेटर बह जाना तो फिर मैं किसी को कुछ कह नहीं सकना, मैनू रोकना ना पवे किसी तरह का भी कोई। मैं नहीं चाहता कि ये बड़ी अहम गल है, ये पूरे पाकिस्तान की गल है, पाकिस्तान के नाल विच वसदियां सारियां कौमीतां की गल है, सिंधियां की गल है, पश्तूना की गल है, बलोचां की गल है, तो पंजाबियां की गल है। तो पूरे देश दे विच इन्हां ज़ुबानां दे मुकाम मुरातबे की गल है, इन्हां दे नाल जो होया बीतिया है उहदी गल है। सो यह जिहड़ा सैशन है ये समझना कि सब तो अहम सैशन है, जिहदे विच सिर्फ पंजाबी नहीं, इहदे विच बलोच भी ने, इहदे विच सिंधी ने, और इस दे विच पख्तून ने, पश्तून ने, और इहदे विच पंजाबी ने, और उहदे विच सारे दे सारे जिन्ने लोग ने सारे प्रोफैसरस ने, उस्ताद ने, अपनी अपनी जुबान दे, उन्हां दा अपना अपना उचेचा कम है। इस करके मैं थोड़ा जिहा कह लो कि 10 बजा रहे हैं, 2 बजा रहे हैं या 1 बजा रहे हैं, चीज़ां सैटल हो जाण, माइक सैट हो जाण, तो मैं अपने पैनलिस्टां नूं बुलावां। तो मैनूं यकीन है कि अज दी जिहड़ी ਇਹ ਜਿਹੜਾ सैशन है ਇਹਦੇ ਵਿੱਚ भी तुसीं पाकिस्तान दे विच तालीम तो लैके और वो ज़बानां जिन्हां दे विच तालीम दित्ती जा रही है किहो जी दित्ती जा रही है, और ये 17 सालां दे विच ਇੱਥੇ दी कौमीतां दे नाल बतौर कौम, बतौर एक अलग यूनिट, एक सूबे दे स्टेट दे, और उसकी जुबान और कल्चर के नाल की सलूक होया, उसका की मुकाम रतबा बनया, इस हवाले के नाल अज का ये सैशन है। सो मैं एज ए मॉडरेटर भी मैं इतों माइक के उत्तों ही बुला लेना कि सब तो पहले मैं गवर्नमेंट कॉलेज यूनिवर्सिटी शोभा पंजाबी के चेयरमैन साढ़े पंजाब के बड़े उगे फोकलोरिस्ट, बहुत वड्डे उस्ताद ने, खोजकार ने, पारख ने, जिन्हों ने पंजाब का पूरा इंडिजीनस नॉलेज जोड़ा है वो इकट्ठा किया, वड्डियां सारियां जिल्दां दे विच उन्हां दा वो काम छपिया है। तो साढ़े खोजी ने और कहानीकार भी ने, बहुत वधिया पारख क्रिटिक ने जनाब प्रोफैसर डॉक्टर सईद पुट्टा साहब, उन्होंने मैं कहांगा कि एज ए पैनलिस्ट तशरीफ लियाओ। जनाब प्रोफैसर डॉक्टर सईद पुट्टा जी सेंटर
ਅਗਲੇ ਹੁਣ ਮੈਂ ਲਮਸ ਯੂਨੀਵਰਸਿਟੀ, ਲਾਹੌਰ ਯੂਨੀਵਰਸਿਟੀ ਆਫ ਮੈਨੇਜਮੈਂਟ ਸਾਇੰਸਿਜ਼ ਤੋਂ ਪ੍ਰੋਫੈਸਰ ਜਹਾਂਜ਼ੇਬ ਬਲੋਚ ਉਹਨਾਂ ਨੂੰ ਕਹਾਂਗਾ, ਜੋ ਹਿਸਟਰੀ ਦੇ ਪੋਸਟ ਡਾਕ ਉੱਥੇ ਕਰ ਰਹੇ ਨੇ, ਉੱਥੇ ਪੜ੍ਹਾਉਂਦੇ ਨੇ ਔਰ ਸੂਝਵਾਨ ਨੇ, ਪਾਰਕ ਨੇ, ਜਨਾਬ ਪ੍ਰੋਫੈਸਰ ਜਹਾਂਜ਼ੇਬ ਬਲੋਚ, ਉਹਨਾਂ ਨੂੰ ਕਹਾਂਗਾ ਕਿ ਉਹ ਤਸ਼ਰੀਫ ਲੈ ਕੇ ਆਉਣ। ਹੈ ਓ ਸੌਰੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਔਰ ਲਮਜ਼ ਵਿੱਚ ਉਹ ਸਿੰਧੀ ਪੜ੍ਹਾ ਰਹੇ ਨੇ। ਸਾਡੇ ਅਗਲੇ ਪੈਨਲਿਸਟ ਜੋ ਪ੍ਰੋਫੈਸਰ ਅਸ਼ੋਕ ਕੁਮਾਰ ਜੀ, ਉਹਨਾਂ ਨੂੰ ਕਹਾਂਗੇ ਕਿ ਉਹ ਐਜ਼ ਏ ਪੈਨਲਿਸਟ ਤਸ਼ਰੀਫ ਲਿਆਉਣ। ਸਿੰਧੀ ਬੋਲੀ ਦੇ ਉਸਤਾਦ ਨੇ ਔਰ ਇੰਡਸ ਐਸੋਸੀਏਸ਼ਨ ਜਿਹੜੀ ਕਿ ਇੱਕ ਵੱਡੀ ਤਨਜ਼ੀਮ ਹੈ ਪੂਰੇ ਸਿੰਧੀ ਲੋਕਾਂ ਦਾ ਆਪਣੀ ਬੋਲੀ ਔਰ ਕਲਚਰ ਦੇ ਨਾਲ ਜੁੜਤ। ਲਾਹੌਰ ਦੇ ਵਿੱਚ ਜਿਹੜੇ ਹੁਣੇ ਸੁਹੇਲ ਅਹਿਮਦ ਸਾਹਿਬ ਜ਼ਿਕਰ ਕਰ ਰਹੇ ਸੀ ਕਿ ਸਿੰਧੀਆਂ ਨੇ ਬੜਾ ਵੱਡਾ ਹਰ ਸਾਲ ਬਲਕਿ ਸਾਲ 'ਚ ਕਈ ਈਵੈਂਟ ਕਰਦੇ ਨੇ ਔਰ ਸਿੰਧ ਉਹ ਇਕੱਠੇ ਹੋ ਕੇ ਮੇਲਾ ਮਨਾਉਂਦੇ ਨੇ। ਉਹ ਮੇਲਾ ਮਨਾਉਣ ਵਾਲਿਆਂ 'ਚੋਂ, ਉਹ ਜਸ਼ਨ ਲਾਉਣ ਵਾਲਿਆਂ ਵਿੱਚੋਂ ਅਸ਼ੋਕ ਕੁਮਾਰ ਸਾਹਿਬ ਨੇ। ਇਹਨਾਂ ਵਾਸਤੇ ਬਹੁਤ ਤਾੜੀਆਂ। ਇੰਡਸ ਐਸੋਸੀਏਸ਼ਨ ਦੇ ਇਹ ਆਗੂਆਂ 'ਚ ਸ਼ਾਮਲ ਨੇ। ਤੇ ਹੁਣ ਮੈਂ ਪ੍ਰੋਫੈਸਰ ਇਮਾਦ ਖਾਨ ਜੀ ਹੋਰਾਂ ਨੂੰ ਦਾਵਤ ਦਿਆਂਗਾ, ਉਹ ਆਵਣ। ਉਹ ਵੀ ਖੋਜ ਪਰਖ ਦਾ ਕੰਮ ਕਰ ਰਹੇ ਨੇ ਲਾਹੌਰ ਯੂਨੀਵਰਸਿਟੀ ਆਫ ਮੈਨੇਜਮੈਂਟ ਸਾਇੰਸਿਜ਼ ਦੇ ਵਿੱਚ। ਪਸ਼ਤੋ ਜ਼ੁਬਾਨ ਦੇ ਉਹ ਉਸਤਾਦ ਨੇ ਪ੍ਰੋਫੈਸਰ ਇਮਾਦ ਖਾਨ ਜੀ, ਉਹਨਾਂ ਵਾਸਤੇ ਬਹੁਤ ਜ਼ਿਆਦਾ ਤਾੜੀਆਂ। ਮੇਰਾ ਖਿਆਲ ਉਹ ਜਹਾਂਜ਼ੇਬ ਪਿਛਲਾ ਹਟਾ ਦਈਏ ਅਸੀਂ ਇੱਕ। ਤੇ ਇਸ ਸੈਸ਼ਨ ਨੂੰ ਮੈਂ ਮੋਡਰੇਟ ਕਰ ਰਿਹਾ। ਅਫਜ਼ਲ ਸਾਹਿਰ ਮੇਰਾ ਨਾਂ ਹੈ ਤੇ ਬਾਕੀ ਮੈਨੂੰ ਮੇਰੇ ਬਾਰੇ ਕੁਝ ਨਹੀਂ ਪਤਾ। ਕੀ ਜਾਣਾ ਮੈਂ ਕੌਣ? ਮੈਂ ਨਿਮਾਣਾ ਜਿਹਾ ਪੰਜਾਬੀ ਦਾ ਸੇਵਕ ਹਾਂ ਤੇ ਪੰਜਾਬੀ ਇਲਮ ਅਦਬ ਦੇ ਨਾਲ, ਲਿਖਤ ਪੜ੍ਹਤ ਨਾਲ, ਮੀਡੀਆ ਦੇ ਨਾਲ, ਪੰਜਾਬੀ ਸ਼ਾਇਰੀ ਨਾਲ ਮੇਰੀ ਜੁੜਤ ਹੈ ਤੇ ਨਾਲ ਪੰਜਾਬੀ ਜ਼ੁਬਾਨ ਦੇ ਲਈ ਕੰਮ ਕੀਤਾ। ਕਿ ਸਿਰਫ 32 ਸਾਲ ਤੋਂ ਲਾਹੌਰ 'ਚ ਮੈਂ ਪੰਜਾਬੀ ਰਸਾਲਿਆਂ ਦੇ ਨਾਲ ਮੇਰੀ ਔਰ ਉਹਦੇ ਵਿੱਚ ਮੇਰਾ ਕੰਮ ਹੈ। ਤਨਜ਼ੀਮਾਂ ਦੇ ਵਿੱਚ ਵੀ ਕੀਤਾ ਬਹੁਤ ਕੁਝ। ਸੋ ਅੱਜ ਦਾ ਇਹ ਜਿਹੜਾ ਸੈਸ਼ਨ ਹੈ, ਸਟੇਟਸ ਆਫ ਨੈਸ਼ਨਲ ਲੈਂਗੁਏਜਸ ਇਨ ਪਾਕਿਸਤਾਨ, ਇਹੀ ਗੱਲ ਜਿਹੜੀ ਹੁਣੇ ਕੀਤੀ ਸੁਹੇਲ ਅਹਿਮਦ ਸਾਹਿਬ ਨਾਲ ਕਿ ਇਲਾਕਾਈ ਜ਼ੁਬਾਨਾਂ, ਮੁਜ਼ਾਫਾਤੀ ਜ਼ੁਬਾਨਾਂ, ਸੂਬਾਈ ਜ਼ੁਬਾਨਾਂ ਕਹਿ ਕੇ ਸਾਨੂੰ ਸਾਡੀ ਉਸ ਕੌਮੀਅਤ ਤੋਂ ਜਿਹੜੀ ਪਸ਼ਤੂਨਾਂ ਦੀ ਹਜ਼ਾਰਾਂ ਸਾਲ ਦੀ ਤਵਾਰੀਖ ਹੈ, ਬਲੋਚਾਂ ਦੀ ਹਜ਼ਾਰਾਂ ਸਾਲ ਦੀ ਤਵਾਰੀਖ ਹੈ, ਸਿੰਧੀਆਂ ਦੀ ਹਜ਼ਾਰਾਂ ਸਾਲ ਦੀ ਤਵਾਰੀਖ ਹੈ, ਅਸੀਂ ਪੰਜਾਬੀਆਂ ਦੀ ਵੀ ਸਾਂ, ਇਹ ਪੂਰੀ ਵਸੋਂ ਦੀ। ਔਰ ਇਹ ਸਾਰੀਆਂ ਕੌਮਾਂ ਨੇ ਜਿਨ੍ਹਾਂ ਦੇ ਆਪਣੇ ਪਹਿਰਾਵੇ ਨੇ, ਉਹਨਾਂ ਦੀ ਆਪਣੀ ਬੋਲੀ ਹੈ। ਬੋਲੀ ਦੇ ਨਾਲ ਹੀ ਕੌਮ ਵੱਖਰੀ ਹੁੰਦੀ ਹੈ। ਪਰ ਸਾਨੂੰ ਇਹ ਇੱਕ ਜੋ 70 ਸਾਲ 'ਚ ਜਿਹੜੇ ਨੈਰੇਟਿਵ ਸਾਡੇ ਸਿਰਾਂ 'ਤੇ ਮੜੇ ਗਏ, ਉਹ ਉਹਦਾ ਅਸੀਂ ਭੁਗਤਾਨ ਪੈ ਕਰਨੇ ਆ। ਔਰ ਇਸ ਕਰਕੇ ਸਾਡੀ ਜਿਹੜੀ ਕੌਮੀ ਪਛਾਣਾਂ ਸਨ, ਉਹਨਾਂ ਤੋਂ ਸਾਨੂੰ ਦੂਰ ਕੀਤਾ ਗਿਆ। ਸੋ ਗੱਲਾਂ ਲੰਬੀਆਂ ਨਾ ਕਰੀਏ ਕਿਉਂਕਿ ਅਸੀਂ 40-50 ਮਿੰਟ 'ਚ ਸੈਸ਼ਨ ਨੂੰ ਮੁਕਾਉਣਾ। ਅਤੇ ਮੈਂ ਪ੍ਰੋਫੈਸਰ ਡਾਕਟਰ ਸਈਦ ਪੁੱਟਾ ਜੀ ਹੋਰਾਂ ਤੋਂ ਹੀ ਇਹ ਗੱਲ ਕਰਾਂਗਾ ਸ਼ੁਰੂ ਕਿ ਹੁਣ ਮੁਕਾਮੀ ਜ਼ਬਾਨਾਂ ਦੇ, ਕਿਉਂਕਿ ਸਾਰੇ ਦਾਨਿਸ਼ਵਰ ਨੇ, ਜਿਹਨੂੰ ਮੁਕਾਮੀ ਜ਼ਬਾਨਾਂ ਕਹਿ ਲਓ, ਅਸੀਂ ਤਾਂ ਕੌਮੀ ਜ਼ਬਾਨਾਂ ਕਹਾਂਗੇ। ਜ਼ਾਹਿਰ ਇਹਨਾਂ ਦੀ ਆਪਸੀ ਸਾਂਝ ਜਿਹੜੀ ਉਹ ਬਣਨੀ ਚਾਹੀਦੀ ਸੀ। ਵਫਾਕੀਅਤ ਦਾ, ਫੈਡਰੇਸ਼ਨ ਦਾ, ਯੂਨਿਟੀ ਦਾ ਬੜਾ ਰੌਲਾ, ਬੜੇ ਇੱਥੇ ਫੱਟੇ ਲਾਏ ਗਏ, ਲੇਕਿਨ ਇੱਕ ਦੂਜੇ ਨੂੰ ਇੱਕ ਦੂਜੇ ਦੀ ਜ਼ੁਬਾਨ 'ਤੇ ਪੜ੍ਹਨ ਨਹੀਂ ਦਿੱਤੀ ਅਸੀਂ। ਹੁਣ ਆ ਕੇ ਥੋੜ੍ਹੀ ਜਿਹੀ ਸ਼ੁਰੂ ਹੋਈ ਹੈ ਕਿ ਲਾਹੌਰ ਦੇ ਵਿੱਚ ਸਿੰਧੀ ਔਰ ਬਲੋਚੀ ਔਰ ਪਸ਼ਤੋ ਉਤਲੇ ਲੈਵਲ 'ਤੇ ਉਸਤਾਦ ਜਿਹੜੇ ਯੂਨੀਵਰਸਿਟੀ ਲੈਵਲ 'ਤੇ ਆ ਗਏ ਨੇ। ਲੇਕਿਨ ਇਹ ਕਿ ਅਗਰ ਕੋਈ ਬੇਸਿਕ ਪੜ੍ਹਨਾ ਚਾਹੁੰਦਾ, ਪੰਜਾਬ ਇਸ ਗੱਲੋਂ ਕੀ ਕਰੇ ਕਿ ਜੇ ਪੰਜਾਬ ਦੇ ਵਿੱਚ ਪੰਜਾਬੀ ਬੇਸਿਕ ਨਹੀਂ ਹੈ ਤਾਂ ਹੋਰ ਜ਼ੁਬਾਨਾਂ, ਅਰਬੀਆਂ, ਫਾਰਸੀਆਂ ਅਸੀਂ ਪੜ੍ਹ ਲਈਆਂ ਨੇ, ਉਹ 6ਵੀਂ 'ਚ ਵੀ ਲਾਗੂ ਹੋ ਗਈਆਂ, ਟੀਚਰਸ ਵੀ ਉਹਦੇ ਪ੍ਰੋਵਾਈਡ ਹੋ ਗਏ, ਪਰ ਪੰਜਾਬੀ ਦੀ ਅਜੇ ਤੱਕ ਕਾਇਦਾ ਵੀ ਪੰਜਾਬੀਆਂ ਨੇ ਨਹੀਂ ਵੇਖਿਆ। ਇਹ 17 ਸਾਲਾਂ 'ਚ ਸਾਡੀ ਹੁਣ ਤੱਕ ਦੀ ਤਲੀਮੀ ਹਾਲਤ ਹੈ ਪੰਜਾਬੀ ਦੇ ਵਿੱਚ। ਇਸ ਹਵਾਲੇ ਨਾਲ ਹੀ ਮੈਂ ਡਾਕਟਰ ਸਈਦ ਪੁੱਟਾ ਸਾਹਿਬ ਨੂੰ ਕਹਾਂਗਾ ਕਿ ਇੱਕ ਤਾਂ ਉਹ ਪੰਜਾਬੀ ਜ਼ੁਬਾਨ ਵਿੱਚ ਜਿਹੜਾ ਤਾਲੀਮ ਦਾ ਨਿਜ਼ਾਮ ਜੇ ਕਦੀ ਰਿਹਾ, ਜੋ ਕਿ ਜ਼ਰੀਆ ਰਿਹਾ, ਜੇ ਉਹ ਰਿਹਾ ਤਾਂ ਉਸ ਨੂੰ ਫਿਰ ਅੱਗੋਂ ਕੱਢਿਆ ਕਿਵੇਂ ਗਿਆ। ਉਸ ਤੋਂ ਬਾਅਦ ਪਾਕਿਸਤਾਨ ਦੇ ਪੂਰੇ ਸਫ਼ਰ ਦੇ ਵਿੱਚ ਪੰਜਾਬੀ ਬੋਲੀ
ਲਾਗੂ ਨਾ ਹੋਣ ਨਾਲ, ਤਾਲੀਮ 'ਚ ਨਾ ਹੋਣ ਨਾਲ ਸਾਡੇ ਉਸ ਬੋਲੀ ਦੇ ਸਟੇਟਸ ਦਾ ਕੀ ਬਣਿਆ, ਇਹਦੇ ਉੱਤੇ ਚਾਨਣੀ ਪਾਓ। ਬਹੁਤ ਮਿਹਰਬਾਨੀ ਜਨਾਬ ਸੈਰ ਸਾਹਿਬ। ਅਸਲ ਵਿੱਚ ਪੰਜਾਬੀ ਨਾਲ ਇਤਨਾ ਬੁਰਾ ਹੋਇਆ ਹੈਗਾ ਕਿ ਸਾਨੂੰ ਯਾਦ ਹੀ ਨਹੀਂ ਰਹਿੰਦਾ ਕਿ ਕਦੀ ਸਾਡੀ ਬੋਲੀ ਦਾ ਇਸ ਧਰਤੀ ਉੱਤੇ ਕੋਈ ਮਕਾਮ ਵੀ ਐਸੇ ਹੋਇਆ। ਇੰਜ ਕਿ 1849 'ਚ ਅੰਗਰੇਜ਼ ਨੇ ਪੰਜਾਬ 'ਤੇ ਕਬਜ਼ਾ ਕੀਤਾ ਔਰ ਉਸਨੇ ਫਾਰਸੀ ਦਾ ਪੱਤਾ ਕੱਢ ਦਿੱਤਾ। ਫਾਰਸੀ ਪਹਿਲੇ ਸਰਕਾਰੀ ਜ਼ਬਾਨ ਸੇ, ਉਹਦੀ ਜਗ੍ਹਾ 'ਤੇ ਉਸਨੇ ਅੰਗਰੇਜ਼ੀ ਲਿਆਂਦੀ। ਫਿਰ ਦੂਸਰਾ, ਉਹਨੇ ਸਾਰੇ ਹਿੰਦੁਸਤਾਨ ਨੂੰ ਇਹ ਹੱਕ ਦਿੱਤਾ ਕਿ ਉਹ ਆਪਣੀ ਮਾਦਰੀ ਜ਼ਬਾਨਾਂ ਦੇ ਵਿੱਚ ਤਾਲੀਮ ਹਾਸਿਲ ਕਰ ਸਕਦੇ ਨੇ। ਪੰਜਾਬੀਆਂ ਨਾਲ ਇਹ ਹੋਇਆ ਕਿ ਅੰਗਰੇਜ਼ਾਂ ਨੇ ਪੰਜਾਬੀ ਨੂੰ ਪ੍ਰਾਇਮਰੀ ਐਜੂਕੇਸ਼ਨ ਦੇ ਤੌਰ 'ਤੇ ਐਕਸੈਪਟ ਨਹੀਂ ਕੀਤਾ ਔਰ ਡੰਡੇ ਦੇ ਜ਼ੋਰ ਨਾਲ ਪੰਜਾਬ ਦੇ ਵਿੱਚ ਉਰਦੂ ਲਾ ਦਿੱਤੀ ਗਈ। ਇਹ ਬੜੀ ਵੱਡੀ ਹਕੀਕਤ ਹੈਗੀ ਕਿ 1757 ਵਿੱਚ ਨਵਾਬ ਸਿਰਾਜੁੱਦੌਲਾ ਪਲਾਸੀ ਦੇ ਮੈਦਾਨ ਦੇ ਵਿੱਚ ਸ਼ਿਕਸਤ ਖਾਂਦਾ ਹੈਗਾ ਔਰ ਈਸਟ ਇੰਡੀਆ ਕੰਪਨੀ ਦੀਆਂ ਸਰਹੱਦਾਂ ਸਿੱਧੀਆਂ ਪੰਜਾਬ ਨਾਲ ਆ ਮਿਲਦੀਆਂ ਨੇ ਔਰ ਦਿੱਲੀ ਸ਼ਹਿਰ ਦੇ ਉੱਤੇ ਦਿੱਲੀ ਦੇ ਉੱਤੇ ਉਹਨਾਂ ਕਬਜ਼ਾ ਤਾਂ ਕਰ ਲਿਆ ਸੀ, ਲੇਕਿਨ ਉਹਨਾਂ ਨੇ ਸ਼ਾਹੀ ਕਿਲ੍ਹੇ 'ਤੇ ਕਬਜ਼ਾ ਨਹੀਂ ਕੀਤਾ। ਪ੍ਰੈਕਟੀਕਲੀ ਈਸਟ ਇੰਡੀਆ ਕੰਪਨੀ ਦੇ ਅੰਡਰ ਹੀ ਦਿੱਲੀ ਵੀ ਹੈ ਸੀ। ਤਾਂ ਪੰਜਾਬੀਆਂ ਨੇ 90 ਸਾਲ ਤੱਕ ਮਸ਼ਰਕ ਦੇ ਬਾਰਡਰ 'ਤੇ ਅੰਗਰੇਜ਼ ਨੂੰ ਰੋਕਿਆ ਹੈਗਾ ਔਰ ਸਾਨੂੰ ਸਜ਼ਾ ਉਹਨੇ ਇਹ ਦਿੱਤੀ ਕਿ ਜਿਹੜੀ ਕੌਮ 90 ਸਾਲ ਤੱਕ ਸਾਨੂੰ ਰੋਕ ਸਕਦੀ ਹੈਗੀ, ਸਾਨੂੰ ਹਿੰਦੁਸਤਾਨ 'ਚੋਂ ਕੱਢ ਵੀ ਸਕਦੀ ਹੈ। ਬਹੁਤ ਦੱਸੋ, ਬਹੁਤ ਅੱਛਾ। ਸਾਡੀ ਆਈਡੈਂਟੀਟੀ, ਸਾਡੀ ਜਿਹੜੀ ਜੜ ਹੈਗੀ, ਉਹ ਜੜ 'ਤੇ ਉਹਨੇ ਰੰਬਾ ਰੱਖਿਆ ਕਿ ਇਹਨਾਂ ਦੀ ਸ਼ਨਾਖਤ ਨਹੀਂ ਹੋਵੇਗੀ ਤਾਂ ਫਿਰ ਅਸੀਂ ਆਪਣਾ ਇਹਨਾਂ 'ਤੇ ਰੂਲ ਕਰਾਂਗੇ। ਫਿਰ ਕਲੋਨਾਈਜ਼ਰ ਜੋ ਉਹਨਾਂ ਦਾ ਮਕਾਸਦ ਹੈ ਸਨ, ਉਹਨਾਂ ਮਕਸਦਾਂ ਵਾਸਤੇ ਉਹਨਾਂ ਡਿਵਾਈਡ ਐਂਡ ਰੂਲ ਦੀ ਪਾਲਿਸੀ ਅਖਤਿਆਰ ਕੀਤੀ ਔਰ ਅਸੀਂ ਅੱਜ ਵੀ ਉਸ 'ਤੇ ਫਖਰ ਕਰਨੇ ਹਾਂ ਕਿ ਮੈਂ ਫਲਾਣਾ ਵਾਂ। ਅਸੀਂ ਆਖਿਆ ਜਨਾਬ ਸਿੰਘ ਸੁਭਾ ਲਹਿਰ ਬਣੀ ਔਰ ਉਹਨਾਂ ਨੇ ਸਿੱਖਾਂ ਦੀ ਡਿਵੈਲਪਮੈਂਟ ਵਾਸਤੇ, ਉਹਨਾਂ ਦੀ ਕੌਨਸ਼ੀਅਸਨੈਸ ਵਾਸਤੇ ਕੰਮ ਕੀਤਾ। ਨੋ ਡਾਊਟ ਭਾਈ ਵੀਰ ਸਿੰਘ ਸਾਡਾ ਬਹੁਤ ਵੱਡਾ ਆਪਣਾ ਕਿਰਦਾਰ ਹੈਗਾ ਪੰਜਾਬ ਦਾ, ਲੇਕਿਨ ਅਸਲ ਕੰਮ ਅਸੀਂ ਕੀ ਕਰ ਰਹੇ ਸਾਂ ਕਿ ਅੰਗਰੇਜ਼ ਸਾਥੋਂ ਵੱਖ ਹੋਣ ਦਾ ਕੰਮ ਲੈ ਰਿਹਾ ਸੀ ਔਰ ਅਸੀਂ ਛੋਟੇ ਟੁਕੜਿਆਂ ਵਿੱਚ ਵੰਡੇ ਗਏ ਔਰ ਸਿੱਖਾਂ ਨੇ ਆਪਣੇ ਸਕ੍ਰਿਪਟ ਉੱਤੇ ਔਰ ਆਪਣੇ ਕਮਿਊਨਿਟੀ ਦੇ ਖਿਦਮਤ ਵਾਸਤੇ ਕੰਮ ਕੀਤਾ ਔਰ ਸਿੰਘ ਸਭਾ ਲਹਿਰ ਬਹੁਤ ਹੀ ਆਪਣਾ ਬੁਨਿਆਦੀ ਇੱਕ ਸਾਡਾ ਤਨਜ਼ੀਮ ਹੈਗੀ, ਇੱਕ ਇਦਾਰਾ ਹੈਗਾ ਜਿਹਦੀ ਬੁਨਿਆਦ ਉੱਤੇ ਅਸਾਂ ਅੱਗੇ ਵੰਡੇ ਗਏ ਹੈਗੇ। ਹਿੰਦੂ ਆਰੀਆ ਸਮਾਜ ਵੱਲ ਚਲੇ ਗਏ ਔਰ ਆਰੀਆ ਸਮਾਜ ਦੀ ਆਰਗੇਨਾਈਜੇਸ਼ਨ ਦੇ ਵਿੱਚ ਜ਼ਾਮ ਹੋ ਗਏ। ਮੁਸਲਮਾਨ ਵੀ ਘੱਟ ਨਹੀਂ ਸਨ, ਇਹਨਾਂ ਨੇ ਅੰਜਮਨ ਹਿਮਾਇਤ ਇਸਲਾਮ ਬਣਾ ਲਈ। ਹੁਣ ਇੱਕੋ ਸੂਬੇ ਦੇ ਵਿੱਚ ਰਹਿੰਦੇ ਆ, ਸਿੱਖਾਂ ਨੇ ਪੰਜਾਬੀ ਓਨ ਕਰ ਲਏ ਕਿ ਸਾਡੀ ਜ਼ਬਾਨ ਹੈਗੀ, ਹਿੰਦੂਆਂ ਨੇ ਕਿਹਾ ਪੰਜਾਬ ਦੇ ਵਿੱਚ ਵਸਦਿਆਂ ਨੇ ਕਿ ਸਾਡੀ ਜ਼ਬਾਨ ਹਿੰਦੀ ਹੈਗੀ ਔਰ ਅਲਟੀਮੇਟਲੀ ਉਹਨਾਂ ਦੇ ਇੰਟਰਸਟ ਜਿਹੜੇ ਸਾਨੂੰ ਕਾਂਗਰਸ ਨਾਲ ਜਾ ਮਿਲਦੇ ਸਨ। ਮੁਸਲਮਾਨਾਂ ਨੇ ਕਿਹਾ ਸਾਡੀ ਜ਼ਬਾਨ ਆਪਣਾ ਹਿੰਦੀ ਪੰਜਾਬੀ ਨਹੀਂ ਹੈਗੀ, ਸਾਡੀ ਜ਼ਬਾਨ ਹੀ ਉਰਦੂ ਹੈਗੀ। ਉਹ ਜੋ ਕਾਰਡ ਖੇਲਿਆ ਗਿਆ, ਖੈਰ ਇਹ ਲੰਮੀਆਂ ਕਹਾਣੀਆਂ ਨੇ ਕਿ ਕਲੋਨਾਈਜ਼ਰ ਨੇ ਸਾਨੂੰ ਵੰਡਿਆ ਕਿਵੇਂ। ਇੱਥੋਂ ਹੀ ਸਾਡਾ ਟੈਲੈਂਟ ਡਿਵਾਈਡ ਹੋਣਾ ਸ਼ੁਰੂ ਹੋ ਗਿਆ, ਸਾਡਾ ਜ਼ੋਰ ਮੁੱਕਣਾ ਸ਼ੁਰੂ ਹੋ ਗਿਆ। ਅਸੀਂ ਸਿੱਖ, ਹਿੰਦੂ ਔਰ ਮੁਸਲਮਾਨ ਦੀ ਟਰਮਨੋਲੋਜੀ ਸੋਚਣਾ ਸ਼ੁਰੂ ਕੀਤਾ, ਲੇਕਿਨ ਉਸ ਵੇਲੇ ਭਲਾ ਹੋਵੇ ਸਿੱਖਾਂ ਦਾ ਕਿ ਜਿਨ੍ਹਾਂ ਨੇ ਜ਼ਬਾਨ ਨੂੰ ਓਨ ਕੀਤਾ, ਭਾਵੇਂ ਬਾਬਾ ਗੁਰੂ ਨਾਨਕ ਸਾਹਿਬ ਦੀ ਵਜ੍ਹਾ ਤੋਂ, ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਵਜ੍ਹਾ ਤੋਂ ਬਹਰਾਲ ਇਹਨਾਂ ਓਨ ਕੀਤਾ ਔਰ ਕਲੋਨਾਈਜ਼ਰ ਪੀਰੀਅਡ ਵਿੱਚ ਬਹੁਤ ਸ਼ਾਨਦਾਰ ਕੰਟਰੀਬਿਊਟ ਕੀਤਾ ਔਰ ਟਰੂ ਸੈਂਸ ਵਿੱਚ 20th ਸੈਂਚੁਰੀ ਸਿੱਖ ਸਕਾਲਰਸ਼ਿਪ ਦੀ ਹੈਗੀ। ਦੂਸਰੇ ਪਾਸੇ ਅਸੀਂ ਅਲਾਮਾ ਇਕਬਾਲ ਪੈਦਾ ਕੀਤਾ ਵਗੈਰਾ ਵਗੈਰਾ, ਰਾਸ਼ਿਦ ਮੀਰਾ ਜੀ, ਫੈਜ਼ ਮਿੰਟੋ ਔਰ ਸਕੂਲਾਂ ਦੇ ਪੜ੍ਹੇ ਹੋਏ ਜਿਹੜੇ ਮੁਸਲਮਾਨ ਪੰਜਾਬੀ ਸਨ, ਉਹਨਾਂ ਆਪਣੀ ਬੋਲੀ ਨੂੰ ਡਿਸਓਨ ਕਰ ਦਿੱਤਾ। ਤੀਸਰੇ ਪਾਸੇ ਹਿੰਦੂਆਂ ਦਾ ਵੀ ਇਹੀ ਹਾਲ ਸੀ। ਇਸ ਟੈਲੈਂਟ ਦੇ ਡਿਵਾਈਡ ਹੋਣ ਨਾਲੋਂ ਅਸਲ ਸਾਡਾ ਜ਼ੋਰ ਟੁੱਟ ਗਿਆ ਸੀ। ਫਿਰ ਵੰਡ ਹੋ ਗਈ ਔਰ ਵੰਡ ਦੀ ਬੁਨਿਆਦਾਂ ਪਿੱਛੇ ਵੀ ਇਹੀ ਆਪਣਾ ਬੀਜ ਸਨ ਕਿ ਅਸੀਂ ਤਿੰਨੋਂ ਵੱਖੋ ਵੱਖ ਹੈਗੇ। ਤਾਂ 47 ਤੱਕ ਤਾਂ ਉਹਨਾਂ ਨੇ ਸਾਨੂੰ ਇੱਕ ਤਾਕਤ ਨਹੀਂ ਬਣਾ ਦਿੱਤਾ ਅੰਗਰੇਜ਼ ਨੇ।
ਲੇਕਿਨ 47 ਤੋਂ ਪਿੱਛੇ ਹੋਇਆ ਕਿ ਜਿਹੜਾ ਨਵਾਂ ਫਾਰਮੂਲਾ ਆ, ਸਿੱਖਾਂ ਨੇ ਆਪਣਾ ਹੱਕ ਲੈ ਲਿਆ ਕਿਸੇ ਨਾ ਕਿਸੇ ਤਰ੍ਹਾਂ ਨਾਲ ਈਸਟ ਪੰਜਾਬ ਵਿੱਚ। ਸਾਡੇ ਨਾਲ ਇਹ ਹੋਇਆ ਕਿ ਸਾਡੇ ਕੋਲ ਜਿਹੜਾ ਹੁਣ ਨਵਾਂ ਫਾਰਮੂਲਾ ਆ ਉਹ ਇਹ ਸੀ ਕਿ ਅਗਰ ਅੱਲਾ ਇੱਕ ਹੈਗਾ, ਕੁਰਾਨ ਇੱਕ ਹੈਗਾ, ਝੰਡਾ ਇੱਕ ਹੈਗਾ, ਇਹਦਾ ਮਤਲਬ ਹੈ ਜ਼ਬਾਨ ਇੱਕੋ ਹੋਣੀ ਚਾਹੀਦੀ ਅੱਗੇ, ਔਰ ਉਹ ਜ਼ਬਾਨ ਉਰਦੂ ਹੋਵੇਗੀ। ਤਾਂ ਜਿਹੜੀ ਕਲਚਰ ਦੀ ਡਾਈਵਰਸਿਟੀ ਐਸੀ, ਜਿਹੜੀ ਕਲਚਰ ਦੀ ਰੰਗਾ ਰੰਗੀ ਐਸੀ, ਜਿਹੜੇ ਸਾਡੀ ਸੂਝ ਦੇ ਵੰਨ ਸਵੰਨਤਾ ਐਸੀ, ਉਹਨੂੰ ਕਿਲ ਕਰ ਦਿੱਤਾ ਗਿਆ। ਸਾਡੇ ਵਿੱਚੋਂ ਬੰਗਾਲੀ ਪਹਿਲੇ ਪੜ੍ਹਾਈ ਜਾ ਰਹੀ ਸੀ ਬ੍ਰਿਟਿਸ਼ ਪੀਰੀਅਡ ਤੋਂ, ਔਰ ਬੰਗਾਲੀਆਂ ਨੇ ਉਸ ਉੱਤੇ ਫੋਕਸ ਵੀ ਕੀਤਾ ਔਰ ਆਪਣੀ ਜ਼ਬਾਨ ਦੇ ਹੱਕ 'ਚ ਅਲਟੀਮੇਟਲੀ ਬੰਗਾਲੀ ਲਹਿਦਾ ਵੀ ਹੋ ਗਿਆ, ਬੰਗਲਾਦੇਸ਼ ਬਣ ਗਿਆ। ਸਿੰਧੀ ਬ੍ਰਿਟਿਸ਼ ਪੀਰੀਅਡ ਤੋਂ ਪੜ੍ਹਾਈ ਜਾ ਰਹੇ ਸੀ, ਸਿੰਧੀਆਂ ਨੇ ਆਪਣੀ ਜ਼ਬਾਨ ਵਾਸਤੇ ਸਟਰਗਲ ਕੀਤੀ, ਮੁਕਾਬਲਾ ਕੀਤਾ, ਔਰ ਉਹਨਾਂ ਨੇ ਬਹਰਹਾਲ ਆਪਣਾ ਹੱਕ ਜਿਹੜਾ ਹੈਗਾ ਉਹ ਗੌਰਮੈਂਟ ਪਾਕਿਸਤਾਨ ਨੂੰ ਨਹੀਂ ਖੋਣ ਦਿੱਤਾ। ਪਿੱਛੇ ਬਲੋਚ, ਪਠਾਨ, ਇਹ ਛੋਟੇ ਯੂਨਿਟਸ ਹਨ, ਤੁਹਾਨੂੰ ਪਤਾ ਹੀ ਹੈਗਾ, ਬਲੋਚਿਸਤਾਨ ਬਾਅਦ ਇਹ ਸੂਬਾ ਬਣਿਆ 47 ਤੋਂ। ਤਾਂ ਇਹ ਜਿਹੜੀ ਸਾਰੀ ਸੂਰਤ ਹਾਲ ਬਣੀ ਹੈਗੀ, ਉਹਦੇ ਵਿੱਚ ਇੱਕ ਇੰਪੋਰਟੈਂਟ ਚੀਜ਼ ਜਿਹੜੀ ਹੈਗੀ 1973 ਦਾ ਆਈਨ ਹੈਗਾ। 1973 ਦੇ ਆਈਨ ਦੇ ਵਿੱਚ ਸੂਬਿਆਂ ਨੂੰ ਹੱਕ ਦੇ ਦਿੱਤਾ ਗਿਆ ਕਿ ਜਿਸ ਜ਼ਬਾਨ ਦੇ ਵਿੱਚ ਐਜੂਕੇਸ਼ਨ ਦੇਣਾ ਚਾਹਣ, ਇਹ ਉਹਨਾਂ ਦਾ ਰਾਈਟ ਹੈਗਾ। ਔਰ ਪੰਜਾਬ ਦੇ ਉਸ ਜ਼ਮਾਨੇ ਦੇ ਚੀਫ ਮਿਨਿਸਟਰ ਨੇ ਇਹ ਹੱਕ ਹਾਸਿਲ ਨਹੀਂ ਸੀ ਕੀਤਾ। ਜ਼ੁਲਫਕਾਰ ਅਲੀ ਭੁੱਟੋ ਸਾਹਿਬ ਪ੍ਰਾਈਮ ਮਿਨਿਸਟਰ ਸਨ, ਉਹਨਾਂ ਦੇ ਕਹਿਣ ਦੇ ਬਾਵਜੂਦ ਉਹਨੇ ਕਿਹਾ ਨਹੀਂ, ਸਾਡੇ ਵਾਸਤੇ ਉਰਦੂ ਠੀਕ ਹੈਗੇ। ਇਸ ਅਰਸੇ ਵਿੱਚ ਜਿਤਨੀ ਹੀ ਸਾਡੀ ਆਪਣਾ ਲੀਡਰਸ਼ਿਪ ਹੈ ਸੀ, ਸਿਆਸੀ ਲੀਡਰਸ਼ਿਪ, ਕਿਸੇ ਨੇ ਵੀ ਪੰਜਾਬੀ ਜ਼ਬਾਨ ਨੂੰ ਔਨ ਨਹੀਂ ਕੀਤਾ। ਅਗਰ ਕਿਸੇ ਦੇ ਮੈਨੀਫੈਸਟੋ ਦੇ ਵਿੱਚ ਲਿਖਿਆ ਹੋਵੇ ਤਾਂ ਹੋ ਸਕਦਾ ਹੈ ਕਿਸੇ ਸਿਆਸੀ ਪਾਰਟੀ ਨੇ ਲਿਖਿਆ ਵੀ ਹੋਵੇ ਕਿ ਅਸੀਂ ਸੂਬਿਆਂ ਦੀ ਜ਼ਬਾਨਾਂ ਦਾ ਇਤਰਾਮ ਕਰਾਂਗੇ ਜਾਂ ਉਹਨਾਂ ਨੂੰ ਉਹਨਾਂ ਦਾ ਰਾਈਟ ਦੇਵਾਂਗੇ, ਲੇਕਿਨ ਅਮਲਨ ਨਹੀਂ ਕੀਤਾ। ਇਹ ਵੇਲਾ ਸੀ ਕਿ ਜਿਸ ਵੇਲੇ ਪੰਜਾਬੀ ਸ਼ਾਇਰ, ਅਦੀਬ ਉਹ ਸਾਹਮਣੇ ਆਏ। ਪਹਿਲੀ ਲਾੜ ਦੇ ਵਿੱਚ ਮੌਲਾ ਬਖਸ਼ ਕੁਸ਼ਤਾ, ਜੋਸ਼ੂਆ ਫਜ਼ਲੁੱਦੀਨ ਔਰ ਡਾਕਟਰ ਫਕੀਰ ਅਹਿਮਦ ਫਕੀਰ, ਕਿ ਜਿਨ੍ਹਾਂ ਨੇ ਪੰਜਾਬੀ ਜ਼ਬਾਨ ਵਾਸਤੇ, ਪੰਜਾਬੀ ਦੇ ਹੱਕਾਂ ਵਾਸਤੇ ਕੋਈ ਨਾ ਕੁਛ ਕੰਮ ਸ਼ੁਰੂ ਕੀਤਾ। ਆਪ ਹੀ ਕਿਤਾਬਾਂ ਛਾਪਦੇ ਸਨ, ਆਪ ਹੀ ਵੇਚਦੇ ਸਨ, ਆਪ ਹੀ ਮੁਸ਼ਾਇਰੇ ਕਰਾਉਂਦੇ ਸਨ, ਅਤੇ ਆਪ ਹੀ ਦਾਦ ਸਮੇਟ ਲੈਂਦੇ ਸਨ। ਲੇਕਿਨ ਬਹਰਹਾਲ ਇਹ ਬੜੀ ਵੱਡੀ ਗੱਲ ਸੀ ਕਿ ਸਟੇਟ ਦੇ ਬਿਆਨੀਏ ਦੇ ਬਰਅਕਸ ਦੂਜੇ ਪਾਸੇ ਮੁਖਾਲਿਫ ਸਿਮਤ 'ਤੇ ਚੱਲਣਾ, ਠਿਲਣਾ, ਤੈਰਨਾ ਔਖਾ ਹੁੰਦਾ ਹੈਗਾ। ਉਹ ਤਿੰਨੋਂ ਸਾਡੇ ਬਜ਼ੁਰਗ ਬਹੁਤ ਕਾਬਿਲ ਕਦਰ ਨੇ ਕਿ ਜਿਨ੍ਹਾਂ ਨੇ ਉਸ ਜ਼ਮਾਨੇ ਦੇ ਹਾਲਾਤ ਦੇ ਮੁਤਾਬਿਕ ਆਪਣਾ ਰੋਲ ਪਲੇ ਕੀਤਾ। ਉਹਨਾਂ ਦੇ ਬਾਅਦ ਫਿਰ ਦੂਸਰੀ ਨਸਲ ਸੈਯਦ ਸੈਫੁਲ ਹਸਨ ਜ਼ੈਗਮ ਸਾਹਿਬ, ਮੁਹੰਮਦ ਆਸਿਫ ਖਾਨ, ਸ਼ਫਕਤ ਅਲੀ ਮਿਰਜ਼ਾ, ਇਹਨਾਂ ਵੀ ਭਰਪੂਰ ਸਟਰਗਲ ਕੀਤੇ। ਉਹਨਾਂ ਦੀ ਸਟਰਗਲ ਦੇ ਨਤੀਜੇ ਵਿੱਚ ਹੀ ਅਸੀਂ ਅੱਜ ਪੰਜਾਬੀ ਦੀ ਗੱਲ ਕਰ ਰਹੇ ਹੈਗੇ। ਲੇਕਿਨ ਅਜੇ ਤੱਕ ਇਸ ਕੁਐਸਚਨ ਨੂੰ ਸਿਆਸੀ ਸਵਾਲ ਪਾਕਿਸਤਾਨ ਵਿੱਚ ਨਹੀਂ ਬਣਾਇਆ ਜਾ ਸਕਿਆ। ਸ਼ਾਇਰ ਅਦੀਬ ਕੀ ਕਰ ਸਕਦੇ ਨੇ? ਕੋਸ਼ਿਸ਼ ਕਰ ਸਕਦੇ ਨੇ, ਮਿਹਨਤ ਕਰ ਸਕਦੇ ਨੇ, ਸਵਾਲ ਬੇਦਾਰ ਕਰ ਸਕਦੇ ਨੇ। ਸਾਡੇ ਦੋਸਤ ਨੇ ਜਮੀਲ ਅਹਿਮਦ ਪਾਲ ਸਾਹਿਬ, ਉਹ ਚਪੜਾਸੀ ਵੀ ਹੈਗਾ, ਉਹ ਅਖਬਾਰ ਦਾ ਐਡੀਟਰ ਵੀ ਹੈਗਾ, ਉਹ ਰਿਸਾਲੇ ਦਾ ਐਡੀਟਰ ਵੀ ਹੈਗਾ, ਉਹਨੇ ਆਪਣਾ ਜਨਾਬ ਪ੍ਰੋਫੈਸਰ ਵੀ ਹੈਗਾ, ਉਸਨੇ ਮੇਰਾ ਖਿਆਲ ਹੈ ਛੋਟਾ ਮੋਟਾ ਆਪਣਾ ਸ਼ਾਇਰੀ ਵੀ ਮੁਸ਼ਾਇਰਾ ਵੀ ਪੜ੍ਹ ਲੈਂਦਾ, ਬਹੁਤ ਅੱਛੇ ਕਹਾਣੀਕਾਰ ਨੇ। ਤਾਂ ਇੱਕ ਬੰਦਾ ਕੀ ਹੈਗਾ ਕਿ ਸਾਰੇ ਹਰ ਫਨ ਮੌਲਾ ਹੈਗਾ, ਉਸਨੇ ਸਾਰੇ ਕੰਮ ਕਰਨੇ ਨੇ। ਕਿਸ ਵਾਸਤੇ? ਕਿ ਜਿਨ੍ਹਾਂ ਨੂੰ ਕਰਨੇ ਚਾਹੀਦੇ ਸਨ ਉਹ ਸਾਹਮਣੇ ਨਹੀਂ ਆਏ। ਦੱਸੋ ਇਸ ਵੇਲੇ ਜਿਹੜਾ ਬੁਨਿਆਦੀ ਜਿਹੜਾ ਸਵਾਲ ਹੈਗਾ, ਜੋ ਮੇਰੀ ਮਾਲੂਮਾਤ ਨੇ ਠੀਕ ਨੇ ਜਾਂ ਗਲਤ ਨੇ, ਅਗਰ ਗਲਤ ਨੇ ਤਾਂ ਦੱਸ ਦੇਣਾ, ਕਿ ਜੰਗ ਦਾ ਮੋਹਸਨ ਨਕਵੀ ਪੰਜਾਬ ਦਾ ਚੀਫ ਮਿਨਿਸਟਰ ਹੈਗਾ, ਔਰ ਬਹਾਵਲਪੁਰ ਦਾ ਬੰਦਾ ਗਵਰਨਰ ਪੰਜਾਬ ਹੈਗਾ। ਔਰ ਇਹ 18 ਅਮੈਂਡਮੈਂਟ ਤੋਂ ਬਾਅਦ ਜੋ ਜ਼ਿਆਦ ਸਾਹਿਬ ਨੇ ਅਮੈਂਡਮੈਂਟ ਕੀਤੀਆਂ ਸਨ, ਉਹਦੇ ਬਾਅਦ ਜਬਰਨ ਗੌਰਮੈਂਟ, ਪੰਜਾਬ ਗੌਰਮੈਂਟ ਨੂੰ ਜਬਰਨ ਮਰਕਜ਼ ਨੇ ਐਜੂਕੇਸ਼ਨ ਡਿਪਾਰਟਮੈਂਟ ਵਾਪਸ ਕੀਤਾ ਕਿ ਤੁਹਾਡਾ ਕੰਮ ਹੈ, ਸਾਡਾ ਕੰਮ ਨਹੀਂ ਹੈਗਾ। ਸਾਡੇ ਇੱਕ ਚੀਫ ਮਿਨਿਸਟਰ ਨੇ ਬੜਾ ਰੌਲਾ ਹੀ ਪਾਇਆ ਸੀ ਕਿ ਸਾਨੂੰ ਉਸਤਾਦਾਂ ਨੂੰ ਤਨਖਾਹਾਂ ਦੇਣੀਆਂ ਪੈਣਗੀਆਂ। ਦੱਸੋ ਇਸ ਵੇਲੇ ਜਿਤਨੀ ਸਾਰੀ ਸਟਰਗਲ ਹੈਗੀ, ਜਿਤਨੀ ਕਹਾਣੀ ਹੈਗੀ, ਸਵਾਲ ਕਿਸ ਸਤ੍ਹਾ 'ਤੇ ਵਿਗੜਿਆ ਹੈਗਾ ਔਰ ਕਿਸ ਸਤ੍ਹਾ 'ਤੇ ਜਾ ਕੇ ਇਹ ਸੰਵਰਿਆ ਹੈਗਾ। ਹੁਣ ਅਸੀਂ ਸਿੱਧੇ ਪੰਜਾਬ ਦੇ, ਪੰਜਾਬੀ ਬੈਠੇ ਨੇ, ਪੰਜਾਬੀ ਰੂਲ ਕਰ ਰਹੇ ਨੇ, ਔਰ ਪੰਜਾਬੀਆਂ ਦੇ ਕੋਲ ਵੀ ਇਹ ਹੱਕ ਹੈਗਾ ਕਿ ਉਹ ਆਪਣੀ ਬੋਲੀ ਦੇ ਉੱਤੇ
ਕੰਮ ਹੋਣ ਦਿੰਦੇ ਨੇ, ਆਪਣੀ ਬੋਲੀ ਪੜ੍ਹਾਉਂਦੇ ਨੇ ਜਾਂ ਨਹੀਂ ਪੜ੍ਹਾਉਂਦੇ। ਅਸਲ ਦਾ ਮਸਲਾ ਹੈ ਕਿ ਪ੍ਰਾਇਮਰੀ ਐਜੂਕੇਸ਼ਨ ਮਦਰ ਲੈਂਗੁਏਜ ਹੋ ਜਾਵੇ ਤਾਂ 150 ਸਾਲ ਦਾ ਜਿਹੜਾ ਰਿਵਰਸ ਹੈ ਸੀ ਉਹ ਗੱਲ ਸਿੱਧੀ ਹੋ ਸਕਦੀ ਹੈਗੀ। ਪਰ ਹੁਣ ਕੋਈ ਜ਼ਿੰਮੇਦਾਰ ਹੋਰ ਨਹੀਂ ਹੈਗਾ ਮੌਜੂਦਾ 4-5 ਸਾਲਾਂ ਦੇ ਵਿੱਚ। ਅੱਗੇ ਅਸੀਂ ਉਰਦੂ ਵਾਲਾ ਫਲਾਣੇ ਕੀਤਾ, ਅੰਗਰੇਜ਼ ਨੇ ਫਲਾਂ ਕੀਤਾ, ਦੂਸਰੇ ਨੇ ਇਹ ਕੀਤਾ, ਉਹ ਅਸੀਂ ਬਲੇਮ ਲਾਉਂਦੇ ਵੀ ਹੈਗੇ ਹਾਂ, ਕੁਝ ਨਾ ਕੁਝ ਠੀਕ ਵੀ ਗੱਲਾਂ ਨੇ। ਲੇਕਿਨ ਹੁਣ ਸਿੱਧਾ ਸਵਾਲ ਸਾਡੇ ਵਾਲਾ ਹੈਗਾ। ਦੂਸਰੀ ਗੱਲ ਹੈਗੀ ਕਿ ਸਾਨੂੰ ਆਪਸ ਦੇ ਵਿੱਚ ਮੁਹੱਬਤ, ਸਿੰਧੀ, ਮੇਰਾ ਖਿਆਲ ਹੈ ਕਿ 20 ਤੋਂ ਜ਼ਿਆਦਾ ਜ਼ਬਾਨਾਂ ਪਾਕਿਸਤਾਨ ਦੇ ਵਿੱਚ ਨੈਸ਼ਨਲ ਲੈਂਗੁਏਜ ਦਾ ਉਹਨਾਂ ਦਾ ਸਟੇਟਸ ਹੈਗਾ, ਤਾਂ ਸਾਨੂੰ ਆਪਸ ਵਿੱਚ ਰਲ ਕੇ ਬਹਿਣਾ ਚਾਹੀਦਾ ਸੀ। ਜਿਤਨੀ ਇਹ ਕੋਸ਼ਿਸ਼ ਅਸੀਂ ਕੀਤੀ ਹੈਗੀ ਕਿ ਪੰਜਾਬੀ ਜ਼ਬਾਨ ਦੇ ਸਵਾਲ ਨੂੰ ਸਟਰੈਂਥਨ ਕਰੀਏ, ਇਤਨੀ ਹੀ ਕੋਸ਼ਿਸ਼ ਅਗਰ ਅਸੀਂ ਇਸ ਪਾਸੇ ਵੀ ਕਰਦੇ ਜਾਂ ਅੱਜ ਵੀ ਕਰੀਏ ਕਿ ਬਾਕੀ ਜ਼ਬਾਨਾਂ ਜਿਹੜੀਆਂ ਨੇ ਅਸੀਂ ਬਗੈਰ ਟਰਾਂਸਲੇਟਰ ਦੇ, ਬਗੈਰ ਕਿਸੇ ਜ਼ਬਾਨ ਦਾ ਸਹਾਰਾ ਲਏ ਬਗੈਰ ਇੱਕ ਸਿੰਧੀ ਔਰ ਪੰਜਾਬੀ ਮਿਲਣ ਤਾਂ ਆਪਸ ਵਿੱਚ ਆਸਾਨੀ ਨਾਲ ਗੱਲ ਕਰ ਸਕਣ। ਇੱਕ ਪਖਤੂਨ ਔਰ ਪੰਜਾਬੀ ਮਿਲੇ, ਬਲੋਚ ਔਰ ਪੰਜਾਬੀ ਮਿਲੇ, ਕੋਈ ਬਲਤੀ ਗਿਲਗਿਸਤਾਨ ਦਾ, ਕੋਈ ਸ਼ਨਾਬ ਬੋਲਣ ਵਾਲਾ, ਤਾਂ ਜਿਤਨੀਆਂ ਜ਼ਬਾਨਾਂ ਨੇ ਉਹਨਾਂ ਨੂੰ ਬੋਲਣ ਵਾਲਾ ਸਾਡਾ ਡਾਇਰੈਕਟ ਰਿਲੇਸ਼ਨ ਹੋਵੇ, ਆਪਸ ਇੰਟਰੈਕਸ਼ਨ ਹੋਵੇ, ਤਾਂ ਸ਼ਾਇਦ ਕਦੀ ਅਸੀਂ ਮੰਜ਼ਿਲ 'ਤੇ ਪਹੁੰਚ ਜਾਈਏ। ਲੇਕਿਨ ਇੱਥੇ ਮੈਂ ਗੱਲ ਜ਼ਰੂਰ ਕਰਾਂਗਾ ਕਿ ਪੰਜਾਬ ਨੇ ਮੁਹੱਬਤ ਦਾ, ਅਮਨ ਦਾ, ਪਿਆਰ ਦਾ ਸਫੀਰ ਅਹਿਮਦ ਸਲੀਮ ਪੈਦਾ ਕੀਤਾ ਸੀ ਔਰ ਅਹਿਮਦ ਸਲੀਮ ਨੇ ਸਾਰੀ ਜ਼ਿੰਦਗੀ ਐਸਟੈਬਲਿਸ਼ਮੈਂਟ ਦੇ ਬਰਅਕਸ ਇੱਕ ਆਪਣਾ ਬਿਆਨੀਆ ਡਿਵੈਲਪ ਕੀਤਾ, ਕਿਤਾਬਾਂ ਲਿਖੀਆਂ, ਸ਼ੇਖ ਹਯਾਤ ਦੀ ਟ੍ਰਾਂਸਲੇਸ਼ਨ ਕੀਤੀ, ਗਨੀ ਖਾਨ, ਗੁਲ ਨਸੀਰ ਖਾਨ ਔਰ ਦੂਸਰੇ ਜਿਹੜੇ ਕੌਮੀਅਤਾਂ ਦੇ ਲੋਕ ਸਨ ਉਹਨਾਂ ਨੂੰ ਸੀਨੇ ਨਾਲ ਲਾਇਆ, ਉਹਨਾਂ ਦਾ ਤਸ਼ੱਖੁਸ, ਉਹਨਾਂ ਦੇ ਇਤਰਾਮ ਦਾ ਉਸਨੇ ਬੀਜ ਬੀਜਿਆ। ਅਤੇ ਅੱਜ ਵੀ ਅਸੀਂ ਅਗਰ ਅੱਗੇ ਚੱਲਣਾ ਚਾਹੁੰਦੇ ਹਾਂ ਤਾਂ ਅਹਿਮਦ ਸਲੀਮ ਦੇ ਪੁਰਨੇ ਪੰਜਾਬੀਆਂ ਵਾਸਤੇ ਸਾਹਮਣੇ ਨੇ ਕਿ ਬਾਕੀ ਦੋਸਤਾਂ ਨਾਲ, ਬਾਕੀ ਜ਼ਬਾਨਾਂ ਦੇ ਜਿਹੜੇ ਅਲਮਬਰਦਾਰ ਨੇ, ਜਿਹੜੇ ਉਹਨਾਂ ਦੇ ਰਾਈਟਰ ਨੇ, ਉਹਨਾਂ ਦੇ ਨਾਲ ਕਿਵੇਂ ਮੁਹੱਬਤ, ਕਿਵੇਂ ਪ੍ਰੀਤ ਨਾਲ ਸਫ਼ਰ ਕਰਨਾ ਹੈ। ਬਹੁਤ ਮਿਹਰਬਾਨੀ। ਬਹੁਤ ਬਹੁਤ ਵਧੀਆ ਗੱਲ ਡਾਕਟਰ ਸਈਦ ਪੁੱਟਾ ਜੀ ਹੋਰਾਂ ਦੀ ਗੱਲ ਕਿ ਇਹਨਾਂ ਆਖਿਆ ਕਿ ਹੁਣ ਜਿਸ ਤਰ੍ਹਾਂ ਸਾਡਾ ਇੱਕ ਸਕਾਲਰ, ਇੱਕ ਸਾਡਾ ਖੋਜੀ ਅਹਿਮਦ ਸਲੀਮ ਸਿੰਧੀ, ਬਲੋਚ ਔਰ ਪਖਤੂਨ ਵਡਿਆਰਾਂ ਦੇ ਨਾਲ, ਸੂਝਵਾਨਾਂ ਦੇ ਨਾਲ ਜੁੜਦਾ ਹੈ ਔਰ ਉਹਨਾਂ ਦੀਆਂ ਚੀਜ਼ਾਂ ਪੰਜਾਬੀ 'ਚ ਔਰ ਪੰਜਾਬੀ ਦੀਆਂ ਛਾਵਾਂ ਸਿੰਧੀ ਦੇ ਵਿੱਚ ਇਸ ਤਰ੍ਹਾਂ ਟਰਾਂਸਲੇਟ ਹੋਈਆਂ, ਉਹਦੇ ਨਾਲ ਕੁਝ ਸਾਂਝ ਬਣੀ। ਜਿਵੇਂ ਮੈਂ ਪਹਿਲੇ ਗੱਲ ਕੀਤੀ ਕਿ ਅਸੀਂ ਅਰਬੀ ਫਾਰਸੀ ਤੇ ਪੜ੍ਹ ਲਈ, ਅਸੀਂ ਇੱਥੇ ਬਲੋਚ ਲਾਹੌਰ 'ਚ ਅਸੀਂ ਫਿਰਦੇ ਨਹੀਂ ਵੇਖਦੇ। ਸਿੰਧੀ ਇੱਥੇ ਜਿੰਨੇ ਵੀ ਹੈ ਨੇ, ਅਤੇ ਕਿਧਰੇ ਕਿਧਰੇ ਕੋਈ ਕੋਈ ਵਿਰਲਾ ਸਾਨੂੰ ਆਮ ਸਮਾਜ ਦੇ ਵਿੱਚ ਲਾਹੌਰ ਦੀ ਵਸੋਂ 'ਚ 2-2.5 ਕਰੋੜ ਦੀ, 2.5 ਕਰੋੜ ਤੋਂ ਜ਼ਿਆਦਾ ਇਸ ਵੇਲੇ ਲਾਹੌਰ ਹੋ ਗਿਆ। ਅਸੀਂ ਉਹਦੇ ਵਿੱਚ ਰਹਿੰਦੀਆਂ ਤਾਂ ਅਸੀਂ 4 ਕੌਮਾਂ ਆ, ਅਤੇ 4 ਹੀ ਕੌਮਾਂ ਨੂੰ ਆਪਸ 'ਚ ਅਸੀਂ ਮਿਲਣ ਨਹੀਂ ਦਿੱਤਾ ਹੁਣ ਤੱਕ, ਬਲਕਿ ਪੰਜਾਬ ਪ੍ਰਤੀ ਨਫ਼ਰਤ ਹੀ, ਜੇ ਸਿਆਸੀ ਤੌਰ 'ਤੇ ਜਿਹੜਾ ਵੱਡਾ ਕੰਮ ਹੋਇਆ ਨਫ਼ਰਤ ਦਾ ਹੋਇਆ। ਸਾਰੇ ਸੂਬੇ ਕਿਸੇ ਨਾ ਕਿਸੇ ਪੱਧਰ 'ਤੇ, ਕਿਸੇ ਨਾ ਕਿਸੇ ਮੁੱਦੇ 'ਤੇ ਪੰਜਾਬ ਨੂੰ ਦੇ ਨਾਲ ਨਫ਼ਰਤ ਜਾਂ ਉਸ ਦੇ ਨਾਲ ਗਾਲ ਬੰਦਾ, ਪਤਾ ਨਹੀਂ ਕੀ ਕੁਝ ਹੋਇਆ। ਪਰ ਉਹਦੇ ਵਿੱਚ ਕਿਸ ਤਰ੍ਹਾਂ ਦੇ ਲੋਕ ਜਿਹੜੇ ਜਿਨ੍ਹਾਂ ਦਾ ਕਬਜ਼ਾ ਸੀ ਉਹ ਕਸੂਰਵਾਰ ਨੇ। ਪਰ ਇਸ ਵੇਲੇ ਤਾਂ ਅਸੀਂ ਜਿਹੜਾ ਮੁੱਦਾ ਲੈ ਕੇ ਬੈਠੇ ਹਾਂ, ਕਿਉਂਕਿ ਇਹ ਸਾਂਝ ਜਿਹੜੀ ਪੁੱਟਾ ਸਾਹਿਬ ਨੇ ਕਿਹਾ ਕਿ ਇਹ ਸਾਂਝ ਅਗਰ ਬਣੀ ਰਹਿੰਦੀ ਤਾਂ ਅਸੀਂ ਰਲ ਕੇ ਆਪਣੇ ਕੌਮੀ ਮਾਮਲੇ, ਇਲਮੀ ਮਾਮਲੇ, ਸਮਾਜੀ ਔਰ ਸਿਆਸੀ ਮਾਮਲੇ ਸਾਂਝੇ ਕਰਦੇ, ਕਿਉਂਕਿ ਰਹਿੰਦੇ ਤਾਂ ਅਸੀਂ ਹਾਂ। ਉਹ ਜਿਹੜੀ ਬੋਲੀ ਸਾਡੇ ਸਿਰ 'ਤੇ ਮੜੀ ਹੋਈ ਹੈ 75 ਸਾਲਾਂ ਤੋਂ, ਉਹ 3 ਜਾਂ 4% ਲੋਕਾਂ ਦੀ ਬੋਲੀ ਹੈ। ਕਿਸੇ ਡੈਮੋਕ੍ਰੈਟਿਕ ਮੁਲਕ ਚੇਂਜ ਹੋ ਸਕਦਾ, ਪਰ ਇਸ ਮੁਲਕ 'ਚ ਹੋਇਆ। ਹੁਣ ਮੈਂ ਪ੍ਰੋਫੈਸਰ ਅਸ਼ੋਕ ਕੁਮਾਰ ਜੀ ਹੋਰਾਂ ਨਾਲ ਗੱਲ ਟੋਰਾਂਗਾ ਅੱਗੇ। ਅਸੀਂ ਹਮੇਸ਼ਾ ਜਿਸਲੇ ਪੰਜਾਬੀ ਦੀ ਗੱਲ ਕਰਦੇ ਹਾਂ, ਪੰਜਾਬੀ ਤਹਿਰੀਕ ਦੀ ਗੱਲ ਕਰਦੇ ਹਾਂ, ਪੰਜਾਬੀ ਪੜ੍ਹਾਈ ਦੀ ਗੱਲ ਕਰਦੇ ਹਾਂ, ਅਤੇ ਮਿਸਾਲ ਦੇ ਤੌਰ 'ਤੇ ਅਸੀਂ ਕਹਿੰਦੇ ਹਾਂ ਕਿ ਜਿਵੇਂ ਸਿੰਧ ਦੇ ਵਿੱਚ ਸਿੰਧੀ ਲਾਗੂ ਕੀਤੀ ਹੈ, ਜਿਵੇਂ ਸਿੰਧ ਦੇ ਵਿੱਚ ਸਿੰਧ ਦੀ ਸਰਕਾਰੀ ਬੋਲੀ, FIR ਦੀ ਬੋਲੀ, ਅਦਾਲਤ ਦੀ ਬੋਲੀ, ਅਸੈਂਬਲੀ ਦੀ ਸਰਕਾਰੀ ਬੋਲੀ ਸਿੰਧੀ ਹੈ, ਉੱਥੇ ਦਾ ਸਾਰਾ ਸਟੇਟ ਦਾ ਜਿਹਨਾਂ ਲਿਖਤ ਪੜ੍ਹਤ ਦਾ ਹੈ ਮਾਮਲਾ ਉਹ ਸਿੰਧੀ ਵਿੱਚ ਹੋ ਰਿਹਾ ਹੈ, ਅਤੇ ਪੰਜਾਬ ਦੇ ਵਿੱਚ ਪੰਜਾਬੀ ਵਿੱਚ ਕਿਉਂ ਨਹੀਂ? ਮੈਂ ਡਾਕਟਰ ਪ੍ਰੋਫੈਸਰ ਅਸ਼ੋਕ ਕੁਮਾਰ ਨੂੰ ਪੁੱਛਣਾ ਚਾਹੁੰਦਾ ਕਿ ਉਹ ਸਿੰਧੀ ਕਿਵੇਂ ਲੈ ਕੇ ਆਏ, ਉਹ ਅਹਿਸਾਸ ਸਵਾਲ ਕਿਵੇਂ ਚੁੱਕੇ, ਫਿਰ ਸਿੰਧੀ ਲਾਗੂ ਕਿਵੇਂ ਹੋਈ, ਉਹਦਾ ਮੁਕਾਮ ਮੁਰਾਤਬਾ ਕੀ ਹੈ, ਅਤੇ ਅੱਗੋਂ ਦੂਸਰੇ ਜ਼ੁਬਾਨਾਂ ਦੇ ਨਾਲ, ਕੌਮਾਂ ਨਾਲ ਜੁੜਨ ਦੇ ਉੱਤੇ ਆਪਣੇ ਵਿਚਾਰ ਸਾਂਝੇ ਕਰਨ। ਜਨਾਬ ਪ੍ਰੋਫੈਸਰ ਅਸ਼ੋਕ ਕੁਮਾਰ ਜੀ। ਬਹੁਤ ਬਹੁਤ ਸ਼ੁਕਰੀਆ ਅਫਜ਼ਲ ਜੀ। ਮੈਂ ਇੱਥੇ ਤਕਰੀਬਨ 20 ਸਾਲਾਂ ਤੋਂ ਲਾਹੌਰ ਰਹਿ ਰਿਹਾ, ਅਤੇ ਮੈਂ ਕੋਸ਼ਿਸ਼ ਕਰਾਂਗਾ ਕਿ ਪੰਜਾਬੀ ਵਿੱਚ ਹੀ ਗੱਲ ਕਰਾਂ।
ਚੱਲ ਇਹ ਹੋਈ ਸਾਂਝ। ਅਰਬੀ ਦਾ ਇੱਥੇ ਜਾ ਕੇ ਅਰਬੀ ਸਿੱਖ ਲੈਂਦੇ, ਜਰਮਨ ਜਾ ਕੇ ਅਸੀਂ ਪੰਜਾਬੀ ਜਰਮਨੀ ਬੋਲ ਲੈਂਦੇ ਆ, ਤੇ ਇੱਥੇ ਪਸ਼ਤੂਨਾਂ ਨੇ ਬੈਠੇ ਨੇ ਸਾਡੇ ਦੋਸਤ, ਇਹਦੇ ਉੱਤੇ ਗੱਲ ਕਰਨਗੇ। ਪਸ਼ਤੂਨਾਂ ਨੇ ਸਾਨੂੰ ਸਾਰਿਆਂ ਨੂੰ ਉਰਦੂ ਤੇ ਲਾਇਆ ਤੇ ਪਸ਼ਤੋ ਪੰਜਾਬੀ ਬਹੁਤ ਘੱਟ ਸਿੱਖੇ ਨੇ, ਲੇਕਿਨ ਜਿਹੜੇ ਪੁਰਾਣੇ ਨੇ ਉਹ ਸਿੱਖ ਵੀ ਬੈਠੇ ਨੂੰ ਪੰਜਾਬੀ ਹੋ ਗਏ। ਜੀ ਬਿਸਮਿਲ੍ਲਾ। ਜੀ ਅਫਜ਼ਲ, ਮੈਂ ਤਾਂ ਤੇ ਹੁਣ ਬੁੱਟਾ ਸਾਹਿਬ ਇਹੀ ਗੱਲ ਕਰ ਰਹੇ ਸਨ ਕਿ ਉਹਦੇ ਵਿੱਚ ਪਸ ਮੰਜ਼ਰ ਕੀ ਸੀ, ਕਿ ਅੰਗਰੇਜ਼ ਦੌਰ ਦੇ ਵਿੱਚ ਕੀ ਹੋਇਆ ਪੰਜਾਬੀ ਜ਼ੁਬਾਨ ਦੇ ਨਾਲ, ਤੇ ਨਾਲ ਨਾਲ ਉਹਦੇ ਪੈਰਲਲ ਸਿੰਧੀ ਜ਼ੁਬਾਨ ਦੇ ਨਾਲ ਕੀ ਹੁੰਦਾ ਰਿਹਾ। ਪੰਜਾਬੀ ਜ਼ੁਬਾਨ ਨੂੰ ਇੱਕ ਪਾਸੇ ਕਰ ਦਿੱਤਾ ਗਿਆ, ਉਹਨੇ ਕਾਨੂੰਨ ਲਾ ਦਿੱਤਾ ਗਿਆ ਕਿ ਉਹ ਜ਼ਬਾਨ ਨਾ ਕਦੀ ਪੜ੍ਹਾਈ ਜਾਏਗੀ, ਨਾ ਕਦੀ ਉਹਦੀ ਕੋਈ ਸਰਕਾਰੀ ਅਹਿਮੀਅਤ ਹੋਏਗੀ। ਤੇ ਸਿੰਧੀ ਦੇ ਨਾਲ ਇਹ ਹੋਇਆ ਕਿ ਅੰਗਰੇਜ਼ ਦੌਰ ਜਦੋਂ ਸਟਾਰਟ ਹੋਇਆ ਤੇ ਸਿੰਧ ਦੇ ਵਿੱਚ ਸਿੰਧੀ ਜ਼ੁਬਾਨ ਨੂੰ ਲਾਜ਼ਮ ਕਰ ਦਿੱਤਾ ਗਿਆ ਕਿ ਉੱਥੇ ਜੋ ਅੰਗਰੇਜ਼ ਸਰਕਾਰ ਦੇ ਜੋ ਕਰਮਚਾਰੀ ਸਨ ਉਹ ਵੀ ਉਹ ਜ਼ੁਬਾਨ ਸਿੱਖ ਰਹੇ ਸਨ। ਉਹਦੀ ਗ੍ਰਾਮਰ ਜੋ ਪਹਿਲੀ ਉੱਥੇ ਬਣਾਈ ਗਈ ਜੀ ਗ੍ਰੈਸਨ ਦੀ, ਤੇ ਉਹ ਵੀ ਸਿੰਧੀ ਦੇ ਵਿੱਚ ਹੀ ਬਣਾਈ ਗਈ ਕਿ ਸਿੰਧੀ ਕਿਵੇਂ ਸਿੱਖੀ ਜਾਵੇ, ਸਿੰਧੀ ਕਿਵੇਂ ਪੜ੍ਹੀ ਜਾਵੇ। ਤੇ ਉਹਦੇ ਵਿੱਚ ਉਹਦਾ ਸਕ੍ਰਿਪਟ ਵੀ ਵੱਖਰਾ ਕਰ ਦਿੱਤਾ ਗਿਆ ਕਿ ਅੰਗਰੇਜ਼ ਦੌਰ ਤੋਂ ਪਹਿਲਾਂ ਸਿੰਧੀ ਦੇ ਮੁਖਤਲਿਫ ਸਕ੍ਰਿਪਟ ਸਨ, ਤੇ ਉਹ ਉਹਨਾਂ ਸਕ੍ਰਿਪਟਾਂ ਨੂੰ ਫਿਰ ਅਰਬੀ ਸਕ੍ਰਿਪਟ ਦੇ ਵਿੱਚ ਲਾਇਆ ਗਿਆ। ਤੇ ਉਹ ਸਕ੍ਰਿਪਟ ਫਿਰ 1853 ਦੇ ਵਿੱਚ ਜਾ ਕੇ ਉਹ ਸਕ੍ਰਿਪਟ ਨੂੰ ਫਾਈਨਲ ਕੀਤਾ ਗਿਆ, ਤੇ 7 ਮੁਸਲਮਾਨ ਤੇ 7 ਹਿੰਦੂ ਸਕਾਲਰਸ ਉਹਦੇ ਉੱਤੇ ਉਹਨਾਂ ਦੀ ਕਮੇਟੀ ਬਣਾਈ ਦਿੱਤੀ ਗਈ। ਕਮੇਟੀ ਨੇ ਇਹ ਫੈਸਲਾ ਦਿੱਤਾ ਕਿ ਸਾਡਾ ਸਕ੍ਰਿਪਟ ਵੱਖਰਾ ਹੋਵੇਗਾ। ਜਦੋਂ ਸਕ੍ਰਿਪਟ ਵੱਖਰਾ ਹੋਵੇਗਾ ਤੇ ਲਾਜ਼ਮ ਹੋਵੇਗਾ ਕਿ ਜੋ ਬੰਦਾ ਉਸ ਸਕ੍ਰਿਪਟ ਨੂੰ ਪੜ੍ਹ ਨਹੀਂ ਸਕਦਾ ਉਹ ਸਕ੍ਰਿਪਟ ਸਿੱਖੇਗਾ। ਤੇ ਪੰਜਾਬੀ ਵਿੱਚ ਮੈਂ ਸਮਝਣਾ ਕਿ ਜਿਵੇਂ ਪੰਜਾਬ ਦਾ ਇਸ਼ੂ ਇਹ ਹੋਇਆ ਕਿ ਜਦੋਂ ਵੰਡ ਹੋਈ, ਸਿੰਧ ਦੀ ਵੀ ਵੰਡ ਉਹੀ ਹੋਈ ਹੈ। ਸਿੰਧ ਦੀ ਵੰਡ ਬਾਰਡਰ ਦੀ ਨਹੀਂ ਹੋਈ ਹੈ, ਉੱਥੇ ਲੋਕਾਂ ਦੀ ਵੰਡ ਹੋਈ ਹੈ। ਪੰਜਾਬ ਦੇ ਬਾਰਡਰ ਦੀ ਵੰਡ ਹੋਈ ਹੈ। ਪੰਜਾਬ ਅੱਧਾ ਵੱਢਿਆ ਗਿਆ ਹੈ, ਸਿੰਧ ਅੱਧਾ ਵੱਢਿਆ ਨਹੀਂ ਗਿਆ, ਉੱਥੇ ਲੋਕ ਵੱਢੇ ਗਏ ਨੇ। ਤੇ ਇਹ ਇਸ਼ੂ ਉੱਥੇ ਮੇਨ ਸੀ। ਉੱਥੇ ਮੇਨ ਜਦੋਂ ਵੰਡ ਹੋਈ ਤੇ ਕਾਫੀ ਲਿਖਾਰੀ ਜੋ ਸਨ ਉਹ ਹਿੰਦੂ ਸਨ, ਉਹ ਮਾਈਗ੍ਰੇਟ ਕਰਕੇ ਹਿੰਦੁਸਤਾਨ ਚਲੇ ਗਏ। ਤੇ ਉਸ ਵਿੱਚੋਂ ਇਹ ਹੋਇਆ ਕਿ ਫਿਰ 1947 ਤੋਂ ਬਾਅਦ ਸਿੰਧੀ ਦੇ ਉੱਤੇ ਫਿਰ ਇੱਕ ਸਟਾਪ ਲਾ ਦਿੱਤਾ ਗਿਆ ਕਿ ਉਹ ਸਾਰੇ ਲਿਖਾਰੀ ਹਿੰਦੁਸਤਾਨ ਚਲੇ ਗਏ। ਤੇ ਉਹ ਲਿਖਣ ਪੜ੍ਹਨ ਵਾਲੇ ਜਿੰਨਾ ਵੀ ਤਬਕਾ ਸੀ ਉੱਥੇ ਉਹ ਹਿੰਦੁਸਤਾਨ ਚਲਾ ਗਿਆ। ਹੁਣ ਬਾਲੀਵੁੱਡ ਦੇ ਵਿੱਚ ਸਿੰਧੀਆ ਦਾ ਰਾਜ ਵੀ ਹੈ ਉੱਥੇ। ਤੇ ਫਿਰ ਇਸ਼ੂ ਇਹ ਉੱਥੇ ਉੱਠਿਆ ਕਿ ਸਿੰਧ ਦੇ ਵਿੱਚ ਕਿ ਹੁਣ ਉਹ ਉਸ ਗੈਪ ਨੂੰ ਅਸੀਂ ਕਿਵੇਂ ਫਿਲ ਕਰਾਂਗੇ। ਉਸ ਗੈਪ ਨੂੰ ਫਿਲ ਕਰਨ ਲਈ ਜਿਵੇਂ ਬੁੱਟਾ ਸਾਹਿਬ ਨੂੰ ਦੱਸ ਰਹੇ ਸਨ ਕਿ ਜਦੋਂ ਭੁੱਟੋ ਦੀ ਹੁਕੂਮਤ ਦੇ ਵਿੱਚ ਲਾਜ਼ਮ 1973 ਦੇ ਵਿੱਚ ਹੋਇਆ ਕਿ ਫਿਰ ਸਿੰਧੀ ਪਾਕਿਸਤਾਨ ਦੇ ਅੰਦਰ ਜੋ ਸਾਡੀਆਂ ਜ਼ੁਬਾਨਾਂ ਨੇ ਉਹਨਾਂ ਨੂੰ ਲਾਗੂ ਕਰ ਦਿੱਤਾ ਜਾਏ। ਤੇ ਪੰਜਾਬ ਦੇ ਵਿੱਚ ਆਖਿਆ ਗਿਆ ਕਿ ਅਸੀਂ ਪੰਜਾਬੀ ਨਹੀਂ ਉਰਦੂ ਕਰਾਂਗੇ, ਮਗਰ ਸਿੰਧ ਦੇ ਵਿੱਚ ਉਹਨਾਂ ਨੇ ਇਹ ਲਾਜ਼ਮ ਕਰਾ ਦਿੱਤਾ ਕਿ ਨਹੀਂ ਅਸੀਂ ਸਿੰਧੀ ਉਰਦੂ ਨਹੀਂ ਕਰਾਂਗੇ, ਸਿੰਧੀ ਦੇ ਵਿੱਚ ਵੀ ਰਵਾਂਗੇ, ਉਹਦੇ ਵਿੱਚ ਲਿਖਾਂਗੇ। ਤੇ ਇਸ਼ੂ ਮੇਨ ਇਹ ਸੀ ਕਿ ਉਸ ਜ਼ੁਬਾਨ ਨੂੰ ਹੁਣ ਅੱਗੇ ਲੈ ਕੇ ਤੁਰਿਆ ਕਿਵੇਂ ਜਾਵੇ। ਉਸ ਦੇ ਵਿੱਚ ਹੋਇਆ ਕਿ ਸ਼ੇਖ ਅਯਾਜ਼, ਜਦੋਂ ਸ਼ੇਖ ਅਯਾਜ਼ ਦਾ ਨਾਂ ਸਾਡੇ ਕੋਲ ਆਉਂਦਾ ਹੈ, ਤਨਵੀਰ ਅੱਬਾਸੀ ਦਾ ਨਾਂ ਸਾਡੇ ਕੋਲ ਆਉਂਦਾ ਹੈ, ਤੇ ਉਹਨਾਂ ਨੇ ਕਿਸੇ ਹੋਰ ਜ਼ੁਬਾਨ ਦਾ ਸਹਾਰਾ ਨਹੀਂ ਲਿੱਤਾ, ਉਹਨਾਂ ਨੇ ਸਿਰਫ ਸਿੰਧੀ ਦਾ ਸਹਾਰਾ ਦਿੱਤਾ। ਜੀ.ਐਮ. ਸੈਯਦ ਦੀ ਗੱਲ ਕਰੀਏ ਤੇ ਉਹਦੇ ਵਿੱਚ ਵੀ ਇਹ ਜ਼ਿਕਰ ਆਉਂਦਾ ਹੈ। ਤੇ ਸਾਡੇ ਜਿੰਨੇ ਵੀ ਲਿਖਾਰੀ ਸਨ ਉਹਨਾਂ ਨੇ ਸਿੰਧੀ ਜ਼ੁਬਾਨ ਨੂੰ ਅਪਣਾਇਆ ਤੇ ਉਹਨੂੰ ਲਿਖਣ ਸ਼ੁਰੂ ਕੀਤਾ। ਉਹਦੇ ਵਿੱਚ ਲਿਟਰੇਚਰ ਲਿਖਿਆ ਗਿਆ, ਸ਼ਾਇਰੀ ਲਿਖੀ ਗਈ ਤੇ ਨਸਰ ਲਿਖਿਆ ਗਿਆ। ਤੇ ਉਹਦੇ ਵਿੱਚ ਫਿਰ ਮਿਰਜ਼ਾ ਕਲੀਜ ਬੇਗ ਦਾ ਨਾਂ ਵੱਡਾ ਨਾਂ ਹੈ, ਜਿਨ੍ਹਾਂ ਨੇ ਮੁਖਤਲਿਫ ਜ਼ੁਬਾਨਾਂ ਤੋਂ ਤਰਾਜਮ ਕਰਕੇ 400 ਤੋਂ ਵੱਧ ਕਿਤਾਬਾਂ ਸਿੰਧੀ ਵਿੱਚ ਲਾਈ। ਵਾਹ! ਕਿ ਉਹ ਸਿੰਧੀ ਵਿੱਚ ਲਿਖੀ ਜਾਣ। ਮਗਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਸਿੰਧ ਦੇ ਵਿੱਚ ਇੱਕ ਕਨਸੈਪਟ ਹੈ, ਜਦੋਂ ਵੀ ਕਿਸੇ ਸਿੰਧੀ ਨੂੰ ਤੁਸੀਂ ਪੁੱਛੋਗੇ ਨਾ ਕਿ ਤੁਸੀਂ ਕੌਣ ਹੋ, ਉਹ ਸਭ ਤੋਂ ਪਹਿਲਾਂ ਇਹ ਕਹੇਗਾ ਕਿ ਮੈਂ ਸਿੰਧੀ ਹਾਂ। ਉਹ ਆਪਣੀ ਪਹਿਚਾਣ ਹਮੇਸ਼ਾ ਸਿੰਧੀ ਦੇ ਨਾਂ ਤੇ ਹੀ ਦੱਸੇਗਾ, ਅਦਰਵਾਈਜ਼ ਉਹ ਆਪਣੀ ਪਹਿਚਾਣ ਕੋਈ ਹੋਰ ਨਹੀਂ ਦੱਸਦਾ। ਉਹ ਮੁਸਲਮਾਨ ਬਾਅਦ ਵਿੱਚ ਹੈ, ਉਹ ਪਾਕਿਸਤਾਨੀ ਬਾਅਦ ਵਿੱਚ ਹੈ, ਉਹ ਹਿੰਦੂ ਬਾਅਦ ਵਿੱਚ ਹੈ, ਉਹ ਸਿੱਖ ਬਾਅਦ ਵਿੱਚ ਹੈ, ਸਭ ਤੋਂ ਪਹਿਲਾਂ ਉਹ ਸਿੰਧੀ ਹੈ। ਬਹੁਤ। ਤੇ ਉਹ ਪਹਿਚਾਣ ਆਪਣੀ ਸਿੰਧੀ ਰੱਖਦਾ ਹੈ। ਤੇ ਹੁਣ ਸਕੂਲਾਂ ਦੇ ਵਿੱਚ ਉਹ ਸਿੰਧੀ ਲਾਜ਼ਮ ਹੋਈ। ਜਦੋਂ ਤੀਕਰ ਪੰਜਾਬ ਦੇ ਅੰਦਰ ਵੀ ਮੈਂ ਸਮਝਣਾ ਕਿ ਸਕੂਲਾਂ ਦੇ ਵਿੱਚ ਪੰਜਾਬੀ ਲਾਜ਼ਮ ਨਹੀਂ ਹੋਵੇਗੀ, ਉਹਦਾ ਸਕ੍ਰਿਪਟ ਵੱਖਰਾ ਨਹੀਂ ਹੋਵੇਗਾ ਕਿ ਜਿਵੇਂ ਅਸੀਂ ਬੋਲਦੇ ਤੇ ਪਾਣੀ ਆ, ਅਸੀਂ ਅੜਲਾਮ ਵੀ ਬੋਲਦੇ ਹਾਂ ਆਪਣੀ ਜ਼ੁਬਾਨ ਦੇ ਵਿੱਚ, ਅਸੀਂ ਪੜ੍ਹੀਏ ਦਾ ਲਫ਼ਜ਼ ਵੀ ਬੋਲਦੇ ਹਾਂ ਆਪਣੀ ਜ਼ੁਬਾਨ ਦੇ ਵਿੱਚ। ਜਦੋਂ ਅਸੀਂ ਫਾਰਸੀ ਸਕ੍ਰਿਪਟ ਲਿਖਨੇ ਆ ਤੇ ਉਹ ਪਾਣੀ ਲਿਖਨੇ ਆ, ਠੀਕ ਹੈ। ਤੇ ਉਹਨੂੰ ਵੱਖਰਾ ਕਰਨਾ ਪਏਗਾ ਕਿ ਇਹ ਇੰਸਟੀਟਿਊਸ਼ਨਸ ਦਾ ਕੰਮ ਹੈ, ਇਹ ਇਦਾਰਿਆਂ ਦਾ ਕੰਮ ਹੈ ਕਿ ਉਹਨੂੰ ਵੱਖਰਾ ਕਰਨ। ਤੇ ਬੁਨਿਆਦੀ ਤੌਰ
ਇਹ ਜਦੋਂ ਤੱਕ ਨਹੀਂ ਹੋਏਗਾ ਤਾਂ ਤੀਕਰ ਮੇਰੇ ਖਿਆਲ ਵਿੱਚ ਜ਼ੁਬਾਨ ਨੂੰ ਆਪਣਾ ਅਲੱਗ ਸਟੇਟਸ ਨਹੀਂ ਮਿਲ ਸਕਦਾ, ਉਹਦੇ ਵਿੱਚ ਉਹ ਕੰਮ ਨਹੀਂ ਹੋ ਸਕਦਾ। ਤੇ ਸਿੰਧੀ ਦੇ ਵਿੱਚ ਜਿੰਨੇ ਵੀ ਲਿਖਾਰੀ ਨੇ ਅਜੇ ਵੀ, ਮਤਲਬ ਮੈਂ ਲਿਖਣਾ ਜਾਂ ਕੋਈ ਹੋਰ ਲਿਖਣੇ, ਮਸ਼ਹੂਰ ਸਿੰਗਰਸ ਵੀ ਨੇ, ਗੁਲੂਕਾਰ ਵੀ ਨੇ, ਜਦੋਂ ਤੀਕਰ ਉਹ ਆਪਣੀ ਜ਼ੁਬਾਨ ਦੇ ਵਿੱਚ ਇਜ਼ਹਾਰ ਨਹੀਂ ਕਰਦੇ ਤਦੋਂ ਤੀਕਰ ਉਹਨਾਂ ਨੂੰ ਆਪਣਾ ਸਟੇਟਸ ਵੀ ਨਹੀਂ ਮਿਲਦਾ, ਉਹਨਾਂ ਨੂੰ ਮੰਨਿਆ ਵੀ ਨਹੀਂ ਜਾਂਦਾ। ਜੇ ਸ਼ੇਖ ਅਯਾਜ਼ ਉਰਦੂ ਦੇ ਵਿੱਚ ਸ਼ਾਇਰੀ ਕਰਦਾ ਤੇ ਸ਼ੇਖ ਅਯਾਜ਼ ਨਾ ਹੁੰਦਾ। ਬਹੁਤ ਸ਼ੁਕਰੀਆ। ਸਾਡੇ ਬਹੁਤ ਵਧੀਆ ਗੱਲ ਕਿ ਸ਼ੇਖ ਅਯਾਜ਼ ਨੇ ਕਿਹਾ ਕਿ ਉਹ ਅਗਰ ਉਹ ਪੰਜਾਬੀ ਸਿੰਧੀ 'ਚ ਨਾ ਲਿਖਦਾ ਤੇ ਉਹ ਸ਼ੇਖ ਅਯਾਜ਼ ਨਾ ਹੁੰਦਾ। ਹੁਣ ਸ਼ੇਖ ਅਯਾਜ਼ ਉਰਦੂ 'ਚ ਜਾਂ ਅੰਗਰੇਜ਼ੀ 'ਚ ਹੋਰ ਜ਼ਬਾਨਾਂ 'ਚ ਤਰਜਮਾ ਹੋ ਕੇ ਪਹੁੰਚ ਗਿਆ ਹੈ। ਜੇ ਕਿ ਨਰੂਦਾ ਹੈ ਤਾਂ ਸਾਡੇ ਕੋਲ ਪਹੁੰਚ ਜਾਏਗਾ, ਜਾਂ ਕੀਟਸ ਹੈ ਤਾਂ ਬਾਇਰਨ ਤਰਜਮਾ ਹੋ ਕੇ ਪਹੁੰਚ ਗਏ ਨੇ, ਪੰਜਾਬੀ ਦੇ ਬਾਬੇ ਵੀ ਪਹੁੰਚ ਗਏ ਨੇ। ਪੰਜਾਬ 47 ਤੋਂ ਬਾਅਦ ਜਿਹੜੇ ਪੰਜਾਬੀ ਦੇ ਬਾਬੇ ਹੋਏ, ਜਿਹਦੇ ਵਿੱਚ ਭਾਵੇਂ ਰਜਿੰਦਰ ਸਿੰਘ ਬੇਦੀ ਹੈ, ਭਾਵੇਂ ਬਲਵੰਤ ਸਿੰਘ ਹੈ, ਤੇ ਭਾਵੇਂ ਉਪਿੰਦਰ ਨਾਥ ਅਸ਼ਕ ਹੈ, ਤੇ ਭਾਵੇਂ ਸਾਦਤ ਹਸਨ ਮੰਟੋ ਹੈ, ਜਾਂ ਇਕਬਾਲ ਹੈ, ਜਾਂ ਨੂਨ ਮੀਮ ਰਾਸ਼ਦ ਹੈ, ਵੱਡੇ ਵੱਡੇ ਨਾਂ ਜਿੰਨੇ ਮਰਜ਼ੀ ਲੈ ਲਓ। ਇਹ ਸਾਰਾ ਪੰਜਾਬੀ ਵੱਡਾ ਜ਼ੇਨ, ਸਿਰਜਣਹਾਰ, ਸੂਝਵਾਨ, ਇਹ ਸਾਰਾ ਜ਼ੇਨ ਉਰਦੂ 'ਚ ਭੁਗਤ ਗਿਆ। ਮਤਲਬ ਇਹ ਇੱਕ ਹੋਇਆ, ਉਹਨਾਂ ਨੇ ਸਾਡੇ ਜਿੰਨੇ ਵਡਿਆਰ ਨੇ ਉਹਨਾਂ ਨੇ ਉਰਦੂ ਲਿਖਿਆ, ਪੰਜਾਬੀ ਦੀ ਝੋਲੀ ਖਾਲੀ ਕੀਤੀ। ਇੱਕ ਸ਼ੇਖ ਅਯਾਜ਼, ਇੱਕ ਹੋਰ ਨਾਂ ਤੁਸੀਂ ਲਿਆ ਮਿਰਜ਼ਾ ਖਲੀਜ ਬੇਗ, ਮਿਰਜ਼ਾ ਖਲੀਜ, 3-4 ਲੋਕ। ਇਹੀ ਗੱਲ ਹੈ ਕਿ ਸਾਡੇ ਪੰਜਾਬੀ ਆਪਣੀ ਬੋਲੀ, ਆਪਣੀ ਮਿੱਟੀ, ਖਾਜਾ ਗੁਲਾਮ ਫਰੀਦ ਔਰ ਮੀਆਂ ਮੁਹੰਮਦ ਬਖਸ਼ ਅਰਬੀਆਂ ਫਾਰਸੀਆਂ, ਯਸੂਫੀ ਸਾਰੇ ਅਰਬੀਆਂ ਫਾਰਸੀਆਂ ਦੇ ਰਾਜ ਦੇ ਵਿੱਚ ਆਪਣੀ ਬੋਲੀ 'ਚ ਲਿਖ ਕੇ ਗਏ, ਬਾਬੇ ਨਾਨਕ ਸਮੇਤ, ਬਾਬਾ ਫਰੀਦ ਸਮੇਤ। ਤੇ ਸਾਡੇ ਇਹਨਾਂ ਪੰਜਾਬੀਆਂ ਨੂੰ ਉਹ ਨੈਰੇਟਿਵ ਜਿਹਦਾ ਜ਼ਿਕਰ ਭੁੱਟਾ ਸਾਹਿਬ ਨੇ ਕੀਤਾ ਹੈ ਕਿ ਇਹਨਾਂ ਦਾ ਸਿੰਧੀ ਦਾ ਤੇ ਟਾਈਪਰਾਈਟਰ ਅੰਗਰੇਜ਼ ਖੁਦ ਬਣਾ ਗਿਆ, ਸਾਡੇ ਸਕ੍ਰਿਪਟ ਦਾ ਰਫੜ ਪੈ ਗਿਆ ਗੁਰਮੁਖੀ ਸ਼ਾਹਮੁਖੀ ਦਾ। ਹਾਲਾਂਕਿ ਸ਼ਾਹਮੁਖੀ ਬਾਬਾ ਫਰੀਦ ਤੋਂ ਟੁਰੀ ਆ ਰਹੀ ਹੈ, ਪੰਜਾਬੀ 'ਚ ਵਾਰਿਸ ਸ਼ਾਹ ਨੇ ਸ਼ਾਹਮੁਖੀ 'ਚ ਲਿਖਿਆ। ਇਹ ਗੱਲ ਹੈ ਕਿ ਸਾਡੇ ਬੋਲੀ ਦੇ ਲਾਗੂ ਕਰਨ ਦਾ ਮਾਮਲਾ ਹੈ। ਸਕ੍ਰਿਪਟ ਜਾਂ ਲਿਖਣ ਪੜ੍ਹਨ ਦਾ ਤਾਂ ਬੜਾ ਪੁਰਾਣਾ ਚਾਲੂ ਹੈ, ਬੜੀ ਦੇਰ ਤੋਂ ਇਹ ਸਕ੍ਰਿਪਟ ਮੌਜੂਦ ਹੈ, ਪੰਜਾਬੀ ਲਿਖੀ ਪੜ੍ਹੀ ਵੀ ਜਾ ਰਹੀ ਹੈ ਗੁਰਮੁਖੀ ਤੋਂ ਬਗੈਰ ਵੀ। ਪਰ ਇਹ ਕਿ ਸਾਡੇ ਇੱਥੇ ਜੋ ਲੰਮੀਆਂ ਖੇਡਾਂ ਹੋਈਆਂ, ਉਹ ਇੱਕ ਸਵਾਲ ਸਾਡੇ ਮੁਕਾਮ ਨੂੰ ਉਹ ਕਹਿ ਲਓ ਕਿ ਭੁਲੇਖੇ 'ਚ ਪਾਉਂਦਾ ਹੈ ਜਾਂ ਉਹਲੇ ਰੱਖਦਾ ਸਾਡੇ ਤੋਂ ਕਿ ਪੰਜਾਬੀ ਕਿਉਂ ਨਹੀਂ ਇੱਥੇ ਲੱਗੀ, ਯਾਰ ਪੰਜਾਬੀਆਂ ਦਾ ਸਲੂਕ ਕੀ ਰਿਹਾ। ਇਹਦੇ ਉੱਤੇ ਵੀ ਗੱਲਾਂ ਲੰਮੀਆਂ ਨੇ, ਔਰ ਇਹ ਪਠਾਨ, ਬਲੋਚ, ਸਿੰਧੀ ਇਹ ਗੱਲਾਂ ਕਰਦੇ ਨੇ। ਸਾਡੇ ਨਾਲ ਇਸ ਵੇਲੇ ਪ੍ਰੋਫੈਸਰ ਇਮਾਦ ਖਾਨ ਸਾਹਿਬ ਨੇ, ਜੋ ਲਮਸ ਵਿੱਚ ਪਸ਼ਤੋ ਦੇ ਉਸਤਾਦ ਨੇ, ਲਮਸ ਲਾਹੌਰ ਯੂਨੀਵਰਸਿਟੀ ਆਫ ਮੈਨੇਜਮੈਂਟ ਸਾਇੰਸਿਸ 'ਚ, ਔਰ ਰਿਸਰਚ ਦਾ ਵੀ ਇਹਨਾਂ ਦਾ ਕਾਫੀ ਕੰਮ ਹੈ, ਔਰ ਪਸ਼ਤੋ ਬੋਲੀ ਦੇ ਹਵਾਲੇ ਨਾਲ ਵੀ ਕਾਫੀ ਕੰਮ ਕਰ ਰਹੇ ਨੇ। ਤੇ ਮੈਂ ਇਮਾਦ ਖਾਨ ਸਾਹਿਬ ਨੂੰ ਕਹਾਂਗਾ ਕਿ ਉਹ ਪਸ਼ਤੋ ਬੋਲੀ, ਕੌਮੀਅਤ ਔਰ ਜ਼ੁਬਾਨ, ਉਸ ਦਾ ਜਿਹੜਾ ਸफ़र है, उसका जो मुकाम है, उस हवाले नाल तुसी कोई गल करो। अगर कहें तो मैं उर्दू में भी बात कर सकता हूँ। नहीं मैं समझ गया, पंजाबी समझ गया, ठीक है। आप उर्दू में जिसमें आप आसानी फील करते हैं वो बात करें जी। लाहौर में मैंने तो 20 साल नहीं गुजारे। कौन है जी, तो लाहौर में मैंने 20 साल नहीं गुजारे, इसलिए मैं जो है बोल नहीं सकता, पंजाबी समझ सकता हूँ। 3 साल गुजारे हैं तो मैं सिर्फ कहूँगा लाइक जी आया नू। तो लाइक आपने भी कहा था कि आप इसको जो है वेरी गुड, तो शुक्रिया। पश्तो का जो सफ़र है, पहले अगर हम पश्तो ज़बान के देखें कि कहाँ बोली जाती है ज़्यादा तौर पर, तो अफ़गानिस्तान में, ईस्ट में, साउथ में, और पाकिस्तान में नॉर्थ वेस्ट में बोली जाती है, इंडिया में बोली जाती है, और गल्फ़ में बोली जाती है। बाकी सारी दुनिया में तकरीबन 60 से 70 मिलियन जो बोलने वाले हैं वो बोलते हैं। और अगर हम पश्तो की तारीख़ देखें तो तकरीबन 5000 साल पुरानी ज़बान है, और ये हमें मुख्तलिफ़ हिस्टोरियंस के थ्रू या जो आर्कियोलॉजिकल एक्सकवेशंस है उसके थ्रू हमें पता चला है कि तकरीबन इतनी पुरानी ज़बान है। पश्तो की जो रिकॉर्डेड, जिस तरह जब रिकॉर्ड होना शुरू हुआ तो अमीर करोड़ सूरी पहला शायर है जो तकरीबन 8वीं सदी में उन्होंने पहले पश्तो नज़म लिखी, और उसके बाद पश्तो के जो रिकॉर्डेड इसका सफ़र शुरू हुआ। पश्तो ज़बान की अगर हम बात कर लें तो पश्तो ज़बान बोली जाती रही है पाकिस्तान में, इंडिया में, जो मुत्तहिदा हिंदुस्तान में। और शेर शाह सूरी की अगर हम बात कर लें 1540 से 1545 तक,
तो वो पश्तो ज़बान बोलते थे। और उसके बाद अगर हम पश्तो का सफ़र देखें पर्टिकुलरली 18th सेंचुरी में 19th सेंचुरी में 1850 में एक अंग्रेज़ कमिश्नर ने उन्होंने ख़त लिखा और उन्होंने कहा कि क्यों उन्होंने पर्शियन या जो पश्तो ज़बान है वो पेशावर के इलाकों से उसकी जगह उन्होंने उर्दू को क्यों प्रेफर किया। तो द रीज़न वाज बिकॉज ऑफ दिस के टू मेक इट मोर like Punjabi rather than to give it the flavor of the other side. फिर 1895 onwards जो ड्यूरेंट लाइन उसके बाद एक मार्क जो है वो पाकिस्तान और अफ़गानिस्तान के दरमियान एक जियोग्राफिकल बाउंड्री ड्रॉ की गई। और पश्तो की अगर हम डायलेक्ट्स की बात कर ले तो मेजर 3 वेराइटीज़ है। एक साउथ में कंधार साइड पे बोली जाती है, एक काबुल में जो मिक्सचर है, और एक जो जलालाबाद की है। जलालाबाद की जो वैरायटी है वो पाकिस्तान में भी बोली जाती है, तकरीबन ज़्यादातर इलाकों के खैबर पख्तूनख्वा के इलाकों में। और बलूचिस्तान की जो पश्तो है वो कंधार के इन्फ्लुएंस है, जियोग्राफिकल भी अगर हम देखें। और पश्तो की जो पॉलिसीज़ और इसकी अगर हम देखें तो 1920s में अब्दुल गफ़ार ख़ान ने पश्तो को एज अ टूल यूज़ किया अंग्रेज़ों के ख़िलाफ़। उन्होंने स्कूल्स भी खोले, मिशन स्कूल्स। और उसके बाद अगर हम लेजिस्लेटिव असम्बलीज़ में पश्तो की देखें कि क्यों पश्तो को उन्होंने तरवीज या उसको परवान सरकारी सतह पर नहीं दिया। फिर 1947 में भी यही जो है इशू आया कि वो अगर सुप्रा बाउंड्री या जियोग्राफिकल अंदाज से इधर दे आर टूवर्ड्स मोर टूवर्ड्स काबुल और दे आर मोर टूवर्ड्स पाकिस्तान। सो इसी वजह से पश्तो की जो सरकारी तौर पर जो ज़्यादा तौर पर एप्रिसिएशन या इसको ज़्यादा इंकरेजमेंट नहीं मिली। तो देयर वर सर्टन रीजंस, पॉलिटिकल रीजंस। लेकिन अगर हम देखें पश्तो जो है जैसे मैंने ज़िक्र किया 60 से 70 मिलियन लोग पश्तो ज़बान को बोलते हैं और ज़िंदगी के सारे 24 घंटे वो सारे काम इसी से ही अंजाम देते हैं। इट मीन्स कि पश्तो उनकी ज़िंदगी में एक इम्पॉर्टेंट रोल अदा करती है और रखती है। फिर 1973 में अगर हम आर्टिकल 251 3 क्लॉज अगर वो देखें इलाकाई ज़बानों की तरवीज और इसके इनकरेज करती है। लेकिन जो ANP और उनके जो किरदार है पॉलिटिकल पार्टीज़ का, दैट वाज नॉट एज अब्दुल गफ़ार ख़ान 1920s में उनका जो किरदार था या पश्तो को ज़्यादा मतलब इनकरेज करना कि लोग उसको बोल सके। 2011-12 में कैबिनेट ने ये जो है पॉलिसी बनाई कि पश्तो को स्कूल लेवल पे क्लास 1 से 5 तक इसको लाजिमी जो है वो एक मज़मून करार दी जाए। फिर अभी सितंबर में कोर्ट ने दोबारा इसको इन्फोर्स किया और अक्टूबर में सारे प्राइवेट स्कूल्स को ये जो है ऑर्डर दिया गया कि वो पश्तो ज़बान को भी एज अ जो मज़मून पढ़ाए। अभी इशू ये है कि पश्तो ज़बान अगर वो पढ़ाए भी, जो जॉब्स है वो उर्दू और अंग्रेज़ी के थ्रू होते हैं या उनको ज़्यादा जिनको ये आती है। और जो पश्तो है फेडरल लेवल के जॉब्स पे तो पश्तो के कोई एक एज अ सब्जेक्ट CSS में उसको लिया जाता है 100 मार्क्स। बाकी जो है जो इंटरव्यूज़ है जितने भी हमारे जॉब्स हैं तो वो पश्तो में नहीं है। बाकी दूसरा पश्तो को अगर हम ऑफिशियल लैंग्वेज बना भी ले, अभी पश्तो का जो ऑफिशियल लैंग्वेज या जो स्टैंडर्ड लैंग्वेज उन्होंने जो रिकॉग्नाइज़ किया है वो यूसुफज़ई पश्तो है। तो यूसुफज़ई पश्तो सारे खैबर पख्तूनख्वा में नहीं बोली जाती, बल्कि ये जो है मेन स्ट्रीम या पेशावर, मर्दान, चरसदा, सवात, दीर, इसमें अभी वज़ीरिस्तान की अपनी एक डायलेक्ट है। तो अगर हम स्कूल में पश्तो जो है लागू करें, पर्टिकुलरली जो यूसुफज़ई पश्तो है, तो ऑब्वियसली ये भी उनके लिए एक चैलेंज है। तो देयर आर सर्टन इश्यूज़ इसके प्रोग्रेस में, बट स्टिल अगर हम देखें पश्तो ज़बान जो है हम बोलते नहीं, नॉट ओनली वी स्पीक इट, रादर इट इज़
एन एक्ट एज वेल. कल्चरल अगर हम देखें तो इसको हम जो है प्रैक्टिस भी करते हैं. कोई कहता है वो पश्तो करता है, पश्तो नहीं करता. पश्तो का मतलब ये अपने बात को पूरी करता है. पश्तून वली के जितने भी ट्रेड्स है वो उसको फॉलो करता है या फॉलो नहीं करता या करती है. सो पश्तो इज़ नॉट लाइक अ लिंग्विस्टिक. अगर हम इसको देखें, इट इज़ कल्चरल, इट इज़ लिटरेरी. अगर हम पश्तो के लिटरेरी उस एस्पेक्ट्स को देखें तो जिस तरह मैंने जिक्र किया कि 8वीं सदी से एक टेक्स्ट की शक्ल पे ये पश्तो आती रही है, लेकिन इसकी जो गोल्डन पीरियड हम कहते हैं 17th सेंचुरी में, जो खुशहाल खान खटक और रहमान बाबा उनकी शायरी, उनमें जो रहमान बाबा है वो तकरीबन हर पश्तून को रहमान बाबा का एक शेर ज़रूर उनको याद होता है. और रहमान बाबा हुजरा, मस्जिद और घर तीनों में लोग उनको उनकी जो है शायरी कोट करते हैं. और 20th सेंचुरी में अगर हम मुख्तलिफ शायर देखें, अगर हम पश्तो के जो इवन अफ़गानिस्तान में खुशहाल खान खटक अफ़गानिस्तान का नेशनल पोइट है, और ही इज़ ऑल्सो, अगर अफ़गानिस्तान की पर्शियन और पश्तो का एक बैलेंस देखें तो वहाँ पर्शियन और पश्तो का भी एक सिलसिला आता रहा है कि कभी पर्शियन कभी पश्तो को एक डोमिनेंट पोजीशन दिया गया है. बट लाइक द नेशनल पोइट इज़ खुशहाल खान खटक. तो शेर हासिल बास ये है कि पश्तो जो है ये बहुत ज़्यादा लोग बोलते हैं, और सारी जो ज़िंदगी के सारे काम है फ्रॉम मॉर्निंग टिल इवनिंग, इसी में ही दे जस्ट फुलफिल ऑल दीज वर्क्स इन पश्तो. और पश्तो के साथ मोहब्बत भी करते हैं. इट इज़ नॉट समथिंग के अ पर्टिकुलर क्लास प्रेफर्स टू स्पीक इट एंड द अदर्स डू नॉट. लाइक सोशियो उसकी इकोनॉमिक उसकी देखें तो एवरी क्लास, एवरी एस्पेक्ट ऑफ द सोसाइटी दे लव टू स्पीक पश्तो. और पश्तो जो है लाइक दिस इज़ समथिंग दैट एवरीबडी इज़ प्राउड ऑफ. और आई बिलीव कि अगर इसके जो है इम्प्लीमेंटेशन पॉलिसीज़ की हो जाए, मटेरियल डेवलपमेंट जो हो जाए, पर्टिकुलरली जो टेक्नोलॉजी है, पेडागोजी और टेक्नोलॉजी, इसको अगर हम साथ साथ लेके जाए तो मेरे ख़्याल में पश्तो को और ज़्यादा जो पर्टिकुलरली जो राइटिंग ऑर्थोग्राफी है, जिसमें जो चेंज है अफ़गानिस्तान में, पाकिस्तान में, तो उसको अगर हम समझे तो मेरे ख़्याल में वो भी इशू नहीं रहेगा. और पश्तो भी पंजाबी की तरह, सिंधी की तरह, दूसरी ज़बानों की तरह अपना सफ़र अच्छी तरीके से जारी रखेगी. बहुत शुक्रिया. बहुत अच्छा, बहुत खूबसूरत गल कि पंजाबी की तरह हो यही तो रोला रो रहे हैं कि पंजाबी की तरह. तुसी गल कीती कि सारे पश्तूना नू रहमान बाबा, खुशहाल खटक दे शेर याद ने आम, तो कोई सिंधी कोई आम सादा सिंधी भी कोई ऐसा नहीं होएगा जिन्होंने सचल सरमत या शाह लतीफ़ और शेख अयाज इन्हां दी शायरी याद ना होवे. और इन्होंने क्या, जिवें खुशहाल खटक साडे नेशनल पोइट ने, कौमी शायर ने, साडे कोल 35 तो वध क्लैसिकी किस्साकार, पक्के सूफी, दरवेश, फकीर और बड़े रजिस्टेंस नाल, मज़ामत नाल बागी साडे इन्ने वड्डी लड़ी है शायरां दी. ना गिरावांगा तो फिर लंबी हो जाएगी गल. इत्थे पंजाबी दा कौमी शायर किहड़ा होया फिर? कोई पता नहीं लग रहा. वारिस शाह नूं कहांगे, बुल्ले नूं कहांगे, बाबा नानक जी नूं कहांगे, बाबा फरीद नूं कहांगे, कोई एक ते, क्योंकि किसी नूं याद ही नहीं है. कोई पढ़िया होवे, लिखिया होवे. हुण गल्लां ते लंबियां हो जाणियां. रोना साडा सारा पंजाब दा ही है. सिर्फ पंजाबियां दे नाल ही, हुण मैं पुट्टा साहब दे नाल ही गल करना थोड़ा जिहा कि जी हुण दूजियां देसी जुबानां दे आपसी मिलाप है, कौमां दा कौमी सतह ते मिलाप है, या पंजाबियां दा हुण दूसरियां जुबानां बारे की किरदार बनदा है. और तां जी असीं सम अप करिए. और अगों इन्हां दी गल तो बाद असीं क्वेश्चन आंसर लवांगे, या अशोक साहब जे कोई गल विच हिस्सा वधाण चाहण, क्योंकि असीं ये सैशन काफ़ी लेट कर चुके हैं तो अगला सैशन दे सारे पार्टिसिपेंट्स आ गए ने, तो असीं इस गल नूं पुट्टा साहब की गल तो बाद हाल दे नाल इंटरैक्टिव कर देंगे. जी देखो जी, बड़ा सारे अपना साडे सरदार साहबान सामने बैठे ने और उन्होंने अपनी ज़बान वास्ते हक ही अदा किया हैगा और अज भी बोली नाल जुड़े हुए हैं.
ਤੁਸੀਂ ਜਨਾਬ ਬੜਾ ਅਫਜ਼ਲ ਸੈਰ ਸਾਹਿਬ ਜਿਹੜਾ ਤੁਸੀਂ ਸਵਾਲ ਕੀਤਾ ਹੈਗਾ ਕਿ ਪੰਜਾਬੀ ਦੂਸਰੀਆਂ ਜ਼ਬਾਨਾਂ ਬਾਰੇ ਜਾਂ ਦੂਸਰੇ ਕਲਚਰ ਬਾਰੇ ਕੀ ਗੱਲ ਕਰਨਗੇ। ਦੇਖੋ ਕਿ ਜਿਹੜਾ ਆਪਣੀ ਮਾਂ ਦਾ ਇਹਤਰਾਮ ਨਹੀਂ ਕਰ ਸਕਦਾ, ਜਿਹੜਾ ਆਪਣੀ ਮਾਂ ਦੀ ਇੱਜ਼ਤ ਨਹੀਂ ਕਰ ਸਕਦਾ, ਉਹਦੇ ਕੋਲੋਂ ਤਵੱਕੋ ਕਰਨੀ ਕਿ ਦੂਜਿਆਂ ਦੀ ਮਾਂ ਦੀ ਇੱਜ਼ਤ ਕਿਵੇਂ ਕਰੇਗਾ, ਤੇ ਸਵਾਲ ਥੋੜ੍ਹਾ ਜਿਹਾ ਟੇੜਾ ਹੈਗਾ। ਕਿ ਸਾਡੀ ਜਿਹੜੀ ਮੇਨ ਸਟਰੀਮ ਹੈਗੀ ਉਹ ਤਾਂ ਓਨ ਹੀ ਨਹੀਂ ਕਰਦੀ ਪੰਜਾਬੀ ਨੂੰ। ਅਗਰ ਪੰਜਾਬ ਤੋਂ ਮੁਰਾਦ ਸਾਰੇ ਪੰਜਾਬ ਹੀ ਵਸਣ ਵਾਲੇ ਨੇ ਤਾਂ ਮੇਨ ਸਟਰੀਮ ਤਾਂ ਪੰਜਾਬੀ ਨੂੰ ਓਨ ਨਹੀਂ ਕਰਦੀ। ਔਰ ਅੱਗੇ ਵੀ ਬੁਨਿਆਦੀ ਤੌਰ 'ਤੇ ਟੂਲ ਤਾਂ ਇਹੀ ਬਣੇ ਨੇ ਈਸਟ ਇੰਡੀਆ ਕੰਪਨੀ ਦੇ, ਉਰਦੂ ਦਾ ਟੂਲ ਇਹੀ ਬਣੇ ਨੇ, ਬਲੋਚ ਪਠਾਨ ਸਿੰਧੀ ਤਾਂ ਨਹੀਂ ਬਣਿਆ। ਇਹਨਾਂ ਦੇ ਕੋਲ ਕੀ ਤਵੱਕੋ ਹੋ ਸਕਦੀ, ਉਹ ਹੀ ਤਵੱਕੋ ਹੋ ਸਕਦੀ ਹੈਗੀ ਕਿ ਜੋ ਇਹਨਾਂ ਕੀਤਾ ਹੈਗਾ। ਲੇਕਿਨ ਜਿਹੜਾ ਪੰਜਾਬ ਦਾ ਇੰਟੈਲੀਜੈਂਸ਼ੀਆ ਹੈਗਾ, ਜਿਹੜਾ ਪੰਜਾਬ ਦਾ ਪੰਜਾਬੀ ਬੰਦਾ ਹੈਗਾ, ਉਸਨੇ ਕਾਫੀ ਹੱਦ ਤੱਕ ਕੋਸ਼ਿਸ਼ ਕੀਤੀ ਹੈਗੀ ਕਿ ਅਗਰ ਸ਼ਾਹ ਅਬਦੁਲ ਲਤੀਫ ਭਟਾਈ ਨੇ ਤਾਂ ਉਹਨਾਂ ਦਾ ਪੰਜਾਬੀ ਤਰਜਮਾ ਕੀਤਾ ਜਾਵੇ। ਔਰ ਕਰਤਾਰ ਸਿੰਘ ਅਰਸ਼ ਦਾ ਤਰਜਮਾ ਤੁਹਾਡੇ ਸਾਹਮਣੇ ਹੀ ਹੈਗਾ, ਸ਼ੇਖ ਅਯਾਜ਼ ਦਾ ਪੰਜਾਬੀ ਤਰਜਮਾ। ਇਸੇ ਤਰੀਕੇ ਨਾਲ ਕੋਈ ਪਸ਼ਤੋ ਕਹਾਣੀਆਂ ਜਾਂ ਸਿੰਧੀ ਦਾ ਆਪਣਾ ਪਸ਼ੂ ਪਾਸ਼ਾ, ਤਾਂ ਸਾਡਾ ਤਾਂ ਜਿਹੜਾ ਮੇਰਾ ਆਪਣਾ ਪੁਆਇੰਟ ਆਫ ਵਿਊ ਹੈਗਾ ਜਾਂ ਉਸਤਾਦ ਮੁਹਤਰਮ ਯਾਸਿਰ ਖਾਨ ਸਾਹਿਬ ਕੋਲ ਜੋ ਸਿੱਖਿਆ ਹੈਗਾ ਕਿ ਜਦੋਂ ਤੱਕ ਅਸੀਂ ਇੱਕ ਦੂਸਰੇ ਨਾਲ ਕਨੈਕਟਡ ਨਹੀਂ ਹੋਵਾਂਗੇ, ਸਿੰਧੀ ਦੇ ਵਿੱਚ ਪੰਜਾਬੀ ਦੇ ਤਰਜਮੇ ਔਰ ਪੰਜਾਬੀ ਦੇ ਤਰਜਮੇ ਸਿੰਧੀ ਵਿੱਚ ਨਹੀਂ ਹੋਣਗੇ, ਉਨੀ ਦੇਰ ਤੱਕ ਸਾਡੀ ਸਾਂਝ ਜਿਹੜੀ ਹੈਗੀ ਉਹਨੂੰ ਮਿਸਯੂਜ਼ ਕੀਤਾ ਜਾਂਦਾ ਰਹੇਗਾ। ਇਸੇ ਤਰੀਕੇ ਨਾਲ ਪਸ਼ਤੋ ਹੈਗੀ ਤਾਂ ਬਲੋਚੀ ਹੈਗੀ, ਬਰਾਵੀ ਹੈਗੀ, ਦੂਸਰੀ ਆਪਣਾ ਬਲਤੀ ਹੈਗੀ। ਤਾਂ ਇਹਨਾਂ ਜ਼ਬਾਨਾਂ ਦੇ ਨਾਲ ਜਿੰਨਾ ਤੱਕ ਅਸੀਂ ਡਾਇਰੈਕਟ ਸਾਂਝ ਨਹੀਂ ਬਣਾਵਾਂਗੇ ਤਾਂ ਸਾਡੀ ਸਾਂਝ ਜਿਹੜੀ ਹੈਗੀ ਉਹ ਬਣ ਨਹੀਂ ਸਕੇਗੀ ਟਰੂ ਸੈਂਸ ਵਿੱਚ। ਅਸੀਂ ਇੱਕ ਦੂਸਰੇ ਦਾ ਇਹਤਰਾਮ ਨਹੀਂ ਕਰ ਪਾਵਾਂਗੇ ਔਰ ਸਟੇਟ ਕਦੀ ਵੀ ਨਹੀਂ ਚਾਹੇਗੀ। ਜੋ ਉਹਦੀ ਹਿਸਟਰੀ ਹੈਗੀ ਉਹ ਤਾਂ ਬਿਲਕੁਲ ਤੁਹਾਡੇ ਸਾਹਮਣੇ ਹੀ ਹੈਗੀ, ਕੋਈ ਨਹੀਂ ਚਾਹੁੰਦੇ। ਲੇਕਿਨ ਜਿਹੜਾ ਸਾਡਾ ਇੰਟੈਲੀਜੈਂਸ਼ੀਆ ਹੈਗਾ ਉਹਨੂੰ ਬਹਰਹਾਲ ਹਰ ਦੌਰ ਹੀ ਕੋਸ਼ਿਸ਼ ਕਰਦਾ ਰਿਹਾ। ਅਤੇ ਮੈਂ ਪਹਿਲੇ ਹੀ ਗੱਲ ਕੀਤੀ ਹੈਗੀ ਕਿ ਇਸ ਸਬਜੈਕਟ ਦਾ, ਇਸ ਪੁਆਇੰਟ ਆਫ ਵਿਊ ਦਾ ਸਭ ਤੋਂ ਵੱਡਾ ਸਫੀਰ ਅਹਿਮਦ ਸਲੀਮ ਹੈਗਾ। ਔਰ ਉਹਨਾਂ ਨੇ ਅਕਸਰ ਲੋਕਾਂ ਦੇ ਉੱਤੇ ਕਿਤਾਬਾਂ ਵੀ ਲਿਖੀਆਂ ਨੇ। ਉਹਨਾਂ ਦੇ ਜੋ ਉਹਨਾਂ ਦਾ ਕਿਰਦਾਰ ਹੈਗਾ, ਸਿਆਸੀ ਕਿਰਦਾਰ ਦੇ ਇਲਾਵਾ ਵੀ ਜੋ ਅਦਬੀ ਕਿਰਦਾਰ ਹੈਗਾ ਉਸ ਨੂੰ ਨੁਮਾਇਆ ਕੀਤਾ ਹੈਗਾ। ਤਾਂ ਲੇਕਿਨ ਦੂਸਰੇ ਪਾਸੇ ਇਹ ਅਸ਼ੋਕ ਸਾਹਿਬ ਦੱਸ ਸਕਦੇ ਨੇ ਕਿ ਪੰਜਾਬੀ ਬਾਰੇ ਸਿੰਧ ਦੇ ਕਿੰਨਾ ਕੰਮ ਹੋਇਆਗਾ। ਜ਼ਰਾ ਇਹਨਾਂ ਦੇ ਕੋਲ ਪੁੱਛ ਲਿਆ ਜਾਵੇ ਤਾਂ ਕਿ ਬਹਿਮੀ ਇਤਰਾਮ ਤਾਂ ਹੀ ਹੁੰਦਾ ਹੈਗਾ ਕਿ ਦੂਜੇ ਪਾਸੇ ਹੀ ਕੋਈ ਹੱਥ ਅੱਗੇ ਕਰੇ। ਜੀ ਅਸ਼ੋਕ ਜੀ। ਜੀ ਬਿਲਕੁਲ ਭੱਟਾ ਸਾਹਿਬ ਇਹ ਬਿਲਕੁਲ ਸਹੀ ਗੱਲ ਕਰ ਰਹੇ ਨੇ ਕਿ ਜਦੋਂ ਵੀ ਇੱਕ ਸਟੈਪ ਲੈਣ ਦੀ ਗੱਲ ਆਉਂਦੀ ਹੈ ਨਾ, ਉਹ ਪੰਜਾਬ ਦੇ ਵਿੱਚ ਹੀ ਹੋਇਆ ਹੈ। ਪੰਜਾਬ ਦੇ ਵਿੱਚ ਜਦੋਂ ਪ੍ਰਾਈਮ ਮਿਨਿਸਟਰ ਸਨ ਜ਼ਫਰੁੱਲਾ ਜਮਾਲੀ ਸਾਹਿਬ ਜਦੋਂ ਉੱਥੇ ਆਏ ਤਾਂ ਉਹਨਾਂ ਨੇ ਕਿਹਾ ਕਿ ਇੱਥੇ ਸਾਡੀਆਂ ਬਾਕੀ ਜ਼ੁਬਾਨਾਂ ਵੀ ਪੜ੍ਹਾਈਆਂ ਜਾਣ ਜ਼ਰੂਰੀ ਨੇ। ਅਤੇ ਉਹਨਾਂ ਨੇ ਪਸ਼ਤੋ, ਸਿੰਧੀ ਅਤੇ ਬਲੋਚੀ ਇੱਥੇ ਪਬਲਿਕ ਸੈਕਟਰ ਯੂਨੀਵਰਸਿਟੀ, ਖਾਸ ਤੌਰ 'ਤੇ ਪੰਜਾਬ ਯੂਨੀਵਰਸਿਟੀ ਵਿੱਚ ਉਹਨੂੰ ਸ਼ੁਰੂ ਕੀਤਾ। ਮਗਰ ਇਹ ਅਲਮੀਆ ਮੈਂ ਸਮਝਦਾ ਕਿ ਨਾ ਹੀ KPK ਦੇ ਵਿੱਚ, ਨਾ ਹੀ ਸਿੰਧ ਦੇ ਕਿਸੇ ਪਬਲਿਕ ਸੈਕਟਰ ਯੂਨੀਵਰਸਿਟੀ ਦੇ ਵਿੱਚ, ਅਤੇ ਨਾ ਹੀ ਬਲੋਚਿਸਤਾਨ ਦੀ ਕਿਸੇ ਪਬਲਿਕ ਸੈਕਟਰ ਯੂਨੀਵਰਸਿਟੀ ਦੇ ਵਿੱਚ ਉੱਥੇ ਪੰਜਾਬੀ ਜਾਂ ਸਿੰਧੀ ਜਾਂ ਪਸ਼ਤੋ ਜ਼ੁਬਾਨ ਪੜ੍ਹਾਈ ਜਾ ਰਹੀ ਹੋਵੇ। ਇਹ ਪੰਜਾਬ ਹੀ ਉਹ ਵਾਹਿਦ ਸੂਬਾ ਹੈ ਜਿੱਥੇ ਪਸ਼ਤੋ, ਸਿੰਧੀ ਅਤੇ ਬਲੋਚੀ ਨੂੰ ਇੱਕ ਥਾਂ ਮਿਲਿਆ ਹੋਇਆ ਹੈ। ਅਤੇ ਜਦੋਂ ਤੱਕ ਕੁਝ ਮੇਨ ਇਸ਼ੂਜ਼ ਜੋ ਮੈਂ ਇਹ ਭੱਟਾ ਸਾਹਿਬ ਦੇ ਸਵਾਲ ਦਾ ਜਵਾਬ ਮੈਂ ਇਹ ਦੇ ਸਕਦਾ ਕਿ ਇਹ ਉੱਥੇ ਵੀ ਲਾਜ਼ਮ ਕਰਾਰ ਦਿੱਤੀ ਜਾਏ ਕਿ ਉੱਥੇ ਵੀ ਪੰਜਾਬੀ ਪੜ੍ਹਾਈ ਜਾਏ, ਉੱਥੇ ਵੀ ਪਸ਼ਤੋ ਪੜ੍ਹਾਈ ਜਾਏ, ਉੱਥੇ ਵੀ ਸਿੰਧੀ ਪੜ੍ਹਾਈ ਜਾਏ, ਬਾਕੀ ਯੂਨੀਵਰਸਿਟੀਜ਼ ਦੇ ਵਿੱਚ ਵੀ, ਨਾ ਸਿਰਫ ਇੱਥੇ ਪੰਜਾਬ ਦੇ ਅੰਦਰ। ਅਤੇ ਦੂਜਾ ਇਸ਼ੂ ਜੋ ਮੈਂ ਫੇਸ ਕਰਨਾ ਉਹ ਇਹ ਕਿ ਜਦੋਂ ਅਸੀਂ ਸੋਚਣੇ ਪੰਜਾਬੀ ਵਿੱਚ ਹਾਂ, ਜਦੋਂ ਅਸੀਂ ਸੋਚਣੇ ਸਾਡਾ ਖੁਆਬ ਪੰਜਾਬੀ ਵਿੱਚ ਆਉਂਦਾ ਹੈ ਅਤੇ ਸਾਨੂੰ ਬੋਲਣਾ ਵੀ ਪੰਜਾਬੀ ਵਿੱਚ ਚਾਹੀਦਾ ਹੈ। ਅਸੀਂ ਬਾਹਰ ਨਿਕਲਦੇ ਹਾਂ, ਕੋਈ ਟਾਈਮ ਨਹੀਂ ਹੁੰਦਾ ਪੰਜਾਬੀ ਬੋਲਣ ਦਾ ਕਿ ਕਿਸੇ ਦੋਸਤ ਨਾਲ ਮਿਲਾਂਗੇ ਤਾਂ ਉੱਥੇ ਪੰਜਾਬੀ ਵਿੱਚ ਗੱਲ ਕਰਾਂਗੇ। ਇਹ ਅਲਮੀਆ ਸਿਰਫ ਇੱਥੇ ਮੈਨੂੰ ਲੱਭਿਆ ਪੰਜਾਬ ਦੇ ਵਿੱਚ ਰੈਜ਼ਿਸਟੈਂਸ ਹੁੰਦੀ ਹੈ ਨਾ ਅਤੇ ਉਹ ਚੀਜ਼ ਉੱਭਰ ਕੇ ਅੱਗੇ ਆਉਂਦੀ ਹੈ। ਸਿੰਧ ਦੇ ਵਿੱਚ ਸਿੰਧੀ ਸਕਾਫਤ ਡੇ ਕੋਈ ਲਾਜ਼ਮ ਨਹੀਂ ਸੀ, ਇਹ ਰੈਜ਼ਿਸਟੈਂਸ ਸੀ ਅਤੇ ਉਹ ਉੱਭਰ ਕੇ ਅੱਗੇ ਆਇਆ ਹੈ। ਉਹਦੇ ਵਿੱਚ ਅਲੀ ਕਾਜ਼ੀ ਦਾ ਮੈਂ ਨਾਮ ਲਵਾਂਗਾ ਕਿ ਰੈਜ਼ਿਸਟੈਂਸ ਹੋਈ ਸੀ ਉਹਦੇ ਖਿਲਾਫ ਕਿ ਤੁਸੀਂ ਇਹ ਜਿੱਥੇ ਵੀ ਜਾਂਦੇ ਹੋ ਅਤੇ ਆਪਣੀ ਅਜਰਕ ਅਤੇ ਟੋਪੀ ਪਾ ਕੇ ਜਾਂਦੇ ਹੋ। ਅਤੇ ਉਸ ਰੈਜ਼ਿਸਟੈਂਸ ਦੇ ਜਵਾਬ ਦੇ ਵਿੱਚ ਗੁਜ਼ਸ਼ਤਾ 2 ਦਿਹਾਈ ਤੋਂ ਇਹ ਹੋਇਆ ਕਿ ਉਹਨਾਂ ਨੇ ਇੱਕ ਡਿਕਲੇਅਰ ਕੀਤਾ ਇੱਥੇ ਕਿ ਅਸੀਂ ਆ ਕੇ ਆਪਣਾ ਦਸੰਬਰ ਦੇ ਪਹਿਲੇ ਹਫਤੇ ਦੇ ਵਿੱਚ ਛੁੱਟੀ ਦੇ ਦਿਨ ਅਸੀਂ ਆਪਣਾ ਸਕਾਫਤੀ ਦਿਨ ਮਨਾਵਾਂਗੇ। ਅਤੇ ਉਹ ਰੈਜ਼ਿਸਟੈਂਸ ਦੇ ਜਵਾਬ ਦੇ ਵਿੱਚ ਲੋਕਾਂ ਨੇ ਉਹਨੂੰ ਅਡੋਪਟ ਕੀਤਾ। ਫਿਰ ਉਹ ਸਿੰਧ ਅਸੈਂਬਲੀ ਤੋਂ ਕਰਾਰਦਾਦ ਪਾਸ ਹੋਈ ਕਿ
ਹਰ ਸਾਲ ਦਸੰਬਰ ਦੇ ਪਹਿਲੇ ਇਤਵਾਰ ਨੂੰ ਸਿੰਧੀ ਸਕਾਫਤੀ ਦਿਨ ਮਨਾਇਆ ਜਾਵੇਗਾ ਤੇ ਕਲਚਰ ਡਿਪਾਰਟਮੈਂਟ ਦਾ ਜੋ ਮਿਨਿਸਟਰ ਹੋਵੇ ਜਾਂ ਉਹਦੇ ਸੈਕਟਰੀਜ਼ ਹੋਵਣ, ਇਹ ਉਹਨਾਂ ਨੇ ਲਾਜ਼ਮ ਕਰਾ ਦਿੱਤਾ ਕਿ ਉਹ ਲੋਕ ਹੋਣਗੇ ਜੋ ਜ਼ਬਾਨ, ਸਕਾਫਤ ਤੇ ਲਿਟਰੇਚਰ ਦੇ ਨਾਲ ਜੁੜੇ ਹੋਣਗੇ ਤੇ ਉਹਦਾ ਹਿੱਸਾ ਬਣਨਗੇ, ਅਦਰਵਾਈਜ਼ ਉਹ ਕਲਚਰ ਡਿਪਾਰਟਮੈਂਟ ਦਾ ਹਿੱਸਾ ਨਹੀਂ ਬਣਦੇ। ਅੱਜ ਵੀ ਸਿੰਧ ਦੇ ਅੰਦਰ ਸਰ ਜੀ ਸਰ ਸੁਹੇਲ ਬੜਾਇਚ ਸਰ उस पे एतराज़ किया था और उसमें सिंध में रेजिस्टेंस हुई थी, तो आप बराए करम फैक्ट्स जो हैं वो उनको ठीक तरह से बयान करें। सर बिल्कुल ऐसे ही है। मैं अली काजी का नाम इसलिए दे रहा हूँ कि करारदाद फिर वहाँ से मंजूर करवाई गई थी। सर श्योर। तो अजे भी जो सिंध ਦੇ ਵਿੱਚ ਜੋ ਕਲਚਰ ਡਿਪਾਰਟਮੈਂਟ ਸਪੋਰਟ ਕਰਦਾ ਹੈ ਸਿੰਧੀ ਕਲਚਰ ਨੂੰ, ਤੇ ਉਹਦਾ ਬੁਨਿਆਦੀ ਰੀਜ਼ਨ ਇਹ ਹੈ ਕਿ ਜ਼ਰੀਆ ਮਾਸ਼ ਸਿੰਧ ਦੇ ਵਿੱਚ ਹੈ। ਜਦੋਂ ਸਕੂਲਾਂ ਦੇ ਵਿੱਚ ਲਾਜ਼ਮ ਹੋਵੇਗੀ ਕਲਾਸ 1 ਤੋਂ ਮੈਟ੍ਰਿਕ ਤੱਕ, ਤੇ ਉਹਦੇ ਸਿੰਧੀ ਪੜ੍ਹਦੇ ਨੇ ਤੇ ਉਹਦੇ ਅਸਾਜ਼ਾ ਵੀ ਹੁੰਦੇ ਨੇ, ਉਹਨਾਂ ਦੀ ਜੌਬਸ ਵੀ ਸਿੰਧ ਦੇ ਵਿੱਚ ਆਉਂਦੀਆਂ। ਜਿਸੇ ਅਫਜ਼ਲ ਗੱਲ ਕਰ ਰਿਹਾ ਸੀ ਕਿ ਉੱਥੇ ਸਰਕਾਰੀ ਤੇ ਦਫ਼ਤਰੀ ਜ਼ੁਬਾਨ ਵੀ ਫਿਰ ਸਿੰਧੀ ਹੈ, ਅਸੈਂਬਲੀ ਦੀ ਜ਼ੁਬਾਨ ਵੀ ਸਿੰਧੀ ਹੈ, ਉੱਥੇ ਸ਼ਨਾਖਤੀ ਕਾਰਡ ਵੀ ਸਿੰਧੀ ਦੇ ਵਿੱਚ ਬਣਦੇ ਨੇ, ਉੱਥੇ ਪਾਸਪੋਰਟ, FIR ਤੇ ਇਲੈਕਸ਼ਨ ਕਮਿਸ਼ਨ ਦੀ ਲਿਸਟਾਂ ਵੀ ਨੇ, ਉਹ ਵੀ ਸਿੰਧੀ ਦੇ ਵਿੱਚ ਬਣਦੇ ਨੇ। ਤੇ ਉਹ ਗੱਲ ਤਦੋਂ ਹੁੰਦੀ ਹੈ ਜਦੋਂ ਤੁਸੀਂ ਜ਼ਰੀਆ ਮਾਸ਼ ਵੀ ਬਣਾਓਗੇ। ਜਦੋਂ ਜ਼ਰੀਆ ਮਾਸ਼ ਨਹੀਂ ਹੋਵੇਗਾ ਤੇ ਜ਼ੁਬਾਨ ਅੱਗੇ ਲਾਗੂ ਨਹੀਂ ਹੋ ਸਕਦੀ, ਉਹ ਅੱਗੇ ਨਹੀਂ ਟੁਰ ਸਕਦੀ। ਬਹੁਤ ਵਧੀਆ ਗੱਲ। ਹੁਣ ਮੈਂ ਪੰਡਾਲ ਆਉਣਾ, ਸਾਰੇ ਪੈਨਲਿਸਟਾਂ ਦੀਆਂ ਤੁਸੀਂ ਗੱਲਾਂ ਸੁਣੀਆਂ ਨੇ, ਕੋਈ ਸਵਾਲ ਤੁਹਾਡੇ ਜ਼ਿਹਨ 'ਚ ਆ ਰਿਹਾ ਕਿਸੇ ਹਵਾਲੇ ਨਾਲ? ਤੇ ਜੀ ਬਿਸਮਿਲ੍ਲਾ, ਆਪਣਾ ਨਾਂ ਦੱਸ ਕੇ ਥੋੜਾ। शुक्रिया। अपना नाम दसो। मेरा नाम सरदार राम सिंह है और मैं शिकारपुर सिंध से आया हूँ। वाह वाह वाह। तो मुझे बड़ी खुशी हुई, मैं आपसे माजरत चाहता हूँ क्योंकि सवाल करना मैं उर्दू में बात कर रहा हूँ, मैं मुझे माफ़ करना। कोई गल सवाल करना किना दे नाल करोगे ये भी दस दियो, ਅਸੀਂ कमेंट नहीं करने। ये जो सर बैठे हैं इन्होंने ये बोला था कि जैसे पंजाब में सिंधी ज़बान को मतलब और दिया गया है, सिंध में वहाँ पे क्या काम हो रहा है? देखें, अशोक साहब हैं और 2-4 लोग और हैं, अनवर अजीज़ चांडियो, तो वो पंजाब में जॉब करते हैं। तो जब सिंधी कल्चर डे आता है तो वो सारे लोगों को जोड़ के अपनी सकाफत से सवाल आप किससे कर रहे हैं? सर से। हाँ जी बिस्मिल्लाह। तो बूटा साहब, तो हमारे सिंध के जैसे लोग यहाँ पे जॉब करने आते हैं तो यहाँ पे अपने सकाफत से लोगों को जोड़ते हैं। तो मैं आपको दावत दूंगा, मेरा पूरा सिंध कश्मीर से लेके कराची तक आपके लिए खुला है। अगर आप किसी भी जगह पे अपना कल्चर, अपनी कोई कॉन्फ्रेंस, कोई इवेंट करना चाहते हैं, हम आपको सपोर्ट करेंगे। अच्छा, सवाल कितने गया? यही सवाल है। सवाल ये दूसरा मेरा ये एक बात है कि हमें सिंध में बताया जाता है कि पंजाब हमारे ऊपर जुल्म करता है, हमारा पानी उठाता है, पर इस कॉन्फ्रेंस में आने के बाद मुझे तो ये पता लगा हम तो बड़े खुश नसीब हैं, हमें अपनी ज़बान है, हमें अपनी लिखाई है, पढ़ाई है, पर आपके पास तो पंजाबी ज़बान की लिखाई और पढ़ाई भी नहीं है। हमें आपके ऊपर बड़ा दुख आ रहा है और हम आपके साथ हैं, हम मजलूमों के साथ हैं और सिंध की धरती आपके साथ है। सारे पंजाब नूं ज़ालिम कहंदे, शुक्र है पहली बारी मजलूम किया है। जी बिस्मिल्लाह। जी राम सिंह साहब, तुसी तकरीर कीती है कि मैं शुक्रिया ही अदा कर सकना कि तुसी दावत दित्ती। हाँ, तुसी तो दावतां दित्तियां ने, सवाल तो कोई ना कीता। मेरा ख्याल है कि क्योंकि अगला सैशन भी है तो अज दा ये ओवरऑल मैं गल नूं कंकलूड कर देना कि भी साडी आपसी कौमीती जिहड़ी सांझ है। मैं किस वेले क्योंकि मैं कुछ अरसा सिंध च रहा सी, उदों मैं बरसात, जागो, हिलाले पाकिस्तान, इबरत अखबार 7-8 अखबार सिंधी दे आउंदे सन। 94-5 की गल है तो सारे दे सारे सिंधी अखबार मतलब मैं सवेरे पढ़ने शुरू करने, सिंधी और पंजाबी इन्नी नेड़े है, सारे अंगां वजूद तो लैके ते वरतन वालियां शावां दे विच 90% सांझ है, इन्नी नेड़े है सिंधी ते पंजाबी।
तो मेरा एक शेर है कि कणी कणी पंजाब दी जे पंज पानी सिंध च डिगदे ने, कणी कणी पंजाब दी सिंध सागर दी लो, आखे शाह लतीफ नूं एक मिक रहीए हो। सो असी पश्तून भी बलोच भी इन्हां दी ਇਹ ਸਾਨੂੰ ਪੜ੍ਹਾਏ ਜਾਣ, ਇਹ ਐਜ਼ ए ਸਬਜੈਕਟ ਪੜ੍ਹਾਏ ਜਾਣ। ਇਹ ਲਾਜ਼ਮੀ ਤੌਰ ਤੇ ਅਸੀਂ ਅਰਬੀਆਂ, ਫਾਰਸੀਆਂ, ਅੰਗਰੇਜ਼ੀਆਂ, ਹੋਰ ਸਾਰੀਆਂ ਬੋਲੀਆਂ ਆਪਣੀ ਥਾਂ ਪੜ੍ਹਾ ਲਓ, ਪਰ ਜਿਹੜੀਆਂ ਕੌਮਾਂ ਇੱਥੇ ਵਸਦੀਆਂ ਇਹਨਾਂ ਨੂੰ ਤੇ ਇੱਕ ਦੂਜੇ ਦੇ ਨੇੜੇ ਆਣ ਦਿਓ ਨਾ। ਜੇ ਤੁਸੀਂ ਵਾਕਈ ਇਹ ਫੈਡਰੇਸ਼ਨ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਇੱਥੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਉਹਨਾਂ ਦੀ ਇੰਟਰਸ਼ੇਅਰਿੰਗ ਇੰਟਰੈਕਸ਼ਨ ਜਿਹੜੀ ਨਾ ਉਹ ਬਹੁਤ ਜ਼ਰੂਰੀ ਹੈ। ਔਰ ਫਿਰ ਇੱਕ ਦੂਸਰੇ ਦੀ ਜ਼ੁਬਾਨ ਅਸੀਂ ਪੜ੍ਹੀਏ, ਇਹਦੇ ਨਾਲ ਵੀ ਸਾਂਝ ਵਧੇਗੀ ਔਰ ਇੱਕ ਦੂਸਰੇ ਦੀ ਜ਼ੁਬਾਨਾਂ ਦਾ ਅਦਬ ਜਿਹੜਾ ਉਹ ਟਰਾਂਸਲੇਟ ਹੋਵੇ, ਇਹਦੀ ਇੱਕ ਲੋੜ ਹੈ। ਇਹ ਔਰ ਸਭ ਤੋਂ ਵੱਧ ਜਿਹੜਾ ਅੱਜ ਦੀ ਸਾਰੀ ਗੁਫ਼ਤਗੂ 'ਚ ਇਹ ਸਵਾਲ ਨਿਕਲਿਆ ਕਿ ਜਦ ਤੱਕ ਪੰਜਾਬ ਦੇ ਅੰਦਰ ਪਾਕਿਸਤਾਨ ਦੀ ਸਭ ਤੋਂ ਵੱਡੀ ਕੌਮੀਅਤ ਜਿਹੜੀ 15 ਮੈਂ ਸਮਝਣਾ ਕਿ ਹੁਣ ਤੇ ਸੈਂਸਸ ਪਤਾ ਨਹੀਂ ਕੀ ਕਹਿ ਰਹੇ ਨੇ, 14-15 ਕਰੋੜ ਪੰਜਾਬੀ, ਇੰਡੀਅਨ ਪੰਜਾਬ ਦੇ 3 ਕਰੋੜ ਪੰਜਾਬੀ ਨੇ, ਅਸੀਂ 15 ਕਰੋੜ ਦੇ ਨੇੜੇ ਪਹੁੰਚ ਗਏ ਜੋ ਅਸੀਂ ਵੰਡ ਕਰੀਏ ਤਾਂ ਕੁੱਲ ਪੂਰੇ ਪਾਕਿਸਤਾਨ ਦੇ ਵਿੱਚ ਪੰਜਾਬੀ ਦੀ ਗੱਲ ਕਰ ਰਹੇ। तो ये इन्हों की बोली च अगर कायदा भी नहीं है और बेसिक मीडियम इंस्ट्रक्शन नहीं है पहली तो 10वीं तक, एक सबजैक्ट भी लग जाए, 10 साल बच्चा पढ़ेगा तो हौली हौली अपनी बोली नाल, अपने क्लैसिक नाल, अपनी विरसे नाल, अपनी हिस्टरी दे नाल एक जुड़त जी पैदा होएगी। फिर असी दूसरियां जुबानां, दूसरियां कौमां, जिवें भुट्टा साहब ने कहा जिहड़ा अपनी माँ का नहीं वो किसी थां दा नहीं, किसी होर जिहदे अपने अंदर ही अपनी बोली नहीं हैगी, अपनी बोली नाल इज्जत और प्यार एहतराम नहीं करता, वो दूजी बोली का की करेगा। सो ये ਅਸੀਂ पहले अपनी बोली वास्ते खड़े होइए, आवाज़ चुकीए, सरकारां नूं मजबूर करिए और साडे सारे कहंदे कहांदे सुहेल वड़ैच जी बैठे ने, ये पंजाबी ज़ाहिर पक्के पीढ़े पंजाबी ने, तो ये अजिहियां हस्तियां जिहड़े रल जाण इस सवाल ते खड़े हो जाण, और जिवें सुहेल अहमद साहब ने भी पंजाबी की गल की है, तो ये असीं समझने कि एक धारा बन सकता है और ये पंजाबियों के अंदर ਜਿਹੜੇ ਜਿੰਨੇ ਵੀ ਕਹਿੰਦੇ ਕੁਆਂਦੇ ਨੇ ਜਾਗਰਤੀ ਬਣਾਏ, ਇੱਕ ਲਹਿਰ ਬਣਾਏ, ਇੱਕ ਸਿਆਸੀ ਅਮਲ ਸਵਾਲ ਸਮਝ ਕੇ ਤੇ ਅਸੀਂ ਸਰਕਾਰਾਂ ਨੂੰ ਮਜਬੂਰ ਕਰੀਏ। ਪੰਜਾਬ 'ਚ ਪੰਜਾਬੀ ਲਾਗੂ ਹੋ ਗਈ, ਆਪਣੀ ਜ਼ੁਬਾਨ ਦਾ ਅਸੀਂ ਅਦਬ ਕਰਨ ਲੱਗ ਪਏ, ਸਾਰੀਆਂ ਜ਼ੁਬਾਨਾਂ ਇੱਕ ਦੂਸਰੇ ਦੇ ਨਾਲ ਜੁੜ ਜਾਣਗੀਆਂ, ਇਹ ਸਾਂਝਾਂ ਮਜ਼ਬੂਤ ਹੋ ਜਾਣਗੀਆਂ ਤੇ ਸਾਰੀਆਂ ਕੌਮਾਂ ਨੂੰ ਆਪਣੇ ਆਪਣੇ ਕਹਿੰਦੇ ਆਪਣੇ ਆਪਣੇ ਜਿਹੜੇ ਬਣਦੇ ਹੱਕ ਨੇ ਉਹ ਮਿਲਣਗੇ ਔਰ ਸਾਡਾ ਪੂਰਾ ਪਾਕਿਸਤਾਨ ਦੇ ਬਤੌਰ ਇੱਕ ਕੌਮ ਦੇ बहुत अगे बढ़ सकता है, तरक्की कर सकता है। तो सारिਆਂ ਦਾ बहुत बहुत शुक्रिया, अपने सारे पैनलिस्टां ਦਾ भी मैं शुक्रिया अदा करना। ਇਹਦੇ ਨਾਲ ਹੀ ਅਸੀਂ ਅੱਜ ਦੇ ਸੈਸ਼ਨ ਨੂੰ ਮੁਕਾਉਂਦੇ ਹਾਂ। थैंक यू सर। बहुत शुक्रिया। हुण असीं अगले सैशन वाल वधने आ। की करना बस इन्ने रहने सही है। एक होर बता, हाँ एक होर चाहिए, जल्दी करो, एक ला दे। दोस्तों साडा अगला विचार इकट्ठ, अगला सैशन मीडिया लैंग्वेज एंड इकोनॉमी, मीडिया इकोनॉमी ते बोली। ये ਜਿਹੜੇ पैनलिस्टां च सुहेल वड़ैच जी, अशोक भौरा जी, डॉक्टर जमील पाल जी, डॉक्टर सुरिंदर पाल सिंह जी और ये मॉडरेटर होंगे अजमल जामी, मेरा जानी जिगर। सो मैं अच्छा साडे इंद्रजीत बैंस जी कैनेडा तो आए ने, इन्हों का स्वागत है, इन्हों की बड़ी मुहब्बत, सरी तो तशरीफ लिया, इन्होंने वास्ते ताड़ियाँ कि साड़ी कॉन्फ्रेंस में उचेचे तौर पर आए हैं। तो मैं अगले सैशन में मॉडरेट करने वास्ते अपने जोड़े पैनलिस्ट ने उन्हों का तारफ खुद कराउणगे, यकीनन वो जानते हैं, उन्होंने कोलों पूरी डिटेल होएगी अजमल जामी होरां कोल, उंज भी उन्होंने कोई प्रॉब्लम नहीं, वो सब नूं जानते हैं। सो मैं
ਮੀਡੀਆ ਇਕਨੋਮੀ ਤੇ ਬੋਲੀ ਦੇ ਉੱਤੇ ਡਿਸਕਸ਼ਨ, ਇੱਕ ਵਿਚਾਰ ਇਕੱਠ, ਉਹਦੇ ਮੋਡਰੇਟਰ ਸਾਡੇ ਇਸ ਮੁਲਕ ਦੇ ਬੜੇ ਉੱਘੇ ਨਿਊਜ਼ ਕਾਸਟਰ ਤੋਂ ਲੈ ਕੇ ਨਿਊਜ਼ ਹੋਸਟਰ ਔਰ ਸੂਝਵਾਨ ਨੇ, ਕਾਲਮ ਨਿਗਾਰ ਨੇ, ਲਿਖਾਰੀ ਨੇ, ਸ਼ਾਇਰੀ ਵੀ ਕਰ ਲੈਂਦੇ ਨੇ, ਤੇ ਮੁਹੱਬਤਾਂ ਤੇ ਤੁਹਾਨੂੰ ਪਤਾ ਹੈ ਬਹੁਤ ਇਹਨਾਂ ਦੇ ਰੂਹ 'ਚ ਰਚੀਆਂ ਨੇ। ਸੋ ਸਾਡੇ ਸਾਲੋਂ ਇੱਕ ਵੱਡਾ ਇੱਕ ਅਹਿਮ ਨਾਂ ਪਾਕਿਸਤਾਨ ਦੇ ਵਿੱਚ ਮੀਡੀਆ ਦਾ, ਜਰਨਲਿਜ਼ਮ ਦਾ, ਜਨਾਬ ਅਜਮਲ ਜਾਮੀ, ਉਹਨਾਂ ਨੂੰ ਮੈਂ ਕਹਾਂਗਾ ਕਿ ਉਹ ਆਉਣ ਐਜ਼ ਏ ਮੋਡਰੇਟਰ, ਅੱਜ ਦੇ ਸੈਸ਼ਨ ਨੂੰ ਅੱਗੇ ਲੈ ਕੇ ਟੁਰਨ। ਅਜਮਲ ਜਾਮੀ ਵਾਸਤੇ ਬਹੁਤ ਤਾੜੀਆਂ। ਸਾਡੇ ਚਿਹਰਾ ਨੇ ਸਾਡੇ ਜਨ ਹੈ, ਉੱਥੇ ਜਾਣਾ, ਉੱਥੇ ਮਾਈਕ ਆਨ। ਬੜੀ ਮਿਹਰਬਾਨੀ। ਠੀਕ। ਸਾਡੀ ਪਾਕਿਸਤਾਨ ਕਬੱਡੀ ਟੀਮ ਦੇ ਕਪਤਾਨ, ਬੜਾ ਵੱਡੇ ਸਮਝ ਲਓ ਕਿ ਮਹਾਨ ਤੇ ਪਹਿਲਵਾਨ, ਸਾਡੀ ਜਾਨ ਜਨਾਬ ਸ਼ਫੀਕ ਚਿਸ਼ਤੀ ਸਾਹਿਬ, ਉਹ ਤਸ਼ਰੀਫ ਲਿਆਏ ਨੇ। ਉਹਨਾਂ ਨੂੰ ਵੈਲਕਮ ਕਰਨੇ ਆ, ਜੀ ਆਇਆਂ ਨੂੰ ਕਹਿੰਦੇ। ਜਨਾਬ ਸ਼ਫੀਕ ਚਿਸ਼ਤੀ ਸਾਹਿਬ ਜਿਉਂਦੇ ਰਹੋ। ਇਹਨਾਂ ਵਾਸਤੇ ਤਾੜੀਆਂ। ਕਬੱਡੀ ਟੀਮ ਦੇ ਪਾਕਿਸਤਾਨ ਦੇ ਕਪਤਾਨ ਨੇ। ਤੇ ਸੁਹੇਲ ਗੋਇੰਦੀ ਸਾਹਿਬ ਤੁਸੀਂ ਆਏ ਹੋ, ਤੁਹਾਡੀ ਬੜੀ ਮਿਹਰਬਾਨੀ, ਜੀ ਆਇਆਂ ਨੂੰ। ਨੋਸ਼ੀ ਭੱਟ ਜੀ ਤੁਸੀਂ ਆਏ ਹੋ, ਜੀ ਆਇਆਂ ਨੂੰ ਸਾਰਿਆਂ ਨੂੰ। ਹੁਣ ਮੈਂ ਅੱਗੇ ਗੱਲ ਤੋਰਨੇ ਆ। ਅੱਜ ਦਾ ਜਿਹੜਾ ਸੈਸ਼ਨ ਹੈ, ਸਭ ਦੋਸਤ ਕਹਾਂਗੇ ਜ਼ਰਾ ਜਲਦੀ ਜਲਦੀ ਬਹਿ ਜਾਣ ਤਾਂ ਜੇ ਅਸੀਂ ਆਪਣਾ ਇਸ ਸੈਸ਼ਨ ਨੂੰ ਸ਼ੁਰੂ ਕਰ ਸਕੀਏ। ਹੁਣ ਜਨਾਬ ਮੋਡਰੇਟਰ ਮੀਡੀਆ ਇਕਨੋਮੀ ਤੇ ਬੋਲੀ ਅਜਮਲ ਜਾਮੀ ਹੋਰਾਂ ਨੂੰ ਅਸੀਂ ਮਾਈਕ ਉਹਨਾਂ ਦੇ ਹਵਾਲੇ ਕਰਨੇ ਆ। ਅਗਲਾ ਸੈਸ਼ਨ ਉਹ ਚਲਾਉਣਗੇ। ਤੇ ਤੁਸੀਂ ਕਿੱਥੇ ਚੱਲੇ ਹੋ? ਮੈਂ ਉਕਾੜੇ ਹੋਇਆ ਉਧਰ। ਅੱਛਾ, ਮੈਂ ਤੁਹਾਡਾ ਉਕਾੜੇ ਇੱਥੇ ਬੁਲਾ ਲੈਂਦੇ। ਸਲਾਮ ਨਮਸਤੇ ਜੀ ਆਇਆਂ ਨੂੰ, तमाम ਪ੍ਰਾਹੁਣਿਆਂ ਨੂੰ ਜਿਹੜੇ ਸਾਡੇ ਮੁਲਕ ਤੋਂ ਆਏ ਜਾਂ ਇੰਡੀਆ, ਕੈਨੇਡਾ ਜਾਂ ਦੀਗਰ ਖਿੱਤਿਆਂ ਤੋਂ ਤਸ਼ਰੀਫ ਲਿਆਏ। ਤੁਹਾਨੂੰ ਸਾਰਿਆਂ ਨੂੰ ਵੇਖ ਕੇ ਬੜਾ ਚੰਗਾ ਲੱਗਿਆ ਜੀ। 2 ਕਿਲੋ ਖੂਨ ਵਧਿਆ ਵੇਖ ਕੇ ਤੁਹਾਨੂੰ, ਜਿਹੜਾ ਸੁੱਕਿਆ ਹੋਇਆ ਸੀ ਲਾਹੌਰ ਦੀ ਪੋਲੂਸ਼ਨ ਦੀ ਵਜ੍ਹਾ ਤੋਂ। ਇਹ ਪੰਜਾਬੀ ਕਾਨਫਰੰਸ ਦੇ ਮੁੰਤਜ਼ਮੀਨ ਤੇ ਅਫਜ਼ਲ ਸੈਰ ਜੀ ਨੇ ਬੜੀ ਵੱਡੀ ਜ਼ਿੰਮੇਵਾਰੀ ਮੈਨੂੰ ਦੇ ਦਿੱਤੀ। ਸਾਡਾ ਕੰਮ ਤੇ ਜਿਹੜੇ ਮੰਤਰੀ ਟਾਈਪ ਦੇ ਲੋਕ ਨੇ, ਸਿਆਸਤਦਾਨ ਨੇ, ਉਹਨਾਂ ਨਾਲ ਖੇਡਣਾ ਹੁੰਦਾ ਹੈ ਰੋਜ਼ਾਨਾ 1 ਘੰਟਾ 2 ਘੰਟਾ। ਤੇ ਇਹ ਜ਼ਿੰਮੇਵਾਰੀ ਉਹ ਤੋਂ ਬਹੁਤ ਮੁਖਤਲਿਫ ਹੁੰਦੀ ਹੈ ਕਿ ਪੜ੍ਹੇ ਲਿਖੇ ਲੋਕਾਂ ਦੀ ਸੰਗਤ ਹੁੰਦੀ ਹੈ। ਇਹ ਤਾਂ ਯਕੀਨਨ ਮੇਰੀ ਮੁਰਾਦ ਹੈਗੀ ਕਿ ਜਿਹੜਾ ਕੰਮ ਮੈਂ ਕਰਨਾ ਉਹ ਅੱਜ ਕੱਲ੍ਹ ਪੜ੍ਹਿਆਂ ਲਿਖਿਆਂ ਦਾ ਨਹੀਂ ਰਿਹਾ। ਡੰਗ ਟਪਾਊ ਪ੍ਰੋਗਰਾਮ ਹੈ ਤੇ ਉਹਦੇ 'ਚ ਰੇਟਿੰਗ ਦੀ ਜਿਹੜੀ ਹੈ ਨਾ ਜੀ, ਉਹ ਇਕਸ਼ਾ ਜ਼ਿਆਦਾ ਹੁੰਦੀ ਹੈ। ਇਸੇ ਵਜ੍ਹਾ ਤੋਂ ਜਿਹੜੀ ਸਾਡਾ ਮੀਡੀਆ ਹੈ ਪਾਕਿਸਤਾਨ ਦਾ ਬਿਲਖਸੂਸ, ਉਹਦੀ ਜਿਹੜੀ ਕੁਆਲਿਟੀ ਹੈ ਜਾਂ ਉਹਦੇ 'ਚ ਜਿਹੜਾ ਮੌਜ਼ੂਆਤ ਦਾ ਚੁਣਾਵ ਹੈ ਉਹ ਸਫਰ ਹੋ ਗਿਆ। ਔਰ ਉਹਦੇ 'ਚ ਇੱਕ ਵਜ੍ਹਾ ਡਿਜੀਟਲ ਮੀਡੀਆ ਦੀ ਜਿਹੜੀ ਬੇਹੰਗਮ ਟ੍ਰੈਫਿਕ ਹੈ ਉਹ ਵੀ ਹੈ। ਵਜ੍ਹਾ ਹੈ ਕਿ ਲਾਈਕਸ, ਹਿਟਸ, RPM ਔਰ ਵੀਲੌਗਿੰਗ ਦੀ ਕਾਮਯਾਬੀ ਵਾਸਤੇ ਨਵਾਂ ਜਿਹੜਾ ਸਾਡਾ ਪੱਤਰਕਾਰ ਹੈ ਉਹ ਤਾਰੀਖ ਤੋਂ, ਜ਼ੁਬਾਨ ਤੋਂ, ਰੇਤਲ ਤੋਂ ਨਾਵਾਕਿਫ ਹੈ। ਔਰ ਉਹਦੇ ਇਲਮ ਵਾਸਤੇ ਇਹੋ ਜਿਹੀ ਜਿਹੜੀ ਕਾਨਫਰੰਸ ਹੈ ਜਾਂ ਇਹੋ ਜਿਹੜੀ ਸਿਟਿੰਗ ਹੈ ਉਹ ਬੜੀ ਜ਼ਰੂਰੀ ਹੈ। ਖੈਰ, ਮੁੱਦੇ ਅੱਗੇ ਜਾ ਕੇ ਅਸੀਂ ਡਿਸਕਸ ਕਰਾਂਗੇ ਜਿਹੜੇ ਚੈਲੰਜਸ ਦਰਪੇਸ਼ ਨੇ ਮੀਡੀਆ ਨੂੰ, ਬਿਲਖਸੂਸ ਮੁਕਾਮੀ ਜ਼ੁਬਾਨ ਦੇ ਹਵਾਲੇ ਨਾਲ। ਸਭ ਤੋਂ ਪਹਿਲਾਂ ਮੈਂ ਪੈਨਲਿਸਟ ਨੂੰ ਤੁਹਾਡੀ ਖਿਦਮਤ 'ਚ ਜ਼ਹਿਮਤ ਦਿਆਂਗਾ ਕਿ ਤਸ਼ਰੀਫ ਲਿਆਉਣ। ਮੇਰੇ ਨਾਲ ਸਭ ਤੋਂ ਪਹਿਲਾਂ ਤਸ਼ਰੀਫ ਰੱਖਦੇ ਨੇ ਪਾਕਿਸਤਾਨ ਦੇ ਮੰਨੇ ਤਰਮੰਨੇ ਕਾਲਮ ਨਵੀਸ, ਮੀਡੀਆ ਪਰਸਨ, ਸੀਨੀਅਰ ਤਰੀਨ ਸਹਾਫੀ, ਬਾਖਬਰ ਤਰੀਨ ਸਹਾਫੀ, ਜ਼ੁਬਾਨ ਦਾ ਪਾਲਣ ਰੱਖਣ ਵਾਲੇ ਸਹਾਫੀ। ਚੰਦ ਇੱਕ ਉਹਨਾਂ ਸਹਾਫੀਆਂ ਸ਼ਾਮਿਲ ਨੇ ਜਿਹੜੇ ਜ਼ੁਬਾਨ ਦਾ ਪਾਲਣ ਕਰਦੇ ਨੇ। ਜਨਾਬ ਤੁਹਾਡੀ ਭਰਪੂਰ ਤਾਲੀਆਂ ਜਨਾਬ ਸੁਹੇਲ ਵੜੈਚ ਸਾਹਿਬ। दूसरे मेहमान अज मेरे नाल मौजूद ने जनाब अशोक बोरा जी। आप दी रिसर्च म्यूजिक के उत्ते बिलखसूस मैनू ज़ाती तौर पर बड़ी पसंद आई। कॉलम नवीस कई दिहाइयां तू, अजीत अखबार, शायर और क्या क्या उन्होंने जिक्र है जोड़ा मैं करा तो मुकेगा नहीं। वो जो बोलणगे तो आप ही तुहानू नज़र आ जाएगा। आओ जी अशोक जी, बिस्मिल्ला। जनाब जमील पॉल जी तशरीफ लियान, अगर किते आगे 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 देख लिया मैं।
ਆਪ ਅਦੀਬ ਨੇ, ਉਸਤਾਦ ਨੇ, ਪ੍ਰਾਈਡ ਆਫ ਪਰਫਾਰਮੈਂਸ ਨੇ, ਪੰਜਾਬੀ ਅਖਬਾਰ ਦੇ ਐਡੀਟਰ ਨੇ ਔਰ ਸਾਡੇ ਵਾਸਤੇ ਇੱਕ ਗੱਦੀ ਦੀ ਹੈਸੀਅਤ ਰੱਖਦੇ ਨੇ। ਤਸ਼ਰੀਫ ਲਿਆਂਦੇ ਨੇ ਜਨਾਬ ਡਾਕਟਰ ਸੁਰਿੰਦਰਪਾਲ ਸਿੰਘ ਜੀ। ਸਰ ਮੈਂ ਤੁਹਾਨੂੰ ਦੇਖ ਰਿਹਾ, ਮੈਂ ਪਹਿਲਾਂ ਪੀਲਾ ਮਫਰਲ ਪਾਉਣ ਲੱਗਾ ਸੀ, ਮੈਨੂੰ ਕਿਸੇ ਨੇ ਦੱਸਿਆ ਤੁਸੀਂ ਪਾਇਆ ਹੈ। ਆਪ ਪੀਸ ਐਕਟਿਵਿਸਟ ਔਰ ਅਗਰ ਮੈਂ ਪੱਤਰਕਾਰ ਦੇ ਤੌਰ ਤੇ ਤੁਹਾਨੂੰ ਜਾਣਕਾਰੀ ਦਿਆਂ ਤੇ ਜਿਹੜਾ ਸਾਡਾ ਕੋਰੀਡੋਰ ਖੁੱਲ੍ਹਿਆ ਸੀ ਉਹਦੇ 'ਚ ਇੱਕ ਅਹਿਮ ਜਿਹੜਾ ਰੋਲ ਸੀ ਉਹ ਡਾਕਟਰ ਸਾਹਿਬ ਦਾ ਸੀ। ਇਸ ਤੋਂ ਵੱਡਾ ਤਾਰੁਫ ਆਈ ਥਿੰਕ ਇਸ ਰੀਜਨ ਵਾਸਤੇ, ਇਸ ਬੋਲੀ ਵਾਸਤੇ ਨਹੀਂ ਹੋ ਸਕਦਾ। ਤੇ ਬਾਕੀ 2 ਅਖਬਾਰਾਂ ਦੇ ਐਡੀਟਰ ਵੀ ਨੇ, ਕਮਾਲ ਕਰਦੇ ਨੇ। ਮੁਤਲਕਾ ਤਰੀਨ ਲੋਕ ਜਿਹੜੇ ਨੇ ਉਹਨੂੰ ਜ਼ਹਿਮਤ ਦਿੱਤੀ ਅੱਜ ਅਸੀਂ ਇਸ ਸੈਸ਼ਨ ਵਾਸਤੇ। ਮੀਡੀਆ, ਇਕੋਨਮੀ ਤੇ ਬੋਲੀ। ਹੁਣ ਮਸਲਾ ਹੈ ਕਿ 5-6 ਰੋਜ਼ ਪਹਿਲਾਂ ਮੈਂ ਸਾਡੀ ਜਿਹੜੀ ਰਾਜਧਾਨੀ ਹੈ ਇਸਲਾਮਾਬਾਦ, ਉੱਥੇ ਇੱਕ ਗੈਰ ਰਸਮੀ ਜੇ ਡਿਨਰ ਤੇ ਮਧੂ ਹੈਗਾ ਸੀ। ਉਹਦੇ 'ਚ ਇਲੀਟ ਸਹਾਫੀ ਤੇ ਚੰਦ ਇੱਕ ਸਿਆਸਤਦਾਨ ਤੇ ਕੁਝ ਡਿਪਲੋਮੈਟਸ ਮੌਜੂਦ ਸੀ, 20-25। ਆਮਰ ਰਜ਼ਾ ਜੀ ਨੂੰ ਮੈਂ ਵਾਕਿਆ ਸੁਣਾ ਰਿਹਾ ਸੀ ਕਿ ਬੋਲੀ ਨਾਲ ਹੋ ਕੀ ਰਿਹਾ ਤੇ ਮੀਡੀਆ ਨਾਲ ਕੀ ਹੋ ਰਿਹਾ। ਉਸ ਵਾਕਿਆ ਤੋਂ ਗੁਫ਼ਤਗੂ ਦਾ ਆਗਾਜ਼ ਕਰਨੇ ਆ। ਉਹਦੇ 'ਚ ਅੰਗਰੇਜ਼ੀ ਜ਼ੁਬਾਨ ਦੇ ਵਿੱਚ ਕਮਿਊਨੀਕੇਸ਼ਨ ਹੋ ਰਹੀ ਸੀ ਜਾਂ ਉਰਦੂ ਜ਼ੁਬਾਨ ਦੇ ਵਿੱਚ। ਮੇਰੇ ਤੋਂ ਇਲਾਵਾ ਇੱਕ ਹੋਰ ਸਾਹਿਬ ਸਨ ਜਿਹੜਾ ਦਾ ਤਾਲੁਕ ਪੰਜਾਬ ਨਾਲ ਸੀ ਤੇ ਉਹ ਜਦੋਂ ਉਸ ਡਿਨਰ 'ਚ ਤਸ਼ਰੀਫ ਲਿਆਏ ਤੇ ਉਹ ਮੈਨੂੰ ਵੇਖ ਕੇ ਤੇ ਬਰਜਸਤਾ ਪੰਜਾਬੀ ਜ਼ੁਬਾਨ 'ਚ ਉਹਨਾਂ ਮੇਰਾ ਇਸਤਕਬਾਲ ਕੀਤਾ ਤੇ ਮੈਂ ਵੀ ਪੰਜਾਬੀ 'ਚ ਗੁਫ਼ਤਗੂ ਸ਼ੁਰੂ ਕਰ ਦਿੱਤੀ। ਆਸ-ਪਾਸ ਮੌਜੂਦ ਜਿਹੜੇ ਪ੍ਰਾਹੁਣੇ ਸਨ ਉਹਨਾਂ ਨੇ ਮਾਈਂਡ ਕੀਤਾ ਕਿ ਐਡੀ ਐਲੀਟ ਤੇ ਜੈਂਟਰੀ ਵਾਲੀ ਗੈਦਰਿੰਗ 'ਚ 2 ਜਾਹਿਲ ਕੌਣ ਨੇ। And we had to prove our mettle later on to justify our existence within that very gathering कि नहीं जी वो पंजाबी तो होगी लेकिन असी गुफ्तगू भी कर सकते हैं on all other issues that you are engaged in with each other. So it was a tough task for me and that very gentleman who is a very senior journalist based in Islamabad and who is from Lahore actually. And we kept laughing and looking at each other कि यार साडे नाल की होया, असी 2 मिनट दी पंजाबी च गुफ्तगू की कीती है, डिजेंट्री च लेने देने पै गए ने। बट एट द सेम टाइम सुहेल साहब, अद्धे घंटे बाद न्यूयॉर्क पॉलिटिक पश्तो जुबान का ताल्लुक रखने वाले एक साढ़े दोस्त ਜਿਹੜੇ ब्यूरोक्रेट भी सी और दानिश्वर भी सी और सहाफ़ी सी, वो तशरीफ ले आए उस गैदरिंग एंड ही सॉ समवन हु स्पीक्स पश्तो। आई रिस्पेक्ट दैम। 2 people started communicating with each other in पश्तो जुबान। बिफोर दैट असी पंजाबी च गल कीती हुई सी। ਉਹਨਾਂ ਦੀ ਪਸ਼ਤੋ ਸੁਣ ਕੇ ਉਸ ਜੈਂਟਰੀ 'ਚ ਕਿਸੇ ਦੇ ਕੰਨ ਨਹੀਂ ਖਲੋਤੇ, ਕਿਸੇ ਦੀਆਂ ਅੱਖਾਂ ਨਹੀਂ ਚੜੀਆਂ, ਕਿਸੇ ਨੂੰ ਬੁਰਾ ਨਹੀਂ ਲੱਗਾ। ਦੇ ਵਰ ਮੋਰ ਦੈਨ ਐਕਸੈਪਟਡ। ਲੇਕਿਨ ਮੇਰੀ ਬੋਲੀ ਨਾਲ ਇਹ ਸਲੂਕ ਕਿਉਂ ਕੀਤਾ ਗਿਆ? ਇਹ ਮੇਰਾ ਸਵਾਲ ਹੈ। ਜਦੋਂ ਅਸੀਂ ਮੀਡੀਆ, ਇਕੋਨਮੀ ਤੇ ਬੋਲੀ ਤੇ ਗੱਲ ਕਰਾਂਗੇ ਤੇ ਬੋਲੀ ਤੇ ਉਦੋਂ ਰਹਿੰਦੀ ਹੈ ਜਦੋਂ ਕਲਚਰਲ ਰੈਤਲ ਨਾਲ ਰਲੀ ਹੋਵੇ, ਜਦੋਂ ਪੋਲੀਟੀਕਲ ਵਿਲ ਉਹਦੇ 'ਚ ਇਨਵੋਲਵ ਹੋਵੇ ਕਿ ਬੋਲੀ ਦੀ ਅਸੀਂ ਸਰਨਾਮਾ ਉੱਤੇ ਕਰਨਾ ਹੈ, ਔਰ ਜਦੋਂ ਮੀਡੀਆ ਨਾਲ ਖਲੋਤਾ ਹੋਵੇ। ਇਹ ਤਿੰਨੇ ਐਲੀਮੈਂਟ ਮਿਸਿੰਗ ਨੇ ਤੇ ਜਿਹੜਾ ਵਾਕਿਆ ਮੈਂ ਇਸਲਾਮਾਬਾਦ ਦਾ ਸੁਣਾਇਆ ਹੈ ਉਹਨਾਂ ਨੂੰ ਇਹਦੇ ਨਾਲ ਮਿਕਸ ਕਰੋ ਤੇ ਜਨਾਬ ਸੁਹੇਲ ਵੜੈਚ ਸਾਹਿਬ ਕੋਲ ਜਵਾਬ ਲੈਂਦੇ ਆ। ਔਨ ਹੋ ਗਿਆ। ਬੜੀ ਮਿਹਰਬਾਨੀ ਜੀ। ਜਿਹੜੇ ਮਹਿਮਾਨ ਤਸ਼ਰੀਫ ਲਿਆਏ ਨੇ ਉਹਨਾਂ ਨੂੰ ਵੈਲਕਮ, ਉਹਨਾਂ ਨੂੰ ਜੀ ਆਇਆਂ ਨੂੰ। ਦੇਖੋ ਜ਼ੁਬਾਨਾਂ ਜਿਹੜੀਆਂ ਹੁੰਦੀਆਂ ਨੇ ਨਾ ਜੀ, ਜ਼ੁਬਾਨਾਂ ਇਹਨਾਂ ਦਾ ਤਾਰੀਖ ਤੇ ਸਿਆਸਤ ਨਾਲ ਜੁੜੀਆਂ ਹੁੰਦੀਆਂ ਨੇ। ਇਸ ਸਾਡੇ ਇਸ ਖਿੱਤੇ ਦੀ ਤਾਰੀਖ 'ਚ ਇੱਕ ਜ਼ਮਾਨੇ 'ਚ ਪੰਜਾਬੀ ਜਿਹੜੀ ਸੀ ਔਰ ਪੰਜਾਬ ਦੇ ਜਿਹੜੇ ਹੁਕਮਰਾਨ ਸਨ ਉਹਨਾਂ ਨੇ ਕਾਫੀ ਅਰਸਾ ਇੱਥੇ ਹਕੂਮਤ ਕੀਤੀ। ਅਗਰਚੇ ਉਹਨਾਂ ਦੇ ਉਸ ਜ਼ਮਾਨੇ 'ਚ ਫਾਰਸੀ ਆਫੀਸ਼ੀਅਲ ਲੈਂਗੁਏਜ ਸੀ। ਮਹਾਰਾਜਾ ਰਣਜੀਤ ਸਿੰਘ ਦੇ ਜ਼ਮਾਨੇ 'ਚ ਜਿਹੜਾ ਕਿ ਸਾਡਾ ਪੰਜਾਬ ਦਾ ਇੱਕ ਸੁਨਹਿਰੀ ਦੌਰ ਰਿਹਾ ਹੈ ਔਰ ਜਿਸ ਵਕਤ ਅਸੀਂ ਇੱਕ ਸਾਰੇ ਪੰਜਾਬ ਤੋਂ ਲੈ ਕੇ ਖੈਬਰ ਪਖਤੂਨਖਵਾ ਔਰ ਕਾਬਲ ਤੱਕ ਜਿਹੜੀ ਸੀ ਹਕੂਮਤ ਸੀ ਪੰਜਾਬ ਦੀ। ਲੇਕਿਨ ਉਸ ਵਕਤ ਵੀ ਅਸੀਂ ਪੰਜਾਬੀ ਜ਼ੁਬਾਨ ਨੂੰ ਮਜ਼ਬੂਤ ਨਹੀਂ ਕਰ ਸਕੇ। ਉਸ ਵਕਤ ਵੀ ਜਿਹੜੀ ਸਾਡੀ ਸਰਕਾਰੀ ਜ਼ੁਬਾਨ ਸੀ ਉਹ ਫਾਰਸੀ ਰਹੀ। ਕਿਉਂ? ਉਹਦੀ ਵਜ੍ਹਾ ਇਹ ਸੀ ਕਿ ਇਸ ਤੋਂ ਪਹਿਲੇ ਫਾਰਸੀ ਚਲੀ ਆ ਰਹੀ ਸੀ। ਫਿਰ ਹੋਇਆ ਇਹ ਕਿ ਜਿਸ ਵਕਤ ਅੰਗਰੇਜ਼ ਆਏ ਨੇ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਔਰ ਹਰ ਜਗ੍ਹਾ ਜਿੱਥੇ ਵੀ ਗਏ ਨੇ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਹੈ
ਕਿ ਉਸ ਹੁਕਮਰਾਨ ਖਾਨਦਾਨ ਨੂੰ ਬਦਨਾਮ ਕੀਤਾ ਜਾਏ, ਉਹਦੀਆਂ ਜੜ੍ਹਾਂ ਮੁਕਾਈਆਂ ਜਾਣ, ਉਸ ਕਲਚਰ ਨੂੰ ਨੁਕਸਾਨ ਪਹੁੰਚਾਇਆ ਜਾਏ ਔਰ ਉਹਦੀ ਜ਼ੁਬਾਨ ਨੂੰ ਨੁਕਸਾਨ ਪਹੁੰਚਾਇਆ ਜਾਏ। ਇਹ ਤੁਹਾਨੂੰ ਹਰ ਜਗ੍ਹਾ ਮਿਲੇਗਾ। ਚਾਹੇ ਉਹ ਫਰਾਂਸ ਗਏ ਨੇ ਤੇ ਉਹਨਾਂ ਨੈਪੋਲੀਅਨ ਨੂੰ ਨਜ਼ਰਬੰਦ ਕੀਤਾ, ਨੈਪੋਲੀਅਨ ਦੇ ਬਾਰੇ 'ਚ ਕਹਾਣੀਆਂ ਫੈਲਾਈਆਂ, ਜਿੱਥੇ ਜਿੱਥੇ ਗਏ ਨੇ। ਮਹਾਰਾਜਾ ਰਣਜੀਤ ਸਿੰਘ ਦੇ ਬਾਰੇ 'ਚ ਜਿਹੜੀਆਂ ਪਹਿਲੀਆਂ ਕਿਤਾਬਾਂ ਲਿਖੀਆਂ ਗਈਆਂ ਨੇ ਅੰਗਰੇਜ਼ਾਂ ਦੀਆਂ, ਉਹ ਬਿਲਕੁਲ ਹੋਰ ਨੇ। ਲੇਕਿਨ ਜਦੋਂ ਉਹਨਾਂ ਨੇ ਇੱਥੇ ਇਕਤਦਾਰ ਸੰਭਾਲ ਲਿਆ ਤੇ ਜਿਹੜੀਆਂ ਕਿਤਾਬਾਂ ਲਿਖੀਆਂ ਉਹਦੇ 'ਚ ਸਿਵਾਏ ਸਕੈਂਡਲਸ ਦੇ, ਝੂਠ ਦੇ ਔਰ ਉਹ ਖਰਾਬ ਕਰਨੇ ਦੇ ਔਰ ਬਦਨਾਮ ਕਰਨੇ ਦੇ, ਉਹਨੂੰ ਕੁਛ ਨਹੀਂ ਸੀ। ਇਹ ਤੇ ਤਾਰੀਖ ਦੀ ਧੁੰਦ ਦੇ ਨੇ ਜਿਸ ਵਕਤ ਖਤਮ ਹੋਈ ਹੈ ਤੇ ਚੀਜ਼ਾਂ ਵਾਜ਼ਿਹ ਹੋਈਆਂ ਨੇ ਕਿ ਮਹਾਰਾਜਾ ਰਣਜੀਤ ਸਿੰਘ ਨਾ ਤੇ ਮੁਤੱਸਬ ਸੀ, ਨਾ ਉਹਨੇ ਉਹ ਤੇ ਮੁਸਲਮਾਨਾਂ ਦੀ ਮਦਦ ਦੇ ਨਾਲ ਉਹਨੇ ਲਾਹੌਰ 'ਤੇ ਹਮਲਾ ਕੀਤਾ। ਮੁਸਲਮਾਨ ਉਹਦੇ ਵਜ਼ੀਰ ਸਨ 3, ਠੀਕ ਹੈ। ਮੁਸਲਮਾਨਾਂ ਦੇ ਜ਼ਰੀਏ ਉਹ ਸਾਰੀ ਰਿਆਸਤ ਚਲਾਉਂਦੇ ਸਨ ਔਰ ਕਿਸ ਤਰ੍ਹਾਂ ਇਨਸਾਫ ਔਰ ਕਿਸ ਤਰ੍ਹਾਂ ਉਹਨਾਂ ਸ਼ੁਜਾਅਤ ਦੇ ਨਾਲ ਅੰਗਰੇਜ਼ਾਂ ਨੂੰ ਰੋਕ ਕੇ ਰੱਖਿਆ, ਕਿਸ ਤਰ੍ਹਾਂ ਬਹਾਦਰੀ ਦੇ ਨਾਲ ਉਹਨਾਂ ਨੇ ਕੀਤਾ। ਹੁਣ ਸਵਾਲ ਇਹ ਵੇ ਕਿ ਤੁਸੀਂ ਕੀਤਾ ਕਿ ਬੋਲੀ ਵਾਲਾ ਸਵਾਲ। ਬੋਲੀ ਦਾ ਪ੍ਰੋਬਲਮ ਇਹ ਵੇ ਕਿ ਜਦੋਂ ਤੁਸੀਂ ਹਿਸਟੋਰਿਕ, ਤੁਹਾਨੂੰ ਤਾਰੀਖ 'ਚ ਸ਼ਿਕਸਤ ਹੁੰਦੀ ਹੈ ਨਾ, ਤੇ ਤੁਸੀਂ ਫਿਰ ਪਿੱਛੇ ਪੈਰੀ ਜਾਣਾ ਪੈਂਦਾ ਤੁਹਾਨੂੰ। ਉਸ ਵਕਤ ਫਿਰ ਤੁਹਾਨੂੰ ਕੌਮਾਂ ਨੂੰ ਸਟਰਗਲ ਕਰਨੀ ਪੈਂਦੀ ਹੈ। ਮਸਲਨ ਤੁਹਾਨੂੰ ਪਤਾ ਹੈ ਕਿ ਆਇਰਲੈਂਡ ਦਾ ਬੜੀ ਮਸ਼ਹੂਰ ਤਾਰੀਖ ਆਜ਼ਾਦੀ ਹੈ। ਆਇਰਲੈਂਡ ਦੇ ਵਿੱਚ ਆਇਰਲੈਂਡ ਦੀ ਆਇਰਿਸ਼ ਜ਼ੁਬਾਨ ਸੀ, ਉਹਦਾ ਨਾਂ ਸੀ ਗੈਲੀਅਕ। ਔਰ ਗੈਲੀਅਕ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਗਈ ਸੀ ਜਦੋਂ ਬ੍ਰਿਟਿਸ਼ ਦੌਰ ਰਿਹਾ। ਫਿਰ ਜਦੋਂ ਆਇਰਲੈਂਡ ਵਾਲਿਆਂ ਨੇ ਆਪਣੀ ਆਜ਼ਾਦੀ ਹਾਸਲ ਕੀਤੀ ਤੇ ਉਹਨਾਂ ਗੈਲੀਅਕ ਨੂੰ ਰਿਵਾਈਵ ਕੀਤਾ। ਇਸੇ ਤਰ੍ਹਾਂ ਹੁਣ ਵੀ ਇਹ ਕਹਿਣਾ, ਮੈਂ ਨਹੀਂ ਇਹਦੇ ਨਾਲ ਐਗਰੀ ਕਰਦਾ ਕਿ ਪੰਜਾਬੀ ਨਾਲ ਮੁਹੱਬਤ ਨਹੀਂ ਕਰਦੇ। ਮੈਂ ਇਸ ਗੱਲ ਨਾਲ ਵੀ ਨਹੀਂ ਐਗਰੀ ਕਰਦਾ ਕਿ ਪੰਜਾਬੀ ਜਿਹੜੇ ਨੇ ਇੱਥੇ ਹਮਲਾ ਆਵਰ ਆਉਂਦੇ ਰਹੇ ਨੇ ਔਰ ਅਸੀਂ ਰਜਿਸਟ ਨਹੀਂ ਕੀਤਾ। ਮੈਂ ਤਾਰੀਖ ਦੀ ਇਹ ਜਿਹੜਾ ਤਾਸੁਰ ਹੈ ਇਹਦੇ ਨਾਲ ਵੀ ਐਗਰੀ ਨਹੀਂ ਕਰਦਾ ਔਰ ਇਹਦੇ ਉੱਤੇ ਮੈਂ ਬੜਾ ਲਿਖਿਆ ਵੀ ਹੈ। ਬਿਲਕੁਲ ਗਲਤ ਹੈ, ਬਿਲਕੁਲ ਝੂਠ ਹੈ। ਜਿੰਨੀ ਕਿ ਕੋਈ ਰੈਜ਼ਿਸਟੈਂਸ ਕੋਈ ਕੌਮ ਕਰਦੀ, ਉਨੀ ਕਿ ਅਸੀਂ ਵੀ ਰੈਜ਼ਿਸਟੈਂਸ ਪੰਜਾਬੀਆਂ ਨੇ ਹਰ ਹਮਲਾਵਰ ਦੀ ਕੀਤੀ ਹੈ। ਔਰ ਇਹ ਵੀ ਕਹਿਣਾ ਗਲਤ ਹੈ ਕਿ ਅਸੀਂ ਆਪਣੀ ਮਾਂ ਬੋਲੀ ਜਿਹੜੀ ਹੈ ਉਹਦੇ ਨਾਲ ਮੁਹੱਬਤ ਨਹੀਂ ਕਰਦੇ। ਬਿਲਕੁਲ ਮੁਹੱਬਤ ਕਰਨੇ ਆ, ਅਸੀਂ ਕੋਸ਼ਿਸ਼ਾਂ ਕਰਨੇ ਆ। ਅਸੀਂ ਸੱਜਣ ਅਖਬਾਰ ਇੱਥੇ ਨਿਕਲਿਆ, ਅਸੀਂ ਭੁਲੇਖਾ ਅਖਬਾਰ ਇੱਥੇ ਨਿਕਲ ਰਿਹਾ, ਪਾਲ ਸਾਹਿਬ ਅਖਬਾਰ ਨਿਕਲ ਰਹੇ ਨੇ। ਹਾਂ, ਸਵਾਲ ਇਹ ਹੈ ਕਿ ਉਹ ਕਾਮਯਾਬ ਕਿਉਂ ਨਹੀਂ ਹੋ ਰਹੇ। ਕਾਮਯਾਬ ਉਸ ਦਿਨ ਹੋਣਗੇ ਜਿਸ ਦਿਨ ਉਹਨਾਂ ਹੀ ਸਰਮਾਏ ਦੇ ਨਾਲ, ਜਿੰਨੇ ਦੇ ਨਾਲ ਜੀਓ ਨਿਕਲਿਆ, ਜੀਓ TV ਨਿਕਲਿਆ, ਉਨੇ ਹੀ ਸਰਮਾਏ ਦੇ ਨਾਲ ਕੋਈ ਆ ਕੇ ਪੰਜਾਬੀ ਚੈਨਲ ਕੱਢੇਗਾ। ਜਦੋਂ ਪੰਜਾਬੀ ਚੈਨਲ ਜੋ ਹੈ ਉਹ ਉਨੇ ਹੀ ਸਰਮਾਏ ਨਾਲ, ਉਨੇ ਹੀ ਰਿਸੋਰਸਿਸ ਨਾਲ, ਉਨੇ ਹੀ ਜ਼ਰਾਏ ਨਾਲ ਨਿਕਲੇਗਾ ਔਰ ਨਾਲ ਹੀ ਨਾਲ ਉਹ ਕਮਿਊਨੀਕੇਸ਼ਨ ਦੇ ਨਵੇਂ ਤਰੀਕੇ ਦਰਿਆਫਤ ਕਰੇਗਾ। ਫਾਰ ਐਗਜ਼ਾਮਪਲ, ਸਭ ਤੋਂ ਪਹਿਲੇ ਇਹ ਵੇ ਕਿ ਸਾਡੇ ਕੋਲ ਗੁਰਮੁਖੀ ਨਹੀਂ ਪੜ੍ਹੀ ਜਾਂਦੀ, ਸਾਡੇ ਕੋਲ ਤੇ ਆਪਣੀ ਪੰਜਾਬੀ ਨਹੀਂ ਪੜ੍ਹੀ ਜਾਂਦੀ। Sir, but why someone would come up with this much investment for a Punjabi channel? ਉਹਦੀ ਕੀ ਵਜ੍ਹਾ ਹੈ? Without economic interest. ਹਾਂ, ਬਿਲਕੁਲ। ਸਵਾਲ ਇਹ ਵੇ ਕਿ ਕਿਆ ਸਿੰਧ ਦੇ ਵਿੱਚ ਕਿਆ ਇਹ ਤਜਰਬਾ ਕਾਮਯਾਬ ਹੋਇਆ ਜਾਂ ਨਹੀਂ? ਬਿਲਕੁਲ ਹੋਇਆ। ਸਿੰਧ ਦੇ ਵਿੱਚ ਸਿੰਧੀ ਚੈਨਲ ਆਏ ਨੇ, ਉਹਨਾਂ ਨੇ ਸਾਡੇ ਉਰਦੂ ਜਿਹੜੇ ਚੈਨਲ ਸਨ ਉਹਨਾਂ ਨੂੰ ਪਿੱਛੇ ਛੱਡ ਦਿੱਤਾ ਔਰ ਜਿਹੜੇ ਤੇ ਔਰ ਉਹਦੇ 'ਚ ਮੈਂ ਤੁਹਾਨੂੰ ਆਖਰੀ ਗੱਲ ਕਰਕੇ ਮੈਂ ਖਤਮ ਕਰਨਾ। ਗੱਲ ਇਹ ਵੇ ਕਿ ਈਸਟ ਪੰਜਾਬ ਤੇ ਵੈਸਟ ਪੰਜਾਬ ਜਿਹੜਾ ਇੱਥੇ ਵਾਲਾ ਪੰਜਾਬ ਹੈ, ਪਾਕਿਸਤਾਨੀ ਪੰਜਾਬ ਤੇ ਭਾਰਤੀ ਪੰਜਾਬ 'ਚ ਅਸੀਂ ਇੱਕ ਦੂਜੇ ਦੀ ਜ਼ੁਬਾਨ ਹੁਣ ਨਹੀਂ ਪੜ੍ਹ ਸਕਦੇ। ਅਸੀਂ ਤੇ ਆਪਣੀ ਵੀ ਪੰਜਾਬੀ ਨਹੀਂ ਪੜ੍ਹ ਸਕਦੇ। ਲੇਕਿਨ ਉਹਦਾ ਤਰੀਕਾ ਇਹ ਵੇ ਕਿ ਇਸ ਵਕਤ ਮੁਸਤੈਮਲ ਹੈ ਰੋਮਨ, ਠੀਕ ਹੈ। ਰੋਮਨ ਤੁਸੀਂ ਵੀ ਪੜ੍ਹ ਸਕਦੇ ਹੋ, ਰੋਮਨ ਅਸੀਂ ਵੀ ਪੜ੍ਹ ਸਕਦੇ ਹਾਂ। ਇਹਨੂੰ ਮੀਨਸ ਆਫ ਕਮਿਊਨੀਕੇਸ਼ਨ ਉਸ TV ਚੈਨਲ ਤੇ ਬਣਾਇਆ ਜਾਏ, ਨਾਲ ਜਿਹੜੀ ਦੋਵੇਂ ਰਸਮੁਲ ਖਤ ਨੇ ਨਾਲ ਉਹਨਾਂ ਨੂੰ ਫਰੋਗ ਦਿੱਤਾ ਜਾਏ। ਇਹ ਉਹ ਵਾਹਿਦ ਜ਼ਰੀਆ ਹੈ ਔਰ ਅਗਰ ਇਹਦੇ 'ਚ ਇਨਵੈਸਟਮੈਂਟ ਹੋਵੇ, ਮੈਂ ਸਮਝਦਾ ਕਿ ਅਗਰ ਅਸੀਂ ਕੋਈ ਬਿਲ ਆਖਰ ਆਏਗਾ ਕੋਈ ਨਾ ਕੋਈ। ਇਹ ਤਾਂ ਨਹੀਂ ਹੋ ਸਕਦਾ ਜ਼ੁਬਾਨਾਂ ਮਰ ਕੇ ਜਿੰਦੀਆਂ ਰਹਿੰਦੀਆਂ ਨੇ। ਕਈ ਵਾਰੀ ਜ਼ੁਬਾਨਾਂ ਮਰਦੀਆਂ ਨੇ ਫਿਰ ਜੀ ਪੈਂਦੀਆਂ ਨੇ। ਹੁਣ ਵੀ ਬਾਬਾ ਬੁੱਲਾ ਸ਼ਾਹ ਨਹੀਂ ਮਰਿਆ, ਵਾਰਿਸ ਸ਼ਾਹ ਦਾ ਜਿੱਥੇ ਵੀ ਨਾਂ ਆਉਂਦਾ ਹਰ ਪੰਜਾਬੀ ਘਰ 'ਚ ਇਹਤਰਾਮ ਹੁੰਦਾ ਹੈ। ਜਿੱਥੇ ਵੀ ਮੀਆਂ ਮੁਹੰਮਦ ਬਖਸ਼ ਦਾ ਸ਼ੇਰ ਆ ਜਾਂਦਾ ਸਾਰੇ ਬੰਦੇ ਵਾਹ ਵਾਹ ਕਰਦੇ ਨੇ। ਤੇ ਇਹਦਾ ਮਤਲਬ ਹੈ ਕਿ ਲੋਕਾਂ ਦੇ ਵਿੱਚ ਇਹਤਰਾਮ ਦੀ, ਲੋਕਾਂ ਦੇ ਵਿੱਚ ਉਹਦਾ ਅਦਬ ਦੀ ਗੁੰਜਾਇਸ਼ ਮੌਜੂਦ ਹੈ। ਉਹਨਾਂ ਦੀ
ਉਹਨਾਂ ਨੂੰ ਦੀ ਉਹ ਤਾਲੀਮ ਔਰ ਤਰਬੀਅਤ ਨਹੀਂ ਹੋਈ ਕਿ ਉਹਨੂੰ ਪੜ੍ਹ ਸਕਦੇ ਨੇ। ਅਗਰ ਉਹਨਾਂ ਨੂੰ ਇਹ ਮੌਕਾ ਫਰਾਹਮ ਕੀਤਾ ਜਾਏ ਤੇ ਲਾਜ਼ਮੀ ਪੰਜਾਬ ਵੀ ਇੱਕ ਲਾਈਵ ਲੈਂਗੁਏਜ ਬਣ ਸਕਦੀ ਹੈ। ਬਿਲਕੁਲ ਠੀਕ। ਲੇਕਿਨ ਸਰ ਸਿੰਧੀ ਜ਼ੁਬਾਨ ਦੇ ਵਿੱਚ ਕਾਵਿਸ਼ ਅਖਬਾਰ ਦਾ ਜ਼ਿਕਰ ਕਰ ਲਓ ਜਾਂ ਦੀਗਰ ਜਿਹੜੇ ਉਹਨਾਂ ਦੇ ਮੀਡੀਅਮਸ ਨੇ ਕਮਿਊਨੀਕੇਸ਼ਨ ਦੇ, ਉਹਦੀ ਕਾਮਯਾਬੀ ਦੀ ਇੱਕ ਬੁਨਿਆਦੀ ਵਜ੍ਹਾ ਕਿਆ ਇਹ ਨਹੀਂ ਜਮੀਲ ਸਾਹਿਬ ਕਿ ਸਿੰਧੀ ਜ਼ੁਬਾਨ ਉਹਨਾਂ ਦੇ ਸਿਲੇਬਸ ਦਾ ਹਿੱਸਾ ਹੈ? ਔਨ ਦੀ ਕੰਟਰੀ ਇੱਥੇ ਆਪਸ਼ਨਲ ਸਬਜੈਕਟ ਹੈ। ਸਿੰਧੀ ਜ਼ੁਬਾਨ ਨਾਲ ਅਹਿਲੇ ਸਿੰਧੀ ਜਿਹੜੀ ਮੁਹੱਬਤ ਹੈ, ਪਲੀਜ਼ ਮੈਂ ਇੱਕ ਫਿਕਰਾ ਕਹਿ ਕੇ, ਜਦੋਂ ਫੋਨ ਆ ਗਿਆ ਨਾ ਤੇ ਮੈਂ ਆਈਫੋਨ ਆ ਗਿਆ, ਹੁਣ ਤੁਸੀਂ ਬੋਲੋ ਨਾ ਤੇ ਉਹ ਲਿਖਿਆ ਜਾਂਦਾ। ਮੈਂ ਅਗਲੇ ਦਿਨ ਆਪਣੇ ਕੋਆਰਡੀਨੇਟਰ ਨੂੰ ਮੈਂ ਕਿਹਾ ਯਾਰ ਮੈਨੂੰ ਟਾਈਪਿੰਗ ਨਹੀਂ ਆਉਂਦੀ ਉਰਦੂ, ਮੈਂ ਉਰਦੂ ਟਾਈਪਿੰਗ ਸਿੱਖਣੀ। ਉਹਨੇ ਕਿਹਾ ਜਨਾਬ ਹੁਣ ਇਹ ਸਿੱਖਣ ਦੀ ਲੋੜ ਨਹੀਂ, ਹੁਣ ਤੁਸੀਂ ਬੋਲੋ ਤੇ ਟਾਈਪ ਹੋ ਜਾਂਦਾ। ਇਹ ਹੁਣ ਵਕਤ ਗੁਜ਼ਰ ਗਿਆ ਕਿ ਸਿੰਧੀ ਪੜ੍ਹੀ ਹੈ ਜਾਂ ਨਹੀਂ, ਪੰਜਾਬੀ ਪੜ੍ਹੀ ਹੈ ਜਾਂ ਨਹੀਂ। ਹੁਣ ਤੇ ਗੱਲ ਇਹ ਕਿ ਪੰਜਾਬੀ ਸੁਣ ਸਕਦੇ ਹੋ, ਸਮਝ ਸਕਦੇ ਹੋ, ਤੇ ਬਸ ਟੀਵੀ ਆ ਜਾਣਾ ਚਾਹੀਦਾ। ਇਹ ਤੁਸੀਂ ਉਹੀ ਗੱਲ ਕਰ ਰਹੇ ਹੋ ਕਿ ਲੀਡਰ ਜੇਲ੍ਹ 'ਚ ਬੰਦ ਹੈ ਤੇ AI ਦੇ ਜ਼ਰੀਏ ਮੈਸੇਜ ਜਾਰੀ ਕਰਦੇ ਹੋ। ਦੁਨੀਆ ਬਦਲ ਗਈ ਹੈ। ਨਾਲ ਹੀ ਦੂਜੀ ਤਾਲੀਆਂ ਦੀਪ ਸਈਦਾ ਜੀ ਵਾਸਤੇ। ਪੰਜਾਬੀ ਜ਼ੁਬਾਨ ਦੇ ਨਾਲੋਂ ਦੀ ਮੁਹੱਬਤ ਕਿਸੇ ਕੋਲ ਲੁਕੀ ਛੁਪੀ ਨਹੀਂ, ਇਨਸਾਨੀ ਹਕੂਕ ਦਾ ਮਸਲਾ ਹੋਏ ਜਾਂ ਦੀਗਰ ਸਾਡੇ ਪੰਜਾਬੀ ਜ਼ੁਬਾਨ ਜਾਂ ਖਿੱਤੇ ਦੇ ਮਸਾਇਲ ਹੋਣ, ਸਭ ਤੋਂ ਅੱਗੇ ਦੀਪ ਸਈਦਾ ਜੀ ਖਲੋਤੇ ਹੁੰਦੇ ਨੇ ਤਾਲੀਆਂ ਵਾਸਤੇ। ਉੱਤੇ ਤਸ਼ਰੀਫ ਰੱਖੋ। ਜਮੀਲ ਸਾਹਿਬ ਮੈਂ ਤੁਹਾਨੂੰ ਇਸ ਮੁੱਦੇ ਤਾਂ ਜ਼ਹਿਮਤ ਦੇ ਰਿਹਾ ਦੀਗਰ ਮਹਿਮਾਨਾਂ ਨੂੰ, ਪਹਿਲਾਂ ਮਾਜ਼ਰਤ ਥੋੜ੍ਹਾ ਜਿਹਾ ਤੁਹਾਡੇ ਕੋਲ ਆਉਣ 'ਤੇ ਤਾਖੀਰ ਹੋ ਰਹੀ ਹੈ ਕਿ ਚੂੰਕਿ ਸਿੰਧੀ ਜ਼ੁਬਾਨ ਦੇ ਵਿੱਚ ਮੇਰੀ ਮਾਲੂਮਾਤ ਦੇ ਮੁਤਾबिक ਸਿਲੇਬਸ ਦਾ ਹਿੱਸਾ ਹੈ, ਬੱਚੇ ਪੜ੍ਹਦੇ ਨੇ ਔਰ ਇਹੀ ਵਜ੍ਹਾ ਹੈ ਕਿ ਅਖਬਾਰ ਹਲੇ ਵੀ ਉੱਥੇ ਪੜ੍ਹਿਆ ਜਾਂਦਾ ਹੈ। ਸਭ ਤੋਂ ਜ਼ਿਆਦਾ ਸਰਕੂਲੇਸ਼ਨ ਪਾਕਿਸਤਾਨ ਦੀ ਅਗਰ 25 ਕਰੋੜ ਆਬਾਦੀ ਹੈ ਤੇ ਸਭ ਤੋਂ ਜ਼ਿਆਦਾ ਸਰਕੂਲੇਸ਼ਨ ਮੇਰੇ ਨੌਲੇਜ ਦੇ ਮੁਤਾबिक ਜੰਗ ਦੀ ਨਵਾਇਬ ਵਕਤ ਦੀ ਰੋਜ਼ਨਾਮਾ ਦੁਨੀਆ ਦੀ ਨਹੀਂ ਹੈ, ਸਿੰਧੀ ਅਖਬਾਰ ਦੀ ਹੈ ਜਿਹੜਾ ਇੱਕ ਸੂਬੇ ਤੱਕ ਮਹਿਦੂਦ ਹੈ। ਦੈਟ ਮੀਨਸ ਦੈਟ ਸ਼ੋਜ਼ ਦ ਲਵ ਆਫ ਦ ਲੈਂਗੁਏਜ ਫॉर ਦੋਜ਼ ਹੂ ਆਰ ਲਿਵਿੰਗ ਇਨ ਸਿੰਧ। ਜਮੀਲ ਸਾਹਿਬ। ਹਾਂਜੀ, ਮੈਂ ਕੁਝ ਅਰਜ਼ ਕਰਾਂ। ਅਸਲ ਵਿੱਚ ਇਹ ਗੱਲ ਜਿਹੜੀ ਤੁਸੀਂ ਫਰਮਾਈ ਹੈ ਬਿਲਕੁਲ ਠੀਕ ਹੈ। ਸਿੰਧੀ ਚੂੰਕਿ ਮੀਡੀਅਮ ਆਫ ਇੰਸਟਰਕਸ਼ਨ ਹੈ, ਪੜ੍ਹਾਈ ਜਾਂਦੀ ਹੈ ਤੇ ਅਖਬਾਰ ਵੀ ਪੜ੍ਹੇ ਜਾਂਦੇ ਨੇ। ਉੱਥੇ ਆਮ ਬੰਦਾ ਜਿਹੜਾ ਵੀ ਹੋਵੇ ਅਨਪੜ੍ਹ ਤੋਂ ਸਿਵਾ ਉਹ ਸਿੰਧੀ ਪੜ੍ਹ ਲੈਂਦਾ ਤੇ ਸਿੰਧੀ ਅਖਬਾਰ ਵੀ ਪੜ੍ਹ ਲੈਂਦਾ। ਸਾਡੇ ਨਾਲ ਸੂਰਤ ਹਾਲ ਥੋੜ੍ਹੀ ਜਿਹੀ ਮੁਖਤਲਿਫ ਹੈ। ਅੱਛਾ ਵੇਖੀਏ ਅਸੀਂ ਤੇ ਮੁਸਲਮਾਨਾਂ ਦੇ ਅੰਦਰ, ਮੁਸਲਮਾਨ ਪੰਜਾਬੀਆਂ ਦੇ ਅੰਦਰ ਪੜ੍ਹਨ ਲਿਖਣ ਦੀ ਰਵਾਇਤ ਉਂਝ ਵੀ ਕਾਫੀ ਕਮਜ਼ੋਰ ਰਹੀ ਹੈ। ਜਿੱਥੇ 1800 ਮਾਸ਼ਾਅੱਲਾ ਜੀ ਹਕੀਕਤ ਹੈ, ਤਕਲੀਫ ਦੇ ਹੋਵੇ ਨਹੀਂ, ਅਸੀਂ ਲਾਇਬ੍ਰੇਰੀਆਂ ਸਾੜੀਆਂ ਨੇ ਅਲਹਮਦੁਲਿਲਾ। ਜੀ ਨਹੀਂ, ਉਹ ਪੰਜਾਬੀ ਮੁਸਲਮਾਨਾਂ ਨਹੀਂ ਸੀ ਸਾੜੀਆਂ ਨਾ, ਸਿਰਫ ਇਹ ਉਹ ਮੁਸਲਮਾਨਾਂ ਸਾੜੀਆਂ ਸਨ। ਪੰਜਾਬੀ ਮੁਸਲਮਾਨਾਂ ਲਾਇਬ੍ਰੇਰੀਆਂ ਤੇ ਨਹੀਂ ਸਾੜੀਆਂ, ਕਿਤਾਬ ਦੇ ਵੀ ਨੇੜੇ ਨਹੀਂ ਗਏ, ਪ੍ਰੇਜ਼ ਹੀ ਕੀਤਾ। ਬਲਕਿ ਸਾਡੇ ਇਹ ਹੁੰਦਾ ਹੈ ਮੁਹਾਵਰੇ ਦੇ ਤੌਰ ਤੇ ਬੋਲਿਆ ਯਾਰ ਕੀ ਪੜ੍ਹਨੇ ਪਾ ਦਿੱਤਾ ਹੀ, ਜਦੋਂ ਕਿਸੇ ਮੁਸ਼ਕਿਲ ਕੰਮ ਯਾਨੀ ਪੰਜਾਬੀ ਲਈ ਪੜ੍ਹਨਾ ਮੁਸ਼ਕਿਲ ਹੈ। ਇਹਦਾ ਪਸ ਮੰਜ਼ਰ ਇਹ ਵੇ ਕਿ ਪੜ੍ਹਨਾ ਵਾਕਈ ਮੁਸ਼ਕਿਲ ਹੈ, ਚੂँਕਿ ਪੜ੍ਹਨ ਦੀ ਜ਼ੁਬਾਨ ਦੂਸਰੀ ਰਹੀ ਹੈ ਹਮੇਸ਼ਾ। ਫਾਰਸੀ ਗਈ ਤੇ ਹਿੰਦੁਸਤਾਨੀ ਆ ਗਈ, ਜਿਹਨੂੰ ਉਰਦੂ ਕਿਹਾ ਜਾਂਦਾ, ਤੇ ਪੜ੍ਹਨਾ ਵਾਕਈ ਮੁਸ਼ਕਿਲ ਹੈ। ਪੰਜਾਬੀ ਜਿਹੜਾ ਪਿੰਡ ਦਾ ਬੱਚਾ ਹੈ ਉਹਦੇ ਲਈ ਡੰਗਰ ਚਾਰਨਾ ਆਸਾਨ ਹੈ, ਕਿਤਾਬ ਪੜ੍ਹਨੀ ਮੁਸ਼ਕਿਲ ਹੈ, ਉਹ ਡੰਗਰ ਚਾਰਨ ਨੂੰ ਤਰਜੀਹ ਦਿੰਦਾ ਹੈ। ਅੱਛਾ, ਜਿੱਥੇ ਸਿੱਖ ਭਰਾਵਾਂ ਨੇ ਅਖਬਾਰ 1850 ਵਿੱਚ ਪਹਿਲਾ ਪੰਜਾਬੀ ਅਖਬਾਰ ਕੱਢਿਆ ਸੀ, ਮੁਸਲਮਾਨ 1950 ਦੇ ਵਿੱਚ ਉਹਦੇ ਨੇੜੇ ਪਹੁੰਚੇ। 100 ਸਾਲ 102 ਸਾਲ ਦਾ ਫਰਕ ਹੈ। ਤੁਸੀਂ ਵੇਖੋ ਕਿ ਵੰਡ ਤੋਂ ਪਹਿਲਾਂ ਸਿਰਫ 2 ਰਸਾਲੇ ਨਿਕਲੇ ਸਾਡੇ, ਦੋਵੇਂ ਮਹੀਨਾਵਾਰ ਸਨ, ਇੱਕ ਪੰਜਾਬੀ ਦਰਬਾਰ ਤੇ ਇੱਕ ਸਾਰੰਗ। ਦੋਵੇਂ ਕੱਢਣ ਵਾਲੇ ਜਿਹੜੇ ਨੇ, ਸ਼ਾਹਮੁਖੀ ਦੀ ਗੱਲ ਕਰ ਰਹੇ ਹਾਂ, ਫਾਰਸੀ ਦਾ ਮੁਖਾਤ, ਦੋਵੇਂ ਕੱਢਣ ਵਾਲੇ ਜਿਹੜੇ ਨੇ ਗੈਰ ਮੁਸਲਿਮ ਸਨ। ਜੋਸ਼ਵਾ ਫਜ਼ਲੁੱਦੀਨ ਨੇ 1923 'ਚ ਰਸਾਲਾ ਕੱਢਿਆ ਪੰਜਾਬੀ ਦਰਬਾਰ, SL ਪਰਾਸ਼ਰ ਨੇ 1933 ਸ਼ਦ ਕੱਢਿਆ ਸਾਰੰਗ। ਸੋ ਸਾਡੇ ਪੜ੍ਹਨ ਲਿਖਣ ਦੀ ਰਵਾਇਤ ਕਮਜ਼ੋਰ ਰਹੀ। ਇਹ ਮਾਹਨਾਮੇ ਨੇ, ਰੋਜ਼ਵਾਰ ਦੀ ਡੇਲੀ ਦੀ ਗੱਲ ਨਹੀਂ ਕਰ ਰਿਹਾ। ਪਹਿਲਾ ਜਿਹੜਾ ਮਾਹਨਾਮਾ ਪਾਕਿਸਤਾਨ ਬਣਨ ਤੋਂ ਬਾਅਦ ਨਿਕਲਿਆ 1952 'ਚ ਡਾਕਟਰ ਫਕੀਰ ਮੁਹੰਮਦ ਫਕੀਰ ਨੇ ਕੱਢਿਆ। ਉਸ ਤੋਂ ਬਾਅਦ 10 ਸਾਲ ਬਾਅਦ 60 ਦੇ ਵਿੱਚ ਰਸਾਲੇ ਸ਼ੁਰੂ ਹੋਏ, ਪੰਜਾਬੀ ਅਦਬ ਆਇਆ, ਪੰਜ ਦਰਿਆ ਆਇਆ, ਲਹਿਰਾਂ ਆਇਆ, ਤੇ ਇਹ ਸਾਰੇ ਰਸਾਲੇ ਤਕਰੀਬਨ 10-10 ਸਾਲ ਦੀ ਉਮਰ ਪਾ ਕੇ ਤੇ ਮੁੱਕ ਗਏ। ਸਾਹਿਬ ਇਹ ਡਾਕਟਰ ਫਕੀਰ ਸਾਹਿਬ ਗਾਲਿਬਨ ਸੁਹੇਲ ਅਹਿਮਦ ਸਾਹਿਬ ਦੇ ਨਾਨਾ ਜੀ, ਸੁਹੇਲ ਅਹਿਮਦ ਸਾਹਿਬ ਜਿਹੜੇ ਸਵੇਰੇ ਕਾਫੀ ਦੇਰ ਇੱਥੇ ਬੋਲ ਕੇ ਗਏ ਨੇ, ਉਹਨਾਂ ਦੇ ਨਾਨਾ ਜੀ ਸਨ। ਉਹਨਾਂ ਦਾ ਖਾਨਦਾਨ ਸਾਰਾ ਹੀ ਲਿਖਣ ਪੜ੍ਹਨ ਵਾਲਾ ਸੀ, ਪੰਜਾਬੀ ਨਾਲ ਪਿਆਰ ਕਰਨ ਵਾਲਾ ਸੀ। ਫਕੀਰ ਸਾਹਿਬ ਦੇ 2 ਤਰੀਕ ਤੇ ਸੁਹੇਲ ਸਾਹਿਬ ਨੇ, ਇੱਕ ਇਹਨਾਂ ਦੇ ਜੁਨੈਦ ਅਕਰਮ ਸਾਹਿਬ ਸਨ, ਫੌਤ ਹੋ ਗਏ ਨੇ, ਉਹਨਾਂ ਵੀ ਪੰਜਾਬੀ ਨੂੰ ਦੁਬਾਰਾ ਨਵੇਂ ਸਿਰੋਂ ਜ਼ਿੰਦਾ ਕੀਤਾ ਸੀ। ਅੱਛਾ, 52 ਤੋਂ ਬਾਅਦ ਰਸਾਲੇ ਜਿਹੜੇ ਨੇ ਨਿਕਲੇ 4-5। ਅਖਬਾਰ ਪਹਿਲਾ ਜਿਹੜਾ ਸ਼ਾਹਮੁਖੀ ਵਿੱਚ ਫਾਰਸੀ ਰਸਮ ਖਾਦੀ 1999 'ਚ ਨਿਕਲਿਆ, 1980 99 91। ਕੱਢਣ ਵਾਲੇ ਕੌਣ ਸਨ? ਹੁਸੈਨ ਨਕੀ ਸਾਹਿਬ ਜਿਹੜੇ ਉਰਦੂ ਸਪੀਕਿੰਗ ਸਨ। ਅੱਛਾ, ਸੈਂਕੜੇ ਪੰਜਾਬੀ ਸਪੀਕਿੰਗ ਉਰਦੂ ਅਖਬਾਰ ਕੱਢ ਰਹੇ ਸਨ,
ਜਿਨ੍ਹਾਂ 'ਚ ਮਜੀਦ ਨਿਜ਼ਾਮੀ ਮੇਨੇ ਮਾਰਨ 'ਚ ਪੇਸ਼ ਸਨ। ਅੱਛਾ, ਉਹ ਕਿਸੇ ਨੇ ਨਕੀ ਨੂੰ ਸਾਰੇ ਕਹਿੰਦੇ ਤੂੰ ਉਰਦੂ ਸਪੀਕਿੰਗ ਹੋ ਕੇ ਪੰਜਾਬੀ ਅਖਬਾਰ ਕਿਉਂ ਕੱਢ ਰਿਹਾ? ਉਹਨਾਂ ਦਾ ਜਵਾਬ ਹੁੰਦਾ ਸੀ ਸੈਂਕੜੇ ਪੰਜਾਬੀ ਸਪੀਕਿੰਗ ਉਰਦੂ ਅਖਬਾਰ ਕੱਢ ਰਹੇ ਨੇ ਅਤੇ ਮੈਂ ਇੱਕ ਉਰਦੂ ਵਾਲੇ ਨੇ ਕਰ ਲਿਆ ਤਾਂ ਕੀ ਤਕਲੀਫ ਹੈ ਤੁਹਾਨੂੰ? ਦੂਸਰਾ ਅਖਬਾਰ ਮੁਦੱਸਰ ਇਕਬਾਲ ਬੱਟ ਸਾਹਿਬ ਤੋਂ ਕੁਛ ਅੱਜ ਤਸ਼ਰੀਫ ਲਿਆਉਣਗੇ, ਪਤਾ ਨਹੀਂ ਕਿਉਂ ਨਹੀਂ ਆਏ। ਉਹਨਾਂ ਕੱਢਿਆ ਭੁਲੇਖਾ, ਜਿਹੜਾ ਸਭ ਤੋਂ ਲੰਮੀ ਉਮਰ ਵਾਲਾ ਅਖਬਾਰ ਹੈ, ਹੁਣ ਤੱਕ ਨਿਕਲ ਰਿਹਾ। ਤੀਸਰਾ ਜ਼ਿਆ ਸ਼ਾਹਿਦ ਸਾਹਿਬ ਨੇ ਕੱਢਿਆ ਖਬਰਾਂ, ਉਹਨਾਂ ਦਾ ਬੜਾ ਵੱਡਾ ਸੈਟਅਪ ਸੀ, ਚੱਲਦਾ ਸੀ, ਰੰਗੀਨ ਪ੍ਰੈਸ ਸਨ, ਉਹਨਾਂ ਦੀ ਬਚ ਖਚ ਵਿੱਚੋਂ ਜਿਹੜਾ ਕਾਗਜ਼ ਬਚ ਜਾਂਦਾ ਪੰਜਾਬੀ ਅਖਬਾਰ ਕੱਢ ਲਿਆ। ਅੱਛਾ, ਉਹਨਾਂ ਦੇ ਜਿਹੜੇ ਹੈ ਨਾ ਸਵਾਏ ਜ਼ਿਆ ਸ਼ਾਹਿਦ ਦੇ ਕਿਸੇ ਵਜ੍ਹਾ ਨਾਲ ਕੋਈ ਤਲਕ ਪੰਜਾਬੀ ਦੇ, ਉਹਨਾਂ ਦੇ ਘਰ ਦੇ ਵਿੱਚ ਕੋਈ ਪੰਜਾਬੀ ਦਾ ਹਮਾਇਤੀ ਨਹੀਂ ਸੀ। 2 ਬੇਟੇ ਸਨ ਉਹਨਾਂ ਦੇ, ਛੋਟਾ ਬੇਟਾ ਰੋਜ਼ ਮੀਟਿੰਗ बुला लेता, बंद करें इसे मैंने तो कई दफ़ा डैडी से कहा है, यानी डैडी दे तक है सी शौक, बाकी शौक नहीं सी। हालांकि वो अखबार मुनाफे जा रहे थे, 3 शहर तो उन्हें शुरू किया। चौथा इस नाचीज़ ने शुरू किया जिहड़ा गिनीज़ बुक विच कदी होया ते दुनिया के सब तो घट वसाइल वाला अखबार डेली निकल रहा। 4 अखबार हुण तक निकले, जिन्हां 'च 2 जिउंदे ने। सज्जन जिहड़ा 1 साल 20 महीने कुल 20 महीने कट के बंद हो गया, तो खबरें जिहड़ा ज़िया शाहिद दी दौर विच बंद हो गया। वो असल में मुनाफा बख्श बुनियाद पर चल रहा सी, पर वो चाहते सन ज़्यादा मुनाफा आवे, तो वो ज़्यादा मुनाफा मैं उन्होंने एक दिन मीटिंग दे किया, मैं कहा पंजाबी अखबार की इशात 5 हिस्सों कभी नहीं जाएगी फिलहाल, जिन्ना चिर मीडियम इंस्ट्रक्शन नहीं बनती पंजाबी। इनू मैं मिनी सहाफत कहना होना। कोई परचे निकल रहे हैं अजकल भी, अखबार 2 ही निकल रहे हैं, बुरे हाल निकल रहे हैं। उन्होंने भी होया कि मुदस्सर बट साहब साढ़े सज्जन ने, वो लाजमी कोई ना कोई छेड़छाड़ करी रहंदे ने। अजकल उन्होंने इश्तिहार एक बार फिर DGPR ने बंद कर दिते। तो बगैर वसाइल के सुहेल वड़ाई साहब बड़ी अच्छी तरह जानते हैं, तो ना उन्हें जिक्र भी किया है, वसाइल तो बगैर ना अखबार निकलता ना चैनल निकलता है। अखबार जो किसी जमाने मिशन होंदा सी, हुण कारोबार बन गया। अगे लोग जड़े ना असरत मोहानी वर्गे होंदे सन, हुण मीर शकील रहमान साहब वर्गे होंदे, अल्लाह ने उन्होंने होर दर्जात करे। मतलब अज दा एडिटर जो ना वो जहाज तो मीर साहब बाकी नूं हले भी बेहतर जे जी, ठीक है, बिल्कुल सही कह रहे। तो वो है कि हसरत मोहानी वाला दौर नहीं रहा कि मशके सुखन भी होवे, तो चक्की की मुशक्कत भी होवे, तो अखबार नहीं निकलता। अखबार पैसे का सौदा। सुहेल वड़ाई साहब मेरे कुलीग भी रहे ने FC कॉलेज दे, तो बड़े अच्छे प्यारे बंदे ने, इन्हों ज़्यादा पता होएगा मेरे नालों। जदों जंग अखबार 1981 1 अक्तूबर 1981 को निकलिया, तो उड़दी उड़ी सुने कि 8 करोड़ रुपया लैके तो लाहौर दाखिल होए ने। तो दाखिल भी इसलिए होए कि नवाए वक्त कराची टुर गया सी, उन्हें चैलेंज समझा, वो लाहौर आ गए। नहीं तो एक अनलिखिया जिहा मुआहदा सी कि जंग लाहौर नहीं आएगा तो नवा कराची नहीं जाएगा। खैर लम्मी बहस से मेरे मौजू तो भी खारिज जी, मैं यो ही गल कर रहा ना कि मेरे मौजू तो खारिज है। ये सूरत हाल है कि पंजाबी सहाफत जी है पैसे तो बगैर, चूँकि जिक्र पैसों का आया तो मैं गल कर दी, करोड़ों रुपए का नहीं, अजकल अरबा रुपए का सौदा है। अखबार करोड़ों ही निकलता सी, जब तक चैनल आए ने अरबा के नाल निकलते हैं। अरब रुपया हो तो तुम चैनल की सोचो, नवी मशीनरी। ਉਹਦਾ एक हल ਜਿਹੜਾ आया गरीब गुरबिया ने कढ़िया, वो सोशल मीडिया है। चूँकि नैट आम हो गया, तुसी इस काबल हो गए हो कि तुहाडे कोल एक मोबाइल होवे अच्छे कैमरे वाला, तो चंगा बोल लैंदे हो, तो तुसी चैनल शुरू कर सकते हो। वो कुछ हो रहा, तो पंजाबी सहाफत फिलहाल इहो ही करेगी, इहो ही कर सकती है, क्योंकि जो खांदा पींदा बंदा कारोबारी बंदा, वो तो अखबार कढ़ेगा तो उर्दू का कढ़ेगा ना, बिल्कुल ठीक, और रिस्क नहीं लवेगा कि पैसा जाया करा। ਇਹਦੇ ਕੰਟਰੀ ਅਗਰ ਅਸੀਂ ਅਸ਼ੋਕ ਜੀ, ਅਗਰ ਅਸੀਂ ਡਿਜੀਟਲ ਮੀਨਸ ਦੇ ਤਰਫ ਜਾਈਏ ਕਿ ਅਖਬਾਰ ਮਹਿੰਗਾ ਸੌਦਾ, ਡਿਜੀਟਲ ਮੀਨਸ ਦੇ ਉੱਤੇ ਉਨੀ ਇਨਵੈਸਟਮੈਂਟ ਸ਼ਾਇਦ ਨਾ ਚਾਹੀਦੀ, ਇਨੋਵੇਸ਼ਨ ਤੇ ਇਨੋਵੇਟਿਵ ਆਈਡੀਆ ਦਰਕਾਰ ਹੈ। ਲੇਕਿਨ ਅਗਰ ਅਸੀਂ ਡਿਜੀਟਲ ਮੀਨਸ ਦੇ ਉੱਤੇ ਪੰਜਾਬੀ ਦਾ ਪ੍ਰਚਾਰ ਜਾਂ ਪੰਜਾਬੀ ਦੇ ਜ਼ਰੀਏ ਜਰਨਲਿਜ਼ਮ ਕਰਨਾ ਚਾਹੁੰਦੇ ਹਾਂ, ਉਹਦੇ ਵਾਸਤੇ ਮੈਨੂੰ ਸਾਰੇ ਦਾ ਸਭ ਤੋਂ ਵੱਡਾ ਪ੍ਰੋਬਲਮ ਇਹ ਨਜ਼ਰ ਆਉਂਦਾ ਹੈ ਕਿ ਦ ਕੰਜ਼ਿਊਮਰ ਜਿਹੜਾ ਉਸ ਵੈਬ ਪੋਰਟਲ ਨੂੰ ਜਾਂ ਵੈਬਸਾਈਟ ਨੂੰ ਖੋਲ੍ਹੇਗਾ, ਉਹਨੂੰ ਕਿਆ ਮੇਰਾ ਰਸਮੁਲ ਖਤ ਪੜ੍ਹਨਾ ਆਉਂਦਾ ਹੈ, ਚਾਹੇ ਇਸ ਖਿੱਤੇ ਦਾ ਰਸਮੁਲ ਖਤ ਹੋਏ ਪੰਜਾਬੀ ਦਾ ਜਾਂ ਤੁਹਾਡੇ ਵਾਲਾ ਹੋਏ। ਪ੍ਰੋਬਲਮ ਤਾਂ ਹੈ, ਇਹ 'ਤੇ ਕੋਈ ਰੋਸ਼ਨੀ ਪਾਓ ਅਸ਼ੋਕ ਜੀ। ਮੈਂ ਆਪਣੀ ਗੱਲ ਤੋਂ ਸ਼ੇਰਾਂ ਨਾਲ ਸ਼ੁਰੂ ਕਰਦਾ। ਵਾਹ। ਪਹਿਲੀਆਂ ਸਤਰਾਂ ਨੇ ਕਿ ਰੇਤ ਉੱਤੋਂ ਪੈੜ ਮਿਟਦਿਆਂ ਫਿਰ ਵੀ ਕੁਝ ਚਿਰ ਲੱਗਦਾ ਏ, ਕਿੱਡੀ ਛੇਤੀ ਭੁੱਲ ਗਏ ਸਾਨੂੰ ਤੇਰੇ ਯਾਰ ਨਗਰ ਦੇ ਲੋਕ। ਕਿ ਰੇਤ ਉੱਤੋਂ ਪੈੜ ਮਿਟਦਿਆਂ ਫਿਰ ਵੀ ਕੁਝ ਚਿਰ ਲੱਗਦਾ ਏ, ਕਿੱਡੀ ਛੇਤੀ ਭੁੱਲ ਗਏ ਸਾਨੂੰ ਤੇਰੇ ਯਾਰ ਨਗਰ ਦੇ ਲੋਕ। ਇੱਕ ਕਿ
ਰੋਜ਼ ਜਦ ਆਥਣ ਦਾ ਤਾਰਾ ਅੰਬਰਾਂ ਤੇ ਚੜ੍ਹੇਗਾ, ਰੋਜ਼ ਜਦ ਆਥਣ ਦਾ ਤਾਰਾ ਅੰਬਰਾਂ ਤੇ ਚੜ੍ਹੇਗਾ, ਕੋਈ ਯਾਦ ਕਰੇਗਾ ਤੈਨੂੰ ਪਰਦੇਸ ਵਸਣ ਵਾਲਿਆ। ਇਹ ਦੋ ਸ਼ੇਰ ਮੈਂ ਇਸ ਕਰਕੇ ਸੁਣਾਏ ਆ। ਪਹਿਲਾ ਜਿਹੜਾ ਸ਼ੇਰ ਹੈ ਕਿ ਸਾਨੂੰ ਲੋਕ ਭੁੱਲ ਗਏ ਜਦੋਂ ਅਸੀਂ ਪ੍ਰਵਾਸ ਕੀਤਾ, ਕਈ ਨਵੀਂ ਜਨਰੇਸ਼ਨ ਆ ਗਈ, ਕਈਆਂ ਨੂੰ ਚੇਤਾ ਨਹੀਂ ਰਿਹਾ, ਪਰ ਅਸੀਂ ਉੱਧਰੋਂ ਵਾਪਸ ਜਦੋਂ ਪਰਤੇ, ਅਸੀਂ ਇਸ ਕਰਕੇ ਪਰਤੇ ਕਿ ਰੋਜ਼ ਸ਼ਾਮ ਨੂੰ ਸਾਨੂੰ ਕੋਈ ਯਾਦ ਕਰਨ ਵਾਲਾ। ਇਹ ਜਿਹੜੀ ਜਾਣ ਦੀ ਜਾਂ ਪਰਤਣ ਦੀ ਸਾਂਝ ਸੀ, ਇਹ ਬੋਲੀ ਦੀ ਸਾਂਝ ਸੀ। ਤਿੰਨ ਸ਼ਬਦ ਜਿਹੜੇ ਨੇ ਵਰਡ, ਹੁਣ ਗੱਲ ਹੋ ਰਹੀ ਹੈ, ਬੋਲੀ, ਮੀਡੀਆ ਤੇ ਇਕਨੋਮੀ, ਆਰਥਿਕਤਾ ਜਿਹਨੂੰ ਕਹਿੰਦੇ ਆ। ਹਰ ਬੋਲੀ ਦਾ ਆਧਾਰ ਜਿਹੜਾ ਹੈ ਉਹ ਇਕਨੋਮੀ ਹੈ, ਤੇ ਹਰ ਬੋਲੀ ਦੇ ਪ੍ਰਸਾਰ ਲਈ ਮੀਡੀਆ ਚਾਹੀਦਾ। ਮੀਡੀਆ ਬੋਲੀ ਦਾ ਪ੍ਰਸਾਰ ਕਰਦਾ, ਜਿਹੜੀ ਇਕਨੋਮੀ ਹੈ ਉਹ ਬੋਲੀ ਦਾ ਆਧਾਰ ਹੈ। ਇੱਥੇ ਕਈ ਵਾਰ ਗੱਲ ਹੋਈ ਕਿ ਅਸੀਂ ਜਦੋਂ ਕੱਲ੍ਹ ਰਸੂਲ ਹਮਜ਼ਾ ਤੋਪ ਹੋਰਾਂ ਦੇ ਮੇਰਾ ਦਾਗਿਸਤਾਨ ਦਾ ਵੀ ਜ਼ਿਕਰ ਹੋਇਆ ਕਿ ਅਸੀਂ ਜਦੋਂ ਜਾਂਦੇ ਹਾਂ, ਪ੍ਰਵਾਸ ਕਰਦੇ ਹਾਂ, ਅਸੀਂ ਉੱਥੋਂ ਦੀ ਬੋਲੀ 'ਚ ਰਲਗੱਡ ਹੋ ਜਾਂਦੇ ਹਾਂ, ਉੱਥੋਂ ਦਾ ਕਲਚਰ ਅਡੋਪਟ ਕਰ ਲੈਂਦੇ ਹਾਂ, ਸਾਨੂੰ ਪਿੱਛੇ ਕੁਛ ਯਾਦ ਨਹੀਂ ਰਹਿੰਦਾ। ਇਹਦਾ ਕਾਰਨ ਵੀ ਇਕਨੋਮੀ ਹੈ। ਜੇ ਅਸੀਂ ਇੱਥੇ ਖੁਸ਼ਹਾਲ ਹੁੰਦੇ, ਇੱਥੇ ਸਰਗੀ 'ਚ ਹੁੰਦੇ, ਇੱਥੇ ਸਾਨੂੰ ਸਭ ਕੁਝ ਮਿਲਦਾ ਹੁੰਦਾ, ਤੇ ਪ੍ਰਵਾਸ ਹੀ ਨਹੀਂ ਹੋਣਾ ਸੀ। ਪ੍ਰਵਾਸ ਦਾ ਕਾਰਨ ਵੀ ਇਕਨੋਮੀ ਹੈ। ਜਦੋਂ ਅਸੀਂ ਉੱਥੇ ਜਾਂਦੇ ਹਾਂ, ਫਿਰ ਕੀ ਹੁੰਦਾ ਕਿ ਸਾਡਾ ਸਾਰਾ ਧਿਆਨ ਇਹ ਹੈ ਕਿ ਅਸੀਂ ਪੈਸਾ, ਆਪਣੇ ਆਪ ਨੂੰ ਆਰਥਿਕ ਤੌਰ 'ਤੇ ਮਜ਼ਬੂਤ ਕਰੀਏ, ਖੁਸ਼ਹਾਲ ਹੋਈਏ, ਕੰਮ ਕਰੀਏ। ਸਾਨੂੰ ਆਪਣੀ ਬੋਲੀ ਦਾ, ਆਪਣੇ ਕਲਚਰ ਦਾ, ਆਪਣੇ ਸੰਸਕਾਰਾਂ ਦਾ ਬੜਾ ਚਿਰ ਚੇਤਾ ਹੀ ਨਹੀਂ ਆਉਂਦਾ। ਫਿਰ ਚੇਤਾ ਕਿਵੇਂ ਆਉਂਦਾ? 2-3 ਸਾਲ ਪਹਿਲਾਂ ਕੈਨੇਡਾ 'ਚ ਇੱਕ ਕਾਨਫਰੰਸ ਹੋ ਰਹੀ ਸੀ, 4-5 ਸਾਲ ਹੋ ਗਏ ਹੋਣੇ ਆ। ਵੈਨਕੂਵਰ ਦਾ ਪੁਲਿਸ ਕਮਿਸ਼ਨਰ ਸਟੇਜ 'ਤੇ ਆ ਕੇ ਉਹਨੇ ਸਪੀਚ ਕੀਤੀ ਛੋਟੀ ਜਿਹੀ। ਕਹਿੰਦਾ ਕਿ ਰਾਤ ਦੇ 12 ਵੱਜ ਚੁੱਕੇ ਨੇ, ਮਾਂ ਨੂੰ ਪੁੱਤ ਦੀ ਉਡੀਕ ਹੈ ਕਿ ਮੇਰਾ ਪੁੱਤ ਆਉਣ ਵਾਲਾ। ਫਿਰ ਦਰਵਾਜ਼ਾ ਖੜਕਦਾ ਹੈ। ਜਦੋਂ ਮਾਂ ਭੱਜ ਕੇ ਦਰਵਾਜ਼ਾ ਖੋਲ੍ਹਦੀ ਹੈ ਤੇ ਫਿਰ ਅੱਗੇ ਪੁਲਿਸ ਖੜੀ ਹੈ। ਪੁਲਿਸ ਅਫਸਰ ਉਸ ਮਾਂ ਨੂੰ ਕਹਿੰਦਾ, ਯੂਅਰ ਸਨ ਇਜ਼ ਨੋ ਮੋਰ। ਫਿਰ ਮਾਂ ਦਰਵਾਜ਼ੇ 'ਚ ਸਿਰ ਮਾਰਦੀ ਆ, ਕੰਧਾਂ 'ਚ ਸਿਰ ਮਾਰਦੀ ਆ ਕਿ ਅਸੀਂ 2-2 ਸ਼ਿਫਟਾਂ ਲਾ ਕੇ, ਅਸੀਂ ਇਕਨੋਮੀ ਦੀ ਦੌੜ 'ਚ, ਪੈਸੇ ਕਮਾਉਣ ਦੇ ਦੌੜ 'ਚ ਆਪਣੀ ਔਲਾਦ ਨੂੰ ਸੰਸਕਾਰ ਨਹੀਂ ਦੇ ਸਕੇ, ਉਹਨੂੰ ਵਕਤ ਨਹੀਂ ਦੇ ਸਕੇ, ਉਹਦਾ ਟਰੈਕ ਬਦਲ ਗਿਆ। ਜਿਹੜੀ ਇਕਨੋਮੀ ਦੀ ਗੱਲ ਹੈ, ਤੁਹਾਨੂੰ ਸੁਰਤ ਉਦੋਂ ਆਉਂਦੀ ਹੈ ਜਦੋਂ ਤੁਹਾਡੀ ਜੇਬ ਚੰਗੀ ਹੋਵੇ, ਤੁਹਾਡੇ ਕੋਲ ਕੁਛ ਹੋਵੇ। ਇੰਗਲੈਂਡ, ਅਮਰੀਕਾ, ਕੈਨੇਡਾ, ਆਸਟ੍ਰੇਲੀਆ 'ਚ, ਨਿਊਜ਼ੀਲੈਂਡ 'ਚ ਬਹੁਤ ਥਾਵਾਂ 'ਤੇ ਪੰਜਾਬ ਵਸਦੇ ਨੇ, ਬਹੁਤ ਵੱਡੇ ਪੰਜਾਬ ਵਸਦੇ ਨੇ। ਇੱਥੇ ਗੱਲ ਹੋ ਰਹੀ ਹੈ ਕਿ ਇੱਕ ਅਖਬਾਰ ਛਪਦਾ ਪੰਜਾਬੀ ਦਾ, ਕੈਲੀਫੋਰਨੀਆ 'ਚ ਪਿਛਲੇ 25-30 ਸਾਲਾਂ ਤੋਂ ਜ਼ਿਆਦਾ ਪ੍ਰਵਾਸ ਹੋਇਆ, ਚਾਹੇ ਉਹ ਕਿਸੇ ਵੀ ਤਰ੍ਹਾਂ ਹੋਇਆ। ਉਸ ਤੋਂ ਪਹਿਲਾਂ ਇੰਗਲੈਂਡ 'ਚ, ਕਿਉਂਕਿ ਬਹੁਤ ਚਿਰ ਤੋਂ ਪਹਿਲਾਂ ਪੰਜਾਬੀ ਗਏ, ਪਰ ਪੌਂਡਾਂ ਦੀ ਦੌੜ ਦੇ ਨਾਲ ਨਾਲ ਜਦੋਂ ਇਹ ਚੇਤਾ ਆਇਆ ਵੀ ਸਾਨੂੰ ਆਪਣੀ ਬੋਲੀ ਦੇ ਸੰਚਾਰ ਲਈ, ਆਪਣੀ ਬੋਲੀ 'ਚ ਗੱਲ ਕਰਨ ਲਈ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦੋਵੇਂ ਚਾਹੀਦੇ ਨੇ। ਦੇਸ਼ ਪ੍ਰਦੇਸ਼ ਪਹਿਲਾਂ 'ਚ ਅਖਬਾਰ ਆਈ, ਤੇ ਇੰਗਲੈਂਡ 'ਚੋਂ ਕਿੰਨੀਆਂ ਅਖਬਾਰਾਂ, ਕਿੰਨੇ ਟੀਵੀ ਚੈਨਲ, ਕਿੰਨੇ ਰੇਡੀਓ ਇਸ ਵੇਲੇ ਵਿਕਸਿਤ ਨੇ। ਇਹ ਉਦੋਂ ਵਿਕਸਿਤ ਹੋਏ ਜਦੋਂ ਅਸੀਂ ਇਕਨੋਮਿਕਲੀ ਸਾਊਂਡ ਹੋਏ। ਅਮਰੀਕਾ 'ਚ ਮੈਂ ਗੱਲ ਕਰ ਰਿਹਾ ਸੀ 20-25 ਸਾਲਾਂ ਦੀ, 30 ਸਾਲ 35 ਸਾਲ ਰੱਖ ਲਓ। ਅਮਰੀਕਾ 'ਚ ਕਰੋਨਾ ਤੋਂ ਪਹਿਲਾਂ 21 ਪੰਜਾਬੀ ਦੇ ਅਖਬਾਰ ਛਪਦੇ ਸੀ, ਔਰ 13 ਅਖਬਾਰ ਜਿਨ੍ਹਾਂ 'ਚੋਂ 2 ਪ੍ਰਿੰਟ ਐਡੀਸ਼ਨ, 3-4 ਪ੍ਰਿੰਟ ਐਡੀਸ਼ਨ ਤੇ 13 ਅਖਬਾਰ ਹਾਲੇ ਵੀ ਆਨਲਾਈਨ ਨੇ ਪੰਜਾਬੀ ਦੇ। ਕਿਉਂਕਿ ਜਦੋਂ ਇਹ ਅਹਿਸਾਸ ਹੋਇਆ, ਮੈਂ ਦੁਨੀਆ 'ਚ, ਮੈਂ ਅੱਗੇ ਵੀ ਇੱਕ ਵਾਰੀ ਗੱਲ ਕਹੀ ਸੀ ਕਿ ਆਮ ਤੌਰ 'ਤੇ ਹੁੰਦਾ ਕਿ ਦੁਨੀਆ 'ਚ ਤੁਸੀਂ ਕਿਤੇ ਵੀ ਚੱਲ ਜਾਓ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਤੁਹਾਡਾ ਬਾਪ ਕੌਣ ਹੈ,
ਤੁਹਾਡੀ ਮਾਂ ਕੌਣ ਹੈ। ਤੁਹਾਡੀ ਜ਼ੁਬਾਨ 'ਚੋਂ ਪਹਿਲਾ ਸ਼ਬਦ ਨਿਕਲਿਆ ਜਿਹੜਾ ਉਹ ਤੁਹਾਡੀ ਲਿਆਕਤ ਹੈ, ਉਹ ਤੁਹਾਡੀ ਮਾਂ ਬੋਲੀ ਹੈ। ਦੂਸਰੇ ਨੂੰ ਇਹ ਸਮਝ ਆ ਜਾਂਦੀ ਹੈ ਕਿ ਇਹ ਬੰਦਾ ਹੈ ਕੀ। ਦੂਜੀਆਂ ਭਾਸ਼ਾਵਾਂ ਸਿੱਖਣੀਆਂ ਸਾਡੀਆਂ ਮਜਬੂਰੀਆਂ ਸੀ, ਪਰ ਜੇ ਇਹ ਸੰਚਾਰ ਦੇ ਸਾਧਨ ਬਾਹਰ ਜਾ ਕੇ ਵਿਕਸਿਤ ਹੋਏ ਪੰਜਾਬੀ 'ਚ, ਜੇ ਪ੍ਰਿੰਟ ਐਡੀਸ਼ਨ ਅਖਬਾਰਾਂ ਆਈਆਂ, ਰੇਡੀਓ ਆਏ, ਇਸ ਵੇਲੇ ਅਮਰੀਕਾ, ਖਾਸ ਤੌਰ 'ਤੇ ਕੈਨੇਡਾ, ਜਿਹੜਾ ਇਲੈਕਟ੍ਰੋਨਿਕ ਮੀਡੀਆ ਉਹ ਰੁਜ਼ਗਾਰ ਦਾ ਸਭ ਤੋਂ ਵੱਡਾ ਸਾਧਨ ਹੈ ਪੰਜਾਬੀਆਂ ਲਈ। ਦੁੱਖ ਇਸ ਗੱਲ ਦਾ ਕਿ ਅਸੀਂ ਪੜ੍ਹਨ ਦੀ ਆਦਤ ਤੋਂ ਬਹੁਤ ਦੂਰ ਜਾ ਰਹੇ ਹਾਂ। ਇਹ ਸਭ ਤੋਂ ਵੱਡਾ ਸਾਡੇ ਇਖਲਾਕ 'ਚ ਜਿਹੜੀ ਗਿਰਾਵਟ ਆਈ ਹੈ ਉਹ ਇਸ ਕਰਕੇ ਆਈ ਹੈ ਕਿ ਅਸੀਂ ਪੜ੍ਹਦੇ ਬਹੁਤ ਘੱਟ, ਪਰ ਜਦੋਂ ਸਮਝ ਆਉਂਦੀ ਹੈ ਉਦੋਂ ਵਕਤ ਬਹੁਤ ਗੁਜ਼ਰ ਚੁੱਕਾ ਹੁੰਦਾ। ਉਦੋਂ ਸਾਨੂੰ ਪਤਾ ਲੱਗਦਾ ਹੈ ਕਿ ਜਿਹੜੀ ਗੱਲ ਅਸੀਂ ਆਪਣੀ ਜ਼ੁਬਾਨ 'ਚ ਕਰ ਸਕਦੇ ਹਾਂ, ਜਿਹੜੇ ਸੰਸਕਾਰ ਆਪਣੇ ਬੱਚਿਆਂ ਨੂੰ ਆਪਣੀ ਵਿਰਾਸਤ 'ਚੋਂ ਦੇ ਸਕਦੇ ਹਾਂ, ਉਹਨਾਂ ਨਾਲ ਹੀ ਅਸੀਂ ਸਰਵਾਈਵ ਕਰ ਸਕਦੇ ਹਾਂ, ਉਹਨਾਂ ਨਾਲ ਹੀ ਸਾਡੀਆਂ ਫਿਕਰਮੰਦੀਆਂ ਘਟ ਸਕਦੀਆਂ। ਜਿਹੜੀ ਬੋਲੀ ਦੀ ਗੱਲ ਹੈ, ਤੁਸੀਂ ਇਮੋਸ਼ਨਲੀ ਜਜ਼ਬਾਤੀ ਤੌਰ 'ਤੇ ਕਿਸੇ ਨੂੰ ਭਾਵੁਕ ਕਰਕੇ ਬੋਲੀ ਦੀ ਪ੍ਰਫੁੱਲਤਾ ਨਹੀਂ ਕਰ ਸਕੋਗੇ। ਕੱਲ੍ਹ ਵੀ ਇੱਥੇ ਗੱਲ ਹੋਈ ਸੀ ਵੀ ਪ੍ਰੈਕਟੀਕਲੀ ਜਿਹੜਾ ਕੰਮ ਹੈ, ਮੈਨੂੰ ਤਾਂ 17 ਸਾਲ ਹੋਏ ਆ ਨਾ ਸਿਰਫ ਅਮਰੀਕਾ ਗਏ ਨੂੰ, ਪਰ ਮੈਂ ਦੁਨੀਆ ਦੇ 35 ਤੋਂ 40 ਦੇਸ਼ਾਂ 'ਚ ਵਿਜ਼ਿਟ ਕੀਤਾ। ਮੈਨੂੰ ਤਾਂ ਹਰੇਕ ਥਾਂ ਪੰਜਾਬ ਵਸਦਾ ਲੱਗਦਾ ਹੈ, ਪਰ ਉਹਨਾਂ ਨੂੰ ਵੀ ਜੇ 5, 7, 10 ਸਾਲਾਂ ਬਾਅਦ ਪਤਾ ਲੱਗਾ ਕਿ ਆਪਣੀ ਬੋਲੀ ਤੇ ਆਪਣੀ ਭਾਸ਼ਾ ਨੂੰ ਬਚਾਉਣਾ ਪਊਗਾ, ਤਾਂ ਅਸੀਂ ਜਿਉਂਦੇ ਰਹਾਂਗੇ, ਤਾਂ ਸਾਡੀ ਪਛਾਣ ਰਹੇਗੀ। ਸੋ ਇਸ ਕਰਕੇ ਇਕੋਨਮੀ ਦਾ, ਮੀਡੀਆ ਦਾ ਤੇ ਬੋਲੀ ਦਾ ਆਪਸ ਵਿੱਚ ਬੜਾ ਗੂੜਾ ਰਿਸ਼ਤਾ ਹੈ। ਇਹ ਤਿੰਨੇ ਹੀ ਜਦੋਂ ਤੱਕ ਬੈਲੈਂਸ ਰਹਿਣਗੇ। ਇੱਕ ਹੋਰ ਬੜੀ ਗੱਲ ਹੁੰਦੀ ਹੈ ਵੀ ਚੈਨਲ ਕਈ ਵਾਰੀ ਸ਼ੁਰੂ ਹੋ ਜਾਂਦੇ ਆ, ਚੈਨਲਾਂ ਦੇ ਪੇਸ਼ਕਾਰ ਜਿਹੜੇ ਇੱਦਾਂ ਦੇ ਆ ਜਾਂਦੇ ਆ ਕਿ ਉਹ ਬੋਲੀ ਨੂੰ ਕੁਝ ਦੇਣ ਦੀ ਬਜਾਏ ਬੋਲੀ ਦਾ ਸੱਤਿਆਨਾਸ਼ ਕਰੀ ਜਾਂਦੇ। ਇਹ ਸਾਡੇ ਵੱਲ ਕੁਝ ਜ਼ਿਆਦਾ ਹੀ ਹੋਇਆ। ਅੱਛਾ, ਹਰ ਜ਼ੁਬਾਨ 'ਚ, ਹਰ ਭਾਸ਼ਾ 'ਚ। ਮੈਂ ਇੱਕ ਇਹਨੂੰ ਮਜ਼ਾਕ ਵੀ ਨਹੀਂ ਹੈ, ਇਸ ਹੋ ਸਕਦਾ ਮੇਰੇ ਇਸ ਸਬਜੈਕਟ ਨਾਲ ਗੱਲ ਰਿਲੇਟਡ ਨਾ ਹੋਵੇ। ਜੀਵ ਵਿਗਿਆਨ ਇਹ ਕਹਿੰਦਾ ਕਿ ਪਸ਼ੂ ਪੰਛੀ ਇੱਕ ਦੂਜੇ ਨਾਲ ਨਹੀਂ ਰਲਦੇ। ਕਾਂ ਕਾਵਾਂ ਨਾਲ ਉੱਡਦੇ ਨੇ, ਕਬੂਤਰ ਕਬੂਤਰਾਂ ਨਾਲ ਉੱਡਦੇ ਨੇ, ਉਹਨਾਂ 'ਚ ਕੋਈ ਨਾ ਕੋਈ ਤਾਂ ਆਪਣਾਪਨ ਹੈ। ਇੱਕ ਚਿੜੀ ਅਸਮਾਨ 'ਚ ਉੱਡੀ ਜਾ ਰਹੀ ਸੀ, ਉਹਦੇ ਮਗਰ ਕਾਂ ਆ ਗਿਆ। ਉਹ ਚਿੜੀ ਨੇ ਦੇਖਿਆ ਵੀ ਕਾਂ ਮੇਰੇ ਮਗਰ ਕਿਉਂ ਆ ਰਿਹਾ। ਉਹਨੇ ਚਿੜੀ ਨੇ ਉਹਨੂੰ ਪੁੱਛਿਆ, ਤੂੰ ਕਿੱਥੇ ਨੂੰ ਚੱਲਿਆ? ਕਹਿੰਦਾ ਥੱਲੇ 2 ਚਿੜੇ ਗੱਲਾਂ ਕਰਦੇ ਸੀ ਵੀ ਅੱਜ ਚਿੜੀ ਕੁੱਟਣੀ ਆ। ਕਹਿੰਦਾ ਮੈਂ ਤੇਰੀ ਹਿਫਾਜ਼ਤ ਨੂੰ ਆਇਆ। ਉਹ ਕਹਿੰਦੀ ਬਦਮਾਸ਼ਾਂ ਦੀ ਹਿਫਾਜ਼ਤ ਨਾਲੋਂ ਸ਼ਰੀਫਾਂ ਦੀ ਕੁੱਟ ਚੰਗੀ ਆ। ਬਹੁਤ ਆਲਾ, ਬਹੁਤ ਆਲਾ। ਅਸ਼ੋਕ ਜੀ, ਤੂੰ ਵਾਪਸ ਮੁੜ ਜਾ। ਸਾਡੀ ਮੁਹੱਬਤ ਕਿੱਥੋਂ? ਤੁਹਾਡੇ ਕੋਲ ਅਸੀਂ ਭੱਜ ਕੇ ਕਿਉਂ ਨੇ ਇਸ ਮਿੱਟੀ ਨੂੰ, ਇੱਧਰੋਂ ਮਿੱਟੀ ਉੱਧਰ ਨੂੰ ਲੈ ਕੇ ਜਾਂਦੇ, ਉੱਧਰੋਂ ਮਿੱਟੀ ਇੱਧਰ ਨੂੰ ਲੈ ਕੇ ਜਾਂਦੇ, ਕਿਉਂਕਿ ਸਾਡੀ ਸਾਂਝ ਜਿਹੜੀ ਆ ਮਿੱਟੀ ਦੀ ਆ, ਮਾਂ ਦੀ ਆ, ਬੋਲੀ ਦੀ ਆ। ਬੇਸ਼ੱਕ ਇਹੀ ਸਾਰਾ ਕੁਝ ਸਾਨੂੰ ਜਿਉਂਦਾ ਰੱਖੇਗਾ। ਮਿਹਰਬਾਨੀ, ਧੰਨਵਾਦ। ਬਹੁਤ ਮਿਹਰਬਾਨੀ ਡਾਕਟਰ ਸੁਰਿੰਦਰਪਾਲ ਜੀ। ਇਹ ਮੁੱਦਾ ਅਸਲ 'ਚ ਉਹੀ ਆ ਕਿ ਚਾਹੇ ਤੁਸੀਂ ਬਿਗ ਇਕਨੋਮਿਕ ਮੀਨਸ ਨਾਲ ਕੋਈ ਵੱਡਾ ਪਲੇਟਫਾਰਮ ਲਾਂਚ ਕਰ ਲਓ ਕਮਿਊਨੀਕੇਸ਼ਨ ਦੇ ਵਾਸਤੇ, ਪੰਜਾਬੀ ਦੀ ਬੜੋਤਰੀ ਵਾਸਤੇ, ਬਟ ਆਈ ਥਿੰਕ ਇਟ ਵਿਲ ਬੀ ਇਨ ਵੇਨ ਅੰਟਿਲ ਐਂਡ ਅਨਲੈਸ ਪੰਜਾਬੀ ਜ਼ੁਬਾਨ ਦੀ ਤੁਸੀਂ ਯਾਨੀ ਉਹਦੀ ਜ਼ਿੰਮੇਦਾਰੀ ਨਾਲ ਲਓ, ਬੀਇੰਗ ਪੇਰੈਂਟਸ ਔਰ ਬੀਇੰਗ ਸਮਨ ਹੂ ਇਜ਼ ਫਰਮ ਪੰਜਾਬ। ਮੈਂ ਆਪਣੇ ਪੰਜਾਬ ਦੀ ਇੱਕ ਮੁੱਦਾ ਤੁਹਾਡੇ ਸਾਹਮਣੇ ਰੱਖਣ ਲੱਗਾ ਕਿ ਸਾਡੇ ਹਾਂ ਮੈਜੋਰਿਟੀ ਜਿਹੜੇ ਪੇਰੈਂਟਸ ਨੇ ਉਹ ਆਪਣੇ ਬੱਚਿਆਂ ਨੂੰ ਪੰਜਾਬੀ ਜ਼ੁਬਾਨ ਦੇ ਉੱਤੇ ਇਨਕਰੇਜ ਨਹੀਂ ਕਰਦੇ। ਤੇ ਜਦੋਂ ਇੱਕ ਬੱਚਾ, ਪਾਕਿਸਤਾਨ ਇਜ਼ ਅਮੰਗ ਦੋਜ਼ ਵੈਰੀ ਫਿਊ ਕੰਟਰੀਜ਼ ਜਿੱਥੇ ਯੂਥ ਬਲ ਜਿਹੜਾ ਬਹੁਤ ਜ਼ਿਆਦਾ 70% ਹੈ। ਸਾਡੇ ਵੋਟਰਸ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਜਿਹੜਾ ਵੋਟਰ ਦਾ ਪਰਸੈਂਟੇਜ ਹੈ ਉਹ ਅਗਰ ਮੈਂ ਕਹਾਂ 60-70% ਇਟਸ ਫਰੋਮ 18 ਈਅਰਸ ਟੂ 45 ਈਅਰਸ। ਦੈਟ ਸਪੀਕਸ ਵੋਲਿਊਮ ਅਬਾਊਟ ਦੀ ਯੂਥ। ਉਹ ਯੂਥ ਜਿਹੜੀ ਹੈ ਉਹ ਨਹੀਂ ਆਪਣੀ ਮਾਂ ਬੋਲੀ ਨਾਲ ਉਸ ਤਰ੍ਹਾਂ ਜੁੜੀ ਹੋਈ ਜਿਸ ਤਰ੍ਹਾਂ ਜੁੜਾ ਹੋਣਾ ਚਾਹੀਦਾ ਸੀ। ਉਹਨੂੰ ਕਿਵੇਂ ਜੋੜਨਾ?
ਬਾਕੀ ਅਸੀਂ ਹਿਸਟਰੀ ਵੀ ਡਿਸਕਸ ਕਰ ਲਾਂਗੇ, ਮੀਡੀਆ ਵੀ ਡਿਸਕਸ ਕਰ ਲਾਂਗੇ। ਰੀਅਲ ਇਸ਼ੂ ਇਜ਼ ਦਿਸ, ਜਿਹਦੇ 'ਤੇ ਮੇਰੇ ਖਿਆਲ ਜ਼ਿਆਦਾ ਚਰਚਾ ਹੋਣੀ ਚਾਹੀਦੀ। ਦੇਖੋ ਜੀ, ਅਸੀਂ ਪੰਜਾਬੀ, ਸਾਡੀ ਰੂਹ ਪੰਜਾਬੀ, ਅਸੀਂ ਪੰਜਾਬੀ ਦੇ ਜਾਏ ਹਾਂ, ਲਹਿੰਦੇ ਚੜ੍ਹਦੇ ਪੰਜਾਬ ਦੇ ਪੰਜਾਬੀ ਇਸ ਪੰਜਾਬੀ ਦੇ ਸਾਏ ਹਨ। ਆਓ ਕਰੀਏ ਅਰਦਾਸਾਂ, ਕਰੀਏ ਦੁਆਵਾਂ, ਜਿੰਦਾਬਾਦ ਰਹੇ ਪੰਜਾਬੀ, ਜਿੰਦਾਬਾਦ ਰਹੇ ਪੰਜਾਬੀ। ਦੇਖੋ ਜੀ, ਸਾਡੀਆਂ ਇਹ 3 ਮਾਵਾਂ, ਮਾਂ ਜੰਮਣ ਵਾਲੀ, ਮਾਂ ਬੋਲੀ ਤੇ ਧਰਤੀ ਮਾਂ, ਜਿਸ ਦਿਨ ਅਸੀਂ ਇਹਨਾਂ 3 ਮਾਵਾਂ ਦੇ ਖੁਸ਼ਾਮਦ ਕਰਾਂਗੇ, ਪਹਿਰਾ ਦੇਵਾਂਗੇ, ਉਹ ਦਿਨ ਦੂਰ ਨਹੀਂ ਜਦੋਂ ਪੰਜਾਬੀ ਮਾਂ ਬੋਲੀ ਜਿਹੜੀ ਹੈ ਉਹ ਪ੍ਰਫੁੱਲਤ ਹੋਵੇਗੀ। ਕਿਉਂਕਿ ਪੰਜਾਬੀ ਜਿਹੜੀ ਮਾਂ ਬੋਲੀ ਉਹ ਘਰ ਤੋਂ ਸ਼ੁਰੂ ਹੁੰਦੀ ਹੈ। ਜਿਹੜੀ ਮਾਂ ਹੈ ਉਹਨੇ ਪੰਜਾਬੀ ਨੂੰ ਮਜ਼ਬੂਤ ਕਰਨਾ ਹੈ, ਔਰ ਜਿਹੜੇ ਬੱਚੇ ਹੈ ਉਹਨਾਂ ਨਾਲ ਪੰਜਾਬੀ ਵਿੱਚ ਗੱਲ ਕਰਨੀ ਹੈ। ਹੁਣ ਤੁਸੀਂ ਦੇਖਿਆ ਹੋ ਕਿ ਸਵਾਣੀਆਂ ਜਿਹੜੀਆਂ ਹੈ ਜਾਂ ਸਾਡੀ ਘਰ ਦੀ ਰਸੋਈ ਹੈ, ਪਹਿਲੇ ਸਮੇਂ ਵਿੱਚ ਪਰਾਤਾਂ ਹੁੰਦੀਆਂ ਸੀ, ਗਲਾਸ ਹੁੰਦੇ ਸੀ, ਥਾਲੀਆਂ ਹੁੰਦੀਆਂ ਸੀ, ਛੱਲੇ ਹੁੰਦੇ ਸੀ। ਹੁਣ ਕੀ ਆ ਗਈਆਂ? ਪਲੇਟਾਂ ਆ ਗਏ, ਕੱਪ ਆ ਗਏ, ਇਸ ਤਰ੍ਹਾਂ ਹੋਰ ਚੀਜ਼ਾਂ ਆ ਗਈਆਂ। ਲੇਕਿਨ ਸਾਡਾ ਵਿਰਸਾ ਜਿਹੜਾ ਹੈ ਉਹ ਅਲੋਪ ਹੋ ਰਿਹਾ ਹੈ। ਕੌਣ ਅਲੋਪ ਕਰ ਰਿਹਾ? ਅਸੀਂ ਖੁਦ ਅਲੋਪ ਕਰ ਰਹੇ ਹਾਂ। ਸਾਡੀ ਜਿਹੜੀ ਪਨੀਰੀ ਹੈ ਉਹ ਤਿਉਹਾਰਾਂ ਤੋਂ ਦੂਰ ਹੋ ਰਹੀ ਹੈ। ਜਦੋਂ ਅਸੀਂ ਆਪਣੇ ਘਰ ਦੇ ਵਿੱਚ ਹਰ ਤਿਉਹਾਰ ਮਨਾਉਣਾ ਸ਼ੁਰੂ ਕਰ ਦਿਆਂਗੇ, ਬੱਚਿਆਂ ਨੂੰ ਉਹਨਾਂ ਤਿਉਹਾਰਾਂ ਬਾਰੇ ਸਮਝ ਆ ਜਾਏਗੀ ਔਰ ਉਹ ਆਪਣੇ ਆਪ ਪੰਜਾਬੀ ਦੇ ਨਾਲ ਜੁੜਨਗੇ। ਅੱਜ ਦੀ ਤਰੀਕ ਦੇ ਵਿੱਚ ਜੇ ਪੰਜਾਬੀ ਨੂੰ ਬਚਾ ਰਹੇ ਆ ਤੇ ਉਹ ਪ੍ਰਵਾਸੀ ਬਚਾ ਰਹੇ ਆ, ਕਿਉਂਕਿ ਕੋਈ ਅਖਬਾਰ ਐਸਾ ਨਹੀਂ ਜਿਹਨੂੰ ਆਰਥਿਕ ਤੌਰ ਤੇ ਕੋਈ ਮਦਦ ਮਿਲਦੀ ਹੋਏ। ਜਿਹੜਾ ਵੀ ਕੋਈ ਅਖਬਾਰ ਕੱਢ ਰਿਹਾ ਉਹ ਆਪਣੇ ਬਲਬੂਤੇ ਤੇ ਕੱਢ ਰਿਹਾ, ਔਰ ਪੰਜਾਬੀ ਦੇ ਪਸਾਰ ਵਾਸਤੇ ਉਹ ਪੰਜਾਬੀ ਦੇ ਸਮਾਗਮਾਂ ਨੂੰ ਪ੍ਰਚਲਿਤ ਕਰ ਰਿਹਾ ਹੈ, ਪੰਜਾਬੀ ਮਾਂ ਬੋਲੀ ਤੇ ਪਹਿਰਾ ਦੇ ਰਿਹਾ ਹੈ। ਲੇਕਿਨ ਅੱਜ ਵੀ ਇੱਕ ਗੱਲ ਇਸ ਕਾਨਫਰੰਸ ਵਿੱਚ ਮਾਈਨਸ ਹੈ, ਜਿਹੜੀ ਮੈਂ ਕਹਿਣ ਤੋਂ ਨਹੀਂ ਸੰਗਾਂਗਾ, ਕਿ ਲਿਪੀ ਪਾਠ ਜਿਹੜਾ ਉਹ ਮਿਸ ਹੈ। ਲਿਪੀ ਦਾ ਕੋਈ ਸਟਾਲ ਹੋਣਾ ਚਾਹੀਦਾ ਸੀ। ਲਿਪੀ ਦੀ ਜਿਹੜੀ ਪਰਿਭਾਸ਼ਾ ਸੀ ਉਹਨੂੰ ਪ੍ਰਫੁੱਲਤ ਕਰਨ ਵਾਸਤੇ ਕੈਤੇ, ਫੱਟੀਆਂ ਜਾਂ ਜਿਹੜੇ ਸਾਡੇ ਊੜਾ ਐੜਾ ਏੜੀ ਸੱਸਾ ਜਿਹੜੀ 35 ਸੀ ਉਹ ਦਿਖਾਣੀ ਚਾਹੀਦੀ ਸੀ। ਪਰ ਇਹ ਸ਼ੁਰੂਆਤ ਹੈ। ਮੈਂ ਵਧਾਈ ਦਿਆਂਗਾ ਅਹਿਮਦ ਰਜ਼ਾ ਨੂੰ ਜਿਨ੍ਹਾਂ ਨੇ ਇਹ ਸ਼ੁਰੂਆਤ ਕੀਤੀ ਹੈ। ਲੇਕਿਨ ਅੱਜ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਹਾਂ ਕਿ ਪੰਜਾਬੀ ਸ਼ੁਰੂ ਕਰਨ ਵਾਸਤੇ ਕਿਸੇ ਇੱਕ ਨੂੰ ਅੱਗੇ ਆਉਣਾ ਪਵੇਗਾ। ਚਾਹੇ ਤੁਸੀਂ ਇੱਕ ਕਮਰੇ ਤੋਂ ਸ਼ੁਰੂ ਕਰੋ, ਉੱਥੇ ਕਾਇਦੇ ਰੱਖੋ ਔਰ ਤੁਸੀਂ ਅਨਰੋਲ ਕਰੋ ਬੱਚੇ, ਔਰ ਤੁਹਾਡੇ ਨਾਲ ਮੈਂ ਵਾਅਦਾ ਕਰਕੇ ਜਾਣਾ ਹੈ ਕੋਈ ਬੰਦਾ ਇਨੀਸ਼ੀਏਟ ਕਰੇ, ਇਹਦਾ ਖਰਚਾ ਅਸੀਂ ਪੰਜਾਬੀ ਦੇਵਾਂਗੇ। ਔਰ ਜੇ ਸ਼ੁਰੂ ਕਰੋ ਤਾਂ ਇਹਦਾ ਉਦਘਾਟਨ ਜਿਹੜਾ ਫਰਵਰੀ 'ਚ ਕਰਨ ਵਾਸਤੇ ਅਸੀਂ ਮੁੜ ਆਵਾਂਗੇ। ਸੋ ਅਖੀਰ ਵਿੱਚ ਮੈਂ ਰੈਪ ਕਰਦਾ ਹੋਇਆ ਇਹ ਕਹਾਂਗਾ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਇਹ ਪੰਜਾਬੀ ਬੋਲ ਸਕਦੀ ਹੈ, ਪੰਜਾਬੀ ਲਿਖ ਨਹੀਂ ਸਕਦੀ, ਪੰਜਾਬੀ ਪੜ੍ਹ ਨਹੀਂ ਸਕਦੀ। ਇਸ ਵਾਸਤੇ ਇਹਨਾਂ ਦੇ ਵਾਸਤੇ ਸਾਨੂੰ ਰਿਸੋਰਸਿਸ ਪੈਦਾ ਕਰਨੇ ਪੈਣਗੇ ਤਾਂ ਜਾ ਕੇ ਇਹ ਅਸੀਂ ਕਾਮਯਾਬ ਹੋਵਾਂਗੇ। ਨਾ ਭੁੱਲਿਓ ਬੋਲੀ ਆਪਣੀ ਨੂੰ, ਦੂਜੀ ਵੀ ਸਿੱਖਣੀ ਮਾੜੀ ਨਹੀਂ, ਜੋ ਕਰੋ ਤੋਹੀਨ ਪੰਜਾਬੀ ਦੀ ਉਹਦੇ ਨਾਲ ਸਾਡੀ ਆੜੀ ਨਹੀਂ। ਧੰਨਵਾਦ। ਅਸ਼ੋਕ ਜੀ, ਇਹ ਨਵੀਂ ਪੀੜ੍ਹੀ ਇੱਕ ਸਵਾਲ ਇਹ ਚੁੱਕਦੀ ਹੈ ਕਿ ਉੱਧਰ ਜਿਹੜਾ ਟਰਾਂਸਕ੍ਰਿਪਟਿਵ ਹੋਰ ਸਾਨੂੰ ਪੜ੍ਹਨਾ ਨਹੀਂ ਆਉਂਦਾ, ਸਾਡਾ ਜਿਹੜਾ ਪੰਜਾਬੀ ਦਾ ਰਸਮੁਲ ਖਾਤ ਤੇ ਤੁਹਾਨੂੰ ਪੜ੍ਹਨਾ ਨਹੀਂ ਆਉਂਦਾ, ਇਹਦਾ ਸੋਲੂਸ਼ਨ ਕੀ ਹੋ ਸਕਦਾ? ਇਹਦਾ ਸੋਲੂਸ਼ਨ ਇਹ ਹੈ ਕਿ ਸਾਡੇ ਕੋਲ ਰਿਸੋਰਸਿਸ ਹੈ। ਜਿਵੇਂ ਇਹ ਮੇਰਾ ਅਸ਼ੋਕ ਜੀ ਕੋਲ ਹੀ ਸਵਾਲ ਹੈ, ਤੁਹਾਡੇ ਕੋਲ ਵੀ ਦੋਵਾਂ। ਜਿਵੇਂ ਸਕੂਲਾਂ 'ਚ ਅਸੀਂ ਪਹਾੜੇ ਪੜ੍ਹਾਉਂਦੇ ਸੀ, ਬੋਲਦੇ ਸੀ, ਉਹ ਕਨਸੈਪਟ ਜਿਹੜਾ ਉਹ ਮਿਸ ਹੋ ਰਿਹਾ ਹੈ। ਹੁਣ ਜਿਹੜੇ 35 ਹੈ, ਜਿੰਨਾ ਚਿਰ ਅਸੀਂ ਉਹਨੂੰ ਬੋਲਾਂਗੇ ਨਹੀਂ ਜਾਂ ਉਹਨੂੰ ਬੁਲਾਵਾਂਗੇ ਨਹੀਂ, ਉਹ ਜ਼ੁਬਾਨ ਉਲਟੇਗੀ ਨਹੀਂ। ਇਸ ਕਰਕੇ ਸਾਨੂੰ ਇਲੈਕਟ੍ਰੋਨਿਕ ਮੀਡੀਆ ਨੂੰ ਇਨਵੋਲਵ ਕਰਨਾ ਪਵੇਗਾ। ਇੰਨੇ ਇਲੈਕਟ੍ਰੋਨਿਕ ਮੀਡੀਆ ਦੇ ਰਾਹੀਂ ਰਿਸੋਰਸਿਸ ਆ ਗਏ ਹੈ ਜਿਨ੍ਹਾਂ ਨੂੰ ਅਸੀਂ ਜੁਟਾ ਨਹੀਂ ਰਹੇ। ਮੈਂ ਤੁਹਾਨੂੰ ਵਾਅਦਾ ਕਰਦਾ ਮੈਂ 3 ਦਿਨ 'ਚ ਪੰਜਾਬੀ ਸਿਖਾ ਸਕਦਾ। ਜੇ ਕੋਈ ਸਿੱਖਣਾ ਚਾਹੁੰਦਾ ਅਗਲੇ 3 ਦਿਨ ਮੇਰੇ ਕੋਲ ਆ ਜਾਏ, ਕਿਉਂਕਿ ਪੰਜਾਬੀ ਸਿੱਖਣ ਵਾਸਤੇ ਸਭ ਤੋਂ ਪਹਿਲਾਂ ਇਹ ਚਾਹੀਦਾ ਕੋਈ ਵੀ ਚੀਜ਼ ਤੁਸੀਂ ਸਾਹਮਣੇ ਰੱਖ ਲਓ, ਉਹਨੂੰ ਨਾਂ ਦਿਓ। ਫਾਰ ਐਗਜ਼ਾਮਪਲ ਇਹ ਬੋਟਲ ਹੈ,
ਠੀਕ ਹੈ, ਬੋਤਲ ਹੈ, ਇਹਨੂੰ ਕੋਈ ਹੋਰ ਨਾਮ ਦਿਓ ਪੰਜਾਬੀ ਦੇ ਵਿੱਚ, ਇਹਦੇ 10 ਨਾਂ ਦੇ ਦਿਓ ਉਹਨਾਂ ਨੂੰ, ਫਿਰ ਤੁਸੀਂ ਸੈਂਟੈਂਸਿਸ ਵਿੱਚ ਜਿਹੜਾ ਹੈ ਯੂਜ਼ ਕਰੋ, ਜਿਹਦੇ ਨਾਲ ਤੁਹਾਡੀ ਓਰਲ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ। ਅਸ਼ੋਕ ਜੀ, ਤੁਸੀਂ ਸੁਹੇਲ ਸਾਹਿਬ ਦੀ ਉਸ ਓਪੀਨੀਅਨ ਨਾਲ ਐਗਰੀ ਕਰਦੇ ਹੋ ਜਿਹਦੇ 'ਚ ਉਹਨਾਂ ਨੇ ਸੋਲੂਸ਼ਨ ਇਹ ਦਿੱਤਾ ਹੈ ਕਿ ਰੋਮਨ ਕਰ ਦਿਓ ਇਹਦਾ ਟ੍ਰਾਂਸਕ੍ਰਿਪਟ ਜਿਹੜਾ, ਤਾਂ ਕਿ ਇਹ ਤਮੀਜ਼ ਹੀ ਖਤਮ ਹੋ ਜਾਏ ਜਾਂ ਦਿੱਕਤ ਨਾ ਆਏ ਨਵੀਂ ਪੀੜ੍ਹੀ ਨੂੰ? ਡੂ ਯੂ ਐਗਰੀ ਕਿ ਦਿਸ ਕੁਡ ਬੀ ਅ ਨਿਊ ਗੁੱਡ ਪਲੋਏ? ਦੇਖੋ, ਇਹ ਵੀ ਖਿਆਲ ਚੰਗਾ ਹੈ, ਉੱਤਮ ਹੈ, ਪਰ ਮੈਂ ਕਹਿੰਦੇ ਨੇ ਕਿ ਢੋਲ ਨਾਲ ਜਾਂ ਰਿਦਮ ਨਾਲ ਨਹੀਂ ਨੱਚਿਆ ਜਾਂਦਾ, ਨੱਚਿਆ ਚਾਅ ਨਾਲ ਜਾਂਦਾ। ਵਾਹ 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 ਵਾਹ। ਜੇ ਮੈਂ ਵਿਕਸਿਤ ਟੈਕਨੀਕ ਦੀ ਜਿਹੜੀ ਗੱਲ ਹੋਈ ਹੈ, ਗੂਗਲ ਤੇ ਜਾ ਕੇ ਜੋ ਜਿਹੜੀ ਮਰਜ਼ੀ ਬੋਲੀ ਦੀ ਟਰਾਂਸਲੇਟ ਕਰ ਲਓ, ਮੈਂ ਉਹ ਦੱਸਦਾ ਕਿ ਉਹਦੇ 'ਚ ਹੁੰਦਾ ਕੀ ਹੈ। ਮੈਂ ਕਿਸੇ ਬੰਦੇ ਨੂੰ ਕਿਹਾ ਅੰਗਰੇਜ਼ੀ 'ਚ ਟਰਾਂਸਲੇਸ਼ਨ ਕਰਨੀ ਸੀ, ਕੋਈ ਆਰਟੀਕਲ ਹੈ, ਉਹਦੇ 'ਚ ਕੀ ਆ ਗਿਆ, ਉਹਦੇ 'ਚ ਇੱਕ ਭਰਾ ਸੀ ਟੁੱਟ ਬ੍ਰਦਰਸ, ਸਾਡੇ ਅਮਰੀਕਾ 'ਚ ਬੜੇ ਉਹਨਾਂ ਨੂੰ ਡਾਇਮੰਡ ਕਿੰਗ ਕਿਹਾ ਜਾਂਦਾ, ਬਦਾਮਾਂ ਦੇ ਬਾਦਸ਼ਾਹ। ਉਸ ਆਰਟੀਕਲ ਜਦੋਂ ਉਹ ਨਾ ਆਇਆ, ਮੈਂ ਜਿਹਨੂੰ ਕਿਹਾ ਸੀ, ਮੈਂ ਕਿਹਾ ਸ਼ਾਇਦ ਇਹਨੂੰ ਅੰਗਰੇਜ਼ੀ ਜ਼ਿਆਦਾ ਆਉਂਦੀ, ਵਧੀਆ ਕਰ ਦੇਗਾ, ਉਹਨੇ ਗੂਗਲ ਤੋਂ ਚੱਕ ਕੇ ਭੇਜਤੀ ਮੈਨੂੰ। ਉਹ ਤਾਂ ਮੈਂ ਵੀ ਕਰ ਸਕਦਾ ਸੀ। ਉਹਦੇ ਵਿੱਚ ਕੀ ਆਇਆ ਕਿ ਜਿੱਥੇ ਟੁੱਟ ਬ੍ਰਦਰ ਸੀ ਉੱਥੇ ਬ੍ਰੋਕਨ ਬ੍ਰਦਰ ਆ ਗਿਆ। ਸੋ ਜਦੋਂ ਅਸੀਂ ਕਈ ਵਾਰੀ ਉਹਦੀ ਟਰਾਂਸਲੇਟ ਕਰਦੇ ਹਾਂ, ਉਹ ਬੜੀ ਪ੍ਰੋਬਲਮ ਹੈ ਕਿ ਸਾਨੂੰ ਇੱਕ ਤਾਂ ਉਹ ਭਾਸ਼ਾ ਨਹੀਂ ਆਉਂਦੀ ਹੁੰਦੀ, ਉਹਦੇ 'ਚ ਫਿਰ ਇਹ ਨਹੀਂ ਪਤਾ ਵੀ ਕੀ ਉਲਥਾ ਹੋ ਗਿਆ। ਸੋ ਜਿਹੜਾ ਮੈਂ ਉਤਸ਼ਾਹ ਵਾਲੀ ਗੱਲ ਕੀਤੀ ਹੈ ਵੀ ਅਸੀਂ ਜਿਹੜਾ ਹੈ ਨਾ, ਹੁਣ ਥੋੜ੍ਹੀ ਜਿਹਾ ਇੱਦਾਂ ਦਾ ਮਾਹੌਲ ਬਣਿਆ ਵੀ ਅਸੀਂ ਆ ਜਾ ਸਕਦੇ ਹਾਂ, ਤੁਸੀਂ ਜਾ ਸਕਦੇ ਹੋ, ਕੋਈ ਬਾਹਰੋਂ ਆ ਸਕਦਾ ਹੈ, ਉਹਦੇ ਨਾਲ ਮੇਰੇ ਖਿਆਲ 'ਚ ਜਿਹੜਾ ਇਹ ਸਾਡੀ ਮੁਹੱਬਤ ਬਣੀ ਹੈ, ਇਹਦੇ 'ਚੋਂ ਕੋਈ ਜਿਹੜਾ ਇਹ ਇਹਨਾਂ ਦਾ ਸਵਾਲ ਹੈ, ਤੇ ਮੈਂ ਇਹਨਾਂ ਤੋਂ ਬੜਾ ਇਹ ਬਹੁਤ ਅੱਛਾ ਬੋਲਦੇ ਆ ਜਿਹੜੇ ਜਿਸ ਚੈਨਲ 'ਤੇ ਕੰਮ ਕਰਦੇ ਹੋਣਗੇ। ਮੈਨੂੰ 45 ਸਾਲ ਇਲੈਕਟ੍ਰੋਨਿਕ ਅਤੇ ਪ੍ਰਿੰਟ ਮੀਡੀਆ 'ਚ ਹੋ ਗਏ। ਮੈਂ ਹੁਣ ਵੀ ਰੇਡੀਓ ਕਰਦਾ, TV ਕਰਦਾ। ਜਿਹਦਾ ਕੋਈ ਰਿਦਮ, ਜਦੋਂ ਕਿਸੇ ਦੀ ਇਹਨਾਂ ਦੀ ਰਵਾਨਗੀ ਜਿਹੜੀ ਉਹ ਰਿਦਮ ਵਾਲੀ ਆ। ਚਲੋ ਤਾਲੀਆਂ ਮੇਰੇ ਵਾਸਤੇ ਵੀ ਮਾਰ ਦਿਓ ਦੋ। ਹਾਲਾਂਕਿ ਟੂ ਬੀ ਵੈਰੀ ਔਨੈਸਟ ਅਸ਼ੋਕ ਜੀ, I firmly believe ਕਿ I'm doing injustice with this session and with this ਭਾਸ਼ਾ, ਬਿਕੋਜ਼ ਮੇਰਾ ਡੇ ਟੂ ਡੇ ਜਿਹੜਾ ਕਮਿਊਨੀਕੇਸ਼ਨ ਹੈ ਉਹ ਉਰਦੂ ਜ਼ੁਬਾਨ 'ਚ, ਪੰਜਾਬੀ ਦੇ ਵਿੱਚ ਇਵੇਂ ਮੁਖਾਤਿਬ ਹੋਣਾ ਇਨ ਫਰੰਟ ਆਫ ਦਿਸ ਮਚ ਗੈਦਰਿੰਗ ਇਜ਼ ਕੁਆਇਟ ਰੇਅਰ ਫॉर ਮੀ। ਸੁਹੇਲ ਸਾਹਿਬ ਨਾਲ ਅਗਲੇ ਦਿਨ ਮੁਕਾਲਮਾ ਹੋਇਆ ਸ਼ਾਹੀ ਕਿਲੇ, ਉਹ ਉਰਦੂ ਜ਼ੁਬਾਨ 'ਚ ਹੋਏ ਤੇ ਅਸੀਂ ਹੱਸ ਖੇਡ ਕੇ ਕੀਤਾ ਸੀ, ਮੀਨ ਆਫ ਕਮਿਊਨੀਕੇਸ਼ਨ ਹੋਏ। ਤੇ ਮੈਂ ਹਲੇ ਵੀ ਇਨਜਸਟਿਸ ਕਰ ਰਿਹਾ, ਬਟ ਤੁਹਾਡਾ ਬੜਾ ਮਾਣ, ਤੁਸੀਂ ਮੇਰਾ ਮਾਣ ਵਧਾਇਆ, ਬਹੁਤ ਧੰਨਵਾਦ। ਜਿਹੜਾ ਮੈਂ ਜੇ ਤੁਸੀਂ ਲਗਨ ਨਾਲ ਕੰਮ ਕਰੋਗੇ, ਤੇ ਮੈਂ ਇੱਕ ਕਿਤਾਬ ਹੈਗੀ ਮੇਰੀ ਭਾਰਤ ਦੇ ਮਹਾਨ ਸੰਗੀਤਕਾਰ, ਪਰ ਉਹ ਵੰਡ ਤੋਂ ਪਹਿਲਾਂ ਸਾਰੇ ਵੱਡੇ ਗੁਲਾਮ ਅਲੀ ਖਾਨ ਸਭ ਸਾਰੇ ਹੀ ਆ, ਪੰਡਤ ਵਿਸ਼ਨੂੰ ਨਾਰਾਇਣ ਪਾਤਖੰਡੇ, ਬੈਜ਼ੂ ਬਾਬਰਾ, ਤਾਨਸੇਨ, ਉਹ ਅਸੀਂ 4 ਭਾਸ਼ਾਵਾਂ 'ਚ ਛਾਪੀ ਆ, ਹਿੰਦੀ, ਇੰਗਲਿਸ਼, ਉਰਦੂ ਅਤੇ ਪੰਜਾਬੀ। ਹਾਲਾਂਕਿ ਮੈਨੂੰ ਨਹੀਂ ਆਉਂਦਾ, ਪਰ ਮੈਂ ਕਿਸੇ ਤੋਂ ਟਰਾਂਸਲੇਟ ਕਰਾਇਆ, ਫਿਰ ਉਹਨੂੰ ਮੇਰਾ ਦਿਲ ਕਰਦਾ ਸੀ ਕਿ ਇਹ ਇਸ ਰੱਦਾਂ ਤੋਂ ਪਾਰ ਦੀ ਗੱਲ, ਇਹ ਫਰੇਮਿੰਗ ਬੁੱਕ ਨਹੀਂ ਹੈਗੀ। ਸੋ ਉਹ ਜਦੋਂ ਹੁਣ ਮੈਂ ਪੜ੍ਹਿਆ ਨਹੀਂ, ਪਰ ਜੇ ਤੁਸੀਂ ਯਤਨ ਕਰੋਗੇ, ਜਿਹੜੀ ਮੈਂ ਗੱਲ ਨੇੜੇ ਕਰਨਾ ਕਿ ਜਿਹੜਾ ਇਹਨਾਂ ਦਾ ਸਵਾਲ ਹੈ ਵੀ ਇਹ ਸ਼ਾਹਮੁਖੀ ਦਾ ਅਤੇ ਗੁਰਮੁਖੀ ਦਾ ਕਿੱਦਾਂ ਹੋ ਸਕਦਾ। ਹੁਣ ਜਦੋਂ ਇੰਨੇ ਲੋਕ ਜੁੜੇ ਨੇ, ਅਤੇ ਮੈਂ ਤਾਂ ਬਹੁਤਾ ਵੱਡਾ ਮਤਲਬ ਮੈਂ ਤਾਂ ਕਿਹੜਾ ਵਿਦਵਾਨ ਨਹੀਂ ਹੈਗਾ, ਬਹੁਤ ਲੋਕ ਵਿਦਵਾਨ ਆਏ ਨੇ, ਅਤੇ ਜਦੋਂ ਉਹ ਮਸ਼ਵਰਾ ਕਰਨਗੇ ਇਹਦਾ ਵੀ ਕੋਈ ਰਿਜ਼ਲਟ ਆ ਜਾਏਗਾ। ਤੁਸੀਂ ਭਾਸ਼ਾ ਦੀ ਗੱਲ ਕੀਤੀ, ਮੈਨੂੰ ਖੁਦ ਵੀ ਜਿਹੜਾ ਪੰਜਾਬੀ ਜ਼ੁਬਾਨ ਦੇ ਸਕ੍ਰਿਪਟ ਪੜ੍ਹਨ ਲੱਗਿਆ ਦਿੱਕਤ ਹੁੰਦੀ। ਔਨ ਦੀ ਕੰਟਰੀ, ਆਈ ਐਮ ਟੂ ਗੁੱਡ ਐਟ ਰੀਡਿੰਗ ਐਂਡ ਰਾਈਟਿੰਗ ਦੇਵਨਾਗਰੀ। ਨਹੀਂ, ਮੈਂ ਇਹ ਨਹੀਂ ਦੇਖਿਆ ਕਿ ਤੁਸੀਂ ਭਾਸ਼ਾ ਉਰਦੂ ਬੋਲਦੇ ਹੋ, ਮੈਂ ਇਹ ਕਿਹਾ ਤੁਸੀਂ ਰਿਦਮ 'ਚ ਬੋਲਦੇ ਹੋ। ਅੱਛਾ, ਬੜੀ ਮਿਹਰਬਾਨੀ। ਸੁਹੇਲ ਜੀ, ਸਰ ਤੁਸੀਂ ਕੁਝ ਕਹਿਣਾ ਚਾਹ ਰਹੇ ਹੋ? ਨਾਲ ਮੇਰਾ ਉਹ ਸਵਾਲ ਹਲੇ ਵੀ ਕਾਇਮ ਹੈ ਕਿ ਰੋਮਨ ਨਾਲ ਕੀ ਫਰਕ ਪੈ ਜਾਏਗਾ? ਵਿਲ ਇਟ ਬੀ ਮੋਰ ਈਜ਼ੀਅਰ ਟੂ ਕਮਿਊਨੀਕੇਟ? ਫਿਰ ਉਹ ਸਵਾਲ ਆ ਜਾਏਗਾ ਕਿ ਜ਼ੁਬਾਨ ਦੀ ਜਿਹੜੀ ਐਸੈਂਸ ਸੀ ਉਹਦਾ ਬੇੜਾ ਗਰਕ ਹੋ ਗਿਆ। ਦੇਖੋ, ਗੁਜ਼ਾਰਿਸ਼ ਇਹ ਹੈ ਕਿ ਫੈਸਲਾ ਇਹ ਕਰਨਾ ਹੈ ਕਿ ਜਾਂ ਤੇ ਆਈਡੀਅਲਿਜ਼ਮ ਦਾ ਸ਼ਿਕਾਰ ਹੋ ਕੇ ਤੇ ਅਸੀਂ ਮਜ਼ੀਦ ਘੁਟਨ ਔਰ ਮਜ਼ੀਦ ਆਈਸੋਲੇਸ਼ਨ ਦਾ ਸ਼ਿਕਾਰ ਹੋ ਜਾਈਏ, ਜਿਸ ਤਰ੍ਹਾਂ ਕਿ ਹੋ ਰਿਹਾ ਹੈ। ਦੂਸਰਾ ਇਹ ਕਿ ਹਮੇਸ਼ਾ ਅਮਲੀਅਤ ਪਸੰਦੀ ਦੇ ਨਾਲ ਦੋ ਦੁਨੀਆ ਦੇ ਵਿੱਚ ਜੋ ਰਾਇਜ ਹੈ ਉਹਦੇ ਮੁਤਾਬਕ ਚੱਲੋ। ਮਸਲਨ ਇਸ ਵੇਲੇ ਪੰਜਾਬੀ ਦੀ ਕੀ ਚੀਜ਼ਾਂ ਜਿਹੜੀਆਂ ਨੇ ਉਹ ਰਾਇਜ ਨੇ ਔਰ ਕਿਹਨਾਂ ਨੂੰ ਅਸੀਂ ਯੂਜ਼ ਕਰ ਸਕਦੇ ਹਾਂ। ਮਸਲਨ ਸਭ ਤੋਂ ਪਹਿਲੇ ਇਸ ਵੇਲੇ ਜਿਹੜਾ ਮਿਊਜ਼ਿਕ ਹੈ ਪੰਜਾਬੀ ਦਾ,
ਉਹ ਰੂਲ ਕਰ ਰਿਹਾ ਹੈ ਸਾਰੇ ਸਬ ਕੰਟੀਨੈਂਟ ਤੇ ਬਟ ਕੇ ਦੁਨੀਆ ਦੇ ਉੱਤੇ, ਠੀਕ ਹੈ। ਹੁਣ ਉਹ ਕਿਸ ਤਰ੍ਹਾਂ ਰੂਲ ਕਰ ਰਿਹਾ ਕਿ ਇਹਦਾ ਮਤਲਬ ਹੈ ਕਿ ਪੰਜਾਬੀ 'ਚ ਇੰਨੀ ਤਾਕਤ ਤੇ ਹੈ ਕਿ ਉਹ ਕਮਿਊਨੀਕੇਟ ਕਰਦੀ ਹੈ। ਹੁਣ ਸਾਡੀ ਕਮਜ਼ੋਰੀ ਕੀ ਹੈ? ਸਾਡੀ ਕਮਜ਼ੋਰੀ ਹੈ ਸਾਡਾ ਰਸਮੁਲ ਖਤ, ਸਾਡੀ ਕਮਜ਼ੋਰੀ ਹੈ ਇਸ ਵਕਤ ਕਿ ਅਸੀਂ ਨਾ ਪੜ੍ਹ ਸਕਨੇ ਹਾਂ ਉਹਨੂੰ, ਨਾ ਲਿਖ ਸਕਨੇ ਹਾਂ। ਇਸ ਕਮਜ਼ੋਰੀ ਨੂੰ ਦੂਰ ਕਰਨ ਲਈ ਜ਼ਰੂਰੀ ਹੈ ਕਿ ਉਦੋਂ ਤੱਕ ਕਿ ਜਦੋਂ ਤੋਂ ਅਸੀਂ ਉਹਦੀ ਪੜ੍ਹਾਈ ਨਹੀਂ ਕਰ ਸਕਦੇ, ਅਸੀਂ ਉਹਨੂੰ ਸੇਇੰਗ ਵਰਡਸ ਦੇ ਨਾਲ, ਕਹੇ ਹੋਏ ਲਫ਼ਜ਼ ਦੇ ਨਾਲ ਅਸੀਂ ਉਹਨੂੰ ਚਲਾਈਏ। ਔਰ ਉਹ ਤਰੀਕਾ ਟੀਵੀ ਹੈ, ਉਹ ਤਰੀਕਾ ਡਿਜੀਟਲ ਮੀਡੀਆ ਹੈ, ਔਰ ਉਹ ਤਰੀਕਾ ਜਿਸ ਤਰ੍ਹਾਂ ਮਿਊਜ਼ਿਕ ਹੈ ਉਸ ਤਰ੍ਹਾਂ ਹੈ। ਔਰ ਉਸ ਲਈ ਮੈਂ ਕਹਿ ਰਿਹਾ ਵਾਂ ਕਿ ਮਸਲਨ ਮੈਂ ਬੜੀ ਆਸਾਨੀ ਨਾਲ ਸਾਰੇ ਡਿਜੀਟਲ ਮੀਡੀਆ ਜਿਹੜਾ ਹੈ ਅੱਜ ਕੱਲ੍ਹ ਪੰਜਾਬ ਦਾ ਮੈਂ ਉਹ ਦੇਖਣਾ ਵਾਂ, ਉੱਥੇ ਦੇ ਮੁਖਤਲਿਫ ਪਿੰਡਾਂ ਦੀ ਹਿਸਟਰੀ, ਉੱਥੇ ਦੇ ਮੁਖਤਲਿਫ ਚੀਜ਼ਾਂ ਦੀ, ਇਸ ਤਰ੍ਹਾਂ ਅਸੀਂ ਸਾਰਾ ਸਬ ਕੰਟੀਨੈਂਟ ਜਿਹੜਾ ਵੇ ਉਹ ਪੰਜਾਬੀ ਇਸ ਵੇਲੇ ਗਾਣੇ ਸੁਣ ਰਿਹਾ, ਔਰ ਉਹਨੇ ਪੰਜਾਬੀ ਗਾਣਿਆਂ ਦੇ ਰਿਦਮ ਨੇ ਉਰਦੂ ਨੂੰ ਆਊਟ ਕਰ ਦਿੱਤਾ, ਉੱਥੇ ਹਿੰਦੁਸਤਾਨੀ ਨੂੰ ਆਊਟ ਕਰ ਦਿੱਤਾ। ਤੇ ਸਾਨੂੰ ਆਪਣੀ ਸਟਰੈਂਥ ਤੋਂ ਕੰਮ ਲੈ ਕੇ ਜਿਹੜੀ ਸਾਡੀ ਮੁਹੱਬਤ ਬਚੀ ਹੈ ਪੰਜਾਬੀ ਲਈ, ਉਹਨੂੰ ਯੂਜ਼ ਕਰਕੇ ਤੇ ਅੱਗੇ ਵਧਾਉਣਾ ਚਾਹੀਦਾ ਹੈ। ਆਈਡੀਅਲਿਜ਼ਮ ਤੇ ਇਹ ਹੈ ਕਿ ਜਨਾਬ ਪਹਿਲੇ ਲਿਖਾਈ ਸਿਖਾਓ, ਫਿਰ ਜਨਾਬ ਉਹ ਬੰਦੇ ਖੜੇ ਕਰੋ। ਬਈ ਇਹ ਮੁਮਕਿਨ ਨਹੀਂ। ਇਸ ਵੇਲੇ ਜੋ ਲੋਕਾਂ ਨੂੰ ਪਤਾ ਹੈ, ਜਿਹੜੇ ਲੋਕਾਂ ਨੂੰ ਆਲਰੇਡੀ ਸਾਰੇ ਅੰਗਰੇਜ਼ੀ ਜਾਣਦੇ ਨੇ, ਰੋਮਨ ਦੇ ਵਿੱਚ ਕਮਿਊਨੀਕੇਟ ਕਰ ਸਕਦੇ ਨੇ, ਉਹਨੂੰ ਇਸਤੇਮਾਲ ਕਰੋ। ਪਹਿਲੇ ਪੰਜਾਬੀ ਕੰਨਾਂ ਤੱਕ ਤੇ ਜਾਏ, ਲੋਕਾਂ ਦੇ ਦਿਲਾਂ ਤੱਕ ਤੇ ਜਾਏ। ਜੋ ਇਸਤੇਮਾਲ ਹੋਏਗਾ ਤੇ ਫਿਰ ਉਹਦੇ 'ਚੋਂ ਐਕਸਪਰਟ ਵੀ ਨਿਕਲਣਗੇ। ਫਿਰ ਜਿਸ ਤਰ੍ਹਾਂ ਮੈਂ ਗੈਲੀਅਕ ਤੁਹਾਨੂੰ ਦੱਸਿਆ ਕਿ ਆਇਰਿਸ਼ ਨੇ ਗੈਲੀਅਕ ਇਸ ਤਰ੍ਹਾਂ ਰਿਵਾਈਵ ਕੀਤੀ, ਡੈਡ ਲੈਂਗੁਏਜ ਸੀ। ਸਾਨੂੰ ਵੀ ਆਪਣੀ ਜ਼ੁਬਾਨ ਇਸ ਵਕਤ ਵੀ ਲੋਕਾਂ 'ਚ ਵਾਰਿਸ ਸ਼ਾਹ, ਬੁੱਲੇ ਸ਼ਾਹ, ਸ਼ਿਵ ਕੁਮਾਰ ਬਟਾਲਵੀ, ਇਹਨਾਂ ਦੀ ਮੁਹੱਬਤ ਮੌਜੂਦ ਹੈ। ਸਵਾਲ ਇਹ ਹੈ ਕਿ ਉਸ ਮੁਹੱਬਤ ਨੂੰ ਪੁਖਤਾ ਕਿਵੇਂ ਕਰਨਾ ਹੈ, ਪੱਕਾ ਕਿਵੇਂ ਕਰਨਾ ਹੈ। ਉਹ ਪੱਕਾ ਕਰਨ ਲਈ ਜ਼ਰੂਰੀ ਹੈ ਕਿ ਜਿਹੜੇ ਮਾਡਰਨ ਮੋਡਸ ਆਫ ਕਮਿਊਨੀਕੇਸ਼ਨ ਨੇ ਉਹਨਾਂ ਨੂੰ ਇਸਤੇਮਾਲ ਕੀਤਾ ਜਾਏ। ਹੁਣ ਪੜ੍ਹਾਈ ਤੇ ਲਿਖਾਈ ਦੇ ਜ਼ਰੀਏ ਤੁਸੀਂ ਲੋਕਾਂ ਨੂੰ ਇਸ ਲੈਵਲ ਤੇ ਨਹੀਂ ਲਿਆ ਸਕਦੇ। ਇਸ ਰੈਸ਼ਨਲ 'ਚ ਆਪਣੀ ਜਗ੍ਹਾ ਬਹੁਤ ਵਜ਼ਨ ਹੈ, ਕਾਫੀ ਉਮਦਾ ਗੱਲ ਤੁਸੀਂ ਕੀਤੀ ਹੈ ਜਦੀਦ ਸੂਰਤ ਹਾਲ ਦੇ ਤਨਾਜ਼ੁਰ 'ਚ। ਬਟ ਪੈਟਰਨੇਜ ਦਾ ਪ੍ਰੋਬਲਮ ਹੈ ਨਾ ਸਰ, ਕਿ ਮੈਂ ਥਰਡ ਜਨਰੇਸ਼ਨ 'ਚ ਫਾਲ ਕਰਾਂਗਾ। ਮੇਰੇ ਗ੍ਰੈਂਡਫਾਦਰ ਮਾਈਗ੍ਰੇਟਡ ਫਰਮ ਜੰਮੂ, ਦੈਨ ਕਮਸ ਮਾਈ ਫਾਦਰ ਐਂਡ ਨੋ ਆਈ ਐਮ। ਜਮੀਲ ਸਾਹਿਬ ਤੁਹਾਡੇ ਵਾਸਤੇ ਮੇਰਾ ਬਿਲਖੁਸੂਸ ਸਵਾਲ ਹੈ, ਵਾਟ ਵਿਲ ਹੈਪਨ ਆਫਟਰ ਮੀ? ਜਿਹੜੀ ਮੇਰੀ ਜਨਰੇਸ਼ਨ, ਅਗਲੀ ਜਨਰੇਸ਼ਨ ਆਉਣੀ ਹੈ, ਜਿੰਨੀ ਦੇਰ ਤੱਕ ਮੇਰੀ ਪੇਰੈਂਟਹੁੱਡ ਪੈਟਰਨੇਜ ਨਹੀਂ ਦੇਗੀ ਪੰਜਾਬੀ ਨੂੰ ਥਰੂ ਡਿਜੀਟਲ ਮੀਨ ਔਰ ਥਰੂ ਰਿਚੁਅਲ ਮੀਨਸ, ਉਨੀ ਦੇਰ ਤੱਕ ਤੇ ਜਿਹੜਾ ਚੌਥੀ ਪੀੜ੍ਹੀ ਦਾ ਬੱਚਾ ਹੈ ਉਹਨੂੰ ਤੇ ਪੰਜਾਬੀ ਨਾਲ ਕੋਈ ਸਰੋਕਾਰ ਹੀ ਨਹੀਂ ਹੈ। ਠੀਕ ਹੈ, ਗਾਣਾ ਸੁਣ ਲੇ ਗਾਲੀ ਸੇਠੀ ਦਾ ਜਾਂ ਪੰਜਾਬੀ ਦੂਸਰੇ ਕਿਸੇ ਦੋਸਤ ਦਾ ਗਾਣਾ ਸੁਣ ਕੇ ਉਹ ਮੋਤਰਫ ਵੀ ਹੋ ਜਾਏਗਾ, ਮੁਲਾਇਮ ਵੀ ਹੋ ਜਾਏਗਾ। ਬਟ ਪ੍ਰੋਬਲਮ ਇਜ਼ ਨਾਟ ਅਬਾਊਟ ਦੀ ਨਿਊਜ਼ ਮੀਡੀਆ ਇਨ ਪੰਜਾਬੀ। ਪ੍ਰੋਬਲਮ ਇਸ ਕਿ ਉਹਦੇ ਪੈਰਲਲ ਪੰਜਾਬੀ ਫਿਲਮ ਦਾ ਬੇੜਾ ਕਰਕੇ, ਪੰਜਾਬੀ ਡਰਾਮੇ ਦਾ ਬੇੜਾ ਕਰਕੇ, ਪੰਜਾਬੀ ਆਰਟ ਐਂਡ ਲਿਟਰੇਚਰ ਕਿੱਥੇ ਹੈਗਾ? ਪਿਲਾਕ ਨਾ ਹੋਏ ਤੇ ਪੰਜਾਬੀ ਕਿੱਥੇ ਹੋਏਗੀ? ਸਾਡੀ ਨਸਲ ਸ਼ਾਇਦ ਪਹਿਲੀ ਨਸਲ ਸੀ ਜਿਨ੍ਹਾਂ ਦੇ ਨਾਲ ਉਰਦੂ ਮਾਂ ਪਿਓ ਨੇ ਉਰਦੂ ਬੋਲੀ। ਮੈਂ ਦੂਜੀ ਪੜ੍ਹਦਾ ਸਾਂ ਅਤੇ ਮੇਰਾ ਇੱਕ ਕਲਾਸ ਫੈਲੋ ਸੀ, ਗੁਆਂਢੀ ਵੀ ਸੀ, ਅਤੇ ਮੈਂ ਵੇਖਿਆ ਕਿ ਉਹਨਾਂ ਦੇ ਘਰ ਉਰਦੂ ਬੋਲੀ ਜਾਂਦੀ ਹੈ ਸਕੂਲ ਦੀ ਜ਼ਬਾਨ। ਅਤੇ ਮੈਨੂੰ ਬੜਾ ਅਜੀਬ ਜਿਹਾ ਲੱਗਾ ਕਿ ਉਹਨਾਂ ਦੀ ਵਾਲਦਾ ਜਿਹੜੀ ਹੈ ਮੇਰੀ ਵਾਲਦਾ ਨਾਲ ਪੰਜਾਬੀ ਬੋਲਦੀ ਸੀ। ਹੁਣ ਸਾਡੇ ਵਾਲੀ ਨਸਲ 60 ਤੋਂ ਉੱਤੇ ਥੋੜ੍ਹਾ ਜਿਹਾ ਪਹੁੰਚ ਗਈ ਹੈ। ਚੰਦ ਸਾਲ ਪਹਿਲੇ ਤੱਕ ਮੇਰਾ ਖਿਆਲ ਸੀ ਕਿ ਇਹ ਨਸਲ ਜਦੋਂ ਮੁੱਕੇਗੀ, 2 ਨਸਲਾਂ ਗੁਜ਼ਰਨਗੀਆਂ ਅਤੇ ਅਗਲਿਆਂ ਦੀ ਮਾਦਰੀ ਜ਼ਬਾਨ ਪੰਜਾਬੀ ਹੋਵੇਗੀ। ਪੰਜਾਬੀ ਨਹੀਂ ਹੋਵੇਗੀ, ਉਰਦੂ ਹੋਵੇਗੀ। ਅੱਜ ਮੇਰਾ ਖਿਆਲ ਹੈ ਕਿ ਮੈਂ ਗਲਤੀ 'ਤੇ ਸਾਂ। ਪੰਜਾਬੀ ਮੌਸੀਕੀ ਵਿੱਚ, ਪੰਜਾਬੀ ਕਲਾਸਿਕੀ ਸ਼ਾਇਰੀ 'ਚ ਇੰਨੀ ਜਾਨ ਹੈ ਕਿ ਇਹਨੇ ਪੰਜਾਬੀ ਨੂੰ ਅੱਜ ਤੱਕ ਨਹੀਂ ਮਰਨ ਦਿੱਤਾ ਅਤੇ ਆਇੰਦਾ ਵੀ ਨਹੀਂ ਮਰਨ ਦੇਵੇਗੀ। ਤੁਸੀਂ ਵੇਖੋ, ਤੁਸੀਂ ਗੱਲ ਕੀਤੀ ਪੰਜਾਬੀ ਫਿਲਮ ਦਾ ਬੇੜਾ ਗਰਕ, ਯਕੀਨਨ ਹੋਇਆ। 60 ਦੇ ਜ਼ਮਾਨੇ ਤੱਕ ਮੇਰਾ ਇੱਕ ਦੋਸਤ ਗਿਆ ਚੀਨ, ਅਤੇ ਕਹਿੰਦਾ ਉੱਥੇ ਸਿੰਗਕਿਆਂਗ ਜਾਂ ਜ਼ਿੰਗਜਿਆਂਗ ਜੋ ਵੀ ਅੱਜ ਕੱਲ੍ਹ ਉਹਦਾ ਨਾਂ ਹੈ, ਉੱਥੇ ਹੋਟਲਾਂ ਦੇ ਵਿੱਚ ਪੰਜਾਬੀ ਗਾਣੇ ਲੱਗੇ ਹੁੰਦੇ ਨੇ, ਤੂੰ ਐ ਮਾਈ ਛੈਲਾ ਅਤੇ ਮੈਂ ਤੇਰੀ ਲੈਲਾ, ਠੀਕ ਹੈ ਨਾ, ਅਤੇ ਅੰਜਮਨ ਦੇ ਡਾਂਸ ਲੱਗੇ ਹੁੰਦੇ ਸਨ। ਇੱਕ ਸਾਜ਼ਿਸ਼ ਦੇ ਤਹਿਤ ਇੱਕ ਵੱਡੇ ਅਖਬਾਰ ਦੇ ਆਸ਼ਿਕ ਹੁਸੈਨ ਸਾਹਿਬ ਦਾ ਹਰ ਹਫਤੇ ਫੀਚਰ ਛਪਦਾ ਸੀ ਜੀ, ਪੰਜਾਬੀ ਫਿਲਮ ਫੁਹਾਸ਼ੀ ਫੈਲਾ ਰਹੀ ਹੈ, ਗੰਦ ਫੈਲਾ ਰਹੀ ਹੈ, ਠੀਕ ਹੈ ਨਾ, ਹਰ ਹਫਤੇ ਛਪਦਾ ਸੀ। ਸਾਜ਼ਿਸ਼ ਕਰਕੇ ਪੰਜਾਬੀ ਫਿਲਮ ਨੂੰ ਫੁਹਾਸ਼ੀ ਨਾਲ ਜੋੜਿਆ ਗਿਆ, ਬਦਜ਼ਬਾਨੀ ਨਾਲ, ਜ਼ੁਬਾਨੀ ਨਾਲ ਜੋੜਿਆ ਗਿਆ, ਲੋਕ ਉਹ ਤੋਂ ਮੁਤਨਫਰ ਹੁੰਦੇ ਗਏ। ਹੁਣ ਤੁਸੀਂ ਵੇਖੋ, ਫਿਲਮ ਅਸੀਂ ਮੰਨ ਲੈਂਦੇ ਹਾਂ ਕਿ 96 ਫਿਲਮਾਂ ਬਣਦੀਆਂ ਸਨ ਸਾਲ ਦੀਆਂ, ਵਿੱਚੋਂ 4 ਉਰਦੂ ਹੁੰਦੀਆਂ ਸਨ ਅਤੇ ਬਾਕੀ ਪੰਜਾਬੀ ਹੁੰਦੀਆਂ ਸਨ। ਉਹ ਸੂਰਤ ਨਹੀਂ ਰਹੀ। ਚੰਦ ਸਾਲ ਪਹਿਲਾਂ ਤੱਕ ਫਿਲਮਾਂ ਮੁੱਕ ਚੁੱਕੀਆਂ ਸਨ ਪੰਜਾਬੀ ਦੀਆਂ। ਹੁਣ ਫਿਰ ਕੈਨੇਡਾ ਤੋਂ ਤੇ ਇੰਡੀਆ ਤੋਂ ਚੰਗੀਆਂ, ਅੰਗਰੇਜ਼ ਇੱਕ ਫਿਲਮ ਮੇਰੇ ਸ਼ਾਗਿਰਦਾਂ ਨੇ ਮੈਨੂੰ ਕਿਹਾ ਸਰ ਜੀ ਉਹ ਜ਼ਰੂਰ ਵੇਖਣਾ। ਨਹੀਂ, ਅੰਗਰੇਜ਼ ਤੇ ਮਸਟ ਵਾਚ ਜੀ, ਬਾਈ ਆਲ ਮੀਨਸ। ਦੇਖੋ ਨਾ, ਹੋਰ ਕਈ ਫਿਲਮਾਂ ਮੈਨੂੰ ਨਾਂ ਨਹੀਂ ਆਉਂਦਾ, ਮੇਰੀ ਬੇਟੀ ਨੇ ਰੱਖੇ ਨੇ, ਜ਼ਰੂਰ ਵੇਖਦੀ ਹੈ, ਮੀਆਂ ਨਾਲ ਜਾ ਕੇ ਵੇਖਦੀ ਹੈ, ਨੈੱਟ 'ਤੇ ਵੇਖਦੀ। ਨਵੀਂ ਨਸਲ ਪੰਜਾਬੀ ਦੇ ਸਾਡੇ ਨਾਲੋਂ ਨੇੜੇ ਆ ਰਹੀ ਹੈ।
ਅੱਗੇ ਇੱਕ ਸ਼ਾਸਕ ਕੰਤਰੀ ਜੁੜਿਆ ਸੀ ਪੰਜਾਬੀ ਨਾ ਬੋਲਦਿਆਂ। ਸਿਰਫ ਨੇੜੇ ਆਈਏ ਬਲਕਿ ਪੰਜਾਬੀ ਫਿਲਮ ਦੇ ਰਿਵਾਈਵਲ ਨੇ ਜੀ ਜਿਹੜਾ ਪੰਜਾਬੀ ਆਰਟਿਸਟ ਪਾਕਿਸਤਾਨ ਦਾ ਔਰ ਪੰਜਾਬੀ ਆਰਟਿਸਟ ਇੰਡੀਆ ਦਾ ਉਹਨੂੰ ਵੀ ਜੋੜਿਆ ਨਾ ਜੀ। ਹੁਣ ਜੁਆਇੰਟ ਸਿਰਫ ਵੈਂਚਰਸ ਨਾਲ film ਨਹੀਂ। ਮਲਟੀਪਲ ਫਿਲਮਸ ਆ ਰਹੀਆਂ ਨੇ ਔਰ ਉਹਨਾਂ ਦੋਵਾਂ ਐਕਟਰਸ ਤੁਸੀਂ ਅਗਰ ਦੇਖੋ ਤੇ ਮਾਸਾ ਫਰਕ ਦਿਖਾਈ ਨਹੀਂ ਦਿੰਦਾ ਇੰਜ ਲੱਗਦਾ ਜਿਵੇਂ ਇੱਕੋ ਜੀ ਧਰਤੀ ਤੇ ਇੱਕੋ ਹੀ ਹੈ ਨਾ, ਜੰਮੇ ਹੈ ਵੀ ਇੱਕੋ ਨੇ। ਅੱਛਾ ਫਿਲਮ ਨਹੀਂ, ਲੋਕ ਗੀਤਾਂ ਨੇ ਵੀ, ਗਾਇਕਾਂ ਨੇ ਵੀ। ਮੇਰੇ ਸੁਰਿੰਦਰ ਸਰਤਾਜ ਗਾਲਬਨ ਮਾਫ ਜਾਣਾ ਜੇ ਨਾ ਗਲਤ ਲਿਆ, ਉਹਨਾਂ ਦੇ ਗੀਤ ਜਿਹੜੇ ਰਸ ਘੋਲ ਦਿੰਦੇ ਨੇ। ਮੈਂ ਜਮਾਤ ਇਸਲਾਮੀ ਦੇ ਆਪਣੇ ਦੋਸਤਾਂ ਨੂੰ ਵੀ ਕੱਲਿਆ ਤੇ ਉਹਨਾਂ ਕਿਹਾ ਜੀ ਕਮਾਲ ਦਾ ਗੀਤ, ਜਿਹੜੇ ਪੰਜਾਬੀ ਨੂੰ ਪਸੰਦ ਹੀ ਨਹੀਂ ਕਰਦੇ ਜ਼ਹਿਨੀ ਤੌਰ ਤੇ, ਠੀਕ ਹੈ ਨਾ। ਤੁਸੀਂ ਲੱਗੇ ਸੁਰਿੰਦਰ ਕੌਰ ਵੀ ਭੇਜ ਦਿਓ ਜੀ ਸੁਰਿੰਦਰ ਕੌਰ ਉਹਨਾਂ ਨੇ ਵੀ ਸ਼ਿਵ ਨੂੰ ਬੜਾ ਕਮਾਲ ਗਾਇਆ ਸੁਰਿੰਦਰ ਕੌਰ ਉਹਨਾਂ ਪਹਿਲਾਂ ਹੀ ਸੁਣੀ ਹੁੰਦੀ ਹੈ ਨਾ, ਕਿਉਂਕਿ ਸੁਰਿੰਦਰ ਕੌਰ ਤੇ ਕਲਾਸਿਕ ਹੈ। ਜਮਾਤ ਇਸਲਾਮੀ ਨੇ ਨਹੀਂ ਸੁਣੀ ਹੋਏਗੀ ਬਾਅਦ ਜਦ ਸੁਣ ਲੈਣਗੇ ਤਾਂ ਫਿਰ ਜਮਾਤ ਇਸਲਾਮੀ ਵਾਲੇ ਨਹੀਂ ਨਾ ਰਹਿਣਗੇ, ਤਾਂ ਜਾਣਾ ਨਹੀਂ ਚਾਹੁੰਦੇ। ਸੋ ਇਹ ਕਿ ਪੰਜਾਬੀ ਬਾਰੇ ਸ਼ਾਸਕ ਕਮਤੀ ਦੂਰ ਹੋਇਆ ਹੈ। ਲੋਕ ਮੈਂ ਵੇਖਿਆ ਕਿ ਇੱਕ ਨਸਲ ਪਹਿਲਾਂ ਤੱਕ ਬੱਚਿਆਂ ਨਾਲ ਨਹੀਂ ਸੀ ਬੋਲਦੇ ਉਰਦੂ ਮੈਂ ਬਾਤ ਕਰੋ, ਹੁਣ ਮਾਂ ਪਿਓ ਵੀ ਬੋਲਣ ਵਾਲੇ ਨਜ਼ਰ ਆਉਣ ਲੱਗ ਪਏ ਨੇ ਤੇ ਇਨਸ਼ਾਅੱਲਾ ਵਧਣਗੇ। ਜਦੋਂ ਜਦ ਕੀਤੀ ਜਾ ਰਹੀ ਹੈ ਕੋਈ ਮਾਮੂਲੀ ਗੱਲ ਹੈ, ਜਿਹੜੇ ਲੋਕ ਲੱਗੇ ਨੇ ਖੂਨ ਦੇ ਰਹੇ ਨੇ ਇਹ ਪੰਜਾਬੀ ਤੇ ਨੂੰ। ਬੜੀ ਇਨਕਰੇਜਿੰਗ ਸਟੇਟਮੈਂਟਸ ਨੇ ਬਾਈ ਸੁਹੇਲ ਵੜਾਈ ਸਾਹਿਬ ਐਂਡ ਜਮੀਲ ਸਾਹਿਬ ਐਂਡ ਅਦਰ ਪਾਰਟਿਸਿਪੈਂਟਸ। ਯਾਨੀ ਉਮੀਦ ਦਿੱਤੀ ਇਹਨਾਂ ਨੇ ਕਿ ਇੱਕ ਮਾਨ ਵਧਾਇਆ ਕਿ ਹਲੇ ਹੈ ਮਾਰਜਨ, ਪੰਜਾਬੀ ਐਗਜ਼ਿਸਟ ਕਰੇਗੀ ਥਰੂ ਆਲ ਪੋਸੀਬਲ ਕਮਿਊਨੀਕੇਸ਼ਨ ਮੀਨਸ। ਉਹਦੇ ਜਿਹੜੇ ਮੈਟਾਫੋਰਿਕਲ ਵੈਲਿਊ ਰਿਐਲਿਟੀ ਚੈੱਕ ਉਹ ਵੀ ਉਹ ਤੇ ਡਿਸਕਸ਼ਨ ਕੀਤੀ। ਮੈਂ ਇੱਕ ਕ੍ਰੈਡਿਟ ਜ਼ਰੂਰ ਦਿਆਂਗਾ ਅਫਜ਼ਲ ਸਾਇਰ ਜੀ ਨੂੰ। when I was a student I used to work in FM 103 to earn some bread and butter. He was already there for ages. FM ਦਾ ਜਦੋਂ ਪਾਕਿਸਤਾਨ 'ਚ ਯਾਨੀ ਜ਼ਹੂਰ ਹੋਇਆ, ਇਮਰਜ ਹੋਇਆ FM ਦਾ ਸੀਕੁਐਂਸ ਮੀਡੀਅਮ, ਮੋਬਾਈਲ ਫੋਨ ਨਵੇਂ ਆਏ, ਉਹਦੇ 'ਚ ਰੇਡੀਓ ਆ ਗਿਆ। ਸੋ ਪੀਪਲ ਵਰ ਫੌਂਡ ਆਫ ਲਿਸਨਿੰਗ ਟੂ FM ਔਰ ਵੱਡੇ ਜਿਹੜੇ ਸਾਡੇ ਪ੍ਰੈਜ਼ੈਂਟਰ ਸੀ ਲਾਈਕ ਅਫਜ਼ਲ ਸਾਇਰ। ਸੋ ਹੀ ਡਿਲੀਬਰੇਟਲੀ opted to go in Punjabi because of his strength. So the amount of service he has rendered for Punjabi through FM and other digital means, that is incredible, totally incredible. For hours and hours, 3 ਘੰਟੇ ਦਾ ਸ਼ੋਅ ਹੋਵੇ, 4 ਘੰਟੇ ਦਾ ਹੋਵੇ, 5 ਘੰਟੇ ਦਾ ਹੋਵੇ। ਇੰਜ ਵੀ ਹੋਇਆ ਸੀ ਕਿ ਇਹਨਾਂ ਦੇ ਸ਼ੋਅ ਤੋਂ ਪਹਿਲਾਂ ਇੱਕ ਰਿਵਾਇਤੀ ਨਸਤਾਲੀਕੀ ਉਰਦੂ ਦੇ ਵਿੱਚ ਇੱਕ ਕਾਰਿਕਰਮ ਦਾ ਹੁੰਦਾ ਸੀ ਅੰਤ, ਤੇ ਉਸ ਤੋਂ ਬਾਅਦ ਫੌਰਨ ਅਫਜ਼ਲ ਹੱਸਦਾ ਖੇਡਦਾ ਪੰਜਾਬੀ ਬੋਲਦਾ ਆ ਜਾਂਦਾ ਸੀ ਐਂਡ ਪੀਪਲ ਲਵਡ ਇਟ। ਉਹਦੇ ਨਾਲ ਲੋਕ ਜੁੜੇ। ਇਹਨਾਂ ਨੇ ਆਪਣੀ ਤਾਈਂ ਉਹ ਸਰਵਿਸ ਕੀਤੀ। ਹੁਣ ਵੀ ਜਿਹੜਾ ਡਿਜੀਟਲ ਮੀਨਸ ਹੈਗੇ ਨੇ ਉਹਦੇ ਤੇ ਆਈ ਥਿੰਕ ਕਿ ਸੁਹੇਲ ਸਾਹਿਬ ਦੀ ਗੱਲ ਤਾਂ ਮੈਂ ਐਗਰੀ ਕਰਾਂਗਾ, ਵੈਦਰ ਇਟ ਇਜ਼ ਟੂ ਰੋਮਨ ਔਰ ਅਦਰ, ਜਿਹੜਾ ਜ਼ੁਬਾਨ ਦੀ ਚਾਸ਼ਨੀ ਹੈ ਨਾ ਉਹ ਬੋਲਣ ਨਾਲ ਮਹਿਸੂਸ ਹੁੰਦੀ ਹੈ। ਤੇ ਸੁਹੇਲ ਗੁੰਦੀ ਸਾਹਿਬ ਸਰ ਆਰ ਯੂ ਓਕੇ ਸਰ? ਮੇਰੇ ਖਿਆਲ ਤੁਰਕੀਆ ਜਾ ਰਹੇ ਸਨ। ਸੋ ਇੰਨਾ ਪਿੱਛੇ ਨਾ ਜਾਓ। I would end by this statement ਕਿ ਕੰਨਾਂ 'ਚ ਜਿਹੜੀ ਆਵਾਜ਼ ਆਏ ਨਾ, ਉਹ ਚਾਹੇ ਡਿਜੀਟਲ ਮੀਨ ਨਾਲੇ, ਚਾਹੇ YouTube ਨਾਲੇ, ਇੰਸਟਾਗ੍ਰਾਮ ਨਾਲੇ, ਟਿਕਟੌਕ ਨਾਲੇ, ਸਨੈਪਚੈਟ ਨਾਲੇ ਜਾਂ ਕਿਸੇ ਹੋਰ ਮੀਨ ਨਾਲ, ਉਹਦੇ 'ਚ ਪੰਜਾਬੀ ਹੋਏਗੀ ਤੇ ਰਗਬਤ ਪੈਦਾ ਹੋਏਗੀ। ਉਸ ਪੀੜ੍ਹੀ ਦੀ ਜਿਹਦਾ ਜ਼ਿਕਰ ਮੈਨੂੰ ਟੈਨਸ਼ਨ ਪਈ ਹੋਈ ਹੈ। ਮੇਰੀ ਇੱਕ ਬੱਚੀ ਹੈ 5.5 ਸਾਲ ਦੀ, ਐਂਡ whenever I talk to her in Punjabi, her mother who is a PhD doctor in communication sciences, she would look at me like, what are you doing? ਮੈਂ ਨਾਲ ਹੀ ਪਰੇਸ਼ਾਨ ਹੋਣਾ ਤਾਂ ਗੁੱਸਾ ਵੀ ਮੈਨੂੰ ਆਉਂਦਾ ਕਿ ਯਾਰ 2 ਲਫ਼ਜ਼ ਪੰਜਾਬੀ ਤੁਹਾਨੂੰ ਸਿਖਾ ਲੈਂਦੇ, ਤੇ ਅਗਰ ਉਹ ਬੋਲ ਵੀ ਲਏਗੀ ਤਾਂ ਉਹ ਮਾਈਂਡ ਕਰੇਗੀ। ਆਈ ਐਮ ਕਨਫੈਸਿੰਗ ਇਟ। ਸੋ ਮਾਈ ਕੰਸਰਨ ਇਜ਼ ਅਬਾਊਟ ਦੀ ਨੈਕਸਟ ਜਨਰੇਸ਼ਨ। ਮੈਂ ਤੇ ਆਪਣੇ ਦਾਦੇ ਕੋਲੋਂ ਜਾਂ ਪਿਓ ਕੋਲ ਪੰਜਾਬੀ ਜਾਂ ਹਿੰਦੀ ਰਸਮੁਲ ਖਾਤ ਜਾਂ ਦੇਵਨਾਗਰੀ ਸਿੱਖ ਲਈ, ਜਾਂ ਸ਼ਿਵ ਕੁਮਾਰ ਦੀ ਜਿੱਥੇ ਜਨਮ ਭੂਮੀ ਸੀ ਉੱਥੋਂ 1.5 ਕਿਲੋਮੀਟਰ ਦੂਰ ਮੈਂ ਜੰਮਿਆ ਤੇ ਮੈਨੂੰ ਸ਼ਿਵ ਨਾਲ ਮੁਹੱਬਤ ਹੋ ਗਈ। ਬਟ what will happen to the next generation? This is my concern. So that's why I was worried about that generation. I think solution came up from Suhail Wadai Sahab. I'm ending this conversation with something very beautiful, something that is very close to my heart. ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਜਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਲੋਕੀ ਮੰਗ ਮੰਗਾ ਕੇ ਆਪਣਾ ਬੋਲ ਬਣਾ ਕੇ ਬਹਿ ਗਏ ਨੇ, ਅਸਾਂ ਤਾਂ ਮਿੱਟੀ ਕਰ ਦਿੱਤਾ ਏ ਸੋਨਾ ਗਾਲ ਪੰਜਾਬੀ ਦਾ। ਜਿਹੜੇ ਆਖਣ ਵਿੱਚ ਪੰਜਾਬੀ ਵੁਸਤ ਨਹੀਂ ਤਹਿਜ਼ੀਬ ਨਹੀਂ, ਪੜ੍ਹ ਕੇ ਵੇਖਣ ਵਾਰਸ ਬੁੱਲਾ ਬਾਹੂ ਲਾਲ ਪੰਜਾਬੀ ਦਾ। ਮਨ ਦਾ ਮਾਸ ਖਵਾ ਦਿੰਦਾ ਏ ਜਿਹੜਾ ਇਹਨੂੰ ਪਿਆਰ ਕਰੇ, ਕੋਈ ਵੀ ਜਬਰਨ ਕਰ ਨਹੀਂ ਸਕਦਾ ਵਿੰਗਾ ਵਾਲ ਪੰਜਾਬੀ ਦਾ। ਬਾਬਾ ਜੀ ਨਜਮੀ ਸਰਕਾਰ।
ਬਹੁਤ ਬਹੁਤ ਸ਼ੁਕਰੀਆ तमाम ਪੈਨਲਿਸਟ ਦਾ, ਤੁਹਾਡਾ ਸਾਰਿਆਂ ਤੁਸੀਂ ਸਾਨੂੰ ਸੁਣਿਆ। ਥੈਂਕ ਯੂ। ਕੀ ਹੋ ਜਾਏਗਾ? ਗੁਰਮੁਖੀ ਅੱਛਾ 3 ਦਿਨਾਂ 'ਚ ਪੰਜਾਬੀਆਂ ਨੂੰ ਪੰਜਾਬੀ ਆਉਂਦੀ ਹੈ, ਬਸ ਲਿਖਣੀ ਪੜ੍ਹਨੀ ਹੈ ਨਾ। ਜਿਹਨੂੰ ਕਾਇਦਾ ਆਉਂਦਾ ਉਹ ਪੰਜਾਬੀ ਲਿਖਣਾ ਪੜ੍ਹਨਾ ਕੋਈ ਦਾ ਪ੍ਰੋਬਲਮ ਨਹੀਂ ਹੈ। 3-4 ਲਫ਼ਜ਼ਾਂ ਬਾਰੇ ਉਹ ਘੇ ਤੇ ਭੇ ਤੇ ਇਹੀ ਸਮਝਣਾ। ਐਵੇਂ ਅਸੀਂ ਇਸ਼ੂ ਬਣਾ ਲਿਆ। ਉਹ ਯਾਰ ਅੱਛਾ ਰਹਿਣ ਦਿਓ ਆਪਣਾ ਤੁਹਾਡਾ ਨਾਂ ਹੀ ਭੁੱਲ ਗਿਆ ਔਰ ਚੰਗਾ ਹੋਇਆ ਭੁੱਲ ਗਿਆ। ਬਹੁਤ ਅੱਛੇ, ਕਿਆ ਤੁਸੀਂ ਮੁਸ਼ਕਿਲ ਹਸਤੀ ਲੱਗੇ ਹੋ ਮਾਸ਼ਾਅੱਲਾ। ਨਾ ਕਰਿਆ ਕਰੋ ਉਸਤਾਦ, ਕੰਪਨੀ ਦੀ ਮਸ਼ਹੂਰੀ ਵਾਸਤੇ ਆਖੇ। ਅੱਛਾ ਬਸ ਕਰੋ ਨਾ, ਇੰਜ ਕਰੋ ਤੁਸੀਂ ਇਹਨਾਂ ਦਾ ਜ਼ੋਰ ਲਵਾਓ ਬਾਹਰ ਜਾ ਕੇ ਕਿਧਰੇ। ਨਾ ਕਰੋ ਨਾ। ਅੱਛਾ ਹੁਣੇ ਤੁਸੀਂ ਤਹਿਜ਼ੀਬ ਕਰ ਰਹੇ ਤੇ ਹੁਣੇ ਕਹਿ ਰਹੇ ਤੂੰ ਆ ਜਾ ਫੜੇ ਮੂਵੀ ਕਹਾਣੀ ਦੇ। ਅੱਛਾ ਫਿਰ ਤੁਸੀਂ ਬਜ਼ੁਰਗੋ ਹਰ ਜਗ੍ਹਾ ਹਰ ਜਲਸੇ ਦੇ ਵਿੱਚ ਆਪਣਾ ਕੜਮੱਸ ਪਾਣਾ ਹੁੰਦਾ ਹੈ। ਓਕੇ ਮਾਫ ਕਰ ਦਿਓ ਕੈਸੇ। ਓਕੇ ਲਓ ਦੋਸਤੋ ਟਿਕ ਜਾਓ। ਬਿਸਮਿल्लाह ਬੈਠੋ ਸਾਰੇ। ਅਸਲ ਦੇ ਵਿੱਚ ਦੋਸਤੋ ਬਹਿ ਜਾਓ ਭਾਈਜਾਨ ਆ ਜਾਓ। ਅਸੀਂ ਆਪਣਾ ਅਗਲਾ ਇੱਕ ਰਿਸਰਚ ਪੇਪਰ ਜਿਹਦੀ ਡਿਊਰੇਸ਼ਨ 5 ਤੋਂ 10 ਮਿੰਟ ਹੈ। ਦੋਸਤੋ ਸਾਡੇ ਕਾਮਰੇਡ ਰੋਸ਼ਨ ਲਾਲ ਜੀ ਚੜ੍ਹਦੇ ਲਹਿੰਦੇ ਪੰਜਾਬ ਦਰਿਆਵਾਂ ਦੇ ਚੜ੍ਹਦੇ ਲਹਿੰਦੇ ਪਾਣੀਆਂ ਦਾ ਚੜ੍ਹਦੇ ਲਹਿੰਦੇ ਪੰਜਾਬ ਦੇ ਪਾਣੀਆਂ ਦਾ ਮਸਲਾ। ਹੁਣ ਯਾਰ ਪਲੀਜ਼ ਸਾਰੇ ਬੈਠ ਜਾਓ ਦੋਸਤੋ। ਹਾਂ ਕੀ ਨਾ ਹੈ ਭਲਾ ਪਤਾ ਨਹੀਂ। ਹਾਂ ਕੋਈ ਨਹੀਂ ਦੋਸਤੋ ਬੈਠ ਜਾਓ ਪਲੀਜ਼। ਹਾਂ ਨਹੀਂ ਅੱਛਾ ਇੱਥੇ ਹੀ ਅਗਲਾ ਸੈਸ਼ਨ ਵੀ ਇੱਥੇ ਹੋਏਗਾ। ਇਸ ਤੋਂ ਬਾਅਦ ਦੋਸਤੋ ਪਲੀਜ਼ ਮੈਂ ਚਾਹਾਂਗਾ ਕਿ ਸਾਰੇ ਆਪਣੀਆਂ ਨਸ਼ਿਸਤਾਂ ਤੇ ਤਸ਼ਰੀਫ ਰੱਖਣ। ਸਾਡੇ ਹੁਣੇ ਇਲਮ ਅਕਲ ਫਿਕਰ ਦੀਆਂ ਗੱਲਾਂ ਕਰਨ ਤੋਂ ਬਾਅਦ ਐਸੀ ਬਦਫਿਕਰੀ ਫੈਲੀ ਹੈ ਕੀ ਦਸੀਏ ਤੁਹਾਨੂੰ। ਤੇ ਦੋਸਤੋ ਸਾਰੇ ਪਲੀਜ਼ ਇੱਕ ਆਪਣੀਆਂ ਨਸ਼ਿਸਤਾਂ ਤੇ ਬਹਿ ਜਾਓ ਤਾਂ ਜੇ ਅਸੀਂ ਅਗਲਾ ਕੁਰਸੀ ਕੋਈ ਨਹੀਂ ਲਾਣੀ। ਹਾਂ ਲੱਗੀਆਂ ਰਹਿਣ ਦੇ। ਅੱਛਾ ਦੋਸਤੋ ਇਸ ਤੋਂ ਪਹਿਲੇ ਕਿ ਮੈਂ ਅੱਛਾ ਇੱਕ ਵਾਰੀ ਟਿਕ ਜਾਓਗੇ ਤੇ ਫਿਰ ਅਸੀਂ ਆਪਣਾ ਅਗਲਾ ਸੈਸ਼ਨ ਨਹੀਂ ਹੈ, ਇੱਕ ਛੋਟਾ ਜਿਹਾ ਰਿਸਰਚ ਪੇਪਰ ਹੈ ਜਿਹਦੇ ਵਿੱਚ ਪੰਜਾਬ ਦੇ ਚੜ੍ਹਦੇ ਲਹਿੰਦੇ ਪੰਜਾਬ ਦੇ ਪਾਣੀਆਂ ਦਾ ਮਸਲਾ, ਪੰਜਾਬ ਦੇ ਪਾਣੀਆਂ ਦਾ ਇੱਦੇ ਦਰਿਆਵਾਂ ਦੇ ਨਾਲ ਕੀ ਹੋਇਆ। 5 ਦਰਿਆਵਾਂ ਦੀ ਸਰਜ਼ਮੀਨ ਹੈ ਪਰ ਇਸ ਦੇ ਨਾਲ ਫਿਊਚਰ ਦੇ ਵਿੱਚ ਕੀ ਹੈ, ਪਿੱਛੇ ਕੀ ਹੈ, ਉਸ ਦੀ ਤਵਾਰੀਖ ਕੀ ਹੈ। ਇਹ ਬਹੁਤ ਅਹਿਮ ਮੁੱਦਾ ਹੈ। ਜ਼ਮੀਨ ਦਾ ਪਾਣੀ ਕਿੱਥੇ ਜਾ ਰਿਹਾ ਤੇ ਦਰਿਆਵਾਂ ਦਾ ਪਾਣੀ ਕਿੱਥੇ ਜਾ ਰਿਹਾ ਹੈ। ਕਿਵੇਂ ਦਰਿਆ ਸਾਡੇ ਸੁੱਕ ਗਏ, ਅੱਗੋਂ ਇਨ ਫਿਊਚਰ ਓਵਰਆਲ ਇਸ ਧਰਤੀ 'ਤੇ ਔਰ ਖ਼ਾਸ ਤੌਰ 'ਤੇ ਪੰਜਾਬ ਦੇ ਵਿੱਚ ਪਾਣੀਆਂ ਦੇ ਕੀ ਇਸ਼ੂਜ਼ ਨੇ, ਦਰਿਆਵਾਂ ਦੇ ਪਾਣੀ ਦਾ ਕੀ ਬਣਦਾ ਪਿਆ ਜਾਂ ਉਹਦੇ ਨਾਲ ਕੀ ਬਣ ਗਈਆਂ। ਇਹਦੇ ਉੱਤੇ ਸਾਡੇ ਦੋਸਤ ਕਾਲਮਿਸਟ ਨੇ, ਰਾਈਟਰ ਨੇ, ਸੂਝਵਾਨ ਨੇ, ਜਨਾਬ ਕਾਮਰੇਡ ਰੋਸ਼ਨ ਲਾਲ ਜੀ ਆਪਣਾ ਪੇਪਰ ਪੜ੍ਹਨਗੇ। ਤੁਹਾਡੇ ਸਾਰਿਆਂ ਨੂੰ ਅਰਜ਼ੀ ਹੈ ਕਿ ਆਪਣੇ ਤੇ ਮੋਬਾਈਲ ਨੂੰ ਸਾਇਲੈਂਟ ਮੋਡ ਤੇ ਕਰੋ ਔਰ ਇਹ ਖੋਜ ਪਰਖ ਦੀ ਗੱਲ ਹੈ। 5 ਤੋਂ 10 ਮਿੰਟ ਦੇ ਵਿੱਚ ਇਹਨਾਂ ਦਾ ਪਰਚਾ ਮੁੱਕੇਗਾ ਔਰ ਉਸ ਤੋਂ ਬਾਅਦ ਸ਼ਮਾਇਲਾ ਹੁਸੈਨ, ਪ੍ਰੋਫੈਸਰ ਸ਼ਮਾਇਲਾ ਹੁਸੈਨ ਜੀ ਸਾਡੇ ਅਗਲੇ
ਦੋ ਹੋਰ ਮੁਕਾਲਾ ਨਿਗਾਰ ਸਾਡੇ ਦੋਸਤ ਆਏ ਨੇ, ਇਕਰਾਮ ਜੱਲਾ ਜੀ ਔਰ ਫਰਖ ਸੁਹੇਲ ਗੋਇੰਦੀ ਜੀ। ਉਹ ਸੂਝਵਾਨ ਨੇ, ਪਾਰਖ ਨੇ ਔਰ ਰਾਈਟਰ ਨੇ ਬੜੇ ਵੱਡੇ। ਉਹਨਾਂ ਦਾ ਵੀ ਇੱਕ ਪੇਪਰ ਹੈ ਔਰ ਉਹ 5 ਤੋਂ 10 ਮਿੰਟਾਂ ਦੇ ਵਿੱਚ ਗੱਲ ਇਹਨਾਂ ਆਪਣੀ ਸਮ ਅਪ ਕਰਨਗੇ। ਸੋ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਆਪਣਾ ਪੇਪਰ ਲੈ ਕੇ, ਖੋਜ ਪਰਖ ਦਾ ਪੇਪਰ ਲੈ ਕੇ, ਪੰਜਾਬ ਦੇ ਚੜ੍ਹਦੇ ਲਹਿੰਦੇ ਪੰਜਾਬ ਦੇ ਪਾਣੀਆਂ ਦੇ ਮਸਲੇ ਦੇ ਉੱਤੇ ਆਪਣਾ ਪੇਪਰ ਪੜ੍ਹਨਗੇ। ਜਨਾਬ ਰੋਸ਼ਨ ਲਾਲ ਜੀ, ਇਹਨਾਂ ਵਾਸਤੇ ਬਹੁਤ ਜ਼ਿਆਦਾ ਤਾੜੀਆਂ ਵੈਲਕਮ ਕਰਨੇ ਆ ਜੀ। ਜੀ ਰੋਸ਼ਨ ਲਾਲ ਜੀ। ਦੋਸਤੋ, ਇਹ ਗੁਫ਼ਤਗੂ ਜ਼ਾਹਿਰ ਹੈ ਜੇ ਤੱਕ ਬਹੁਤ ਮਜਬੂਰੀ ਨਹੀਂ ਤੇ ਫਿਰ ਇਹ ਗੁਫ਼ਤਗੂ ਜ਼ਰੂਰੀ ਨਹੀਂ, ਇਹਨੂੰ ਰੋਕ ਲਓ ਤੇ ਗੱਲ ਧਿਆਨ ਨਾਲ ਸੁਣਨੀ ਪਲੀਜ਼। ਹੋ ਸਕਦਾ ਹੈ ਕਿ ਬਹੁਤ ਸਾਰੀਆਂ ਗੱਲਾਂ ਤੁਹਾਨੂੰ ਇੱਥੇ ਹੀ ਪਾਣੀਆਂ ਦੇ ਹਵਾਲੇ ਨਾਲ ਮਸਲਾ ਜਿਹੜਾ ਨਾ, ਪਾਣੀ ਦੀ ਜਿਹੜੀ ਥੋੜ ਹੈ ਉਹਦੇ ਕੀ ਹੱਲ ਨੇ, ਉਹਦੇ ਉੱਤੇ ਇੱਥੇ ਰੱਖਣੀ ਹੈ। ਅੱਛਾ ਅੱਛਾ, ਅਗਰ ਥੱਲੇ ਵੀ ਪਿਆ। ਸਭ ਤੋਂ ਪਹਿਲੇ ਤੇ ਜੀ ਪਲੇਵਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਕਾਨਫਰੰਸ ਆਰਗੇਨਾਈਜ਼ ਕੀਤੀ ਤੇ ਮੈਨੂੰ ਜਿਹੜਾ ਨਾ ਜੀ ਇੱਥੇ ਬੋਲਣ ਦਾ ਮੌਕਾ ਦਿੱਤਾ। ਤੇ ਮੈਂ ਜਿਹੜੀ ਗੱਲ ਕਰਨੀ ਹੈ ਉਹਦਾ ਵਿਸ਼ਾ ਹੈ 5 ਪਾਣੀਆਂ ਦੀ ਧਰਤੀ ਤੇ ਪਾਣੀ ਦੀ ਥੋੜ ਦਾ ਮਸਲਾ। ਦੋਸਤੋ ਬੇਲੀਓ, ਸਿਡ ਪਰਕਨਸ ਸਾਇੰਸੀ ਵਿਸ਼ਿਆਂ ਤੇ ਲਿਖਣ ਵਾਲਾ ਦੁਨੀਆ ਦਾ ਮੰਨਿਆ ਪਰਮੰਨਿਆ ਪੱਤਰਕਾਰ ਹੈ। ਇਸ ਦੀਆਂ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਤੇ ਮਾਹੌਲੀਆਤੀ ਤਬਦੀਲੀਆਂ ਤੇ ਉਸਾਰੀਆਂ ਹੋਈਆਂ ਲਿਖਤਾਂ ਦੁਨੀਆ 'ਚ ਸਭ ਤੋਂ ਵੱਧ ਪੜ੍ਹੀਆਂ ਜਾਂਦੀਆਂ ਨੇ। ਸਿਡ ਦੀਆਂ ਲਿਖਤਾਂ ਨੂੰ ਸਾਇੰਸੀ ਵਿਸ਼ਿਆਂ ਤੇ ਗੱਲਬਾਤ ਅੱਗੇ ਵਧਾਉਣ ਲਈ ਹਵਾਲੇ ਦੇ ਤੌਰ ਤੇ ਵੀ ਵਰਤਿਆ ਜਾਂਦਾ ਹੈ। ਕੁਝ ਵਰ੍ਹੇ ਪਹਿਲਾਂ ਸਿਡ ਪਰਕਨਸ ਨੇ ਆਪਣੇ ਇੱਕ ਮਜ਼ਮੂਨ 'ਚ ਏਸ਼ੀਆ ਤੇ ਅਫਰੀਕਾ ਦੇ ਇਹੋ ਜਿਹੇ 35 ਮੁਲਕਾਂ ਦਾ ਨਾਂ ਲਿਆ ਸੀ ਜਿਨ੍ਹਾਂ 'ਚ ਸਾਲ 2030 ਤੱਕ ਪਾਣੀ ਦੀ ਥੋੜ ਇੰਨੀ ਹੋ ਸਕਦੀ ਹੈ ਕਿ ਉੱਥੇ ਪੀਣ ਤੇ ਵਾਈ ਬੀਜੀ ਕਰਨ ਲਈ ਪੂਰੀ ਲੋੜ ਦੇ ਮੁਤਾਬਕ ਪਾਣੀ ਨਹੀਂ ਮਿਲ ਸਕੇਗਾ। ਸਿਡ ਨੇ ਆਪਣੇ ਮਜ਼ਮੂਨ 'ਚ ਜਿਨ੍ਹਾਂ 35 ਮੁਲਕਾਂ ਦਾ ਜ਼ਿਕਰ ਕੀਤਾ ਉਹਨਾਂ 'ਚ ਪਾਕਿਸਤਾਨ ਤੇ ਭਾਰਤ ਦਾ ਨਾਮ ਵੀ ਸ਼ਾਮਲ ਸੀ। ਜੇ ਭਾਰਤ 28 ਸੂਬਿਆਂ ਦਾ ਮੁਲਕ ਹੈ ਤੇ ਪਾਕਿਸਤਾਨ ਦੇ ਆਇਨੀ ਤੌਰ ਤੇ 4 ਸੂਬੇ ਨੇ। ਪਾਕਿਸਤਾਨ ਤੇ ਭਾਰਤ 'ਚ ਬਾਕੀ ਸਾਰੇ ਸੂਬਿਆਂ ਦੇ ਵੱਖੋ ਵੱਖ ਨਾਂ ਨੇ, ਪਰ ਪੰਜਾਬ ਨਾਂ ਦਾ ਸੂਬਾ ਦੋਹਾਂ ਮੁਲਕਾਂ 'ਚ ਮੌਜੂਦ ਹੈ। ਪਾਕਿਸਤਾਨ ਤੇ ਭਾਰਤ 'ਚ ਵੰਡਿਆ ਗਿਆ ਪੰਜਾਬ ਕਦੀ ਸਾਂਝਾ ਪੰਜਾਬ ਹੁੰਦਾ ਸੀ। 1947 'ਚ ਸਿਰਫ 5 ਪਾਣੀਆਂ ਦੀ ਧਰਤੀ ਪੰਜਾਬ ਹੀ ਨਹੀਂ, ਇਸ ਦੇ 5 ਦਰਿਆ ਵੀ ਵੰਡੇ ਗਏ। ਧਰਤੀ ਦੇ ਨਾਲ ਨਾਲ ਦਰਿਆਵਾਂ ਦੀ ਵੰਡ ਤੋਂ ਲੈ ਕੇ ਹੁਣ ਤੀਕ ਭਾਰਤ ਤੇ ਪਾਕਿਸਤਾਨ ਦੀ ਸਰਹੱਦ ਦੇ ਦੋਵੇਂ ਪਾਸੇ ਦੇ ਪੰਜਾਬ ਨੂੰ 5 ਪਾਣੀਆਂ ਦੀ ਧਰਤੀ ਹੀ ਕਿਹਾ ਜਾਂਦਾ ਹੈ। ਇਸ ਵੇਲੇ ਅਸੀਂ ਬਾਕੀ ਸਾਰੀਆਂ ਗੱਲਾਂ ਛੱਡ ਕੇ ਸਿਰਫ ਇਹ ਚਰਚਾ ਕਰਾਂਗੇ ਕਿ ਜਦੋਂ ਇੰਟਰਨੈਸ਼ਨਲ ਪੱਧਰ ਤੇ ਇਹ ਗੱਲ ਹੋਈ ਕਿ ਪਾਕਿਸਤਾਨ ਤੇ ਭਾਰਤ ਉਹਨਾਂ ਮੁਲਕਾਂ 'ਚ ਸ਼ਾਮਲ ਨੇ ਜਿੱਥੇ ਪਾਣੀ ਦੀ ਥੋੜ ਹੋ ਸਕਦੀ ਹੈ, ਤੇ ਕੀ ਇਹ ਗੱਲ ਵੀ ਮੰਨ ਲਈਏ ਕਿ ਦੋਹਾਂ ਮੁਲਕਾਂ 'ਚ ਜਿਸ ਧਰਤੀ ਨੂੰ 5 ਪਾਣੀਆਂ ਦੀ ਧਰਤੀ ਕਿਹਾ ਜਾਂਦਾ ਹੈ ਉੱਥੇ ਦੇ ਵਸਨੀਕਾਂ ਨੂੰ ਵੀ ਆਉਣ ਵਾਲੇ ਵੇਲੇ 'ਚ ਪਾਣੀ ਦੀ ਥੋੜ ਦੇ ਮਸਲੇ ਦਾ ਸਾਹਮਣਾ ਕਰਨਾ ਪਵੇਗਾ। ਆਉਣ ਵਾਲੇ ਦਿਨਾਂ 'ਚ ਵਾਘੇ ਬਾਰਡਰ ਦੇ ਦੋਵੇਂ ਪਾਸੇ ਦੇ ਪੰਜਾਬ 'ਚ ਪਾਣੀ ਦੀ ਥੋੜ ਹੋਏਗੀ ਜਾਂ ਨਹੀਂ ਹੋਏਗੀ, ਇਹ ਗੱਲ ਕਰਨ ਤੋਂ ਪਹਿਲੇ ਇਹ ਵੇਖ ਲੈਣਾ ਜ਼ਰੂਰੀ ਹੈ ਕਿ ਜਦੋਂ ਪੰਜਾਬ ਵੰਡਿਆ ਗਿਆ ਤੇ ਉਦੋਂ ਇਸ ਦੇ ਦਰਿਆਵਾਂ ਦੀ ਵੰਡ ਕਿਸ ਤਰ੍ਹਾਂ ਹੋਈ। ਬੇਲੀਓ 47 ਦੀ ਵੰਡ ਮਗਰੋਂ ਸਿੰਧ ਤਾਸ ਮੁਆਹਦਾ ਕਰਕੇ ਸਾਂਝੇ ਪੰਜਾਬ ਦੇ 6 ਵੱਡੇ ਦਰਿਆਵਾਂ 'ਚੋਂ ਸਿੰਧ, ਜੇਹਲਮ, ਚਨਾਬ ਤੇ ਇਹਨਾਂ ਦੇ ਨਾਲ ਰਲਣ ਵਾਲੇ ਛੋਟੇ ਦਰਿਆ ਦਾ ਪਾਣੀ ਪਾਕਿਸਤਾਨ ਤੇ ਸਤਲੁਜ, ਬਿਆਸ, ਰਾਵੀ ਤੇ ਇਹਨਾਂ 'ਚ ਰਲਣ ਵਾਲੇ ਛੋਟੇ ਦਰਿਆਵਾਂ ਦਾ ਪਾਣੀ ਭਾਰਤ ਨੂੰ ਦੇ ਦਿੱਤਾ ਗਿਆ। ਜਿਹੜੇ ਦਰਿਆ ਭਾਰਤ ਦੇ ਹਿੱਸੇ 'ਚ ਆਏ ਉਹਨਾਂ ਦਾ ਪਾਣੀ ਭਾਰਤ 'ਚ ਡੱਕੇ ਜਾਣ ਮਗਰੋਂ ਬਾਕੀ ਬਚਿਆ ਮੀਲਾਂ ਤੱਕ ਫੈਲਿਆ ਹੋਇਆ ਬੇਆਬ ਵਜੂਦ ਪਾਕਿਸਤਾਨ 'ਚ ਰਹਿ ਗਿਆ। ਭਾਰਤ 'ਚ ਆਉਣ ਵਾਲੇ 3 ਦਰਿਆਵਾਂ ਵਿੱਚੋਂ ਬਿਆਸ ਚੜ੍ਹਦੇ ਪੰਜਾਬ ਦੇ ਹਰੀਕੇ ਹੈਡਵਰਕਸ ਦੇ ਉੱਤੇ ਸਤਲੁਜ ਦਰਿਆ 'ਚ ਰਲ ਕੇ ਮੁੱਕ ਜਾਂਦਾ ਹੈ। ਸਤਲੁਜ ਦਰਿਆ ਅੱਗੇ ਫਿਰੋਜ਼ਪੁਰ ਹੈਡਵਰਕਸ ਤੱਕ ਪਾਣੀ ਸਮੇਤ ਵਹਿੰਦਾ ਹੈ ਤੇ ਮਗਰੋਂ ਆਪਣੇ ਪਾਣੀ ਦੇ ਬਿਨਾਂ ਪਾਕਿਸਤਾਨ ਦੇ ਪੰਜਨਾਦ ਹੈਡਵਰਕਸ ਤੱਕ ਜਾਂਦਾ ਹੈ। ਭਾਰਤ ਦੇ ਹਿੱਸੇ ਆਉਣ ਵਾਲੇ ਤੀਜੇ ਦਰਿਆ ਰਾਵੀ ਦਾ ਪਾਣੀ ਜ਼ਿਲ੍ਹਾ ਗੁਰਦਾਸਪੁਰ 'ਚ ਬਣਾਏ ਗਏ ਮਾਧੋਪੁਰ ਹੈਡਵਰਕਸ ਤੇ ਡੱਕ ਕੇ ਪਾਕਿਸਤਾਨ ਆਉਣ ਤੋਂ ਰੋਕ ਲਿਆ ਜਾਂਦਾ ਹੈ। ਰਾਵੀ
ਰਾਵੀ ਮਾਧੋਪੁਰ ਤੇ ਸਤਲੁਜ ਫਿਰੋਜ਼ਪੁਰ ਤੋਂ ਅੱਗੇ ਜਦੋਂ ਆਪਣੇ ਪਾਣੀ ਦੇ ਬਗੈਰ ਪਾਕਿਸਤਾਨ 'ਚ ਦਾਖਲ ਹੁੰਦੇ ਨੇ ਤੇ ਇਹਨਾਂ ਦੇ ਖੁਸ਼ਕ ਹੋਏ ਦਾਮਨ ਨੂੰ ਜੇਹਲਮ ਤੇ ਚਨਾਬ 'ਚੋਂ ਕੱਢੀਆਂ ਗਈਆਂ ਲਿੰਕ ਨਹਿਰਾਂ ਦੇ ਪਾਣੀ ਨਾਲ ਸਰਾਬ ਕੀਤਾ ਜਾਂਦਾ ਹੈ। ਰਾਵੀ ਤੇ ਸਤਲੁਜ ਦਰਿਆ ਤੱਕ ਪਾਣੀ ਲਿਆਉਣ ਲਈ ਸਿੰਧ-ਤਾਸ ਮੁਆਹਦੇ ਦੇ ਤਹਿਤ ਲਿੰਕ ਨਹਿਰਾਂ ਦੇ ਨਾਲ ਮੰਗਲਾ ਤੇ ਤਰਬੇਲਾ ਡੈਮ ਵੀ ਬਣਾਏ ਗਏ ਸਨ। ਇਹ ਲਿੰਕ ਨਹਿਰਾਂ ਤੇ ਡੈਮ ਬਣਾਉਣ ਦੇ ਮਸੂਬੇ ਤੇ ਉਸ ਵੇਲੇ 895 ਮਿਲੀਅਨ ਡਾਲਰ ਰਕਮ ਖਰਚ ਹੋਈ ਸੀ। ਇਹ ਰਕਮ ਵਰਲਡ ਬੈਂਕ ਤੇ ਕੁਝ ਵੱਡੇ ਮੁਲਕਾਂ ਨੇ ਕਰਜ਼ ਦਿੱਤੀ ਸੀ। ਇਸ ਕਰਜ਼ ਚੋਂ 145 ਮਿਲੀਅਨ ਡਾਲਰ ਦੀ ਰਕਮ ਵਾਪਸ ਕਰਨ ਦੀ ਜ਼ਿੰਮੇਵਾਰੀ ਭਾਰਤ ਤੇ ਪਾਈ ਗਈ ਸੀ ਤੇ ਬਾਕੀ ਦਾ ਕਰਜ਼ ਪਾਕਿਸਤਾਨ ਨੇ ਮੋੜਿਆ ਸੀ। ਜਦੋਂ ਇਹ ਕਿਹਾ ਜਾਂਦਾ ਹੈ ਕਿ ਪਾਕਿਸਤਾਨ ਨੇ ਭਾਰਤ ਨੂੰ 3 ਦਰਿਆ ਵੇਚ ਦਿੱਤੇ ਤੇ ਅਸਲ 'ਚ ਇਹ ਗੱਲ ਉਸ ਰਕਮ ਲਈ ਆਖੀ ਜਾਂਦੀ ਹੈ ਜਿਹੜੀ ਪਾਕਿਸਤਾਨ 'ਚ ਡੈਮ ਤੇ ਲਿੰਕ ਨਹਿਰਾਂ ਬਣਾਉਣ ਲਈ ਭਾਰਤ ਦੇ ਜ਼ਿੰਮੇ ਲਾਈ ਗਈ ਸੀ। ਮੁਲਕ ਵੰਡੇ ਜਾਣ ਨਾਲ ਪੰਜਾਬ ਤੇ ਉਸ ਦੇ ਦਰਿਆ ਵੀ ਵੰਡੇ ਗਏ। ਫਿਰ ਇਸ ਵੰਡ ਨਾਲ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਲੋੜ ਦੇ ਮੁਤਾਬਕ ਪਾਣੀ ਮਿਲਣ ਦੀ ਬਜਾਏ ਪਾਣੀ ਦੀ ਥੋੜ ਹਰ ਨਵੇਂ ਸਾਲ 'ਚ ਵੱਧ ਤੋਂ ਵੱਧ ਹੁੰਦੀ ਗਈ। ਅੱਜ ਚੜ੍ਹਦੇ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਇਹ ਦਿਸਦਾ ਹੈ ਕਿ 50,362 ਮਰਬਾ ਕਿਲੋਮੀਟਰ ਦੇ ਇਸ ਇਲਾਕੇ 'ਚ 3 ਵੱਡੇ ਦਰਿਆ ਵਗਦੇ ਨੇ, ਪਰ 3 ਦਰਿਆਵਾਂ ਦਾ ਪਾਣੀ ਵਗਣ ਦੇ ਬਾਅਦ ਵੀ ਪਾਣੀ ਦੀ ਥੋੜ ਦਾ ਇਹ ਹਾਲ ਹੈ ਕਿ ਉੱਥੇ ਚੜ੍ਹਦੇ ਪੰਜਾਬ ਦੀ ਲੋੜ 4.45 ਮਿਲੀਅਨ ਹੈਕਟਰ ਮੀਟਰ ਪਾਣੀ ਦੀ ਹੈ, ਪਰ ਜਿਹੜਾ ਪਾਣੀ ਉੱਥੇ ਲੱਭ ਰਿਹਾ ਹੈ ਉਸ ਦੀ ਮਿਕਦਾਰ ਹੈ 3 ਮਿਲੀਅਨ ਹੈਕਟਰ ਮੀਟਰ। ਚੜ੍ਹਦੇ ਪੰਜਾਬ 'ਚ ਜ਼ਮੀਨ ਪਾਣੀ ਦਾ ਲੈਵਲ 10 ਵਰ੍ਹੇ ਪਹਿਲਾਂ 12 ਮੀਟਰ ਤੱਕ ਹੁੰਦਾ ਸੀ, ਜਿਹੜਾ ਹੁਣ 18 ਤੋਂ 21 ਮੀਟਰ ਤੱਕ ਨੀਵਾਂ ਚਲਾ ਗਿਆ ਹੈ। ਉੱਥੇ ਵਾਟਰ ਲੈਵਲ ਨੀਵਾਂ ਹੋਣ ਦਾ ਮਤਲਬ ਇਹੋ ਹੀ ਹੈ ਕਿ ਟਿਊਬਵੈੱਲਾਂ ਦੇ ਰਾਹੀਂ ਜ਼ਮੀਨ 'ਚੋਂ ਬਹੁਤ ਭਾਰੀ ਮਾਤਰਾ 'ਚ ਪਾਣੀ ਕੱਢਿਆ ਜਾ ਰਿਹਾ ਹੈ। ਉੱਥੇ ਦੇ ਲੋਕਾਂ ਨੂੰ ਟਿਊਬਵੈੱਲਾਂ ਰਾਹੀਂ ਪਾਣੀ ਕੱਢਣ ਦੀ ਲੋੜ ਇਸ ਲਈ ਪੈਂਦੀ ਹੈ ਕਿ ਕਿਉਂ ਜੇ ਉਹਨਾਂ ਨੂੰ ਨਹਿਰਾਂ ਦੇ ਰਾਹੀਂ ਦਰਿਆਵਾਂ ਦਾ ਪਾਣੀ ਉਹਨਾਂ ਦੀ ਲੋੜ ਦੇ ਮੁਤਾਬਕ ਨਹੀਂ ਦਿੱਤਾ ਜਾਂਦਾ। ਚੜ੍ਹਦੇ ਪੰਜਾਬ 'ਚ ਸਤਲੁਜ ਦਰਿਆ ਦਾ ਪਾਣੀ ਇੰਦਰਾ ਗਾਂਧੀ ਤੇ ਬੀਕਾਨੇਰ ਦੇ ਰਾਹੀਂ ਰਾਜਸਥਾਨ ਨੂੰ ਦਿੱਤਾ ਜਾਂਦਾ ਹੈ। ਸਤਲੁਜ ਦਰਿਆ 'ਚ ਇਹ ਪਾਣੀ ਲਿਆਉਣ ਲਈ ਬਿਆਸ ਰਾਵੀ ਲਿੰਕ ਤੇ ਬਿਆਸ ਸਤਲੁਜ ਲਿੰਕ ਨਹਿਰਾਂ ਬਣਾਈਆਂ ਗਈਆਂ ਨੇ। ਚੜ੍ਹਦੇ ਪੰਜਾਬ ਦੇ ਵਾਸੀਆਂ ਦਾ ਕਹਿਣਾ ਹੈ ਕਿ ਰਾਜਸਥਾਨ ਸਤਲੁਜ ਦਰਿਆ ਦਾ ਰਾਈਪੇਰੀਅਨ ਹੈ। ਚੜ੍ਹਦੇ ਪੰਜਾਬ ਦੇ ਵਾਸੀਆਂ ਦਾ ਕਹਿਣਾ ਹੈ ਕਿ ਸਤਲੁਜ ਰਾਜਸਥਾਨ ਜਿਹੜਾ ਹੈ ਉਹ ਸਤਲੁਜ ਦਰਿਆ ਦੇ ਰਾਈਪੇਰੀਅਨ ਨਹੀਂ ਹੈ। ਇਸ ਲਈ ਜਿਹੜਾ ਪਾਣੀ ਰਾਜਸਥਾਨ ਨੂੰ ਦਿੱਤਾ ਜਾਂਦਾ ਹੈ ਉਹ ਪੰਜਾਬ ਦੇ ਵਾਸੀਆਂ ਦਾ ਹੱਕ ਮਾਰ ਕੇ ਦਿੱਤਾ ਜਾਂਦਾ ਹੈ। ਚੜ੍ਹਦੇ ਪੰਜਾਬ 'ਚ ਮੌਜੂਦ ਇਹ ਅਹਿਸਾਸ ਦੀ ਵਜ੍ਹਾ ਤੋਂ ਇੰਦਰਾ ਗਾਂਧੀ ਤੇ ਬੀਕਾਨੇਰ ਨਹਿਰਾਂ ਨੂੰ ਮੁਤਨਾਜ਼ਾ ਨਹਿਰਾਂ ਸਮਝਿਆ ਜਾਂਦਾ ਹੈ। ਇਹਨਾਂ 2 ਨਹਿਰਾਂ ਦੇ ਮੁਤਨਾਜ਼ਾ ਹੋਣ ਦਾ ਅਹਿਸਾਸ ਦੇ ਬਾਵਜੂਦ ਭਾਰਤ ਦੀ ਕੇਂਦਰ ਸਰਕਾਰ ਸਤਲੁਜ ਯਮਨਾ ਲਿੰਕ ਨਹਿਰ ਬਣਾ ਕੇ ਸਤਲੁਜ ਦਰਿਆ ਦਾ ਪਾਣੀ ਯਮਨਾ ਦਰਿਆ 'ਚ ਸੁੱਟਣ ਦੇ ਨਾਲ ਇਸ ਨਹਿਰ 'ਚੋਂ ਹਰਿਆਣੇ ਸੂਬੇ ਦੀਆਂ ਬੰਜਰ ਜ਼ਮੀਨਾਂ ਨੂੰ ਵੀ ਸਰਾਬ ਕਰਨਾ ਚਾਹੁੰਦੀ ਹੈ। ਚੜ੍ਹਦੇ ਪੰਜਾਬ 'ਚ ਇਸ ਨਹਿਰ ਦੀ ਵੱਡੇ ਪੱਧਰ ਤੇ ਮੁਖਾਲਫਤ ਦੀ ਵਜ੍ਹਾ ਤੋਂ ਭਾਰਤੀ ਸੁਪਰੀਮ ਕੋਰਟ ਦੇ ਫੈਸਲੇ ਦੇ ਬਾਵਜੂਦ ਉੱਥੇ ਸਤਲੁਜ ਯਮਨਾ ਨਹਿਰ ਦੀ ਤਮੀਰ ਦਾ ਕੰਮ ਸ਼ੁਰੂ ਨਹੀਂ ਹੋ ਸਕਿਆ। ਇਸ ਨਹਿਰ ਦੀ ਤਮੀਰ ਸ਼ੁਰੂ ਨਾ ਹੋਣ 'ਚ ਖਾਲਿਸਤਾਨ ਲਈ ਚਲਾਈ ਉਸ ਠੰਡੀ ਪੈ ਚੁੱਕੀ ਤਹਿਰੀਕ ਦਾ ਵੀ ਬੜਾ ਹੱਥ ਹੈ, ਜਿਸ ਦੇ ਜ਼ੋਰ ਦੇ ਵੇਲੇ ਇਹ ਗੱਲ ਸਾਹਮਣੇ ਲਿਆਈ ਗਈ ਸੀ ਕਿ ਸਤਲੁਜ ਦਰਿਆ ਸਿੰਧ ਤਾਸ ਤੇ ਯਮਨਾ ਗੰਗਾ ਤਾਸ ਦਾ ਹਿੱਸਾ ਨਹੀਂ ਹੈ। ਗੰਗਾ ਤਾਸ ਇਲਾਕਿਆਂ ਦੇ ਵਾਸੀਆਂ ਨੂੰ ਸਿੰਧ ਤਾਸ ਦੇ ਪਾਣੀ ਦਾ ਹੱਕਦਾਰ ਨਹੀਂ ਮੰਨਿਆ ਜਾ ਸਕਦਾ। ਖਾਲਿਸਤਾਨ ਦੀ ਤਹਿਰੀਕ ਭਾਵੇਂ ਠੰਡੀ ਪੈ ਗਈ ਹੈ, ਪਰ ਉਸ ਤਹਿਰੀਕ ਦੇ ਦੌਰਾਨ ਲਾਏ ਹੋਏ ਨਾਅਰਿਆਂ ਦਾ ਇਹ ਅਸਰ ਹੈ ਕਿ ਹਾਲੇ ਤੱਕ ਸਤਲੁਜ ਯਮਨਾ ਲਿੰਕ ਨਹਿਰ ਦੀ ਤਮੀਰ ਦਾ ਕੰਮ ਸ਼ੁਰੂ ਨਹੀਂ ਹੋ ਸਕਿਆ। ਜੇ ਇਹ ਨਹਿਰ ਬਣ ਗਈ ਤੇ ਇਸ ਨਹਿਰ ਰਾਹੀਂ ਸਤਲੁਜ ਦਰਿਆ ਦਾ ਪਾਣੀ ਯਮਨਾ ਦਰਿਆ ਜਾਵਣ ਨਾਲ ਚੜ੍ਹਦੇ ਪੰਜਾਬ 'ਚ ਪਾਣੀ ਦੀ ਥੋੜ ਦਾ ਮਸਲਾ ਹੋਰ ਵੀ ਜ਼ਿਆਦਾ ਹੋ ਜਾਏਗਾ। ਲਹਿੰਦੇ ਪੰਜਾਬ ਯਾਨੀ ਪਾਕਿਸਤਾਨੀ ਪੰਜਾਬ 'ਚ ਪਾਣੀ ਦੀ ਲੋੜ ਇੱਥੇ ਦੇ ਪੰਜਾਬੀਆਂ ਨੂੰ ਮਿਲਣ ਵਾਲੇ ਪਾਣੀ ਦੀ ਥੋੜ ਦਾ ਇਹ ਮਾਮਲਾ ਹੈ ਕਿ ਇੱਥੇ ਵੀ ਲੋੜ ਤੇ ਮਿਲਣ ਵਾਲੇ ਪਾਣੀ ਦੀ ਮਿਕਦਾਰ 'ਚ ਵੱਡਾ ਫਰਕ ਨਜ਼ਰ ਆਉਂਦਾ ਹੈ। 47 ਦੀ ਵੰਡ 'ਚ ਭਾਰਤ ਦੇ ਹਿੱਸੇ ਜਿਹੜੇ ਦਰਿਆ ਆਏ ਉਹਨਾਂ ਦਾ ਕੁਦਰਤੀ ਰਾਈਪੇਰੀਅਨ ਚੜ੍ਹਦੇ ਪੰਜਾਬ ਦੇ ਲੋਕਾਂ ਤੋਂ ਇਲਾਵਾ ਹੋਰ ਕੋਈ ਨਹੀਂ ਹੈ। ਇਸ ਲਈ ਜੇ ਚੜ੍ਹਦੇ ਪੰਜਾਬ ਦੇ ਲੋਕ ਇਹ ਮੰਗ ਕਰਦੇ ਨੇ ਕਿ ਉਹਨਾਂ ਦੇ ਸੂਬੇ 'ਚੋਂ ਨਹਿਰਾਂ ਕੱਢ ਕੇ ਦੂਜੇ ਸੂਬਿਆਂ ਨੂੰ ਪਾਣੀ ਨਾ ਦਿੱਤਾ ਜਾਏ ਤੇ ਉਹਨਾਂ ਦੀ ਇਹ ਮੰਗ ਨਜਾਇਜ਼ ਨਹੀਂ ਸਮਝੀ ਜਾ ਸਕਦੀ। ਪਾਕਿਸਤਾਨ 'ਚ ਸੂਰਤ ਹਾਲ ਇਹ ਹੋਵੇ ਕਿ ਇੱਥੇ ਚਾਰੋਂ ਸੂਬੇ
ਇਸ ਦੇ ਹਿੱਸੇ 'ਚ ਆਉਣ ਵਾਲੇ ਦਰਿਆਵਾਂ ਦੇ ਕੁਦਰਤੀ ਰਾਈਪੇਰੀਅਨ ਨੇ। ਇਸ ਲਈ ਪਾਕਿਸਤਾਨ 'ਚ ਜੇ ਦਰਿਆਵਾਂ ਦੇ ਪਾਣੀ ਦੀ ਥੋੜ ਦਾ ਮਸਲਾ ਹੈ ਤੇ ਸਿਰਫ ਉਹ ਪੰਜਾਬ ਇਕੱਲੇ ਦਾ ਨਹੀਂ, ਬਾਕੀ ਸਾਰੇ ਸੂਬਿਆਂ ਦਾ ਵੀ ਇਹ ਮਸਲਾ ਹੈ। ਪਾਕਿਸਤਾਨ 'ਚ ਜੇ ਸੂਬਿਆਂ 'ਚ ਵੰਡਿਆ ਜਾਂਦਾ ਹੈ ਤੇ ਕੋਈ ਇਹ ਨਹੀਂ ਕਹਿ ਸਕਦਾ ਕਿ ਇਹ ਪਾਣੀ ਕਿਸੇ ਗੈਰ ਰਾਈਪੇਰੀਅਨ ਸੂਬੇ ਨੂੰ ਦਿੱਤਾ ਜਾ ਰਿਹਾ ਹੈ। ਇਸ ਲਈ ਜਦੋਂ ਵੀ ਲਹਿੰਦੇ ਪੰਜਾਬ 'ਚ ਪਾਣੀ ਦੀ ਥੋੜ ਦੀ ਗੱਲ ਹੋਵੇ ਤੇ ਇਹ ਸਿਰਫ ਪੰਜਾਬ ਦੀ ਨਹੀਂ ਬਲਕਿ ਪਾਕਿਸਤਾਨ ਦੇ ਦੂਜੇ ਸੂਬਿਆਂ ਦੇ ਨਾਲ ਵੀ ਜੁੜੀ ਹੁੰਦੀ ਹੈ। ਜਦੋਂ ਇਹ ਗੱਲ ਹੋਵੇ ਕਿ ਲਹਿੰਦੇ ਪੰਜਾਬ ਸਮੇਤ ਪੂਰੇ ਪਾਕਿਸਤਾਨ 'ਚ ਪਾਣੀ ਦੀ ਥੋੜ ਕਿਸ ਹੱਦ ਤੱਕ ਹੈ, ਤੇ ਫਿਰ ਇਹ ਦੇਖਣਾ ਪਵੇਗਾ ਕਿ ਇੱਥੇ ਜਿੰਨਾ ਫੀਕਸ ਪਾਣੀ ਪਾਕਿਸਤਾਨ ਬਣਨ ਵੇਲੇ ਮੌਜੂਦ ਸੀ ਉਸ ਦੀ ਨਿਸਬਤ ਹੁਣ ਕਿੰਨਾ ਫੀਕਸ ਪਾਣੀ ਲੱਭ ਰਿਹਾ ਹੈ। ਇਸ ਹਵਾਲੇ ਨਾਲ ਇਹ ਗੱਲ ਚੇਤੇ ਰੱਖਣ ਵਾਲੀ ਹੈ ਕਿ ਪਾਕਿਸਤਾਨ ਬਣਨ ਵੇਲੇ ਲਹਿੰਦੇ ਪੰਜਾਬ ਸਮੇਤ ਪੂਰੇ ਮੁਲਕ 'ਚ ਫੀਕਸ ਪਾਣੀ 5600 ਕਿਊਬਿਕ ਮੀਟਰ ਸੀ। ਹਰ ਆਉਣ ਵਾਲੇ ਸਾਲ ਆਬਾਦੀ 'ਚ ਪਹਿਲੇ ਨਾਲੋਂ ਵੱਡੀ ਸ਼ਰ੍ਹਾਂ 'ਚ ਵਾਧੇ ਤੋਂ ਬਾਅਦ ਇਹ ਸੂਰਤ-ਹਾਲ ਬਣੀ ਕਿ 2009 'ਚ ਇੱਥੇ ਫੀਕਸ ਪਾਣੀ ਦੀ ਮਿਕਦਾਰ ਘਟ ਕੇ 1500 ਕਿਊਬਿਕ ਮੀਟਰ ਹੋ ਗਈ ਤੇ 2021 'ਚ ਇੱਥੇ 1017 ਕਿਊਬਿਕ ਮੀਟਰ ਫੀਕਸ ਪਾਣੀ ਲੱਭ ਰਿਹਾ ਹੈ। ਕੁਝ ਵਰ੍ਹਾ ਪਹਿਲੇ IMF ਨੇ ਇਹ ਟੀਚਾ ਲਾਇਆ ਸੀ ਕਿ 2025 ਤੋਂ ਬਾਅਦ ਪਾਕਿਸਤਾਨ 'ਚ ਪਾਣੀ ਦੀ ਲੋੜ 247 ਮਿਲੀਅਨ ਏਕੜ ਫੁੱਟ ਹੋ ਜਾਏਗੀ, ਪਰ ਚਾਰਾਂ ਸੂਬਿਆਂ ਨੂੰ ਦੇਣ ਲਈ ਜਿਹੜਾ ਪਾਣੀ ਦਰਿਆਵਾਂ ਤੇ ਜ਼ੇਰੇ ਜ਼ਮੀਨ ਮੌਜੂਦ ਹੋਏਗਾ ਉਸ ਦੀ ਮਿਕਦਾਰ 191 ਬਿਲੀਅਨ ਫੁੱਟ ਹੋਏਗੀ। ਪਾਣੀ ਦੀ ਤਲਬ ਤੇ ਰਸਦ ਦੇ ਵਿੱਚ 83 ਮਿਲੀਅਨ ਏਕੜ ਫਰਕ ਨੂੰ ਪੂਰਾ ਕਰਨ ਲਈ ਮੁਲਕ 'ਚ ਦੂਜਾ ਹੋਰ ਕੋਈ ਵਸੀਲਾ ਨਜ਼ਰ ਨਹੀਂ ਆਉਂਦਾ। ਪਾਕਿਸਤਾਨ 'ਚ ਟੀਚਾ ਲਾ ਕੇ 1991 'ਚ ਸੂਬਿਆਂ ਵਿਚਕਾਰ ਦਰਿਆਵਾਂ ਦਾ ਪਾਣੀ ਵੰਡਿਆ ਗਿਆ ਸੀ। ਇੱਥੇ ਹਰ ਸਾਲ ਕੁੱਲ 114.35 ਮਿਲੀਅਨ ਏਕੜ ਫੁੱਟ ਪਾਣੀ ਦਸਤਿਆਬ ਹੋਣ ਦਾ ਟੀਚਾ ਲਾਇਆ ਗਿਆ ਸੀ। ਲਾਏ ਹੋਏ ਟੀਚੇ ਦੀ ਪਾਣੀ ਦੀ ਮਿਕਦਾਰ 'ਚੋਂ ਲਹਿੰਦੇ ਪੰਜਾਬ ਦਾ ਹਿੱਸਾ 55.94 ਮਿਲੀਅਨ ਏਕੜ ਫੁੱਟ, ਸੂਬਾ ਸਿੰਧ ਦਾ ਹਿੱਸਾ 48.76 ਮਿਲੀਅਨ ਏਕੜ ਫੁੱਟ, KPK ਦਾ ਹਿੱਸਾ 8.78 ਮਿਲੀਅਨ ਏਕੜ ਫੁੱਟ ਤੇ ਬਲੋਚਿਸਤਾਨ ਦਾ ਹਿੱਸਾ 3.87 ਮਿਲੀਅਨ ਏਕੜ ਫੁੱਟ ਤੈਅ ਕੀਤਾ ਗਿਆ ਸੀ। ਮਾਜ਼ੀ ਦਾ ਡਾਟਾ ਸਾਹਮਣੇ ਰੱਖ ਕੇ ਸਾਲਾਨਾ ਦਸਤਿਆਬ ਪਾਣੀ ਦਾ ਟੀਚਾ ਤੇ 114.35 ਮਿਲੀਅਨ ਏਕੜ ਫੁੱਟ ਲਾਇਆ ਗਿਆ ਸੀ, ਪਰ 1991 ਤੋਂ ਬਾਅਦ ਬਹੁਤ ਘੱਟ ਇਹੋ ਜਿਹੇ ਸਾਲ ਆਏ ਜਦੋਂ ਪਾਣੀ ਲਾਏ ਗਏ ਟੀਚੇ ਦੇ ਮੁਤਾਬਕ ਦਸਤਿਆਬ ਹੋਇਆ। ਤਕਰੀਬਨ ਹਰ ਸਾਲ ਟੀਚੇ ਦੇ ਮੁਤਾਬਕ ਪਾਣੀ ਦਸਤਿਆਬ ਨਾ ਹੋਣ ਦੀ ਵਜ੍ਹਾ ਤੋਂ ਸੂਬੇ ਆਪਣੇ ਮਿੱਥੇ ਹੋਏ ਪੂਰੇ ਹਿੱਸੇ ਦੀ ਮੰਗ ਕਰਦੇ ਨੇ, ਪਰ ਘੱਟ ਪਾਣੀ ਹੋਣ ਕਾਰਨ ਉਹਨਾਂ ਦੀ ਮੰਗ ਪੂਰੀ ਨਹੀਂ ਹੋ ਸਕਦੀ ਤੇ ਫਿਰ ਸੂਬਿਆਂ ਵੱਲੋਂ ਇੱਕ ਦੂਜੇ ਦੇ ਆਪਣੇ ਹਿੱਸੇ ਤੋਂ ਵੱਧ ਪਾਣੀ ਇਸਤੇਮਾਲ ਕਰਨ ਦਾ ਇਲਜ਼ਾਮ ਲਾਇਆ ਜਾਂਦਾ ਹੈ। ਜਿਹੜੀਆਂ ਗੱਲਾਂ ਇੱਥੇ ਦੱਸੀਆਂ ਗਈਆਂ ਨੇ ਉਹਨਾਂ ਤੋਂ ਸਾਫ਼ ਦਿਸਦਾ ਹੈ ਕਿ ਭਾਵੇਂ ਲਹਿੰਦੇ ਤੇ ਚੜ੍ਹਦੇ ਪੰਜਾਬ ਨੂੰ ਭਾਰਤ ਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਭਾਰਤ ਤੇ ਪਾਕਿਸਤਾਨ 'ਚ ਪੰਜ ਪਾਣੀਆਂ ਦੀ ਧਰਤੀ ਆਖਿਆ ਜਾਂਦਾ ਹੈ, ਪਰ ਪੰਜ ਪਾਣੀਆਂ ਦੀ ਧਰਤੀ ਦੇ ਵਾਸੀਆਂ ਨੂੰ ਪਾਕਿਸਤਾਨ ਤੇ ਭਾਰਤ ਵਿੱਚ ਪਾਣੀ ਦੀ ਉਸੇ ਤਰ੍ਹਾਂ ਹੀ ਥੋੜ ਹੈ ਜਿਸ ਤਰ੍ਹਾਂ ਦੀ ਥੋੜ ਉਹਨਾਂ ਸੂਬਿਆਂ ਦੇ ਲੋਕਾਂ ਨੂੰ ਹੈ ਜਿਨ੍ਹਾਂ ਸੂਬਿਆਂ ਦੇ ਨਾਵਾਂ ਨਾਲ ਪੰਜ ਪਾਣੀਆਂ ਵਰਗੀ ਕੋਈ ਸਿਫਤ ਜੁੜੀ ਹੋਈ ਨਹੀਂ ਹੈ। ਪੰਜ ਪਾਣੀਆਂ ਦੀ ਧਰਤੀ ਤੇ ਇਸ ਵੇਲੇ ਪਾਣੀ ਦੀ ਜੋ ਥੋੜ ਹੈ ਉਹਦੇ ਆਉਣ ਵਾਲੇ ਵੇਲੇ 'ਚ ਵਾਧਾ ਹੁੰਦਾ ਸਾਫ਼ ਨਜ਼ਰ ਆਉਂਦਾ ਹੈ। ਚੜ੍ਹਦੇ ਪੰਜਾਬ ਦੇ ਪੰਜਾਬੀ ਆਪਣੇ ਸੂਬੇ ਵਿੱਚੋਂ ਰਾਜਸਥਾਨ ਤੇ ਹਰਿਆਣੇ ਨੂੰ ਦਿੱਤਾ ਹੋਏ ਪਾਣੀ ਤੇ ਇਤਜਾਜ ਕਰਕੇ ਆਪਣਾ ਹੱਕ ਮੰਗਦੇ ਰਹਿੰਦੇ ਨੇ, ਪਰ ਲਹਿੰਦੇ ਪੰਜਾਬ ਦੇ ਪੰਜਾਬੀਆਂ ਕੋਲੋਂ ਜਿਹੜੇ ਦਰਿਆ ਖੋਹ ਕੇ ਉਹਨਾਂ ਨੂੰ ਹਜ਼ਾਰਾਂ ਸਾਲਾਂ ਤੋਂ ਮਿਲਣ ਵਾਲੇ ਪਾਣੀ ਤੋਂ ਮਹਿਰੂਮ ਕੀਤਾ ਗਿਆ ਉਸ ਦਾ ਇਤਜਾਜ ਉਹ ਕਿਸੇ ਅੱਗੇ ਨਹੀਂ ਕਰ ਸਕਦੇ। ਲਹਿੰਦੇ ਪੰਜਾਬ ਦੇ ਪੰਜਾਬੀਆਂ ਦਾ ਵੀ ਇਹ ਵੀ ਅਲਮੀਆ ਹੈ ਕਿ ਜਿਨ੍ਹਾਂ ਦਰਿਆਵਾਂ ਦੇ ਪਾਣੀਆਂ ਤੋਂ ਉਹਨਾਂ ਨੂੰ ਮਹਿਰੂਮ ਕੀਤਾ ਗਿਆ ਉਹਨਾਂ ਦਾ ਪਾਣੀ ਉਹ ਵਾਈ ਬੀਜੀ ਲਈ ਤੇ ਇਸਤੇਮਾਲ ਨਹੀਂ ਕਰ ਸਕਦੇ, ਪਰ ਜਦੋਂ ਇਹਨਾਂ ਦਰਿਆਵਾਂ 'ਚ ਸੈਲਾਬ ਆਉਂਦਾ ਹੈ ਤੇ ਉਦੋਂ ਭਾਰਤ ਦੀ ਕੇਂਦਰ ਸਰਕਾਰ ਆਪਣੇ ਡੈਮ ਬਚਾਉਣ ਲਈ ਸੈਲਾਬ ਦਾ ਪਾਣੀ ਪਾਕਿਸਤਾਨ ਵੱਲ ਛੱਡ ਦਿੰਦੀ ਹੈ। ਜਦੋਂ ਇਹੋ ਜਿਹੀ ਸੂਰਤ-ਹਾਲ ਪੈਦਾ ਹੁੰਦੀ ਹੈ ਤੇ ਉਦੋਂ ਰਾਵੀ ਤੇ ਸਤਲੁਜ ਦੇ ਕੰਢੇ ਵਸਣ ਵਾਲੇ ਲਹਿੰਦੇ ਪੰਜਾਬ ਦੇ ਪੰਜਾਬੀ ਆਪਣੇ ਸਿਰ ਤੇ ਸੈਲਾਬ ਦੀ ਤਬਾਹੀ ਦੇ ਖਤਰੇ ਦੀ ਤਲਵਾਰ ਲਟਕਦੀ ਮਹਿਸੂਸ ਕਰਦੇ ਨੇ। ਜਦੋਂ ਚੜ੍ਹਦੇ ਪੰਜਾਬ 'ਚ ਰਾਵੀ, ਬਿਆਸ ਤੇ ਸਤਲੁਜ 'ਚ ਸੈਲਾਬ ਆਉਂਦਾ ਹੈ ਉਦੋਂ ਪਹਿਲਾਂ ਸੈਲਾਬ ਚੜ੍ਹਦੇ ਤੇ ਫਿਰ ਲਹਿੰਦੇ ਪੰਜਾਬ 'ਚ ਤਬਾਹੀ ਮਚਾਉਂਦਾ ਹੈ, ਪਰ ਰਾਜਸਥਾਨ ਤੇ ਹਰਿਆਣਾ ਜਿਹੜੇ ਆਮ ਹਾਲਾਤ 'ਚ ਇਹਨਾਂ ਦਰਿਆਵਾਂ ਦਾ ਪਾਣੀ ਇਸਤੇਮਾਲ ਕਰਦੇ ਨੇ ਉਹ ਸੈਲਾਬ ਦੀ ਤਬਾਹੀ ਤੋਂ ਮਹਿਫੂਜ਼ ਰਹਿੰਦੇ ਨੇ। ਸਾਂਝੇ ਪੰਜਾਬ ਦੇ ਪੰਜਾਬੀਆਂ ਕੋਲੋਂ ਰਾਈਪੇਰੀਅਨ ਹੋਣ ਦੇ ਬਾਵਜੂਦ
ਆਪਣਾ ਪਾਣੀ ਇਸਤੇਮਾਲ ਕਰਨ ਦਾ ਜਿਹੜਾ ਹੱਕ ਖੋਇਆ ਗਿਆ, ਉਹੀ 5 ਪਾਣੀਆਂ ਦੀ ਧਰਤੀ ਤੇ ਪਾਣੀ ਦੀ ਥੋੜ ਦਾ ਸਭ ਤੋਂ ਵੱਡਾ ਕਾਰਨ। ਸ਼ੁਕਰੀਆ ਜੀ। ਜੇ ਕਿਸੇ ਨੇ ਕੋਈ ਸਵਾਲ ਕਿਸੇ ਦੇ ਜ਼ਿਹਨ ਚ ਆਉਂਦਾ ਹੋਵੇ ਤੇ ਹਾਂਜੀ, ਹੱਲ ਇਹਦਾ ਇਹ ਦੇਖੋ ਜੀ, ਇੱਕ ਤੇ ਹੈਗਾ ਕਿ ਇਹ ਆਬਾਦੀ ਦਾ ਇਜ਼ਾਫਾ ਜਿਹੜਾ ਹੋਇਆ ਨਾ ਜੀ, ਜਿਹੜਾ ਫੀਕਸ ਪਾਣੀ ਜਿਹੜਾ ਘਟਿਆ, ਸਭ ਤੋਂ ਉਹਦੀ ਵੱਡੀ ਵਜ੍ਹਾ ਤੇ ਆਬਾਦੀ 'ਚ ਬੇਤਹਾਸ਼ਾ ਇਜ਼ਾਫਾ ਹੈ। ਸਭ ਤੋਂ ਪਹਿਲੇ ਤੇ ਇਹਨੂੰ ਦੇਖਣਾ ਪਏਗਾ। ਪਾਣੀ ਦਾ ਸਾਡੇ ਕੋਲ ਆਉਣ ਦਾ ਵਸੀਲਾ ਤੇ ਕੋਈ ਨਹੀਂ ਨਜ਼ਰ ਆਉਂਦਾ ਕਿ ਪਾਣੀ ਦੀ ਮਿਕਦਾਰ ਵੱਧ ਜਾਏਗੀ। ਦੋ ਚੀਜ਼ਾਂ ਹੁੰਦੀਆਂ, ਇੱਕ ਹੁੰਦੀ ਹੈ ਸਪਲਾਈ ਮੈਨੇਜਮੈਂਟ, ਇੱਕ ਹੁੰਦੀ ਹੈ ਡਿਮਾਂਡ ਮੈਨੇਜਮੈਂਟ। ਸਾਨੂੰ ਸਪਲਾਈ ਮੈਨੇਜਮੈਂਟ ਕਿਤੋਂ ਵੀ ਨਹੀਂ ਨਜ਼ਰ ਆਉਂਦੀ, ਇਹੋ ਜਿਹੀ ਸਪਲਾਈ ਕਿ ਸਪਲਾਈ ਸਾਨੂੰ ਹੋਰ ਆ ਸਕਦੀ ਹੈ। ਡਿਮਾਂਡ ਮੈਨੇਜਮੈਂਟ ਵਾਲੇ ਪਾਸੇ ਸਾਨੂੰ ਜਾਣਾ ਪਏਗਾ। ਡਿਮਾਂਡ ਮੈਨੇਜਮੈਂਟ ਵਾਲੇ ਪਾਸੇ ਜਾਵਾਂਗੇ ਤਾਂ ਫੇਰ ਹੀ ਹੈ ਕਿ ਜਿਹੜਾ, ਕਿਉਂਕਿ ਜਿੰਨਾ ਪਾਣੀ ਹੈ ਇਹਦੇ ਵਿੱਚ ਹੀ ਸਾਨੂੰ ਜਿਹੜਾ ਨਾ ਜੀ ਗੁਜ਼ਾਰਾ ਕਰਨਾ ਪਏਗਾ। ਨਹੀਂ ਜੀ, ਪਾਣੀ ਡੈਮ ਤੇ ਜਿਹੜਾ ਨਾ ਜੀ, ਜਦੋਂ ਪਾਣੀ ਹੋਏਗਾ ਤੇ ਡੈਮ ਬਣਦੇ ਨੇ ਨਾ। ਜਦੋਂ ਪਾਣੀ ਨਹੀਂ ਹੈ ਤੇ ਉਦੋਂ ਡੈਮ ਕਿੱਥੋਂ ਬਣਨਗੇ? ਨਹੀਂ, ਪਾਣੀ ਜਿਹੜਾ ਆਉਂਦਾ ਹੈ ਨਾ, ਪਾਣੀ ਜਿਹੜਾ ਆਉਂਦਾ ਹੈ ਉਹ 1991 ਦੇ ਵਿੱਚ ਵਾਟਰ ਰਿਕਾਰਡ ਹੋਇਆ ਸੀ 4 ਸੂਬਿਆਂ 'ਚ ਪਾਣੀ ਦੀ ਤਕਸੀਮ ਦਾ। ਉਹਦੇ ਵਿੱਚ ਸਾਰੇ ਸੂਬਿਆਂ ਦੇ ਹਿੱਸੇ ਤੈਅ ਕੀਤੇ ਗਏ ਸੀ ਤੇ ਨਾਲੇ ਇਹ ਗੱਲ ਕੀਤੀ ਗਈ ਸੀ ਕਿ 10 ਮਿਲੀਅਨ ਏਕੜ ਫੁੱਟ ਪਾਣੀ ਜਿਹੜਾ ਨਾ ਉਹ ਸਮੁੰਦਰ 'ਚ ਛੱਡਿਆ ਜਾਣਾ ਜ਼ਰੂਰੀ ਹੈ। 2010 ਦੇ ਸਲਾਬ ਤੋਂ 1991 ਤੋਂ ਲੈ ਕੇ ਹੁਣ ਤੱਕ 2010 ਤੋਂ ਦੇ ਸਲਾਬ ਤੋਂ ਇਲਾਵਾ ਕੋਈ ਸਾਲ ਐਸਾ ਨਹੀਂ ਗੁਜ਼ਰਿਆ ਜਿਹਦੇ 'ਚ ਸਮੁੰਦਰ ਦੇ ਵਿੱਚ 10 ਮਿਲੀਅਨ ਏਕੜ ਫੁੱਟ ਪਾਣੀ ਗਿਆ ਹੋਵੇ। ਤੇ ਜਦੋਂ ਸਮੁੰਦਰ 'ਚ ਛੱਡਣ ਲਈ ਤੁਹਾਡੇ ਕੋਲ ਪਾਣੀ ਨਹੀਂ ਹੈ ਤੇ ਡੈਮ ਕਿਹਦੇ ਨਾਲ ਭਰੋਗੇ ਤੁਸੀਂ? ਸ਼ੁਕਰੀਆ ਜੀ। ਬਹੁਤ ਸ਼ੁਕਰੀਆ। ਇਹ ਸੀ ਰੋਸ਼ਨ ਲਾਲ ਸਾਹਿਬ ਸਾਡੇ ਨਾਲ ਗੱਲ ਕਰ ਰਹੇ ਸੀ। ਨਾਸਿਰ ਅਦੀਬ ਸਾਹਿਬ ਕੋਈ ਅਨਾਉਂਸਮੈਂਟ ਕਰਨਾ ਚਾਹ ਰਹੇ ਨੇ, ਪਲੀਜ਼। ਅਨਾਉਂਸਮੈਂਟ ਹੈ ਜੀ ਕਿ ਮੀਡੀਆ ਦੇ ਸੈਸ਼ਨ ਤੋਂ ਬਾਅਦ ਇੱਥੇ ਯੂਨੀਵਰਸਿਟੀ ਸਟੂਡੈਂਟਸ ਦੇ ਦਰਮਿਆਨ ਤਕਰੀਰੀ ਮੁਕਾਬਲਾ ਸੀ ਹਾਲ 1 'ਚ, ਲੇਕਿਨ ਉਹ ਸੈਸ਼ਨ ਜ਼ਰਾ ਲੰਬਾ ਚਲਾ ਗਿਆ ਤੇ ਸਾਨੂੰ ਫਿਰ ਤਕਰੀਰੀ ਮੁਕਾਬਲਾ ਹਾਲ ਨੰਬਰ 2 'ਚ ਸ਼ਿਫਟ ਕਰਨਾ ਪਿਆ। ਤੇ ਅਗਰ ਕੁਝ ਕੰਟੈਸਟੈਂਟਸ ਬੱਚੇ ਇੱਥੇ ਬੈਠੇ ਹੋਏ ਨੇ ਜਿਹੜੇ ਕਿ ਤਕਰੀਰੀ ਮੁਕਾਬਲਾ ਸ਼ੁਰੂ ਹੋਣ ਦਾ ਇੰਤਜ਼ਾਰ ਕਰ ਰਹੇ ਨੇ, ਤੇ ਉਹਨਾਂ ਨੂੰ ਰਿਕੁਐਸਟ ਹੈ ਕਿ ਬੇਟਾ ਹਾਲ ਨੰਬਰ 2 'ਚ ਚਲੇ ਜਾਓ। ਤਕਰੀਰੀ ਮੁਕਾਬਲਾ ਸਟਾਰਟ ਹੋ ਚੁੱਕਿਆ ਉੱਥੇ, ਹਾਲ ਨੰਬਰ 2 ਨੀਚੇ, ਉਹਨੂੰ ਕੈਫੇ ਹਾਲ ਵੀ ਕਹਿੰਦੇ ਨੇ। ਥੈਂਕ ਯੂ। ਹੁਣ ਜਿਨ੍ਹਾਂ ਨੂੰ ਮੈਂ ਸਟੇਜ 'ਤੇ ਦਾਵਤ ਦੇਣ ਜਾ ਰਹੀ ਹਾਂ ਉਹ ਬਹੁਤ ਵੱਡੇ ਸਿਆਸੀ ਐਕਟਿਵਿਸਟ ਰਹੇ ਨੇ। ਬਹੁਤ ਮੇਰੇ ਲਈ ਤਾਂ ਉਹ ਉਸਤਾਦ ਵੀ ਨੇ, ਮੇਰੇ ਮੈਂਟੋਰ ਨੇ, ਬਹੁਤ ਵੱਡੇ ਰਾਈਟਰ ਨੇ। ਤੁਰਕੀ ਦੇ ਹਵਾਲੇ ਨਾਲ ਉਹਨਾਂ ਦੀ ਸਪੈਸ਼ਲਾਈਜੇਸ਼ਨ ਦੇ ਬਾਰੇ 'ਚ ਕੋਈ ਸ਼ੱਕ ਨਹੀਂ ਹੈ ਕਿਸੇ ਨੂੰ। ਉਹਨਾਂ ਦੀ ਗੱਲਬਾਤ, ਉਹਨਾਂ ਦੇ ਮਾਮਲਾਤ, ਉਹਨਾਂ ਦੀਆਂ ਕਿਤਾਬਾਂ, ਉਹਨਾਂ ਦਾ ਹੁਣ ਤੱਕ ਦਾ ਐਕਟਿਵਿਜ਼ਮ, ਉਹਨਾਂ ਦੀ ਆਪਣੀ ਸ਼ਖਸੀਅਤ ਦਾ ਮੂੰਹ ਬੋਲਦਾ ਸਬੂਤ ਹੈ। ਮੈਂ ਸਟੇਜ 'ਤੇ ਦਾਵਤ ਦੇਣਾ ਚਾਹਾਂਗੀ ਫਰਰੁਖ ਸੁਹੇਲ ਗੋਇੰਦੀ ਸਾਹਿਬ ਨੂੰ। ਅੱਛਾ, ਇੱਕ ਦਰਖਾਸਤ ਹੈ, ਜਿਹੜੇ ਲੋਕ ਪਿੱਛੇ ਬੈਠੇ ਹੋਏ ਨੇ, ਮਿਹਰਬਾਨੀ ਕਰਕੇ ਤੁਸੀਂ ਅੱਗੇ ਤਸ਼ਰੀਫ ਲੈ ਆਓ। ਥੋੜ੍ਹਾ ਜਿਹਾ ਹਾਲ ਮਤਲਬ ਇੱਕ ਜਿਹੜਾ ਟਾਵਾਂ ਤਾਰਾ ਬਣਿਆ ਹੋਇਆ, ਇਹ ਸੂਰਤ ਹਾਲ ਨਾ ਰਵੇ ਇੱਥੇ। ਪਲੀਜ਼ ਮਿਹਰਬਾਨੀ ਕਰਕੇ ਥੋੜ੍ਹਾ ਜਿਹਾ ਅੱਗੇ, ਸੀਟਾਂ ਖਾਲੀ ਨੇ, ਇੱਥੇ ਤਸ਼ਰੀਫ ਲੈ ਆਓ। ਅੱਗੇ ਵੀ ਸਰ ਨਾ ਮੈਂ ਵੀ ਦੋਸਤੋ, ਭੈਣੋ, ਭਰਾਵੋ ਤੇ ਬੱਚਿਓ, ਸਲਾਮ, ਨਮਸਤੇ, ਸਤਿ ਸ੍ਰੀ ਅਕਾਲ। ਮੇਰਾ ਮੌਜੂ ਹੈ ਨੈਸ਼ਨਲਿਸਟ ਮੂਵਮੈਂਟ ਇਨ ਅ ਮਲਟੀਲਿੰਗੁਅਲ ਨੇਸ਼ਨ ਸਟੇਟ, ਅ ਕੇਸ ਆਫ ਪੰਜਾਬੀ ਇਨ ਪਾਕਿਸਤਾਨ।
ਇਹ ਬੜਾ ਖਾਸ ਮੌਜੂ ਹੈ ਕਿ ਪੰਜਾਬ ਵਿੱਚ ਜਿਹੜੀ ਪੰਜਾਬੀ ਤਹਿਰੀਕ ਹੈ, ਕੁਝ ਉਹ ਲੋਕ ਸਮਝਦੇ ਸਨ ਕਿ ਅਸੀਂ ਕਲਚਰਲ ਨੈਸ਼ਨਲਿਸਟ ਮੂਵਮੈਂਟ ਕਰਕੇ ਤੇ ਪਾਕਿਸਤਾਨ ਦੇ ਅੰਦਰ ਪੰਜਾਬੀ ਕੌਮੀਅਤਾਂ ਦੇ ਹਕੂਕ ਲਈ ਗੱਲ ਕਰਾਂਗੇ। ਦੇਖੀ ਜਿਹੜੀ ਕੌਮੀਅਤ ਦੀਆਂ ਤਹਿਰੀਕਾਂ ਹੁੰਦੀਆਂ ਨੇ ਉਹ ਟੋਟਲੀ ਪੋਲੀਟੀਕਲ ਹੁੰਦੀਆਂ ਨੇ, ਉਹਨਾਂ ਦਾ ਪੋਲੀਟੀਕਲ ਏਜੰਡਾ ਹੁੰਦਾ ਹੈ। ਔਰ ਪਾਕਿਸਤਾਨ ਇੱਕ ਫੈਡਰੇਸ਼ਨ ਹੈ। ਪਾਕਿਸਤਾਨ ਤੁਰਕੀ ਆਂਗਰ ਨੈਸ਼ਨਲਿਸਟ ਸਟੇਟ ਨਹੀਂ ਕਿ ਜਿੱਥੇ ਕੋਈ ਕੌਮੀਅਤ ਨਹੀਂ, ਉੱਥੇ ਸਿਰਫ ਤੁਰਕ ਰਹਿੰਦੇ ਨੇ। ਗੋ ਉੱਥੇ ਆਵਾਜ਼ਾਂ ਹੈ ਨੇ, ਲੇਕਿਨ ਆਇਨੀ ਤੌਰ ਤੇ ਉਹ ਇੱਕ ਰਿਆਸਤ ਹੈ। ਜਿਹੜਾ ਪੰਜਾਬੀ ਦਾ ਇਸ਼ੂ ਹੈ, ਪੰਜਾਬੀ ਬੜਾ ਕੰਪਲਿਕੇਟਿਡ ਇਸ਼ੂ ਹੈ। ਇਹਨੂੰ ਮੈਂ ਹਮੇਸ਼ਾ ਜੋੜਨਾ ਯੂਗੋਸਲਾਵੀਆ ਦੇ ਨਾਲ, ਜਿਹੜਾ ਕਿ ਇੱਕ ਫੈਡਰੇਸ਼ਨ ਸੀ ਔਰ ਸਰਬੀਆ ਉੱਥੇ ਦੀ ਵੱਡੀ ਰਿਆਸਤ ਸੀ, ਜਿਹੜੀ ਰਿਪਬਲਿਕ ਸੀ, ਜਿਹੜੀ ਟੀਟੋ ਨੇ ਬਣਾਈ ਸੀ ਯੂਗੋਸਲਾਵੀਆ। ਔਰ ਸਰਬੀਆ ਹੀ ਸਭ ਤੋਂ ਜ਼ਿਆਦਾ ਮੁਰਦੇ ਇਲਜ਼ਾਮ ਲਗਾਈ ਜਾਂਦੀ ਸੀ ਕੋਈ ਐਕਸਪਲਾਈਟਰ ਹੈ। ਔਰ ਜਿਸਲੇ ਯੂਗੋਸਲਾਵੀਆ ਟੁੱਟਿਆ, ਉਹ ਇੱਕ ਅਲੱਗਾ ਬੜਾ ਦਿਲਚਸਪ ਮੌਜੂ ਹੈ ਤੇ ਮੈਂ ਕਿਤਾਬ ਇੱਕ ਲਿਖ ਰਿਹਾ, ਯੂਗੋਸਲਾਵੀਆ ਔਰ ਪਾਕਿਸਤਾਨ ਦਾ ਤਕਾਬਲ। ਕਿ ਜਦੋਂ ਫੈਡਰੇਸ਼ਨ ਟੁੱਟੀ ਤੇ ਬੋਸਨੀਆ ਸਰਬੀਅਨਸ ਦੀ ਜੰਗ, ਇਹ ਦੂਸਰੀ ਜੰਗ ਅਜ਼ੀਮ ਤੋਂ ਬਾਅਦ ਪਹਿਲੀ ਜੰਗ ਸੀ ਜਿੱਥੇ ਅਮਰੀਕਾ ਆਇਆ ਔਰ ਨੈਟੋ ਨੇ ਆਪਣਾ ਪਹਿਲਾ ਅਟੈਕ ਕੀਤਾ ਨੈਟੋ ਬਣਨ ਤੋਂ ਬਾਅਦ। ਤੇ ਸਰਬਸ ਜਿਹੜੇ ਸਨ ਇੱਕ ਪੋਟੈਂਸ਼ੀਅਲ ਰਿਆਸਤ ਸੀ, ਉਹਨੂੰ ਖਤਮ ਕੀਤਾ। ਇਸੇ ਤਰ੍ਹਾਂ ਪੰਜਾਬ ਵੱਡਾ ਸੂਬਾ ਹੈ, ਜ਼ਿਆਦਾ ਆਬਾਦੀ ਹੈ, ਜ਼ਿਆਦਾ ਵਸਾਇਲ ਨੇ, ਲੇਕਿਨ ਜਿਵੇਂ ਸਾਹਰ ਸਾਹਿਬ ਬੜਾ ਅੱਲਾ ਕਹਿ ਰਹੇ ਸਨ ਕਿ ਅੱਜ ਕਿਸੇ ਪਸ਼ਤੂਨ ਕੋਲੋਂ ਸੁਣਿਆ ਕਿ ਪੰਜਾਬ ਮਜ਼ਲੂਮ ਵੀ ਹੈ। ਮੇਰੀ ਨਜ਼ਰ ਵਿੱਚ ਪੰਜਾਬ ਸਭ ਤੋਂ ਜ਼ਿਆਦਾ ਮਜ਼ਲੂਮ ਹੈ। ਮੈਂ ਇਹਨੂੰ 2-3 ਹਵਾਲਿਆਂ ਨਾਲ ਦੇਖਣਾ, ਕਲਚਰਲ ਹਵਾਲੇ ਨਾਲ ਵੀ ਔਰ ਸੋਸ਼ੋ ਇਕਨੋਮਿਕ ਪੋਲੀਟੀਕਲ ਹਵਾਲੇ ਨਾਲ ਵੀ। ਕਿਉਂਕਿ ਪੰਜਾਬ ਦੇ ਨਾਲ ਜਿਹੜਾ ਧਰੋਹ ਹੈ ਉਹਦੀ ਬੁਨਿਆਦ ਕਲੋਨੀਅਲਿਜ਼ਮ ਹੈ। ਜਦੋਂ 1849 ਵਿੱਚ ਪੰਜਾਬ ਕੋਲੋਨਾਈਜ਼ ਹੋਇਆ, ਯਾਨੀ ਕਿ ਪੂਰਾ ਬਰਰੇ ਸਗੀਰ ਕੋਲੋਨਾਈਜ਼ ਕਰਨ ਤੋਂ ਬਾਅਦ ਬਰਤਾਨਵੀ ਸਾਮਰਾਜ ਪੂਰਾ ਹਿੰਦੁਸਤਾਨ ਫਤਹ ਕਰ ਚੁੱਕਿਆ ਸੀ ਤੇ ਅਖੀਰ ਵਿੱਚ ਉਹ ਪੰਜਾਬ ਪਹੁੰਚਿਆ। ਇੱਥੇ ਰੈਜ਼ਿਸਟੈਂਸ ਸੀ। ਔਰ ਚੀਲੀਆਂ ਵਾਲੀ ਜੰਗ ਜਿਹੜੀ ਗੁਜਰਾਤ ਵਿੱਚ ਲੜੀ ਗਈ ਜਨਵਰੀ 1849 ਵਿੱਚ, ਜਿਹਦੇ 'ਚ ਬਹੁਤ ਜ਼ਿਆਦਾ ਕੈਜੂਅਲਿਟੀਜ਼ ਹੋਈਆਂ ਬਰਤਾਨਵੀ ਫੌਜੀ ਅਫਸਰਾਂ ਦੀਆਂ ਖਸੂਸਨ। ਉਦੋਂ ਬਾਅਦ ਜਿਹੜਾ ਪੰਜਾਬ ਨਾਲ ਧਰੋਹ ਹੋਇਆ, ਦੈਟ ਇਜ਼ ਨਾਟ ਈਜ਼ੀ ਟੂ ਅੰਡਰਸਟੈਂਡ। ਆਮ ਆਦਮੀ ਨਹੀਂ ਸਮਝ ਸਕਦਾ। ਇਹਨੂੰ ਸਮਝਣ ਵਾਸਤੇ ਬਹੁਤ ਮੁਤਾਲਿਆ ਚਾਹੀਦਾ ਹੈ। ਮੈਂ ਤਾਂ ਇਹ ਗੱਲ ਕਰਨਾ ਕਿ ਪੰਜਾਬ ਨੂੰ ਸਮਝਣਾ ਬਹੁਤ ਮੁਸ਼ਕਿਲ ਹੈ। ਕਿ ਨਾ ਦੇਖੋ, ਇਹ ਕਹਿ ਦੇਣਾ ਬੜਾ ਆਸਾਨ ਹੈ ਬਲੋਚ ਮਜ਼ਲੂਮ ਨੇ। ਮੇਰੀ ਨਜ਼ਰ 'ਚ ਮਜ਼ਲੂਮ ਹੈ ਮੈਂ ਉਹਨਾਂ ਪੰਜਾਬੀਆਂ 'ਚ ਹਾਂ ਜਿਹੜੇ ਪਿਛਲੇ 40 ਸਾਲਾਂ ਤੋਂ ਬਲੋਚਾਂ ਦੀ, ਪਸ਼ਤੂਨਾਂ ਦੀ ਤੇ ਸਿੰਧੀਆਂ ਦੀ ਗੱਲ ਕਰਦੇ ਨੇ। ਮੈਂ ਉਹਨਾਂ ਲੋਕਾਂ 'ਚ ਨੌਜਵਾਨ ਸਾਂ ਜਿਨ੍ਹਾਂ ਰਸੂਲ ਬਖਸ਼ ਪਰੀਜੀ ਨੂੰ ਇਸਤਕਬਾਲ ਕੀਤਾ, ਜਿਨ੍ਹਾਂ ਜਾਮ ਸਾਕੀ ਨੂੰ ਪੰਜਾਬ ਵਿੱਚ ਇਸਤਕਬਾਲ ਕੀਤਾ, ਜਿਨ੍ਹਾਂ GM ਸੈਦ ਦੀ ਕਿਤਾਬਾਂ ਮੈਂ ਇੱਥੇ ਸਿੰਧੀ ਤੋਂ ਉਰਦੂ ਔਰ ਅੰਗਰੇਜ਼ੀ ਤਰਜਮਾ ਮੈਂ ਕਰਵਾਈਆਂ, ਖਾਦਮ ਸੋਮਰੋ ਸਾਹਿਬ ਗਵਾਹ ਨੇ, ਉਹ ਲਿਆਏ। ਤੇ ਪੰਜਾਬ ਨਾਲ ਜਿਹੜਾ ਧਰੋਹ ਹੈ, ਇਹਨੂੰ ਇੱਕ ਟਰਮ ਹੈ, ਇੱਕ ਜਿਵੇਂ ਇੱਕ ਜੈਨੋਸਾਈਡ ਹੁੰਦਾ ਨਾ। ਜੈਨੋਸਾਈਡ ਕੀ ਹੁੰਦਾ? ਜਿਵੇਂ ਅੱਜ ਗਜ਼ਾ ਵਿੱਚ ਤੁਸੀਂ ਦੇਖ ਰਹੇ ਹੋ, ਜੈਨੋਸਾਈਡ ਵਿੱਚ ਇੱਕ ਕੌਨਸ਼ੀਅਸ ਐਫਰਟ ਹੁੰਦੀ ਹੈ ਕਿ ਬੱਚੇ ਮਾਰ ਦਿਓ, ਡਾਕਟਰ ਮਾਰ ਦਿਓ, ਇੰਜੀਨੀਅਰ ਮਾਰ ਦਿਓ, ਪ੍ਰੋਫੈਸਰ ਮਾਰ ਦਿਓ, ਸ਼ਾਇਰ ਮਾਰ ਦਿਓ, ਅਦੀਬ ਮਾਰ ਦਿਓ, ਉਸਤਾਦ ਮਾਰ ਦਿਓ। ਯਾਨੀ ਕਿ ਜਿਨ੍ਹਾਂ ਨਾਲ ਕੌਮ ਬਣਨੀ ਹੈ ਉਹ ਲੋਕ ਮਾਰ ਦਿਓ। ਬਾਕੀ ਇਹ ਛੋਟੀ ਮੋਟੇ ਜਿਹੜੇ ਸਮਾਜ ਦੇ ਲੋਕ ਹੁੰਦੇ ਨੇ ਉਹ ਅਗਰ ਜ਼ਿੰਦਾ ਵੀ ਰਹਿਣਗੇ ਤਾਂ ਖੁਦ ਮਰ ਜਾਣਗੇ। ਤੇ ਜਿਹੜੀ ਇੱਕ ਨਵੀਂ ਟਰਮ ਆਈ ਸੀ 95 ਦੀ ਐਸੀ ਬੋਸਨੀਅਨ ਸਰਬੀਅਨ ਵਾਰ ਵਿੱਚ, ਉਹਦਾ ਨਾਂ ਹੈ, ਉਸ ਟਰਮ ਦਾ ਪੋਲੀਟੀਕਲ ਸਾਇੰਸ ਦੇ ਰੋਸ਼ਨ ਪ੍ਰੋਫੈਸਰ ਸਨ, ਮੈਮਰੋਸਾਈਟ। ਪੰਜਾਬ ਦੇ ਨਾਲ ਮੈਮਰੋਸਾਈਟ ਕੀਤਾ ਗਿਆ। ਅਸੀਂ ਪੰਜਾਬੀ ਬੋਲਣ ਤੇ ਫਖਰ ਨਹੀਂ ਕਰਦੇ, ਅਸੀਂ ਪੰਜਾਬੀ ਲਿਖਣ ਤੇ ਫਖਰ ਨਹੀਂ ਕਰਦੇ, ਅਸੀਂ ਪੰਜਾਬੀ ਹੋਣ ਤੇ ਫਖਰ ਨਹੀਂ ਕਰਦੇ। ਅਸੀਂ ਆਪਣੇ ਮੈਂ ਗਿਆ ਦੁੱਲਾ ਭੱਟੀ ਦਾ ਦਿਨ ਮਨਾਉਣ ਪਿੰਡੀ ਭੱਟੀਆਂ, ਮੈਂ ਖੁਦ ਉਹਨਾਂ ਨੂੰ ਕਿਹਾ ਰੱਖੋ, ਤੇ ਬੱਚੇ ਸਨ 1.5-2 ਦਾ। ਮੈਂ ਕਿਹਾ ਤੁਹਾਨੂੰ ਪਤਾ ਦੁੱਲਾ ਭੱਟੀ ਕੌਣ ਹੈ? ਉਹਨਾਂ ਕਿਹਾ ਨਹੀਂ ਪਤਾ। ਦਿਨ ਅਸੀਂ ਮਨਾ ਰਹੇ ਸਾਂ ਪਰ ਕਿਸੇ ਨੇ ਨਹੀਂ। ਮੈਂ ਕਿਹਾ ਤੁਹਾਡਾ ਦਾਦਾ ਪੜਦਾਦਾ ਜਿਨਨੇ ਪੰਜਾਬ ਦੀ ਪਹਿਲੀ ਕਿਸਾਨ ਤਹਿਰੀਕ ਸੀ, ਜਿਨੇ ਅਕਬਰ ਆਜ਼ਮ ਨੂੰ ਟੈਕਸ ਦੇਣ ਤੋਂ ਇਨਕਾਰ ਕਰਤਾ। ਏਡੀ ਵੱਡੀ ਕਿਸਾਨ ਤਹਿਰੀਕ ਕਿ 11 ਸਾਲ ਅਕਬਰ ਆਜ਼ਮ ਲਾਹੌਰ ਕਿਲੇ 'ਚ ਬੈਠਾ ਰਿਹਾ, ਇੱਥੇ 11 ਸਾਲ ਹੁਕਮਰਾਨੀ ਕਰਨ ਲਈ, ਕਿ ਇੱਥੋਂ ਫੌਜਾਂ ਭੇਜਦਾ ਸੀ ਕਿ ਕਿਵੇਂ ਪੰਜਾਬ ਦੇ ਅੰਦਰ ਜਿਹੜੀ ਬਗਾਵਤ ਹੈ, ਜਿਹੜੀ ਕਿਸਾਨਾਂ ਦੀ ਤਹਿਰੀਕ ਸੀ, ਮਤਲਬ ਮੈਂ ਇਹਨੂੰ ਦੁਨੀਆ ਦੀ ਪਹਿਲੀ ਕਿਸਾਨਾਂ ਦੀ ਤਹਿਰੀਕ ਕਹਿਣਾ, ਤੇ ਉਹ ਲੋਕਾਂ ਨੂੰ, ਬੱਚਿਆਂ ਨੂੰ ਨਹੀਂ ਸੀ ਪਤਾ। ਮੈਂ ਖੈਰ ਦੱਸਿਆ। ਤੇ ਮੈਮਰੋਸਾਈਡ ਕੀ ਹੈ? ਸਾਡੀ ਤਾਰੀਖ ਨਾਲ ਡਿਸਕਨੈਕਟੀਵਿਟੀ। ਜਿਵੇਂ ਜੈਨੋਸਾਈਡ ਹੁੰਦਾ ਹੈ, ਇਮਾਰਤਾਂ ਮਿਟਾ ਦਿਓ, ਤਾਰੀਖ ਮਿਟਾ ਦਿਓ, ਕਿਰਦਾਰ ਮਿਟਾ ਦਿਓ, ਜ਼ਬਾਨ ਮਿਟਾ ਦਿਓ, ਕਲਚਰ ਮਿਟਾ ਦਿਓ, ਬੋਲੀ ਮਿਟਾ ਦਿਓ, ਫਖਰ ਮਿਟਾ ਦਿਓ। ਸਾਡੇ ਪੰਜਾਬੀ ਹੋਣ ਦਾ ਸਾਨੂੰ ਫਖਰ ਨਹੀਂ।
ਮਸਲ ਮੈਨੂੰ ਅਕਸਰ ਲੋਕ ਕਹਿੰਦੇ ਤੁਰਕੀ, ਕੱਲ ਮੈਂ ਤੁਰਕਾਂ ਦੇ ਸਾਹਮਣੇ ਕਿਹਾ, ਤੁਰਕ ਬੈਠੇ ਸਨ, ਉਹਨਾਂ ਨੇ ਕਿਹਾ ਇਹਦਾ ਦੂਜਾ ਪਹਿਲਾ ਵਤਨ ਤੁਰਕੀ ਹੈ। ਮੈਂ ਕਹਿੰਦੀ ਮੇਰਾ ਪਹਿਲਾ ਵਤਨ ਪੰਜਾਬ ਹੈ ਜਾਂ ਪਾਕਿਸਤਾਨ ਹੈ, ਮੇਰਾ ਦੂਜਾ ਵਤਨ ਹੋਏਗਾ ਤੁਰਕੀ। ਮੈਂ ਸਟੇਜਾਂ ਤੇ ਗੁਫ਼ਤਗੂ ਕਰਨ ਵਾਲਾ ਬੰਦਾ ਨਹੀਂ ਕਿ ਸੋਹਣੇ ਸੋਹਣੇ ਲਫ਼ਜ਼ ਲੈ ਕੇ ਤੇ ਬੰਦਾ ਕਲੈਪ ਲੈ ਲੇ। ਇਹ ਟੀਵੀ ਡਰਾਮਿਆਂ ਦੇ ਐਕਟਰ ਉਕਟਰ ਇਹੋ ਜਿਹੀ ਗੱਲਾਂ ਕਰਕੇ ਕਲੈਪ ਲੈਂਦੇ ਨੇ, ਸਤਹੀ ਜਿਹੀਆਂ ਗੱਲਾਂ ਹੁੰਦੀਆਂ ਨੇ। ਜਿਵੇਂ ਮੈਂ ਸਵੇਰੇ ਸੁਣ ਰਿਹਾ ਸਾਂ, ਇੱਕ ਅਦਾਕਾਰ ਬਿਲਕੁਲ ਕਨਫਿਊਜ਼ ਕਰ ਰਿਹਾ ਸੀ ਮਾਜ਼ਰਤ ਨਾਲ ਕਿ ਇਲਾਕਾਈ ਜ਼ਬਾਨਾਂ ਨੇ, ਸੈਨਮੇ ਨੇ ਜਿਹੜਾ ਪੰਜਾਬੀ ਨਹੀਂ ਮੁਤਾਰਫ ਕਰਾਈ ਤੇ ਵਲਗੈਰਿਟੀ ਹੈ। ਇਹ ਉਹ ਥੀਸਿਸ ਹੈ ਜਿਹੜਾ ਸਾਨੂੰ ਬੁਨਿਆਦ ਪ੍ਰਸਤ ਦਿੰਦਾ ਹੈ। ਤੇ ਪੰਜਾਬ ਦੇ ਨਾਲ ਜਿਹੜਾ ਮੈਮੋਰੋਸਾਈਟ ਹੋਇਆ, ਉਹਨੇ ਪੰਜਾਬੀ ਤਹਿਰੀਕ ਨੂੰ ਵੀ ਬੜੇ ਅਰਸੇ ਤੱਕ ਇਹ ਸਮਝਦੇ ਰਹੇ ਪੰਜਾਬੀ ਕਿ ਅਸੀਂ ਸ਼ਾਇਰੀ ਕਰਕੇ ਅੱਛੀ ਗੱਲ ਹੈ, ਕਿ ਅਸੀਂ ਪੱਗਾਂ ਪਾ ਕੇ ਜਾਂ ਅਸੀਂ ਲਾਚੇ ਪਾ ਕੇ ਕਿ ਅਸੀਂ ਇੱਕ ਕਲਚਰਲ ਐਕਟੀਵਿਟੀ ਕਰਕੇ ਪੰਜਾਬ ਦੇ ਹਕੂਕ ਦੀ ਗੱਲ ਕਰਾਂਗੇ। ਜਿਹੜੇ ਮੁਲਕ ਵਿੱਚ ਪਾਕਿਸਤਾਨ ਦੁਨੀਆ ਦਾ ਉਹਨਾਂ ਮੁਲਕਾਂ 'ਚ ਇੱਕ ਮੁਲਕ ਹੈ ਜਿੱਥੇ ਦੁਨੀਆ ਦੀ ਕਦੀਮ ਜ਼ਬਾਨਾਂ ਬੋਲੀਆਂ ਜਾਂਦੀਆਂ ਨੇ, ਜਿਨ੍ਹਾਂ 'ਚ ਇੱਕ ਖੁਦ ਪੰਜਾਬੀ ਹੈ, ਫਿਰ ਬਰਾਹਵੀ ਹੈ। ਬਰਾਹਵੀ ਇੰਡਸ ਵਾਦੀ ਦੇ ਲੋਕਾਂ ਦੀ ਬਚੀ ਜ਼ਬਾਨ ਹੈ ਜਿਹੜੀ ਬਲੋਚਿਸਤਾਨ ਵਿੱਚ ਇੱਕ ਛੋਟੀ ਜਿਹੀ ਇਲਾਕੇ 'ਚ ਬੋਲੀ ਜਾਂਦੀ ਹੈ, ਜਾਂ ਵਾਹ ਖਾਨ ਵਿੱਚ ਵੱਖਰੀ ਹੈ। ਹੋਰ ਕਈ ਜ਼ਬਾਨਾਂ ਨੇ। ਫਿਰ ਪੰਜਾਬ ਨਾਲ ਇੱਕ ਹੋਰ ਤਰੋ ਹੋ ਰਿਹਾ, ਸਰਾਇਕੀ ਸੂਬਾ ਬਣਾ ਦਿਓ। ਅੱਛਾ, ਸੂਬਾ ਇੰਜ ਬਣਾਉਂਦੇ ਨੇ ਜਿਵੇਂ ਮਠਿਆਈ ਦੀ ਦੁਕਾਨ ਖੋਲ੍ਹਣੀ ਹੈ, ਇਹ ਜੇਲਮ ਵੀ ਵਿੱਚ ਪਾ ਲਓ, ਇਹ ਸਰਗੋਦਾ ਵੀ ਵਿੱਚ ਪਾ ਲਓ, ਇਹ ਜੀ ਉਹਨਾਂ ਕੋਲੋਂ ਤੇ ਪੁੱਛ ਲਓ ਪਹਿਲੇ ਤੁਸੀਂ ਆਪਣਾ ਰੈਫਰੈਂਡਮ ਕਰਾਓ। ਤੁਸੀਂ ਸਰਾਇਕੀ ਆਪਣੇ ਜਨੂਬੀ ਪੰਜਾਬ ਵਿੱਚੋਂ ਹਾਰ ਜਾਓਗੇ ਸਰਾਇਕੀ ਬਣਾਉਣ ਲਈ, ਤੁਸੀਂ ਕਿਵੇਂ ਦਾਅਵਾ ਕਰਦੇ ਹੋ? ਤੇ ਪੰਜਾਬ ਨਾਲ ਜਿਹੜਾ ਤਰੋ ਹੋਇਆ, ਇੱਕ ਤੇ ਇਹਨੂੰ ਜ਼ਾਲਮ ਕਰਾਰ ਦਿੱਤਾ ਗਿਆ, ਦੂਸਰਾ ਪੰਜਾਬ ਦੀ ਪੰਜਾਬੀ, ਮਤਲਬ ਮੈਂ ਪੰਜਾਬੀ ਲਿਖ ਔਰ ਬੋਲ ਨਹੀਂ ਸਕਦਾ ਸਹੀ, ਮੈਂ ਪੜ੍ਹ ਨਹੀਂ ਸਕਦਾ ਪੰਜਾਬੀ, ਮੈਂ ਪੰਜਾਬੀ ਹਾਂ, ਪੰਜਾਬੀ ਤੇ ਫਖਰ ਕਰਨਾ ਔਰ ਆਪਣੀ ਤਹਿਜ਼ੀਬ ਤੇ ਫਖਰ ਕਰਨਾ, ਤਾਰੀਖ ਪੜ੍ਹਨਾ, ਲੇਕਿਨ ਮੈਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ। ਤੇ ਪੰਜਾਬ ਦੀ ਜਿਹੜੀ ਕੌਮੀਅਤੀ ਦੀ ਤਹਿਰੀਕ ਹੈ, ਕੌਮੀਅਤ ਦੀ ਤਹਿਰੀਕ ਮਲਟੀਲਿੰਗੁਅਲ ਸੋਸਾਇਟੀ 'ਚ ਇਹ ਬੜੀ ਕੰਪਲੀਕੇਟਿਡ ਹੈ। ਇਹ ਕਿਵੇਂ ਕਾਮਯਾਬ ਹੋਏਗੀ? ਜਿਸ ਲਈ ਅਸੀਂ ਦੂਸਰੀ ਮਜ਼ਲੂਮ ਕੌਮੀਅਤਾਂ ਨਾਲ ਤਾਲੁਕ ਬਣਾਵਾਂਗੇ, ਜਿਹੜਾ ਕਿ ਅਸੀਂ ਬਣਾਇਆ 83 'ਚ ਸਿੰਧ ਪੰਜਾਬ ਤਾਲੁਕ ਬਣਾਉਣ ਵਿੱਚ ਸੈਯਦ ਅਫਜ਼ਲ ਹੈਦਰ ਸਾਹਿਬ ਦਾ ਬੜਾ ਰੋਲ ਹੈ। ਪੰਜਾਬ ਤੋਂ MRD ਦੀ ਤਹਿਰੀਕ ਵਿੱਚ ਜਿਹੜੀ ਇੱਕ ਨਫ਼ਰਤ ਪੈਦਾ ਹੋਈ ਸੀ ਸਿੰਧ ਪੰਜਾਬ, ਔਰ ਸੈਯਦ ਅਫਜ਼ਲ ਹੈਦਰ ਸਾਹਿਬ ਨੇ ਆਗਾਜ਼ ਕੀਤਾ ਔਰ ਅਸੀਂ ਨੌਜਵਾਨ ਸਾਂ, ਸਿੰਧੀਆਂ ਨਾਲ ਤਾਲੁਕਾਤ ਬਣਾਏ। ਅੱਜ ਸਿੰਧੀ ਇਹ ਚਾਂਡੀਓ ਸਾਹਿਬ ਐਵੇਂ ਨੱਚੀ ਫਿਰਦੇ ਨੇ ਲਾਹੌਰ 'ਚ, ਇਹ ਚਾਂਡੀਓ ਸਾਹਿਬ ਆਉਂਦੇ ਨਾ 80 ਦੀ ਦਿਹਾਈ 'ਚ, ਲੋਕ ਕਹਿੰਦੇ ਹਨ ਗੱਦਾਰ ਸਾਈਂ ਆ ਗਿਆ। ਤੇ ਇਹ ਜਿੰਨਾ ਚਾਂਡੀਓ ਸਾਹਿਬ ਮੇਰੇ ਯਾਰ ਨੇ, ਅੱਜ ਉਹ ਵਜ੍ਹਾ ਹੈ ਕਿ ਉਹ ਜਿਹੜੇ ਬੀਜ ਬੋਏ ਸਨ 80s ਵਿੱਚ ਸਿੰਧ ਪੰਜਾਬ ਤਾਲੁਕਾਤ ਦੇ, ਐਸੇ ਤਰ੍ਹਾਂ ਸਾਨੂੰ ਜਿਹੜੇ ਮਜ਼ਲੂਮ ਪਸ਼ਤੂਨ ਔਰ ਖੁਸੂਸਨ ਮਜ਼ਲੂਮ ਬਲੋਚੀ ਨੇ। ਦੂਜੀ ਗੱਲ, ਪੰਜਾਬ ਦਾ ਮਸਲਾ ਕੌਮੀਅਤੀ ਵੀ ਹੈ, ਤਬਕਾਤੀ ਵੀ ਹੈ। ਇੱਥੇ ਲਾਹੌਰ ਵਿੱਚ ਸਟੂਡੈਂਟ ਮੇਰੇ ਬਲੋਚੀ ਬੱਚੇ ਇੱਥੇ ਪੜ੍ਹਦੇ ਨੇ, ਬੜੇ ਬੜੇ ਰੈਡੀਕਲ ਨਾਰੇ ਲਾਉਂਦੇ ਨੇ ਲਾਹੌਰ 'ਚ ਬਹਿ ਕੇ, ਔਰ ਪਸ਼ਤੂਨ ਵੀ ਭੰਗੜੇ ਵੀ ਪਾਉਂਦੇ ਨੇ, ਆਪਣੀ ਉਹ ਧਮਾਲਾਂ ਵੀ ਪਾਉਂਦੇ ਨੇ, ਔਰ ਬੜੇ ਅਜੀਬੋ ਗਰੀਬ ਤਕਰੀਰਾਂ ਵੀ ਕਰਦੇ ਨੇ, ਸਿਰੇ ਚੁੱਕੇ ਵੀ ਜਾਂਦੇ ਨੇ, ਕਿਉਂਕਿ ਤਕਰੀਰ ਕਰਨਾ ਵੀ ਤਾਂ ਇੱਕ ਫਨ ਹੈ ਨਾ, ਕਿਉਂਕਿ ਸਿਰੇ ਚੁੱਕੇ ਵੀ ਜਾਂਦੇ ਨੇ। ਇਹ ਬੜਾ ਮਸ਼ਹੂਰ ਵਾਕਿਆ ਹੈ। ਮੈਂ ਉਹਨਾਂ ਨੂੰ ਅਕਸਰ ਕਹਿਣਾ ਕਿ ਜਿੰਨੀ ਤੇਰੀ ਬਲੋਚਿਸਤਾਨ ਦੀ ਪੂਰੀ ਆਬਾਦੀ 'ਚ ਮਜ਼ਲੂਮ ਰਹਿੰਦਾ ਹੈ, ਉਸ ਤੋਂ ਜ਼ਿਆਦਾ ਮਜ਼ਲੂਮ ਸਿਰਫ ਲਾਹੌਰ ਸ਼ਹਿਰ ਵਿੱਚ ਰਹਿੰਦਾ ਪੰਜਾਬੀ, ਜਿਹੜਾ ਕਿ ਗੁਰਬਤ ਦੀ ਲਕੀਰ ਤੋਂ ਥੱਲੇ ਵੇ, 2.25 ਕਰੋੜ ਦੀ ਆਬਾਦੀ 'ਚ ਜਿੰਨਾ ਤੂੰ ਲਾਹੌਰ ਵਿੱਚ ਗਰੀਬ ਰਹਿੰਦਾ ਹੈ, ਉਹਨਾਂ ਪੂਰੇ ਬਲੋਚਿਸਤਾਨ ਦਾ ਗਰੀਬ ਨਹੀਂ। ਤੇ ਪੰਜਾਬ ਦਾ ਮਸਲਾ ਕੌਮੀਅਤੀ ਵੀ ਹੈ, ਤਬਕਾਤੀ ਵੀ ਹੈ ਔਰ ਸਕਾਫਤੀ ਵੀ ਹੈ। ਪੰਜਾਬ ਸਿੰਧ ਦੇ ਅੰਦਰ ਸਿੰਧੀ ਪੜ੍ਹਾਈ ਜਾਂਦੀ ਹੈ, ਉਹ ਕਿਉਂ ਅਖਬਾਰ ਪੜ੍ਹੇ ਜਾਂਦੇ ਨੇ? ਐਵੇਂ ਤਾਂ ਨਹੀਂ ਪੜ੍ਹੇ ਜਾਂਦੇ ਸਿੰਧੀ ਅਖਬਾਰ, ਜਾਂ ਐਵੇਂ ਤਾਂ ਨਹੀਂ TV ਵੇਖਿਆ ਜਾਂਦਾ। ਸਾਡੇ ਤੇ ਇੱਥੇ ਮੈਂ ਅਕਸਰ ਦੇਖਣਾ ਕਿ ਸਾਡੇ ਘਰਾਂ 'ਚ ਅਸੀਂ ਪੰਜਾਬੀ ਹੋਣ ਤੇ ਉਂਝ ਫਖਰ ਗਾਣਾ ਗੁਣਾ ਸੁਣ ਲੈਂਦੇ ਹਾਂ, ਸੂਫੀ ਮਿਊਜ਼ਿਕ ਵੀ ਫੈਸ਼ਨ ਦੇ ਤੌਰ ਤੇ, ਜਿਵੇਂ ਤੁਰਕੀ ਜਾਣਾ ਅੱਜ ਕੱਲ੍ਹ ਫੈਸ਼ਨ ਹੈ ਨਾ, ਪਰ ਤੁਰਕੀ ਤੋਂ ਕੁਝ ਨਹੀਂ ਸਿੱਖਣਾ। ਤੇ ਦੂਜਾ ਜਿਹੜੀ ਨੈਸ਼ਨਲਿਸਟ ਮੂਵਮੈਂਟ ਹੁੰਦੀ ਹੈ ਉਹ ਹਮੇਸ਼ਾ ਸੈਕੂਲਰ ਹੁੰਦੀ ਹੈ। ਅਕਸਰ ਲੋਕ ਕਹਿੰਦੇ ਨੇ, ਤੁਰਕੀ ਦੀ ਮੈਂ ਮਿਸਾਲ ਦਾਂਗਾ ਕਿ ਤੁਰਕੀ, ਅਗਰ ਤੁਸੀਂ ਹਿਸਟਰੀ ਪੜ੍ਹੋ, ਮਾਡਰਨ ਹਿਸਟਰੀ, ਤੇ ਤੁਰਕੀ ਦੀ ਆਜ਼ਾਦੀ ਦੀ ਬੁਨਿਆਦ ਉਹਨਾਂ ਦੀ ਲੈਂਗੁਏਜ ਸੀ ਤੁਰਕ। ਮੈਂ ਕੱਲ੍ਹ ਕਿਹਾ ਯੂਨਸ ਐਮਰੇ ਸੈਂਟਰ ਦੇ ਫੰਕਸ਼ਨ, ਰੂਮੀ, ਮੈਂ ਵੀ ਰੂਮੀ ਦਾ ਮਦਾਵਾਂ, ਮੈਂ ਕਿਹਾ ਉਹਨਾਂ ਰੂਮੀ ਸੈਂਟਰ ਕਿਉਂ ਨਹੀਂ ਰੱਖਿਆ, ਉਹਨਾਂ ਯੂਨਸ ਐਮਰੇ ਸੈਂਟਰ ਕਿਉਂ ਰੱਖਿਆ ਹੈ? ਕਿਉਂਕਿ ਰੂਮੀ ਫਾਰਸੀ ਦਾ ਸ਼ਾਇਰ ਹੈ, ਤੁਰਕ ਰੂਮੀ ਨੂੰ ਇੰਨਾ ਹੀ ਮੰਨਦੇ ਨੇ ਕਿ ਅਜ਼ੀਮ ਹੈ, ਲੇਕਿਨ ਮੰਨਦੇ ਯੂਨਸ ਐਮਰੇ ਨੂੰ ਨੇ, ਕਿਉਂਕਿ ਉਹ ਉਹਨਾਂ ਦੀ ਜ਼ਬਾਨ ਦਾ ਔਰ ਕਿਸਾਨਾਂ ਦਾ ਸ਼ਾਇਰ ਸੀ, ਉਸੇ ਵਕਤ ਦਾ ਸ਼ਾਇਰ ਸੀ। ਤੇ ਜਿਹੜਾ ਅਤਾ ਤੁਰਕ ਸੀ, ਉਹਦੇ ਪਿੱਛੇ 125 ਸਾਲ ਦੀ ਮੂਵਮੈਂਟ ਦੀ, ਇੱਥੇ ਬੜਾ ਕਹਿੰਦੇ ਜੀ ਉਹਨੇ ਇਸਲਾਮੀ ਰਸਮੁਲ ਖਤ ਖਤਮ ਕਰਤਾ। ਮੈਂ ਇੱਕ ਦਿਨ ਲਬਨਾਨ ਟੈਕਸੀ 'ਚ ਜਾ ਰਿਹਾ ਸਾਂ ਤੇ ਆਇਤਾਂ ਲੱਗੀਆਂ ਸਨ, ਤਲਾਵਤ ਕੁਰਾਨ ਪਾਕ ਮੈਂ ਸਮਝਿਆ ਜਾਰੀ ਹੈ। ਟੈਕਸੀ ਡਰਾਈਵਰ ਵੀ ਬੜਾ ਮਾਡਰਨ ਜਿਹਾ ਸੀ, ਜਿਸ ਲਈ ਚਰਚ ਆਇਆ ਤੇ ਉਹਨੇ ਸਲੀਬ ਬਣਾਈ, ਪਤਾ ਚੱਲਿਆ ਜਨਾਬ ਬਾਈਬਲ ਅਰਬੀ 'ਚ ਪੜ੍ਹੀ ਜਾ ਰਹੀ ਹੈ। ਤੇ ਅਰਬੀ ਮੇਰੇ ਦੋਸਤ ਨੇ ਯਹੂਦੀ, ਜਿਹੜੇ ਇਰਾਕੀ ਅਰਬੀ ਨੇ, ਉਹ ਅਰਬੀ ਬੋਲਦੇ ਨੇ,
ਇਹ ਕੋਈ ਜ਼ਬਾਨਾਂ ਦਾ ਮਜ਼ਹਬ ਨਹੀਂ ਹੁੰਦਾ। ਜਿਹੜੇ ਮੇਰੇ ਮਸੀਹੀ ਦੋਸਤ ਨੇ ਇਸਰਾਈਲ ਵਿੱਚ, ਮੇਰੀ ਬਿਹਤਰੀਨ ਦੋਸਤ ਐਲਦਾ ਹੈ, ਉਹ ਅਰਬੀ ਬੋਲਦੀ, ਉਹਨੂੰ ਹੋਰ ਕੋਈ ਜ਼ਬਾਨ ਆਉਂਦੀ ਨਹੀਂ, ਹਿਬਰੂ ਵੀ ਨਹੀਂ ਆਉਂਦੀ। ਤੇ ਜਿਹੜੀ ਤੁਰਕੀ ਦੇ ਅੰਦਰ ਜਿਹੜਾ ਰਸਮੁਲ ਖਤ ਬਦਲਿਆ ਗਿਆ ਸੀ, ਇੱਥੇ ਅੱਜ ਬੜੀਆਂ ਗੱਲਾਂ ਹੋਈਆਂ, ਮੈਂ ਸੁਹੇਲ ਸਾਹਿਬ ਦੀ ਤਕਰੀਰ ਸਪੈਸ਼ਲੀ ਸੁਣ ਰਿਹਾ ਹਾਂ, ਉਹਨਾਂ ਲੌਜੀਕਲ ਗੱਲ ਕੀਤੀ ਹੈ। ਦੇਖੋ ਚੀਜ਼ਾਂ ਨੇ, ਅਗਰ ਤੁਸੀਂ ਅਤਾਤੁਰਕ ਦੀ ਲੈਂਗੁਏਜ ਰਿਫਾਰਮ ਪੜ੍ਹ ਲਓ ਤੇ ਤੁਹਾਨੂੰ ਪਤਾ ਚੱਲੇ ਕਿ ਤੁਰਕੀ ਦੀ ਬਕਾ ਉਹਨਾਂ ਦੀ ਜ਼ਬਾਨ ਸੀ। ਉਹਨੇ ਇਨ ਵਨ ਡਿਸੀਜਨ ਉਹਨੇ ਇਹ ਡਿਸੀਜਨ ਕੀਤਾ ਕਿ ਲੈਂਗੁਏਜ ਕਿਉਂ ਬਦਲੀ ਸੀ, ਕਿਸੇ ਨੂੰ ਨਹੀਂ। ਇੱਥੇ ਮੈਂ ਪੂਰੀ ਉਮਰ ਸੁਣਦਾ ਆਇਆ ਤੁਰਕੀ 'ਚ ਜੀ ਰਸਮੁਲ ਖਤ ਖਤਮ ਕਰਤਾ। ਟਰਕਾਂ ਦੀ 2 ਜ਼ਬਾਨਾਂ ਸਨ, ਅਗਰ ਤੁਸੀਂ ਡੀਪਲੀ ਸਟੱਡੀ ਕਰੋ। ਇੱਕ ਨੂੰ ਕਹਿੰਦੇ ਹਨ ਇਹ ਤੁਰਕ, ਤੁਰਕ ਦਾ ਮਤਲਬ ਸੀ ਜੋ ਅਸੀਂ ਇੱਥੇ ਕਹਿੰਦੇ ਹਾਂ ਪੇਂਡੂ ਜਾਹਲ। ਦੂਸਰੀ ਸੀ ਉਸਮਾਨਲੀ, ਉਹ ਟਰਕਿਸ਼ ਜ਼ਬਾਨ ਨਹੀਂ ਸੀ, ਉਹਨੂੰ ਉਸਮਾਨਲੀ ਕਹਿੰਦੇ ਸਨ। ਐਂਡ ਉਸਮਾਨਲੀ ਵਾਸ ਵੈਰੀ ਮਚ ਇਨਫਲੂਐਂਸਡ ਬਾਈ ਪਰਸ਼ੀਅਨ ਐਂਡ ਅਰੈਬਿਕ ਲੈਂਗੁਏਜ। ਅਤਾਤੁਰਕ ਦੀ ਜਿਹੜੀ ਰਿਫਾਰਮ ਸੀ, ਜਿਹਦੇ ਪਿੱਛੇ 125 ਸਾਲ ਦੀ ਮੂਵਮੈਂਟ ਸੀ, ਉਹ ਅਤਾਤੁਰਕ ਨੂੰ ਤਾਂ ਐਂਡ ਤੇ ਮੌਕਾ ਮਿਲ ਗਿਆ। ਉਹਦੇ ਪਿੱਛੇ ਉਹ ਮੂਵਮੈਂਟ ਸੀ ਕਿ ਵੀ ਆਰ ਟਰਕਸ। ਉਹਨੇ ਆਪਣੇ ਆਪ ਨੂੰ ਅਰਬਾਂ ਤੋਂ, ਉਹਨੇ ਆਪਣੇ ਆਪ ਨੂੰ ਇਰਾਨੀਆਂ ਤੋਂ ਕੱਟ ਕੇ ਸਾਬਤ ਕੀਤਾ ਔਰ ਮਾਡਰਨ ਲੈਂਗੁਏਜ ਲਿਆਈ। ਇਹ ਜਿਹੜਾ ਤੁਰਕੀ ਹੈ ਅੱਜ, ਇਹ ਮਰਦੇ ਬਿਮਾਰ ਸੀ 1923 'ਚ। ਅੱਜ ਦੇ ਤੁਰਕੀ ਤੇ ਜਿਹੜੇ ਤੁਸੀਂ ਫਖਰ ਕਰਦੇ ਹੋ ਔਰ ਇੱਥੇ ਵਟਸਐਪ ਪਾਉਂਦੇ ਨੇ ਸੁਲਤਾਨ ਹਮੀਦ ਨੇ ਇਹ ਕਹਾ, ਇਹ ਗਲਤ ਤਾਰੀਖ ਪੜ੍ਹਾਈ ਜਾਂਦੀ ਹੈ। ਤੁਹਾਨੂੰ ਮੈਂ ਦੱਸਾਂ, ਉਹ ਜਿਹੜੀ ਤਰੱਕੀ ਉਹਨਾਂ ਕੀਤੀ ਹੈ, ਉਹਨਾਂ ਲੈਂਗੁਏਜ ਦੀ ਵਜ੍ਹਾ ਤੋਂ ਕੀਤੀ ਹੈ। 100 ਸਾਲ ਦੀ ਜਿਹੜੀ ਲੈਂਗੁਏਜ ਅੱਜ ਤਰੱਕੀ ਕਰ ਗਈ ਹੈ, ਉਹਦੀ ਵਜ੍ਹਾ ਤੋਂ ਉੱਥੇ ਦੇ ਮੁਸਲਮਾਨ ਵੀ ਅੱਛੇ ਨੇ, ਕਿਉਂਕਿ ਉਹ ਆਪਣੀ ਜ਼ਬਾਨ ਵਿੱਚ ਗੱਲ ਕਰਨ ਲੱਗ ਗਏ ਨੇ। ਔਰ ਤੁਰਕੀ ਦੀ ਬੁਨਿਆਦ, ਮੈਂ ਬਾਰ-ਬਾਰ ਕਹਿ ਰਿਹਾ, ਤੁਰਕੀ ਦੀ ਮਾਡਰਨ ਸਟੇਟ ਦੀ ਬੁਨਿਆਦ ਲੈਂਗੁਏਜ ਹੈ। ਔਰ ਜ਼ਬਾਨ ਜਿਹੜੀ ਹੈ, ਇਹਦਾ ਮਜ਼ਹਬ ਨਹੀਂ ਹੁੰਦਾ। ਅਸੀਂ ਮਤਲਬ ਪੰਜਾਬੀ ਮੈਂ ਬੋਲਣਾ ਤੇ ਮੈਂ ਕੋਈ ਹਿੰਦੂ ਨਹੀਂ ਹੋ ਜਾਂਦਾ ਜਾਂ ਸਿੱਖ ਨਹੀਂ ਹੋ ਜਾਂਦਾ। ਮਤਲਬ ਮੈਂ ਤੇ ਕਹਿੰਦਾ, ਮੇਰਾ ਜਿਹੜਾ ਬਜ਼ੁਰਗ ਮੁਸਲਮਾਨ ਹੋਇਆ ਸੀ, ਉਹ ਮੈਂ ਔਰ ਬਜ਼ੁਰਗ ਦਾ ਨਾਮ ਵੀ ਜਾਣਨਾ, 320 ਸਾਲ ਪਹਿਲੇ ਉਹ ਪੰਜਾਬੀ 'ਚ ਮੁਸਲਮਾਨ ਹੋਇਆ ਸੀ, ਉਰਦੂ ਤੇ ਆਈ ਨਹੀਂ ਸੀ। ਅਸੀਂ ਕੋਈ ਇਸਲਾਮੀ ਗੱਲ ਕਰੀ ਨਾਲ ਹੀ ਉਰਦੂ 'ਚ ਪੜ੍ਹਨ ਲੱਗ ਜਾਂਦੇ ਹਾਂ। ਤੇ ਜਿਹੜੀ ਜ਼ਬਾਨਾਂ ਹੁੰਦੀਆਂ ਨੇ, ਉਹਨਾਂ ਦਾ ਕੋਈ ਮਜ਼ਹਬ ਨਹੀਂ ਹੁੰਦਾ। ਔਰ ਜ਼ਬਾਨ ਦਾ ਅਗਰ ਮਜ਼ਹਬ ਨਹੀਂ ਹੁੰਦਾ, ਲੇਕਿਨ ਜਿਹੜੀ ਕੌਮੀਅਤ ਦੀ ਤਹਿਰੀਕ ਹੈ, ਜ਼ਬਾਨ ਜਿਹੜੀ ਹੈ, ਔਰ ਜਦੋਂ ਕੌਮੀਅਤ ਦੀ ਤਹਿਰੀਕ ਅਗਰ ਤੇ ਸਿਰਫ ਕਲਚਰ ਨਾਲ ਜੁੜੀ ਜੇ ਤੇ ਉਹ ਰੁਜਤ ਪਸੰਦੀ ਬਣ ਜਾਂਦੀ ਹੈ ਕਿ ਮਾਡਰਨਾਈਜੇਸ਼ਨ ਨਹੀਂ ਹੁੰਦੀ। ਹਮੇਸ਼ਾ ਕੌਮੀਅਤ ਦੀ ਤਹਿਰੀਕ ਉਹ ਕਾਮਯਾਬ ਹੁੰਦੀ ਜਿਹੜੀ ਸੈਕੂਲਰ ਹੋਏ। ਟਰਕੀ ਦੀ ਕਾਮਯਾਬੀ ਯਾਦ ਰੱਖਣਾ, ਇੱਥੇ ਗੱਲਾਂ ਨਾ ਸੁਣਨਾ ਹੈ ਜਿਹੜੀਆਂ ਮਜ਼ੇਦਾਰ ਵਟਸਐਪ ਆਉਂਦੇ ਨੇ। ਤੁਰਕੀ ਦੀ ਕਾਮਯਾਬੀ ਦੇ 2 ਸਤੂਨ ਨੇ, ਉਹਨਾਂ ਦੇ 6 ਐਰੋਜ਼ ਨੇ। ਬੇਸਿਕਲੀ ਉਹਨਾਂ ਦੀ ਮਾਡਰਨ ਸਟੇਟ ਦੇ 6 ਐਰੋਜ਼, ਜਿਹੜੇ ਉਹਨਾਂ ਦੇ ਆਇਨ ਵਿੱਚ ਵੀ ਨੇ, ਜਿਹੜਾ ਉਹਨਾਂ ਦਾ ਬਲੀਫ ਹੈ, ਲੇਕਿਨ ਉਹਦੇ 2 ਬੇਸਿਕ ਐਰੋਜ਼ ਨੇ, ਸੈਕੂਲਰਿਜ਼ਮ ਐਂਡ ਨੈਸ਼ਨਲਿਜ਼ਮ। 6 ਐਰੋਜ਼। ਔਰ ਅਸੀਂ ਅਗਰ ਅੱਜ ਇੱਥੇ ਬੈਠੇ ਹਾਂ, ਸਿੱਖ, ਹਿੰਦੂ, ਪੰਜਾਬੀ ਔਰ ਕ੍ਰਿਸਚੀਅਨ, ਮੁਸਲਮਾਨ, ਕਿਸ ਬੁਨਿਆਦ ਤੇ ਬੈਠੇ ਹਾਂ? ਤੇ ਪੰਜਾਬੀ ਦੀ ਤਹਿਰੀਕ ਅਗਰ ਪਾਕਿਸਤਾਨ ਵਿੱਚ ਕਾਮਯਾਬ ਹੋਣੀ ਹੈ ਤੇ ਇਹਦੀ ਸਿਆਸੀ ਪੋਲੀਟੀਸਾਈਜੇਸ਼ਨ ਹੋਣੀ ਚਾਹੀਦੀ ਹੈ। ਜਦੋਂ ਤੱਕ ਜਿਵੇਂ ਅੱਜ ਦੀ ਹੈ ਜਿਹੜੀ ਕਾਨਫਰੰਸ, ਅਹਿਮਦ ਰਜ਼ਾ ਵੱਟੂ ਸਾਹਿਬ ਨੂੰ ਮੁਬਾਰਕ ਔਰ ਉਹਨਾਂ ਦੀ ਤਨਜ਼ੀਮ ਔਰ ਜਟਾਲਾ ਸਾਹਿਬ ਨੂੰ ਮੁਬਾਰਕ। ਇਹ ਅੱਜ ਸੀਰੀਅਸ ਗੁਫ਼ਤਗੂ, ਜਿਵੇਂ ਰੋਸ਼ਨ ਲਾਲ ਸਾਹਿਬ ਨੇ ਬੜਾ ਸ਼ਾਨਦਾਰ ਪੇਪਰ ਪੜ੍ਹਿਆ, ਜਦੋਂ ਤੱਕ ਅਸੀਂ ਇਸ਼ੂਜ਼ ਨੂੰ ਡਿਸਕਸ ਨਹੀਂ ਕਰਾਂਗੇ, ਰਿਜ਼ਾਲਵ ਨਹੀਂ ਕਰਾਂਗੇ। ਦੂਸਰਾ ਜਿਹੜਾ ਜ਼ਬਾਨਾਂ ਦਾ ਤਾਲੁਕ ਆਪਸ ਵਿੱਚ ਹੁੰਦਾ ਹੈ, ਮੈਨੂੰ ਤੇ ਤਕਰੀਬਨ ਸਿੰਧੀ ਹੁਣ ਸਮਝ ਆ ਜਾਂਦੀ ਹੈ, ਉਹ ਪੰਜਾਬੀ ਅੰਗਰੀ ਲੱਗਦੀ ਹੈ, ਤੇ ਬਲੋਚੀ ਵੀ ਥੋੜ੍ਹੀ ਜਿਹੀ ਬਹੁਤ ਮੈਂ ਸਮਝ ਲੈਣਾ, ਪਸ਼ਤੋ ਵੀ ਸਮਝ ਲੈਣਾ। ਲੇਕਿਨ ਜਿਹੜਾ ਪੰਜਾਬ ਨਾਲ ਤਰੋ ਮੈਂ ਤੁਹਾਨੂੰ ਸ਼ੁਰੂ 'ਚ ਦੱਸਿਆ, ਉਹ ਐਵੇਂ ਕਿ ਅਸੀਂ ਇਸਟੈਬਲਿਸ਼ ਕੀਤੇ ਗਏ, ਜਿਵੇਂ ਬਿਲਕੁਲ ਸਰਬੀਆ ਨਾਲ ਹੋਇਆ ਦਾ ਪੋਟੈਂਸ਼ੀਅਲ ਸਟੇਟ। ਮੇਰੇ ਖਿਆਲ ਪਾਕਿਸਤਾਨ ਦੇ ਅੰਦਰ ਇੱਕ ਖੌਫਨਾਕ ਸਾਜ਼ਿਸ਼ ਹੈ, ਜਿਹਦੇ ਤੇ ਮੈਂ ਲਿਖ ਰਿਹਾ ਕਿ ਪੰਜਾਬ ਨੂੰ ਢਾਹ ਦਿਓ ਤੇ ਸਾਰਾ ਖਿੱਤਾ ਢਹਿ ਜਾਏਗਾ, ਫਿਰ ਬੈਲਕਨਾਈਜੇਸ਼ਨ ਹੋ ਜਾਏਗੀ। ਅੱਛਾ, ਬੈਲਕਨਾਈਜੇਸ਼ਨ ਵੀ ਬਲਕਾਨ ਤੋਂ ਨਿਕਲਿਆ ਜਾਏ ਸੀ, ਯੂਗੋਸਲਾਵੀਆ ਤੇ ਸਾਰੇ ਖਿੱਤੇ ਤੋਂ, ਕਿ ਸਰਬੀਆ ਢਾਹ ਦਿਓ ਤੇ ਫਿਰ ਸਾਰਾ ਖਿੱਤਾ ਢਹਿ ਜਾਏਗਾ। ਵਰਨਾ ਸਰਬੀਆ, ਫਰਾਂਸ, ਇੰਗਲੈਂਡ, ਅਮਰੀਕਾ ਦਾ ਮੁਕਾਬਲਾ ਕਰਨ ਵਾਲੀ ਸੋਸ਼ਲਿਸਟ ਰਿਆਸਤ ਹੁੰਦੀ ਹੈ, ਜ਼ਿੰਦਾ ਹੁੰਦੀ। ਇਹੀ ਤਰੋ ਪਾਕਿਸਤਾਨ ਹੋ ਰਿਹਾ। ਲੇਕਿਨ ਪੰਜਾਬੀ ਕੌਮੀਅਤ ਦੀ ਤਹਿਰੀਕ ਜਿਹੜੀ ਹੈ, ਇਹ ਕਲਚਰਲ, ਪੋਲੀਟੀਕਲ, ਸੋਸ਼ੋ ਇਕਨੋਮਿਕ ਰਾਈਟਸ ਦੇ ਨਾਲ ਇੱਕ ਪ੍ਰੋਗਰੈਸਿਵ ਮੂਵਮੈਂਟ ਹੋਣ ਦੇ ਨਾਲ, ਜਦੋਂ ਤੱਕ ਤਬਕਾਤੀ ਨਹੀਂ ਹੋਏਗੀ, ਅਗਰ ਇਹ ਨੈਸ਼ਨਲਿਜ਼ਮ ਵੱਲ ਜਾਏਗੀ ਐਕਸਟ੍ਰੀਮ, ਤੇ ਨੈਰੋ ਨੈਸ਼ਨਲਿਜ਼ਮ ਹੋਏਗਾ। ਔਰ ਨੈਰੋ ਨੈਸ਼ਨਲਿਜ਼ਮ ਦੀ ਇੱਕ ਸ਼ਕਲ ਜ਼ਾਇਨਿਜ਼ਮ ਜੀ, ਉਹ ਵੀ ਇੱਕ ਨੈਰੋ ਨੈਸ਼ਨਲਿਜ਼ਮ ਰਿਲੀਜੀਅਸ ਪੇ। ਮੇਰੇ ਜਿਹੜੇ ਲੋਕ, ਮੈਂ ਤੇ ਸਰਾਇਕੀ ਨੂੰ ਲਹਿਜਾ ਮੰਨਣਾ, ਇੱਕ ਮੈਨੂੰ ਇੰਝ ਵੇਖਦੇ ਨੇ, ਸੱਚੀ ਗੱਲ ਜੇ, ਮੈਂ ਇਸਰਾਈਲੀਆਂ ਨਾਲ ਵੀ ਮੈਂ ਕਾਨਫਰੰਸਾਂ 'ਚ ਮਿਲਣਾ, ਮੇਰੇ ਦੋਸਤ ਨੇ, ਇਤਨੀ ਨਫ਼ਰਤ ਹੈ ਉੱਥੇ ਇੱਕ ਖਾਸ, ਮਤਲਬ ਮੈਨੂੰ ਉਹ ਕਹਿੰਦੇ ਨੇ ਤੁਸੀਂ ਸਾਮਰਾਜ ਹੋ। ਪਹਿਲੇ ਮੈਂ ਸਮਝਿਆ ਮੈਂ ਇਹਨੂੰ ਮਜ਼ਾਕ ਨਾਲ ਕਹਿ ਰਹੇ ਨੇ। ਆਪਣੇ ਸਾਰੇ ਉਹਨਾਂ ਦੇ ਵਜ਼ੀਰ ਆਜ਼ਮ ਵੀ ਬਣਦੇ ਨੇ, ਵਜ਼ੀਰ ਆਲਾ ਵੀ ਤੋਹਫਾ ਸਾਨੂੰ ਦੇ ਜਾਂਦੇ ਨੇ ਇੱਥੇ 4-4 ਸਾਲ ਲਈ, ਸਦਰ ਵੀ ਬਣਵਾਉਂਦੇ ਨੇ, ਮਜ਼ਲੂਮ ਵੀ ਬਣੀ ਫਿਰਦੇ ਨੇ। ਤੇ ਸਰਾਇਕੀ ਜਿਹੜਾ ਹੈ ਉਹ ਪੰਜਾਬ ਹੈ,
ਉਹਦਾ ਕੋਈ ਤਲਕ ਨਹੀਂ। ਅੱਜ ਕੱਲ੍ਹ ਤੇ ਉਹ ਜਿਹੜੀ ਬਲੋਚ ਲੀਡਰ ਆਈ ਹੈ ਉਹਨੇ ਤੇ ਹਰ ਨਵਾਂ ਹੀ ਮੁਤਾਲਬਾ ਕਰਤਾ ਹੈ, ਬਲੋਚਿਸਤਾਨ ਦਾ ਹਿੱਸਾ ਹੈ, ਉਹਨੂੰ ਲੜ ਪਏ ਨੇ ਬਲੋਚੀ ਜਿਹੜੇ ਨੇ, ਸਰਾਇਕੀ ਬਲੋਚੀ, ਕਿ ਨਹੀਂ ਨਹੀਂ ਇਹ ਤੇ ਅਸੀਂ ਤੇ ਸਰਾਇਕੀ ਹਾਂ। ਤੇ ਪੰਜਾਬ ਨਾਲ ਇਹ ਤਰੋ ਹੋ ਰਹੀ ਹੈ, ਇਟਸ ਵੈਰੀ ਕੰਪਲੀਕੇਟਿਡ। ਔਰ ਪੰਜਾਬੀਆਂ ਨੂੰ ਸ਼ੌਰ ਨਾਲ ਕੰਮ ਲੈਣਾ ਪਏਗਾ ਕਿ ਪੰਜਾਬ ਦੇ ਨਾਲ ਤਰੋ ਪਾਕਿਸਤਾਨ ਦੇ ਗਰੀਬਾਂ ਨਾਲ ਤਰੋਏ। ਔਰ ਕੋਈ ਤਹਿਰੀਕ, ਕੋਈ ਕੌਮ ਤਰੱਕੀ ਨਹੀਂ ਕਰ ਸਕਦੀ ਅਗਰ ਉਹ ਮੁਆਸ਼ੀ ਇਕਤਸਾਦੀ ਤੌਰ ਤੇ, ਤੁਰਕੀ ਆ ਜਿੱਡਾ ਵੀ ਕਲਚਰਲ ਰੈਵੋਲੂਸ਼ਨ ਲੈ ਆਂਦਾ, ਚੀਨ ਨੇ ਕਲਚਰਲ ਰੈਵੋਲੂਸ਼ਨ ਲੈ ਆਂਦਾ, ਚੀਨ ਤੇ ਤੁਰਕੀ ਦੀ ਮਿਸਾਲ ਦਾ ਸਾਹਮਣੇ में कि ਜਦੋਂ ਮੁਆਸ਼ੀ ਤੌਰ ਤੇ ਜਦੋਂ ਤੁਰਕੀ ईरान चीन ਵਿੱਚ ਕਹਿੰਦੇ ਨੇ ਜੀ 70 ਕਰੋੜ ਗੁਰਬਤ की लकीर से ऊपर चले गए, ਤੇ ਕੌਮਾਂ ਦੀ ਕਿਸਮਤ ਜਦੋਂ ਤੱਕ ਮੁਆਸ਼ੀ ਤੌਰ ਤੇ ਨਹੀਂ ਬਦਲੀ ਜਾਂਦੀ, ਪੰਜਾਬੀਆਂ ਦੀ ਕਿਸਮਤ ਜਦੋਂ ਤੱਕ ਮੁਆਸ਼ੀ ਤੌਰ ਤੇ ਨਹੀਂ ਬਦਲੀ ਜਾਂਦੀ, ਔਰ ਪੰਜਾਬੀ ਕੌਮੀਅਤ ਦੀ ਤਹਿਰੀਕ ਸਿੰਧੀਆਂ, ਬਲੋਚੀਆਂ ਔਰ ਪਸ਼ਤੂਨਾ और तहरीकां नाल नहीं जोड़ी जाती, साड़ी कौमीयत की तहरीक मजबूत नहीं हो सकती। मैं फिर जोर दांगा कि पंजाब की कौमीयत की तहरीक नूं तबकाती जद्दोजहद तो बगैर ना मुकम्मल जे, वरना वही उस तरह का होएगा जिवें मेरे जनूबी पंजाब के सरैकी बोलने वाले भरा मैनूं कहंदे ने जी ए ते साम्राज है, और सीरीयसली कहंदे ने। सो असीं किहड़ी गल दे साम्राज हाँ? 8 करोड़ पंजाबी इत्थे रहिंदा है, जिहदे च कोई 40% तो ज़्यादा गरीब रहंदे ने या 60% तो ज़्यादा गरीब रहंदे ने। ते पाकिस्तान का सब तो ज़्यादा वड्डा गरीब शहर कराची तो बाद लाहौर है। और तुसी ये देखो कि पंजाबी जिवें मैं अक्सरीत लोग असी, मैं पंजाबी किताबां मैनूं दोस्त दिंदे ने, मेरे को नहीं पढ़ियां जांदियां, मैं शायरी पढ़वाना, मेरे को नहीं पढ़ी जाती क्योंकि मैं पढ़ नहीं पाया। तो इस तरह मैं सही पंजाबी बोल नहीं सकता जिहड़ी सही पंजाबी है। और पंजाबी के कई लफ्ज़ इंज मुक्की जा रहे हैं। मैं एक बंदे नूं सियालकोट मिलन गया कोई 15 साल पहले, तो ओरी उसले उम्र कोई 100 साल के करीब सी, और वो सिख सी ते मुसलमान हो गया, उसे पिंड रह गया बन बाजवे। उन्हें कोई 15 भी इहो ਜਿਹੇ लफ्ज़ बोले ਜਿਹੜੇ कि सानू किसी नूं नहीं सुनाते, मेरी वालदा नूं भी नहीं सी समझ आते। दुनिया की कदीम ज़बानां च एक ज़बान है और दुनिया की वड्डी तहजीब है, तुहानूं ਇਹਦੇ ते सारा पता है, तुहानूं प्राइड है। लिहाजा इस मूवमेंट नूं एक तो कौमीयत की मूवमेंट नूं नैरो नैशनलिज्म नाल खड़ना, जो नैरो नैशनलिज्म होए तो फैशिज्म बनता है। और फैशिज्म जिहड़ा है वो तुसी हिटलर की शक्ल विच वेखिया है, इसराइल की शक्ल जिहड़ा ज़ायनिज़म है उन्होंने तुसी देखिया है। दूजा इनू प्रोग्रेसिव सैकुलर और क्लास मूवमेंट के नाल जिन्नी देर तक नहीं जोड़ोगे, जिसले तुसी क्लास मूवमेंट नाल जोड़ोगे ना, गरीब पंजाबी की गल करोगे तो हाल च गरीब पंजाबी भरे होणगे। मेरे आंगर दे पेंट कोट पाया पंजाबियों तो बाद कढ़ के असीं गरीबां जिले करांगे ना, वो पंजाबी नाल जुल्म हुंदा है। तो फिर जोड़ांगे और गरीब सिंधी नाल, गरीब बलोची नाल, गरीब पश्तून नाल। तो पंजाबियों दे नाल मैमोरोसाइड किया गया 1849 तो बाद। एक कॉलोनाइजेशन का प्रोसैस जारी है, डी कॉलोनाइज करने की जरूरत है। और डी कॉलोनाइजेशन कोई आसान काम नहीं, इनू पहले समझना पैंदा है। मैं इत्थे एक अदीब नूं जाणदा जिहड़ा है ते सराइकी ते बड़ा पोस्ट कलोनीअल अदब, पोस्ट कलोनी, मैं कहने कलोनीअलिज्म नहीं पढ़िया, पोस्ट कलोनीअल अदब सानूं उर्दू पढ़ाई फिरदा है। क्योंकि कलोनीअलिज्म नूं समझना मेरा ख्याल गांधी जी समझे सन, कलोनीअलिज्म की रुथलैस नूं। और मैं कलोनीअलिज्म नूं जिहड़ा पढ़िया 20-25 साल दा कि बर्रे सगीर दा वड्डा मसला डी कलोनाइज करना, ਇਹ ਹੁਣ अगली गल कर रहे हैं। अपनी स्टेट नूं, अपनी सोसाइटी नूं, अपने बिहेवियर नूं, साडे तर्ज़े जिंदगी च फ्यूडल है। असीं जिसले टुरने इंज बगैर हस्सिया, मेरे जिन्ने गैर मुल्की दोस्त आंदे ने, गोरे होन काले होन, औरत होए, कहंदी तुसीं हसदे क्यों नहीं? मैं कहा वी आर फ्यूडल इन बिहेवियर, असीं आकड़ के टुरने आ, असीं इंज बगैर हस्सिया टुरने आ। एक कलोनीअल एटीट्यूड है साडे च, असीं अजे तक कलोनीअल एटीट्यूड का शिकार हाँ, कलोनीअल कल्चर का शिकार हाँ। सोसाइटी नूं डी कलोनाइज करना है, अपने रवैया नूं डी कलोनाइज करना है, पंजाब नूं डी कलोनाइजेशन की जरूरत है। अपने तालीमी निज़ाम, रियासती निज़ाम, हुक्मरानी दे निज़ाम, सियासत का निज़ाम, साडी सारी सियासत कलोनाइज है। बादशाह ते शहजादे पैदा करते हैं, लीडरां दे घर लीडर पैदा होंदे ने, लीडरां दे घर बच्चे नहीं पैदा होंदे, लीडरां दे घर हुक्मरान पैदा होंदे ने। ये टोटल कलोनाइजेशन है। जदों तक असीं डी कलोनाइजेशन नहीं करांगे, कोई कौमीयत की तहरीक कामयाब नहीं होएगी। शुक्रिया। ਸਾਡੇ ਨਾਲ ਸੀਗੇ ਫਰੂਕ ਸੁਹੇਲ ਗੋਇੰਦੀ ਸਾਹਿਬ, ਇਹਨਾਂ ਦੀ ਗੁਫ਼ਤਗੂ ਤੁਸੀਂ ਸੁਣੀ। ਹਮੇਸ਼ਾ ਬਹੁਤ ਸਟੇਪ ਫਾਰਵਰਡ ਗੱਲਾਂ ਕਰਦੇ ਨੇ, ਬਹੁਤ ਸਿੱਧੀਆਂ ਗੱਲਾਂ। ਬਾਜ਼ ਔਕਾਤ ਇਹਨਾਂ ਦੀਆਂ ਗੱਲਾਂ ਹਜ਼ਮ ਵੀ ਨਹੀਂ ਹੁੰਦੀਆਂ ਸਾਡੇ ਵਰਗਿਆਂ ਨੂੰ, ਲੇਕਿਨ ਜਦੋਂ ਇਹਨਾਂ ਦੀਆਂ ਬਿਆਨ ਕੀਤੀਆਂ ਹੋਈਆਂ ਜਿਹੜੇ ਹਕਾਇਕ ਨੇ ਉਹਨਾਂ 'ਤੇ ਗੌਰ ਕਰੀਏ ਤਾਂ ਗੱਲਾਂ ਸਮਝ ਆਉਣ ਵੀ ਲੱਗ ਪੈਂਦੀਆਂ ਨੇ। ਬਹਰਹਾਲ ਹੁਣ ਮੈਂ ਹਾਲ 'ਚ ਪਹਿਲੇ ਪੁੱਛਣਾ ਚਾਹਾਂਗੀ, ਇਕਰਾਮ ਜੱਲਾ ਸਾਹਿਬ ਹੈਗੇ ਨੇ, ਮੌਜੂਦ ਨੇ ਜੀ? ਮੈਂ ਕਿਉਂਕਿ ਮੈਨੂੰ ਨਜ਼ਰ ਨਹੀਂ ਆਇਆ, ਮੈਂ ਕਾਫੀ ਦੇਰ ਮੁੜ ਮੁੜ ਕੇ ਦੇਖਦੀ ਰਹੀ, ਮੈਨੂੰ ਲੱਗਾ ਸ਼ਾਇਦ ਨਹੀਂ ਹੈਗੇ।
ਹੁਣ ਮੈਂ ਦਾਵਤ ਦੇਣਾ ਚਾਹਾਂਗੀ ਅਕਰਾਮ ਜੱਲਾ ਸਾਹਿਬ ਨੂੰ। ਪ੍ਰੋਫੈਸ਼ਨਲ ਟਰਾਂਸਲੇਟਰ ਨੇ, ਗੂਗਲ ਤੇ ਫੇਸਬੁੱਕ ਲਈ ਵੀ ਇਹਨਾਂ ਨੇ ਬਹੁਤ ਕੰਮ ਕੀਤਾ। ਵਿੰਡੋਜ਼ 8 ਨੂੰ ਪੰਜਾਬੀ 'ਚ ਟਰਾਂਸਲੇਟ ਕੀਤਾ। ਪੰਜਾਬੀ ਟੈਕਨੋਲੋਜੀ ਦੇ ਹਵਾਲੇ ਨਾਲ ਅੱਜ ਗੱਲਬਾਤ ਕਰਨਗੇ ਕਿ ਟੌਪਿਕ ਇਹਨਾਂ ਦਾ ਹੈ ਡਿਜੀਟਲ ਦੌਰ 'ਚ ਪੰਜਾਬੀ ਜ਼ੁਬਾਨ। अस्सलाम वालेकुम, सत श्री अकाल, जी आया नूं। पेपर पढ़ने की बजाय मैं मुख्तसर नुकते बयान करांगा क्योंकि टाइम भी थोड़ा है तो मोटी मोटी गल करांगा। पहला सुहेल वड़ैच साहब इत्थे कर गए ने, उही उहदे रिलेटेड ही गल मैं करांगा। मैं पिछले 15 साल तो IT के शोबे काम कर रहा एज ए ट्रांसलेटर। तो ज़्यादा पाकिस्तान दे विच मतलब सिलिकॉन वैली ने पिछले 25 साल दे विच कोई अरबां रुपया लाया है। विंडोज़, एंड्रॉयड, फेसबुक, इंस्टाग्राम, ये सारा कुछ जिहड़ा है उर्दू च ट्रांसलेट होया। ये बहुत कुछ पंजाबी च भी होया है। मैं विंडोज़ 8 पंजाबी च होई है, जिहड़ा वा स्पॉटीफाई पंजाबी च हो रहा है, ईवन एमेजॉन भी पंजाबी वाल नूं आ रहा है। लेकिन 25 साल के बावजूद, उन्होंने इन्नी इन्वेस्टमेंट के बावजूद अज कोई कंप्यूटर थोनू शायद ही मेरा नहीं ख्याल थोड़े चो किसी ने कदे कंप्यूटर उर्दू या पंजाबी च देखा हो। मैं यूज़ करता वाँ क्योंकि मेरा काम हैगा, मैं मोबाइल भी उर्दू च यूज़ करता वाँ। उर्दू तो मुराद है कि वो सारा लेआउट उर्दू च होंदा है, वो सारे बटन, वो सारी जी सैटिंग्स, वो सारा कुछ उर्दू च होएगा या पंजाबी च अगर यूज़ करो तुसी। अच्छा, वो चंद हज़ार 25 साल का अरसा गुजरिया और बड़ी वड्डी इन्वेस्टमेंट भी उन्होंने की है। वो वजह की है? वो वजह जी मेरी रिसर्च कहती है, वो वजह जी लैंग्वेज की अप्रोच जी, क्योंकि 1998 के माइक्रोसॉफ्ट ने मुक्तदरा नाल राबता किया सी और मुक्तदरा ने एक टीम बनाई सी ट्रांसलेटर्स की और टर्मिनोलॉजिस्ट सी। उन्होंने लीड कर रहे सी डॉक्टर आतिश दुरानी। उन्होंने एक लैंग्वेज बकायदा डिज़ाइन की थी, एक ग्लॉसरी डिज़ाइन की थी IT की, और एक पूरी गाइडलाइन बनाई उन्होंने। और उन्होंने वो लैंग्वेज की बनाई, उन्होंने एग्जैक्ट लिटरल ट्रांसलेशंस की इंग्लिश टर्मां दियां, और उन्होंने वर्ड्स चुके, कोई 200 साल पुराना वर्ड सी, कोई 300 साल, कोई 500 साल पुराना वर्ड सी। उसकी एक दो मिसालों तो थोड़ा आइडिया हो जाएगा उन्होंने किदां दी लैंग्वेज डिज़ाइन की थी IT वास्ते। एग्जैक्टली जिदां दी तुसी FIR दे विच अजीबो गरीब लैंग्वेज देखते हो जी आम बंदे समझ च नहीं आती ना। मतलब उन्होंने कंप्यूटर नूं ट्रांसलेट किया सी हासब, हिसाब करने वाला, ठीक है। और उन्होंने कीबोर्ड नूं ट्रांसलेट किया सी कलीदी तख्ता। बेसिकली उन्होंने माइक्रोसॉफ्ट के भी पैसे ज़ाया किए, एनर्जियाँ भी ज़ाया हुई और एक जनरेशन का टाइम भी गुजर गया। अगर ये अप्रोच उदों ठीक अडॉप्ट कर ली जाती कि जिहड़ी लैंग्वेज लोग बोल रहे हैं वो असीं अडॉप्ट कर लीए, ठीक है, तो वो अज शायद बहुत सीन मुख्तलिफ होंदा। अगर उर्दू अगे जाती तो फिर इलाके ज़बानों भी बहुत उठान मिलनी सी, क्योंकि वो पहला उर्दू वाल जाते हैं, जो उर्दू च करते हैं तो फिर इलाके ज़बानों वाल जाते हैं। उन्होंने विंडोज़ XP जी सी वो उर्दू च की, लेकिन जो फिर विंडोज़ 8 आई उन्होंने उन्होंने पंजाबी और सिंधी और पश्तो च भी की। तो प्रॉब्लम उर्दू पंजाबी सिमिलर ही है, अप्रोच भी लिंग्विस्टिक कम्यूनिटी की सिमिलर है। पंजाबी च भी उही मसाइल होए ने। इसकी वजह यह है कि मेरा मनना यह है कि वो सुहेल वड़ैच साहब ने जिहड़ियां गल्लां कीतियां ना, वो मैं बिल्कुल उन्होंने एग्री करदा। जुबान जिहड़ी आम बंदे की जुबान होंदी है, ठीक है। एक ये मिसकनसैप्शन बहुत वड्डी हैगी है कि जिहड़ा ब्यूरोक्रेसी या लिटरेरी एलीट या लिंग्विस्ट जिहड़े ने वो बह के डिसाइड कर लैण कि आ लैंग्वेज आ तो फिर लोग अडॉप्ट कर लैणगे। इदां कदे भी नहीं हुंदा, ना ही पंजाबी की सूरत च इदां हो सकदा वा, ठीक है। मतलब जिहड़े पंजाबी के असल जिन्होंने असीं पंजाबी कहंदे आ, वो बहुत अच्छी गल है, वो वापस आवे, वो लोग यूज़ करन, लेकिन वो इस तरह नहीं हो सकता। वो एक स्टैप बाय स्टैप प्रोसेस के थ्रू होएगा। अगर हुण पंजाबी रिवाइवल होएगा, वो पंजाबी होएगी जिहड़ा आम बंदा बाहर रेहड़ी वाला बोल रहा वा, जिहड़ा रिक्शे वाला बोल रहा वा। और ये जिहड़ी प्रॉब्लम हुई उहदी वजह तो मतलब एक बहुत बड़ा सैटबैक लगा लोकल लैंग्वेजेस नूं इस खिते दियां नूं। अच्छा, मजे की गल है कि ये प्रॉब्लम जिहड़ा है उधर हिंदी च भी है, ये प्रॉब्लम गुजराती च भी है, मराठी च भी है। तो हुण ये थोड़ा थोड़ा चेंज आ रहा है। उहदे च मैं काफ़ी ज़्यादा अपनी जिहड़ी प्रोफैशनल कम्यूनिटी है उहदे च पुश किया और चेंजेस कीतियां। और जिहड़ा वा एटलीस्ट जिहड़ा फेसबुक का उर्दू वर्जन है वो मौजूदा काफ़ी ज़्यादा यूजेबल है। अच्छा, एक तो ये वजह वा, दूसरी वजह है कि जिहड़ा वा क्योंकि लोगों ने जिहड़ी ज़ुबान इस्तेमाल करनी है ज़ुबान वही होनी है, ठीक है। तो वो अगर असी जिहड़ी पंजाबी वो करिए जिहड़ी आम बंदा बोल रहा वा ना, ठीक है। मसलन लोगों को मेरी गल बुरी लगेगी,
ਲੇਕਿਨ ਰਹਿਤਲ ਦਾ ਲਫ਼ਜ਼ ਦੀ ਬਜਾਏ ਅਗਰ ਅਸੀਂ ਕਲਚਰ ਬੋਲਾਂਗੇ ਨਾ ਜਾਂ ਸਕਾਫਤ ਬੋਲਾਂਗੇ, ਆਮ ਬੰਦਾ ਸਮਝ ਲੇਗਾ। ਮਤਲਬ 10-20 ਸਾਲਾਂ 'ਚ ਰਹਿਤਲ ਸਾਡੇ ਅਸਲ ਲਫ਼ਜ਼ ਵਾਪਸ ਆ ਜਾਣਗੇ, ਲੇਕਿਨ ਪਹਿਲਾਂ ਇਸ ਕਾਬਲ ਤੇ ਅਸੀਂ ਹੋਈਏ ਕਿ ਲੋਕ ਪੰਜਾਬੀ ਵੱਲ ਵਾਪਸ ਆਉਣ। ਤੇ ਦੂਸਰੀ ਗੱਲ ਇਹ ਕਿ 2 ਮਿਸਾਲਾਂ ਦੇਵਾਂਗਾ ਮੈਂ ਕਿ ਅਸੀਂ ਹਜੇ ਇੰਤਹਾਈ ਛੋਟੀ ਮੂਵਮੈਂਟ ਆ ਪੰਜਾਬੀਆਂ ਦੀ, ਠੀਕ ਆ। ਬੀਜੇਪੀ ਜਿਹੜੀ ਪਿਛਲੇ 150 ਸਾਲ ਤੋਂ ਕੋਸ਼ਿਸ਼ ਕਰ ਰਹੀ ਹੈ ਖਾਲਸ ਹਿੰਦੀ ਨਾਫਜ਼ ਕਰਨੇ ਦੀ। ਖਾਲਸ ਹਿੰਦੀ ਜਿਹੜੀ ਦੂਰਦਰਸ਼ਨ ਵਾਲੀ ਹੁੰਦੀ ਹੈ, ਠੀਕ ਆ। ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਹਿੰਦੀ, ਮਤਲਬ ਹਜੇ ਵੀ ਸ਼ਾਇਦ ਉਹਦਾ ਬਹੁਤ ਸਾਰੀ ਲੈਗੇਸੀ ਬਾਕੀ ਹੈ। ਜਿੱਦਾਂ ਉਰਦੂ 'ਚ ਪ੍ਰੋਬਲਮ ਸਾਡੇ ਮੁਕਤਦਰਾਂ ਨੇ ਕੀਤੀ ਨਾ, ਨੈਸ਼ਨਲ ਲੈਂਗੁਏਜ ਅਥਾਰਟੀ ਨੇ, ਉਹਨਾਂ ਦੇ ਵੀ ਫੈਡਰਲ ਇੰਸਟੀਟਿਊਟ ਨੇ ਇਸੇ ਕਿਸਮ ਦੀ ਖਾਲਸ ਹਿੰਦੀ IT 'ਚ ਨਾਫਜ਼ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਹੜਾ ਕਿ ਨਹੀਂ ਹੋ ਪਾਈ। ਉਹ ਫਿਰ ਥੋੜ੍ਹੀਆਂ ਬਹੁਤ ਚੇਂਜਸ ਹੁਣ ਆ ਰਹੀਆਂ ਨੇ। ਤੇ ਮੈਂ BJP ਦਾ 18 ਕਰੋੜ ਮੈਂਬਰ ਹੈ, 18 ਕਰੋੜ BJP ਦਾ ਮੈਂਬਰ ਹੈ, ਲੇਕਿਨ ਉਹ ਜ਼ੁਬਾਨ ਨਹੀਂ ਉਹ ਲੋਕਾਂ ਨੂੰ, ਦੂਰਦਰਸ਼ਨ ਵਾਲੀ ਜ਼ੁਬਾਨ ਆਮ ਹਿੰਦੀ ਸਪੀਕਰ ਨਹੀਂ ਅਡਾਪਟ ਕਰ ਰਿਹਾ, ਠੀਕ ਹੈ। ਤੇ ਕਹਿਣੇ ਦਾ ਮਤਲਬ ਹੈ ਕਿ ਇੰਨਾ ਬੜਾ ਸਾਈਜ਼ ਔਰ ਵੋਲੀਅਮ ਔਰ ਇੱਕ ਰਿਆਸਤ ਦਾ ਉਹਦੀ ਹੈਗੀ ਬੈਕਿੰਗ ਫਿਰ ਵੀ ਉਹ ਨਹੀਂ ਹੋ ਰਹੀ। ਤੇ ਜ਼ੁਬਾਨ ਸਾਨੂੰ ਉਹ ਲੈਣੀ ਪਏਗੀ ਜਿਹੜੀ ਆਮ ਬੰਦਾ ਬੋਲ ਰਿਹਾ ਵਾ। ਦੂਸਰਾ ਪੁਆਇੰਟ ਇਹ ਕਿ ਪੰਜਾਬ ਇੱਕ ਐਸੀ ਤਬਦੀਲੀ 'ਚੋਂ ਗੁਜ਼ਰਨ ਲੱਗਾ ਵਾ ਜਿਹੜੀ ਕਦੇ ਪੰਜਾਬ ਨੇ 5000 ਸਾਲ 'ਚ ਨਹੀਂ ਸੀ ਦੇਖੀ। ਉਹ ਇਹ ਟੈਕਨੋਲੋਜੀ ਦਾ ਸ਼ਿਫਟ, ਠੀਕ ਹੈ। ਮਤਲਬ ਜਿਹੜਾ 1000 ਸਾਲ ਪਹਿਲਾਂ ਜਿਹੜਾ ਮੁਸਲਿਮ ਕੌਂਕੁਐਸਟ ਦੇ ਨਤੀਜੇ 'ਚ ਚੇਂਜਸ ਆਈਆਂ, ਅਰਬੀ ਔਰ ਫਾਰਸੀ ਦਾ ਨਤੀਜਾ ਆਇਆ, ਉਹ ਐਡੀ ਵੱਡੀ ਤਬਦੀਲੀ ਸੀ ਕਿ ਉਹਨੇ ਇੱਥੇ ਦੇਸ਼ ਦਾ ਨਾਮ ਹੀ ਬਦਲਤਾ, ਪੰਜਾਬ ਹੋ ਗਿਆ ਜਾਂ ਪਰਸ਼ੀਅਨ ਨਾਮ ਹੋ ਗਿਆ। ਟੈਕਨੋਲੋਜੀ ਦੀ ਚੇਂਜ ਐਡੀ ਵੱਡੀ ਹੈ ਕਿ ਉਹ 1000 ਸਾਲ ਪਹਿਲੇ ਵਾਲੀ ਚੇਂਜ ਨੂੰ ਜ਼ਿਆਦਾ ਵੱਡੀ ਹੈ, ਠੀਕ ਹੈ, ਬਹੁਤ ਵੱਡੀ ਉਹਦੇ ਨਾਲੋਂ। ਔਰ ਸ਼ਾਇਦ ਲਿੰਗੁਇਸਟਿਕ ਕਮਿਊਨਿਟੀ ਰਿਅਲਾਈਜ਼ ਨਹੀਂ ਕਰ ਰਹੀ, ਲਿਟਰੇਰੀ ਕਮਿਊਨਿਟੀ, ਕਿ ਚੀਜ਼ਾਂ ਜਾ ਕਿੱਧਰ ਨੂੰ ਰਹੀਆਂ ਨੇ। ਇਹ ਚੇਂਜ ਐਡੀ ਵੱਡੀ ਹੈ ਕਿ ਜਿਹੜਾ 5000 ਸਾਲ ਪਹਿਲਾਂ ਰਿਟਨ ਲੈਂਗੁਏਜ, ਲਿਖਤ ਦਾ ਦੌਰ ਆਇਆ ਸੀ, ਉਹ ਖਤਮ ਹੋਣ ਜਾ ਰਿਹਾ ਹੈ, ਠੀਕ ਹੈ। ਇਹ ਆਖਰੀ ਸਦੀ ਹੈਗੀ ਹੈ। ਲਿਖਣੇ ਦੀ ਲੈਂਗੁਏਜ ਦੇ ਵਿੱਚ ਆਪਣੇ ਰਿਸੋਰਸਸ ਲਾਣੇ ਦੀ ਬਜਾਏ ਸਪੋਕਨ ਲੈਂਗੁਏਜ ਸਾਰੇ ਆਪਣੇ ਰਿਸੋਰਸਸ ਲਾਣ ਪੈਣਗੇ ਅਗਰ ਫਿਊਚਰ ਨੂੰ ਸਿਕਿਉਰ ਕਰਨਾ। ਕਿਉਂਕਿ ਸਾਡੀ ਜਿਹੜੀ ਤਹਿਰੀਕ ਆ ਉਹ ਅਗਲੇ 5-10 ਸਾਲ 'ਚ ਫਰੂਟ ਨਹੀਂ ਆਣੇ, ਇਹਦੇ 1 ਜਾਂ 2 ਜਨਰੇਸ਼ਨ 'ਚ ਆਣੇ ਆ। ਤੇ ਜਦੋਂ ਤੱਕ ਉਹ ਜਨਰੇਸ਼ਨ ਆਣੇ ਆ, ਉਹ ਜਨਰੇਸ਼ਨ ਨੇ ਲਿਖ ਪੜ੍ਹ ਰਿਹਾ ਹੀ ਨਹੀਂ ਹੋਣਾ। ਔਰ ਵਡਾਇਤ ਸਾਹਿਬ ਨੇ ਮਿਸਾਲ ਦਿੱਤੀ ਕਿ ਕੰਪਿਊਟਰ ਨੂੰ ਤੁਸੀਂ ਆਪਣੇ ਨੂੰ ਕਹੋ ਹੁਣ ਤੇ ਉਹ ਸੁਣ ਕੇ ਉਹ ਟਾਈਪ ਕਰ ਦੇਗਾ, ਠੀਕ ਹੈ। ਮਤਲਬ ਅੱਜ ਜਿਹੜਾ ਵਾ ਜਿੰਨੀ ਕਮਿਊਨੀਕੇਸ਼ਨ ਵੌਇਸ ਮੈਸੇजेस ਦੇ ਥਰੂ ਹੋ ਰਹੀ ਹੈ ਨਾ WhatsApp ਤੇ, ਉਹ ਸ਼ਾਇਦ ਪੂਰੇ ਸਾਲ 'ਚ ਜਿੰਨੀਆਂ ਪੰਜਾਬੀ ਕਿਤਾਬਾਂ, ਰਸਾਲੇ, ਮੈਗਜ਼ੀਨ ਛਪਦੇ ਹੋਣਗੇ ਨਾ, ਉਸ ਤੋਂ ਜ਼ਿਆਦਾ ਹੈਗੀ ਹੈ। ਮਤਲਬ ਜਿਹੜਾ ਡਾਟਾ ਕਹਿੰਦਾ ਵਾ ਕਿ ਖਰਬਾਂ ਦੀ ਤਾਦਾਦ 'ਚ ਕਾਲਾਂ ਹੁੰਦੀਆਂ ਨੇ WhatsApp ਤੇ, ਠੀਕ ਹੈ। ਉਹਦੇ 'ਚ ਅਗਰ ਅਸੀਂ ਪੰਜਾਬੀ ਸਪੀਕਰ ਜਿਹੜਾ ਕੋਈ 20 ਕਰੋੜ ਦੁਨੀਆ 'ਚ, ਪੂਰੀ ਇੰਡੀਆ, ਪਾਕਿਸਤਾਨ ਔਰ ਪੂਰੀ ਦੁਨੀਆ 'ਚ ਫੈਲਿਆ, ਉਹਦੀ ਅਗਰ ਤਾਦਾਦ ਲਈਏ ਤਾਂ ਸ਼ਾਇਦ ਅਰਬਾਂ 'ਚ ਉਹ ਵੌਇਸ ਮੈਸੇजेस ਕਰ ਰਿਹਾ ਵਾ, ਠੀਕ ਹੈ। ਔਰ ਜਿਹੜਾ ਵਾ ਉਹ AI ਲਰਨ ਕਰ ਰਹੀ ਹੈ। ਉਹ ਐਂਡ ਟੂ ਐਂਡ ਇਨਕ੍ਰਿਪਸ਼ਨ ਹੈ ਨਾ ਜਿਹੜੀ, ਉਹ ਵੀ ਆਪਣੀ ਹੱਦ ਤੱਕ ਠੀਕ ਹੈ, ਲੇਕਿਨ ਉਹ ਰੀਡ ਕਰ ਰਹੇ ਨੇ, ਉਹ ਇਨਕੋਡਡ ਫਾਰਮ ਹੋ ਕੇ ਫਿਰ ਉਹ ਅੱਗੇ ਉਹ ਕਲਾਸਿਸ ਬਣਾ ਕੇ ਨਾ ਉਹ ਲੈਂਗੁਏਜ ਨੂੰ ਰੀਡ ਕਰਦੇ ਉਹਨਾਂ ਦੇ AI। ਉਹ ਜਿਹੜਾ ਤੁਸੀਂ ਡੇਲੀ ਕਨਵਰਸੇਸ਼ਨ WhatsApp ਤੇ ਕਰ ਰਹੇ ਹੋ, ਉਹ AI ਨੂੰ ਉਹ ਸਿਖਾ ਰਹੇ ਨੇ। ਔਰ AI ਨੇ ਕੱਲ੍ਹ ਨੂੰ ਜਦੋਂ ਪੰਜਾਬੀ ਸਿੱਖਣੀ ਹੈ ਨਾ, ਉਹਨੇ ਉਹ ਸਿੱਖਣੀ ਹੈ ਜਿਹੜੀ ਅੱਜ ਮੁੰਡੇ ਕੁੜੀਆਂ ਜਵਾਨ ਆਪਣੇ ਕਾਲਾਂ 'ਤੇ ਕਰ ਰਹੇ ਨੇ, ਠੀਕ ਹੈ। ਔਰ ਤਹਿਰੀਕ ਉਹੀ ਜਿਹੜੀ ਕਾਮਯਾਬ ਹੋਏਗੀ ਜਿਹੜੀ ਇਹਨਾਂ ਐਡੀਆਂ ਵੱਡੀਆਂ ਜਿਹੜੇ ਵਿਚਾਲ ਆ ਰਹੇ ਨੇ ਉਹਨਾਂ ਦੇ ਨਾਲ ਆਪਣੇ ਆਪ ਨੂੰ ਅਲਾਈਨ ਕਰ ਲੇਗੀ। ਤੇ ਜਿਹੜਾ ਵਾ ਦੂਸਰੀ ਗੱਲ ਇਹ ਕਿ ਐਜ਼ ਅ ਲਿੰਗੁਇਸਟ ਮੈਂ ਨਹੀਂ ਸਮਝਦਾ ਕਿ ਰਿਟਨ ਲੈਂਗੁਏਜ ਜਿਹੜੀ ਉਹ ਲੈਂਗੁਏਜ ਹੁੰਦੀ ਹੈ ਔਰ ਸਕ੍ਰਿਪਟ ਕੋਈ ਚੀਜ਼ ਹੁੰਦੀ ਹੈ। ਲੈਂਗੁਏਜ ਉਹੀ ਹੁੰਦੀ ਹੈ ਜਿਹੜੀ ਸਪੋਕਨ ਹੁੰਦੀ ਹੈ, ਠੀਕ ਹੈ। ਐਜ਼ ਅ ਲਿੰਗੁਇਸਟ ਮੈਂ ਗੱਲ ਕਰਦਾ ਕਿਉਂਕਿ ਰਿਟਨ ਲੈਂਗੁਏਜ 5000 ਸਾਲ ਪਹਿਲਾਂ ਆਈ ਸੀ ਔਰ ਉਸ ਤੋਂ ਪਹਿਲਾਂ ਤਕਰੀਬਨ 2.5 ਲੱਖ ਸਾਲ ਪਹਿਲਾਂ ਸਪੋਕਨ ਲੈਂਗੁਏਜ ਹੀ ਐਗਜ਼ਿਸਟ ਕਰ ਰਹੀ ਸੀ। ਔਰ ਅਸਲ ਲੈਂਗੁਏਜ ਇਵੋਲਵ ਹੋਈ ਆ, ਪੋਲਿਸ਼ ਹੋਈ ਆ, ਜਿਹੜੀ ਉਹਦੀ ਸਾਰਾ ਉਹਦੀ ਗਰੋਥ ਹੋਈ ਆ, ਉਹ ਸਪੋਕਨ ਦੀ ਹੋਈ ਸੀ। ਔਰ ਰਿਟਨ ਲੈਂਗੁਏਜ ਚੰਦ ਲੋਕਾਂ ਨੇ, ਐਕਸਪਰਟਸ ਨੇ ਇਹ ਸੋਚਿਆ ਗਿਆ ਅਗਰ ਇਸ ਲਫ਼ਜ਼ ਨੂੰ ਇੱਦਾਂ ਲਿਖ ਲਈਏ ਤਾਂ ਇਸ ਆਵਾਜ਼ ਦਾ ਇਹ ਮਤਲਬ ਬਣ ਜਾਏਗਾ। ਤੇ ਉਹ ਜਿਹੜੀ ਸਪੋਕਨ ਲੈਂਗੁਏਜ ਹੈ ਨਾ, ਉਹ ਕਿੱਧਰ ਜਾ ਰਹੀ ਹੈ ਉਹ ਦੇਖਣਾ ਪਏਗਾ। ਅੱਛਾ, ਇਹਦੇ ਵਿੱਚ ਉਹ ਮੈਂ ਪਹਿਲਾਂ ਗੱਲ ਕਰ ਲਈ ਕਿ AI ਦਾ ਬੜਾ ਰੋਲ ਹੋਏਗਾ, ਠੀਕ ਹੈ। ਔਰ ਇੱਕ ਹੋਰ ਬਹੁਤ ਵੱਡਾ ਸ਼ਿਫਟ ਜਿਹੜਾ ਆ ਰਿਹਾ ਵਾ ਉਹ ਹੈ ਕਿ ਮੋਬਾਈਲ ਤੋਂ ਬਾਅਦ ਅੱਗੇ ਜਿਹੜਾ ਕੰਪਿਊਟਰ ਆ ਰਿਹਾ ਵਾ ਉਹ ਵੀਅਰੇਬਲ ਕੰਪਿਊਟਰ ਹੋਏਗਾ। ਜਾਂ ਤੁਹਾਡੀ ਉਹ ਐਨਕ ਵਰਗਾ ਹੋਏਗਾ, ਜਾਂ ਤੁਹਾਡੀ ਘੜੀ ਵਰਗਾ ਹੋਏਗਾ, ਜਾਂ ਹੋ ਸਕਦਾ ਅੰਗੂਠੀ ਵਰਗਾ ਹੋਏ। ਉਹ ਤੁਹਾਡੇ ਜਿਸਮ ਦਾ ਹਿੱਸਾ ਬਣ ਜਾਏਗਾ। ਮਤਲਬ ਜਿੱਦਾਂ ਸਾਡੀ ਜੀਭ ਹੈਗੀ ਹੈ, ਜਿੱਦਾਂ ਸਾਡੇ ਕੰਨ ਹੈਗੇ ਆ ਜਿਹੜਾ ਕਿ ਅਸੀਂ ਕਮਿਊਨੀਕੇਸ਼ਨ ਵਾਸਤੇ ਯੂਜ਼ ਕਰ ਰਹੇ ਹਾਂ, ਉਹ ਸਾਡੇ ਜਿਸਮ ਦਾ ਹਿੱਸਾ ਬਣ ਕੇ ਉਹ ਇਹਨੂੰ ਐਕਸਟੈਂਡ ਕਰੇਗਾ।
ਔਰ ਲੈਂਗੁਏਜ ਦੇ ਜਿਹੜੇ ਬੈਰੀਅਰ ਸੀਗੇ ਕਿ ਮੇਰੇ ਸਾਹਮਣੇ ਕੋਈ ਬੈਠਾ ਮੈਂ ਫਿਰ ਗੱਲ ਕਰ ਸਕਦਾ ਵਾਂ ਜਾਂ ਮੈਨੂੰ ਮੋਬਾਈਲ ਚਾਹੀਦਾ ਵਾ ਫਿਰ ਮੈਂ ਗੱਲ ਕਰ ਸਕਦਾ ਵਾਂ, ਉਹ ਵੀ ਖਤਮ ਹੋ ਜਾਣਗੇ। ਕਿਉਂਕਿ ਅਗਰ ਸਾਰੇ ਜਿਹੜੇ ਨੇ, ਇਹ ਮੈਂ ਗੱਲਾਂ ਕਰ ਰਿਹਾ ਵਾਂ ਅਗਲੇ 5-10 ਸਾਲ ਦੀਆਂ ਨਹੀਂ, ਅਗਲੇ 1 ਜਾਂ 2 ਜਨਰੇਸ਼ਨ ਦੀਆਂ ਜਿਹੜੀਆਂ ਤਬਦੀਲੀਆਂ ਉਹਨਾਂ ਦੀਆਂ, ਤੇ ਉਹ ਜਿਹੜੇ ਵੀਅਰੇਬਲ ਕੰਪਿਊਟਰਸ ਹੋਣਗੇ ਉਹ ਸਾਡੇ ਜਿਸਮ ਦਾ ਇੱਦਾਂ ਹਿੱਸਾ ਹੋਣਗੇ ਜਿੱਦਾਂ ਸਾਡੀ ਜੀਭ ਸਾਡੇ ਜਿਸਮ ਦਾ ਹਿੱਸਾ ਹੈ। ਉਹ 24 ਘੰਟੇ ਸਾਡੇ ਨਾਲ ਹੋਣਗੇ ਔਰ ਉਹਦੇ ਥਰੂ ਜਿਹੜੀ ਲੈਂਗੁਏਜ ਹੋਏਗੀ ਨਾ, ਉਹ ਲੈਂਗੁਏਜ ਹੋਏਗੀ, ਉਹ ਮਸ਼ੀਨਾਂ, ਉਹ AI, ਉਹ ਕੰਪਿਊਟਰਸ, ਉਹ ਜ਼ੁਬਾਨ ਉਹ ਬੋਲਣਗੇ ਜਿਹੜੀ ਜ਼ੁਬਾਨ ਅੱਜ ਆਮ ਬੰਦਾ ਬੋਲ ਰਿਹਾ ਵਾ, ਔਰ ਉਹ ਡਾਟਾ ਕਲੈਕਟ ਹੋ ਰਿਹਾ ਵਾ, ਡਾਟਾ ਮਾਈਨ ਹੋ ਰਿਹਾ ਵਾ, ਉਹ AI ਸਿੱਖ ਰਹੀ ਹੈ ਔਰ ਉਹੀ ਜ਼ੁਬਾਨ ਉਹ ਬੋਲੇਗੀ। ਠੀਕ ਆ, ਉਹ ਇਹ ਜਿਹੜਾ ਪ੍ਰਿੰਟਡ ਪੇਪਰ ਆ ਉਹ ਤੇ ਨਹੀਂ AI ਸਿੱਖ ਹੀ ਨਹੀਂ ਰਹੀ, ਉਹ ਨਾ ਹੀ ਉਹਨੂੰ ਉਹਦੀ ਪਰਵਾਹ ਆ। ਉਹ ਸਪੋਕਨ ਲੈਂਗੁਏਜ ਨੂੰ ਰੀਅਲ ਟਾਈਮ ਟਰਾਂਸਲੇਸ਼ਨ ਆ ਗਈ ਹੈ ਔਰ ਪ੍ਰੋਬੇਬਲੀ ਅਗਲੇ 10-15 ਸਾਲ 'ਚ ਉਰਦੂ ਔਰ ਪੰਜਾਬੀ ਔਰ ਸਿੰਧੀ ਦੀ ਵੀ ਆ ਜਾਏਗੀ। ਮਤਲਬ ਵੱਡੀਆਂ ਲੈਂਗੁਏਜਸ ਦੇ ਵਿੱਚ ਰੀਅਲ ਟਾਈਮ, ਮੈਂ ਸਪੋਟੀਫਾਈ ਨੇ ਰੀਸੈਂਟਲੀ ਲਾਂਚ ਕੀਤਾ ਵਾ ਜਿਹਦੇ ਵਿੱਚ ਪੋਡਕਾਸਟ ਕਰਨੇ ਵਾਲਾ ਬੋਲੇਗਾ ਇੰਗਲਿਸ਼ ਦੇ ਵਿੱਚ, ਮੈਂ ਚਾਹੇ ਉਹ ਪੰਜਾਬੀ 'ਚ ਸੁਣਾ ਤੇ ਚਾਹੇ ਉਹ ਮੈਂ ਉਰਦੂ 'ਚ ਸੁਣਾ ਤੇ ਚਾਹੇ ਜਿਹੜਾ ਮੇਰਾ ਦਿਲ ਕਰਦਾ, ਉਹ ਰੀਅਲ ਟਾਈਮ ਉਹ ਬੋਲ ਕੁਛ ਹੋ ਰਿਹਾ ਹੈਗਾ ਲੇਕਿਨ ਮੈਂ ਆਪਣੀ ਪਸੰਦ ਦੀ ਲੈਂਗੁਏਜ ਸੁਣਾਂਗਾ। ਮਤਲਬ ਹਜੇ ਵੱਡੀਆਂ 2-4 ਲੈਂਗੁਏਜਸ ਹੀ ਆ ਲੇਕਿਨ ਜ਼ਾਹਿਰ ਹੈ ਛੋਟੀਆਂ ਲੈਂਗੁਏਜਸ ਨੇ ਅਨਕਰੀਬ ਇੱਧਰ ਨੂੰ ਆ ਜਾਣਾ। ਇਹ ਜਿਹੜੀਆਂ ਚੇਂਜਸ ਨੇ ਮਤਲਬ ਟੈਕਨੋਲੋਜੀ ਔਰ AI ਔਰ ਜਿਹੜੀ ਸਪੋਕਨ ਲੈਂਗੁਏਜ ਜਿੱਧਰ ਨੂੰ ਜਾ ਰਹੀ ਹੈ, ਇਹ 3 ਲੈਂਗੁਏਜਸ ਨਾਲ ਪੰਜਾਬੀ ਅਗਰ ਅਲਾਈਨ ਹੋਏਗੀ ਨਾ ਤੇ ਜਿਹੜਾ ਵਾ ਉਹ ਜ਼ਿਆਦਾ ਚੀਜ਼ਾਂ ਆਲਰੇਡੀ ਰਹੀਆਂ ਨੇ। ਅਸੀਂ ਆਪਣੇ ਆਪ ਨੂੰ ਅਲਾਈਨ ਕਰੀਏ ਜਾਂ ਨਾ ਕਰੀਏ ਉਹਦੇ ਨਾਲ ਫਰਕ ਨਹੀਂ ਪੈਣਾ, ਚੀਜ਼ਾਂ ਜਾਣੀਆਂ ਉਧਰ ਨੂੰ ਹੀ ਹੈ। ਲੇਕਿਨ ਅਗਰ ਅਸੀਂ ਅਲਾਈਨ ਕਰਾਂਗੇ ਨਾ ਤੇ ਅਸੀਂ ਆਪਣਾ ਜਿਹੜਾ ਵਿਰਸਾ ਮਹਿਫੂਜ਼ ਕਰਨੇ ਦੀ ਕੋਸ਼ਿਸ਼ ਕਰ ਰਹੇ ਹਾਂ। ਮਤਲਬ ਅਗਰ ਮੈਂ ਪੂਰੀ એનર્ਜੀ ਲਾ ਕੇ ਇੱਕ ਪੇਪਰ ਤੇ ਪ੍ਰਿੰਟਡ ਮੈਗਜ਼ੀਨ ਛਾਪ ਰਿਹਾ ਨਾ, ਅਗਰ ਮੈਂ ਉਹੀ ਵਿਰਸਾ ਜਿਹੜਾ ਮੈਂ ਉਹਦੇ 'ਚ ਕੋਈ ਲੋਕ ਕਹਾਣੀਆਂ ਛਾਪ ਰਿਹਾ ਜਾਂ ਮੈਂ ਪੋਇਟਰੀ ਛਾਪ ਰਿਹਾ ਜਾਂ ਮੈਂ ਕੁਛ ਹੋਰ ਛਾਪ ਰਿਹਾ, ਅਗਰ ਉਹੀ ਮੈਂ ਵੀਲੌਗਸ ਦੇ ਵਿੱਚ ਚਲਾ ਜਾਵਾਂ, ਅਗਰ ਉਹੀ ਮੈਂ ਡਾਕੂਮੈਂਟਰੀ ਫਾਰਮੇਟ 'ਚ ਚਲਾ ਜਾਵਾਂ, ਵੀਡੀਓ ਫਾਰਮੇਟ 'ਚ ਚਲਾ ਜਾਵਾਂ ਜਾਂ ਮੈਂ ਪੋਡਕਾਸਟ ਚਲਾ ਜਾਵਾਂ, ਉਹ ਵਿਰਸਾ ਅਲਾਈਨ ਹੋ ਜਾਏਗਾ ਚੇਂਜਸ ਦੇ ਨਾਲ ਔਰ ਮਹਿਫੂਜ਼ ਹੋ ਜਾਏਗਾ। ਠੀਕ ਹੈ, ਇਹ ਤਾਂ 3 ਵੱਡੀਆਂ ਤਬਦੀਲੀਆਂ। ਅੱਛਾ, ਉਹਦੇ ਵਿੱਚ ਫਿਰ ਜਿਹੜੀ ਪਿਛਲੇ ਸੈਸ਼ਨ 'ਚ ਗੱਲ ਹੋਈ ਕਿ ਸਾਡੀ ਜਿਹੜੀ ਵੰਡ ਹੈਗੀ ਹੈ ਉਹ ਉਧਰ ਗੁਰਮੁਖੀ ਹੈ ਤੇ ਇੱਧਰ ਸਾਡੀ ਸ਼ਾਹਮੁਖੀ ਹੈ, ਨਾ ਅਸੀਂ ਉਹ ਪੜ੍ਹ ਸਕਦੇ ਹਾਂ ਤੇ ਨਾ ਉਹ ਸਾਡੀ ਪੜ੍ਹ ਸਕਦੇ ਆ। ਚੰਦ ਲੋਕ ਜਿਹੜੇ ਦੋਨੋਂ ਸਿੱਖ ਲੈਂਦੇ ਆਪਣੀ ਐਫਰਟ ਨਾਲ, ਲੇਕਿਨ ਉਹ ਚੰਦ ਹਜ਼ਾਰ ਹੋਣਗੇ ਸ਼ਾਇਦ 20 ਕਰੋੜ ਦੇ ਵਿੱਚੋਂ। ਉਹਦਾ ਹੱਲ ਮੈਂ ਸਟਰੋਂਗਲੀ ਐਗਰੀ ਕਰਦਾ ਸੁਹੇਲ ਵੜੈਚ ਸਾਹਿਬ ਨਾਲ, ਸਾਨੂੰ ਰੋਮਨ ਅਡਾਪਟ ਕਰ ਲੈਣੀ ਚਾਹੀਦੀ ਹੈ। ਉਹਦੀ ਸਿਰਫ ਇਹ ਵਜ੍ਹਾ ਨਹੀਂ ਕਿ ਸਾਡੀ ਕਮਿਊਨੀਕੇਸ਼ਨ ਦਾ ਗੈਪ ਖਤਮ ਹੋ ਜਾਏਗਾ, ਉਹ ਖਤਮ ਹੋ ਜਾਏਗਾ, ਬਾਰਡਰ ਬੇਮਾਇਨੀ ਹੋ ਜਾਏਗਾ। ਇਹ 47 ਦੀ ਵੰਡ ਆ ਉਹ ਬੇਮਾਇਨੀ ਹੋ ਜਾਏਗੀ ਅਗਰ ਉਧਰਲਾ ਬੰਦਾ ਔਰ ਇੱਧਰਲਾ ਬੰਦਾ ਇੱਕ ਹੀ ਸ਼ਹਿਰ ਪੜ੍ਹ ਰਹੇ ਨੇ ਤੇ ਉਹ ਵੰਡ ਖਤਮ ਹੋ ਜਾਏਗੀ। ਉਹਦੀ ਵਜ੍ਹਾ ਇੱਕ ਹੋਰ ਵੀ ਆ, ਰੋਮਨ ਅਡਾਪਟ ਮਤਲਬ ਇਹਦੇ 'ਚ ਮੈਂ ਆਪਣੀ ਪ੍ਰੋਫੈਸ਼ਨਲ ਲਾਈਫ 'ਚ ਜਿਹੜਾ ਮੈਂ ਲਰਨ ਕੀਤਾ ਉਹਦੀ ਇੱਕ ਮਿਸਾਲ ਦਾਂਗਾ। ਇੰਡੋਨੇਸ਼ੀਆ ਜਦੋਂ ਆਜ਼ਾਦ ਹੋਇਆ ਉਹਨਾਂ ਨੇ ਰੋਮਨ ਸਕ੍ਰਿਪਟ ਅਡਾਪਟ ਕਰ ਲਿਆ। ਉਹ ਮਤਲਬ ਲੈਂਗੁਏਜ ਜਿਹੜੀ ਆ ਬਤੌਰ ਐਜ਼ ਏ ਸਾਇੰਸ ਆਫ ਲੈਂਗੁਏਜ ਅਗਰ ਦੇਖੋ ਨਾ, ਲਿੰਗੁਇਸਟਿਕਸ ਦੇ ਪੁਆਇੰਟ ਆਫ ਵਿਊ ਨਾ, ਸਕ੍ਰਿਪਟ ਇਜ਼ ਨਥਿੰਗ। ਇਹ ਇੱਕ ਬੰਦਾ ਹੀ ਹੁੰਦਾ, ਉਹਦਾ ਕੱਪੜਾ ਜਿਹੜਾ ਮਰਜ਼ੀ ਪਾਇਆ ਹੋਵੇ, ਅਸੀਂ ਧੋਤੀ ਲਾ ਕੇ ਪੈਂਟ ਸ਼ਰਟ ਪਾ ਲਈ, ਲੇਕਿਨ ਪੰਜਾਬੀ ਤੇ ਅਸੀਂ ਅੱਜ ਵੀ ਹੈਗੇ ਹਾਂ। ਸਕ੍ਰਿਪਟ ਦਾ ਲੈਂਗੁਏਜ 'ਚ ਕੋਈ ਫਰਕ ਨਹੀਂ ਪੈਂਦਾ। ਲੈਂਗੁਏਜ ਦੀ ਨਾ ਸਿਹਤ 'ਤੇ ਫਰਕ ਪੈਂਦਾ, ਨਾ ਉਹ ਅੱਛੀ ਹੁੰਦੀ ਨਾ ਉਹ ਬੁਰੀ ਹੁੰਦੀ, ਉਹਦਾ ਜਸਟ ਇੱਕ ਇਜ਼ਹਾਰ ਹੈ। ਅਗਰ ਅਸੀਂ ਰੋਮਨ ਅਡਾਪਟ ਕਰ ਲਈ ਉਹਦੇ 'ਚ ਨਾ ਸਿਰਫ ਸਾਡਾ ਕਮਿਊਨੀਕੇਸ਼ਨ ਬੈਰੀਅਰ ਖਤਮ ਹੋ ਜਾਏਗਾ, ਜਿਹੜਾ ਬਾਰਡਰ ਖਿੱਚ ਗਿਆ ਸੀ ਗੋਰਾ, ਉਹਦੇ ਨਾਲ ਜਿਹੜੀ ਪਿਛਲੇ 50 ਸਾਲ ਦੇ ਵਿੱਚ ਰੋਮਨ ਸਕ੍ਰਿਪਟ 'ਚ ਡਿਵੈਲਪਮੈਂਟਸ ਹੋਈਆਂ ਨੇ ਉਹ ਸਾਡੀ ਲੈਂਗੁਏਜ ਫਾਇਦਾ ਉਠਾ ਸਕਦੀ ਉਹਦੇ ਤੋਂ। ਡਿਵੈਲਪਮੈਂਟ ਤੋਂ ਕੀ ਮੁਰਾਦ ਹੈ? ਮਸਲਨ ਜਿਹੜਾ ਹੁਣ ਅਸੀਂ ਸ਼ਾਇਦ ਗੁਰਮੁਖੀ 'ਚੋਂ ਮਸਾਇਲ ਨਹੀਂ ਹੈਗੇ, ਲੇਕਿਨ ਸ਼ਾਹਮੁਖੀ ਜਿਹੜੀ ਉਹ ਸੱਜੇ ਤੋਂ ਖੱਬੇ ਆ। ਹੁਣ ਜਿਹੜਾ ਗੋਰੇ ਨੇ ਸਿਸਟਮ ਡਿਵੈਲਪ ਕੀਤੇ ਆ ਨਾ ਪਿਛਲੇ 50 ਸਾਲ 'ਚ, ਸਿਲੀਕਨ ਵੈਲੀ ਨੇ ਜਿੰਨਾ ਕੰਮ ਕੀਤਾ ਉਹ ਸਾਰੀ ਦੀ ਸਾਰੀ ਡਿਵੈਲਪਮੈਂਟ ਲੈਫਟ ਟੂ ਰਾਈਟ ਵਾਸਤੇ ਹੋਈ ਹੈ। ਠੀਕ ਹੈ, ਜਦੋਂ ਉਹਨੂੰ ਤੁਸੀਂ ਰਾਈਟ ਟੂ ਲੈਫਟ ਕਰਨਾ ਪੈਂਦਾ ਨਾ, ਰਿਸੋਰਸਿਸ ਬਹੁਤ ਜ਼ਿਆਦਾ ਖਰਚ ਹੁੰਦੇ ਆ। ਮੈਂ ਆਪਣੀ ਪਰਸਨਲ ਲਾਈਫ 'ਚ ਇੱਕ ਮਿਸਾਲ ਦਾਂਗਾ। ਜਦੋਂ ਇਲੈਕਸ਼ਨ ਹੋ ਰਿਹਾ ਸੀ ਤੇ ਫੇਸਬੁੱਕ ਦਾ ਇੱਕ ਪੂਰਾ ਗਰੁੱਪ ਹੈਗਾ ਜਿਹੜਾ ਗਵਰਨਮੈਂਟ ਵਾਸਤੇ, ਔਰ ਉਹਦਾ ਗਵਰਨਮੈਂਟ ਐਂਡ ਐਡਵੋਕੇਸੀ ਗਰੁੱਪ ਉਹਨੂੰ ਕਹਿੰਦੇ ਆ, ਉਹਨਾਂ ਦੀ ਅਲੱਗ ਵੈਬਸਾਈਟ ਹੈਗੀ ਹੈ। ਉਹ ਡਾਟਾ ਛਾਪਦੇ ਆ ਕਿ MNA ਨੇ ਅਗਰ ਪੇਜ ਬਣਾਇਆ ਵਾ ਉਹ ਕਿੱਦਾਂ ਚਲਾਉਣਾ ਵਾ, ਉਹਨੇ ਆਪਣੀ ਕੰਪੇਨ ਕਿੱਦਾਂ ਕਰਨੀ ਆ। ਉਹਨਾਂ ਨੇ ਉਹ ਉਰਦੂ 'ਚ ਕੀਤਾ ਤੇ ਮੈਂ ਮਤਲਬ ਉਹ ਉਰਦੂ ਦਾ ਜਿਹੜਾ ਟੀਮ ਸੀ ਮੇਰੇ ਅੰਡਰ ਸੀ, ਮੈਂ ਉਹਨੂੰ ਰਿਵਾਈਜ਼ ਕਰਕੇ ਭੇਜਤਾ ਉਹਨਾਂ ਨੂੰ, ਉਹਨਾਂ ਨੇ ਉਹਨੂੰ ਛਾਪਤਾ, ਮੀਨਸ ਲਾਈਵ ਹੋ ਗਿਆ ਉਹ ਵੈਬਸਾਈਟ 'ਤੇ। ਉਹ ਮੈਂ ਜਦੋਂ ਜਾ ਕੇ ਦੇਖਿਆ ਤੇ ਜਿਹੜੀ ਇੰਗਲਿਸ਼ ਟੈਕਸਟ ਸੀ ਉਹ ਖੱਬੇ ਸੀਗੀ, ਉਧਰ ਉਹਨਾਂ ਨੇ ਡਾਟਾ ਔਰ ਗ੍ਰਾਫ ਔਰ ਡਾਇਆਗ੍ਰਾਮਸ ਔਰ ਬਣਾਈਆਂ ਹੋਈਆਂ ਸੀ ਸੱਜੇ ਪਾਸੇ। ਉਹ ਸਾਰੀ ਦੀ ਸਾਰੀ ਟੈਕਸਟ ਸੱਜੇ ਪਾਸੇ ਆ ਗਈ, ਲੇਕਿਨ ਜਿਹੜਾ ਪੇਜ ਦੀ ਬਾਕੀ ਲੇਆਊਟ ਸੀ ਔਰ ਡਾਇਆਗ੍ਰਾਮ ਸੀ ਉਹ ਵੀ ਸੱਜੇ ਪਾਸੇ। ਹੁਣ ਖੱਬਾ ਪਾਸਾ ਖਾਲੀ ਪਿਆ ਹੈ ਤੇ ਡਾਇਆਗ੍ਰਾਮ ਦੇ ਉੱਤੇ ਤਹਿਰੀਰ ਆ ਗਈ ਹੈ। ਠੀਕ ਹੈ, ਮੈਂ ਜਿਹੜਾ ਇੰਜੀਨੀਅਰ ਸੀ ਉਹ ਉਸ ਟੀਮ ਨੂੰ ਈਮੇਲ ਕੀਤੀ। ਉਹ ਹੁਣ ਮਸਲਾ ਇਹ ਆ ਕਿ
ਉਹ ਆਲਰੇਡੀ ਜਿਹੜੇ ਰਿਸੋਰਸਸ ਸਪੈਂਡ ਕਰ ਰਹੇ ਉਹ ਇਹ ਤੋਂ ਪ੍ਰੋਫਿਟ ਨਹੀਂ ਲੈ ਰਿਹਾ, ਉਹ ਇਸ ਵਾਸਤੇ ਕਰ ਰਿਹਾ ਕਿ ਫਿਊਚਰ ਵਾਸਤੇ, ਠੀਕ ਹੈ। ਮਤਲਬ ਉਰਦੂ ਦੇ ਵਿੱਚ ਅਗਰ ਮਾਈਕਰੋਸਾਫਟ ਨੇ ਵਿੰਡੋਜ਼ ਕੀਤੀਆਂ, ਉਹਨਾਂ ਨੇ ਉਹ ਤੋਂ ਕੋਈ ਪ੍ਰੋਫਿਟ ਨਹੀਂ ਲਿਆ, ਕਿਉਂਕਿ ਉਰਦੂ ਵੈਸੇ ਹੀ ਸਾਡੇ ਤਾਂ ਖਰੀਦਦੇ ਹੀ ਨਹੀਂ ਇੱਥੇ ਵਿੰਡੋਜ਼, ਤੇ ਉਰਦੂ 'ਚ ਯੂਜ਼ ਵੀ ਨਹੀਂ ਕਰ ਰਿਹਾ ਕੋਈ, ਉਹ ਬੇਸਿਕਲੀ ਫਿਊਚਰ ਦੇ ਪੁਆਇੰਟ ਆਫ ਵਿਊ ਨਾਲ ਕਰਦੇ ਆ। ਉਹ ਹੁਣ ਸਪੈਸ਼ਲ ਉਹਨਾਂ ਨੂੰ ਇੱਕ ਉੱਥੇ ਇੰਜੀਨੀਅਰ ਬਿਠਾਉਣਾ ਪਿਆ, ਜਿਹਨੇ ਉਹ ਪੇਜ ਦੀ ਉਹਨੇ ਉਹ ਫੋਟੋਆਂ ਚੁੱਕ ਕੇ ਫਿਰ ਖੱਬੇ ਪਾਸੇ ਕੀਤੀਆਂ, ਟੈਕਸਟ ਸੱਜੇ ਪਾਸੇ ਸੀ। ਕਹਿਣੇ ਦਾ ਮਤਲਬ ਇਹ ਕਿ ਪੂਰਾ ਇੱਕ ਗਲੋਬਲ ਇਨਫਰਾਸਟ੍ਰਕਚਰ ਡਿਵੈਲਪ ਹੋ ਚੁੱਕਿਆ ਵਾ, ਜਿਹੜਾ ਲੈਫਟ ਟੂ ਰਾਈਟ ਅਲਾਈਨਡ ਹੈ। ਜਸਟ ਅਸੀਂ ਸਕ੍ਰਿਪਟ ਅਗਰ ਅਡਾਪਟ ਕਰਾਂਗੇ ਰੋਮਨਸ, ਅਸੀਂ ਉਹ ਸਾਰਾ 50 ਸਾਲ ਦਾ ਇਨਫਰਾਸਟ੍ਰਕਚਰ ਜਿਹੜਾ ਉਹਦਾ ਬੈਨੀਫਿਟ ਅਸੀਂ ਲੈ ਸਕਦੇ ਹਾਂ, ਠੀਕ ਹੈ। ਮੈਂ ਇਹ ਟੈਕਨੀਕਲ ਗੱਲਾਂ ਹੋਰ ਵੀ ਬਹੁਤ ਮੈਂ ਜਾ ਸਕਦਾ, ਲੇਕਿਨ ਉਹ ਸ਼ਾਇਦ ਇੰਨੀਆਂ ਨਹੀਂ ਹੋ ਗਈਆਂ। ਕਹਿਣ ਦਾ ਮਤਲਬ ਇਹ ਕਿ ਉਹ ਜਿਹੜਾ 50 ਸਾਲ ਜੋ ਵੀ ਡਿਵੈਲਪ ਹੋਇਆ ਵਾ ਉਹ ਰੋਮਨਾਈਜ਼ਡ ਆ, ਉਹ ਲੈਫਟ ਟੂ ਰਾਈਟ ਆ, ਔਰ ਅਸੀਂ ਰੋਮਨ ਸਕ੍ਰਿਪਟ ਅਡਾਪਟ ਕਰਕੇ ਉਹ ਸਾਰਾ ਬੈਨੀਫਿਟ ਲੈ ਸਕਦੇ ਹਾਂ। ਅੱਛਾ, ਦੂਸਰੀ ਗੱਲ ਇਹ ਕਿ ਜਿਹੜਾ ਵਾ ਇਹਦੇ 'ਚ ਤੀਸਰਾ ਪੁਆਇੰਟ ਫਿਰ ਜਿਹੜਾ ਵਾ ਉਹਦੇ ਨਾਲ ਮੈਂ ਗੱਲ ਖਤਮ ਕਰਾਂਗਾ, ਕੰਕਲੂਡਿੰਗ ਰਿਮਾਰਕਸ ਦੇਵਾਂਗਾ ਕਿ ਅਗਰ ਅਸੀਂ ਇਹ ਰੋਮਨ ਅਡਾਪਟ ਕਰੀਏ ਜਾਂ ਨਾ ਕਰੀਏ ਨਾ, ਇਹ ਜਨਰੇਸ਼ਨ ਜਿਹੜੀ ਮੌਜੂਦਾ ਉਹ ਆਲਰੇਡੀ ਕਰ ਰਹੀ ਹੈ। ਮੈਂ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੇ ਸਟੂਡੈਂਟਸ ਹੈਗੇ ਆ, ਉਹਨਾਂ ਨੇ ਮੇਰਾ ਸ਼ੌਕ ਫਿਲਮਾਂ ਦਾ ਵੀ ਹੈਗਾ, ਤੇ ਮੈਂ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੇ ਫਿਲਮ ਮੇਕਿੰਗ ਦੇ ਸਟੂਡੈਂਟ ਸੀ, ਉਹਨਾਂ ਨਾਲ ਮੈਂ ਕੋਲੈਬੋਰੇਟ ਕੀਤਾ ਤੇ ਉਹ ਸਕ੍ਰਿਪਟ ਲੈ ਕੇ ਆਏ, 50 ਸਫ਼ਿਆਂ ਦਾ ਸਕ੍ਰਿਪਟ ਆ। तो मैं जो स्क्रिप्ट देखा तो रोमन ਦੇ ਵਿੱਚ ਲਿਖਿਆ ਹੋਇਆ 50 ਦਾ 50 ਆਖਰੀ ਗੱਲ। ਤੇ ਉਹ ਮੈਂ ਕਿਹਾ ਇਹ ਕੀ, ਉਹ ਕਹਿੰਦੇ ਸਾਨੂੰ ਉਰਦੂ ਤੇ ਟਾਈਪ ਹੀ ਨਹੀਂ ਕਰਨੀ ਆਉਂਦੀ, ਅਸੀਂ ਤੇ ਇਹਦੇ 'ਚ ਲਿਖੀਦਾ। ਅੱਛਾ, ਇਹ ਤੇ ਹੈ ਉਹ ਜਸਟ ਉਹ ਪ੍ਰੋਫੈਸ਼ਨਲ ਕੰਮ ਵਾਸਤੇ। ਜਿਹੜੇ ਟੈਕਸਟਿੰਗ ਮੈਸੇਜਿੰਗ ਹੁੰਦੀ ਆ ਉਹ ਜ਼ਿਆਦਾਤਰ ਜਿਹੜੀ ਉਹ ਰੋਮਨ ਸਕ੍ਰਿਪਟ 'ਚ ਹੋ ਰਹੀ ਆ, ਔਰ ਉਹ ਲੈਂਗੁਏਜ ਜਿੱਦਾਂ ਮੈਂ ਪਹਿਲਾਂ ਕਿਹਾ AI ਸਿਸਟਮਸ ਉਹ ਲਰਨ ਕਰ ਰਹੇ ਨੇ ਲੈਂਗੁਏਜ, ਮਤਲਬ ਚੀਜ਼ਾਂ ਆਲਰੇਡੀ ਉੱਧਰ ਜਾ ਰਹੀਆਂ। ਅਗਰ ਅਸੀਂ ਆਪਣੇ ਆਪ ਨੂੰ ਅਲਾਈਨ ਕਰਾਂਗੇ ਤਾਂ ਉਹ ਸਾਡਾ ਹੀ ਬੈਨੀਫਿਟ ਹੋਏਗਾ, ਠੀਕ ਹੈ। ਤੇ ਇਹਦੇ ਨਾਲ ਹੀ ਮੈਂ ਆਪਣੀ ਗੱਲ ਖਤਮ ਕਰਾਂਗਾ, ਠੀਕ ਹੈ। ਤੇ ਗੱਲ ਮੁੱਕਦੀ ਇਹ ਹੈਗੀ ਹੈ ਕਿ ਟੈਕਨੋਲੋਜੀ ਜਿਹੜੀ ਆ ਉਹ ਇੱਕ ਐਸਾ ਸ਼ਿਫਟ ਲੈ ਕੇ ਆ ਰਹੀ ਹੈ ਪੰਜਾਬ ਦੇ ਵਿੱਚ ਜਿਹੜਾ 5000 ਸਾਲ 'ਚ ਨਹੀਂ ਹੋਇਆ, ਔਰ ਅਗਰ ਅਸੀਂ ਉਹਦੇ ਨਾਲ ਆਪਣੇ ਆਪ ਨੂੰ ਅਲਾਈਨ ਕਰ ਲਾਂਗੇ ਤੇ ਉਹਦੇ ਨਾਲ ਸਾਡੀ ਤਹਿਰੀਕ ਦੀ ਰਫ਼ਤਾਰ 10 ਗੁਣਾ ਜ਼ਿਆਦਾ ਹੋ ਜਾਏਗੀ। ਤੇ ਜਿਹੜਾ ਅਸੀਂ ਵਿਰਸੇ ਨੂੰ ਮਹਿਫੂਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਆਲਰੇਡੀ ਜਿਹੜਾ ਵਾ ਉਹਦੇ ਨਾਲ ਅਲਾਈਨ ਹੋ ਜਾਏਗਾ। ਬਹੁਤ ਸ਼ੁਕਰੀਆ। ਲਓ ਜੀ, ਉਹ ਪੰਜਾਬੀ ਕਹਿੰਦੇ ਨੇ ਕਿ ਸੂਈ 20 ਤੇ ਅਤੇ ਕੰਮ 30 ਤੇ ਹੈ। ਤੇ ਭਈ ਹੁਣ ਇੰਜ ਹਾਂ ਵਾ ਬੀਬਾ, ਮੈਂ ਪੇਪਰ ਨਹੀਂ ਪੜ੍ਹਿਆ ਕਿਉਂਕਿ ਟਾਈਮ ਥੋੜਾ ਸੀ, ਤੇ ਪੇਪਰ ਮੇਰੇ ਕੋਲ ਨਾ ਕਾਪੀ ਹੈਗੀ, ਅਗਰ ਕੋਈ ਇੰਟਰਸਟਡ ਹੋਵੇ ਤੇ ਉਹ ਲੈ ਲਵੇ। ਹਾਂ, ਇਹਨਾਂ ਨੇ ਕਿਹਾ ਕਿ ਉਹ ਜਿਹੜਾ ਇਹਨਾਂ ਨੇ ਡਿਟੇਲ ਪੇਪਰ ਲਿਖਿਆ ਸੀ ਉਹ ਨਹੀਂ ਪੜ੍ਹਿਆ, ਜੇ ਕੋਈ ਇੰਟਰਸਟ ਰੱਖਦਾ ਤਾਂ ਇਹਨਾਂ ਕੋਲ ਉਹ ਕਾਪੀ ਲੈ ਸਕਦਾ ਹੈ। ਬੜੀ ਵਧੀਆ ਗੱਲ ਹੈ। ਹੋ ਸਕਦਾ ਹੈ ਤੁਸੀਂ ਆਪਣਾ ਨੰਬਰ ਦੇ ਦਿਓ ਤਾਂ PDF ਕਰ ਦੇਣਗੇ। ਜੇ ਜ਼ਿਆਦਾ ਕਾਪੀਆਂ ਲਈ ਹੈ ਨੇ ਤਾਂ ਫਿਰ ਤੇ ਚਲੋ ਕਾਪੀ ਵੀ ਦੇ ਦਿਓ। ਜਿਸਲੇ ਮੁੱਕ ਜਾਣਾ ਤੇ ਮੇਰੇ ਵੱਲੋਂ PDF ਕਰ ਦੇਣਾ। ਅੱਛਾ, ਹੁਣ ਨੋਈਅਤ ਇਹ ਹੈ ਕਿ ਜਿਵੇਂ ਉਹ ਕਹਿੰਦੇ ਚੱਟ ਮੰਗਣੀ ਤੇ ਪੱਟ ਵਿਆਹ ਕਰਨ ਵਾਲੀ ਗੱਲ ਹੋ ਗਈ। ਉਹ ਇੰਝ ਹੈ ਕਿ ਸਾਡੇ ਕੋਲ ਸੈਸ਼ਨਸ ਜਿਹੜੇ ਨੇ, ਮੈਂ ਵੀ ਜ਼ਿਆਦਾ ਲੰਬੀ ਗੱਲ ਕਰਾਂਗਾ ਤੇ ਉਹ ਮੈਂ ਆਪਣੀ ਉਹ ਸਾਰੀ ਸੂਰਤ ਹਾਲ ਦੇ ਅਗੇਂਸਟ ਗੱਲ ਕਰਾਂਗਾ। ਇੰਨਾ ਹੈ ਕਿ ਸਾਡੇ ਕੋਲ ਸੈਸ਼ਨਸ ਜਿਹੜੇ ਨੇ ਉਹਨਾਂ ਦੇ ਵਿੱਚ ਕੋਈ ਅਦਲਾ ਬਦਲੀ ਹੋਈ ਹੈ। ਬਹੁਤ ਸਾਰੇ ਸੈਸ਼ਨ ਜਿਹੜੇ 3-4 ਸੈਸ਼ਨ ਜਿਹੜੇ ਥੱਲੇ ਹੋਣੇ ਸਨ ਉਹ ਉੱਤੇ ਸ਼ਿਫਟ ਹੋ ਗਏ, ਅਤੇ ਬੱਚਿਆਂ ਦੇ ਤਕਰੀਰੀ ਮੁਕਾਬਲੇ ਔਰ ਇਹ ਉਹ ਸਾਰਾ ਕੁਝ ਚੱਲ ਰਿਹਾ। ਅਤੇ ਸਾਨੂੰ ਇੱਥੇ ਹੀ ਆਪਣੇ ਜਿੰਨੇ ਸੈਸ਼ਨਸ ਨੇ, ਜਿਹੜੇ ਵਿਚਾਰਕ ਇਕੱਠ ਨੇ, ਉਹ ਵੀ ਸਾਨੂੰ ਉਹਨਾਂ ਦੀ ਡਿਊਰੇਸ਼ਨ ਵੀ ਥੋੜ੍ਹੀ ਘਟਾਉਣੀ ਪੈ ਰਹੀ ਹੈ। ਅਤੇ ਜਿਹੜੇ ਸਾਡੇ ਕੁਝ ਸੈਸ਼ਨ ਅਸੀਂ ਉਹਨਾਂ ਨੂੰ ਕਨਵਰਟ ਕਰਤਾ ਹੈ ਟਾਕ ਦੇ ਵਿੱਚ, ਕਿ ਸਾਡੇ ਕੋਲ ਅੱਧੇ ਘੰਟੇ ਦਾ ਅਗਰ ਸੈਸ਼ਨ ਕਰਨਾ ਸੀ ਅਤੇ ਅਸੀਂ ਉਸ ਦੇ ਵਿੱਚ ਉਸ ਦਾ ਟਾਈਟਲ ਥੋੜ੍ਹਾ ਜਿਹਾ ਬਦਲ ਕੇ ਉਸ ਨੂੰ ਇੱਕ 10 ਮਿੰਟ ਦੀ ਟਾਕ 'ਤੇ ਲੈ ਆਏ ਹਾਂ। ਸੋ ਹੁਣ ਜਿਹੜਾ ਸਾਡੇ ਕੋਲ ਅਬੂ ਜ਼ਰ ਮਾਧੋ ਹੋਰਾਂ ਦੇ ਨਾਲ ਰਲ ਕੇ ਕਰਨਾ ਸੀ, ਸ਼ਾਹਦ ਮਹਿਮੂਦ ਨਦੀਮ ਹੋਰਾਂ ਨੇ ਵਿਚਾਰ ਇਕੱਠ ਕਰਨਾ ਸੀ, ਥੀਏਟਰ ਰਾਹੀਂ ਲੋਕ ਪੱਖ ਦੀ ਵਾਰਤਾ। ਮਤਲਬ ਇਹ ਜਿਹੜਾ ਸੈਸ਼ਨ ਹੈ ਕਿ ਜਿਹੜਾ ਪ੍ਰੋ ਪੀਪਲ ਜਿਹੜਾ ਥਾਟਸ ਨੇ ਜਾਂ ਕੰਟੈਂਟ ਹੈ ਉਹ ਉਹਦੀ ਕੀ ਕਥਾ ਹੈ, ਔਰ ਥੀਏਟਰ ਪਰਫਾਰਮਿੰਗ ਆਰਟ ਜਾਂ ਪੈਰਲਲ ਥੀਏਟਰ ਦੇ ਵਿੱਚ ਇਹ ਕਿਸ ਤਰ੍ਹਾਂ ਵਿਚਰਿਆ, ਕਿਸ ਤਰ੍ਹਾਂ ਇਹ ਨਿਭਿਆ, ਜਾਂ ਉਸ ਦੇ ਵਿੱਚ ਇਹਨਾਂ ਨੂੰ ਲੋਕ ਪੱਖੀ ਗੱਲ ਕਰਨ ਦੇ ਵਿੱਚ ਕਿਸ ਤਰ੍ਹਾਂ ਦੀਆਂ ਔਕੜਾਂ, ਜ਼ਾਹਿਰ ਇਹਨਾਂ ਨੂੰ ਬੜੀਆਂ ਮੁਸ਼ਕਿਲਾਂ ਵੀ ਚੱਲੀਆਂ ਨੇ ਜ਼ਿਆਦਾ ਦੇ ਪੀਰੀਅਡ 'ਚ। ਸੋ ਜਿਹੜੇ ਸਾਹਿਬ ਸਾਡੇ ਅੱਜ ਦੇ ਸੂਝਵਾਨ ਪਾਰਕ ਵੀ ਨੇ, ਬੜੇ ਉੱਘੇ ਡਰਾਮਾ ਰਾਈਟਰ ਨੇ,
ਪਾਕਿਸਤਾਨ ਦਾ ਜਿਹੜਾ ਪ੍ਰਾਈਡ ਆਫ ਪਰਫਾਰਮੈਂਸ ਸਭ ਤੋਂ ਵੱਡਾ ਸਰਕਾਰੀ ਜਿਹੜਾ ਅਵਾਰਡ ਹੈ ਉਹ ਵੀ ਇਹਨਾਂ ਨੂੰ ਮਿਲਿਆ ਹੈ, ਔਰ ਇਹ GM ਵੀ ਰਹੇ ਨੇ PTV ਦੇ, ਔਰ ਇਹਨਾਂ ਨੇ ਕੋਈ ਬਹੁਤ ਜ਼ਿਆਦਾ ਜਿਹੜੇ ਥੀਏਟਰ ਦੇ, ਟੈਲੀਵਿਜ਼ਨ ਦੇ, ਈਵਨ ਫਿਲਮਾਂ ਵੀ ਲਿਖੀਆਂ। ਸੋ ਇੱਕ ਲੈਜੈਂਡਰੀ ਇੱਕ ਪਰਸਨੈਲਿਟੀ ਹੈ ਪੈਰਲਲ ਥੀਏਟਰ ਦੇ ਹਵਾਲੇ ਨਾਲ। ਅਜੋਕਾ ਥੀਏਟਰ ਦੇ ਇਹ ਸਰਬਰਾਹ ਨੇ। ਇਹਨਾਂ ਦੀ ਜਿਹੜੀ ਸਾਥੀ ਜਾਂ ਉਹਨਾਂ ਦੀ ਘਰ ਵਾਲੀ, ਉਹਨਾਂ ਦੀ ਕੰਪੈਨੀਅਨ, ਉਹ ਜਿਨ੍ਹਾਂ ਨੇ ਬਹੁਤ ਵੱਡਾ ਕੰਮ ਕੀਤਾ ਹੈ ਮਤਲਬ ਡਾਇਰੈਕਸ਼ਨ ਦੇ ਵਿੱਚ ਅਜੋਕਾ ਥੀਏਟਰ ਰਾਹੀਂ, ਮਦੀਹਾ ਗੌਹਰ, ਉਹ ਇੱਕ ਹਵਾਲਾ ਨੇ। ਪਰ ਕਿ ਸ਼ਾਇਦ ਮਹਿਮੂਦ ਨਦੀਮ ਹੋਰਾਂ ਦੀਆਂ ਕਿਤਾਬਾਂ ਵੀ ਥੀਏਟਰ ਦੇ ਉੱਤੇ ਬਹੁਤ ਨੇ, ਆਕਸਫੋਰਡ ਵੱਲੋਂ ਵੀ ਛਪੀਆਂ ਬਹੁਤ। ਇਹਨਾਂ ਦਾ ਅਗਰ ਮੈਂ ਤਾਰਫ ਕਰ ਦੇਵੇ ਕਿੰਨੇ ਡਰਾਮੇ ਨੇ ਇਹਨਾਂ ਦੀ ਪਰਸਨਲ ਲਾਈਫ ਜਾਂ ਇਹਨਾਂ ਦੀ ਬੁੱਕਸ ਦੇ ਹਵਾਲੇ ਨਾਲ। ਉਹਦੀ ਜਿਹੜੀ ਫਿਲਮੋਗ੍ਰਾਫੀ ਹੈ, ਉਹਦੇ ਜਿਹਨੇ ਨਾਟਕ ਨੇ ਉਹ ਲਿਖੇ ਨੇ ਇੰਡੀਅਨ ਪੰਜਾਬ ਦੇ ਵਿੱਚ ਵੀ। ਇਹਨਾਂ ਦੇ ਸਾਰੇ ਨਾਟਕ, ਅੱਧੇ ਤੋਂ ਜ਼ਿਆਦਾ ਨਾਟਕ ਤੋਂ ਮੇਰਾ ਖਿਆਲ ਸਟੇਜ ਹੋ ਚੁੱਕੇ ਨੇ, ਔਰ ਉਧਰ ਛਪ ਵੀ ਚੁੱਕੇ ਨੇ ਗੁਰਮੁਖੀ ਦੇ ਵਿੱਚ ਵੀ। ਸੋ ਸਾਡੇ ਵੱਲੋਂ ਇਸ ਪੰਜਾਬ ਦੇ ਵਿੱਚ ਥੀਏਟਰ ਦਾ, ਜਿਵੇਂ ਉੱਧਰ ਕੇਵਲ ਧਾਲੀਵਾਲ ਨੇ ਜਾਂ ਬਹੁਤ ਸਾਰੇ ਨਾਂ ਨੇ, ਭਾਈ ਗੁਰਸ਼ਰਨ ਸਿੰਘ ਨੇ, ਸੋ ਸਾਡੇ ਵੱਲ ਜਿਹੜਾ ਪੈਰਲਲ ਥੀਏਟਰ ਜਿਹੜਾ 70 ਤੋਂ ਬਾਅਦ ਦਾ, ਉਹਦੇ ਵਿੱਚ 80s ਤੋਂ ਅਜੋਕਾ ਐਸਾ ਇੱਕ ਥੀਏਟਰ ਆਇਆ ਜਿਹਨੇ ਰੈਜ਼ਿਸਟ ਕੀਤਾ, ਜਿਹਨੇ ਆਪਣੇ ਹਰ ਡਰਾਮੇ ਰਾਹੀਂ, ਨਾਟਕ ਰਾਹੀਂ ਬਹੁਤ ਬੜੇ ਮਤਲਬ ਕਹਿ ਲਓ ਕਿ ਇੱਕ ਮੀਲ ਪੱਥਰ ਬਣ ਕੇ ਸਾਹਮਣੇ ਆਏ। ਸੋ ਅਜੋਕਾ ਥੀਏਟਰ ਦੇ ਇਸ ਵੇਲੇ ਡਾਇਰੈਕਟਰ ਨੇ, ਆਗੂ ਨੇ ਸ਼ਾਹਿਦ ਮਹਿਮੂਦ ਨਦੀਮ ਜੀ। ਅਸੀਂ ਉਹਨਾਂ ਨੂੰ ਕਹਾਂਗੇ ਕਿ ਉਹ ਆ ਕੇ 10 ਮਿੰਟ ਦੀ ਸਾਡੇ ਨਾਲ ਗੱਲ ਰੱਖਣ ਕਿ ਉਹ ਥੀਏਟਰ ਜਿਹੜਾ ਪੈਰਲਲ ਥੀਏਟਰ ਹੈ ਉਹ ਕਿਵੇਂ ਲੋਕ ਪੱਖੀ ਵਿਚਾਰਧਾਰਾ ਨੂੰ ਲੈ ਕੇ ਟੁਰਿਆ, ਉਹਦੇ ਵਿੱਚ ਕੀ ਸੁਖਿਆਈਆਂ ਰਹੀਆਂ ਤੇ ਕੀ ਔਖਿਆਈਆਂ ਰਹੀਆਂ। ਇਹ ਇੱਕ ਅਹਿਮ ਮੁੱਦਾ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਾਡੇ ਲੈਜੈਂਡਰੀ ਡਰਾਮਾ ਰਾਈਟਰ ਮਾਣਯੋਗ ਸ਼ਾਹਿਦ ਮਹਿਮੂਦ ਨਦੀਮ ਜੀ। ਇਹ ਜਿਹੜੇ ਤੁਸੀਂ 10 ਮਿੰਟ ਲਏ ਨੇ ਉਹ ਮੇਰੀ ਟਾਕ ਦਾ ਹਿੱਸਾ ਤੇ ਨਹੀਂ ਨਾ। ਅੱਛਾ ਜੀ, ਉਹ ਸਾਡੇ ਜਿਹੜੇ ਦੋਸਤ ਹੁਣੇ ਗੱਲ ਕਰ ਰਹੇ ਸੀ, ਮੈਂ ਸੁਣਿਆ ਸੀ ਕਿ when you are in Rome, do as the Romans do, but we are in Punjab, so ਮੇਰਾ ਖਿਆਲ ਹੈ ਕਿ ਪੰਜਾਬੀ ਜਿਹੜੇ ਨੇ ਉਹ ਪੰਜਾਬੀਆਂ ਦੀ ਤਰ੍ਹਾਂ ਕਰਦੇ ਨੇ, ਰੋਮਨਸ ਦੀ ਤਰ੍ਹਾਂ ਨਹੀਂ ਕਰਦੇ, ਜੋ ਵੀ ਉਹਨਾਂ ਨੇ ਕਰਨਾ ਹੁੰਦਾ ਹੈ। ਤੇ ਇਹਦੀਆਂ ਮੈਂ ਤੁਹਾਨੂੰ 2 ਮਿਸਾਲਾਂ ਦੇਣਾ, ਦਾ ਪ੍ਰੋਬਲਮ ਐਂਡ ਪੋਸੀਬਲੀ ਦਾ ਸੋਲੂਸ਼ਨ। ਕਾਫੀ ਸਾਲ ਹੋ ਗਏ ਨੇ ਹੁਣ, ਮੇਰੀ ਇੱਕ ਪੰਜਾਬੀ ਦੇ ਵਿੱਚ ਕਿਤਾਬ ਛਪੀ ਸੀ, ਉਹਨਾਂ ਨੂੰ ਤੁਸੀਂ ਕਹਿ ਸਕਦੇ ਹੋ ਫੈਮਿਨਿਸਟ ਪਲੇਜ਼, ਖਸਮਾਂ ਖਾਣੀਆਂ ਦੇ ਨਾਂ ਤੇ 5 ਪਲੇਜ਼ ਸੀ। ਉਹ ਪਲੇਜ਼ ਸਾਡੇ ਇੱਕ ਦੋਸਤ ਸੀ ਜਿਹੜੇ ਇੰਡੀਅਨ ਪੰਜਾਬ ਤੋਂ ਆਏ ਤੇ ਉਹ ਨਾਲ ਲੈ ਗਏ ਉੱਥੇ ਉਹਨਾਂ ਨੇ ਗੁਰਸ਼ਰਨ ਸਿੰਘ ਰਾਣੂ ਜਿਹੜਾ ਥੀਏਟਰ ਦਾ ਬਹੁਤ ਵੱਡਾ ਆਈਕੋਨਿਕ ਫਿਗਰ ਸੀ, ਉਹਨਾਂ ਨੂੰ ਦਿੱਤੀ। ਤੇ ਉੱਥੇ 2 ਨੌਜਵਾਨ ਸੀ, ਇੱਕ ਦਾ ਨਾਂ ਸੀ ਕੇਵਲ ਤੇ ਇੱਕ ਦਾ ਨਾਂ ਸੀ ਅਰਵਿੰਦਰ। ਤੇ ਉਹਨਾਂ ਨੇ ਦੋਵੇਂ ਥੀਏਟਰ ਤੋਂ ਔਰ ਸਕਾਲਰਸ਼ਿਪ ਤੋਂ ਇਨਵੋਲਵ ਸੀ। ਅਰਵਿੰਦਰ ਜਿਹੜੀ ਹੈ ਉਹ ਟਰਾਂਸਲੇਸ਼ਨ ਵੀ ਕਰਦੀ ਸੀ, ਖੁਦ ਵੀ ਲਿਖਦੀ ਸੀ, ਤੇ ਕੇਵਲ ਜਿਹੜਾ ਹੈ ਉਹ ਥੀਏਟਰ ਦਾ ਇੱਕ ਉੱਭਰਦਾ ਹੋਇਆ ਨਾਂ ਸੀ ਉਦੋਂ। ਤੇ ਜਦੋਂ ਉਹਨਾਂ ਦਾ ਵਿਆਹ ਹੋਣ ਲੱਗਾ ਤੇ ਉਹ ਨਜ਼ਰਾਨੇ ਦੇ ਤੌਰ ਤੇ ਗੁਰਸ਼ਰਨ ਸਿੰਘ ਰਾਣੀਆ ਕਿਤਾਬ ਉਹਨਾਂ ਨੂੰ ਦਿੱਤੀ ਤੇ ਉਹ ਉਹਨਾਂ ਨੂੰ ਪਸੰਦ ਆਈ, ਔਰ ਪੰਜਾਬ ਤੋਂ ਸ਼ਾਇਦ ਪਹਿਲੀ ਵਾਰੀ ਉਹਨਾਂ ਨੂੰ ਇਹੋ ਜਿਹੇ ਪੰਜਾਬੀ ਸੋਸ਼ਲੀ ਮੀਨਿੰਗਫੁਲ ਪੰਜਾਬੀ ਨਾਟਕ ਮਿਲੇ। ਤੇ ਉਹਦੇ ਕੋਈ ਕੁਝ ਚਿਰ ਬਾਅਦ ਉੱਥੋਂ ਇੱਕ ਬੰਦਾ ਆਇਆ ਤੇ ਉਹਨੇ ਕਿਹਾ ਜੀ ਇਹ ਇੰਡੀਆ ਤੋਂ ਤੁਹਾਡੇ ਲਈ ਇੱਕ ਲਿਫਾਫਾ ਆਇਆ। ਉਹ ਮੈਂ ਵੇਖਿਆ ਤੇ ਉਹਦੇ ਅੰਦਰ ਇੱਕ ਕਿਤਾਬ ਸੀ। ਉਹ ਕਿਤਾਬ ਮੈਂ ਦੇਖੀ ਇਸ ਤਰ੍ਹਾਂ ਗੁਰਮੁਖੀ ਸੀ। ਮੈਂ ਕਿਹਾ ਮੈਨੂੰ ਗਲਤੀ ਨਾਲ ਕਿਸੇ ਨੇ ਭੇਜ ਦਿੱਤੀ ਹੈ। ਤੇ ਅਚਾਨਕ ਉਹਦੇ 'ਚੋਂ ਇੱਕ ਚਿੱਠ ਡਿੱਗੀ, ਉਹ ਟੁੱਟੀ ਫੁੱਟੀ ਮਤਲਬ ਉਰਦੂ ਸਕ੍ਰਿਪਟ ਵਿੱਚ ਜਾਂ ਮਤਲਬ ਜਿਹੜਾ ਸ਼ਾਹਮੁਖੀ ਸਕ੍ਰਿਪਟ ਹੈ ਉਹ ਲਿਖਿਆ ਸੀ ਕਿ ਇਹ ਤੁਹਾਡੀ ਕਿਤਾਬ ਅਸੀਂ ਤੁਹਾਡੇ ਤੋਂ ਇਜਾਜ਼ਤ ਬਿਨਾਂ ਟਰਾਂਸਲਿਟਰੇਟ ਕਰਕੇ ਉਤਾਰਾ ਉਹਦਾ ਗੁਰਮੁਖੀ 'ਚ ਕਰਕੇ ਛਾਪ ਛੱਡੀਏ ਤੇ ਅਸੀਂ ਇਹਦੇ ਪਰਫਾਰਮੈਂਸਿਸ ਵੀ ਸ਼ੁਰੂ ਕਰਤੀਆਂ ਨੇ ਤੇ ਉਮੀਦ ਹੈ ਤੁਸੀਂ ਬੁਰਾ ਨਹੀਂ ਮਨਾਓਗੇ। ਸੋ ਦੈਟ ਵਾਜ਼ ਦਾ ਸਿਚੁਏਸ਼ਨ ਕਿ ਮੇਰੀ ਆਪਣੀ ਕਿਤਾਬ ਜਿਹੜੀ ਹੈ ਮੇਰੇ ਲਈ ਐਡੀ ਅਜਨਬੀ ਸੀ। ਮਤਲਬ ਇਸ ਤੋਂ ਵੱਡਾ ਕੀ ਪ੍ਰੋਬਲਮ ਹੋ ਸਕਦਾ। ਲੇਕਿਨ ਉਹਦੇ ਕੁਝ ਸਾਲਾਂ ਬਾਅਦ ਉਹਦੇ ਬਾਅਦ ਫਿਰ ਸਾਡਾ ਉਹਨਾਂ ਦੇ ਨਾਲ ਕੇਵਲ ਔਰ ਰਵਿੰਦਰ ਨਾਲ ਜੋ ਤਾਲੁਕ ਹੋਇਆ ਉਹ ਤੇ ਇੱਕ ਅਲੱਗ ਕਹਾਣੀ ਹੈ। ਲੇਕਿਨ ਉਹਦੇ ਕੁਝ ਸਾਲਾਂ ਬਾਅਦ ਮੇਰੇ ਖਿਆਲ 2001 ਦੀ ਗੱਲ ਹੈ, ਕਿਉਂਕਿ ਇਸ ਵਾਸਤੇ ਕਿ ਉਹ 9/11 ਉਦੋਂ ਤਾਜ਼ਾ ਹੋਇਆ ਸੀ ਤੇ ਮੈਂ ਉੱਥੇ ਲਾਸ ਐਂਜਲਸ ਵਿੱਚ ਕਰ ਰਿਹਾ ਸਾਂ ਇੱਕ ਫੈਲੋਸ਼ਿਪ। ਤੇ ਮੈਨੂੰ ਇੱਥੋਂ ਹੁਕਮਨਾਮਾ ਆਇਆ ਲਾਹੌਰ ਤੋਂ, ਉਹਨਾਂ ਨੇ ਮਦੀਹਾ ਦਾ ਫੋਨ ਆਇਆ ਕਿ ਮੈਂ ਗਈ ਸਾਂ
ਅੰਮ੍ਰਿਤਸਰ ਔਰ ਉੱਥੇ ਮੇਰੀ ਗੱਲ ਹੋਈ ਹੈ ਔਰ ਮਨਵੀਨ ਸਿੰਘ ਸਿੰਧੂ ਸੀ, ਉਹਨਾਂ ਨੇ ਗੱਲ ਕੀਤੀ, ਉਹਨਾਂ ਦਾ ਸਕੂਲ ਸੀ ਬੱਚਿਆਂ ਦਾ, ਤੇ ਉਹਨਾਂ ਨੇ ਕਿਹਾ ਕਿ ਡਰਾਮਾ ਰਲ ਕੇ ਕਰਨਾ ਚਾਹੀਦਾ ਹੈ ਔਰ ਬੱਚਿਆਂ ਦੀਆਂ ਇਹ ਅਵੇਲੇਬਿਲਿਟੀ ਹੈ, ਇੰਡੀਅਨ ਪੰਜਾਬ ਦੇ ਔਰ ਪਾਕਿਸਤਾਨੀ ਪੰਜਾਬ ਦੇ ਬੱਚਿਆਂ ਨੇ ਰਲ ਕੇ ਕਰਨਾ, ਤੇ ਬਸ ਤੁਸੀਂ ਇੱਕ ਸਾਨੂੰ ਸਕ੍ਰਿਪਟ ਭੇਜ ਦਿਓ, ਡਰਾਮਾ ਲਿਖ ਦਿਓ, ਔਰ ਇਹ ਉਹਦੀ ਟਾਈਮ ਲਾਈਨ ਹੈ, ਇਹ ਫਲਾਣੀ ਛੁੱਟੀਆਂ ਨੇ, ਤੇ ਉਹ ਤਕਰੀਬਨ ਕੋਈ 20-25 ਦਿਨ ਦਾ ਮਾਰਜਨ ਸੀ। ਉਹਨਾਂ ਨੇ ਕਿਹਾ ਇਹਦੇ 'ਚ ਮੈਨੂੰ ਭੇਜ ਛੱਡੋ। ਉਹ ਮੈਂ ਡਰਾਮਾ 'ਤੇ ਲਿਖ ਛੱਡਿਆ, ਬਾਰਡਰ ਉਹਦਾ ਨਾਂ ਹੈ, ਔਰ ਉਹ ਅਸੀਂ ਬੜੀ ਦਫਾ ਹੁਣ ਕੀਤਾ ਹੈ, ਔਰ ਮਤਲਬ ਪਾਕਿਸਤਾਨ ਤੋਂ ਬਾਹਰ ਵੀ, ਇੰਡੀਆ ਤੋਂ ਬਾਹਰ ਵੀ ਹੋਇਆ ਹੈ, ਔਰ ਇੰਗਲਿਸ਼ ਵਿੱਚ ਵੀ ਪਬਲਿਸ਼ ਹੋਇਆ ਹੈ। ਤੇ ਉਹ ਮੈਂ ਡਰਾਮਾ ਲਿਖ ਦਿੱਤਾ, ਤੇ ਉਹਨਾਂ ਨੇ ਕਿਹਾ ਜੀ ਫੌਰਨ ਭੇਜੋ, ਬੱਚਿਆਂ ਨੇ ਰਿਹਰਸਲਸ ਕਰਨੀਆਂ ਨੇ ਦੋਵੇਂ ਪਾਸੇ। ਤੇ ਹੁਣ ਆਈ ਵਾਜ਼ ਐਟ ਅ ਲਾਸ ਕਿ ਮੈਂ ਕਿਸ ਤਰ੍ਹਾਂ ਭੇਜਾਂ। ਉਸ ਜ਼ਮਾਨੇ 'ਚ ਈਮੇਲ ਹੁੰਦੀ ਸੀ, ਇਹ ਵਟਸਐਪ ਵਗੈਰਾ ਤੇ ਸ਼ੁਰੂ ਨਹੀਂ ਹੋਇਆ ਸੀ ਹਾਲੀ। ਤੇ ਉਹਨਾਂ ਨੇ ਕਿਹਾ ਜੀ ਦੋਵੇਂ ਸਾਈਡਸ 'ਤੇ ਭੇਜੋ। ਮੈਂ ਕਿਹਾ ਹੁਣ ਉੱਥੇ ਗੁਰਮੁਖੀ ਵਾਲੇ ਬੱਚੇ ਨੇ, ਉਹਨਾਂ ਨੂੰ ਮੈਂ ਜੇ ਸ਼ਾਹਮੁਖੀ ਸਕ੍ਰਿਪਟ 'ਚ ਭੇਜਿਆ ਤੇ ਉਹ ਮੈਂ ਕਿਸ ਤਰ੍ਹਾਂ ਮਤਲਬ ਐਡੀ ਜਲਦੀ ਉਹ ਕਿਸ ਤਰ੍ਹਾਂ ਉਹਦਾ ਉਤਾਰਾ ਹੋਏਗਾ। ਤੇ ਪਾਕਿਸਤਾਨੀ ਬੱਚਿਆਂ ਨੂੰ ਮੈਂ ਈਮੇਲ ਦੇ ਜ਼ਰੀਏ ਭੇਜਣਾ ਮੁਸ਼ਕਿਲ ਸੀ। ਤੇ ਉਹਦੇ ਬਾਅਦ ਉਹਦਾ ਹੱਲ ਇਹ ਕੀਤਾ ਗਿਆ ਕਿ ਕਿਉਂਕਿ ਮੈਂ ਤੇ ਉਸ ਵੇਲੇ ਮਤਲਬ ਰੋਮਨ ਸੁਸਾਇਟੀ ਸਾਂ, ਤੇ ਆਈ ਕੁਡ ਮੈਨੇਜ ਇਟ। ਉਹ ਸਾਰਾ ਕੁਝ ਮੈਂ ਆਪਣਾ ਸਕ੍ਰਿਪਟ ਜਿਹੜਾ ਨਾ ਉਹਨੂੰ ਮੈਂ ਕੀਤਾ ਰੋਮਨ ਵਿੱਚ ਟ੍ਰਾਂਸਫਰ ਔਰ ਈਮੇਲ ਭੇਜ ਛੱਡਿਆ। ਉੱਧਰ ਗਿਆ ਅੰਮ੍ਰਿਤਸਰ, ਤੇ ਬੱਚਿਆਂ ਨੇ ਉਹ ਜਦੋਂ ਰੀਡ ਕੀਤਾ ਤੇ ਉਹਨਾਂ ਲਈ ਉਹੀ ਪੰਜਾਬੀ ਸੀ ਜਿਹੜੀ ਉਹਨਾਂ ਦੀ ਭਾਸ਼ਾ ਸੀ। ਉਹਨਾਂ ਨੇ ਆਪਣੇ ਗੁਰਮੁਖੀ ਟ੍ਰਾਂਸਫਰ ਕਰ ਲਿਆ, ਔਰ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੇ ਉਹਨੂੰ ਸ਼ਾਹਮੁਖੀ ਟ੍ਰਾਂਸਫਰ ਕਰ ਲਿਆ। ਦੋਨਾਂ ਨੇ ਆਪਣਾ ਆਪਣਾ ਰਿਹਰਸਲਸ ਕੀਤੀਆਂ, ਔਰ ਜਦੋਂ ਮਿਲੇ ਤੇ ਬਿਲਕੁਲ ਤਿਆਰ ਸੀ। ਉਹਨਾਂ ਨੇ 2-3 ਹਫ਼ਤਿਆਂ 'ਚ ਡਰਾਮਾ ਜਿਹੜਾ ਨਾ ਉਹ ਖੜਾ ਕਰ ਦਿੱਤਾ। ਸੋ ਸੋਲੂਸ਼ਨਸ ਆਰ ਦੇਅਰ, ਲੇਕਿਨ ਇਹ ਕਿ ਇੱਕ ਹੁੰਦੇ ਨੇ ਟੈਂਪਰੇਰੀ ਸੋਲੂਸ਼ਨਸ, ਇੱਕ ਹੁੰਦੇ ਨੇ ਲੌਂਗ ਟਰਮ ਸੋਲੂਸ਼ਨਸ। ਤੇ ਮੈਂ ਤਾਂ ਚੂੰਕਿ ਉਸ ਬਹਿਸ ਵਿੱਚ ਨਹੀਂ ਪੈਣਾ ਚਾਹੁੰਦਾ, ਮੈਂ ਥੀਏਟਰ ਦੀ ਤੁਹਾਡੇ ਨਾਲ ਕੁਝ ਸ਼ੇਅਰ ਕਰਨਾ ਚਾਹ ਰਿਹਾ ਸਾਂ। ਤੇ ਥੀਏਟਰ ਵਿੱਚ ਤੇ ਮੇਨ ਚੀਜ਼ ਹੈਗੀ ਹੈ ਕਮਿਊਨੀਕੇਸ਼ਨ, ਪਹੁੰਚਣਾ ਲੋਕਾਂ ਤੱਕ, ਉਹਨਾਂ ਨੂੰ ਐਂਟਰਟੇਨ ਕਰਨਾ, ਉਹਨਾਂ ਨੂੰ ਕੋਈ ਐਨਲਾਈਟਨ ਕਰਨਾ। ਤੇ ਉਹਦੇ ਲਈ ਜ਼ੁਬਾਨ ਜਿਹੜੀ ਹੈ ਉਹ ਰੁਕਾਵਟ ਨਹੀਂ ਹੋ ਸਕਦੀ। ਇਟ ਇਜ਼ ਸੈਕਿੰਡ ਇਨ ਪ੍ਰਾਇਓਰਿਟੀ। ਪਹਿਲੀ ਚੀਜ਼ ਹੈ ਕਮਿਊਨੀਕੇਸ਼ਨ। ਤੇ ਜੇ ਤੁਸੀਂ ਕਮਿਊਨੀਕੇਟ ਕਰ ਰਹੇ ਹੋ ਆਪਣੀ ਆਡੀਅנס ਦੇ ਨਾਲ, ਆਪਣੇ ਕਮਿਊਨਿਟੀ ਦੇ ਨਾਲ, ਔਰ ਉਹਨਾਂ ਨੂੰ ਐਂਟਰਟੇਨ ਕਰ ਰਹੇ ਹੋ, ਉਹਨਾਂ ਨੂੰ ਐਜੂਕੇਟ ਕਰ ਰਹੇ ਹੋ, ਉਹਨਾਂ ਨੂੰ ਐਨਲਾਈਟਨ ਕਰ ਰਹੇ ਹੋ, ਉਹਨਾਂ ਦੇ ਅੰਦਰ ਆਪਣੇ ਕਲਚਰ ਔਰ ਆਪਣੀ ਸੁਸਾਇਟੀ ਦੇ ਬਾਰੇ ਵਿੱਚ ਕੁਝ ਸੋਚਣ 'ਤੇ ਉਹਨਾਂ ਨੂੰ ਮਜਬੂਰ ਕਰ ਰਹੇ ਹੋ, ਤੇ ਉਹਦੇ ਲਈ ਫਿਰ ਸੋਲੂਸ਼ਨ ਮਿਲ ਜਾਂਦੇ ਨੇ। ਤੇ ਥੀਏਟਰ ਜਿਹੜਾ ਹੈ ਉਹਦੇ ਵਿੱਚ ਵੈਸੇ ਹੀ ਬਹੁਤ ਸਾਰੀ ਚੀਜ਼ਾਂ, ਤੇ ਅਸੀਂ ਜਿਹੜੀ ਇੰਪੋਰਟੈਂਟ ਚੀਜ਼ਾਂ ਹੁੰਦੀਆਂ ਨੇ ਔਰ ਜਿਹੜੀਆਂ ਬੋਲਡ ਚੀਜ਼ਾਂ ਹੁੰਦੀਆਂ ਨੇ ਉਹ ਵੈਸੇ ਹੀ ਅਸੀਂ ਗੋਲ ਕਰ ਜਾਂਦੇ ਹਾਂ ਜਦੋਂ ਸੈਂਸਰਸ਼ਿਪ ਅਥਾਰਟੀ ਬੈਠੀ ਹੋਏ ਸਾਹਮਣੇ। ਤੇ ਜਿਹੜਾ ਉਹ ਕੀਵਰਡਸ ਨੇ ਜਿਹਦੇ 'ਚ ਅਸੀਂ ਸੱਟ ਮਾਰੀਏ ਐਸਟੈਬਲਿਸ਼ਮੈਂਟ ਨੂੰ, ਜਾਂ ਜਿਹੜੇ ਵੀ ਇੱਕ ਅਨਿਆਂ ਕਰਨ ਵਾਲੇ ਕਲਾਸਿਸ ਨੇ, ਤੇ ਉਹ ਅਸੀਂ ਜੈਸਚਰਸ ਦੇ ਜ਼ਰੀਏ ਲੈ ਜਾਂਦੇ ਹਾਂ, ਉਹ ਮੂਵਮੈਂਟ ਦੇ ਜ਼ਰੀਏ, ਉਹ ਹਿਊਮਰ ਦੇ ਜ਼ਰੀਏ, ਉਹ ਮਿਊਜ਼ਿਕ ਦੇ ਜ਼ਰੀਏ। ਸੋ ਥੀਏਟਰ ਦਾ ਇਹ ਫਾਇਦਾ ਹੈ ਕਿ ਇਹਦੇ ਵਿੱਚ ਕਮਿਊਨੀਕੇਸ਼ਨ ਜਿਹੜੀ ਹੈ ਉਹ ਲੈਂਗੁਏਜ ਇਜ਼ ਵਨ ਫੈਕਟਰ, ਬਟ ਬਿਯੋਂਡ ਦਾ ਲੈਂਗੁਏਜ ਇਜ਼ ਆਲਸੋ ਵੈਰੀ ਇੰਪੋਰਟੈਂਟ ਕਿ ਤੁਸੀਂ ਉਸ ਚੀਜ਼ ਨੂੰ ਬਿਆਨ ਕਿਸ ਤਰ੍ਹਾਂ ਕਰਨਾ ਹੈ, ਲਾਈਟਿੰਗ ਦੇ ਜ਼ਰੀਏ, ਸਾਊਂਡ ਦੇ ਜ਼ਰੀਏ, ਬੈਕਡ੍ਰੌਪ ਦੇ ਜ਼ਰੀਏ, ਕਾਸਟਿਊਮਸ ਦੇ ਜ਼ਰੀਏ, ਗਾਉਣ ਵਜਾਉਣ ਦੇ ਜ਼ਰੀਏ, ਜੈਸਚਰਸ ਦੇ ਜ਼ਰੀਏ। ਛੋਟਾ ਛੋਟਾ ਜੈਸਚਰ ਬਾਜ਼ ਦਫਾ 100 ਜਿਹੜੇ ਲਫ਼ਜ਼ ਨੇ ਉਹਨਾਂ ਤੋਂ ਜ਼ਿਆਦਾ ਭਾਰੀ ਪੈਂਦਾ। ਸੋ ਥੀਏਟਰ ਵਿੱਚ ਅਸੀਂ ਤਿਆਰ ਹਾਂ ਕਿ ਜਿਹੜੀ ਵੀ ਰੁਕਾਵਟ ਆਉਂਦੀ ਹੈ ਉਹਨੂੰ ਅਸੀਂ ਪਾਰ ਕਰ ਸਕੀਏ। ਸੋ ਦੂਸਰੀ ਗੱਲ ਇਹ ਵੇ ਕਿ ਜਦੋਂ ਮੈਂ ਲਿਖਣਾ ਸ਼ੁਰੂ ਕੀਤਾ, ਮੈਂ ਵੀ ਰੋਮਨ ਯਾਨੀ ਅੰਗਰੇਜ਼ੀ 'ਚ ਲਿਖਣਾ ਸ਼ੁਰੂ ਕੀਤਾ ਐਜ਼ ਅ ਜਰਨਲਿਸਟ ਔਰ ਐਜ਼ ਅ ਰਾਈਟਰ। ਉੱਥੋਂ ਫਿਰ ਮੈਂ ਜਦੋਂ ਡਰਾਮੇ ਵੱਲ ਆਇਆ ਤੇ ਮੈਂ ਉਰਦੂ ਵਿੱਚ ਲਿਖਣਾ ਸ਼ੁਰੂ ਕੀਤਾ, ਕਿਉਂਕਿ ਉਰਦੂ ਵਿੱਚ ਰੀਚ ਜ਼ਿਆਦਾ ਵੇ, ਤੇ ਟੈਲੀਵਿਜ਼ਨ 'ਤੇ ਲਿਖਣਾ ਹੋਏ ਜਾਂ ਸਟੇਜ 'ਤੇ ਲਿਖਣਾ ਹੋਏ ਉਹ ਕਹਿੰਦੇ ਨੇ ਵੀ ਠੀਕ ਹੈ। ਉਰਦੂ ਵਾਲਾ ਤਾਂ ਰਾਈਟਰ ਹੋਇਆ, ਤੇ ਪੰਜਾਬੀ ਤਾਂ ਉਸ ਜ਼ਮਾਨੇ 'ਚ ਕਿਤੇ ਮੁਕਾਬਲੇ 'ਚ ਹੀ ਨਹੀਂ ਸੀ, ਸਵਾਏ ਮੁਲਾਜ਼ਮਾਂ ਦੇ ਨਾਲ ਤੁਸੀਂ ਪੰਜਾਬੀ 'ਚ ਗੱਲ ਕਰਦੇ ਸੀ, ਉਹ ਅੱਗੋਂ ਉਰਦੂ 'ਚ ਤੁਹਾਡੇ ਨਾਲ ਗੱਲ ਕਰਦੇ ਸੀ। ਤੇ ਮੈਂ ਉਰਦੂ 'ਚ ਸ਼ੁਰੂ ਕੀਤਾ ਕੰਮ, ਬੜੇ ਸਟਰੋਂਗ ਪੋਲੀਟੀਕਲ ਔਰ ਆਈਡੀਓਲੋਜੀਕਲ ਔਰ ਆਰਟਿਸਟਿਕ ਜ਼ੋਰੋ ਸ਼ੋਰ ਦੇ ਨਾਲ। ਲੇਕਿਨ ਮੈਂ ਮਹਿਸੂਸ ਕੀਤਾ ਕਿ ਉਹ ਸਾਡੇ ਜਿਹੜੇ ਐਕਟਰਸ ਨੇ, ਕਿਉਂਕਿ ਜ਼ਿਆਦਾਤਰ ਉਹ ਮਿਡਲ ਕਲਾਸ ਦੇ ਜਾਂ ਲੋਅਰ ਮਿਡਲ ਕਲਾਸ ਤੋਂ ਹੁੰਦੇ ਸੀ, ਉਹ ਜਦੋਂ ਡਾਇਲੌਗ ਬੋਲਦੇ ਨੇ ਬੜੀ ਐਫਰਟ ਕਰਨੀ ਪੈਂਦੀ ਉਹਨਾਂ ਨੂੰ, ਔਰ ਸਮਹਾਉ
ਬੜੇ ਅੱਛੇ ਐਕਟਰ ਹੁੰਦੇ ਨੇ ਲੇਕਿਨ ਦੇਰ ਇਜ਼ ਸਮਥਿੰਗ ਮਿਸਿੰਗ, ਕਿ ਉਹ ਲੱਗਦਾ ਨਹੀਂ, ਉਹ ਉਹਨਾਂ ਜੈਨੂਅਨ, ਉਹਨਾਂ ਆਥੈਂਟਿਕ ਨਹੀਂ ਲੱਗਦਾ, ਉਹਨਾਂ ਕ੍ਰੈਡੀਬਲ ਨਹੀਂ ਲੱਗਦਾ। ਤੇ ਹੌਲੀ ਹੌਲੀ ਵੀ ਰਿਅਲਾਈਜ਼ਡ ਕਿ ਉਹ ਤੇ ਸਾਰਾ ਜ਼ੋਰ ਤੇ ਉਹਨਾਂ ਦਾ ਜ਼ੁਬਾਨ ਤੇ ਔਰ ਉਹਦਾ ਲਹਿਜਾ ਤਿਆਰ ਕਰਨ ਤੇ ਔਰ ਉਹਨੂੰ ਸਮਝਣ ਤੇ ਲੱਗ ਜਾਂਦਾ। ਉਹ ਐਕਟਿੰਗ ਤੇ ਬਾਅਦ ਹੀ ਆਉਂਦੀ ਹੈ, ਉਸ ਤੋਂ ਪਹਿਲੇ ਤੇ ਵਿਚਾਰਿਆਂ ਦਾ ਇਸ ਚੀਜ਼ ਤੇ ਜ਼ੋਰ ਲੱਗਦਾ। ਸੋ ਮਦੀਹਾ ਨੇ ਇਸ ਗੱਲ ਨੂੰ ਨੋਟਿਸ ਕੀਤਾ ਐਜ਼ ਏ ਡਾਇਰੈਕਟਰ। ਉਹਨੇ ਕਿਹਾ ਜੀ ਪੰਜਾਬੀ 'ਚ ਲਿਖਣਾ ਪਏਗਾ। ਉਹ ਅਸੀਂ ਟਰਾਈ ਕੀਤਾ, ਉਹੀ ਚੀਜ਼ਾਂ ਜਦੋਂ ਉਰਦੂ ਤੋਂ ਅਸੀਂ ਕਿਹਾ ਜੀ ਪੰਜਾਬੀ 'ਚ ਕਨਵਰਟ ਕਰੋ, ਤੇ ਫਰ ਉਹ ਉਹਨਾਂ ਦਾ ਜਿਹੜਾ ਐਕਟਰ ਹੈ, ਉਹ ਜਿਹੜਾ ਟੈਲੈਂਟ ਹੈ, ਉਹ ਜਨਾਬ ਖੁੱਲ੍ਹ ਖੁਲਾ ਕੇ ਸਾਹਮਣੇ ਆ ਗਿਆ। ਸੋ ਦੈਟ ਇਜ਼ ਹਾਊ ਅਸੀਂ ਪੰਜਾਬੀ ਵਿੱਚ ਲਿਖਣਾ ਸ਼ੁਰੂ ਕੀਤਾ। ਔਰ ਲੇਕਿਨ ਅਜੋਕਾ ਦਾ ਨਾਂ ਜਿਹੜਾ ਬਹੁਤ ਪਹਿਲੇ ਮੈਂ ਬੜਾ ਮਿਹਨਤ ਕਰਕੇ ਤਿਆਰ ਕੀਤਾ ਸੀ, ਉਹ ਬਹਰਹਾਲ ਪੰਜਾਬੀ ਹੈ, ਲੇਕਿਨ ਸਾਡੀ ਬਦਕਿਸਮਤੀ ਹੈ ਕਿ ਅਕਸਰ ਲੋਕ ਸਮਝਦੇ ਨੇ ਕਿ ਇੱਕ ਜਰਮਨ ਜ਼ੁਬਾਨ ਦਾ ਲਫ਼ਜ਼ ਹੈ, ਤੇ ਉਹ ਇੱਕ ਅਲੱਗ ਕਹਾਣੀ ਹੈ। ਬਹਰਹਾਲ ਮੈਂ ਇਹ ਕਹਿਣਾ ਚਾਹੁੰਦਾ ਕਿ ਥੀਏਟਰ ਦੇ ਵਿੱਚ ਜੇ ਆਥੈਂਟਿਕ ਥੀਏਟਰ ਕਰਨਾ ਹੈ, ਜਿਹੜੀ ਗੱਲ ਲੋਕ ਪੱਖ ਦੀ ਹੋ ਰਹੀ ਹੈ, ਆਵਾਮੀ ਸੋਚ ਦੀ ਹੋ ਰਹੀ ਹੈ, ਤਾਂ ਉਹਦੇ ਵਿੱਚ ਯੂ ਹੈਵ ਟੂ ਰਿਲੇਟ ਟੂ ਯੂਰ ਸੋਸਾਇਟੀ, ਯੂ ਹੈਵ ਟੂ ਕ੍ਰੀਏਟ ਕੈਰੈਕਟਰਸ ਵਿਚ ਆਰ ਕ੍ਰੈਡੀਬਲ। ਲੋਕਾਂ ਨੂੰ ਲੱਗੇ ਕਿ ਵੀ ਹਾਂ ਸਾਡੇ ਕਿਰਦਾਰ ਹੈ, ਇਸ ਮਹੱਲੇ ਦਾ ਹੈ, ਇਸ ਪਿੰਡ ਦਾ ਹੈ। ਤਾਂ ਉਹਨਾਂ ਨੂੰ ਜਦੋਂ ਤੁਸੀਂ, ਲੋਕੀ ਤੇ ਖੈਰ ਅੰਗਰੇਜ਼ੀ ਤੱਕ ਲੈ ਜਾਂਦੇ ਨੇ, ਔਰ ਉਹ ਇੱਕ ਆਕਸਫੋਰਡ ਦੀ ਜਾਂ ਰਾਇਲ ਅੰਗਰੇਜ਼ੀ ਵਿੱਚ ਡਰਾਮੇ ਲੋਕ ਲਿਖ ਛੱਡਦੇ ਨੇ, ਲੇਕਿਨ ਉਹਨਾਂ ਨੂੰ ਜਦੋਂ ਤੁਸੀਂ ਉਰਦੂ ਬੁਲਵਾਉਂਦੇ ਹੋ ਤੇ ਉਹ ਕੈਰੈਕਟਰ ਜਿਹੜੇ ਨੇ ਉਹ ਕਮਜ਼ੋਰ ਲੱਗਦੇ ਨੇ। ਸੋ ਇੱਕ ਥੀਏਟਰ ਗਰੁੱਪ ਦੇ ਤੌਰ ਤੇ ਸਾਡੀ ਹੈ ਆਪਣੀ ਲੈਂਗੁਏਜ ਨਾਲ ਕਮਿਟਮੈਂਟ ਆਪਣੀ ਜਗ੍ਹਾ ਤੇ, ਲੇਕਿਨ ਇਹ ਵੀ ਸਾਡੀ ਇੱਕ ਸੈਲਫਿਸ਼ ਰੀਜ਼ਨ ਸੀ ਕਿ ਅਸੀਂ ਜੇ ਕ੍ਰੈਡੀਬਲ ਕਿਰਦਾਰ ਬਣਾਉਣੇ ਨੇ, ਕ੍ਰੈਡੀਬਲ ਕਹਾਣੀਆਂ ਬਣਾਉਣੀਆਂ ਨੇ, ਤਾਂ ਉਹ ਦੇ ਹੈਵ ਟੂ ਬੀ ਦੇਅਰ ਓਨ ਲੈਂਗੁਏਜ, ਜਿਹੜੀ ਮਾਂ ਬੋਲੀ ਹੈ ਉਹਦੇ ਵਿੱਚ ਹੋਣੇ ਚਾਹੀਦੇ ਨੇ। ਸੋ ਦਿਸ ਵਾਜ਼ ਆਰ ਮੇਨ ਫੋਕਸ। ਉਹਦੇ ਬਾਅਦ ਫਿਰ ਇੱਕ ਹੋਰ ਨਵਾਂ ਫਾਇਦਾ ਸਾਨੂੰ ਮਿਲਿਆ, ਉਹ ਹੈ ਕਿ ਇਹ ਪੰਜਾਬੀ ਥੀਏਟਰ ਤੇ ਜਦੋਂ ਬੋਲਦੇ ਹੋ ਤਾਂ ਫਿਰ ਸਕ੍ਰਿਪਟ ਬਿਕਮਸ ਇਰਰੈਲੇਵੈਂਟ। ਉਹ ਤੇ ਥੀਏਟਰ ਤੇ ਉਹੀ ਹੈ ਪੰਜਾਬੀ ਇੱਥੇ ਵੀ, ਤੇ ਉਹੀ ਹੈ ਪੰਜਾਬੀ ਬਾਰਡਰ ਪਾਰ ਵੀ। ਚੁਨਾਚੇ ਜਦੋਂ ਇੱਥੋਂ ਅਸੀਂ ਡਰਾਮੇ ਲੈ ਕੇ ਇੰਡੀਆ ਗਏ, ਇੰਡੀਅਨ ਪੰਜਾਬ ਵਿੱਚ ਖਾਸ ਤੌਰ ਤੇ, ਔਰ ਸਭ ਤੋਂ ਪਹਿਲਾਂ ਸਾਡਾ ਬਹੁਤ ਹੀ ਇੱਕ ਹਿਸਟੋਰਿਕ ਟੂਰ ਸੀ ਬੁੱਲੇ ਦੇ ਨਾਲ, ਬੁੱਲੇ ਸ਼ਾਹ ਦੀ ਜਿਹੜੀ ਸਾਡੀ ਕਹਾਣੀ ਸੀ, ਔਰ ਉਹ ਅਸੀਂ ਕੁਛ 6 ਸ਼ਹਿਰਾਂ 'ਚ ਪਹਿਲੀ ਵਾਰੀ ਇੱਕ ਪੰਜਾਬੀ ਗਰੁੱਪ ਪਾਕਿਸਤਾਨ ਤੋਂ ਗਿਆ ਤੇ ਉੱਥੇ ਟੂਰ ਕੀਤਾ ਉਹਨੇ। ਤੇ ਵੀ ਰਿਅਲਾਈਜ਼ ਕਿ ਹਾਊ ਕਲੋਜ਼ ਵੀ ਆਰ, ਕਿ ਸਾਡੀ ਮਤਲਬ ਕਿੰਨੀ ਬਾਰਡਰ ਦੀ ਰੁਕਾਵਟ ਨਹੀਂ ਸੀ, ਬਲਕਿ ਲੈਂਗੁਏਜ ਦੀ ਵੀ ਰੁਕਾਵਟ ਸੀ, ਉਰਦੂ ਔਰ ਹਿੰਦੀ ਔਰ ਸਕ੍ਰਿਪਟ। ਲੇਕਿਨ ਜਦੋਂ ਥੀਏਟਰ ਤੇ ਆਇਆ ਤੇ ਉਹ ਤੇ ਇੰਝ ਜਿਹੜੀ ਸ਼ਾਹਮੁਖੀ ਪੰਜਾਬੀ ਨੇ ਇੰਝ ਜੱਫਾ ਮਾਰਿਆ ਗੁਰਮੁਖੀ ਪੰਜਾਬੀ ਨੂੰ, ਔਰ ਉਸੇ ਤਰ੍ਹਾਂ ਗੁਰਮੁਖੀ ਪੰਜਾਬੀਆਂ ਨੇ ਸ਼ਾਹਮੁਖੀ ਪੰਜਾਬੀਆਂ ਨੂੰ ਜੱਫਾ ਮਾਰਿਆ, ਔਰ ਬੁੱਲੇ ਸ਼ਾਹ ਨੇ ਮਤਲਬ ਇੱਕ ਉੱਥੇ ਧੁੰਮ ਮਚਾ ਦਿੱਤੀ। ਸੋ ਇਹ ਇੱਕ ਐਡੀਸ਼ਨਲ ਬੈਨੀਫਿਟ ਸੀ ਸਾਡਾ ਕਿ ਅਸੀਂ ਥੀਏਟਰ ਰਾਹੀਂ ਜਦੋਂ ਪੰਜਾਬੀ 'ਚ ਲਿਖਦੇ ਹਾਂ ਤੇ ਸਾਡੀ ਇੱਕ ਬਹੁਤ ਵੱਡੀ ਜਿਹੜਾ ਸਾਡਾ ਇੱਕ ਅਟੂਟ ਅੰਗ ਕਹਿ ਲਓ, ਜਾਂ ਸਾਡਾ ਇੱਕ ਹਿੱਸਾ ਸਾਡੀ ਹੈਰੀਟੇਜ ਦਾ, ਸਾਡੀ ਹਿਸਟਰੀ ਦਾ, ਸਾਡੇ ਕਲਚਰ ਦਾ, ਜਿਹੜਾ ਕਿ ਬਾਰਡਰੋਂ ਪਾਰ ਵੱਸਦਾ, ਉਹਦੇ ਨਾਲ ਅਸੀਂ ਕਿਸ ਤਰ੍ਹਾਂ ਜੁੜ ਸਕਦੇ ਹਾਂ। ਸੋ ਇਹ ਦਿਸ ਇਜ਼ ਦਾ ਕੰਟੈਕਸਟ ਜਿਹਦੇ ਵਿੱਚ ਅਜੋਕਾ ਨੇ ਜ਼ਿਆਦਾ ਲਿਖਿਆ ਪੰਜਾਬੀ ਦੇ ਵਿੱਚ ਔਰ ਉਹਨੂੰ ਪਰਫਾਰਮ ਕੀਤਾ। ਉਹਦੇ ਬਾਅਦ ਫਿਰ ਜਿਹੜੇ ਥੀਮਸ ਦੀ ਗੱਲ ਆਉਂਦੀ ਹੈ, ਤੇ ਥੀਮਸ ਦੇ ਵਿੱਚ ਵੀ ਜਿਹੜੀ ਚੀਜ਼ ਮਤਲਬ ਸੂਫੀ ਸਾਡੀ ਜਿਹੜੀ ਹੈਵੇ ਇੱਕ ਥੀਏਟਰ ਦੀ ਕੋਸ਼ਿਸ਼, ਬੁੱਲੇ ਸ਼ਾਹ ਦੇ ਇਲਾਵਾ ਅਸੀਂ ਦਾਰਾ ਸ਼ਿਕੋ 'ਤੇ ਵੀ ਲਿਖਿਆ। ਉਹਦੇ ਬਾਅਦ ਪੀਰੋ ਪ੍ਰੇਮਨ ਇੱਕ ਪਲੇ ਸੀ ਕੇਵਲ ਧਾਲੀਵਾਲ ਦਾ, ਉਹ ਅਸੀਂ ਕੀਤਾ, ਭਗਤ ਕਬੀਰ 'ਤੇ ਕੀਤਾ। ਤੇ ਉਹਦੇ ਬਾਅਦ ਫਿਰ ਜਿਹੜੇ ਹੀਰੋਜ਼ ਨੇ ਸਾਡੇ, ਜਿਸ ਤਰ੍ਹਾਂ ਭਗਤ ਸਿੰਘ ਦੇ ਉੱਤੇ ਸਾਡਾ ਪਲੇ ਸੀ ਮੇਰਾ ਰੰਗ ਦੇ ਬਸੰਤੀ ਚੋਲਾ, ਜਿਹੜਾ ਕਿ ਇੱਕ ਬੜੀ ਉਹਦੀ ਕੰਟੈਂਪਰੇਰੀ ਰੈਲੇਵੈਂਸ ਵੀ ਸੀ ਔਰ ਇੱਕ ਹਿਸਟੋਰਿਕ ਔਰ ਪੋਲੀਟੀਕਲ ਟ੍ਰਿਬਿਊਟ ਵੀ ਸੀ ਇੱਕ ਫਰੀडम ਫਾਈਟਰਸ ਦੇ ਨਾਲ। ਫਿਰ ਮੰਟੋ 'ਤੇ ਸਾਡਾ ਪਲੇ ਸੀ, ਜਿਹੜਾ ਕਿ ਉਹਨਾਂ ਹੀ ਇੰਡੀਆ ਵਿੱਚ ਔਰ ਇੰਡੀਅਨ ਪੰਜਾਬ ਵਿੱਚ ਉਹਨੂੰ ਲੋਕਾਂ ਨੇ ਪਸੰਦ ਕੀਤਾ। ਤੇ ਮੈਂ ਸਮਝਣਾ ਕਿ ਥੀਏਟਰ ਦੇ ਜ਼ਰੀਏ ਅਸੀਂ ਜਿੰਨਾ ਕਿ ਜੁੜੇ ਹਾਂ ਸਾਡੇ ਜਿਹੜੇ ਈਸਟ ਪੰਜਾਬ ਦੇ ਸਾਡੇ ਦੋਸਤ ਨੇ ਉਹਨਾਂ ਦੇ ਨਾਲ, ਔਰ ਜਿਸ ਤਰ੍ਹਾਂ ਫਿਰ ਉਹਨੂੰ ਸਾਡੇ ਪਲੇਜ਼ ਨੂੰ ਉੱਥੇ ਪਰਫਾਰਮ ਕੀਤਾ ਗਿਆ, ਮਤਲਬ ਜਿੰਨੇ ਇਸ ਪਾਸੇ ਪਰਫਾਰਮੈਂਸਿਸ ਹੋਈਆਂ ਨੇ ਉਸ ਤੋਂ ਕਈ ਗੁਣਾ ਜ਼ਿਆਦਾ ਇੰਡੀਆ ਵਿੱਚ ਔਰ ਇੰਡੀਅਨ ਪੰਜਾਬ ਵਿੱਚ ਪਰਫਾਰਮੈਂਸਿਸ ਹੋਈਆਂ ਨੇ, ਕਿਉਂਕਿ ਥੀਏਟਰ ਬਹੁਤ ਮਜ਼ਬੂਤ ਹੈ। ਥੀਏਟਰ ਦੀ ਰਵਾਇਤ, ਫਿਰ ਸਕੂਲ ਕਾਲਜ ਦੇ ਵਿੱਚ ਥੀਏਟਰ ਦਾ ਜਿਹੜਾ ਇੱਕ ਟ੍ਰੈਡੀਸ਼ਨ ਹੈ, ਕੰਪੀਟੀਸ਼ਨਸ ਐਂਡ ਪ੍ਰੋਡਕਸ਼ਨਸ, ਤੇ ਉਹ ਅਸੀਂ ਜਾਈਏ ਤੇ ਉਹ ਲੱਗਦਾ ਉੱਥੇ ਪਿੰਡ ਵਿੱਚ ਜਿਹੜੇ ਲੋਕ ਆ ਕੇ ਕਹਿੰਦੇ ਨੇ ਜੀ ਮੈਂ ਤੁਹਾਡਾ ਫਲਾਣਾ ਪਲੇ ਸੀ ਤੇ ਉਹਦੇ 'ਚ ਮੈਂ ਇਹ ਕਿਰਦਾਰ ਅਦਾ ਕੀਤਾ। ਸੋ ਥੀਏਟਰ ਹੈਜ਼ ਬੀਨ ਅ ਬਿਗ ਬ੍ਰਿਜ ਬਿਲਡਰਸ between Pakistan and India,
ਔਰ ਬਿਟਵੀਨ ਪਾਕਿਸਤਾਨੀ ਪੰਜਾਬੀਜ਼ ਐਂਡ ਇੰਡੀਅਨ ਪੰਜਾਬੀਜ਼। ਔਰ ਉਹਦੇ ਬਾਅਦ ਫਿਰ ਅਸੀਂ ਇੱਕ ਆਰਗੇਨਾਈਜੇਸ਼ਨ ਵੀ ਬਣਾਈ ਆਪਣਾ ਦੇ ਨਹੀਂ ਆਪਾਂ ਦੇ ਨਾਂ ਤੋਂ, ਆਲ ਪੰਜਾਬ ਪਰਫਾਰਮਿੰਗ ਆਰਟਿਸਟ ਐਸੋਸੀਏਸ਼ਨ। ਉਹਦੇ ਤਹਿਤ ਅਸੀਂ ਫਿਰ ਥੀਏਟਰ ਫੈਸਟੀਵਲ ਵੀ ਕੀਤੇ, ਹਮਸਾਇਆ ਫੈਸਟੀਵਲ, ਜ਼ਨਾਨੀ ਫੈਸਟੀਵਲ, ਪੰਜ ਪਾਣੀ ਫੈਸਟੀਵਲ। ਫਿਰ ਇੰਡੀਆ ਵਿੱਚ ਕਈ ਦਿਨਾਂ ਦੇ ਸਾਡੇ ਅਜੋਕਾ ਦੇ ਫੈਸਟੀਵਲ ਅੰਮ੍ਰਿਤਸਰ 'ਚ, ਚੰਡੀਗੜ੍ਹ 'ਚ, ਦਿੱਲੀ 'ਚ, ਉਹ ਵੀ ਕੀਤੇ। ਸਾਡੇ ਸਾਥੀ ਉੱਥੋਂ ਆਏ, ਨੀਲਮ ਮਾਨ ਸਿੰਘ ਆਏ, ਕੇਵਲ ਆਏ, ਸਾਹਿਬ ਸਿੰਘ ਆਏ, ਉਹਨਾਂ ਨੇ ਇੱਥੇ ਆ ਕੇ ਪਰਫਾਰਮ ਕੀਤਾ। ਟਰਮੈਂਡਸ ਰਿਸਪੌਂਸ ਉਹਨਾਂ ਨੂੰ ਮਿਲੀ ਹੈ। ਅਤੇ ਮੈਂ ਸਮਝਣਾ ਕਿ ਅੱਜ ਜੇ ਕੋਈ ਰੁਕਾਵਟਾਂ ਆ ਰਹੀਆਂ ਨੇ ਕਮਿਊਨੀਕੇਸ਼ਨ ਦੀਆਂ, ਅਤੇ ਉਹ ਆਈ ਐਮ ਸ਼ੋਰ ਕਿ ਜਿੱਥੋਂ ਤੱਕ AI ਦਾ ਤਾਲੁਕ ਹੈ ਔਰ ਜਿੱਥੋਂ ਤੱਕ ਜਿਹੜੀ ਟੈਕਨੋਲੋਜੀ ਦਾ ਤਾਲੁਕ ਹੈ, ਉਹ ਸੋਲੂਸ਼ਨ ਮਿਲ ਜਾਣਗੇ। ਅੱਜ ਨਹੀਂ, ਅੱਜ ਸੱਜੇ ਪਾਸੇ ਵੀ ਅਤੇ ਕੱਲ੍ਹ ਖੱਬੇ ਪਾਸੇ, ਖੱਬਾ ਪਾਸਾ ਵੈਸੇ ਹੀ ਖਾਲੀ ਹੈ ਅੱਜ ਕੱਲ੍ਹ, ਅਤੇ ਉਹ ਤੇ ਸੋਲੂਸ਼ਨ ਨਿਕਲ ਜਾਣਗੇ। ਅਸਲ ਚੀਜ਼ ਹੈਗੀ ਹੈ ਕਮਿਊਨੀਕੇਸ਼ਨ ਔਰ ਸ਼ੇਅਰਿੰਗ। ਔਰ ਉਹਦੇ ਵਿੱਚ ਮੈਂ ਸਮਝਣਾ ਕਿ ਥੀਏਟਰ ਔਰ ਪੰਜਾਬੀ ਥੀਏਟਰ ਐਸਾ ਥੀਏਟਰ ਜਿਹੜਾ ਲੋਕਾਈ ਦੇ ਨਾਲ ਜੁੜਿਆ ਹੋਇਆ ਹੈ, ਜਿਹੜਾ ਉਹਨਾਂ ਦੇ ਇਸ਼ੂਜ਼ ਨੂੰ ਟੱਚ ਕਰ ਰਿਹਾ ਹੈ, ਉਹ ਜਿਹੜਾ ਨਾ ਇਟਸ ਅ ਬਿਗ ਪੀਸ ਮੇਕਰ, ਬਿਗ ਬ੍ਰਿਜ ਬਿਲਡਰ। ਔਰ ਇਹਨੂੰ ਜਿੰਨਾ ਅਸੀਂ ਜ਼ਿਆਦਾ ਸਟਰੈਂਥਨ ਕਰੀਏ, ਔਰ ਇਹ ਰੁਕਾਵਟਾਂ ਮਤਲਬ ਬਾਜ਼ ਦਫਾ ਉਹ ਅਸੀਂ ਆਨਲਾਈਨ ਥੀਏਟਰ ਪਰਫਾਰਮੈਂਸਿਸ ਵੀ ਸ਼ੁਰੂ ਕੀਤੀਆਂ, ਇੰਟਰੈਕਸ਼ਨ ਵੀ ਸ਼ੁਰੂ ਕੀਤਾ। ਆਈ ਐਮ ਸ਼ੋਰ ਕਿ ਇਹ ਬਾਰਡਰ ਜਿਹੜੇ ਟੈਂਪਰੇਰੀਲੀ ਥੋੜ੍ਹਾ ਜਿਹਾ ਬੰਦ ਹੋ ਗਏ ਨੇ, ਉਹ ਵੀ ਖੋਲਾਂਗੇ ਅਸੀਂ। ਔਰ ਉਹਦੇ ਜ਼ਰੀਏ ਅਸੀਂ ਇੱਕ ਐਸੀ ਜ਼ੁਬਾਨ ਜਿਹੜੀ ਮੁਹੱਬਤ ਦੀ ਜ਼ੁਬਾਨ ਹੈ, ਜਿਹੜੀ ਇਨਕਲਾਬ ਦੀ ਜ਼ੁਬਾਨ ਹੈ, ਜਿਹੜੀ ਥੀਏਟਰ ਦੀ ਜ਼ੁਬਾਨ ਹੈ, ਉਹਨੂੰ ਹੋਰ ਵਧਾਵਾ ਦੇਵਾਂਗੇ। ਥੈਂਕ ਯੂ। ਬੰਦਾ ਬਣ ਜੱਸੀ ਲੈਲਪੁਰੀਆ ਆ ਗਿਆ, ਇਹਨੇ ਦੱਸ ਦਿੱਤਾ ਹੈ ਕਿ ਮੈਂ ਆ ਗਿਆ। ਵਾਹ ਵਾਹ ਵਾਹ। ਅਗਲਾ ਸੈਸ਼ਨ ਅਸੀਂ, ਕਿਉਂਕਿ ਟਾਈਮ ਦੀ ਫਿਰ ਉਹੀ ਨੋਈਅਤ ਹੈ ਕਿ ਫਟਾਫਟ ਸ਼ੁਰੂ ਕਰੀਏ। ਮੈਂ ਕਿੰਨਾ ਅੱਗੇ ਵੱਧ ਗਿਆ, ਮੈਂ ਤੀਜਾ ਦਿਨ ਸ਼ੁਰੂ ਕਰ ਲਿਆ। ਸੋ ਹਾਂ ਸਾਡੇ ਮਿੱਤਰ ਜਿਨ੍ਹਾਂ ਲੈਲਪੁਰ ਹਿਸਟੋਰੀਅਨ ਕਲੱਬ ਬਣਾਇਆ ਔਰ ਜਗਤ ਭਰ ਦੇ ਹਿਸਟੋਰੀਅਨਸ ਨੂੰ ਇਕੱਠਿਆਂ ਕੀਤਾ, ਜੋੜਿਆ, ਔਰ ਉਹਦੇ 'ਚ ਪੰਜਾਬ ਦੇ ਪੂਰੇ ਤਵਾਰੀਖੀ ਜਿਹੜੇ ਬਿਆਨੀਏ ਨੇ, ਜੋ ਨੈਰੇਟਿਵਸ ਨੇ ਹਰ ਪੱਖ 'ਤੇ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਸ ਕੋਵਿਡ ਦੇ ਪੂਰੇ ਟੈਨਿਓਰ 'ਚ। ਅਤੇ ਉਸ ਤੋਂ ਬਾਅਦ ਵੀ ਅੱਜ ਤੱਕ ਉਹ ਕਰਦੇ ਪਏ ਨੇ, ਇਹ ਅਤੇ ਇਹਨਾਂ ਦੀ ਘਰ ਵਾਲੀ ਦੋਵੇਂ ਰਲ ਕੇ, ਡਾਕਟਰ ਖੌਲਾ ਚੀਮਾ ਅਤੇ ਡਾਕਟਰ ਆਪਣਾ ਤੌਹੀਦ ਚੱਠਾ, ਵਰਕਿੰਗ ਐਟ GC ਯੂਨੀਵਰਸਿਟੀ ਫੈਸਲਾਬਾਦ। ਔਰ ਇਹ ਅੱਜ ਜਿਹੜੇ ਉਹਨਾਂ ਦੇ ਨਾਲ ਪੈਨਲਿਸਟ ਨੇ, ਉਹ ਡਾਕਟਰ ਇਕਬਾਲ ਚਾਵਲਾ ਜੋ ਪੰਜਾਬ ਯੂਨੀਵਰਸਿਟੀ ਤੋਂ ਨੇ, ਔਰ ਡਾਕਟਰ ਹਾਸ਼ਿਮ ਯੂਨੀਵਰਸਿਟੀ ਆਫ ਪੈਨਸਿਲਵੇਨੀਆ, ਅਤੇ ਡਾਕਟਰ ਇਰਫਾਨ ਚੌਧਰੀ ਇੰਸਟੀਚਿਊਟ ਆਫ ਆਰਟ ਐਂਡ ਕਲਚਰ ਤੋਂ, ਅਤੇ ਡਾਕਟਰ ਅਬਦੁਲ ਕਾਦਰ ਮੁਸ਼ਤਾਕ GC ਯੂਨੀਵਰਸਿਟੀ ਫੈਸਲਾਬਾਦ ਤੋਂ। ਸੋ ਮੈਂ ਡਾਕਟਰ ਤੌਹੀਦ ਚੱਠਾ ਹੋਰਾਂ ਨੂੰ ਕਹਾਂਗਾ ਕਿ ਉਹ ਆਉਣ ਔਰ ਅੱਜ ਦੇ ਇਸ ਅਗਲੇ ਸੈਸ਼ਨ ਨੂੰ, ਜਿਹਦੇ ਵਿੱਚ ਟਾਈਮ ਥੋੜ੍ਹਾ ਘਟਾ ਦਿੱਤਾ ਗਿਆ, ਅੱਧੇ ਘੰਟੇ ਤੱਕ ਕਰ ਦਿੱਤਾ ਗਿਆ। ਡਾਕਟਰ ਤੌਹੀਦ ਚੱਠਾ ਦਾ ਬੜਾ ਕੰਮ ਹੈ, ਇਹ ਉੱਥੇ ਕੁਕਨਸ ਦੇ ਨਾਂ ਤੋਂ ਰਸਾਲਾ ਵੀ ਕੱਢਦੇ ਨੇ ਔਰ ਉੱਥੇ ਥੀਏਟਰ ਵੀ ਕਰਦੇ ਨੇ, ਸੁਲੇਖ ਮੇਲਾ ਵੀ ਲਾਉਂਦੇ ਨੇ। ਸੋ ਜਿਸ ਤਰ੍ਹਾਂ ਇੱਥੇ ਮੇਲਾ ਲੱਗਿਆ, ਇੰਝ ਹੀ 3 ਦਿਨ ਦਾ ਉੱਥੇ ਵੀ ਮੇਲਾ ਲੱਗਦਾ ਲੈਲਪੁਰ ਦੇ ਵਿੱਚ। ਸੋ ਇਹਨਾਂ ਦੇ ਕੰਟਰੀਬਿਊਸ਼ਨ ਨੂੰ ਅਸੀਂ ਸਲੂਟ ਕਰਦੇ ਹਾਂ, ਸਲਾਮ ਕਰਦੇ ਹਾਂ ਔਰ ਇਹਨਾਂ ਦਾ ਸਵਾਗਤ ਕਰਦੇ ਹਾਂ ਬਹੁਤ ਜ਼ਿਆਦਾ ਤਾੜੀਆਂ ਦੇ ਨਾਲ। ਔਰ ਅੱਗੋਂ ਐਜ਼ ਏ ਮੋਡਰੇਟਰ ਇਹ ਆਪਣੇ ਸਾਰੇ ਪੈਨਲਿਸਟਾਂ ਨੂੰ ਬੁਲਾਉਣਗੇ। ਪਾਕਿਸਤਾਨ ਵਿੱਚ ਜਿਹੜੀਆਂ ਪੋਲੀਟੀਕਲ ਮੂਵਮੈਂਟਸ ਨੇ, ਉਹਨਾਂ ਦਾ ਹੈ ਨਾ ਕਿ ਹਾਂਜੀ ਬਿਲਕੁਲ, ਉਹ ਪੋਲੀਟੀਕਲ ਪਾਕਿਸਤਾਨ ਵਿੱਚ ਜਿਹੜੇ ਪੋਲੀਟੀਕਲ ਮੂਵਮੈਂਟਸ ਦੇ ਉੱਤੇ ਉਹਨਾਂ ਦਾ ਕੀ ਸਫ਼ਰ ਰਿਹਾ, ਉਹਦੇ ਉੱਤੇ ਇਹਨਾਂ ਦਾ ਸੈਸ਼ਨ ਹੋਏਗਾ। ਸੋ ਸਾਰੀਆਂ ਤਾੜੀਆਂ 'ਚ ਇੱਕ ਵਾਰੀ ਫਿਰ ਜੀ ਜਨਾਬ ਡਾਕਟਰ ਤੌਹੀਦ ਚੱਠਾ ਜੀ। अव्वल हमद खुदाए दा विरत कीजिए, इश्क कीता सो जग दा मूल मियाँ, पहले आप है रब ने इश्क कीता, माशूक है नबी रसूल मियाँ। मैं सब तो पहलों अपने जिले अज साडे नाल साडे पैनलिस्ट ने, साडे सीनियर जिले आए ने, मैं उन्होंने
ਬੇਨਤੀ ਕਰਾਂਗਾ, ਰਿਕੁਐਸਟ ਕਰਾਂਗਾ ਕਿ ਉਹ ਸਟੇਜ 'ਤੇ ਡਾਕਟਰ ਅਬਦੁਲ ਕਾਦਰ ਮੁਸ਼ਤਾਕ ਸਾਹਿਬ, ਚੇਅਰਮੈਨ ਡਿਪਾਰਟਮੈਂਟ ਆਫ ਪਾਕਿਸਤਾਨ ਸਟੱਡੀ, ਫੈਸਲਾਬਾਦ ਤੋਂ ਸਾਡੇ ਨਾਲ ਨੇ। ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਉਹ ਸਟੇਜ 'ਤੇ ਤਸ਼ਰੀਫ ਲਿਆਉਣ। ਡਾਕਟਰ ਮੁਹੰਮਦ ਇਕਬਾਲ ਚਾਵਲਾ, ਪ੍ਰੋਫੈਸਰ ਹਿਸਟਰੀ, ਪੰਜਾਬ ਯੂਨੀਵਰਸਿਟੀ ਤੋਂ, ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਡਾਕਟਰ ਹਾਸ਼ਮ ਨੇ, ਯੂਨੀਵਰਸਿਟੀ ਆਫ ਪੈਨਸਿਲਵੇਨੀਆ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਉਹ ਵੀ ਸਟੇਜ 'ਤੇ ਆ ਜਾਣ। ਡਾਕਟਰ ਇਰਫਾਨ ਚੌਧਰੀ, ਇੰਸਟੀਚਿਊਟ ਆਫ ਆਰਟ ਐਂਡ ਕਲਚਰ ਤੋਂ ਸਾਡੇ ਨਾਲ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਹੈ ਕਿ ਉਹ ਵੀ ਸਟੇਜ 'ਤੇ ਆ ਜਾਣ। ਅੱਜ ਦੀ ਗੱਲਬਾਤ ਜਿਹੜੀ ਇਹ ਪੰਜਾਬ ਵਿੱਚ ਚੱਲਣ ਵਾਲੀਆਂ ਸਿਆਸੀ ਤਹਿਰੀਕਾਂ 'ਤੇ ਹੈ, ਅਤੇ ਪੰਜਾਬ ਦਾ ਅਸੀਂ ਜਦੋਂ ਨਾਂ ਲੈਂਦੇ ਹਾਂ ਅਤੇ ਪੰਜਾਬ ਦੇ ਕਈ ਵੱਖੋ ਵੱਖ ਨਾਂ ਸਨ, ਔਰ ਉਹਨਾਂ ਨਾਵਾਂ ਤੋਂ ਟੁਰਦਾ ਟੁਰਦਾ ਇਹ ਪੰਜਾਬ ਬਣਿਆ। ਅਤੇ ਪੰਜਾਬ ਵਿੱਚ ਚੱਲਣ ਵਾਲੀਆਂ ਜਿਹੜੀਆਂ ਤਹਿਰੀਕਾਂ ਅੱਜ ਅਸੀਂ ਜਿਨ੍ਹਾਂ ਨੂੰ ਵੇਖਾਂਗੇ ਉਹ ਕਲੋਨੀਅਲ ਪੰਜਾਬ ਜਾਂ ਬ੍ਰਿਟਿਸ਼ ਪੰਜਾਬ ਜਾਂ ਪੰਜਾਬ 'ਤੇ ਜਦੋਂ ਅੰਗਰੇਜ਼ਾਂ ਦਾ ਕਬਜ਼ਾ ਸੀ, ਉਹਨਾਂ 'ਤੇ ਅੱਜ ਦੀ ਗੱਲਬਾਤ ਕਰਾਂਗੇ। ਮੈਂ ਇੱਕ ਗੱਲ ਬੜੇ ਜਿਹੜਾ ਹੈ ਧਿਆਨ ਦੀ ਕਰਦਾ ਜਾਵਾਂ ਕਿ ਅੱਜ ਵੀ ਜਦੋਂ ਅੱਜ 2022 ਦੇ ਵਿੱਚ 100 ਸਾਲ ਹੋ ਗਿਆ, ਹੜੱਪਾ ਦੀ ਜਦੋਂ ਖੁਦਾਈ ਹੁੰਦੀ ਹੈ ਅਤੇ ਹੜੱਪਾ ਦੀ ਖੁਦਾਈ ਦੇ ਵਿੱਚ ਜਦੋਂ ਕੋਈ ਰਾਜੇ ਮਹਾਰਾਜੇ ਦਾ ਮਹੱਲ ਨਹੀਂ ਲੱਭਦਾ ਅਤੇ ਜਿਹੜੀ ਸਲਤਨਤ ਹੈ ਉਹ ਕਸ਼ਮੀਰ ਤੋਂ ਲੈ ਕੇ ਤੇ ਓਮਾਨ ਤੱਕ ਫੈਲੀ ਹੋਈ ਹੈ, ਜਿਹਦੇ ਵਿੱਚ ਇੱਕੋ ਹੀ ਮੋਹਰ ਚੱਲਦੀ ਹੈ, ਇੱਕੋ ਹੀ ਤਰ੍ਹਾਂ ਦਾ ਸਾਰਾ ਨਿਜ਼ਾਮ ਜਿਹੜਾ ਉਹ ਚੱਲ ਰਿਹਾ ਹੈ ਔਰ ਬਿਜ਼ਨਸ ਚੱਲ ਰਿਹਾ ਹੈ। ਉੱਥੇ ਜਿਹੜੇ ਉਸ ਵਕਤ ਦੇ ਕਲੋਨਾਈਜ਼ਰ ਨੇ, ਜਿਨ੍ਹਾਂ ਨੇ ਸਿਰਫ ਰਾਜਾ ਵੇਖਿਆ ਹੈ, ਮਜ਼ਹਬ ਵੇਖੇ ਨੇ ਅਤੇ ਲੜਾਈ ਵੇਖੀ ਹੈ, ਉਹ ਇਹਨੂੰ ਸਮਝ ਨਹੀਂ ਪਾ ਰਹੇ। ਸੋ ਪੰਜਾਬ ਦੇ ਵਿੱਚ ਜਿਹੜੀ ਸਿਆਸਤ ਹੈ ਉਹ ਬੜੀ ਵੱਖਰੇ ਢੰਗ ਦੀ ਹੈ, ਅਤੇ ਉਹ ਕਿੱਦਾਂ ਇੱਥੇ ਚੱਲ ਰਹੀ ਸੀ ਅੱਜ ਤੋਂ 5000 ਸਾਲ ਪਹਿਲੇ ਵੀ ਜਿਹੜੇ ਇੱਥੇ ਦਾ ਹੜੱਪਾ ਹੈ ਉਹ ਇਹ ਦੱਸਦਾ ਹੈ ਕਿ ਇੱਥੇ ਇੱਕ, ਜੇ ਅੱਜ ਦੇ ਹਿਸਾਬ ਨਾਲ ਵੇਖੀਏ ਤਾਂ ਇੱਕ ਡੈਮੋਕ੍ਰੈਟਿਕ ਹੁਕੂਮਤ ਸੀ ਜਾਂ ਕੋਈ ਰਾਜਾ ਨਹੀਂ ਸੀ, ਲੋਕੀ ਆਪਣੇ ਹਿਸਾਬ ਨਾਲ ਚਲਾਉਂਦੇ ਸਨ। ਸੋ ਅਸੀਂ ਉਸ ਸਾਰੇ ਕਨੈਕਸ਼ਨ ਦੀ ਜਿਹੜੀ ਮੇਰਾ ਖਿਆਲ ਹੈ ਕਿ ਸਭ ਤੋਂ ਪਹਿਲੋਂ ਜਿਹੜੀ ਮੈਂ ਗੱਲਬਾਤ ਰੱਖਾਂਗਾ ਉਹ ਡਾਕਟਰ ਹਾਸ਼ਮ ਜੀ ਨੇ ਸਾਡੇ ਨਾਲ, ਸਵੈਸ ਤੋਂ ਇਹਨਾਂ ਦੀ PhD ਹੈ ਔਰ ਅੱਜ ਕੱਲ੍ਹ ਯੂਨੀਵਰਸਿਟੀ ਆਫ ਪੈਨਸਿਲਵੇਨੀਆ ਦੇ ਨਾਲ ਅਟੈਚ ਨੇ, ਅਤੇ ਮੈਂ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਜਿਹੜੀਆਂ ਸਾਡੇ ਕਲੋਨੀਅਲ ਪੰਜਾਬ ਵਿੱਚ ਕਿਸਾਨ ਤਹਿਰੀਕਾਂ ਚੱਲੀਆਂ ਉਹਦੇ ਹਵਾਲੇ ਨਾਲ ਤੁਸੀਂ ਕੋਈ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। माइक मेरा ख्याल ऑन करना भैया थोड़ा। हाँ जी जी ओके ठीक है, माइक चल रहा है, चलो जी मैं जी कोई गल नहीं। हाँ जी हाँ जी हाँ जी जी ਅੱਜ ਦਾ ਜਿਹੜਾ ਸਾਡਾ ਇਹ ਸੈਸ਼ਨ ਹੈ ਇਹ ਪੰਜਾਬ ਦੇ ਵਿੱਚ ਚੱਲਣ ਵਾਲੀਆਂ ਸਿਆਸੀ ਤਹਿਰੀਕਾਂ 'ਤੇ ਹੈ ਔਰ ਇਹਦਾ ਅਸੀਂ ਤਾਰਫ ਦੇ ਚੁੱਕੇ ਹਾਂ। ਅਤੇ ਮੇਰਾ ਜਿਹੜਾ ਪਹਿਲਾ ਸਵਾਲ ਹੈ ਉਹ ਡਾਕਟਰ ਹਾਸ਼ਮ ਨਾਲ ਹੈ, ਯੂਨੀਵਰਸਿਟੀ ਆਫ ਪੈਨਸਿਲਵੇਨੀਆ ਦੇ ਨਾਲ ਐਫੀਲੀਏਟ ਨੇ ਔਰ ਅੱਜ ਸਾਡੇ ਨਾਲ ਮੌਜੂਦ ਨੇ ਕਿ ਜਿਹੜੀਆਂ ਕਿਸਾਨ ਮੂਵਮੈਂਟ ਚੱਲ ਰਹੀਆਂ ਸਨ ਕਲੋਨੀਅਲ ਪੀਰੀਅਡ 'ਚ, ਅਸੀਂ ਉਹਦੇ ਹਵਾਲੇ ਨਾਲ ਤੁਹਾਡੇ ਕੋਲ ਗੱਲ। ਸ਼ੁਕਰੀਆ ਤੌਹੀਦ ਔਰ ਸਭ ਲੋਕਾਂ ਦਾ ਇੱਥੇ ਆਉਣ ਦਾ ਜੀ ਆਇਆਂ ਨੂੰ। ਮੇਰੇ ਖਿਆਲ ਹੈ ਸਭ ਤੋਂ ਦਿਲਚਸਪ ਗੱਲ ਮੈਨੂੰ ਇਹ ਲੱਗਦੀ ਹੈ ਕਿ ਬਹੁਤ ਸਾਰੇ ਸਾਡੇ ਕਾਮਰੇਡ ਸਾਥੀ ਜਿਹੜੇ ਪੰਜਾਬ ਦੀ ਤਾਰੀਖ ਨਹੀਂ ਜਾਣਦੇ, ਇਵਨ ਪੰਜਾਬੀ, ਉਹ ਕਹਿੰਦੇ ਨੇ ਕਿ ਇਹ ਹਿੱਸਾ ਜਿਹੜਾ ਹੈ ਉਹਦੇ 'ਚ ਰੈਜ਼ਿਸਟੈਂਸ ਕਦੀ ਨਹੀਂ ਹੋਈ। ਅਤੇ ਉਹਦੀ ਵਜ੍ਹਾ ਕੀ ਦੱਸਦੇ ਨੇ ਕਿ ਇੱਥੇ ਤੇ ਕਿਸਾਨਾਂ ਨੂੰ ਜ਼ਮੀਨਾਂ ਜਿਹੜੀਆਂ ਨੇ ਉਹ ਅੰਗਰੇਜ਼ਾਂ ਨੇ ਦਿੱਤੀਆਂ, ਅਤੇ ਉਹ ਜਿਹੜੀ ਇੱਕ ਤਰ੍ਹਾਂ ਕੋਈ ਕਹਾਣੀ ਬਣਾਈ ਗਈ ਹੈ ਉਹ ਕਿਸੇ ਨਾ ਕਿਸੇ ਹੱਦ ਤੱਕ ਜ਼ਾਹਿਰ ਹੈ ਕਿ ਅਸੀਂ ਸਾਥੀ ਆਪਸ 'ਚ ਤੇ ਜਾਣਦੇ ਹਾਂ, ਲੇਕਿਨ ਥੋੜ੍ਹੀ ਜਿਹੀ ਦੌਰਾਨ ਵਾਲੀ ਜ਼ਰੂਰ ਹੈ। ਇਹ ਗੱਲ ਦਰੁਸਤ ਹੈ ਕਿ ਅੰਗਰੇਜ਼ਾਂ ਨੇ ਪੰਜਾਬ ਦੇ ਵਿੱਚ ਪੂਰੀ ਆਬਾਦਕਾਰੀ ਕੀਤੀ ਜਿਹੜੀ 19ਵੀਂ ਸਦੀ ਦੇ ਇਖਤਤਾਮ 'ਚ ਸ਼ੁਰੂ ਹੋਈ, ਲੇਕਿਨ ਜਿਵੇਂ ਹੀ ਇਹ ਆਬਾਦਕਾਰੀ ਸ਼ੁਰੂ ਹੋਈ ਉਵੇਂ ਹੀ ਜਿਹੜੀ ਕਿਸਾਨਾਂ ਦੀ ਰੈਜ਼ਿਸਟੈਂਸ ਹੈ ਉਹ ਨਾਲ ਹੀ ਸ਼ੁਰੂ ਹੋ ਗਈ। ਉਹ ਰੈਜ਼ਿਸਟੈਂਸ ਕੋਈ ਇੰਜ ਨਹੀਂ ਸੀ ਕਿ ਕੋਈ 50 ਸਾਲਾਂ ਬਾਅਦ ਉਹਨਾਂ ਨੂੰ ਖਿਆਲ ਆਇਆ, ਕਿਉਂਕਿ ਇਹ ਕਾਨੂੰਨੀਗਿਰੀ ਨਿਜ਼ਾਮ ਬੁਨਿਆਦੀ ਤੌਰ 'ਤੇ ਕਿਸੇ ਦਾ ਕੋਈ ਫਾਇਦਾ ਨਹੀਂ ਕਰਦਾ ਸੀ। ਜ਼ਾਹਿਰ ਹੈ ਕਿ ਕੁਝ ਲੋਕਾਂ ਦਾ ਫਾਇਦਾ ਹੋਇਆ ਐਲੀਟਸ ਦੇ ਵਿੱਚ, ਲੇਕਿਨ ਜਿਹੜਾ ਆਮ ਕਿਸਾਨ ਸੀ ਉਹ ਫਿਰ ਵੀ ਪਿਸ ਰਿਹਾ ਸੀ। ਆਲਮੀ ਮੰਡੀ 'ਚ ਉਹਦਾ ਸਾਰਾ ਜਿਹੜਾ ਉਹ ਕਣਕ ਅਤੇ ਕਪਾਹ ਪੈਦਾ ਕਰਦਾ ਸੀ ਉਹ ਆਲਮੀ ਮੰਡੀ 'ਚ ਜਾਂਦਾ ਸੀ, ਉੱਥੇ
ਰੇਟ ਠੀਕ ਨਹੀਂ ਲੱਭਦਾ ਸੀ। ਰੈਵਨਿਊ ਦਾ ਜਿਹੜਾ ਇਹਨਾਂ ਨੇ ਸਿਸਟਮ ਟੈਕਸ ਦਾ ਸ਼ੁਰੂ ਕੀਤਾ ਸੀ, ਉਹਦੇ 'ਚ ਪਿਸਣਾ ਸ਼ੁਰੂ ਕੀਤਾ। ਤੇ ਉਸੇ ਤਾਰੀਖ ਦੇ ਵਿੱਚ 1906 'ਚ ਵੱਡੀ ਤਹਿਰੀਕ ਸ਼ੁਰੂ ਹੋਈ ਪਗੜੀ ਸੰਭਾਲ ਜੱਟਾਂ ਦੀ। ਤੇ ਪਗੜੀ ਸੰਭਾਲ ਜੱਟਾਂ ਦੀ ਤਾਰੀਖ ਇੱਕ ਤਰ੍ਹਾਂ ਉਹ ਜਿਹੜੀ ਰੈਜ਼ਿਸਟੈਂਸ ਆਹਿਸਤਾ ਆਹਿਸਤਾ ਉੱਭਰ ਰਹੀ ਸੀ, ਉਹ ਰੈਜ਼ਿਸਟੈਂਸ ਜਿਹੜੀ ਹੈ ਕਿਸਾਨਾਂ ਦੀ ਇੱਕ ਪੂਰੀ ਨੁਮਾਇਆ ਸ਼ਕਲ ਦੇ ਤੌਰ ਤੇ ਆਈ। ਤੇ ਉਸ ਦੇ ਨਤੀਜੇ 'ਚ ਸਰਦਾਰ ਅਜੀਤ ਸਿੰਘ ਜਿਹੜੇ ਭਗਤ ਸਿੰਘ ਦੇ ਵੀ ਰਿਸ਼ਤੇਦਾਰ ਸਨ, ਉਹਨਾਂ ਨੇ ਉਹ ਤਹਿਰੀਕ ਨੂੰ ਲੀਡ ਕੀਤਾ ਤੇ ਉਹਨਾਂ ਨੂੰ ਐਗਜ਼ਾਈਲ ਤੇ ਵੀ ਭੇਜਿਆ ਗਿਆ, ਯਾਨੀ ਉਹਨਾਂ ਨੂੰ ਰੰਗੂਨ ਭੇਜਿਆ ਗਿਆ। ਤੇ ਉਹ ਸਾਰੀ ਜਿਹੜੀ ਕਹਾਣੀ ਹੈ ਇੱਕ ਨਾ ਇੱਕ ਤਰ੍ਹਾਂ ਉੱਥੋਂ ਸ਼ੁਰੂ ਹੁੰਦੀ ਹੈ। ਉਸ ਵੇਲੇ ਬੁਨਿਆਦੀ ਲੜਾਈ ਦੋ ਚੀਜ਼ਾਂ ਤੇ ਹੋਈ। ਇੱਕ ਤੇ ਇਹ ਕਿ ਅੰਗਰੇਜ਼ਾਂ ਨੇ ਜ਼ਮੀਨ ਦਾ ਜਿਹੜਾ ਹੱਕ ਹੈ ਉਹ ਕਿਸਾਨਾਂ ਨੂੰ ਪੂਰੀ ਤਰ੍ਹਾਂ ਨਹੀਂ ਦਿੱਤਾ ਸੀ ਤੇ ਉਹਨਾਂ ਕੋਲੋਂ ਛੀਨਣੀ ਸ਼ੁਰੂ ਕਰ ਦਿੱਤੀ ਸੀ। ਦੂਜਾ, ਪਾਣੀ ਦਾ ਰੇਟ ਬਹੁਤ ਜ਼ਿਆਦਾ ਵਧਾ ਦਿੱਤਾ ਸੀ। ਤੇ ਉਸ ਕਹਾਣੀ ਦੇ ਵਿੱਚ ਜਿਹੜੀ ਇਹ ਤਹਿਰੀਕ ਬਣੀ, ਉਹਦੇ 'ਚ ਸੋਸ਼ਲਿਸਟ ਖਿਆਲਾਤ ਫੌਰਨ ਹੀ ਕਿਸਾਨਾਂ ਦੇ ਵਿੱਚ ਜੁੜ ਗਏ। ਅੱਛਾ, ਅਜੀਤ ਸਿੰਘ ਦੀ ਕਹਾਣੀ ਫਿਰ ਉਹਨਾਂ ਨੂੰ ਚੂँकि हुकूमत ਦੀ ਉਹਨਾਂ 'ਤੇ ਨਜ਼ਰ ਸੀ ਤੇ ਉਹਨਾਂ ਨੇ ਮੁਲਕ ਬਦਰ ਹੋ ਕੇ ਜਦੋਂ ਉਹ ਸਾਓ ਪਾਲੋ ਪਹੁੰਚੇ ਤੇ ਫਿਰ ਅਮਰੀਕਾ 'ਚ ਜਿਹੜੇ ਪੰਜਾਬੀ ਮੁਹਾਜਰ ਸਨ, ਉਹ ਵੀ ਪੰਜਾਬ ਦੇ ਹਾਲਾਤ ਇਹੋ ਜਿਹੇ ਸਨ ਕਿ ਇੱਥੋਂ ਇੱਕ ਤੇ ਬਹੁਤ ਸਾਰੇ ਕਿਸਾਨ ਆ ਰਹੇ ਸਨ, ਲੇਕਿਨ ਉਹਨਾਂ ਦੇ ਅੱਗੇ ਜਿਹੜੇ ਬੱਚੇ ਸਨ ਉਹ ਬਾਹਰ ਜਾ ਰਹੇ ਸਨ ਕਿਉਂਕਿ ਹਾਲਾਤ ਕਿਸਾਨ ਦੇ ਕੋਈ ਚੰਗੇ ਨਹੀਂ ਸਨ। ਤੇ ਉਹਨਾਂ ਨੇ ਆਪਣੀ ਉੱਥੇ ਗਦਰ ਪਾਰਟੀ ਬਣਾ ਲਈ ਤੇ ਗਦਰ ਪਾਰਟੀ ਤੇ ਅਜੀਤ ਸਿੰਘ ਦੀ ਆਪਸ 'ਚ ਗੱਲਬਾਤ ਹੋਣੀ ਸ਼ੁਰੂ ਹੋਈ ਤੇ ਉਹਨਾਂ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਬਈ ਇਹ ਪੰਜਾਬ ਦੇ ਕਿਸਾਨ ਦੇ ਹਾਲਾਤ ਨੇ। ਤੇ ਉਹ ਜਿਹੜਾ ਮੁਹਾਜਿਰ ਪੰਜਾਬੀ ਸੀ, ਤਾਂ ਉਹ ਜਿਹੜੀ ਅਸੀਂ ਗੱਲ ਕਰਨੇ ਆ ਕਿ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਹੈ, ਉਹ ਇੰਟਰਨੈਸ਼ਨਲ ਅੱਜ ਨਹੀਂ ਹੋਈ। ਪੰਜਾਬੀ ਇੰਟਰਨੈਸ਼ਨਲਿਜ਼ਮ ਜਿਹੜਾ ਹੈ ਉਹ ਕਮ ਅਜ਼ ਕਮ 100 ਸਾਲ 200 ਸਾਲ ਪੁਰਾਣਾ ਹੈ। ਤੇ ਉਹ ਜਿਹੜੀ ਪੰਜਾਬੀ ਇੰਟਰਨੈਸ਼ਨਲਿਜ਼ਮ ਦੀ ਤਾਰੀਖ ਹੈ ਉਹ ਹੈ ਗਦਰ ਪਾਰਟੀ ਤੇ ਗਦਰੀਆਂ ਦੇ ਨਾਲ ਜੁੜ ਜਾਂਦੀ ਹੈ, ਜਿਹਦੇ ਵਿੱਚ ਜਿਹੜੇ ਅਮਰੀਕਾ 'ਚ ਬੈਠੇ ਗਦਰੀ ਨੇ ਉਹ ਫੈਸਲਾ ਕਰਦੇ ਨੇ ਕਿ ਅਸੀਂ ਪੰਜਾਬ 'ਚ ਆ ਕੇ ਮਿਲੀਟੈਂਟ ਰੈਜ਼ਿਸਟੈਂਸ ਕਰਕੇ ਤੇ ਪੰਜਾਬ ਦੇ ਜ਼ਰੀਏ ਅਸੀਂ ਹਿੰਦੁਸਤਾਨ ਨੂੰ ਆਜ਼ਾਦ ਕਰਾਂਗੇ। ਅੱਛਾ, ਗਦਰ ਦੀ ਤਾਰੀਖ ਜਿੰਨੇ ਲੋਕ ਜਾਣਦੇ ਨੇ ਉਹ ਬਹੁਤ ਜ਼ਿਆਦਾ ਤੇ ਦੌਰਾਨ ਵਾਲੀ ਸ਼ਾਇਦ ਨਾ ਹੋਏ, ਲੇਕਿਨ ਕਮ ਅਜ਼ ਕਮ 4 ਤੋਂ 10,000 ਪੰਜਾਬੀ ਵਾਪਸ ਲੜਨ ਆਏ ਉਸ ਇਲਾਕੇ 'ਚ ਉਸ 5 ਸਾਲ ਦੇ ਪੀਰੀਅਡ ਅਰਸੇ 'ਚ। ਤੇ ਬਹੁਤ ਸਾਰਿਆਂ ਨੂੰ ਅੰਗਰੇਜ਼ਾਂ ਨੇ ਫੌਰਨ ਆ ਕੇ ਫੜ ਲਿਆ, ਕਈਆਂ ਨੂੰ ਫਾਂਸੀ ਮਿਲੀ, ਲੇਕਿਨ ਕੋਈ 4,000 4,500 ਜਿਹੜੇ ਨੇ ਉਹਨਾਂ ਨੂੰ ਗਾঁव 'ਚ ਨਜ਼ਰਬੰਦ ਕਰ ਦਿੱਤਾ ਗਿਆ। ਅੱਛਾ, ਹੁਣ ਬਹੁਤ ਸਾਰੇ ਤੁਸੀਂ ਗਦਰ ਤੇ ਕੰਮ ਪੜ੍ਹੋਗੇ ਪੰਜਾਬੀਆਂ ਦੇ ਵੀ, ਤੇ ਉਹ ਕਹਿੰਦੇ ਨੇ ਗਦਰ ਐਡਵੈਂਚਰਿਜ਼ਮ ਸੀ ਤੇ ਗਦਰ ਤੇ ਫੇਲ ਹੋ ਗਈ। ਲੇਕਿਨ ਇਹ ਜਿਹੜੇ 4,000 4,500 ਗਦਰੀ ਪੰਜਾਬ ਦੇ ਵਿੱਚ ਵਸਦੇ ਰਹੇ, ਉਹਨਾਂ ਨੇ ਹੀ ਫਿਰ ਅੱਗੇ ਜਿਹੜੀ ਕਿਸਾਨ ਤਹਿਰੀਕ ਸੀ ਉਹਦੀ ਬੁਨਿਆਦ ਰੱਖੀ। ਇਹਦੇ ਵਿੱਚੋਂ 1927 'ਚ ਕਿਰਤੀ ਕਿਸਾਨ ਪਾਰਟੀ ਨਿਕਲੀ, ਜਿਹਨੇ ਕਰਜ਼ੇ ਦੇ ਉੱਤੇ ਮਸਲੇ ਦੇ ਉੱਤੇ ਮੁਹਿੰਮ ਕੀਤੀ। ਉਹਦੇ ਵਿੱਚੋਂ ਫਿਰ ਪੰਜਾਬ ਕਿਸਾਨ ਸਭਾ ਨਿਕਲੀ, ਜਿਹਨੇ ਫਿਰ ਪੂਰੀ ਆਲ ਇੰਡੀਆ ਕਿਸਾਨ ਸਭਾ ਦੇ ਨਾਲ ਜੋੜ ਬਣਾਇਆ। ਤੇ ਬਹੁਤ ਸਾਰੇ ਜਿਹੜੇ ਇਹ ਲੀਡਰ ਸਨ ਕਿਰਤੀ ਪਾਰਟੀ ਦੇ, ਉਹਨਾਂ ਵਿੱਚੋਂ ਕਈ ਨੇ ਜਿਹੜੇ ਯੂਰਪ ਦੇ ਵਿੱਚ ਲੈਨਿਨ ਨੂੰ ਮਿਲੇ, ਹੋਰ ਇਨਕਲਾਬੀਆਂ ਨੂੰ ਮਿਲੇ। ਤੇ ਉਹ ਜੋੜ ਬੜਾ ਜ਼ਬਰਦਸਤ ਬੰਦਾ ਹੈ। ਤੇ ਖਾਸ ਤੌਰ ਤੇ ਜਿਹੜੀ ਸ਼ੈ ਇਹਨਾਂ ਨੇ ਤੋੜੀ, ਪੰਜਾਬ 'ਚ ਇੱਕ ਹੋਰ ਕਿਸਮ ਦੀ ਵੀ ਕਿਸਾਨਾਂ ਦੀ ਸਿਆਸਤ ਹੋ ਰਹੀ ਸੀ, ਉਹ ਸਰ ਛੋਟੂ ਰਾਮ ਦੇ ਤਹਿਤ ਜ਼ਿਮੀਂਦਾਰਾਂ ਦੀ ਪੋਲਿਟਿਕਸ ਹੋ ਰਹੀ ਸੀ। ਤੇ ਇਹਨਾਂ ਨੇ ਜ਼ਿਮੀਂਦਾਰਾਂ ਦੇ ਖਿਲਾਫ ਕਿਸਾਨ ਦਾ ਲਫ਼ਜ਼ ਇਸਤੇਮਾਲ ਕੀਤਾ ਤੇ ਇਸ ਕਿਸਾਨ ਪੋਲਿਟਿਕਸ ਨੂੰ ਲੈਫਟ ਦੀ ਪੋਲਿਟਿਕਸ ਦੇ ਨਾਲ ਜੋੜਿਆ। ਤੇ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਅੱਗੇ ਦੀ ਅਸੀਂ ਅਗਰ ਗੱਲ ਕਰੀਏ ਅੱਜ, ਤੇ ਅੱਜ ਜਿਹੜਾ ਉਹ ਫਰਕ ਹੈ ਕਿਸਾਨ ਸਿਆਸਤ ਦਾ ਤੇ ਜ਼ਿਮੀਂਦਾਰ ਸਿਆਸਤ ਦਾ, ਉਹ ਕਿਸੇ ਨਾ ਕਿਸੇ ਹੱਦ ਤੱਕ ਖਤਮ ਹੋ ਗਿਆ। ਦੂਜੀ ਸ਼ਾਇਦ ਅਫਸੋਸ ਦੀ ਗੱਲ ਇਹ ਵੀ ਹੈ ਕਿ ਜਿਹੜੀ ਉਹ ਗਦਰ ਦੀ ਕਹਾਣੀ ਹੈ, ਉਹ ਇੰਡੀਆ 'ਚ ਜਦੋਂ ਕਿਸਾਨ ਮੋਰਚਾ ਲੱਗਦਾ ਹੈ ਤੇ ਕਿਸਾਨ ਮੋਰਚੇ ਦੇ ਵਿੱਚ ਮੁਖਤਲਿਫ ਜਿਹੜੇ ਮੁਹੱਲੇ ਨੇ, ਉਹਦੇ 'ਚ ਕਿਸੇ ਨਾ ਕਿਸੇ 'ਚ ਗਦਰੀਆਂ ਦਾ ਨਾਂ ਵੀ ਹੈ। ਉੱਥੇ ਇੱਕ ਮੁਹੱਲਾ ਬੰਦਾ ਹੈ ਗਦਰੀ ਗੁਲਾਮ ਕੌਰ ਨਗਰ। ਅੱਛਾ, ਇੱਥੇ ਜਿਹੜੀ ਅੱਜ ਦੀ ਤਹਿਰੀਕ ਹੈ ਉਹਦੇ 'ਚ ਕਿਸੇ ਨੂੰ ਪੁੱਛੋ ਇਸ ਪਾਸੇ ਦੇ ਪੰਜਾਬ ਦੀ
ਕਿ ਯਾਰ ਉਹ ਪਿੱਛੇ ਦੀ ਕੀ ਤਾਰੀਖ ਹੈ, ਉਹਨਾਂ ਨੂੰ ਇਹ ਤੁਸੀਂ ਛੱਡੋ ਕਿ ਉਹਨਾਂ ਨੂੰ ਗਦਰੀਆਂ ਦਾ ਕੁਝ ਪਤਾ ਹੋਏ। ਉਹਨਾਂ ਨੂੰ ਵੈਸਟ ਪਾਕਿਸਤਾਨ ਕਿਸਾਨ ਕਮੇਟੀ ਦਾ ਨਹੀਂ ਪਤਾ, ਟੋਬੀ ਦੀ 1970 ਦੀ ਕਾਨਫਰੰਸ ਦਾ ਨਹੀਂ ਪਤਾ, ਮਜ਼ਾਰਿਆਂ ਦੀ ਜਦੋਜਹਿਦ, ਈਵਨ ਮੁਹਾਜਰਾਂ ਦੀ ਜਦੋਜਹਿਦ ਜਿਹੜੀ ਕਿਸਾਨ ਕਮੇਟੀ ਨੇ ਚਲਾਈ ਸੀ ਉਹਦਾ ਵੀ ਨਹੀਂ ਪਤਾ। ਤੇ ਉਹ ਜਿਹੜੀ ਤਾਰੀਖ ਹੈ ਮੇਰੇ ਖਿਆਲ ਹੈ ਜਿਹੜੀ ਅੰਗਰੇਜ਼ ਜ਼ਮਾਨੇ ਦੀ ਤਾਰੀਖ ਨੂੰ ਦੌੜਾਉਣਾ ਉਹ ਇਸ ਵਾਸਤੇ ਜ਼ਰੂਰੀ ਬਣਦਾ ਹੈ ਕਿ ਉਹਦੀ ਰੈਲੇਵੈਂਸ ਅੱਜ ਦੀ ਵੀ ਜਿਹੜੀ ਪੰਜਾਬ 'ਚ ਕਿਸਾਨਾਂ ਦੀ ਤਹਿਰੀਕ ਹੈ ਉਹਦੇ ਨਾਲ ਜੁੜਦੀ ਹੈ। ਤੇ ਮੈਂ ਇੱਥੇ ਗੱਲ ਆਪਣੀ ਖਤਮ ਕਰਾਂਗਾ ਜੀ। ਬਿਲਕੁਲ ਜੀ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਉੱਤੇ ਮੱਲ ਮਾਰੀ ਹੋਈ ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਤਹਿਰੀਕਾਂ ਵੀ ਚੱਲਦੀਆਂ ਰਹੀਆਂ। ਇਹ ਤਹਿਰੀਕਾਂ ਦੋ ਮੈਂ ਅਗਰ ਕਹਾਂ ਕਿ ਦੋ ਪਾਸਿਆਂ ਦੀਆਂ ਤਹਿਰੀਕਾਂ ਸਨ ਚੱਲ ਰਹੀਆਂ। ਇੱਕ ਤੇ ਜਿਹਨੂੰ ਅਸੀਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਰੈਵੋਲੂਸ਼ਨਰੀ ਮੂਵਮੈਂਟਸ ਕਹਿ ਲਈਏ, ਤੇ ਇਹਦੇ ਨਾਲ ਨਾਲ ਜਿਹੜੀ ਦੂਜੀ ਮੇਨ ਸਟਰੀਮ ਜਿਹੜੀਆਂ ਅਸੀਂ ਕਹਿ ਲਈਏ ਜਾਂ ਵੱਡੀਆਂ ਪਾਰਟੀਆਂ ਜਿਹੜੀਆਂ ਨੇ ਉਹ ਵੀ ਆਪਣੇ ਤੌਰ ਤੇ ਇਹਦੇ ਵਿੱਚ ਜਿਹੜਾ ਹੈ ਉਹ ਆਪਣਾ ਹਿੱਸਾ ਪਾ ਰਹੀਆਂ ਸਨ। ਲੇਕਿਨ ਇੱਥੇ ਮੈਂ ਗੱਲ ਕਰਦਾ ਜਾਵਾਂ ਕਿ ਪੰਜਾਬ ਦੇ ਵਿੱਚ ਚੱਲਣ ਵਾਲੀਆਂ ਤਹਿਰੀਕਾਂ ਦੀ ਜਿਹੜੀ ਤਾਦਾਦ ਹੈ ਉਹ ਬਹੁਤ ਜ਼ਿਆਦਾ ਹੈ, ਤੇ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਅਸੀਂ ਇਹਦੇ 'ਚੋਂ ਜਿਹੜੇ ਮੋਟੀ ਤਰੀਕੇ ਨਾਲ ਜਿਹੜੀਆਂ ਸਾਡੇ ਸਾਹਮਣੇ ਵੱਡੀਆਂ ਤਹਿਰੀਕਾਂ ਉਹਨਾਂ 'ਤੇ ਗੱਲਬਾਤ ਕਰ ਸਕੀਏ। ਸੋ ਮੇਰਾ ਜਿਹੜਾ ਹੈ ਉਹ ਅਗਲੀ ਗੱਲਬਾਤ ਵਾਸਤੇ ਮੈਂ ਡਾਕਟਰ ਇਕਬਾਲ ਚਾਵਲਾ ਸਾਹਿਬ ਨੂੰ ਦਾਵਤ ਦਿਆਂਗਾ ਕਿ ਉਹ ਸਾਨੂੰ ਜਿਹੜੀ ਯੂਨੀਅਨਿਸਟ ਪਾਰਟੀ ਜਾਂ ਮਜਲਿਸ ਅਹਿਰਾਰ ਔਰ ਮੁਸਲਿਮ ਲੀਗ ਔਰ ਇੱਥੇ ਜਿਹੜੀ ਮੂਵਮੈਂਟ ਚੱਲ ਰਹੀ ਹੈ ਪੰਜਾਬ ਦਾ ਜਿਹੜਾ ਇੱਕ ਮੁਹਾਂਦਰਾ ਤੇ ਜਿਹੜਾ ਹਾਸ਼ਮ ਹੋਰਾਂ ਨੇ ਦੱਸਿਆ, ਇੱਕ ਉਹਦਾ ਦੂਜਾ ਵੀ ਜਿਹੜਾ ਹੈ ਫੇਸ ਹੈ, ਉਹ ਤੁਸੀਂ ਅਗਰ ਸਾਡੇ ਨਾਲ ਸਾਂਝਾ ਕਰ ਸਕੋ। हेलो, आवाज़ आ रही? शुक्रिया चड्ढा साहब। एक तो यकीनन जी पेजेंट मूवमेंट का जिक्र किया इन्होंने वो मौजूद है। मेरा ख्याल 19th सेंचुरी तो ही शुरू हो गई सी। अगर पेजेंट मूवमेंट ना होंदी तो आल इंडिया नैशनल कांग्रेस ये ह्यूम बनांदा ही ना। उन खतरा ही है सी कि काश्तकारां दे अंदर एहसास बेदारी है और बगावत की शक्ल इख्तियार कर सकता 1857 में। फिर लैंड एलिनेशन एक्ट के तहत भी बहरहाल इन्हों का सीक्वेंस बहुत अच्छा सी। मैं जी गल करना चाह रहा वो ज़रा ये सबार्टन स्टडीज़ के तहत या लोअर तबके के तहत आ रही है। जी यूनियनिस्ट पार्टी है वो असेंशली मिडल क्लास और अपर क्लास की वो पार्टी बनती है। और क्यों बनती है वो भी इतफाकन ज़ाहिर है चूँकि इंतखाबात का जोड़ा राइट है वो शुरू हो गया 1892 के एक्ट के तहत। फिर 1909 फिर 1919 च मॉन्टेगो चेम्सफोर्ड रिफॉर्म्स आंदियां ने ਉਹਦੇ तहत बड़े पैमाने ਦੇ ਵਿੱਚ ਸੂਬਿਆਂ ਨੂੰ ਖਾਸਕਰ ਪੰਜਾਬ ਨੂੰ ਵੀ ਇੱਕ ਅਸੈਂਬਲੀ ਦੀ ਤਾਦਾਦ बढ़ा ਦਿੱਤੀ ਜਾਂਦੀ है। और फिर ਉਹਦੇ ਅੰਦਰ ਡਾਇਆਰਕੀ ਦਾ ਅਸੂਲ दो अमली निज़ाम का असूल वो भी मुतारफ़ करवाता जाता है। लेकिन उस फिनामने तो पहले जड़ा फिनामना चट्टा साहब है ना वो है होम रूल लीग का तहरीक कि जी असी जल्द अज जल्द होम रूल ले लिया जाए। साउथ अफ्रीका च आ गया, न्यूजीलैंड च आ गया, आस्ट्रेलिया च आ गया। और हिंदुस्तान को उन्होंने नहीं दिता, लेकिन वो लखनऊ पैक्ट के प्रैशर की वजह तो होम रूल लीग मूवमेंट चली जिस एनी बेसेंट भी शामिल सी, गांधी जी भी, जिन्ना भी। अच्छा उसी दौरान जड़ा फर्स्ट वर्ल्ड वार जारी सी तो डिफेंस पैक्ट भी चल रहा सी कि जेडे लोग ने बगावत नाल गदरी इन्होंने फिर रेशमी रुमाल भी शुरू हो गई। ए बगावत की जी फजा नूं रोकन वास्ते रॉलेट एक्ट आ गया। रॉलेट एक्ट के खिलाफ जो एहतजाज होया जदा जलियांवाला बाग का सानिया भी मौजूद है, सारे लोग उस तो वाकिफ है। मैं चूँकि तुहाडे सवाल का जवाब देना चाह रहा उस तो बाइकाट करता कांग्रेस ने और मुस्लिम लीग ने मॉन्टेगो चेम्सफोर्ड मॉन्टफोर्ड रिफॉर्म्स भी किया जाता, 1919 की इस्लाहात भी किया जाता, ਉਹਦਾ ਬਾਈਕਾਟ ਕਰਤਾ और भी ਬਾਈਕਾਟ ਕਰਤਾ, ਉਹਦੇ ਤਹਿਤ ਹੋਣ ਵਾਲੇ ਇਲੈਕਸ਼ਨ ਦਾ ਵੀ ਬਾਈਕਾਟ ਕਰਤਾ। ਅੱਛਾ ਜਦੋਂ ਬਾਈਕਾਟ ਕਰ ਦਿੱਤਾ ਉਹਦੇ ਵਿੱਚ ਬਦਕਿਸਮਤੀ ਦੇਖ ਲਓ ਜਿਹੜਾ ਅਸੀਂ ਕਹਿੰਦੇ ਕਮਿਊਨਲਿਜ਼ਮ ਔਰ ਕਲੋਨੀਅਲ ਪ੍ਰੋਜੈਕਟ ਪਤਾ ਨਹੀਂ ਕੀ ਬ੍ਰਿਟਿਸ਼ ਡਿਜ਼ਾਈਨ ਉਹ ਇੰਨਾ ਜਲਦੀ ਸਹੀ ਕਹਿ ਕੇ ਗਏ ਨੇ ਸਾਡੇ ਸਾਥੀ ਜਿਹੜੇ ਟਰਕਿਸ਼ ਦੇ ਮਾਹਿਰ ਸੀ ਹੈ ਤੂੰ ਮੇਰੇ ਇਲਾਕੇ ਦੇ ਸ਼ਹਿਰ ਦੇ ਉਹਨਾਂ ਨੇ ਸਹੀ ਕਿਹਾ ਜੀ ਕੋਲੋਨਾਈਜ਼ਰ ਜਿਹੜੇ ਨੇ ਉਹਨਾਂ ਦਾ ਆਪਣਾ ਏਜੰਡਾ ਵੀ ਆਪਣਾ ਏਜੰਡਾ ਕੀ ਜਦੋਂ
ਮੇਨ ਸਟ੍ਰੀਮ ਪੋਲੀਟੀਕਲ ਪਾਰਟੀਜ਼ ਹਿੱਸਾ ਨਹੀਂ ਲੈਂਦੀਆਂ ਤੇ ਫਿਰ ਇਲਾਕਾਈ ਪਾਰਟੀਆਂ ਜਨਮ ਲੈਂਦੀਆਂ ਨੇ। ਉਸ ਇਲਾਕਾਈ ਫਿਨੋਮਨੇ ਦੇ ਵਿੱਚ ਯੂਨੀਅਨਿਸਟ ਪਾਰਟੀ ਦਾ ਫਿਨੋਮਨਾ ਨਜ਼ਰ ਆਇਆ। ਯੂਨੀਅਨਿਸਟ ਪਾਰਟੀ ਬਣੀ ਹੀ ਪਾਰਲੀਮੈਂਟ ਦੇ ਅੰਦਰ ਜਾ ਕਰ, ਪੰਜਾਬ ਲੈਜਿਸਲੇਚਰ ਦੇ ਅੰਦਰ ਜਾ ਕਰ ਬਣੀ, ਜਦੋਂ ਉਹਨੇ ਦੇਖਿਆ ਕਿ ਇੱਕ ਤਰਫ ਤਾਂ ਬ੍ਰਿਟਿਸ਼ ਬਿਊਰੋਕ੍ਰੇਸੀ ਔਰ ਬ੍ਰਿਟਿਸ਼ ਗਵਰਨਮੈਂਟ ਜਿਹੜੀ ਹੈ ਉਹਨਾਂ ਦੀ ਕੋਈ ਵੀ ਲੈਜਿਸਲੇਸ਼ਨ ਆਸਾਨੀ ਦੇ ਨਾਲ ਪਾਸ ਨਹੀਂ ਹੋਣ ਦਿੰਦੇ। ਉਦੋਂ ਉਹਨਾਂ ਨੇ 1921, 22 ਔਰ 23 ਦੇ ਵਿੱਚ ਜਾ ਕੇ ਫਾਈਨਲੀ 23 ਦੇ ਵਿੱਚ ਜਾ ਕੇ ਦਸੰਬਰ ਦੇ ਵਿੱਚ ਉਹਨਾਂ ਨੇ ਨੈਸ਼ਨਲ ਯੂਨੀਅਨਿਸਟ ਪਾਰਟੀ ਦੀ ਬੁਨਿਆਦ ਰੱਖੀ। ਲੇਕਿਨ ਉਹਦੀ ਜਿਸ ਤਰ੍ਹਾਂ ਪੰਜਾਬੀਅਤ ਦੀ ਬਾਤ ਹੋ ਰਹੀ ਹੈ, ਉਹ ਸੈਕੂਲਰ ਪਾਰਟੀ ਸੀ, ਉਹ ਕਮਿਊਨਿਸਟ ਪਾਰਟੀ ਨਹੀਂ ਸੀ। ਲੇਕਿਨ ਉਹਦੀ ਲੀਡਰਸ਼ਿਪ ਇਹਨਾਂ ਨੇ ਛੋਟੂ ਰਾਮ ਸਾਹਿਬ ਦਾ ਵੀ ਜ਼ਿਕਰ ਕੀਤਾ। ਛੋਟੂ ਰਾਮ ਵੀ ਸੀ, ਸਰ ਫਜ਼ਲ ਹਸੈਨ ਵੀ ਸੀ, ਔਰ ਵੀ ਬੇਸ਼ੁਮਾਰ ਹਿੰਦੂ ਵੀ ਸੀ, ਸਿੱਖ ਵੀ ਸੀ, ਮੁਸਲਮਾਨ ਵੀ ਸੀ। ਅਸੈਂਸ਼ਲੀ ਪ੍ਰੋਵਿੰਸ਼ੀਅਲ, ਅਸੈਂਸ਼ਲੀ ਸੈਕੂਲਰ ਪਾਰਟੀ, ਲੇਕਿਨ ਨੈਸ਼ਨਲ ਨਹੀਂ ਕਹਿ ਸਕਦੇ ਕਿ ਜੋ ਪੰਜਾਬੀਅਤ ਤੋਂ ਬੜੇ ਵਾਕਿਫ ਸੀ ਔਰ ਪੰਜਾਬੀ ਕੌਮੀਅਤ ਦੇ ਉਹ ਅੱਜ ਦੇ ਜਿਹੜੇ ਨੇ ਬੜੇ ਕਾਸਮੈਟਿਕ ਵਰਡਸ ਅਸੀਂ ਜੋ ਮਰਜ਼ੀ ਯੂਜ਼ ਕਰ ਲਈਏ, ਦੇ ਵਰ ਵੈਰੀ ਅਨਕੌਂਸ਼ੀਅਸ। ਅਸੈਂਸ਼ਲੀ ਉਹ ਆਪਣੇ ਇਲਾਕੇ ਦੀ ਸੂਬੇ ਦੀ ਜਿਹੜੀ ਡਾਇਨਾਮਿਕਸ ਹੈ ਪੋਲਿਟਿਕਸ ਦੇ, ਉਹਦੇ ਤਹਿਤ ਯੂਨੀਅਨਿਸਟ ਪਾਰਟੀ ਬਣਦੀ ਹੈ ਔਰ ਬਹੁਤ ਅੱਛਾ ਕੰਮ ਵੀ ਕਰਦੀ ਹੈ। ਉਹਦੇ ਵਿੱਚ ਜ਼ਾਹਿਰ ਹੈ ਕਿ ਸਿੱਖਾਂ ਦੇ ਜਿਹੜੇ ਮਜ਼ਾਹਿਲ ਸੀ, ਉਹਨਾਂ ਦੇ ਗੁਰਦੁਆਰੇ ਦੇ ਮਹਾਂਤ ਵਾਲੇ, ਉਹਨਾਂ ਨੂੰ ਹੱਲ ਕਰਨ ਦੀ ਲੈਜਿਸਲੇਸ਼ਨ ਦੀਆਂ ਨੇ, ਔਰ ਫਿਰ ਟੈਕਸਿਸ ਦੇ ਹਵਾਲੇ ਦੇ ਨਾਲ, ਲੈਂਡ ਰਿਫਾਰਮਸ ਦੇ ਹਵਾਲੇ ਦੇ ਨਾਲ, ਔਰ ਇੰਟਰਫੇਥ ਹਾਮਦੀ ਦੇ ਤਹਿਤ ਬਹੁਤ ਅੱਛਾ ਕੰਮ ਵੀ ਕੀਤਾ ਜਾਂਦਾ ਹੈ। ਅਸੀਂ ਦੂਸਰੀ ਤਰਫ ਜਾਣੇ ਮਜਲਿਸ ਅਹਿਰਾਰ ਔਰ ਖਾਕਸਾਰ, ਇਹ ਦੋਨੋਂ ਜਿਹੜੀਆਂ ਮੂਵਮੈਂਟਸ ਨੇ ਇਹ ਬੇਸਿਕਲੀ ਜਦੋਂ ਫਿਰ ਪੋਲੀਟੀਕਲ ਆ ਜਾਏਗਾ, ਕਮਿਊਨਲ ਪਹਿਲੂ ਆ ਜਾਏਗਾ, ਇਹ 1931 ਦੇ ਵਿੱਚ ਦੋਨੋਂ ਸਾਹਮਣੇ ਆਉਂਦੀਆਂ ਨੇ। ਇਹਨਾਂ ਨੂੰ ਲਿਆਉਣ ਵਾਸਤੇ ਗਾਂਧੀ ਜੀ ਦਾ ਬੜਾ ਰੋਲ ਹੈ। ਗਾਂਧੀ ਜੀ ਦੇ ਵਿੱਚ ਸ਼ਾਮਿਲ ਹੋਏ 1930 ਇੱਥੇ ਲਾਹੌਰ 'ਚ 29 ਔਰ 30 ਆਲ ਇੰਡੀਆ ਨੈਸ਼ਨਲ ਕਾਂਗਰਸ ਦਾ ਇਜਲਾਸ ਹੋਇਆ। ਉੱਥੇ ਉਹਨਾਂ ਨੇ ਕੰਪਲੀਟ ਇੰਡੀਪੈਂਡੈਂਸ ਦਾ ਮੁਤਾਲਬਾ ਕੀਤਾ ਔਰ ਮੁਸਲਿਮ ਲੀਗ ਚੂँकि ਜਿਨ੍ਹਾਂ ਦੇ ਅੰਡਰ ਸੀ, ਜਿਨ੍ਹਾਂ ਦੇ ਪਹਿਲੇ ਤੇ ਦਿੱਲੀ ਮੁਸਲਿਮ ਪ੍ਰਪੋਜ਼ਲਸ ਆਈਆਂ, ਉਹਦੇ ਜਵਾਬ 'ਚ ਨਹਿਰੂ ਰਿਪੋਰਟ ਆ ਗਈ ਜਿਹਦੇ 'ਚ ਉਹਨਾਂ ਨੇ ਨਫੀ ਕਰ ਦਿੱਤੀ ਹਰ ਚੀਜ਼ ਦੀ। ਲਿਹਾਜ਼ਾ ਜਿन्ना ਸਾਹਿਬ ਨੇ 14 ਨਿਕਾਹ ਦਾ ਉਹ ਮੁਤਾਲਬਾ ਕਰ ਦਿੱਤਾ। ਇਲਾਮਾ ਸਾਹਿਬ ਨੇ ਜਦੋਂ ਇੱਥੇ ਕੰਪਲੀਟ ਇੰਡੀਪੈਂਡੈਂਸ ਦਾ ਮੁਤਾਲਬਾ ਹੋਇਆ ਤੇ ਇਲਾਮਾ ਇਕਬਾਲ ਨੇ ਖੁਤਬਾ ਇਲਾਹਾਬਾਦ ਦੇ ਤਹਿਤ ਆਈਡੀਆ ਆਫ ਪਾਕਿਸਤਾਨ ਦੇ ਦਿੱਤਾ ਗਿਆ। ਅੱਛਾ, ਇਸ ਦੌਰਾਨ ਇਹ ਜਿਹੜੇ ਉਲਮਾਏ ਦੀਨ ਸੀ, ਜਿਨ੍ਹਾਂ 'ਚ ਸੈਯਦ ਅਤਾਉल्लाह शाह बुखारी, ਅਨਾਇਤੁल्लाह ਮਸ਼ਰਕੀ, ਇਹਨਾਂ ਨੇ ਦੋ ਅਲੱਗ ਜਮਾਤਾਂ ਬਣਾ ਲਈਆਂ। ਲੇਕਿਨ ਇਹ ਦੋਨਾਂ ਦਾ ਅਲਾਇੰਸ ਜ਼ਿਆਦਾ ਟਿਲਟ, ਮਸ਼ਰਕੀ ਸਾਹਿਬ ਦਾ ਟਿਲਟ ਤਾਂ ਹੈ ਹੀ ਕਾਂਗਰਸ ਵੱਲ ਸੀ। ਸੈਯਦ ਅਨਾਇਤੁल्लाह, ਉਸ ਤੋਂ ਇਲਾਵਾ ਜਿਹੜੇ ਚੌਧਰੀ ਅਫਜ਼ਲ ਹਕ ਔਰ ਸੈਯਦ ਅਤਾਉल्लाह शाह बुखारी, ਦੇ ਵਰ ਦ ਸਬ ਪਾਰਟੀ ਆਫ ਕਾਂਗਰਸ। ਔਰ ਉਹਨਾਂ ਦੀ ਜਿਹੜੀ ਮਜਲਿਸ ਅਹਿਰਾਰ ਸੀ ਪ੍ਰੈਕਟੀਕਲੀ ਸਬ ਆਰਗੇਨਾਈਜੇਸ਼ਨ ਸੀ ਉਹਦੀ ਆਲ ਇੰਡੀਆ ਨੈਸ਼ਨਲ ਕਾਂਗਰਸ ਦੀ। ਲੇਕਿਨ ਉਹਨਾਂ ਦੇ ਨਜ਼ਰੀਆਤ ਬੜੇ ਕਨਫਿਊਜ਼ਿੰਗ ਸੀ ਔਰ ਦੈਟ ਇਜ਼ ਆਲਸੋ ਦੈਟ ਦ ਬੰਡਲ ਆਫ ਕੰਟਰਡਿਕਸ਼ਨ ਕ੍ਰੀਏਟ ਹੋ ਗਈਆਂ ਇੱਕ ਸੈਕੂਲਰ ਪਾਰਟੀ ਦੇ ਅੰਦਰ। ਐਕਸਟ੍ਰੀਮਿਸਟ ਮੁਸਲਿਮ ਸ਼ਾਮਿਲ ਹੈ, ਐਕਸਟ੍ਰੀਮਿਸਟ ਹਿੰਦੂ ਸ਼ਾਮਿਲ ਹੈ ਔਰ ਵੀ ਐਕਸਟ੍ਰੀਮਿਸਟ, ਜਿਹਦੇ ਨਾਲ ਜਿਹੜਾ ਉਹ ਉਹਨੂੰ ਚੈਨਲਾਈਜ਼ ਨਹੀਂ ਕਰ ਸਕੇ ਸੋ ਕਾਲਡ ਇੰਡੀਅਨ ਨੈਸ਼ਨਲਿਜ਼ਮ ਨੂੰ। ਇਸ ਤਰਫੋਂ ਹੈ ਯੂਨੀਅਨਿਸਟ ਪਾਰਟੀ ਜਿਹੜੀ ਸੀ, ਉਹ ਕੋਈ ਵੀ 1-2 ਸੀਟਾਂ 1936-37 ਦੇ ਇੰਤਖਾਬਾਤ ਦੇ ਵਿੱਚ 1-2 ਸੀਟਾਂ ਲੈ ਸਕੀ। ਔਰ ਖਾਕਸਰ ਮੂਵਮੈਂਟ ਤਾਂ ਵੈਸੇ ਹੀ ਇਲੈਕਸ਼ਨ ਦੇ ਵਿੱਚ ਇਤਨਾ ਜ਼ਿਆਦਾ ਪ੍ਰੋਮੀਨੈਂਟ ਨਹੀਂ ਸੀ। ਬਹਰਹਾਲ ਯੂਨੀਅਨਿਸਟ ਪਾਰਟੀ ਜਿਹੜੀ ਸੀ ਸਰ ਫਜ਼ਲ ਹਸੈਨ ਦੇ ਜ਼ਮਾਨੇ 'ਚ ਵਾਜ਼ ਵੈਰੀ ਪਾਵਰਫੁਲ ਪਾਰਟੀ, ਕਿਉਂਕਿ ਉਹ ਬੜੀ ਕਾਮਯਾਬੀ ਦੇ ਨਾਲ ਸੈਕੂਲਰਿਜ਼ਮ ਦਾ ਜਿਹੜਾ ਕਾਰਡ ਸੀ, ਯੂਨਿਟੀ ਆਫ ਸਿੱਖ, ਹਿੰਦੂ ਔਰ ਮੁਸਲਿਮ, ਔਰ ਹਿੰਦੂ ਵੀ ਬਾਈ ਦਾ ਵੇ ਉਸ ਜਿਹੜੇ ਸੀ ਸਾਰੇ ਸੋ ਕਾਲਡ ਅਪਰ ਕਲਾਸ, ਫਿਊਡਲ ਆਰਟਸ ਨਹੀਂ ਕਹਿ ਸਕਦੇ, ਅਪਰ ਕਲਾਸ ਹਿੰਦੂਸ ਉਹਨਾਂ 'ਚ ਸ਼ਾਮਿਲ ਸੀ, ਜਾਂ ਲੈਂਡ ਹੋਲਡਰਸ ਜਿਹਨਾਂ ਦੇ ਸਾਥ ਛੋਟੂ ਰਾਮ ਵੀ ਸੀ, ਇੱਕ ਖਾਸ ਇਲਾਕਾ ਅੰਬਾਲਾ ਡਿਵੀਜ਼ਨ ਦਾ ਉਹਦੇ ਵਿੱਚ ਸ਼ਾਮਿਲ ਸੀ। ਸਿੱਖਾਂ ਦਾ ਇੱਕ ਆਪਣਾ ਇੱਕ ਫਲੋ ਚੱਲ ਰਿਹਾ ਸੀ। ਤਾਂ ਮੈਂ ਸਮਝਦਾ ਜਿਹੜੇ 36 ਦੇ ਇਲੈਕਸ਼ਨ 37 ਦੇ ਹੋਏ, ਮੁਸਲਿਮ ਲੀਗ ਇੱਥੇ ਕਾਮਯਾਬ ਹੀ ਨਹੀਂ ਹੋਈ, 2 ਸੀਟਾਂ ਲਈਆਂ ਔਰ ਉਹਦੇ ਤੇ ਬਹਿਸ ਹੋ ਸਕਦੀ ਕਿ ਜੀ ਜਿੰਨਾ ਵੱਡਾ ਲੀਡਰ ਸੀ ਜਾਂ ਫਜ਼ਲ ਹਸੈਨ ਬੜਾ ਲੀਡਰ ਸੀ। ਫਜ਼ਲ ਹਸੈਨ ਵਿਚਾਰਾ 1936 'ਚ ਵਫਾਤ ਪਾ ਗਿਆ, ਉਹ ਮੈਂ ਬਹਿਸ ਕੋਈ ਸਵਾਲ ਕਰੇਗਾ ਤਾਂ ਉੱਥੇ ਮੈਂ ਚਲਾ। ਲੇਕਿਨ ਇਹਨਾਂ ਨੇ ਤਿੰਨੋਂ ਪਾਰਟੀਆਂ ਨੇ, ਯੂਨੀਅਨਿਸਟ ਪਾਰਟੀ ਨੇ ਪੰਜਾਬ ਦੇ ਅੰਦਰ ਸੈਕੂਲਰਿਜ਼ਮ ਰਹਿਣ ਦਿੱਤਾ,
ਔਰ ਇਹ ਦੇਖ ਲਓ ਕਿ 45 ਔਰ 46 ਦੇ ਇੰਤਖਾਬਾਤ ਦੇ ਵਿੱਚ ਵੀ ਯੂਨੀਅਨਿਸਟ ਪਾਰਟੀ ਦਾ ਜਿਹੜਾ ਤੋੜ ਦਿਖਾਈ ਦਿੱਤਾ ਜਾਂਦਾ ਔਰ ਮੁਸਲਿਮ ਲੀਗ ਦਾ ਮੁਤਾਲਬਾ ਪਾਕਿਸਤਾਨ ਦੀ ਬੁਨਿਆਦ ਤੇ ਹੋ ਜਾ ਰਿਹਾ ਹੈ। ਅੱਛਾ, ਇੱਕ ਹੋਰ ਇਹਦੇ ਅੰਦਰ ਅਜੀਬ ਸੂਰਤ ਹਾਲ ਹੈ, ਜਿਹੜੇ ਯੂਨੀਅਨਿਸਟ ਪਾਰਟੀ ਨੂੰ ਕਹਿੰਦੇ ਸੀ ਅੰਗਰੇਜ਼ਾਂ ਦੀ ਪੈਦਾ ਕਰਦਾ ਹੈ ਔਰ ਅਸੀਂ ਬੜੇ ਮੁਹਿੱਬ ਵਤਨ ਹੈ, ਨੈਸ਼ਨਲਿਸਟ ਪਾਰਟੀਆਂ, ਸਾਡੀ ਕਾਂਗਰਸ, ਅਸੀਂ ਫਲਾਂ। 1946 ਦੇ ਵਿੱਚ ਜਦੋਂ ਇੱਥੇ ਕੋਲੀਸ਼ਨ ਗਵਰਨਮੈਂਟ ਬਣਦੀ ਹੈ, ਉਹਨਾਂ 'ਚ ਉਹ ਸਿੱਖ ਵੀ ਸ਼ਾਮਿਲ ਹੈ ਜਿਹੜੇ ਪਹਿਲੇ ਅੰਗਰੇਜ਼ਾਂ ਨੂੰ ਦੇ ਖਿਲਾਫ ਸੀ, ਰੈਜ਼ਿਸਟੈਂਸ ਲਾ ਰਹੇ ਸੀ, ਔਰ ਕਾਂਗਰਸ ਵੀ ਜਿਹੜੀ ਸ਼ਾਮਿਲ ਹੈ ਉਹ ਯੂਨਿਸ ਦੇ ਨਾਲ ਸ਼ਾਮਿਲ ਹੋ ਰਹੀ ਹੈ, ਔਰ ਮੁਸਲਿਮ ਲੀਗ ਜਿਹੜੀ ਹੈ ਉਹ ਆਪਣੇ ਉੱਭਰ ਕੇ ਆ ਰਹੀ ਹੈ ਐਕਚੁਅਲੀ ਕਿ ਜੀ ਉਹ ਐਂਟੀ ਕਲੋਨੀਅਲ ਪਾਰਟੀ ਹੈ। ਇਹ ਜ਼ਾਹਿਰ ਹੈ ਮੂਵਮੈਂਟ ਹੈ, ਇਟਸ ਡਿਫਿਕਲਟ ਟੂ ਐਕਸਪਲੇਨ, ਲੇਕਿਨ ਇਹ ਮੂਵਮੈਂਟ ਸਰ ਚੱਲ ਰਹੀਆਂ ਸੀ। ਜੀ ਸਰ, ਬਹੁਤ ਸ਼ੁਕਰੀਆ। ਅਸੀਂ ਜਿੱਥੇ ਪੰਜਾਬ ਨੂੰ 47 ਤੋਂ ਪਹਿਲੋਂ ਵੇਖਦੇ ਹਾਂ, ਉਸ ਤੋਂ ਬਾਅਦ 47 ਦੀ ਵੰਡ ਨੇ ਦੋ ਪੰਜਾਬ ਅੱਡੋ ਅੱਡ ਕਰ ਦਿੱਤਾ, ਤੇ ਉਸ ਬੰਨੇ ਵੀ ਜੋ ਤਹਿਰੀਕਾਂ ਚੱਲ ਰਹੀਆਂ ਸਨ ਉਹ ਤੇ ਚੱਲ ਰਹੀਆਂ ਸਨ, ਲੇਕਿਨ ਜਿਹੜੇ ਲਹਿੰਦੇ ਪਾਸੇ ਜਿਹੜੀਆਂ ਤਹਿਰੀਕਾਂ ਚੱਲਦੀਆਂ ਪਈਆਂ ਸਨ, ਮੈਂ ਉਹਦੇ ਹਵਾਲੇ ਨਾਲ ਖਾਸ ਕਰ ਜਿਹੜੀਆਂ ਕਿਸਾਨਾਂ ਦੀਆਂ ਤਹਿਰੀਕਾਂ ਇੱਥੇ ਚੱਲ ਰਹੀਆਂ ਸਨ, ਜਾਂ ਜਿਸ ਤਰ੍ਹਾਂ ਦੀ ਪੋਲੀਟਿਕਸ ਜਿਹੜੀ 47 ਤੋਂ ਬਾਅਦ ਮਜ਼ਦੂਰ ਪੱਖ ਜਾਂ ਕਿਸਾਨ ਪੱਖ ਵੱਲ ਚੱਲ ਰਹੀ ਸੀ, ਉਹਦੇ ਹਵਾਲੇ ਨਾਲ ਮੈਂ ਇਰਫਾਨ ਚੌਧਰੀ ਸਾਹਿਬ ਨੂੰ ਕਹਾਂਗਾ ਕਿ ਤੁਸੀਂ ਆਪਣੀ ਵਿਚਾਰ ਸਾਂਝੇ ਕਰੋ। ਜੀ ਬਹੁਤ ਸ਼ੁਕਰੀਆ ਤੋਹੀ ਸਾਹਿਬ। ਤੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਾਕਿਸਤਾਨ ਬਣਨ ਤੋਂ ਬਾਅਦ ਹਾਸ਼ਮ ਨੇ ਥੋੜ੍ਹਾ ਜਿਹਾ ਉਹਦਾ ਹਵਾਲਾ ਦਿੱਤਾ ਕਿ ਜਿਹੜੀ ਇੱਥੇ ਕਿਸਾਨ ਮੂਵਮੈਂਟ ਪੰਜਾਬ ਦੇ ਅੰਦਰ ਸੀਗੀ, ਉਹਦਾ ਪਾਕਿਸਤਾਨ ਬਣਨ ਤੋਂ ਬਾਅਦ ਕਿਉਂਕਿ ਬਹੁਤ ਬੜੀ ਮਾਈਗ੍ਰੇਸ਼ਨ ਹੋਈ ਪੂਰੇ ਇਸ ਖਿੱਤੇ ਦੇ ਅੰਦਰ, ਈਸਟ ਪੰਜਾਬ ਦੇ ਜ਼ਿਲ੍ਹਿਆਂ 'ਚੋਂ ਲੋਕਾਂ ਨੂੰ ਉੱਠ ਕੇ ਇੱਧਰ ਆਉਣਾ ਪਿਆ, ਤੇ ਉਹਦੇ ਨਤੀਜੇ 'ਚ ਜਿਹੜੀ ਲੈਂਡ ਸੈਟਲਮੈਂਟ ਦੇ ਇਸ਼ੂਜ਼ ਸੀ, ਜ਼ਮੀਨਾਂ ਦੀ ਦੇ ਤਨਾਜ਼ੇ ਦੇ ਜਿਹੜੇ ਮਸਾਇਲ ਸੀਗੇ, ਬਿਲਕੁਲ ਨਵੀਆਂ ਜ਼ਮੀਨਾਂ ਲੋਕਾਂ ਨੂੰ ਮਿਲ ਰਹੀਆਂ ਸੀ ਔਰ ਨਵੀਂ ਜਗ੍ਹਾ 'ਤੇ ਨਵੀਂ ਸੈਟਲਮੈਂਟਸ ਹੋ ਰਹੀ ਸੀ। ਤੇ ਪਹਿਲੀ ਜਿਹੜੀ ਦਿਹਾਈ ਹੈ 1950 1960, ਕਿਸਾਨ ਕਮੇਟੀ ਦਾ ਰਿਵਾਜ ਤਾਂ ਪੈ ਚੁੱਕਿਆ ਸੀ, ਕਿਸਾਨ ਕਮੇਟੀ ਦੀ ਤਨਜ਼ੀਮ ਮੌਜੂਦ ਸੀ ਪਾਰਟੀਸ਼ਨ ਤੋਂ ਪਹਿਲਾਂ ਹੀ ਕਮਿਊਨਿਸਟ ਪਾਰਟੀ ਆਫ ਇੰਡੀਆ ਦੇ ਬੈਨਰ ਥੱਲੇ, ਤੇ ਉਹੀ ਕਿਸਾਨ ਕਮੇਟੀ ਕਿਉਂਕਿ ਜਦੋਂ ਪਾਰਟੀਸ਼ਨ ਹੋਈ ਤਾਂ ਕਮਿਊਨਿਸਟ ਪਾਰਟੀ ਵੀ ਡਿਵਾਈਡ ਹੋਈ, ਔਰ ਉਹਦੇ ਜਿਹੜੇ ਵਿੰਗ ਸੀਗੇ ਕਿਸਾਨ ਕਮੇਟੀ ਉਹ ਵੀ ਇਸੇ ਤਰ੍ਹਾਂ ਇੱਧਰ ਪ੍ਰਚਲਿਤ ਹੋ ਗਏ। ਤੇ ਉਹਨਾਂ ਦਾ ਜਿਹੜੇ ਮੇਨ ਮੁੱਦੇ ਸੀ ਉਹ ਇਹ ਸੀ ਕਿ ਸੈਟਲਮੈਂਟ ਦੇ ਅਰਾਊਂਡ ਜਿਹੜੇ ਇਸ਼ੂ ਸੀ ਕਿਸਾਨਾਂ ਦੇ, ਉਹਦੇ ਉੱਪਰ ਉਹਨਾਂ ਦਾ 50 ਔਰ 60 ਦੇ ਅੰਦਰ ਜ਼ਿਆਦਾ ਜ਼ੋਰ ਰਿਹਾ। ਲੇਕਿਨ ਉਹਦੇ 'ਚ ਫਿਰ ਜਦੋਂ ਗ੍ਰੀਨ ਰੈਵੋਲੂਸ਼ਨ ਆਇਆ ਔਰ ਉਸ ਤੋਂ ਬਾਅਦ ਜਦੋਂ ਪਹਿਲੀ ਇਨੀਸ਼ੀਅਲ ਰੀਸੈਟਲਮੈਂਟਸ ਵਗੈਰਾ ਦੇ ਮਸਾਇਲ ਹੱਲ ਹੋ ਗਏ ਤੇ ਕਿਸਾਨਾਂ ਦੇ ਨਵੇਂ ਇਸ਼ੂਜ਼, ਔਰ ਗ੍ਰੀਨ ਰੈਵੋਲੂਸ਼ਨ ਦੇ ਨਾਲ ਪ੍ਰੋਡਕਟਿਵਿਟੀ 'ਚ ਬੇਤਹਾਸ਼ਾ ਇਜ਼ਾਫਾ ਵੀ ਹੋਇਆ, ਤੇ ਜਿਹੜੇ ਛੋਟੇ ਕਿਸਾਨ ਸੀ ਉਹ ਵੀ ਕਾਫੀ ਖੁਸ਼ਹਾਲ ਵੀ ਹੋਏ, ਤੇ ਕਿਸਾਨ ਕਮੇਟੀ ਦੇ ਤਬਕਾਤੀ ਜਿਹੜੇ ਅਜਜ਼ਾਏ ਤਰਕੀਬੀ ਸੀ ਉਹਦੇ ਅੰਦਰ ਬਦਲਾਅ ਆਇਆ, ਔਰ ਉਹ ਜਿਹੜਾ ਬਦਲਾਅ ਹੈ ਕਿਸਾਨ ਕਮੇਟੀ ਦੇ ਅੰਦਰ, ਔਰ ਕਿਸਾਨ ਕਮੇਟੀ ਜਿਹੜੀ ਵੈਸਟ ਪਾਕਿਸਤਾਨ ਦੇ ਅੰਦਰ ਮੌਜੂਦ ਆ, ਉਹਦੇ 'ਚ ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਛੋਟੇ ਔਰ ਬੜੇ ਮਾਲਕ ਕਿਸਾਨਾਂ ਦਾ ਗਲਬਾ ਜਿਹੜਾ ਹੈ ਉਹ ਜ਼ਿਆਦਾ ਡੋਮੀਨੇਟ ਹੋ ਗਿਆ, ਔਰ ਉਸ ਦੇ ਅੰਦਰ ਫਿਰ ਇੱਕ ਅਸੀਂ ਦੇਖਦੇ ਹਾਂ ਕਿ ਇੱਕ ਤਹਿਰੀਕ ਜਿਹੜੀ ਹੈ ਖੇਤ ਮਜ਼ਦੂਰਾਂ ਦੀ ਔਰ ਬੇਜ਼ਮੀਨ ਕਿਸਾਨਾਂ ਦੀ ਜਿਹੜੀ ਹੈ ਸ਼ਮੂਲੀਅਤ ਕਿਸਾਨ ਕਮੇਟੀਆਂ ਦੇ ਵਿੱਚ, ਅਜਲਾਸਾਂ ਦੇ ਵਿੱਚ, ਔਰ ਕਿਸਾਨ ਕਮੇਟੀ ਦੀ ਲੀਡਰਸ਼ਿਪ ਦਾ ਉਹਨਾਂ ਦੇ ਨਾਲ ਜਿਹੜਾ ਰਵੱਈਆ ਹੈ ਔਰ ਉਹਨਾਂ ਦੇ ਨਾਲ ਜਿਹੜਾ ਬਿਹੇਵੀਅਰ ਹੈ, ਖਾਸ ਤੌਰ 'ਤੇ ਪਿੰਡਾਂ ਦੇ ਜਿਹੜੇ ਕਮੀ ਜਿਹਨਾਂ ਨੂੰ ਕਿਹਾ ਜਾਂਦਾ ਜਾਂ ਉਹਨਾਂ ਵਾਸਤੇ ਜਿਹੜਾ ਲਫ਼ਜ਼ ਇਸਤੇਮਾਲ ਕੀਤਾ ਜਾਂਦਾ, ਔਰ ਮੁਸੱਲੀਆਂ ਵਾਸਤੇ ਜਿਸ ਤਰ੍ਹਾਂ ਦੀ ਕਿਸਾਨਾਂ ਦੇ ਉਹਨਾਂ ਦੇ ਨਾਲ ਇਸ਼ੂ ਸੀਗੇ, ਤੇ ਉਹਦੇ 'ਤੇ ਫਿਰ ਮਜ਼ਦੂਰ ਕਿਸਾਨ ਪਾਰਟੀ ਔਰ ਕਿਸਾਨ ਕਮੇਟੀ ਦੇ ਅੰਦਰੋਂ ਹੀ ਮਜ਼ਦੂਰ ਕਿਸਾਨ ਪਾਰਟੀ ਦੇ ਜਿਹੜੇ ਕੁਝ ਆਗੂ ਨੇ ਔਰ ਲੀਡਰ ਨੇ, ਜਿਹੜੇ ਨੈਸ਼ਨਲ ਅਵਾਮੀ ਪਾਰਟੀ ਜਿਹੜੀ ਉਸ ਟਾਈਮ ਈਸਟ ਪਾਕਿਸਤਾਨ ਔਰ ਵੈਸਟ ਪਾਕਿਸਤਾਨ ਦੋਨਾਂ ਦੇ ਅੰਦਰ ਮੌਜੂਦ ਸੀ, ਤੇ ਵੈਸਟ ਪਾਕਿਸਤਾਨ ਕਿਸਾਨ ਕਮੇਟੀ ਨੈਸ਼ਨਲ ਅਵਾਮੀ ਪਾਰਟੀ ਦਾ ਇਹੀ ਕਿਸਾਨ ਵਿੰਗ ਸੀ, ਤੇ ਉਹਦੇ ਅੰਦਰ ਇਹ ਬਦਲਾਅ ਆਉਂਦਾ, ਔਰ ਉਹਦੇ 'ਚੋਂ ਇਹਨਾਂ ਮੁੱਦਿਆਂ ਦੇ ਉੱਪਰ ਬੇਜ਼ਮੀਨ ਕਿਸਾਨਾਂ ਦੇ ਮਸਾਇਲ ਔਰ ਮਾਲਕ ਕਿਸਾਨਾਂ ਦੇ ਮਲਕੀ ਲੀਡਰਸ਼ਿਪ ਤੋਂ ਬਾਹਰ ਕੱਢ ਕੇ ਖੇਤ ਮਜ਼ਦੂਰਾਂ ਦੀ ਲੀਡਰਸ਼ਿਪ ਨੂੰ ਅੱਗੇ ਉਭਾਰਨ ਵਾਸਤੇ ਮਜ਼ਦੂਰ ਕਿਸਾਨ ਪਾਰਟੀ ਜਿਹੜਾ ਹੈ ਉਹ ਆਪਣਾ ਰੋਲ ਪਲੇ ਕਰਦੀ, ਔਰ ਫਿਰ ਉਹ ਅੱਗੇ ਚੱਲ ਕੇ ਮਜ਼ਦੂਰ ਕਿਸਾਨ ਪਾਰਟੀ ਜਿਹੜੀ ਹੈ ਉਹ ਆਪਣਾ ਰਿਸ਼ਤਾ ਦੂਸਰੀਆਂ ਸੂਬਿਆਂ ਦੇ ਅੰਦਰ ਵੀ ਔਰ ਦੂਸਰੀਆਂ ਜਗ੍ਹਾ ਦੇ ਉੱਪਰ ਵੀ ਆਪਣੇ ਵਰਗੇ ਮਜ਼ਲੂਮ ਤਬਕਿਆਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੀ ਹੈ। ਉਹ ਮੇਰਾ ਖਿਆਲ ਹੈ ਕਿ ਉਹ ਬਹੁਤ ਅਹਿਮ ਹੈ। ਮੈਂ ਥੋੜ੍ਹੀ ਜਿਹੀ ਉਸ 'ਤੇ ਗੱਲ ਕਰਾਂਗਾ ਕਿ ਔਰ ਉਹ ਅੱਜ ਦੀ ਸਾਡੀ ਜਿਹੜੀ ਕੰਟੈਂਪਰੇਰੀ ਸਟਰਗਲ ਹੈ ਪੰਜਾਬ ਦੇ ਅੰਦਰ ਔਰ ਪੰਜਾਬੀਆਂ ਦਾ, ਔਰ ਜਿਸ ਤਰ੍ਹਾਂ ਇਰਦ ਗਿਰਦ ਦੇ ਅੰਦਰ ਵੀ ਨੈਸ਼ਨਲਿਜ਼ਮ ਦੀ ਸਟਰਗਲ ਜਾਰੀ ਹੈ। ਪੰਜਾਬ ਦੇ ਅੰਦਰ ਸਾਡਾ ਬਹੁਤ ਜ਼ਿਆਦਾ ਫੋਕਸ ਰਹਿੰਦਾ ਹੈ, ਖਾਸ ਤੌਰ 'ਤੇ ਜਿਹੜੇ ਪੰਜਾਬੀ ਨੈਸ਼ਨਲਿਸਟ ਦੋਸਤ ਨੇ
ਉਹ ਈਸਟ ਪੰਜਾਬ ਦੇ ਨਾਲ ਮਿਲ ਕੇ ਔਰ ਉਹਦੀ ਬੇਸ਼ੁਮਾਰ ਵਜੂਹਾਤ ਵੀ ਨੇ, ਲੇਕਿਨ ਸਾਡਾ ਬਹੁਤ ਘੱਟ ਤਵੱਜੋ ਹੁੰਦੀ ਆ ਆਪਣੇ ਇਰਦ ਗਿਰਦ ਜਿਹੜੀਆਂ ਨੈਸ਼ਨਲਿਸਟ ਮੂਵਮੈਂਟਸ ਨੇ ਜਾਂ ਨੈਸ਼ਨਲਿਸਟ ਏਜੰਡੇ ਦੀ ਸਟਰਗਲਸ ਨੇ, ਜਾਂ ਜਿਸ ਤਰ੍ਹਾਂ ਉਹ ਪੰਜਾਬ ਨੂੰ ਪੇਂਟ ਕਰਦੇ ਨੇ, ਜਾਂ ਜਿਸ ਤਰ੍ਹਾਂ ਉਹ ਪੰਜਾਬ ਨੂੰ ਜ਼ਾਲਮ ਔਰ ਇਸ ਤਰ੍ਹਾਂ ਦਾ ਕੈਟੇਗਰਾਈਜ਼ੇਸ਼ਨ ਕਰਦੇ ਨੇ, ਉਹਨੂੰ ਡੀਕਨਸਟਰਕਟ ਕਰਨਾ ਔਰ ਉਹਦੇ ਨਾਲ ਕਿਸ ਤਰ੍ਹਾਂ ਦੀ ਇੰਗੇਜਮੈਂਟ ਬਣਾਉਣੀ, ਤੇ ਉਹ ਬਹੁਤ ਉਹਦੇ ਵਾਸਤੇ ਸਾਨੂੰ ਥੋੜ੍ਹਾ ਜਿਹਾ ਹਿਸਟਰੀ 'ਚ ਵੀ ਅਗਰ ਅਸੀਂ ਨੂੰ ਫੋਲੀਏ ਤਾਂ ਹਿਸਟਰੀ 'ਚ ਵੀ ਸਾਨੂੰ ਕਾਫੀ ਮਦਦ ਮਿਲਦੀ ਹੈ ਕਿ ਪੰਜਾਬ 'ਚ ਗਦਰੀ ਲਹਿਰ ਹੋਵੇ ਜਾਂ ਭਗਤ ਸਿੰਘ ਵਗੈਰਾ ਹੋਣ, ਤੇ ਉਹ ਵੀ ਹਮੇਸ਼ਾ ਉਹਨਾਂ ਨੇ ਕਦੀ ਵੀ ਪੰਜਾਬ ਸਿਰਫ ਜਾਂ ਪੰਜਾਬੀਅਤ ਦੀ ਗੱਲ ਨਹੀਂ ਕੀਤੀ, ਬਲਕਿ ਪੰਜਾਬ ਤੋਂ ਬਾਹਰ ਨਿਕਲ ਕੇ ਉਸ ਟਾਈਮ ਜਿਹੜਾ ਬੜਾ ਏਜੰਡਾ ਸੀ ਉਹ ਹਿੰਦੁਸਤਾਨ ਦੀ ਆਜ਼ਾਦੀ ਸੀ ਔਰ ਅੰਗਰੇਜ਼ ਨੂੰ ਇੱਥੋਂ ਕੱਢਣਾ ਸੀਗਾ। ਤੇ ਭਗਤ ਸਿੰਘ ਦੇ ਆਪਣੀ ਉਹੀ ਸੋਲੀਡੈਰਿਟੀ ਔਰ ਉਹ ਲੀਡਰਸ਼ਿਪ ਦਾ ਜਿਹੜਾ ਐਕਸਚੇਂਜ ਸੀ ਉਹ KPK ਸਰਹੱਦ ਦੇ ਵਿੱਚ ਵੀ ਕ੍ਰੀਏਟ ਕੀਤਾ, ਔਰ ਉਹ ਬੰਗਾਲ ਤੀਕਰ ਵੀ ਰਾਜਗੁਰੂ ਦੇ ਨਾਲ ਔਰ ਦੂਸਰੇ ਉਸ ਤਰ੍ਹਾਂ ਦੀ ਲੀਡਰਸ਼ਿਪ ਦੇ ਨਾਲ ਇੱਕ ਸਾਂਝ ਬਣਾਉਣ ਦੀ ਕੋਸ਼ਿਸ਼ ਕੀਤੀ। ਤੇ ਜਿਹੜੀ ਮੈਂ ਮਜ਼ਦੂਰ ਕਿਸਾਨ ਪਾਰਟੀ ਦੀ ਗੱਲ ਕਰ ਰਿਹਾ, ਉਹਨਾਂ ਨੇ ਵੀ ਫਿਰ ਹਸ਼ਤਨਗਰ ਦੇ ਅੰਦਰ ਕਿਉਂਕਿ ਜਿਹੜੀ ਲੀਡਰਸ਼ਿਪ ਸੀ ਨੈਸ਼ਨਲ ਅਵਾਮੀ ਪਾਰਟੀ ਦੀ ਉਹ ਖਾਨਾ ਦੇ ਕੋਲ ਸੀਗੀ, ਵਲੀ ਖਾਨ ਔਰ ਇਹ ਸਾਰੇ ਜਿਹੜੇ ਚਾਰਸਦਾ ਔਰ ਹਸ਼ਤਨਗਰ ਦੇ ਨੈਸ਼ਨਲਿਸਟ ਲੀਡਰਸ਼ਿਪ ਇਹ ਡੋਮੀਨੇਟਸ ਕਰਦੇ ਸੀਗੇ। ਤੇ ਕਿਸਾਨ ਜਿਹੜੇ ਸੀ ਗੱਲਾ ਡੇਰ ਹਸ਼ਤਨਗਰ ਦੇ ਔਰ ਗੱਲਾ ਡੇਰ ਕਿਸਾਨ ਤਹਿਰੀਕ, ਉਸ ਤੋਂ ਪਹਿਲੇ ਵੀ ਉਹਦੀ ਹਿਸਟਰੀ ਰਹੀ ਆ, ਉਹ ਹਮੇਸ਼ਾ ਸਟਰਗਲ ਕਰਦੇ ਰਹੇ ਨੇ। ਤੇ ਉਸ ਨਵੀਂ ਲਹਿਰ ਦੇ ਨਤੀਜੇ 'ਚ ਮਜ਼ਦੂਰ ਕਿਸਾਨ ਪਾਰਟੀ ਨੇ ਗੱਲਾ ਡੇਰ ਕਿਸਾਨ ਤਹਿਰੀਕ ਦੇ ਉਸ ਰੈਮੀਨੈਂਟਸ ਜਿਹੜੇ ਸੀ ਉਹਦੀ ਬਾਕੀਅਤ ਉਹਦੀ ਲੈਗੇਸੀ ਨੂੰ ਸਪੋਰਟ ਕੀਤਾ ਔਰ ਜ਼ਮੀਨਾਂ ਦੇ ਕਬਜ਼ੇ ਵੀ ਹੋਏ। ਤੇ ਔਰ ਮਜ਼ਦੂਰ ਕਿਸਾਨ ਪਾਰਟੀ ਦੀ ਉਸ ਜਿਹੜੀ ਆਈਡੀਓਲੋਜੀਕਲ ਲੈਗੇਸੀ ਹੈ ਉਹਦੇ 'ਚੋਂ ਅਗਰ ਅਸੀਂ ਦੇਖੀਏ ਤੇ ਸਾਨੂੰ ਕਾਫੀ ਸਾਰੇ ਸਬਕ ਮਿਲਦੇ ਨੇ ਕਿ ਅੱਜ ਅਸੀਂ ਪੰਜਾਬ ਦੇ ਅੰਦਰ ਜਿਹੜੀ ਇੱਕ ਪੰਜਾਬੀ ਜ਼ਬਾਨ ਜਾਂ ਕਲਚਰ ਦੇ ਨਾਲ ਜਿਹੜੀ ਦੀ ਗੱਲ ਹੈ, ਉਹਨੂੰ ਕਿਸ ਤਰ੍ਹਾਂ ਅਸੀਂ ਕਲਾਸ ਔਰ ਕਲਾਸ ਦੇ ਜਿਹੜੇ ਮਸਾਇਲ ਹੈ ਜਾਂ ਕਲਾਸ ਦੇ ਜਿਹੜੇ ਇਸ਼ੂਜ਼ ਨੇ, ਲੈਂਗੁਏਜ ਦਾ ਵੀ ਮਸਲਾ ਜਿਹੜੀ ਸਾਨੂੰ ਐਲੀਨੇਸ਼ਨ ਨਜ਼ਰ ਆਉਂਦੀ ਆ, ਉਹ ਸਾਡੇ ਵਰਗੇ ਜਿਹੜੇ ਮਿਡਲ ਕਲਾਸ ਅਪਰ ਮਿਡਲ ਕਲਾਸ ਦੇ ਘਰਾਣੇ ਨੇ ਜਿਹੜੇ ਖੁਦ ਅਸੀਂ ਇਹਨਾਂ ਦਾ ਪਹਿਲੇ ਆਪਣੇ ਨਿਆਣਿਆਂ ਨੂੰ LGS ਔਰ ਦੂਸਰਿਆਂ ਸਕੂਲਾਂ 'ਚ ਪੜ੍ਹਾਉਂਦੇ ਆ, ਮੁੜ ਕੇ ਉਹ ਜ਼ਾਹਰੀ ਗੱਲ ਉਹਨਾਂ ਨੇ ਫਿਰ ਉੱਥੇ ਪੰਜਾਬੀ ਤਾਂ ਨਹੀਂ ਉਹ ਪੜ੍ਹਨ ਜਾਂਦੇ, ਉੱਥੇ ਉਹ ਜਿਹੜੀਆਂ ਬੋਲੀਆਂ ਪੜ੍ਹਨ ਜਾਂਦੇ ਉੱਥੋਂ ਸਿੱਖ ਕੇ ਆਉਂਦੇ ਨੇ, ਉਹ ਫਿਰ ਨਹੀਂ ਪੜ੍ਹਦੇ। ਫਿਰ ਸਾਡੇ ਵਰਗੇ ਦਾਨਸ਼ਵਰ ਜਿਹੜੇ ਕੁਛ ਆ ਕੇ ਉਹ ਦੱਸਦੇ ਨੇ ਕਿ ਅਸੀਂ ਪੰਜਾਬੀ ਜ਼ਬਾਨ ਤੋਂ ਦੂਰ ਹੋ ਰਹੇ ਹਾਂ। ਅਗਰ ਅਸੀਂ ਆਪਣੀ ਪੇਜੈਂਟਰੀ 'ਚ ਜਾਈਏ, ਕਿਸਾਨਾਂ 'ਚ ਜਾਈਏ, ਆਪਣੇ ਲੋਕਾਂ 'ਚ ਜਾਈਏ, ਤੇ ਕਿਤੇ ਵੀ ਤੁਹਾਨੂੰ ਇਹ ਐਲੀਨੇਸ਼ਨ ਨਜ਼ਰ ਨਹੀਂ ਆਉਂਦੀ। ਹਰ ਬੰਦਾ ਬੜੇ ਪ੍ਰਾਊਡਲੀ ਬੋਲਦਾ, ਔਰ ਬਲਕਿ 2 ਮਿੰਟ ਵਾਸਤੇ ਉਰਦੂ ਬੋਲਣਾ ਹੋਵੇ ਤਾਂ ਜਿਹੜੀ ਹੈ ਮੂੰਹ ਥੱਕ ਜਾਂਦਾ ਹੈ ਉਰਦੂ ਬੋਲਣ ਦੇ ਨਾਲ ਉਹਨਾਂ ਦਾ, ਔਰ ਉਰਦੂ ਬੋਲਣਾ ਉਹਨਾਂ ਲਈ ਕਿੰਨਾ ਮੁਸ਼ਕਲ ਹੋ ਜਾਂਦਾ। ਤੇ ਬੋਲੀ ਮੌਜੂਦ ਹੈ, ਅਸਲ ਸਵਾਲ ਹੈ ਕਿ ਅਸੀਂ ਉਹਨਾਂ ਤਬਕਿਆਂ 'ਚ ਜਾਵਾਂਗੇ, ਉਹਨਾਂ ਤਬਕਿਆਂ ਦੇ ਵਿੱਚ ਮੌਜੂਦ ਹੋਵਾਂਗੇ, ਔਰ ਉਹਨਾਂ ਤਬਕਿਆਂ ਦੇ ਜਿਹੜੇ ਮਸਾਇਲ ਨੇ ਸਿਆਸੀ ਜਦੋਜਹਿਦ ਦੇ, ਇਕਨੋਮਿਕ ਮਸਾਇਲ ਨੇ, ਉਹਨਾਂ ਦੇ ਪੋਲੀਟੀਕਲ ਮਸਾਇਲ ਨੇ, ਉਹਨਾਂ ਦੇ ਨਾਲ ਅਸੀਂ ਸਿਆਸੀ ਤਨਜ਼ੀਮ ਜਦੋਂ ਜੋੜਾਂਗੇ ਤੇ ਬੋਲੀ ਵੀ ਜਦੋਂ ਉਹ ਤਬਕੇ ਲੀਡਰਸ਼ਿਪ 'ਚ ਆਉਣਗੇ, ਉਹ ਤਬਕੇ ਨੁਮਾਇਆਂ ਹੋਣਗੇ, ਬੋਲੀ ਵੀ ਵਾਪਸ ਜਿਹੜੀ ਹੈ ਉਹ ਰਿਵਾਈਵ ਹੋ ਜਾਏਗੀ, ਉਹ ਕਲਚਰ ਵੀ ਰਿਵਾਈਵ ਹੋ ਜਾਏਗਾ। ਉਹ ਸਾਰੇ ਜਿਹੜੇ ਇਹਨਾਂ ਦਾ ਸਾਨੂੰ ਸ਼ਾਇਦ ਲਾਹੌਰ 'ਚ ਬੈਠ ਕੇ ਜਾਂ ਸੈਮੀਨਾਰਾਂ ਦੇ ਵਿੱਚ 5 ਸਟਾਰ ਹੋਟਲਾਂ ਦੇ ਸੈਮੀਨਾਰਾਂ 'ਚ ਬੈਠ ਕੇ ਲੱਗਦਾ ਕਿ ਲਫ਼ਜ਼ ਮਾਦੂਮ ਹੋ ਗਏ, ਉਹ ਲਫ਼ਜ਼ ਵੀ ਰਿਵਾਈਵ ਹੋ ਰਹੇ ਨੇ, ਉਹ ਲਫ਼ਜ਼ ਮੌਜੂਦ ਨੇ ਉੱਥੇ, ਉਹ ਲੋਕ ਬੋਲਦੇ ਨੇ ਔਰ ਪ੍ਰਚਲਿਤ ਨੇ। ਤੇ ਲੇਕਿਨ ਜਿਹੜਾ ਅਹਿਮ ਸਵਾਲ ਹੈ ਉਹ ਇਹ ਹੈ ਕਿ ਪੰਜਾਬ ਦੇ ਨਾਲ ਜਿਹੜਾ ਇਸ ਟਾਈਮ ਰਵੱਈਆ ਹੈ ਪੰਜਾਬ ਦੀ ਤਰਫ, ਉਹ ਬਾਕੀ ਨੈਸ਼ਨਲਿਸਟ ਮੂਵਮੈਂਟਾਂ ਦਾ ਕਿਸ ਤਰ੍ਹਾਂ ਦਾ ਰਵੱਈਆ ਹੈ, ਉਸ ਨੂੰ ਅਸੀਂ ਉਸ ਦੇ ਨਾਲ ਅਸੀਂ ਕਿਸ ਤਰ੍ਹਾਂ ਅੰਗੇਜ ਕਰਨਾ। ਬਿਲਕੁਲ। ਔਰ ਉਹ ਬੜਾ ਅਹਿਮ ਸਵਾਲ ਹੈ ਕਿ ਅਸੀਂ ਜਿਹੜੀ ਉਹਦੇ 'ਚ ਅਹਿਮ ਜਿਹੜਾ ਸੋਲੂਸ਼ਨ ਹੈ ਉਹ ਇਹ ਹੈ ਕਿ ਜਿਹੜਾ ਕਿਸਾਨੀ ਦਾ ਏਜੰਡਾ ਹੈ, ਖੇਤ ਮਜ਼ਦੂਰ ਦਾ ਏਜੰਡਾ ਹੈ, ਹਾਰੀ ਦਾ ਜਿਹੜਾ ਏਜੰਡਾ ਹੈ, ਜਿਹੜੇ ਅਨਰਿਜ਼ੋਲਵਡ ਇਸ਼ੂਜ਼ ਨੇ ਲੈਂਡ ਰਿਫਾਰਮ ਦੇ ਬਹੁਤ ਸਾਰੀ ਜਗ੍ਹਾ ਦੇ ਉੱਤੇ, ਅਗਰ ਅਸੀਂ ਉਹਨਾਂ ਮੁੱਦਿਆਂ ਦੇ ਉੱਪਰ ਸਟਰਗਲ ਨੂੰ ਇਕੱਠਾ ਕਰੀਏ ਤੇ ਇਹ ਜਿਹੜੇ ਪਾੜੇ ਨਜ਼ਰ ਆਉਂਦੇ ਨੇ ਬੋਲੀ ਦੇ ਜਾਂ ਲਹਿਜਿਆਂ ਦੇ ਔਰ ਇਹ ਸਾਰੀਆਂ ਚੀਜ਼ਾਂ ਦੇ, ਉਹ ਖਤਮ ਹੁੰਦੇ ਨੇ। ਔਰ ਇਹ ਤੁਸੀਂ ਇਹਦੀ ਮਿਸਾਲ ਜਿਹੜੀ ਆ ਉਹ ਈਸਟ ਪੰਜਾਬ 'ਚ ਵੀ ਅਸੀਂ ਦੇਖ ਸਕਦੇ ਹਾਂ ਕਿ ਮਰਕਜ਼ੀ ਹਕੂਮਤ ਨੇ, ਮਰਕਜ਼ੀ ਸਰਕਾਰ ਨੇ ਹਰਿਆਣਾ ਔਰ ਪੰਜਾਬ ਨੂੰ ਵੱਖ ਕਰਨ ਦੀ ਕੋਸ਼ਿਸ਼ ਕੀਤੀ ਔਰ ਅਲੱਗਾ ਸੂਬਾ ਬਣਾ ਦਿੱਤਾ। ਲੇਕਿਨ ਜਦੋਂ ਕਿਸਾਨ ਮੂਵਮੈਂਟ ਇਕੱਠੀ ਹੁੰਦੀ ਹੈ ਔਰ ਮੋਰਚਾ ਲਾਉਂਦੀ ਹੈ ਦਿੱਲੀ ਦੇ ਬਾਹਰ, ਤੇ ਉੱਥੇ ਹਰਿਆਣਾ ਔਰ ਪੰਜਾਬੀ ਦਾ ਉਹ ਸਾਰਾ ਜਿਹੜਾ ਨੈਰੇਟਿਵ ਕ੍ਰੀਏਟ ਕੀਤਾ ਉਹਨੂੰ ਬਿਲਕੁਲ ਕ੍ਰਾਸ ਕਰ ਦਿੱਤਾ। ਤੇ ਪਾਕਿਸਤਾਨ ਦੇ ਅੰਦਰ ਵੀ ਜਿਹੜਾ ਸਾਰਾ ਬੋਲੀ ਔਰ ਲਹਿਜੇ ਦਾ ਜਿਹੜਾ ਦੀ ਸਿਆਸਤ ਦਾ ਦਾਨਸ਼ਵਰਾਨਾ ਜਿਹੜਾ ਝਗੜਾ ਪਾਇਆ ਹੋਇਆ, ਉਹਨੂੰ ਜਿਹੜਾ ਉਹਦਾ ਪਾਰਟ ਹੈ ਉਹ ਬੇਸਿਕਲੀ ਇਹੀ ਹੈ ਕਿ ਅਸੀਂ ਦੋਨਾਂ ਤਰਫ ਜਿੱਥੇ ਜਿੱਥੇ ਕਿਸਾਨ ਔਰ ਖੇਤ ਮਜ਼ਦੂਰ ਦੀ ਜਿਹੜੀ ਸਿਆਸਤ ਹੈ ਉਸ ਨੂੰ ਜਦੋਂ ਰਿਵਾਈਵ ਕਰਾਂਗੇ, ਇਹ ਬੋਲੀ ਦਾ ਸਵਾਲ ਔਰ ਇਹ ਸਾਰਾ ਉਹ ਜਿਹੜਾ ਫਰਕ ਪਾਉਣ ਦੀ ਜਿਹੜੀ ਗੱਲ ਹੈ ਲਹਿਜਿਆਂ ਦੇ ਵਿੱਚ, ਉਹਨੂੰ ਅਸੀਂ ਰਿਜ਼ਾਲਵ ਕਰਾਂਗੇ। ਤੇ ਇਹ ਮੇਰਾ ਖਿਆਲ ਹੈ ਕਿ ਮਜ਼ਦੂਰ ਕਿਸਾਨ ਪਾਰਟੀ ਦੀ ਜਿਹੜੀ ਲੈਗੇਸੀ ਇਸ ਸਿਲਸਿਲੇ 'ਚ ਔਰ ਉਹਨਾਂ ਨੇ ਜਿਹੜਾ ਕੰਮ ਕੀਤਾ ਆਈਡੀਓਲੋਜੀਕਲੀ ਇਸ ਖਿੱਤੇ ਨੂੰ ਜੋੜਨ ਵਾਸਤੇ, ਉਹਨੂੰ ਸਾਨੂੰ ਸਮਝਣਾ ਬਹੁਤ ਜ਼ਰੂਰੀ ਆ ਔਰ ਉਸ ਦੇ ਉੱਪਰ ਬੁਨਿਆਦ ਬਣਾ ਕੇ
ਇਰਦ ਗਿਰਦ ਦੇ ਆਪਣੇ ਇਲਾਕਿਆਂ ਦੇ ਕਿਸਾਨ ਮੂਵਮੈਂਟਾਂ ਦੇ ਨਾਲ ਔਰ ਉੱਥੇ ਦੇ ਕਿਸਾਨ ਤਬਕੇ ਦੇ ਨਾਲ ਜੁੜਤ ਬਣਾਉਣਾ ਜ਼ਰੂਰੀ ਹੈ। ਹਾਂਜੀ ਇਰਫਾਨ ਸਾਹਿਬ ਬਹੁਤ ਸ਼ੁਕਰੀਆ। ਅਸੀਂ ਇਸ ਗੱਲ ਨੂੰ ਅੱਗੇ ਵੀ ਲੈ ਕੇ ਟੁਰਾਂਗੇ ਕਿ ਕਿੱਦਾਂ ਇਹ ਜਿਹੜਾ ਹੈ ਉਹ ਲੈਫਟ ਦੀਆਂ ਪਾਰਟੀਆਂ ਦੇ ਵਿੱਚ ਸ਼ਿਫਟ ਆਉਂਦਾ ਹੈ ਕਿ ਇੱਕਦਮ ਉਹ ਫਿਰ ਵਾਪਸ ਬੋਲੀਆਂ ਵੱਲ ਕਿੱਦਾਂ ਮੁੜਦੀਆਂ। ਅਸੀਂ ਇਸ ਗੱਲ ਨੂੰ ਤੁਹਾਡੇ ਨਾਲ ਕਰਾਂਗੇ। ਮੈਂ ਹੁਣ ਜਿੱਦਾਂ ਇੱਕ ਆਰਡਰ ਨਾਲ ਤੁਰਿਆ ਹੈ ਕਿ ਇੱਕ ਬੰਨਿਓ ਲੈ ਕੇ ਅੱਗੇ ਨੂੰ ਅਸੀਂ ਵੱਧ ਰਹੇ ਹਾਂ ਕਲੋਨੀਅਲ ਪੰਜਾਬ ਤੋਂ, ਅਤੇ ਹੁਣ ਅਸੀਂ ਜਿਹੜਾ ਕਿਸਾਨ ਮੂਵਮੈਂਟ ਦੇ ਨਾਲ ਫਿਰ ਜਦੋਂ ਇੱਥੇ ਡਿਕਟੇਟਰਸ਼ਿਪ ਆਉਂਦੀ ਹੈ ਔਰ ਮੁਖਤਲਿਫ ਜਿਹੜੀਆਂ ਨੇ ਉਹ ਸਿਆਸਤ ਦੇ ਵਿੱਚ ਜਿਹੜੇ ਉਤਾਰ ਚੜਾਓ ਆ ਰਹੇ ਨੇ ਪਾਕਿਸਤਾਨ ਦੇ ਪੰਜਾਬ ਦੇ ਵਿੱਚ, ਉਹਦੇ ਵਿੱਚ ਪੰਜਾਬ ਉਸ ਵੇਲੇ ਕਿੱਦਾਂ ਰਜਿਸਟ ਕਰ ਰਿਹਾ ਹੈ, ਉਸ ਵੇਲੇ ਰਿਸਟੋਰੇਸ਼ਨ ਆਫ ਡੈਮੋਕ੍ਰੇਸੀ ਦੀ ਜਿਹੜੀ ਮੂਵਮੈਂਟ ਚੱਲ ਰਹੀ ਹੈ ਉਹਨੂੰ ਪੰਜਾਬ ਕਿਸ ਤਰ੍ਹਾਂ ਲੈ ਰਿਹਾ, ਔਰ ਪੰਜਾਬ ਜਿਹੜਾ ਮਾਡਰਨ ਜਿਹੜਾ ਫਿਨਾਮੀਨਾ ਹੈ ਡੈਮੋਕ੍ਰੇਸੀ ਦਾ ਉਹਦੇ ਨਾਲ ਆਪਣੇ ਆਪ ਨੂੰ ਕਿੱਦਾਂ ਜੋੜ ਰਿਹਾ, ਉਹਦੇ ਹਵਾਲੇ ਨਾਲ ਮੈਂ ਡਾਕਟਰ ਅਬਦੁਲ ਕਾਦਰ ਮੁਸ਼ਤਾਕ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਉਹ ਆਪਣੀ ਗੱਲਬਾਤ ਸਾਂਝੀ ਕਰਨ। ਸ਼ੁਕਰੀਆ ਚੱਠਾ ਸਾਹਿਬ। ਜਿਵੇਂ ਪਹਿਲੇ ਫਰਕ ਸੁਹੇਲ ਗੋਇੰਦੀ ਸਾਹਿਬ ਗੱਲ ਕਰ ਰਹੇ ਸੀ ਕਿ ਪੰਜਾਬ ਨਾਲ ਹਮੇਸ਼ਾ ਇਹ ਜ਼ਿਆਦਤੀ ਹੋਈ ਕਿ ਇੱਕ ਮੈਜੋਰਿਟੀ ਦਾ ਸੂਬਾ ਸਮਝ ਕੇ ਉਹਦੇ ਕਿਰਦਾਰ ਨੂੰ ਹਮੇਸ਼ਾ ਇਗਨੋਰ ਕਰ ਦਿੱਤਾ ਗਿਆ, ਔਰ ਜਿਤਨੀਆਂ ਮੂਵਮੈਂਟਸ ਚੱਲੀਆਂ ਉਹਨਾਂ ਨੂੰ ਹਮੇਸ਼ਾ ਰੀਜਨਲ ਰੰਗ ਦਿੱਤਾ ਗਿਆ ਕਿ ਕੋਈ ਸਿੰਧੀ ਮੂਵਮੈਂਟ ਹੈ, ਕੋਈ ਕਿਸੇ ਇਲਾਕੇ ਨਾਲੋਂ ਮਨਸੂਬ ਕਰਕੇ ਪੰਜਾਬ ਨੂੰ ਇੱਕ ਨੁਕਰੇ ਲਾ ਦਿੱਤਾ। ਇਸ ਵਾਸਤੇ ਜ਼ਰੂਰੀ ਹੈ ਕਿ ਸਾਨੂੰ ਤਾਰੀਖ ਵਿੱਚ ਜਾਣਾ ਪਏਗਾ ਕਿ ਕਿਸ ਤਰ੍ਹਾਂ ਪੰਜਾਬ ਜਿਹੜਾ ਹੈ ਉਹ ਹਮੇਸ਼ਾ ਕਿਸੇ ਨਾ ਕਿਸੇ ਸ਼ਕਲ ਵਿੱਚ ਮੂਵਮੈਂਟ ਦਾ ਹਿੱਸਾ ਰਿਹਾ ਔਰ ਉਹਨੇ ਆਪਣਾ ਕਿਰਦਾਰ ਅਦਾ ਕੀਤਾ। ਪੰਜਾਬ ਚੂੰਕਿ ਇੱਕ ਵੱਡਾ ਸੂਬਾ ਹੈ ਔਰ ਵੱਡੇ ਸੂਬੇ ਦੀ ਇਮਦਾਦ ਤੋਂ ਬਗੈਰ, ਉਹਦੀ ਸਪੋਰਟ ਤੋਂ ਬਗੈਰ ਕੋਈ ਵੀ ਤਹਿਰੀਕ ਕਾਮਯਾਬ ਨਹੀਂ ਹੋ ਸਕਦੀ। ਅਤੇ ਤੁਸੀਂ ਵੇਖੋ ਕਿ ਜਦੋਂ ਅਯੂਬ ਖਾਨ ਨੇ ਜ਼ੁਲਫਕਾਰ ਅਲੀ ਭੁੱਟੋ ਸਾਹਿਬ ਨੂੰ ਫਾਰਿਗ ਕੀਤਾ ਅਤੇ ਉਹਨਾਂ ਨੂੰ ਵੈਲਕਮ ਕਿਹਨੇ ਕੀਤਾ ਇੱਥੇ ਲਾਹੌਰ ਦੇ ਅੰਦਰ, ਇੱਥੋਂ ਦੇ ਤਾਲਿਬ ਇਲਮਾਂ ਨੇ ਉਹਨਾਂ ਨੂੰ ਵੈਲਕਮ ਕੀਤਾ, ਔਰ ਤਾਲਿਬ ਇਲਮ ਜਿਹੜੇ ਨੇ ਉਹ ਭੁੱਟੋ ਸਾਹਿਬ ਦੀ ਬਹੁਤ ਵੱਡੀ ਸਪੋਰਟ ਸਨ। ਉਹਨਾਂ ਦੀ ਮਦਦ ਤੋਂ ਬਗੈਰ ਮੈਂ ਸਮਝਦਾ ਕਿ ਭੁੱਟੋ ਸਾਹਿਬ ਸ਼ਾਇਦ ਇਤਨੇ ਵੱਡੇ ਲੀਡਰ ਉਸ ਵਕਤ ਨਾ ਡਿਵੈਲਪ ਹੋ ਸਕਦੇ ਅਗਰ ਲਾਹੌਰ ਦੇ ਤਾਲਿਬ ਇਲਮ ਉਹਨਾਂ ਨੂੰ ਇੱਥੇ ਖੁਸ਼ ਆਮਦੀਦ ਨਾ ਕਹਿੰਦੇ। ਗਵਰਨਮੈਂਟ ਕਾਲਜ ਲਾਹੌਰ ਦੇ ਵੀ ਤਾਲਿਬ ਇਲਮਾਂ ਦੀ ਇੱਕ ਤਾਰੀਖ ਹੈ ਇਸ ਹਵਾਲੇ ਨਾਲ। ਫਿਰ ਦੂਸਰਾ, ਭੁੱਟੋ ਸਾਹਿਬ ਚੂੰਕਿ ਇੱਕ ਨਜ਼ਰੀਆਤੀ ਬੰਦੇ ਸਨ, ਉਹਨਾਂ ਦੇ ਇੱਕ ਨਜ਼ਰੀਆਤ ਨਾਲ ਵਾਬਸਤਾ ਸਨ, ਇਸ ਵਜ੍ਹਾ ਤੋਂ ਪਾਕਿਸਤਾਨ ਦੇ ਅੰਦਰ ਜਿਤਨੇ ਲੈਫਟ ਦੇ ਲੋਕ ਸਨ ਉਹ ਸਾਰੇ ਭੁੱਟੋ ਸਾਹਿਬ ਨਾਲ ਜੁੜੇ ਹੋਏ ਸੀ। ਉਹਦੇ ਅੰਦਰ ਤੁਸੀਂ ਵੇਖੋ ਕਿ ਜਿਹੜੀਆਂ ਲੇਬਰ ਯੂਨੀਅਨ ਸਨ ਉਹ ਭੁੱਟੋ ਸਾਹਿਬ ਨਾਲ ਵਾਬਸਤਾ ਸਨ। ਰੇਲਵੇ ਦੀ ਬਹੁਤ ਵੱਡੀ ਲੇਬਰ ਯੂਨੀਅਨ ਸੀ, ਉਹ ਭੁੱਟੋ ਸਾਹਿਬ ਨਾਲ ਵਾਬਸਤਾ ਸੀ, ਪੀਪਲਸ ਪਾਰਟੀ ਨਾਲ ਵਾਬਸਤਾ ਸੀ। ਇਸ ਤੋਂ ਇਲਾਵਾ ਸਟੂਡੈਂਟ ਦਾ ਤੁਹਾਨੂੰ ਮੈਂ ਦੱਸਿਆ, ਫਿਰ ਜਿਹੜੀ ਐਕਟਿਵਿਸਟ ਵੂਮਨ ਸਨ ਉਹਨਾਂ ਦਾ ਬੜਾ ਅਹਿਮ ਕਿਰਦਾਰ ਸੀ। ਅੱਛਾ, ਵੁਕਲਾ ਦਾ ਬੜਾ ਅਹਿਮ ਕਿਰਦਾਰ ਸੀ। ਅੱਛਾ, ਇਹ ਉਹ ਲੋਕ ਸਨ ਜਿਹੜੇ ਕਿ ਭੁੱਟੋ ਸਾਹਿਬ ਨੂੰ ਸਪੋਰਟ ਕਰ ਰਹੇ ਸੀ, ਔਰ 1970 ਦੇ ਇਲੈਕਸ਼ਨ ਦੇ ਨਤੀਜੇ ਦੇ ਵਿੱਚ ਪੰਜਾਬ ਦੇ ਅੰਦਰ ਪੀਪਲਸ ਪਾਰਟੀ ਇੱਕ ਬਹੁਤ ਵੱਡੀ ਪਾਰਟੀ ਬਣ ਕੇ ਸਾਹਮਣੇ ਆਈ, ਔਰ ਜਿਹਦੀ ਵਜ੍ਹਾ ਤੋਂ ਉਹਨੂੰ ਇੱਥੇ ਇਕਤਦਾਰ ਵੀ ਮਿਲਿਆ। ਅਤੇ ਉਸ ਤੋਂ ਬਾਅਦ ਭੁੱਟੋ ਸਾਹਿਬ ਜਦੋਂ ਇਕਤਦਾਰ 'ਚ ਆ ਗਏ ਅਤੇ ਮੇਰਾ ਖਿਆਲ ਹੈ ਕਿ ਭੁੱਟੋ ਸਾਹਿਬ ਥੋੜ੍ਹਾ ਪ੍ਰੈਸ਼ਰ ਵੀ ਲੈ ਗਏ, ਕੁਛ ਜੋ ਰਾਈਟਿਸਟ ਸਕੂਲ ਆਫ ਥਾਟ ਹੈ ਉਹਦਾ ਕੁਛ ਪ੍ਰੈਸ਼ਰ ਵੀ ਉਹਨਾਂ ਲਿਆ ਅਤੇ ਇਸਲਾਮਾਈਜੇਸ਼ਨ ਵਾਲਾ ਪ੍ਰੋਸੈਸ ਇੱਕ ਉਹਨਾਂ ਸਟਾਰਟ ਕਰ ਦਿੱਤਾ। ਉਹ ਜਿਤਨੀ ਉਹਨਾਂ ਦੀ ਸਪੋਰਟ ਸੀ ਪਿੱਛੇ 1970 ਦੇ ਅੰਦਰ, ਉਹਦੇ ਨਤੀਜੇ 'ਚ ਮੈਂ ਸਮਝਦਾ ਕਿ ਉਹਦਾ ਬਤੌਰ ਵਜ਼ੀਰ ਆਜ਼ਮ ਜਿਹੜਾ ਇੱਕ ਕਿਰਦਾਰ ਉਹਨਾਂ ਵਾਸਤੇ ਹੋਣਾ ਚਾਹੀਦਾ ਸੀ, ਉਹ ਇਤਨਾ ਇਫੈਕਟਿਵ ਮੈਨੂੰ ਕੋਈ ਨਜ਼ਰ ਤਾਰੀਖ ਵਿੱਚ ਨਹੀਂ ਆਉਂਦਾ। ਅੱਛਾ, ਫਿਰ ਇਹ ਹੋਇਆ ਕਿ ਜਦੋਂ ਤੁਸੀਂ ਇਕਤਦਾਰ ਚਾਹੋਗੇ ਔਰ ਆਪਣੇ ਉਹਨਾਂ ਅਸਲ ਵਰਕਰਸ ਵਾਸਤੇ ਕੋਈ ਕੰਮ ਇਤਨਾ ਇਫੈਕਟਿਵ ਨਹੀਂ ਕਰੋਗੇ ਤਾਂ ਨੈਚੁਰਲ ਹੈ ਕਿ ਤੁਹਾਨੂੰ ਉਸ ਦਾ ਬਾਉਂਸ ਬੈਕ ਜਿਹੜਾ ਹੈ ਉਹ ਹੋਏਗਾ। ਲੇਕਿਨ ਇਹਦੇ ਬਾਵਜੂਦ ਜਦੋਂ ਜ਼ਿਆਉਲ ਹਕ ਨੇ ਮਾਰਸ਼ਲ ਲਾ ਲਾਇਆ ਔਰ ਭੁੱਟੋ ਸਾਹਿਬ ਨੂੰ ਗ੍ਰਿਫਤਾਰ ਕੀਤਾ, ਅਤੇ ਤੁਸੀਂ ਇਹਦੇ ਵਿੱਚ ਇੱਕ ਵੇਖੋ ਕਿ ਉਹ ਵੱਡੇ ਜ਼ਿਮੀਂਦਾਰ ਜਿਹੜੇ ਕਿ ਇੱਥੇ ਪੰਜਾਬ ਨਾਲ ਜਿਹਨਾਂ ਦਾ ਤਾਲੁਕ ਸੀ, ਉਹ 77 ਦੇ ਇਲੈਕਸ਼ਨ ਵਿੱਚ ਉਹ ਭੁੱਟੋ ਸਾਹਿਬ ਨੇ ਉਹਨਾਂ ਨੂੰ ਟਿਕਟਸ ਦੇ ਕੇ ਆਪਣੇ ਨਾਂ ਰਲਾ ਲਿਆ, ਔਰ ਬਾਅਦ ਵਿੱਚ ਉਹੀ ਜ਼ਿਮੀਂਦਾਰ ਜਿਹੜੇ ਨੇ ਉਹ ਭੁੱਟੋ ਸਾਹਿਬ ਦੇ ਖਿਲਾਫ ਜਿਹੜਾ ਹੈ ਜ਼ਿਆਉਲ ਹਕ ਦੇ ਹੱਥੋਂ ਇਸਤੇਮਾਲ ਹੋਣਾ ਸ਼ੁਰੂ ਹੋ ਗਿਆ। ਇਹ ਵੀ ਇੱਕ ਬਹੁਤ ਵੱਡਾ ਅਲਮੀਆ ਸੀ ਕਿ ਜ਼ੁਲਫਕਾਰ ਅਲੀ ਭੁੱਟੋ ਸਾਹਿਬ ਨੇ ਆਪਣੀ ਇੱਕ ਜਿਹੜਾ ਟਰੈਕ ਸੀ ਉਸ ਤੋਂ ਡੈਵੀਏਟ ਕੀਤਾ ਔਰ ਵਰਕਰ ਨੂੰ ਇਗਨੋਰ ਕਰਕੇ ਵੱਡੇ ਜ਼ਿਮੀਂਦਾਰਾਂ ਨੂੰ ਟਿਕਟਸ ਦੇ ਕੇ ਅਤੇ ਪੀਪਲਸ ਪਾਰਟੀ ਦਾ ਪੂਰਾ ਇੱਕ ਨਕਸ਼ਾ ਹੀ ਉਹਨਾਂ ਨੇ ਬਦਲ ਕੇ ਰੱਖ ਦਿੱਤਾ। ਅੱਛਾ, ਇਹਨਾਂ ਸਾਰੀਆਂ ਚੀਜ਼ਾਂ ਤੋਂ ਅਲੱਗ ਤੁਸੀਂ ਵੇਖੋ ਕਿ ਜਦੋਂ ਕੋਈ ਮਾਰਸ਼ਲ ਲਾ ਲੱਗਦਾ ਹੈ ਜਾਂ ਡਿਕਟੇਟਰ ਆਉਂਦਾ ਹੈ
ਤੇ ਹਮੇਸ਼ਾ ਉਹ ਇੱਕ ਸਲੋਗਨ ਹੁੰਦਾ ਹੈ ਕਿ ਸਟੇਟ ਔਰ ਐਂਟੀ ਸਟੇਟ ਦਾ ਜਿਹੜਾ ਤਸੱਵਰ ਹੈ ਉਸ ਨੂੰ ਹਮੇਸ਼ਾ ਉਹ ਆਪਣੇ ਨਾਲ ਲੈ ਕੇ ਆਉਂਦੇ ਨੇ ਕਿ ਜੀ ਜਿਹੜਾ ਮੂਵਮੈਂਟ ਚਲਾਏਗਾ ਉਹ ਪਾਕਿਸਤਾਨ ਦਾ ਮੁਖਾਲਿਫ ਹੈ ਔਰ ਜਿਹੜਾ ਉਹਨਾਂ ਨਾਲ ਸਪੋਰਟ ਕਰ ਰਿਹਾ ਹੈ ਉਹ ਪਾਕਿਸਤਾਨ ਦਾ ਹਾਮੀ। ਅੱਛਾ, ਇਹ ਜਿਹੜਾ ਸਲੋਗਨ ਨੇ ਇਹਦੇ 'ਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਬਾਜ਼ੂਕਾ ਟਰੈਕ ਤੋਂ ਹਟ ਵੀ ਜਾਂਦੇ ਨੇ ਕਿਉਂਕਿ ਅਲ ਜ਼ੁਲਫਕਾਰ ਵੀ ਇੱਕ ਕੰਮ ਕਰ ਰਹੀ ਸੀ ਇੰਟਰਨੈਸ਼ਨਲੀ। ਅੱਛਾ, ਫਿਰ ਉਹਨਾਂ ਨੇ ਅਲ ਜ਼ੁਲਫਕਾਰ ਨੂੰ ਐਂਟੀ ਪਾਕਿਸਤਾਨ ਡਿਕਲੇਅਰ ਕਰਕੇ ਭੁੱਟੋ ਸਾਹਿਬ ਦਾ ਇੱਕ ਜਿਹੜੀ ਮੂਵਮੈਂਟ ਸੀ ਉਹਨੂੰ ਕੰਟਰੋਵਰਸ਼ੀਅਲ ਬਣਾਉਣ ਦੀ ਕੋਸ਼ਿਸ਼ ਕੀਤੀ। ਅੱਛਾ, MRD ਦੇ ਅੰਦਰ ਬਹੁਤ ਸਾਰੇ ਲੀਡਰਸ ਉਹ ਵੀ ਸ਼ਾਮਿਲ ਸਨ ਜਿਹੜੇ ਭੁੱਟੋ ਸਾਹਿਬ ਦੇ ਖਿਲਾਫ ਕੰਪੇਨ ਚਲਾਉਣ ਵਿੱਚ ਵੀ ਮੌਜੂਦ ਸਨ। ਅੱਛਾ, ਉਹ ਰਾਈਟਰਸ ਸਕੂਲ ਆਫ ਥਾਟ ਜਿਹੜਾ ਸੀ ਉਹ ਇੱਕ ਆਈਡੀਓਲੋਜੀਕਲ ਕਨਫਲਿਕਟ ਸੀ ਉਸ ਲੀਡਰਸ਼ਿਪ ਦਾ, MRD ਲੀਡਰਸ਼ਿਪ ਦਾ, ਕਿ ਕਿਸ ਤਰ੍ਹਾਂ ਉਹ ਜਿਹੜਾ ਹੈ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਸਕਦੇ ਨੇ। ਅੱਛਾ, ਉਹਨਾਂ 'ਚ ਵੀ ਜਿਹੜੇ ਬੜੇ ਜ਼ਿਮੀਂਦਾਰ ਸਨ ਉਹ ਦੁਬਾਰਾ ਫਿਰ ਜ਼ਿਆਉਲ ਹਕ ਸਾਹਿਬ ਨਾਲ ਜਾ ਕੇ ਮੀਟਿੰਗਸ ਕਰਨੀਆਂ ਸ਼ੁਰੂ ਕਰ ਦਿੱਤੀਆਂ। ਅੱਛਾ, ਪੰਜਾਬ ਦੇ ਅੰਦਰ ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਹੈ ਕਿ ਰੇਲਵੇ ਦੀ ਯੂਨੀਅਨ ਨੇ ਪ੍ਰੋਟੈਸਟ ਕੀਤਾ, ਠੀਕ ਹੈ, ਬਸ਼ੀਰ ਜ਼ਫਰ ਸਾਹਿਬ ਦਾ ਨਾਮ ਕਿਤਾਬਾਂ 'ਚ ਮਿਲਦਾ ਹੈ। ਅੱਛਾ, ਇਸੇ ਤਰ੍ਹਾਂ ਸਟੂਡੈਂਟਸ ਜਿਹੜੇ ਸਨ ਉਹਨਾਂ ਨੇ ਪ੍ਰੋਟੈਸਟ ਕੀਤਾ ਜਿਹਦੇ ਨਤੀਜੇ ਜ਼ਿਆਉਲ ਹਕ ਸਾਹਿਬ ਨੂੰ ਬਕਾਇਦਾ ਯੂਨੀਵਰਸਿਟੀਆਂ ਬੰਦ ਕਰਨੀਆਂ ਪਈਆਂ ਕੁਛ ਅਰਸੇ ਵਾਸਤੇ। ਅੱਛਾ, ਫਿਰ ਤੁਸੀਂ ਵੇਖੋ ਕਿ ਜਿਹੜਾ ਹੈ ਲਾਹੌਰ ਦੀ ਜਿਹੜੀ ਵਕਲਾ ਹਜ਼ਰਾਤ ਨੇ ਉਹਨਾਂ ਦਾ ਪ੍ਰੋਟੈਸਟ ਸਾਡੇ ਸਾਹਮਣੇ ਆਉਂਦਾ ਹੈ ਜਿਹਦੇ ਨਤੀਜੇ 'ਚ ਉਹਨਾਂ ਨੂੰ ਬਕਾਇਦਾ ਗ੍ਰਿਫਤਾਰ ਕੀਤਾ ਗਿਆ ਬਹੁਤ ਜ਼ਿਆਦਾ। ਅੱਛਾ, ਉਸ ਵਕਤ ਜਿਹੜੀਆਂ ਮੇਨ ਜੇਲ੍ਹਾਂ ਸਨ ਤੁਸੀਂ ਵੇਖੋ ਕਿ ਸਾਹੀਵਾਲ ਸੀ, ਲਾਇਲਪੁਰ ਸੀ, ਲਾਹੌਰ ਸੀ, ਰਾਵਲਪਿੰਡੀ ਸੀ। ਅੱਛਾ, ਰਾਵਲਪਿੰਡੀ ਦੇ ਅੰਦਰ ਡਾਕਟਰਸ ਦੀ ਪ੍ਰੋਟੈਸਟ ਜਿਹੜਾ ਹੈ ਉਹ ਬੜਾ ਅਹਿਮ ਸੀ ਜਿਹੜਾ ਉਸ ਵਕਤ ਕਿਤਾਬਾਂ 'ਚ ਸਾਹਮਣੇ ਆਉਂਦਾ ਹੈ। ਬਕਾਇਦਾ ਡਾਕਟਰਸ ਨੂੰ ਜਦੋਂ ਅਰੈਸਟ ਕੀਤਾ ਗਿਆ ਤਾਂ ਉਹਨਾਂ ਨੇ ਆਲ ਪਾਕਿਸਤਾਨ ਸਟ੍ਰਾਈਕ ਦੀ ਕਾਲ ਦੇ ਦਿੱਤੀ ਸੀ ਜੀ ਕਿ ਅਸੀਂ ਅਗਰ ਸਾਡੇ ਬੰਦੇ ਰਾਹ ਨਾ ਕੀਤੇ ਗਏ ਤਾਂ ਅਸੀਂ ਪ੍ਰੋਟੈਸਟ ਕਰਾਂਗੇ। ਲਿਹਾਜ਼ਾ ਪੰਜਾਬ ਨੂੰ ਬਿਲਕੁਲ ਇਹ ਕਹਿਣਾ ਕਿ MRD ਇੱਕ ਸਿੰਧ ਦੀ ਤਹਿਰੀਕ ਸੀ ਔਰ ਸਿੰਧੀ ਇਹਦੇ ਵਿੱਚ ਸ਼ਾਮਿਲ ਸਨ ਔਰ ਪੰਜਾਬ ਦਾ ਕੋਈ ਕਿਰਦਾਰ ਨਹੀਂ ਸੀ, ਮੈਂ ਸਮਝਦਾ ਕਿ ਪੰਜਾਬ ਨਾਲ ਬਹੁਤ ਵੱਡੀ ਜ਼ਿਆਦਤੀ ਹੈ। ਜਿਵੇਂ ਗੋਇੰਦੀ ਸਾਹਿਬ ਨੇ ਵੀ ਦੱਸਿਆ ਕਿ ਸਿੰਧੀ ਜਿਹੜੇ ਲੋਕ ਸਨ ਉਹਨਾਂ ਨੂੰ ਪੰਜਾਬ ਵਿੱਚ ਬਕਾਇਦਾ ਖੁਸ਼ਾਮਦੀਦ ਆਖਿਆ ਜਾ ਰਿਹਾ ਸੀ ਔਰ ਇੱਥੇ ਆ ਕੇ ਉਹ ਜਲਸੇ ਕਰ ਰਹੇ ਸੀ। ਅਤੇ ਇਹ ਵੀ ਇੱਕ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਉਸ ਵਕਤ ਵੀ MRD ਨਾਲ ਇਫੈਕਟਿਵ ਆਪਣਾ ਰੋਲ ਅਦਾ ਕਰ ਰਹੇ ਸੀ ਔਰ ਮੌਜੂਦ ਸਨ। ਇਸ 'ਤੇ ਬੜੀ ਡਿਟੇਲ ਫਰਦਰ ਗੁਫ਼ਤਗੂ ਹੋ ਸਕਦੀ ਹੈ ਲੇਕਿਨ ਅਫਜ਼ਲ ਸਾਰ ਸਾਹਿਬ ਬਾਰ-ਬਾਰ ਇਸ਼ਾਰੇ ਕਨਾਏ ਨਾਲ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬਿਲਕੁਲ ਜੀ, ਬਹੁਤ ਸ਼ੁਕਰੀਆ। ਹਾਂ, ਬਹੁਤ ਬਹੁਤ ਸ਼ੁਕਰੀਆ। ਅਖੀਰ ਤੇ ਅਸੀਂ 2 ਮਿੰਟ ਲਈ ਕੋਈ ਅਗਰ ਸਵਾਲ ਆਖਰੀ 5 ਮਿੰਟ 'ਚ ਅਗਰ ਕੋਈ ਸਵਾਲ ਕਰਨਾ ਚਾਹੇ ਤੇ ਫਲੋਰ ਓਪਨ ਹੈ ਜੀ। ਇਹਦੇ 'ਚ ਪੰਜਾਬ ਦੀ ਜਿਹੜੀ ਤੁਸੀਂ ਹਿਸਟਰੀ ਹੈ ਉਹਨੂੰ ਕੋਈ ਤਕਰੀਬਨ 100 ਜਾਂ 150 ਸਾਲ ਦੇ ਵਿੱਚ ਰਿਡਿਊਸ ਕਰਤਾ ਹੈ। ਕਿਆ ਇਹ 150 ਸਾਲ ਤੋਂ ਪਹਿਲੇ ਪੰਜਾਬ ਐਗਜ਼ਿਸਟ ਨਹੀਂ ਸੀ ਕਰਦਾ? ਔਰ ਦੂਜੀ ਗੱਲ ਇਹ ਵੇ ਕਿ ਜਦੋਂ ਤੁਸੀਂ ਕਿਸਾਨਾਂ ਦੀ ਗੱਲ ਕਰਦੇ ਹੋ ਤੇ ਇੱਥੇ ਹੋਰ ਵੀ ਤਹਿਰੀਕਾਂ ਸਨ, ਮੈਂ ਉਮੀਦ ਕਰ ਰਿਹਾ ਸਾਂ ਕਿ ਉਹਨਾਂ ਦੀ ਗੱਲ ਕੀਤੀ ਜਾਵੇਗੀ। ਮਸਲਨ ਇਹ ਕਿ 1857 ਵਿੱਚ ਅਹਿਮਦ ਖਾਨ ਖਰਲ ਔਰ ਉਹ ਲੋਕ ਜਿਹੜੇ ਉਹ ਕਿਸਾਨ ਸਨ ਉਹਨਾਂ ਦਾ ਜ਼ਿਕਰ ਨਹੀਂ ਕੀਤਾ ਗਿਆ। ਫਿਰ ਅਸੀਂ ਪੰਜਾਬ ਦੀ ਤਾਰੀਖ ਨੂੰ ਹੜੱਪਾ ਤੋਂ ਸ਼ੁਰੂ ਕਰਨੇ ਆ, ਉਹਦੇ ਬਾਅਦ ਅਸੀਂ ਜੰਪ ਮਾਰ ਕੇ ਤੇ ਅੰਗਰੇਜ਼ਾਂ ਦੇ ਪੀਰੀਅਡ 'ਤੇ ਆ ਜਾਂਦੇ ਹਾਂ। ਇਹਦੇ ਦਰਮਿਆਨ ਪੰਜਾਬੀ ਕੌਣ ਸਨ? ਕਿਆ ਪੰਜਾਬ ਦੇ ਵਿੱਚ ਕੋਈ ਸਿਆਸਤ ਨਹੀਂ ਹੋਈ? ਕਿਆ ਰਾਜਾ ਰਣਜੀਤ ਸਿੰਘ ਦਾ ਜ਼ਮਾਨਾ ਜਿਹੜਾ ਹੈ ਉਹ ਸਿਆਸਤ ਤੋਂ ਖਾਲੀ ਸੀ? ਇਹ ਚੀਜ਼ਾਂ ਮੈਂ ਥੋੜ੍ਹੀ ਜਿਹੀ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ ਸਾਂ। ਉਹਦੇ ਇਲਾਵਾ ਇੱਕ ਛੋਟੀ ਜਿਹੀ ਗੱਲ ਹੋ ਰਹੀ ਵੇ ਕਿ ਤੁਹਾਡੀ ਸਾਰੀ ਜਿਹੜੇ ਬਹੁਤ ਸਾਰੇ ਜਿਹੜੇ ਫਾਜ਼ਲ ਬੋਲਣ ਵਾਲੇ ਨੇ ਉਹ 2 ਪੁਆਇੰਟ ਆਫ ਵਿਊ 'ਤੇ ਨਾਲ ਬੋਲਦੇ ਨੇ। ਇੱਕ ਅੰਗਰੇਜ਼ ਓਰੀਐਂਟਡ ਜਿਹੜੀ ਹਿਸਟਰੀ ਹੈ ਉਹਦੇ ਹਿਸਾਬ ਨਾਲ ਬੋਲਦੇ ਰਹੇ। ਦੂਸਰਾ ਲੈਫਟਿਸਟ। ਕਿਆ ਇਹਨਾਂ ਤੋਂ ਇਲਾਵਾ ਕੋਈ ਤੀਸਰੀ ਸੂਰਤ ਵੀ ਪੰਜਾਬ ਦੀ ਹੋਈ ਹੈ? ਬਸ ਜੀ, ਬੜੀ ਮਿਹਰਬਾਨੀ। ਮੇਰਾ ਖਿਆਲ ਤੁਸੀਂ ਬਾਅਦ 'ਚੋਂ ਜੁਆਇਨ ਕੀਤਾ ਹੈ। ਮੈਂ ਗੱਲ ਹੜੱਪਾ ਤੋਂ ਸ਼ੁਰੂ ਕੀਤੀ ਸੀ ਔਰ ਹੜੱਪਾ ਦੀ ਰੈਜ਼ਿਸਟੈਂਸ ਮੂਵਮੈਂਟ ਤੋਂ ਸ਼ੁਰੂ ਕੀਤੀ ਸੀ ਔਰ ਉਸ ਤੋਂ ਬਾਅਦ ਮੈਂ ਪੰਜਾਬ ਦਾ ਉਹ ਹਾਲ ਵੀ ਸੁਣਾਇਆ ਸੀ ਕਿ ਜਿਹਦੇ 'ਚ 85% ਜਿਹੜੀ ਐਜੂਕੇਸ਼ਨ ਸੀ ਤੇ ਕਿੱਦਾਂ 49 ਦੇ ਵਿੱਚ ਆ ਕੇ ਜਦੋਂ ਪੰਜਾਬ
ਤੇ ਅੰਗਰੇਜ਼ਾਂ ਦਾ ਕਬਜ਼ਾ ਹੋਇਆ ਤੇ ਮੁੜ ਉੱਥੇ ਜਿਹੜੀਆਂ ਸਿਆਸੀ ਤਹਿਰੀਕਾਂ ਚੱਲੀਆਂ, ਅਸੀਂ ਇਹ ਸਾਰੀ ਗੱਲ ਨੂੰ ਲੈ ਕੇ ਮੇਰੇ ਖਿਆਲ ਤੁਸੀਂ ਜੁਆਇਨ ਲੇਟ ਕੀਤਾ ਹੈ, ਉਹਦੀ ਅਸੀਂ ਮਾਜ਼ਰਤ ਕਰ ਲੈਂਦੇ ਤੁਹਾਡੇ ਕੋਲੋਂ ਕਿ ਤੁਹਾਡੇ ਆਉਣ ਤੱਕ ਅਸੀਂ ਉਹ ਦੁਬਾਰਾ ਰਿਵਾਈਂਡ ਨਹੀਂ ਕਰ ਸਕੇ। ਤੇ ਬਾਕੀ ਤੁਸੀਂ ਜਿਹੜੀ ਲੈਫਟ ਔਰ ਉਹਦੀ ਵੇਖੀ, ਮੇਰੇ ਖਿਆਲ ਮਜਲਿਸ ਅਹਿਰਾਰ ਦੀ ਵੀ ਗੱਲ ਹੋਈ ਹੈ ਔਰ ਉਸ ਦੇ ਨਾਲ ਬਾਕੀ ਖਾਕਸਾਰ ਮੂਵਮੈਂਟ ਦੀ ਵੀ ਗੱਲ ਹੋਈ ਹੈ, ਲੈਫਟ ਤੋਂ ਇਲਾਵਾ ਵੀ ਗੱਲ ਹੋਈ ਹੈ। ਮੇਰਾ ਖਿਆਲ ਹੈ ਕਿ ਅਸੀਂ ਥੋੜਾ ਜਿਹਾ ਅੱਗੇ ਨਿਕਲ ਗਏ ਸਰ ਜਦੋਂ ਤੁਸੀਂ ਜੁਆਇਨ ਕੀਤਾ, ਉਹਦੇ ਲਈ ਮਾਜ਼ਰਤ ਸਰ ਜੀ। ਜੀ ਜੀ ਕੋਈ ਨਹੀਂ। ਅੱਛਾ ਜੀ, ਮੇਰਾ ਨਾਮ ਦੀਪ ਹੈ ਤੇ ਮੈਂ ਤੁਹਾਡੀ ਸਾਰਿਆਂ ਦੀ ਸ਼ੁਕਰਗੁਜ਼ਾਰ ਹਾਂ। ਤੁਸੀਂ ਇਹ ਜਿਹੜਾ ਸੈਸ਼ਨ ਹੈ ਇਹਦੇ ਲਈ ਕਮ ਸੇ ਕਮ 3 ਘੰਟੇ ਦਾ ਟਾਈਮ ਚਾਹੀਦਾ ਸੀ, ਤੁਸੀਂ ਆਪਣੇ ਥੋੜੇ ਵਕਤ 'ਚ ਬੜੀ ਵਧੀਆ ਗੱਲ ਕੀਤੀ। ਮੇਰਾ ਸਵਾਲ ਇਰਫਾਨ ਤੋਂ ਹੈ। ਇਰਫਾਨ ਨੇ ਗੱਲ ਕੀਤੀ ਕਿ ਜਿਹੜਾ ਇੱਧਰ ਦਾ ਪੰਜਾਬ ਹੈ ਆਪਣੇ ਆਪ ਨੂੰ ਈਸਟ ਪੰਜਾਬ ਨਾਲ ਕਨੈਕਟ ਕਰਦਾ ਹੈ, ਆਸਾਨ ਰਸਤਾ ਹੈ ਬਜਾਏ ਆਪਣੀਆਂ ਜਿਹੜੀਆਂ ਇੱਥੇ ਐਗਜ਼ਿਸਟ ਕਰਨ ਵਾਲੀਆਂ ਦੂਜੀਆਂ ਨੈਸ਼ਨਲਿਸਟ ਮੂਵਮੈਂਟ ਨੇ ਉਹਨਾਂ ਦੇ ਨਾਲ ਜੋੜਨ ਦੇ। ਤੇ ਮੇਰਾ ਸਵਾਲ ਇਹ ਹੈ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਪੰਜਾਬ ਲਈ ਆਸਾਨ ਰਸਤਾ ਹੈ ਕਿ ਆਰਾਮ ਨਾਲ ਉੱਧਰ ਪਰਲੇ ਪਾਸੇ ਜੋੜ ਜਾਓ? ਜਿਹੜੀਆਂ ਇੱਧਰ ਦੀਆਂ ਆਲੇ ਦੁਆਲੇ ਨੈਸ਼ਨਲਿਸਟ ਮੂਵਮੈਂਟ ਨੇ ਉਹ ਸਟੇਟ ਦੀ ਨਜ਼ਰ ਵਿੱਚ ਉਹਨਾਂ ਦੀ ਆਲਰੇਡੀ ਉਹਨਾਂ ਦੀ ਇੰਨੀ ਪਰਸੀਕਿਊਸ਼ਨ ਸਟੇਟ ਕਰ ਰਹੀ ਹੈ ਕਿ ਪੰਜਾਬ ਜਿਹੜਾ ਹੈ ਉਹਨਾਂ ਨਾਲ ਇਸ ਲਈ ਵੀ ਨਹੀਂ ਰਲਣਾ ਚਾਹੁੰਦਾ। ਬਸ ਇਹ ਸਵਾਲ ਦਾ ਜਵਾਬ। ਥੈਂਕ ਯੂ ਜੀ। ਬਿਲਕੁਲ ਮੈਨੂੰ ਲੱਗਦਾ ਹੈ ਕਿ ਕਿਉਂਕਿ ਪਾਕਿਸਤਾਨ ਦੀ ਰਿਆਸਤ ਦਾ ਵੀ ਸੌਫਟ ਕਾਰਨਰ ਹੁੰਦਾ ਵਾ ਖਾਲਿਸਤਾਨ ਦੇ, ਮਤਲਬ ਇੰਡੀਆ ਦੀ ਰਿਆਸਤ ਨੂੰ ਉਸ ਤਰ੍ਹਾਂ ਪਿੰਚ ਕਰਨ ਵਾਸਤੇ। ਮੈਂ ਇਹ ਨਹੀਂ ਕਹਿ ਰਿਹਾ ਕਿ ਈਸਟ ਪੰਜਾਬ ਦੇ ਪੰਜਾਬੀ ਸਾਡੇ ਤੋਂ ਕੋਈ ਵੱਖ ਨੇ ਜਾਂ ਇਸ ਪੰਜਾਬ ਤੋਂ ਅਲੱਗਾ ਨੇ, ਲੇਕਿਨ ਰਿਆਸਤੀ ਇਹ ਸਾਡਾ ਮੇਰੇ ਖਿਆਲ ਸੈਕੰਡ ਸਟੇਜ ਦਾ ਏਜੰਡਾ ਹੋਣਾ ਚਾਹੀਦਾ। ਕਿਉਂਕਿ ਮੈਂ ਜਿਸ ਤਰ੍ਹਾਂ ਇਸ ਖਿੱਤੇ ਨੂੰ ਦੇਖਦਾ, ਜਦੋਂ ਇੰਡਸ ਵੈਲੀ ਦੀ ਗੱਲ ਕਰਦੇ ਨੇ ਜਾਂ ਹੜੱਪਾ ਦੀ ਗੱਲ ਕਰਦੇ ਨੇ, ਉਹ ਸਿਰਫ ਹੜੱਪਾ ਲਾਹੌਰ ਤੋਂ ਰੀਮਜਰ ਖਾਂ ਤੇ ਕਰਨੀ ਹੈ, ਜਾਂ ਉਸ ਸਿਵਲਾਈਜੇਸ਼ਨ ਜਿਹੜੀ ਆ ਉਹ ਪਾਕਿਸਤਾਨ ਸਾਰੇ ਦਾ ਸਾਰਾ ਉਸ ਸਿਵਲਾਈਜੇਸ਼ਨ ਦਾ ਹਿੱਸਾ ਹੈ। ਮੋਰ ਦੈਨ 80% ਓਮਾਨ ਤੱਕ ਅਸੀਂ ਗੱਲ ਕੀਤੀ ਕਿ ਓਮਾਨ ਤੱਕ ਉਹਦੀ ਉਹ 80% ਜਿਹੜਾ ਹਿੱਸਾ ਹੈ ਪਾਕਿਸਤਾਨ ਦਾ ਉਹ ਇੰਡਸ ਸਿਵਲਾਈਜੇਸ਼ਨ ਹੈ। ਕਿਉਂਕਿ ਉਹਦੇ ਅੰਦਰ ਜਿਹੜੀ ਇਹ ਤਹਿਰੀਕ ਹੈ, ਔਰ ਮੇਰਾ ਖਿਆਲ ਹੈ ਕਿ ਜਿਹੜੀ ਬਾਲਕਨਾਈਜੇਸ਼ਨ ਦੀ ਗੱਲ ਗੋਇੰਦੀ ਸਾਹਿਬ ਨੇ ਕੀਤੀ, ਇਹ ਅਗਰ ਅਸੀਂ ਸਿਰਫ ਇਸ 'ਤੇ ਫੋਕਸ ਰੱਖਾਂਗੇ ਨਾ ਈਸਟ ਪੰਜਾਬ ਨਾਲ, ਇਹ ਤੇ ਉਸ ਸਾਰੇ ਬਾਲਕਨਾਈਜੇਸ਼ਨ ਦੇ ਪ੍ਰੋਸੈਸ ਨੂੰ ਜ਼ਿਆਦਾ ਤੇਜ਼ ਕਰੇਗੀ ਔਰ ਬਲੋਚਾਂ ਨੂੰ ਪਖਤੂਨਾਂ ਨੂੰ ਇੱਕ ਹੋਰ ਮੌਕਾ ਦੇਗੀ ਕਿ ਲਾਰ ਔਰ ਬਾਰਾ ਵਾਲੀ ਜਿਹੜੀ ਦਾ ਹੈ ਗੇਮ ਉਹਨਾਂ ਦੀ, ਕਿ ਉਹ ਖਿੱਤਾ ਇੰਡਸ ਵੈਲੀ ਦਾ, ਅਸੀਂ ਉਸ ਇੰਡਸ ਵੈਲੀ ਦੇ ਸਾਰੇ ਸੋਰਸਸ ਆਫ ਵਾਟਰ ਤੋਂ ਲੈ ਕੇ ਆਪਣੇ ਔਰ ਉਹਦੇ ਡਰੇਨੇਜ ਤੱਕ ਅਸੀਂ ਇਸ ਪੂਰੇ ਖਿੱਤੇ ਦੀ ਜੁੜਤ ਔਰ ਉਹਨੂੰ ਇਕੱਠਾ ਰੱਖਣ ਦੀ ਜਿਹੜੀ ਗੱਲ ਹੈ, ਔਰ ਉਹ ਸਾਡੇ ਸਾਰੇ ਫਲਸਫੇ ਵਿੱਚ ਮੌਜੂਦ ਆ। ਅਗਰ ਅਸੀਂ ਸ਼ਾਹ ਹੁਸੈਨ ਨੂੰ ਪੜ੍ਹੀਏ, ਉਹਦੀ ਇੱਕ ਬਾਣੀ ਜਿਹੜੀ ਹੈ ਉਹ ਬੜੀ ਅਹਿਮ ਹੈ ਕਿ ਸੁਰਤ ਦੀ ਸੂਈ ਪ੍ਰੇਮ ਦਾ ਧਾਗਾ, ਪੇਵੰਦ ਲੱਗੇ ਸੱਤ ਰੰਗੇ, ਕਿਹੇ ਹੁਸੈਨ ਫਕੀਰ ਸਾਈਂ ਦਾ ਤਖਤ ਨਾ ਮਿਲਦੇ ਮੰਗੇ। ਤੇ ਇਹ ਬਹੁਤ ਅਹਿਮ ਗੱਲ ਹੈ। ਇਹ ਪੇਵੰਦ ਲੱਗੇ ਸੱਤ ਰੰਗੇ ਦਾ ਮਤਲਬ ਇਹ ਹੀ ਆ ਕਿ ਇਸ ਖਿੱਤੇ ਦੇ ਅੰਦਰ ਬੋਲਣ ਵਾਲੀਆਂ ਬੋਲੀਆਂ, ਮੁਖਤਲਿਫ ਨਸਲਾਂ, ਸਕਾਫਤਾਂ ਨੂੰ ਕਿਵੇਂ ਇੱਕ ਪੇਵੰਦ ਜੋੜਨਾ ਔਰ ਰੱਲੀ ਬਣਾਉਣੀ ਆ, ਔਰ ਉਹਦੇ ਵਾਸਤੇ ਸੁਰਤ ਚਾਹੀਦੀ ਆ, ਸ਼ੌਰ ਚਾਹੀਦਾ ਵਾ, ਉਹਦੇ ਵਾਸਤੇ ਜੁਰਤ ਚਾਹੀਦੀ ਆ, ਤਹਿਕੀਕ ਚਾਹੀਦੀ ਆ, ਔਰ ਵੱਡੇ ਇਸ ਸਾਰੇ ਪੈਂਥਰੇ ਦੇ ਅੰਦਰ, ਇਸ ਗਲੋਬਲ ਸਾਮਰਾਜੀ ਪੋਲਿਟਿਕਸ ਦੇ ਅੰਦਰ ਆਪਣੇ ਖਿੱਤੇ ਨੂੰ ਕਿਸ ਤਰ੍ਹਾਂ ਬਚਾਉਣਾ ਹੈ ਔਰ ਇਸ ਖਿੱਤੇ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ, ਇਹ ਬੜੀ ਅਹਿਮ ਗੱਲ। ਮੇਰਾ ਖਿਆਲ ਹੁਣ ਆਖਰੀ ਇੱਕ ਕੁਐਸਚਨ ਹੈ, ਕੋਈ ਅਗਰ ਆਖਰੀ ਸਵਾਲ ਕਰਨਾ ਚਾਹੇ ਤੇ ਕਰ ਸਕਦੇ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਅੱਜ ਦੇ ਮੇਰੇ ਆਉਣ ਵਾਲੇ ਮਹਿਮਾਨਾਂ ਦਾ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਜੀ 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 ਜ਼ਰੂਰ ਸਰ। ਸਰ ਸੌਰੀ ਤੁਹਾਨੂੰ ਡਿਸਅਪਾਇੰਟ ਕੀਤਾ, ਚूँकि टाइम ही इतना सी और सवाल के मुताबिक जवाब देना साड़ी एक ट्रेनिंग और प्रोफेशनलिज्म सी। सॉरी। बहुत बहुत शुक्रिया डॉक्टर अब्दुल कादिर मुश्ताक साहब दा, डॉक्टर चावला साहब दा, इरफान चौधरी साहब और हाशिम साहब सानू चले गए। बहुत बहुत शुक्रिया जी। बड़ी मोहब्बत जानी ਚੱਠਾ ਸਾਹਿਬ, ਬੜੀ ਮਿਹਰਬਾਨੀ। ਇਰਫਾਨ ਚੌਧਰੀ ਨੂੰ ਵੇਖ ਕੇ ਬੜੀ ਦੇਰ ਬਾਅਦ ਖੁਸ਼ੀ ਹੋਈ ਹੈ, ਔਰ ਇਰਫਾਨ ਚੌਧਰੀ ਮੇਰੇ ਪਿੰਡ ਦੇ ਨੇ, ਇਹਨਾਂ ਦੇ ਵਾਲਿਦ ਸਾਹਿਬ ਮੇਰੇ ਪਹਿਲੀ ਤੋਂ 5ਵੀਂ ਤੱਕ ਦੇ ਉਸਤਾਦ ਵੀ ਨੇ, ਤੇ ਇਰਫਾਨ ਚੌਧਰੀ ਨੇ ਬੜੀਆਂ ਮੰਜ਼ਲਾਂ ਮਾਰੀਆਂ ਨੇ। ਇਹਦੇ ਲਈ ਮੇਰੇ ਵੱਲੋਂ ਜ਼ਰਾ ਤਾੜੀਆਂ ਮਾਰੋ, ਚੇਚੀਆਂ ਮਾਰਨਾ। ਜਿਉਂਦੇ ਰਹੋ, ਖੁਸ਼ ਰਹੋ। ਤੇ ਦੋਸਤੋ ਆ ਜਾਓ ਸਾਰੇ ਦੋਸਤ, ਅਸੀਂ ਇਸ ਅਗਲਾ ਸੈਸ਼ਨ ਜਿਹੜਾ ਉਹ ਸ਼ੁਰੂ ਕਰਨ ਤੋਂ ਪਹਿਲੇ ਇੱਕ ਮਿੱਠਾ ਜਿਹਾ, ਇੱਕ ਸੋਹਣਾ ਜਿਹਾ ਸ਼ਗਨ ਕਰਨਾ ਚਾਹੁੰਦੇ ਹਾਂ। ਸਾਡੇ
ਇਸ ਕਾਨਫਰੰਸ 'ਚ ਉਚੇਚੇ ਤੌਰ ਤੇ ਅਮਰੀਕਾ ਤੋਂ ਤਸ਼ਰੀਫ ਲਿਆਏ ਇੱਕ ਵੱਡੀ ਮਹਾਨ ਹਸਤੀ ਅਮੋਲਕ ਸਿੰਘ ਗਾਖਲ ਸਾਹਿਬ, ਜੋ ਕੈਲੀਫੋਰਨੀਆ ਅਮਰੀਕਾ ਤੋਂ ਤਸ਼ਰੀਫ ਲਿਆਏ ਨੇ ਉਚੇਚੇ ਤੌਰ ਤੇ, ਜਿਹੜੇ ਕਿ ਚੇਅਰਮੈਨ ਗਾਖਲ ਗਰੁੱਪ ਦੇ ਨੇ, ਔਰ ਉਹਨਾਂ ਦੇ ਵੱਡੇ ਕੰਮਾਂ ਦੇ ਵਿੱਚੋਂ ਵਰਲਡ ਵਾਈਡ ਕਬੱਡੀ ਦੀ ਪ੍ਰਮੋਸ਼ਨ ਵਾਸਤੇ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ, ਵੱਡਾ ਕੰਮ ਕੀਤਾ ਹੈ ਗਾਖਲ ਸਾਹਿਬ ਨੇ। ਤੇ ਨਾਲ ਨਾਲ ਫਿਲਮ ਮੇਕਿੰਗ ਔਰ ਮਿਊਜ਼ਿਕ ਦੇ ਲਈ ਵੀ ਬਹੁਤ ਕੰਮ ਕੀਤਾ ਹੈ। ਸੋ ਅਜੇ ਜੀਆਂ ਦੀ ਪੰਜਾਬੀ ਨਾਲ ਜੁੜਤ, ਪੰਜਾਬੀ ਵਸੋਂ ਨਾਲ ਜੁੜਤ, ਪੰਜਾਬੀ ਪਰਫੋਰਮਿੰਗ ਆਰਟ ਨਾਲ ਜੁੜਤ, ਪੰਜਾਬ ਦੀਆਂ ਖੇਡਾਂ ਦੇ ਨਾਲ ਜੁੜਤ ਦੇ ਉੱਤੇ ਸਾਨੂੰ ਮਾਣ ਹੈ। ਅਤੇ ਅਸੀਂ ਇਹਨਾਂ ਦੀਆਂ ਸੇਵਾਵਾਂ ਦੇ ਪਾਰੋਂ ਪੰਜਾਬੀ ਪ੍ਰਚਾਰ ਵੱਲੋਂ ਇਹਨਾਂ ਨੂੰ ਉਚੇਚੇ ਤੌਰ 'ਤੇ ਸਨਮਾਨਿਤ ਕਰ ਰਹੇ ਹਾਂ ਆਜ਼ਾਦੀ ਸ਼ੀਲਡ ਦੇ ਨਾਲ। ਸੋ ਮੈਂ ਜਨਾਬ ਮਾਣਯੋਗ ਸਾਡੇ ਉਚੇਚੇ ਪ੍ਰਾਹੁਣੇ ਅਮੋਲਕ ਸਿੰਘ ਗਾਖਲ ਜੀ ਹੋਰਾਂ ਨੂੰ ਕਹਾਂਗਾ ਕਿ ਉਹ ਸਟੇਜ 'ਤੇ ਸਾਹਮਣੇ ਆਉਣ, ਔਰ ਉਹਨਾਂ ਨੂੰ ਸ਼ੀਲਡ ਦੇਣ ਵਾਲਿਆਂ ਵਿੱਚ ਜਨਾਬ ਅਸ਼ੋਕ ਭੌਰਾ ਜੀ ਔਰ ਡਾਕਟਰ ਗੁਰਪ੍ਰੀਤ ਤੁਗਾ ਜੀ, ਉਹਨਾਂ ਨੂੰ ਕਹਾਂਗਾ ਕਿ ਉਹ ਵੀ ਸਟੇਜ 'ਤੇ ਤਸ਼ਰੀਫ ਲਾਉਣ, ਅਤੇ ਅਹਿਮਦ ਰਜ਼ਾ ਵੱਟੂ, ਅਹਿਮਦ ਰਜ਼ਾ ਪੰਜਾਬੀ ਵੀ ਨਾਲ ਸ਼ਾਮਲ ਹੋਣ। ਬਿਸਮਿਲ੍ਲਾ। ਇਸ ਤੋਂ ਬਾਅਦ ਅਸੀਂ ਅਗਲਾ ਸੈਸ਼ਨ ਕਰਾਂਗੇ। ਮੈਂ 2 ਮਿੰਟ ਕਿਹਾ ਤੇ ਕਹਿੰਦੇ ਨੇ 1 ਮਿੰਟ ਬਸ। ਸੋ ਜਨਾਬ ਅਮੋਲਕ ਸਿੰਘ ਆਖਲ ਜੀ ਹੋਰਾਂ ਨੂੰ ਕਹਾਂਗਾ ਕਿ ਉਹ ਆਪਣੇ ਮੁਹੱਬਤ ਦੇ ਕੁਝ 4 ਸ਼ਬਦ ਸਾਡੇ ਨਾਲ ਸਾਂਝੇ ਕਰਨ। ਜਨਾਬ ਗਾਖਲ ਜੀ। ਪਹਿਲਾਂ ਤੇ ਪੰਜਾਬੀ ਕਾਨਫਰੰਸ ਦੀ ਇਹ ਸਾਰਾ ਕੁਝ ਕਰਾਉਣ ਦਾ ਇਹਨਾਂ ਦਾ, ਸਾਰੇ ਭਾਈ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਆਪਣੀ ਲੈਂਗੁਏਜ ਨੂੰ ਉੱਪਰ ਲਿਜਾ ਰਹੇ ਆ। ਬੜਾ ਧੰਨਵਾਦੀ ਹਾਂ ਮੈਂ ਇਹਨਾਂ ਦਾ, ਕਿਉਂਕਿ ਮੈਂ ਅਮਰੀਕਾ 'ਚ ਰਹਿਣਾ ਅਤੇ ਸਾਡੇ ਬੱਚੇ ਉੱਥੇ ਹੀ ਬੋਰਨ ਹੋਏ ਆ। ਇਹ ਸਾਰਾ ਸਿਹਰਾ ਮਾਂ ਬਾਪ 'ਤੇ ਹੀ ਜਾਂਦਾ ਆ। ਸਾਡੇ ਬੱਚੇ ਪੰਜਾਬੀ ਇੱਦਾਂ ਬੋਲਦੇ ਆ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਅਮਰੀਕਾ ਜੰਮੇ ਆ। ਸਾਰੇ MBA ਬਹੁਤ ਪੜ੍ਹੇ ਲਿਖੇ ਆ। ਇਹ ਗ੍ਰੈਂਡ ਪੇਰੈਂਟਸ ਨੂੰ, ਮਾਂ ਬਾਪ ਨੂੰ, ਪਰ ਅੱਜ ਜ਼ਮਾਨਾ ਬਹੁਤ ਬਦਲਦਾ ਜਾ ਰਿਹਾ। ਆਪਾਂ ਸਾਰੇ ਬੱਚਿਆਂ ਨੂੰ ਫੋਨ ਫੜਾ ਦਿੰਦੇ, ਉਹ ਸਵੇਰ ਤੋਂ ਖੇਲਣ ਲੱਗ ਪੈਂਦੇ ਆ। ਸੋ ਮੇਰੀ ਇਹੀ ਵਰਲਡ ਵਾਈਜ਼ ਅਪੀਲ ਆ ਸਾਰੀ ਲੈਂਗੁਏਜ ਲਈ ਕਿ ਪੇਰੈਂਟਸ ਸਾਰੀ ਐਜੂਕੇਸ਼ਨ, ਸਾਨੂੰ ਪੜ੍ਹਨਾ ਲਿਖਣਾ ਅਸੀਂ ਸਭ ਕੁਝ ਆ, ਕਿਉਂਕਿ ਡਾਕਟਰ ਵੀ ਬਣਨਾ, ਇੰਜੀਨੀਅਰ ਵੀ ਬਣਨਾ, ਸਾਇੰਟਿਸਟ ਵੀ ਬਣਨਾ, ਪਰ ਆਪਣੀ ਮਾਤਰ ਭਾਸ਼ਾ ਜਿਹੜੀ ਵੀ ਹੈਗੀ ਆ ਉਹਨੂੰ ਜ਼ਰੂਰ ਰੱਖੋ ਜੀ। ਬਸ ਇਹੀ ਮੈਂ ਸਭ ਨੂੰ ਅਪੀਲ ਕਰਦਾ ਹਾਂ। ਉਰਦੂ, ਪੰਜਾਬੀ, ਹਿੰਦੀ ਜਾਂ ਹੋਰ ਵੀ, ਕਿਉਂਕਿ ਇੰਗਲਿਸ਼ ਤਾਂ ਚਲੋ ਵਰਲਡ ਵਿੱਚ ਬੱਚੇ ਸਾਡੇ ਪੜ੍ਹ ਕੇ ਡਾਕਟਰ ਬਣਦੇ ਆ। ਸੋ ਮੇਰੀ ਇਹੀ, ਬਹੁਤ ਅੱਛਾ ਕਰ ਰਹੇ ਆ ਤੁਸੀਂ। ਅੱਲਾ ਮੀਆਂ ਵਾਹਿਗੁਰੂ ਤੁਹਾਡੇ 'ਤੇ ਹਮੇਸ਼ਾ ਕਿਰਪਾ ਰੱਖੇ। ਠੀਕ ਹੈ ਜੀ, ਕਰਦੇ ਰਹੋ, ਅਸੀਂ ਹਮੇਸ਼ਾ ਤੁਹਾਡੇ ਨਾਲ ਆ, ਆਉਂਦੇ ਰਵਾਂਗੇ, ਸਪੋਰਟਸ 'ਤੇ ਵੀ ਸਪੋਰਟ ਕਰਦੇ ਰਵਾਂਗੇ। ਥੈਂਕ ਯੂ ਜੀ ਸਾਰਿਆਂ ਦਾ। ਹਾਂ, ਇਹ ਵੈਸੇ ਤਾਂ ਹੋਣਾ ਚਾਹੀਦਾ। ਇਹ ਕਿਤੇ ਵੱਡਾ ਸਾਰਾ ਟੂਰਨਾਮੈਂਟ ਕਬੱਡੀ ਦਾ, ਜਿਹੜਾ ਸਾਰੇ ਮੁਲਕਾਂ ਦਾ, ਪੰਜਾਬ ਦੇ ਹੋਰ ਜਿੰਨੀਆਂ ਖੇਡਾਂ ਨੇ ਪੰਜਾਬੀ, ਉਹਨਾਂ ਨੂੰ ਵੀ ਫਲੋਗ ਹੋਣਾ ਚਾਹੀਦਾ। ਔਰ ਉਚੇਚੇ ਤੌਰ 'ਤੇ ਕਬੱਡੀ ਦੇ ਲਈ ਅਸੀਂ ਆਸ ਕਰਾਂਗੇ ਕਿ ਫਿਊਚਰ ਤੁਸੀਂ ਇੱਥੇ ਕੋਈ ਮੇਲਾ ਲਾਓਗੇ। ਬੜੀ ਮੁਹੱਬਤ। ਅੱਛਾ, ਵਾਹ, ਵੈਰੀ ਗੁੱਡ। ਅੱਛਾ ਅੱਛਾ, ਦੱਸ ਦਿਓ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼੍ਰੀ ਅਮੋਲਿਕ ਸਿੰਘ ਗਖਲ ਸਾਹਿਬ, ਬਾਬਾ ਗੁਰੂ ਨਾਨਕ ਹਾਕੀ ਅਕੈਡਮੀ ਨਨਕਾਣਾ ਸਾਹਿਬ ਨੂੰ 13 ਲੱਖ ਸਾਲਾਨਾ ਇਹਨਾਂ ਨੇ ਬੱਚਿਆਂ ਦੇ ਵਜ਼ੀਫੇ ਦਾ ਐਲਾਨ ਕੀਤਾ ਅਤੇ ਬੱਚਿਆਂ ਨੂੰ ਹਾਕੀ ਦੇ ਨਾਲ ਨਾਲ ਬੱਚਿਆਂ ਨੂੰ ਤਾਲੀਮੀ ਮੈਦਾਨ ਦੇ ਵਿੱਚ ਵੀ ਸਪੋਰਟ ਕਰ ਰਹੇ ਨੇ। ਇਸ ਵਕਤ ਗੁਰੂ ਨਾਨਕ ਹਾਕੀ ਅਕੈਡਮੀ ਦੇ 6 ਬੱਚੇ ਇਹਨਾਂ ਦੀ ਜਿਹੜੀ ਖਿਦਮਤ ਇਹਨਾਂ ਨੇ ਕੀਤੀ ਅਕੈਡਮੀ ਦੀ, ਉਹਦੀ ਵਜ੍ਹਾ ਤੋਂ ਗੌਰਮੈਂਟ ਕਾਲਜ ਯੂਨੀਵਰਸਿਟੀ 'ਚੋਂ ਤਾਲੀਮ ਯਾਫਤਾ ਨੇ, ਅਤੇ ਲਿਹਾਜ਼ਾ ਇਨਸ਼ਾਅੱਲਾ ਅਸੀਂ ਹੋਰ ਮੈਦਾਨ 'ਚੋਂ ਵੀ ਜਿਹੜਾ ਨਾ ਇਹਨਾਂ ਦੀ ਸਪੋਰਟ ਦੀ ਬਦੌਲਤ ਕਾਮਯਾਬੀ ਹਾਸਿਲ ਕਰਾਂਗੇ। ਬਹੁਤ ਸ਼ੁਕਰੀਆ ਜੀ, ਥੈਂਕ ਯੂ ਸਰ, ਥੈਂਕ ਯੂ। ਬੈਠੋ। ਸਾਡਾ ਅੱਧੇ ਘੰਟੇ ਦਾ ਇੱਕ ਸੈਸ਼ਨ ਹੈ, ਉਸ ਤੋਂ ਬਾਅਦ ਬਹੁਤ ਵਧੀਆ ਨਾਟਕ ਜਿਹੜਾ ਹੈ ਉਹ, ਜਿਹੜਾ ਮੈਂ
ਮੈਨੂੰ ਪਤਾ ਹੈ ਕਿਸੇ ਨੇ ਕਿਧਰੇ ਨਹੀਂ ਜਾਣਾ ਹੁਣ। ਹਾਂ ਅੱਛਾ, ਉਹ ਬਾਅਦ 'ਚ ਜੇ ਪਹਿਲੇ ਇਸ ਸੈਸ਼ਨ ਤੋਂ ਬਾਅਦ। ਲਓ ਜੀ, ਡਰੈਸ ਸ਼ੋ ਵੀ ਇੱਕ ਹੋਏਗਾ ਸਾਡਾ ਪੰਜਾਬੀ ਦਾ, ਉਹ ਬਸ ਇੰਝ ਲਾਂਘਾ ਹੀ ਹੋਣਾ, ਮਾੜਾ ਜਿਹਾ ਫੇਰੀ ਪੈਣੀ ਹੈ, ਤੇ ਤੁਹਾਡਾ ਕਿਹੜਾ, ਤੁਹਾਡਾ ਕਿਧਰੇ ਫੇਰਾ ਨਹੀਂ ਪੈਣਾ, ਤੁਸੀਂ ਬੈਠੇ ਰਹਿਣਾ। ਤੇ ਹੁਣ ਮੈਂ ਡਾਕਟਰ ਸ਼ਮਾਇਲਾ ਹੁਸੈਨ, ਪ੍ਰੋਫੈਸਰ ਸ਼ਮਾਇਲਾ ਹੁਸੈਨ ਜੀ ਹੋਰਾਂ ਨੂੰ ਦਾਵਤ ਦਿਆਂਗਾ ਕਿ ਉਹ ਆਉਣ ਐਜ਼ ਏ ਮੋਡਰੇਟਰ। ਉਹਨਾਂ ਦਾ ਅੱਜ ਦਾ ਜਿਹੜਾ ਸੈਸ਼ਨ ਹੈ, ਜਿਹੜਾ ਵਿਚਾਰ ਇਕੱਠ ਹੈ, ਪੰਜਾਬੀ ਲਹਿਰ ਵਿੱਚ ਨੌਜਵਾਨ ਪੀੜ੍ਹੀ ਦਾ ਕਿਰਦਾਰ, ਕਿ ਪੰਜਾਬੀ ਦੀ ਜਿਹੜੀ ਮੂਵਮੈਂਟ ਹੈ ਉਹਦੇ ਵਿੱਚ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਆਪਣਾ ਕਿਸ ਤਰ੍ਹਾਂ ਕੰਟਰੀਬਿਊਟ ਕਰ ਰਹੀ ਹੈ। ਸੋ ਡਾਕਟਰ ਪ੍ਰੋਫੈਸਰ ਸ਼ਮਾਇਲਾ ਹੁਸੈਨ ਜੀ ਹੋਰਾਂ ਨੂੰ ਦਾਵਤ ਦੇ ਰਹੇ ਹਾਂ। ਅਤੇ ਇਹਨਾਂ ਦੇ ਜਿਹੜੇ ਇਸ ਵੇਲੇ ਦੋ, ਇੱਕ ਆਪਣੀ ਤਬਾਹ ਨਸਾਜ਼ੀ ਨਾਲ ਉਹ ਚਲੇ ਗਏ ਨੇ, ਲੇਕਿਨ ਦੋ ਪੈਨਲਿਸਟ ਨੇ, ਅਲੀ ਉਸਮਾਨ ਬਾਜਵਾ ਜੀ ਔਰ ਇਕਰਾ ਪ੍ਰੀਤ ਜੀ। ਸੋ ਹੁਣ ਮੈਂ ਮਾਈਕ ਜਿਹੜਾ ਇਹਨਾਂ ਦੇ ਹਵਾਲੇ ਕਰਨਾ। ਹਾਂ, ਇਹ ਖੁਦ ਹੀ ਆਪਣੇ ਪੈਨਲਿਸਟ ਦਾ ਤਾਰਫ ਕਰਾਉਣਗੇ। ਵੈਸੇ ਤਾਂ ਸਭ ਇਕਰਾ ਪ੍ਰੀਤ ਨੂੰ ਔਰ ਅਲੀ ਉਸਮਾਨ ਬਾਜਵਾ ਨੂੰ ਜਾਣਦੇ ਨੇ ਜੀ। ਮੈਂ ਹੁਣ ਬੋਲਾਂ ਜੀ, ਬਿਸਮਿਲ੍ਲਾ। ਇੱਕ ਤਾਂ ਸਾਹਿਰ ਨੂੰ ਚੁੱਪ ਕਰਾਉਣਾ ਬਹੁਤ ਔਖਾ ਹੈ। ਇਹ ਸ਼ੁਰੂ ਕਰਦਾ ਹੈ ਤਾਂ ਤੁਹਾਨੂੰ ਆਪਣਾ ਵਿੱਚ ਥੋੜ੍ਹਾ ਜਿਹਾ ਟਾਈਮ ਲੈਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਥੈਂਕ ਯੂ ਸੋ ਮਚ ਸਰ। ਅਤੇ ਸਾਡੀ ਇੱਕ ਪੈਨਲਿਸਟ ਜਿਹੜੀ ਹੈ ਉਹ ਤਬੀਅਤ ਖਰਾਬੀ ਦੀ ਵਜ੍ਹਾ ਨਾਲ ਸ਼ਾਇਦ ਜਾ ਚੁੱਕੇ ਨੇ ਇੱਥੋਂ। ਮੈਂ ਹੁਣ ਸਟੇਜ 'ਤੇ ਦਾਵਤ ਦੇਵਾਂਗੀ ਅਲੀ ਉਸਮਾਨ ਬਾਜਵਾ ਨੂੰ। ਅਲੀ ਉਸਮਾਨ ਬਾਜਵਾ ਮੀਡੀਆ ਪਰਸਨ ਨੇ, ਐਂਕਰ ਨੇ, ਮਾਸ਼ਾਅੱਲਾ ਥੀਏਟਰ ਨਾਲ ਵਾਬਸਤਾ ਨੇ, ਅਫਸਾਨਾ ਨਿਗਾਰ ਨੇ, ਨਕਾਦ ਨੇ, ਫਿਲਮ ਰਾਈਟਰ ਨੇ, ਰੇਡੀਓ ਬ੍ਰੌਡਕਾਸਟਰ ਨੇ। ਤੁਸੀਂ ਇਹਨਾਂ ਨੂੰ ਬੋਲਦਾ ਸੁਣੋਗੇ ਤਾਂ ਤੁਹਾਨੂੰ ਅੰਦਾਜ਼ਾ ਹੋਏਗਾ ਕਿ ਇਹ ਛੋਟਾ ਜਿਹਾ ਜਿਹੜਾ ਦੇਖਣ ਵਿੱਚ ਨਿਆਣਾ ਜਿਹਾ ਹੈ, ਬੱਚਾ ਜਿਹਾ ਹੈ, ਮਾਸ਼ਾਅੱਲਾ ਬਹੁਤ ਟੈਲੈਂਟਡ ਆਦਮੀ ਹੈ। ਹੁਣ ਮੈਂ ਦਾਵਤ ਦੇਵਾਂਗੀ ਇਕਰਾ ਪ੍ਰੀਤ ਨੂੰ। ਇਹ ਵੀ ਵੇਖਣ 'ਚ ਨਿਆਣੀ ਜੀ ਜਿਹੜੀ ਤੁਹਾਨੂੰ ਲੱਗ ਰਹੀ ਹੈ, ਮਾਸ਼ਾਅੱਲਾ ਇਹ PhD ਦੀ ਸਕਾਲਰ ਹੈ। ਕਰਤਾ ਰਹੀ ਹੈ ਬਾਇਓਕੈਮਿਸਟਰੀ 'ਚ PhD, ਲੇਕਿਨ ਪੰਜਾਬੀ ਵਾਸਤੇ ਇਹਦੀ ਐਕਟਿਵਿਜ਼ਮ ਸਾਰੇ ਦੇਖਦੇ ਨੇ। ਲਾਹੌਰ 'ਚ ਮਾਸ਼ਾਅੱਲਾ ਦਾ ਨਾਮ ਹੈ, ਈਵਨ ਪਾਕਿਸਤਾਨ 'ਚ। ਮੇਰਾ ਇਹਨਾਂ ਨਾਲ ਪਹਿਲਾ ਜਿਹੜਾ ਵਾਸਤਾ ਪਿਆ ਸੀ ਉਹ ਫੇਸਬੁੱਕ ਦੇ ਜ਼ਰੀਏ, ਸੋਸ਼ਲ ਮੀਡੀਆ ਤੋਂ ਹੋਇਆ ਸੀ। ਉਦੋਂ ਮੈਨੂੰ ਅੰਦਾਜ਼ਾ ਹੋਇਆ ਸੀ ਜੀ ਇਹ ਬੱਚੀ ਜਿਹੜੀ ਹੈ ਪੰਜਾਬੀ ਦੇ ਨਾਲ ਬਹੁਤ ਜੁੜੀ ਹੋਈ ਹੈ। ਅੱਛਾ, ਟੌਪਿਕ ਤੁਹਾਨੂੰ ਪਤਾ ਹੈ ਕੀ ਹੈ? ਹਾਂਜੀ, ਥੀਏਟਰ ਵੀ, ਇਹਨਾਂ ਦੋਨਾਂ ਦਾ ਤਾਲੁਕ ਹੀ ਥੀਏਟਰ ਨਾਲ ਹੈ। ਸ਼ਾਇਰੀ ਵੀ ਕਰਦੀ ਹੈ ਅਤੇ ਲਿਖਦੀ ਲਿਖਾਉਂਦੀ ਹੈ। ਸਪੈਸ਼ਲੀ ਪੰਜਾਬੀ ਨੂੰ ਲੈ ਕੇ ਤਾਂ ਬਹੁਤ ਹੀ ਮਤਲਬ ਇਹਦਾ ਜਿਹੜਾ ਕੰਮ ਹੈ ਮੈਂ ਹਮੇਸ਼ਾ ਬਹੁਤ ਐਪਰੀਸ਼ੀਏਟ ਕਰਦੀ ਹਾਂ। ਅੱਛਾ, ਐਸਾ ਹੈ ਕਿ ਤੁਹਾਨੂੰ ਪਤਾ ਟੌਪਿਕ ਹੈ ਪੰਜਾਬੀ ਲਹਿਰ ਵਿੱਚ ਨੌਜਵਾਨ ਪੀੜ੍ਹੀ ਦਾ ਕਿਰਦਾਰ। ਨੌਜਵਾਨ ਪੀੜ੍ਹੀ ਦਾ ਕਿਰਦਾਰ, ਸਾਡੇ ਨਾਲ ਨੌਜਵਾਨ ਬੈਠੇ ਨੇ, ਇਹਨਾਂ ਕੋਲੋਂ ਤਾਂ ਪੁੱਛਾਂਗੇ ਪਹਿਲੇ ਸਿੱਧਾ ਸਵਾਲ ਕਿ ਚੂँਕਿ ਟਾਈਮ ਥੋੜ੍ਹਾ ਹੈ ਉਸਮਾਨ ਪ੍ਰੀਤ, ਤਾਂ ਤੁਸੀਂ, ਮੈਂ ਕੋਸ਼ਿਸ਼ ਕਰਾਂਗੀ ਕਿ ਅਸੀਂ ਥੋੜ੍ਹੀ ਜ਼ਿਆਦਾ ਗੱਲ ਕਰ ਸਕੀਏ। ਮੈਂ ਬਹੁਤ ਲੰਬੇ ਸਵਾਲ ਨਹੀਂ ਛੋੜਨਾ ਚਾਹਾਂਗੀ, ਬਸ ਛੋਟੀ ਜਿਹੀ ਗੱਲ ਕਿ ਤੁਸੀਂ ਤਾਂ ਕੰਮ ਕਰ ਹੀ ਰਹੇ ਹੋ ਦੋਨੋਂ। ਤੁਹਾਨੂੰ ਆਪਣੇ ਆਸ-ਪਾਸ ਬਾਕੀ ਜਿਹੜੇ ਨੌਜਵਾਨ ਨੇ ਉਹ ਕੰਮ ਕਰਦੇ ਹੋਏ ਕਿੱਦਾਂ ਮਹਿਸੂਸ ਹੁੰਦੇ ਨੇ, ਜਾਂ ਕਿੰਨੇ ਕੁ ਲੋਕ ਨੇ ਤੁਹਾਨੂੰ ਲੱਗਦਾ ਹੈ ਕਿ ਇਸ ਪੰਜਾਬੀ ਵਾਲੇ ਪਾਸੇ, ਆਪਣੀ ਜ਼ੁਬਾਨ ਵਾਲੇ ਪਾਸੇ ਆਏ ਨੇ? ਉਸਮਾਨ, ਪਹਿਲੇ ਉਸਮਾਨ ਜੀ। ਬਹੁਤ ਸ਼ੁਕਰੀਆ। ਇਹ ਗੱਲ ਕਰਨ ਤੋਂ ਪਹਿਲੇ ਇੱਕ ਛੋਟੀ ਜਿਹੀ ਗੱਲ ਕਰਾਂਗਾ। ਇਹ ਕਾਨਫਰੰਸ ਦੇ ਵਿੱਚ ਇੰਤਜ਼ਾਮੀਆ 'ਚ ਵੀ ਥੋੜ੍ਹਾ ਬਹੁਤ ਰੋਲ ਮੇਰਾ ਹੈ ਵੀ, ਔਰ ਇਸ ਡਾਇਰੈਕਟਲੀ ਸਵਾਲ ਮੇਰੇ 'ਤੇ ਜਾਂਦਾ ਕਿ ਚੀਜ਼ਾਂ ਦਾ ਅੱਗੇ ਪਿੱਛੇ ਹੋਣਾ ਉਹ ਮੇਰੇ 'ਤੇ ਜਾਂਦਾ, ਬਾਕੀ ਦੋਸਤਾਂ 'ਤੇ ਥੋੜ੍ਹਾ ਸ਼ਾਇਦ ਘੱਟ ਜਾਂਦਾ ਹੋਵੇ। ਲੇਕਿਨ ਇੱਕ ਚੀਜ਼ ਸਮਝਣ ਵਾਲੀ ਹੈ ਕਿ ਕੌੜੀ ਗੱਲ ਨਹੀਂ ਕਰਾਂਗੇ ਤਾਂ ਉਹਦਾ ਹੱਲ ਨਹੀਂ ਨਿਕਲ ਸਕਦਾ। ਮੈਂ ਬਾਹਰ ਦੋਸਤਾਂ ਨੂੰ ਕਹਿ ਰਿਹਾ ਸਾਂ ਸੈਸ਼ਨ 3 ਵਜੇ ਹੋਣਾ ਸੀ ਅਤੇ ਤਕਰੀਬਨ 6 ਵਜੇ ਹੋ ਰਿਹਾ। ਅਸੀਂ ਬਾਕੀ ਦੁਨੀਆ ਤੋਂ ਇੰਨਾ ਕੋਈ ਪਿੱਛੇ ਹਾਂ, ਠੀਕ ਹੈ। ਸੋ ਵਕਤ ਦੀ ਅਹਿਮੀਅਤ ਜਿਹੜੀ ਹੈ ਉਹ ਜ਼ਾਹਿਰ ਸਾਡੇ ਹਰ ਕੰਮ 'ਚ ਨਜ਼ਰ ਆਉਂਦੀ ਹੈ, ਫਰੋਮ ਸੱਚ ਕਾਨਫਰੰਸਿਸ ਟੂ ਆਰ ਮੈਰਿਜ ਸੈਰੇਮਨੀਜ਼ ਟੂ ਐਨੀਥਿੰਗ ਐਲਸ। ਵਿਆਹ 2 ਵਜੇ ਦਾ ਟਾਈਮ ਹੈ, ਅੱਛਾ 4 ਤੇ ਵੱਜ ਹੀ ਜਾਣੇ ਨੇ। ਔਰ ਚੜ੍ਹਦੇ ਲੈਂਦੇ ਡਾਇਸਪੋਰਾ, ਡਾਇਸਪੋਰਾ ਤਾਂ ਮੈਨੂੰ ਨਹੀਂ ਲੰਮੇਗਾ, ਉੱਥੇ ਜ਼ਾਹਿਰ ਹੈ ਕੋਈ ਹੋਰ ਸਿਲਸਿਲਾ ਹੋਏਗਾ। ਬਾਕੀ ਦੋ ਪੰਜਾਬਾਂ ਦਾ ਇਹ ਮਾਮਲਾ। ਸੋ ਇੱਕ ਚੀਜ਼ ਤਾਂ ਇਹ ਹੈ ਕਿ ਜ਼ਾਹਿਰ ਅਸੀਂ ਇਹਨੂੰ ਐਡਰੈਸ ਹੀ ਨਹੀਂ ਕਰਨਾ ਚਾਹੁੰਦੇ, ਇਸ ਮਾਮਲੇ ਨੂੰ ਅਸੀਂ ਕਦੇ ਮੁੱਦਾ ਹੀ ਨਹੀਂ ਸਮਝਿਆ ਕਿ ਵਕਤ ਵੀ ਕੁਛ ਹੈ। ਪਾਲ ਸਾਹਿਬ ਨੇ ਥੋੜ੍ਹੀ ਦੇਰ ਪਹਿਲੇ ਆਪਣੇ ਇੱਕ ਸੈਸ਼ਨ 'ਚ ਕਿਹਾ ਸੀ ਕਿ 100 ਸਾਲ ਬਾਅਦ ਸ਼ਾਹਮੁਖੀ ਦਾ ਅਖਬਾਰ ਨਿਕਲਿਆ ਸੀ ਗੁਰਮੁਖੀ ਤੋਂ। 100 ਸਾਲ ਲੱਗ ਗਏ ਅਤੇ ਇੰਝ ਹੀ ਅਸੀਂ 6-6 ਘੰਟੇ ਕਰਦੇ ਰਹੇ ਅਤੇ 200 ਸਾਲ ਹੋਰ ਲੱਗ ਜਾਣੇ ਨੇ ਪੰਜਾਬੀ ਨੂੰ ਪੰਜਾਬ 'ਚ ਵਾਪਸ ਲਿਆਉਣ ਲੱਗਿਆ। ਸੋ ਇਹ ਵੀ ਮਾਮਲਾ ਹੈ ਵੇ। ਚਲੋ ਖੈਰ, ਇਹ ਤਾਂ ਹੋ ਗਈ ਗੱਲ ਜਿਹੜੀ ਕਿ ਇਕਰਾ ਵੱਲੋਂ ਵੀ ਸ਼ਾਇਦ ਮੈਂ ਕਰ ਦਿੱਤੀ ਹੈ। ਇਕਰਾ ਕ੍ਰਾਂਤੀਕਾਰੀ ਨੇ ਅਤੇ ਉਹ ਫਿਰ ਜਦੋਂ ਆਪਣੇ ਜੋਸ਼ 'ਚ ਆ ਜਾਣ ਤਾਂ ਸ਼ਾਇਦ ਉਹ ਹੋਰ ਭੰਡਾਰ ਕਰ ਦੇਣਗੇ। ਮੈਂ ਥੋੜ੍ਹਾ ਮਿੱਠਾ ਠੰਡਾ ਹੋ ਕੇ ਗੱਲ ਕਰ ਲਈ। ਵੇਖੋ ਜੀ, ਨੌਜਵਾਨ ਪੀੜ੍ਹੀ ਦਾ ਹੀ ਜ਼ਿਕਰ ਮਿਲਦਾ। ਹਮੇਸ਼ਾ ਕਿਹਾ ਜਾਂਦਾ ਕਿ ਨੌਜਵਾਨ ਕਿਸੇ ਵੀ
ਲਹਿਰ ਵਿੱਚ ਤਹਿਰੀਕ ਵਿੱਚ ਸ਼ਾਮਲ ਹੋਣ ਤੇ ਉਹ ਲਹਿਰ ਚੱਲਦੀ ਹੈ, ਤਹਿਰੀਕ ਚੱਲਦੀ ਹੈ। ਉਹ ਪੋਲੀਟੀਕਲ ਵੀ ਹੋ ਸਕਦੀ ਹੈ, ਕੋਈ ਹੋਰ ਵੀ ਹੋ ਸਕਦੀ ਹੈ। ਇਹ ਕਾਨਫਰੰਸ ਕਰਾਉਣ ਲੱਗੇ ਹਾਂ ਵੀ ਜਦੋਂ ਅਸੀਂ ਡਿਸਕਸ਼ਨ ਪੈਨਲ ਕਹਿ ਰਹੇ ਹਾਂ, ਇੱਕ ਮੀਟਿੰਗ ਕੀਤੀ ਸੀ, ਉਹਦੇ 'ਚ ਇਕਰਾ ਵੀ ਸਨ, ਬਾਕੀ ਦੋਸਤ ਵੀ ਸਨ। ਤੇ ਉੱਥੇ ਮੈਂ ਇੱਕ ਮੁੱਦਾ ਰੱਖਿਆ ਕਿ ਦੇਖੋ ਸੀਨੀਅਰਸ ਹੀ ਬੈਠੇ ਹੁੰਦੇ ਨੇ ਪੈਨਲ ਤੇ, ਸੀਨੀਅਰਸ ਹੀ ਬੈਠੇ ਹੁੰਦੇ ਨੇ ਆਡੀਅנס 'ਚ, ਔਰ ਸੀਨੀਅਰਸ ਦੀ ਹੀ ਗੱਲ ਹੋ ਰਹੀ ਹੁੰਦੀ ਹੈ ਕਿ ਜਿਹੜੇ ਸਾਡੇ ਤੋਂ ਵਿਛੜ ਗਏ ਬਜ਼ੁਰਗ ਸੂਫੀ ਬਾਬੇ ਜਾਂ ਵੈਸੇ ਦੁਨੀਆ ਤੋਂ ਚਲੇ ਗਏ। ਸੋ ਇਟਸ ਆਲ ਅਬਾਊਟ ਦ ਸੀਨੀਅਰਸ ਐਂਡ ਸੀਨੀਅਰਸ ਐਂਡ ਸੀਨੀਅਰਸ। ਸੋ ਕੋਸ਼ਿਸ਼ ਇਹ ਕੀਤੀ ਜਾਏ ਕਿ ਚਲੋ 50% ਨਹੀਂ ਤੇ 30% ਨੌਜਵਾਨਾਂ ਨੂੰ ਸ਼ਾਮਿਲ ਕਰੋ ਤਾਂ ਕਿ ਸਾਨੂੰ ਕੁਝ ਸਿੱਖਣ ਦਾ ਮੌਕਾ ਮਿਲੇ, ਅਸੀਂ ਤੁਹਾਡੇ ਸੀਨੀਅਰਸ ਕੋਲੋਂ ਸਿੱਖ ਕੇ ਅੱਗੇ ਚੱਲ ਸਕੀਏ। ਉਹਦੇ ਕਰਕੇ ਇੱਕ ਤੇ ਇਹ ਸੈਸ਼ਨ ਸਜਾਇਆ ਗਿਆ ਜਿਹਦੇ ਵਿੱਚ ਨੌਜਵਾਨਾਂ ਨੂੰ ਸਾਰਿਆਂ ਨੂੰ, ਉਹ ਚਲੀਆਂ ਗਈਆਂ ਨੇ, ਉਹ ਲੇਟ ਹੋ ਗਈਆਂ ਸਨ ਤੀਸਰੀਆਂ ਪੈਨਲਿਸਟ, ਤੁਹਾਨੂੰ ਸ਼ਮੂਲੀਅਤ ਨਜ਼ਰ ਆਈ ਹੋਵੇਗੀ। ਇਸ ਪੂਰੀ ਮੇਲੇ ਵਿੱਚ ਨੌਜਵਾਨ ਨਜ਼ਰ ਆਏ ਹੋਣਗੇ, ਕੰਮ ਕਰਦੇ ਵੀ, ਔਰ ਕੋਈ ਮੋਡਰੇਟ ਕਰ ਰਿਹਾ, ਕੋਈ ਪੈਨਲ ਤੇ ਬੋਲ ਰਿਹਾ, ਸੋ ਔਨ ਸੋ ਫੋਰਥ। ਇਹ ਨੌਜਵਾਨ ਹੀ ਨੇ ਜਿਹੜੇ ਪੰਜਾਬੀ ਨੂੰ ਇਸ ਤਰ੍ਹਾਂ ਚਲਾ ਰਹੇ ਨੇ ਕਿਉਂਕਿ ਸੋਸ਼ਲ ਮੀਡੀਆ ਪਾ ਰਹੀ ਹੈ ਸਾਡੇ ਕੋਲ। ਪਿਛਲੇ ਸੈਸ਼ਨ 'ਚ ਗੱਲ ਹੋਈ ਸੀ ਕਿ ਅਖਬਾਰ ਸਾਡੇ ਕੋਲ ਕੋਈ ਨਹੀਂ ਪਾਕਿਸਤਾਨ ਦੇ ਵਿੱਚ, ਟੀਵੀ ਚੈਨਲ ਕੋਈ ਨਹੀਂ, ਤਾਂ ਆ ਜਾ ਕੇ ਸੋਸ਼ਲ ਮੀਡੀਆ। ਹੁਣ ਸੋਸ਼ਲ ਮੀਡੀਆ ਦਾ ਮਾਮਲਾ ਹੈ ਕਿ ਉਹ ਨੌਜਵਾਨ ਜ਼ਿਆਦਾ ਬਿਹਤਰ ਚਲਾ ਸਕਦੇ ਨੇ ਔਰ ਚਲਾ ਰਹੇ ਨੇ ਕਿਉਂਕਿ ਸੀਨੀਅਰਸ ਜ਼ਿਆਦਾ ਤੇ ਬੌਦਰ ਨਹੀਂ ਕਰਦੇ ਉਹਨੂੰ ਚਲਾਉਣਾ ਹੀ, ਜਾਂ ਉਹਨਾਂ ਕੋਲ ਠੀਕ ਤਰੀਕੇ ਨਾਲ ਚੱਲਦਾ ਹੀ ਨਹੀਂ। ਤੋ ਮੈਂ ਤੇ ਕੰਮ ਕਰ ਹੀ ਰਿਹਾ, ਇਕਰਾ ਪ੍ਰੀਤ ਨੇ, ਅਬੂ ਜ਼ਰ ਮਾਧੋ ਇੱਥੇ ਬੈਠੇ ਨੇ, ਉਹ ਰਾਵੀ ਬਚਾਉਣ ਨਿਕਲੇ ਨੇ, ਹੋਰ ਕਈ ਦੋਸਤਾਂ ਦਾ, ਜ਼ੇਬੀ ਹੰਜਰਾ, ਕਈ ਹੋਰ ਦੋਸਤਾਂ ਦੇ ਨਾਲ ਲਏ ਜਾ ਸਕਦੇ ਨੇ। ਉਹ ਸਾਰੇ ਕੰਮ ਕਰ ਰਹੇ ਨੇ। ਇਸ ਕਰਕੇ ਮੈਨੂੰ ਲੱਗਦਾ ਕਿ ਥੋੜ੍ਹਾ ਬਹੁਤ ਤੁਹਾਨੂੰ ਪੰਜਾਬੀ ਮੀਡੀਆ 'ਚ ਵੀ ਨਜ਼ਰ ਆ ਰਹੀ ਹੈ, ਹੁਣ ਕੁਝ ਪੋਲੀਟੀਸ਼ੀਅਨਸ ਤੋਂ ਵੀ ਨਜ਼ਰ ਆਉਂਦੀ ਹੈ। ਫਵਾਦ ਸਾਹਿਬ ਟਵਿੱਟਰ ਦੇ ਉੱਤੇ ਐਵੇਂ ਹੀ ਪੰਜਾਬੀ ਦੇ ਹੱਕ 'ਚ ਨਹੀਂ ਬੋਲਣ ਲੱਗੇ, ਕੋਈ ਟਵੀਟ ਕਰੇਗਾ ਥੱਲੇ ਲਾਈਕਸ ਮਿਲਣਗੇ ਤੇ ਇਸੇ ਤਰ੍ਹਾਂ ਹੀ ਸਿਸਟਮ ਬਣਿਆ ਹੋਇਆ ਤੇ ਉਹ ਨੌਜਵਾਨ ਹੀ ਕਰਦੇ ਨੇ। ਸੋ ਕੋਸ਼ਿਸ਼ ਸਾਡੀ ਇਹੀ ਰਹੇਗੀ ਕਿ ਅਸੀਂ ਤੇ ਕੋਸ਼ਿਸ਼ ਕਰ ਹੀ ਰਹੇ ਹਾਂ ਸਾਡੇ ਨਾਲ ਹੋਰ ਦੋਸਤ ਵੀ ਜੁੜਨ ਜਿਹੜੇ ਨੌਜਵਾਨ ਨੇ ਔਰ ਜੁੜ ਰਹੇ ਨੇ ਔਰ ਦਿਨ ਬ ਦਿਨ ਜੁੜ ਰਹੇ ਨੇ। ਔਰ ਯੂਨੀਵਰਸਿਟੀਆਂ ਦੇ ਵਿੱਚ ਪੰਜਾਬ ਸਟੂਡੈਂਟ ਕਾਉਂਸਲ ਵਰਗੀ ਅਗਰ ਤਨਜ਼ੀਮ ਬਣਦੀ ਹੈ ਕਾਇਦ ਆਜ਼ਮ ਯੂਨੀਵਰਸਿਟੀ 'ਚ, ਪੰਜਾਬ ਯੂਨੀਵਰਸਿਟੀ ਔਰ ਬਾਕੀ ਯੂਨੀਵਰਸਿਟੀਆਂ ਦੇ ਵਿੱਚ, ਔਰ ਉਹ ਰੀਸੈਂਟ ਟਾਈਮ ਦੀ ਡਿਵੈਲਪਮੈਂਟ ਹੈ। ਹਲੇ ਉਹਨਾਂ ਨੇ ਸਿਰਫ ਇਹ ਸਿੱਖਿਆ ਕਿ ਪੱਗ ਕਿਵੇਂ ਬੰਨਣੀ, ਲਾਚਾ ਕਿਵੇਂ ਬੰਨਣਾ ਜਾਂ ਘੋੜੀ ਕਿਵੇਂ ਨਚਾਉਣੀ ਹੈ। ਹਲੇ ਉਹ ਫੰਕਸ਼ਨ ਕਰਨਾ ਤੇ ਸਿੱਖ ਗਏ ਨੇ ਮੁੰਡੇ, ਲੇਕਿਨ ਥੋੜ੍ਹਾ ਜਿਹਾ ਪ੍ਰੋਸੈਸ ਹੋਰ ਜਦੋਂ ਅੱਗੇ ਵਧੇਗਾ ਤਾਂ ਉਹਨਾਂ ਨੂੰ ਪਤਾ ਲੱਗੇਗਾ ਕਿ ਪੰਜਾਬੀ ਪੜ੍ਹਾਰ ਦੀ ਗੱਲ ਵੀ ਕਰਨੀ ਹੈ, ਕੋਟੇ ਸਿਸਟਮ ਤੇ ਵੀ ਸਵਾਲ ਚੁੱਕਣਾ ਹੈ। ਕਿੰਨੇ ਕਰੋੜ ਬੱਚਾ ਇਸ ਟਾਈਮ ਪੰਜਾਬ ਦਾ ਬਾਹਰ ਬੈਠਾ ਹੈ ਤਲੀਮੀ ਅਦਾਰਿਆਂ ਦੇ ਵਿੱਚੋਂ, ਔਰ ਅਸੀਂ ਜਿਹੜਾ ਉਹ ਢੋਲ ਢਮੱਕੇ 'ਤੇ ਜ਼ਿਆਦਾ ਫੋਕਸ ਨਾ ਕਰੀਏ ਔਰ ਇਹਦੀ ਵੀ ਗੱਲ ਕਰੀਏ। ਮੈਂ ਗੱਲ ਨੂੰ ਵਾਈਂਡ ਅਪ ਕਰਾਂਗਾ, ਇਕਰਾ ਕਰਨਗੀਆਂ ਤਾਂ ਕਿ ਤੁਹਾਨੂੰ ਵੀ ਸਵਾਲ ਦਾ ਮੌਕਾ ਮਿਲੇ। ਉਹ ਵੀ ਮੁਨਾਸਬ ਨਹੀਂ ਲੱਗਦਾ ਕਿ ਇੱਕ ਹੀ ਬੰਦਾ ਬੋਲਿਆ ਜਾਏ। ਮੈਂ ਜੋ ਦੂਸਰੇ ਦੋਸਤਾਂ ਤੋਂ ਥੋੜ੍ਹਾ ਆਵਾਜ਼ਾਰ ਹੋਇਆ ਸੀ ਇਸ ਗੱਲ ਤੋਂ ਕਿ ਜ਼ਿਆਦਾ ਟਾਈਮ ਉਹਨਾਂ ਨੇ ਲੈ ਲਿਆ, ਮੈਂ ਉਹ ਨਾ ਕਰਾਂ। ਮੈਂ ਕੋਸ਼ਿਸ਼ ਕਰ ਰਿਹਾ ਨੂੰ ਵਾਈਂਡ ਅਪ ਕਰਨ ਦੀ। ਨੌਜਵਾਨਾਂ ਦੇ ਮਸਲੇ ਵੀ ਬਹੁਤ ਜ਼ਿਆਦਾ ਨੇ, ਨੌਜਵਾਨ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਉਹਦੀਆਂ ਮੈਂ ਅਜੋਕੀਆਂ ਮਿਸਾਲਾਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰ ਰਿਹਾ ਵਾਂ ਜਿਹੜੇ ਕਿ ਦੋਸਤ ਨਹੀਂ ਜਾਣਦੇ ਕਿ ਪੰਜਾਬ ਸਟੂਡੈਂਟ ਕਾਉਂਸਲ ਪਿਛਲੇ 2-3 ਸਾਲਾਂ 'ਚ ਲਾਹੌਰ ਦੀਆਂ ਔਰ ਇਸਲਾਮਾਬਾਦ ਦੀਆਂ ਯੂਨੀਵਰਸਿਟੀਆਂ ਵਿੱਚ ਬਣੀਆਂ ਨੇ ਜਿਹੜੀਆਂ ਕਿ ਪ੍ਰੈਕਟੀਕਲੀ ਕੰਮ ਕਰ ਰਹੀਆਂ ਨੇ। ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਨੇ ਉਹ ਬਹੁਤ ਜ਼ਿਆਦਾ ਪੰਜਾਬੀ ਦੇ ਵਿੱਚ ਆਏ ਔਰ ਇਹ ਉਹ ਇਨਫਲੂਐਂਸਰ ਨੇ ਜਿਹੜੇ ਕਿਸੇ ਗੀਤ ਉੱਤੇ ਨੱਚ ਕੇ ਠੁਮਕਾ ਮਾਰ ਕੇ ਨਹੀਂ ਵਿਖਾ ਰਹੇ, ਉਹ ਬੋਲੀ ਦੀ ਗੱਲ ਕਰਦੇ ਨੇ, ਉਹ ਸੱਭਿਆਚਾਰ ਦੀ ਗੱਲ ਕਰਦੇ ਨੇ, ਸਾਹਿਤ ਦੀ ਗੱਲ ਕਰ ਰਹੇ ਨੇ। ਸੋ ਸੱਭਿਆਚਾਰ ਬੋਲੀ ਤੇ ਗੱਲ ਉਦੋਂ ਹੁੰਦੀ ਹੈ ਜਦੋਂ ਤੁਸੀਂ ਕਿਤਾਬ ਪੜ੍ਹਦੇ ਹੋ ਜਾਂ ਆਪਣੀ ਧਰਤ ਨਾਲ ਜੁੜਦੇ ਹੋ ਜਾਂ ਹਿਸਟਰੀ ਨੂੰ ਜਾਣਦੇ ਹੋ। ਇਹਦਾ ਮਤਲਬ ਹੈ ਕਿ ਨੌਜਵਾਨ ਉਹ ਪੜ੍ਹ ਵੀ ਰਹੇ ਨੇ ਤਾਂ ਹੀ ਕੁਝ ਬੋਲ ਵੀ ਸਕ ਰਹੇ ਨੇ ਸੋਸ਼ਲ ਮੀਡੀਆ 'ਤੇ ਵੀ, ਅਦਰਵਾਈਜ਼ ਉਹ ਬੋਲ ਵੀ ਨਹੀਂ ਸਕਦੇ। ਇਹ 2-3 ਚੀਜ਼ਾਂ ਨੇ ਜਿਹੜੀਆਂ ਕਿ ਕਾਫੀ ਪ੍ਰੋਮਿਸਿੰਗ ਨਜ਼ਰ ਆ ਰਹੀਆਂ ਨੇ ਸੋ ਫਾਰ। ਲੇਕਿਨ ਬਹੁਤ ਜ਼ਿਆਦਾ ਸਟੂਡੈਂਟਸ ਨੂੰ ਮੇਰਾ ਖਿਆਲ ਹੈ ਇਹ ਪ੍ਰੇਰਨਾ ਲੱਭਣੀ ਚਾਹੀਦੀ ਹੈ ਕਿ ਉਹ ਤਾਲੀਮ ਦੀ ਗੱਲ ਕਰਨ ਕਿ ਜਿੰਨੇ ਕਰੋੜ ਪੰਜਾਬੀ ਬੱਚੇ ਪੰਜਾਬ ਦੇ ਸਕੂਲਾਂ 'ਚ ਬਾਹਰ ਬੈਠੇ ਨੇ ਉਹ ਵੀ ਸਾਡੇ ਬੱਚੇ ਨੇ ਔਰ ਅਸਾਂ ਹੀ ਉਹਨਾਂ 'ਤੇ ਸਵਾਲ ਚੁੱਕਣਾ, ਹੋਰ ਕੋਈ ਨਹੀਂ ਚੁੱਕ ਸਕਦਾ। ਯੂਨੀਵਰਸਿਟੀ ਦੀ ਤਾਲੀਮ ਮਹਿੰਗੀ ਕਿਉਂ ਹੈ? ਲਾਹੌਰ ਦੇ ਵਿੱਚ 에ਅਰ ਕੁਆਲਿਟੀ ਇੰਡੈਕਸ 'ਚ ਅਸੀਂ ਪਹਿਲੇ ਨੰਬਰ 'ਤੇ ਕਿਉਂ ਆ? ਮੈਨੂੰ ਸਾਹ ਕਿਉਂ ਨਹੀਂ ਆਉਂਦਾ ਪਿਆ? ਰਾਵੀ ਵਿੱਚ ਪਾਣੀ ਕਿਉਂ ਨਹੀਂ? ਅਸੀਂ ਗੀਤ ਬਣਾਈ ਜਾ ਰਹੇ ਹਾਂ ਜੇ ਰਾਵੀ ਵਿੱਚ ਪਾਣੀ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ, ਤੇ ਉਹ ਗੰਦਾ ਨਾਲਾ ਕਿਉਂ ਹੈ? ਉਹ ਬੁੱਢਾ ਰਾਵੀ ਕਿਉਂ ਹੈ? ਠੀਕ ਹੈ, ਵੈਸੇ ਸਾਡਾ ਰਿਸਰਚ ਵੇਖ ਲਓ ਯੂਨੀਵਰਸਿਟੀਆਂ ਦੀ, ਉਹ ਕਿਸ ਲੈਵਲ 'ਤੇ ਚਲੀ ਗਈ ਹੈ। ਸਵਾਣੀਆਂ ਦੀ ਕੰਟਰੀਬਿਊਸ਼ਨ ਘੱਟ ਕਿਉਂ ਹੈ? ਉਹ ਔਰਤ ਜਿਹਦਾ ਨਾਬਰੀ ਦੀ ਵੀ ਗੱਲ ਇੱਥੇ ਹੋ ਰਹੀ ਹੈ, ਹਰ ਗੱਲ ਹੋ ਰਹੀ ਹੈ ਕਿ ਉਹ ਔਰਤ ਜਿਹੜੀ ਕਿ ਪੱਠਿਆਂ ਦੀ ਪੰਡ ਵੀ ਚੁੱਕ ਲੈਂਦੀ ਸੀ ਔਰ ਮਨੁੱਖ ਹੋਵੇ ਜਾਂ ਜਨੌਰ ਉਹਨੂੰ ਤਰਾ ਵੀ ਲੈਂਦੀ ਸੀ, ਅੱਜ ਉਹ ਕਮਲੀ ਜਿਹੀ ਹੋ ਕੇ, ਧਾਰਮਿਕ ਗੱਲ ਨਹੀਂ ਕਰਾਂਗਾ ਲੇਕਿਨ ਕਿਸੇ ਕੱਪੜੇ 'ਚ ਤੁਸੀਂ ਵਲੇਟ ਦਿੱਤੀ ਹੈ। ਅਗਰ ਉਹ ਕੱਪੜੇ 'ਚੋਂ ਬਾਹਰ ਹੈ ਤਾਂ ਉਹਨੂੰ ਇੱਕ ਹੋਰ ਤਰ੍ਹਾਂ ਦਾ ਨਾਂ ਦੇ ਦਿੱਤਾ ਜਿਹੜਾ ਕਿ ਡੀਗ੍ਰੇਡਿੰਗ। ਅਗਰ ਕੱਪੜੇ ਦੇ ਅੰਦਰ ਹੈ ਤੇ ਉਹਨੂੰ ਵੈਸੇ ਹੀ ਤੁਸੀਂ ਪਾਰਸਾ ਬਣਾ ਦਿੱਤਾ, ਉਹਨੂੰ ਔਰਤ ਨਹੀਂ ਰਹਿਣ ਦਿੱਤਾ ਜਾਂ ਇਨਸਾਨ ਨਹੀਂ ਰਹਿਣ ਦਿੱਤਾ। ਮੁੱਕਦੀ ਗੱਲ ਇੱਥੇ ਵੇ ਕਿ ਇੱਕ ਔਰਤ ਜਿਹਦੇ ਕੋਲ ਕੌਨਫੀਡੈਂਸ ਹੀ ਕੋਈ ਨਹੀਂ ਬੋਲਣ ਦਾ,
ਆਪਣੀ ਇੱਜ਼ਤ ਜਾਨ ਮਾਲ ਬਚਾਉਣ ਦਾ, ਕਿਸੇ ਨਾਲ ਗੱਲ ਹੀ ਕਰਨ ਦਾ, ਕਲਾਸ ਫੈਲੋ ਨਾਲ ਨੋਟਸ ਮੰਗਣ ਦਾ, ਉਹਦੀ ਚੋਲੀ 'ਚ ਤੁਸੀਂ ਪੁੱਤਰ ਪਾਣੇ ਨੇ ਕਿ ਇਹਨਾਂ ਨੂੰ ਵੱਡਾ ਕਰ, ਇਹਨਾਂ ਨੂੰ ਦੁਨੀਆ ਨਾਲ ਲੜਨਾ ਸਿਖਾ, ਇਹਨਾਂ ਨੂੰ ਕੌਨਫੀਡੈਂਟ ਬਣਾ। ਸੋ ਇਹ ਕਦੇ ਨਹੀਂ ਹੋ ਸਕਦਾ ਕਿ ਲੈਸ ਕੌਨਫੀਡੈਂਟ ਔਰਤ ਕੌਨਫੀਡੈਂਟ ਬੰਦਾ ਜਵਾਨ ਕਰ ਸਕੇ, ਉਹਨੂੰ ਪਾਲ ਸਕੇ। ਥੈਂਕ ਯੂ। ਅੱਛਾ ਇਕਰਾ, ਮੈਂ ਥੋੜਾ ਜਿਹਾ, ਕਿਉਂਕਿ ਗੱਲਾਂ ਇਹੀ ਹੋਣਗੀਆਂ ਮੋੜ ਕੋੜ ਕੇ ਇਸ ਹਵਾਲੇ ਨਾਲ ਕਰੋਗੇ ਤੁਸੀਂ ਵੀ ਜਿਹੜੀਆਂ, ਮੈਂ ਸਵਾਲ ਅਗਲਾ ਕਰਨਾ ਚਾਹਾਂਗੀ ਕਿ ਇਕਰਾ ਆਪਾਂ ਔਰਤਾਂ ਵਾਂ, ਮਤਲਬ ਸਵਾਨੀ ਜਿਵੇਂ ਇਹਨਾਂ ਨੇ ਗੱਲ ਕੀਤੀ ਹੈ, ਤੇ ਘਰ 'ਚ ਸਾਡਾ ਵਾਸਤਾ ਬੱਚਿਆਂ ਨਾਲ ਜ਼ਿਆਦਾ ਪੈਂਦਾ ਹੈ। ਮਰਦ ਤਾਂ ਨਿਕਲ ਵੀ ਜਾਂਦੇ ਨੇ ਘਰੋਂ ਬਾਹਰ, ਅਸੀਂ ਵੀ ਚਲੋ ਪੜ੍ਹ ਲਿਖ ਕੇ ਬਾਹਰ, ਸਾਡਾ ਘਰ 'ਚ ਵਕਤ ਜ਼ਿਆਦਾ ਹੈ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀਆਂ ਅਸੀਂ ਭੈਣਾਂ, ਅਸੀਂ ਮਾਵਾਂ, ਅਸੀਂ ਬੇਟੀਆਂ ਜਾਂ ਮਤਲਬ ਚਾਚੀਆਂ ਤਾਈਆਂ, ਅਸੀਂ ਬਹੁਤ ਸਾਰੇ ਰਿਸ਼ਤਿਆਂ 'ਚ ਘਰ 'ਚ ਹੁੰਦੇ ਹਾਂ, ਅਸੀਂ ਪੰਜਾਬੀ ਤੋਂ, ਮਾਂ ਬੋਲੀ ਤੋਂ ਆਪਣੇ ਬੱਚਿਆਂ ਨੂੰ ਆਪ ਦੂਰ ਕੀਤਾ ਹੈ। ਮੇਰਾ ਖਿਆਲ ਹੈ ਤੁਸੀਂ ਵੀ ਉਸ ਨਸਲ 'ਚ ਹੋਵੋਗੇ ਜਿਨ੍ਹਾਂ ਦੇ ਪੇਰੈਂਟਸ ਨੇ ਉਹਦੇ ਨਾਲ ਪਹਿਲੇ ਉਰਦੂ 'ਚ ਗੱਲ ਕਰਨੀ ਸ਼ੁਰੂ ਕੀਤੀ ਨਾ, ਤੇ ਸਾਡੀ ਫਸਟ ਲੈਂਗੁਏਜ ਉਰਦੂ ਬਣ ਗਈ, ਤੇ ਜਿਹੜੀ ਸਾਡੀ ਅਸਲ 'ਚ ਮਾਦਰੀ ਜ਼ੁਬਾਨ ਸੀ ਉਹ ਸਾਡੀ ਕਿਤੇ ਪਿੱਛੇ ਰਹਿ ਗਈ। ਤੇ ਇਸ ਹਵਾਲੇ ਨਾਲ ਕੀ ਤੁਸੀਂ ਸੋਚਦੇ ਹੋ, ਤੁਸੀਂ ਇੱਕ ਤਾਂ ਪੰਜਾਬੀ ਵਾਲੇ ਪਾਸੇ ਕਿਵੇਂ ਆਏ, ਮਤਲਬ ਇਹ ਆਪਣੀ ਮਾਦਰੀ ਜ਼ੁਬਾਨ ਵਾਲੇ ਪਾਸੇ, ਕਿਉਂਕਿ ਸਾਨੂੰ ਇੱਥੇ ਇਨਕਰੇਜ ਨਹੀਂ ਕੀਤਾ ਜਾਂਦਾ। ਈਵਨ ਮੈਂ ਉਰਦੂ ਦੀ ਪ੍ਰੋਫੈਸਰ ਹਾਂ, ਤੇ ਮੈਂ ਕਲਾਸ ਵਿੱਚ ਕਦੀ ਉਰਦੂ ਪੰਜਾਬੀ ਬੋਲ ਲਵਾਂ ਤੇ ਬੱਚੇ ਵੀ ਕਹਿ ਦਿੰਦੇ ਨੇ ਕਿ ਮੈਡਮ ਤੁਸੀਂ ਤਾਂ ਨਾ PhD ਜਿਹੜੀ ਨਾ ਪੰਜਾਬੀ 'ਚ ਕਰਨੀ ਸੀ, ਤੁਸੀਂ ਤਾਂ ਉਰਦੂ 'ਚ ਕਰਕੇ ਐਵੇਂ ਨਾ ਹੀ ਖਰਾਬ ਕੀਤਾ। ਜੋ ਮੈਂ ਥੋੜੀ ਫਰੈਂਕ ਜੁਸਤਾਨੀ ਆ, ਜੁਗਤਾ ਮਾਰ ਕੇ ਤੇ ਚੁੱਪ ਕਰ ਜਾਂਦੀ ਹਾਂ। ਲੇਕਿਨ ਗੱਲ ਇਹ ਕਿ ਬੀਇੰਗ ਵਿਮਨ, ਅਸੀਂ ਘਰਾਂ 'ਚ ਰਹਿੰਦੇ ਹਾਂ, ਉਸ ਇਸ ਸਾਰੇ ਕੰਪਲੈਕਸ ਨਾਲ ਤੁਸੀਂ ਕਿਵੇਂ, ਇੱਕ ਤਾਂ ਆਪਣਾ ਦੱਸੋ ਕ੍ਰਾਂਤੀਕਾਰੀ ਜਿਵੇਂ ਇਹਨਾਂ ਨੇ ਕਿਹਾ ਸੀ, ਇਹਦੇ ਨਾਲ ਤੁਸੀਂ ਲੜੇ ਕਿੱਦਾਂ, ਤੇ ਦੂਸਰਾ ਅੱਗੇ ਤੁਸੀਂ ਕੀ ਸੋਚਦੇ ਹੋ ਕਿ ਅਸੀਂ ਇਸ ਕੰਪਲੈਕਸ ਨੂੰ ਕਿੱਦਾਂ ਕਵਰ ਕਰ ਸਕਦੇ ਹਾਂ? ਬਹੁਤ ਸ਼ੁਕਰੀਆ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਪੰਜਾਬੀ ਘਰ ਦੇ ਵਿੱਚ, ਇੱਕ ਪਿੰਡ ਵਿੱਚ ਪੈਦਾ ਹੋਈ ਹਾਂ, ਤਾਂ ਮੇਰੇ ਪੇਰੈਂਟਸ ਨੇ ਬਿਲਕੁਲ ਵੀ ਮੈਨੂੰ ਇਹ ਨਹੀਂ ਕਿਹਾ ਕਿ ਪੰਜਾਬੀ ਨਹੀਂ ਬੋਲਣੀ। ਮੇਰੀ ਪਰਵਰਿਸ਼ ਜਿਹੜੀ ਹੋਈ ਹੈ, ਇਹ ਤਾਂ ਤੁਸੀਂ ਵੀ ਮੇਰੀ ਤਰ੍ਹਾਂ ਤੁਸੀਂ ਵੀ ਲੱਕੀ ਹੋ ਫਿਰ। ਮੇਰੀ ਪਰਵਰਿਸ਼ ਜਿਹੜੀ ਹੋਈ ਹੈ ਉਹ ਇੱਕ ਪਿਓਰ ਪੰਜਾਬੀ ਘਰਾਣੇ ਵਿੱਚ ਹੋਈ ਹੈ, ਜਿਹੜਾ ਕਿ ਬੜਾ ਟ੍ਰੈਡੀਸ਼ਨਲ ਘਰਾਣਾ ਹੈ। ਮੇਰਾ ਤਾਲੁਕ ਜਿਹੜਾ ਹੈ ਉਹ ਗੁੱਜਰ ਫੈਮਿਲੀ ਤੋਂ ਹੈ, ਤੇ ਗੁੱਜਰਾਂ ਦੇ ਵਿੱਚ ਪੜ੍ਹਨ ਦਾ ਤੇ ਉਰਦੂ ਦਾ ਤੇ ਅੰਗਰੇਜ਼ੀ ਦਾ ਕੋਈ ਕਨਸੈਪਟ ਨਹੀਂ ਹੈਗਾ। ਉੱਥੇ ਅਸੀਂ ਸਿੱਧੇ ਸਿੱਧੇ ਜੱਟਾਂ ਵਰਗੇ ਲੋਕ ਹਾਂ, ਤੇ ਅਸੀਂ ਇੰਝ ਹੀ ਰਹਿੰਦੇ ਹਾਂ। ਤੇ ਨਾ ਉੱਥੇ, ਮਤਲਬ ਮੈਂ ਹੁਣ ਪੜ੍ਹ ਰਹੀ ਹਾਂ ਤੇ ਮੈਂ ਹਰ ਵਾਰ ਘਰ ਜਾਂਦੀ ਹਾਂ ਤੇ ਮੇਰੇ ਤਾਇਆ ਮੇਰੇ ਕੋਲ ਪੁੱਛਦੇ ਹੁਣ ਕਿੰਨਾ ਰਹਿ ਗਿਆ ਤੇਰਾ, ਇਸ ਤੋਂ ਬਾਅਦ ਕੀ ਬਣੇਗੀ, ਸਾਰੇ ਪੈਸੇ ਤਾਂ ਤੂੰ ਢੋਲੇ ਨੇ ਲੋਰੀ। ਤੇ ਇਹ ਉਹ ਚੀਜ਼ਾਂ ਨੇ, ਮਤਲਬ ਤੇ ਪੰਜਾਬੀ ਵੱਲ ਆਉਣ ਦਾ ਮਤਲਬ ਬਾਏ ਬਰਥ ਮੈਨੂੰ, ਮਤਲਬ ਪੰਜਾਬੀ ਬੋਲਣ ਤੇ ਮਤਲਬ ਕਿਸੇ ਨੇ ਫੋਰਸ ਨਹੀਂ ਕੀਤਾ ਕਿ ਤੁਸੀਂ ਉਰਦੂ ਬੋਲਣੀ ਹੈ ਜਾਂ ਅੰਗਰੇਜ਼ੀ ਬੋਲਣੀ ਹੈ। ਪੰਜਾਬੀ ਮੈਂ ਸਿੱਖੀ, ਮੈਂ ਪੜ੍ਹੀ, ਕਿਉਂਕਿ ਮੇਰੀ ਬਰਥ ਜਿਹੜੀ ਹੈ ਉਹ ਕਾੜਾ ਦੀ ਹੈ, ਤੇ ਮੈਂ ਉੱਥੇ ਹੀ ਆਪਣੀ ਗ੍ਰੈਜੂਏਸ਼ਨ ਕੀਤੀ। ਤੇ ਗ੍ਰੈਜੂਏਸ਼ਨ ਤੋਂ ਬਾਅਦ ਜਦੋਂ ਮੈਂ ਲਾਹੌਰ ਆਈ MPhil ਵਾਸਤੇ, ਤੇ ਉਦੋਂ ਮੈਂ ਪੰਜਾਬੀ ਐਕਟਿਵਿਜ਼ਮ 'ਚ ਆਈ। ਅਹਿਮਦ ਰਜ਼ਾ ਵੱਟੂ ਨੂੰ, ਦੀਪ ਆਪੀ ਨੂੰ ਔਰ ਬਾਕੀ ਸਾਰੇ ਜਿੰਨੇ ਵੀ ਦੋਸਤ ਨੇ, ਉਹਨਾਂ ਦੇ ਨਾਲ ਜਦੋਂ ਪੰਜਾਬੀ ਮਾਂ ਬੋਲੀ ਦਿਹਾੜ 'ਚ, ਮੈਨੂੰ ਯਾਦ ਹੈ ਸ਼ਾਇਦ ਮੈਂ ਪਹਿਲੀ ਵਾਰ 21 ਫਰਵਰੀ ਨੂੰ ਮਿਲੀ ਸੀ, ਤਾਂ ਉਦੋਂ ਮੇਰੇ ਦਿਲ ਵਿੱਚ ਆਇਆ ਕਿ ਇਹ ਤਾਂ ਉਹ ਲੋਕ ਨੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਪੰਜਾਬੀ ਮਤਲਬ ਐਵੇਂ ਹੀ ਹੈ। ਅਸੀਂ ਤਾਂ ਪੰਜਾਬੀ ਨੂੰ ਬੜਾ ਵੱਡਾ ਜ਼ੁਬਾਨ ਸਮਝ ਰਹੇ ਸਾਂ, ਤੇ ਅਸੀਂ ਤਾਂ ਪਿੰਡਾਂ ਵਾਲੇ ਲੋਕ ਇਹ ਸਮਝਨੇ ਆ ਕਿ ਮਤਲਬ ਪੰਜਾਬੀ ਨਹੀਂ ਹੈ ਤੇ ਕੁਝ ਨਹੀਂ ਹੈ। ਸ਼ਾਇਦ ਸ਼ਹਿਰਾਂ ਵਾਲੇ ਲੋਕ ਇਹ ਸਮਝਦੇ ਹੋਣਗੇ ਕਿ ਅੰਗਰੇਜ਼ੀ ਨਹੀਂ ਆਉਂਦੀ ਤੇ ਤੁਸੀਂ ਪੜ੍ਹੇ ਲਿਖੇ ਨਹੀਂ ਹੋ। ਅਸੀਂ ਤਾਂ ਪੰਜਾਬੀ ਬੋਲ ਕੇ ਇਹ ਸਮਝ ਰਹੇ ਸੀ ਕਿ ਅਸੀਂ ਪੜ੍ਹੇ ਲਿਖੇ ਹੀ ਹਾਂ। ਤੇ ਮੈਂ ਜਿਹੜਾ ਫਿਰ ਐਕਟਿਵਿਜ਼ਮ ਦੇ ਨਾਲ ਜੁੜੀ, ਪੰਜਾਬੀ ਪ੍ਰਚਾਰ ਦੇ ਨਾਲ ਜੁੜੀ। ਪੰਜਾਬੀ ਪ੍ਰਚਾਰ ਦੇ ਬਹੁਤ ਸਾਰੀਆਂ ਮੀਟਿੰਗਸ, ਬਹੁਤ ਸਾਰੇ ਇਵੈਂਟਸ ਅਸੀਂ ਇਕੱਠੇ ਕੀਤੇ, ਬਹੁਤ ਸਾਰੀਆਂ ਕਾਨਫਰੰਸਿਸ, ਬਹੁਤ ਸਾਰੇ ਹਰ ਸਾਲ ਤਕਰੀਬਨ ਅਸੀਂ 4-5 ਬੰਦੇ ਉੱਥੇ ਇਕੱਠੇ ਹੋ ਕੇ ਨਾਅਰੇ ਮਾਰਦੇ ਰਹਿੰਦੇ ਕਿ ਪੰਜਾਬੀ ਪੰਜਾਬੀ। ਤੇ ਉਹ ਸਾਨੂੰ ਵੀ ਪਤਾ ਸੀ। ਮੈਨੂੰ ਯਾਦ ਹੈ ਜਦੋਂ ਪਹਿਲੀ ਵਾਰੀ ਅਸੀਂ ਮਾਂ ਬੋਲੀ ਦਿਹਾੜ 'ਤੇ ਸੀ ਤੇ ਬਹੁਤ ਹੀ ਥੋੜ੍ਹੇ ਲੋਕ ਸੀ, ਤੇ ਮੈਂ ਇੰਤਜ਼ਾਰ ਕਰ ਰਹੀ ਸੀ ਕਿ ਸ਼ਾਇਦ ਥੋੜ੍ਹੇ ਲੋਕ ਵਧਣਗੇ ਤੇ ਕੋਈ ਇਵੈਂਟ ਸ਼ੁਰੂ ਹੋਏਗਾ। ਤੇ ਉਸੇ ਦੌਰਾਨ ਜਿਹੜਾ ਅਲੀ ਉਸਮਾਨ ਹੈ ਉਹਨੇ ਸਟੇਜ 'ਤੇ ਚੜ੍ਹ ਕੇ ਤੇ ਕੋਈ ਤਕਰੀਰ ਸ਼ਾਇਦ ਸ਼ੁਰੂ ਕਰ ਲਈ, ਤੇ ਮੈਂ ਸੋਚਿਆ ਸ਼ਾਇਦ ਇੰਨੇ ਹੀ ਲੋਕ ਨੇ। ਉਸ ਤੋਂ ਬਾਅਦ ਫਿਰ ਕਈ ਵਾਰ ਅਸੀਂ ਜਿਹੜੀ ਹੈ ਵਾਕ ਕੀਤੀ ਪ੍ਰੈਸ ਕਲੱਬ ਤੋਂ ਅਸੈਂਬਲੀ ਹਾਲ ਤੱਕ, ਔਰ ਉਸ ਦੌਰਾਨ ਮੈਨੂੰ ਫੀਲ ਹੋਇਆ ਕਿ ਨਹੀਂ ਪੰਜਾਬੀ ਦੀ ਬਹੁਤ ਲੋੜ ਹੈ। ਔਰ ਫਿਰ ਜਦੋਂ ਮੈਂ ਲਾਹੌਰ ਆਈ ਤੇ ਮੈਂ ਇੱਥੇ ਦੀਆਂ ਔਰਤਾਂ ਨੂੰ ਵੇਖਿਆ ਤੇ ਇੱਥੇ ਮੈਨੂੰ ਸਮਝ ਲੱਗੀ ਕਿ ਪੰਜਾਬੀ ਤਾਂ ਕੋਈ ਬੜੀ ਮਾੜੀ ਜ਼ੁਬਾਨ ਹੈ ਜਿਹੜੀ ਹਰ ਮਾਂ ਚਾਹੁੰਦੀ ਹੈ। ਮੇਰੇ ਨਾਲ ਮਤਲਬ ਹੁਣ ਮੈਂ PhD ਕਰ ਰਹੀ ਹਾਂ ਤੇ ਮੇਰੇ ਨਾਲ ਬਹੁਤ ਸਾਰੀਆਂ ਕੁੜੀਆਂ ਜਾਂ ਬਹੁਤ ਸਾਰੇ ਬੰਦੇ ਉਹ ਨੇ ਜਿਹੜੇ ਕਿ MBBS ਡਾਕਟਰਸ ਨੇ, ਔਰ ਉਹਨਾਂ ਦੇ ਬੱਚੇ ਜਦੋਂ ਨਾਲ ਆਉਂਦੇ ਨੇ ਤੇ ਮੈਂ ਵੇਖਦੀ ਹਾਂ ਕਿ ਉਹ ਅੰਗਰੇਜ਼ੀ 'ਚ ਗੱਲ ਕਰ ਰਹੇ ਹੁੰਦੇ ਨੇ, ਤੇ ਉਹਨਾਂ ਨਾਲ ਅਗਰ ਕੋਈ ਵਰਕਰ ਜਾਂ ਕੋਈ ਮਤਲਬ ਅਸੀਂ ਇਹ ਸਮਝ ਲਿੱਤਾ ਹੋਇਆ ਹੈ ਕਿ ਪੰਜਾਬੀ ਜ਼ੁਬਾਨ ਜਿਹੜੀ ਹੈ ਉਹ ਲੋਅਰ ਕਲਾਸ ਦੀ ਜ਼ੁਬਾਨ ਹੈ, ਉਹ ਗਰੀਬਾਂ ਦੀ ਜ਼ੁਬਾਨ ਹੈ, ਉਹ ਮਿਹਨਤਕਸ਼ਾਂ ਦੀ ਜ਼ੁਬਾਨ ਹੈ। ਇੱਥੇ ਮੈਂ ਜਿਹੜਾ ਪੰਜਾਬੀ ਜ਼ੁਬਾਨ ਦਾ
ਸਵਾਲ ਹੈ ਉਹਨੂੰ ਮੈਂ ਕਲਾਸ ਦੇ ਸਵਾਲ ਨਾਲ ਜੋੜਨਾ ਜ਼ਰੂਰੀ ਸਮਝਣੀ ਆ, ਕਿਉਂਕਿ ਮੈਨੂੰ ਲੱਗਦਾ ਹੈ ਕਿ ਪੰਜਾਬੀ ਜ਼ੁਬਾਨ ਜਿਹੜੀ ਹੈ ਉਹ ਜੁੜੀ ਹੋਈ ਹੈ, ਪੰਜਾਬੀ ਕੌਮੀ ਸਵਾਲ ਜਿਹੜਾ ਉਹ ਜੁੜਿਆ ਹੋਇਆ ਹੈ ਕਲਾਸ ਦੇ ਸਵਾਲ ਨਾਲ, ਕਿ ਜਿਹੜੇ ਗਰੀਬ ਲੋਕ ਨੇ ਉਹਨਾਂ ਨੇ ਸਾਡੀ ਜ਼ੁਬਾਨ ਨੂੰ ਅੱਜ ਤੱਕ ਜ਼ਿੰਦਾ ਰੱਖਿਆ ਹੋਇਆ ਹੈ, ਜ਼ਿੰਦਾ ਰੱਖਣ ਵਿੱਚ ਬੜਾ ਰੋਲ ਪਲੇ ਕਰ ਰਹੇ ਨੇ, ਤੇ ਉਹਨਾਂ ਦੀ ਵਜ੍ਹਾ ਤੋਂ ਹੀ ਸਾਡੀ ਜ਼ੁਬਾਨ ਨੂੰ ਪ੍ਰਮੋਸ਼ਨ ਮਿਲ ਰਹੀ ਹੈ, ਔਰ ਉਹਨਾਂ ਲੋਕਾਂ ਨੂੰ ਅਸੀਂ ਅਨਪੜ੍ਹ ਅਤੇ ਜਾਹਿਲ ਸਮਝਦੇ ਹਾਂ। ਤੇ ਮੈਨੂੰ ਲੱਗਦਾ ਹੈ ਕਿ ਪੰਜਾਬੀ ਜ਼ੁਬਾਨ ਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹੜੀ ਨੌਜਵਾਨ ਨਸਲ ਹੈ, ਜਿਹੜੀਆਂ ਕੁੜੀਆਂ ਨੇ ਉਹ ਜ਼ਿਆਦਾ ਰੋਲ ਪਲੇ ਇੰਜ ਕਰ ਸਕਦੀਆਂ ਨੇ, ਕਿਉਂਕਿ ਕੁੜੀਆਂ ਪੜ੍ਹੀਆਂ ਲਿਖੀਆਂ ਨੇ, ਔਰ ਉਹਨਾਂ ਦੇ ਵਿੱਚ ਅਸੀਂ ਕੰਪਲੈਕਸ ਪਾ ਦਿੱਤਾ ਹੋਇਆ ਹੈ ਕਿ ਜਿਹੜੀ ਪੰਜਾਬੀ ਜ਼ੁਬਾਨ ਹੈ, ਮਤਲਬ ਹੁਣ ਅਗਰ ਮੈਂ ਇੱਕ ਉਬਰ ਤੇ ਆ ਰਹੀ ਹੁੰਦੀ ਹਾਂ ਨਾ, ਤੇ ਉਬਰ ਡਰਾਈਵਰ ਵੀ ਉਹ ਮਤਲਬ ਕੋਸ਼ਿਸ਼ ਕਰ ਰਿਹਾ ਹੁੰਦਾ ਕਿ ਉਹ ਮੇਰੇ ਨਾਲ ਉਰਦੂ 'ਚ ਜਾਂ ਅੰਗਰੇਜ਼ੀ 'ਚ ਦਾ ਕੋਈ ਲਫ਼ਜ਼ ਬੋਲ ਕੇ ਗੱਲ ਕਰੇ ਨਾ। ਤੇ ਕੱਲ੍ਹ ਹੀ ਮੈਂ ਇੱਕ ਡਾਕੂਮੈਂਟ ਫੋਟੋਕਾਪੀ ਕਰਵਾਉਣ ਗਈ, ਤੇ ਮੈਂ ਉਹਨੂੰ ਕਿਹਾ ਕਿ ਜ਼ਰਾ ਜਲਦੀ ਕਰ ਦੇਣਾ, ਤੇ ਉਹਨੇ ਕਿਹਾ ਤੁਹਾਨੂੰ ਪੰਜਾਬੀ ਵੀ ਆਉਂਦੀ ਹੈ? ਤੇ ਮੈਂ ਉਹਨੂੰ ਕਿਹਾ ਕਿ ਮੈਂ ਪੰਜਾਬੀ ਬੋਲ ਤਾਂ ਰਹੀ ਹਾਂ ਤੁਹਾਡੇ ਨਾਲ। ਉਹਨੇ ਕਿਹਾ ਨਹੀਂ ਲੱਗਦਾ ਨਹੀਂ ਹੈ ਤੁਹਾਡੇ ਹੁਲੀਓ ਤੋਂ ਕਿ ਤੁਸੀਂ ਪੰਜਾਬੀ ਬੋਲਦੇ ਹੋ ਨਾ, ਤੁਸੀਂ ਮੇਰੇ ਨਾਲ ਵੈਸੇ ਬੋਲ ਰਹੇ, ਮੈਨੂੰ ਆਉਂਦੀ ਹੈ ਉਰਦੂ, ਤੁਸੀਂ ਉਰਦੂ 'ਚ ਗੱਲ ਕਰੋ। ਤੇ ਮਤਲਬ ਇਹ ਇੰਨਾ ਮਤਲਬ ਇਹ ਚੀਜ਼ ਸਾਡੇ ਦਿਮਾਗਾਂ 'ਚ ਬਹਿ ਗਈ ਹੋਈ ਹੈ ਕਿ ਅਨਪੜ੍ਹ ਦੀ ਜ਼ੁਬਾਨ ਪੰਜਾਬੀ ਹੋਏਗੀ। ਇਹਦੇ ਵਿੱਚ ਮੈਂ ਇਹੀ ਗੱਲ ਕਰਾਂਗੀ ਕਿ ਜਿਹੜੀਆਂ ਔਰਤਾਂ ਨੇ, ਜਿਹੜੀਆਂ ਯੰਗ ਕੁੜੀਆਂ ਨੇ, ਉਹ ਬਹੁਤ ਰੋਲ ਪਲੇ ਕਰ ਸਕਦੀਆਂ ਨੇ, ਆਪਣੇ ਨਿਊ ਬੋਰਨਸ ਨੂੰ ਪੰਜਾਬੀ ਵੱਲ ਲਿਆ ਸਕਦੀਆਂ ਨੇ। ਇੰਗਲਿਸ਼ ਸਿੱਖਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ ਕਮਿਊਨੀਕੇਸ਼ਨ ਵਾਸਤੇ, ਲੇਕਿਨ ਅਸੀਂ ਅਗਰ ਅੱਗੇ ਵੱਧ ਸਕਨੇ ਹਾਂ ਤਾਂ ਅਸੀਂ ਆਪਣੀ ਮਾਂ ਬੋਲੀ ਨਾਲ, ਅਸੀਂ ਆਪਣੀ ਜ਼ੁਬਾਨ ਨਾਲ ਅੱਗੇ ਵੱਧ ਸਕਨੇ ਹਾਂ। ਅੱਛਾ ਉਸਮਾਨ, ਹੁਣ ਥੋੜਾ ਦੂਜੇ ਪਾਸੇ ਆਉਂਦੇ ਹਾਂ ਅਸੀਂ ਕਿ ਜਿਹੜੀ ਵੀ ਕੋਈ ਜ਼ੁਬਾਨ ਹੈ, ਤੇ ਸਾਰੇ ਸਾਡੇ ਸੀਨੀਅਰਸ ਨੇ ਇਹੀ ਗੱਲ ਕੀਤੀ, ਅਸੀਂ ਵੀ ਇਹੀ, ਜਦੋਂ ਸਾਡੀ ਸਮਝ ਜਿੱਥੋਂ ਤੱਕ ਜਾਂਦੀ ਹੈ ਕਿ ਜ਼ੁਬਾਨ ਦਾ ਜਿਹੜਾ ਤਾਲੁਕ ਹੈ, ਜ਼ਿੰਦਾ ਰਹਿਣ ਦਾ ਤਾਲੁਕ, ਉਹ ਵੀ ਮਾਸ਼ ਨਾਲ ਹੈ। ਅਗਰ ਸਾਡਾ ਉਰਦੂ ਦੇ ਨਾਲ, ਸਾਡਾ ਇੰਗਲਿਸ਼ ਦੇ ਨਾਲ ਸਾਡਾ ਮਾਸ਼ ਨਾਲ ਜੁੜਿਆ ਹੋਵੇ ਤਾਂ ਸ਼ਾਇਦ ਅਸੀਂ ਇਹ ਵੀ ਨਾ ਬੋਲੀਏ। ਅੱਜ ਸਾਡੇ ਇੱਥੇ ਇਤਾਲਵੀ ਹਕੂਮਤ ਆ ਜਾਏ ਤਾਂ ਸਾਨੂੰ ਲੱਗੇਗਾ ਕਿ ਸਾਨੂੰ ਉਹਦੇ ਨਾਲ ਜੁੜਨਾ ਪਏਗਾ, ਸਾਨੂੰ ਇਹਦੇ ਨਾਲ ਹੀ ਰੋਟੀ ਮਿਲਦੀ, ਅਸੀਂ ਉਹ ਸਿੱਖ ਲਾਂਗੇ। ਤੇ ਪੰਜਾਬੀ ਨਾਲ ਜੋ ਤੁਸੀਂ ਕਹਿ ਰਹੇ ਹੋ ਕਿ ਹੁਣੇ ਇਕਰਾ ਕਹਿ ਰਹੇ ਸੀ ਕਿ ਵੀ ਕੰਪਲੈਕਸ ਸਾਨੂੰ ਕਰ ਦਿੱਤਾ ਗਿਆ, ਇਸ ਕੰਪਲੈਕਸ ਚੋਂ ਕੱਢਣ ਲਈ ਇੱਕ ਤਾਂ, ਦੂਸਰਾ ਪੰਜਾਬੀ ਜ਼ੁਬਾਨ ਦੀ ਡੋਮੀਨੈਂਸ ਲਈ ਤੁਹਾਨੂੰ ਕੀ ਲੱਗਦਾ ਹੈ ਕਿ ਨੌਜਵਾਨ ਨਸਲ ਕੀ ਕਰ ਸਕਦੀ ਹੈ? ਦੋ ਤਿੰਨ ਸ਼ਾਇਦ ਛੋਟੇ ਛੋਟੇ ਸਵਾਲ ਜੋੜ ਕੇ ਇੱਕ ਬਣੇ ਨੇ ਕਿ ਮਈਸ਼ਤ ਦਾ, ਮੁਆਸ਼ ਦਾ ਤੁਸੀਂ ਜ਼ਿਕਰ ਕੀਤਾ, ਔਰ ਡੋਮੀਨੈਂਸ ਦਾ ਲਫ਼ਜ਼ ਇਸਤੇਮਾਲ ਕੀਤਾ, ਜਿਹੜਾ ਕਿ ਸ਼ਾਇਦ ਮੈਂ ਨਹੀਂ ਕਰਾਂਗਾ। ਮੈਂ ਡੋਮੀਨੈਂਸ ਨਹੀਂ ਚਾਹੁੰਦਾ, ਡੋਮੀਨੇਟ ਹੋਣਾ ਵੀ ਨਹੀਂ ਚਾਹੁੰਦਾ ਕਿਸੇ ਤੇ। ਮੈਂ ਇਕੁਐਲਿਟੀ ਚਾਹੁੰਦਾ, ਜਿੰਨੇ ਪੰਜਾਬੀ ਹੈ ਨੇ ਉਹ ਤੇ ਪੰਜਾਬੀ ਬੋਲਣ, ਦੂਜਿਆਂ ਨੂੰ ਕੋਈ ਡੰਡੇ ਸੋਟੇ ਨਾਲ ਅਸੀਂ ਨਹੀਂ ਬੁਲਵਾਣੀ। ਨੌਜਵਾਨਾਂ ਦਾ ਵੀ ਕੰਮ ਹੈ, ਦੂਸਰਿਆਂ ਦਾ ਵੀ ਕੰਮ ਹੈ। ਮੈਂ ਪਿਛਲੀ ਗੱਲ ਨਾਲ ਇਹਨੂੰ ਜੋੜਾਂਗਾ। ਪਾਕਿਸਤਾਨ ਦਾ ਤਾਂ ਇਹ ਮਾਮਲਾ ਹੈ ਕਿ ਕਿਸੇ ਨੂੰ ਇੱਥੇ ਸੀਟ ਲੱਭ ਜਾਏ ਤੇ ਜਿੰਨੀ ਦੇਰ ਤੱਕ ਉਹ ਸੀਟ ਤੇ ਮਰ ਨਹੀਂ ਜਾਂਦਾ, ਉਨੀ ਦੇਰ ਤੱਕ ਉਹ ਜਾਂਦਾ ਨਹੀਂ ਉੱਥੋਂ, ਉੱਠਦਾ ਨਹੀਂ ਉੱਥੋਂ। ਔਰ ਅਗਰ ਉੱਠ ਵੀ ਪਵੇ ਤੇ ਮੁੜ ਬੂਆ ਖੜਕਾ ਕੇ ਅੰਦਰ ਆਉਂਦਾ, ਇੱਥੇ ਕੀ ਹੁੰਦਾ ਪਿਆ, ਮੈਂ ਤਾਂ ਸਹੀ ਕਰਦਾ ਸਾਂ ਪਿਆ, ਤੁਸੀਂ ਖਰਾਬ ਕਰਦੇ ਹੋ ਪਏ। ਮੁੱਦਾ ਇਹ ਕਿ ਪਿਛਲੀ ਪੀੜ੍ਹੀ ਜਿਹੜੀ ਹੈ ਉਹਨੂੰ ਸ਼ਾਇਦ ਮੈਂ ਥੋੜਾ ਕੌੜੀਆਂ ਗੱਲਾਂ ਕਰ ਰਿਹਾ ਹੋਵਾਂਗਾ ਜਾਂ ਸ਼ਾਇਦ ਬਦਤਮੀਜ਼ ਵੀ ਤੁਹਾਨੂੰ ਲੱਗ ਰਿਹਾ ਹੋਵਾਂ, ਲੇਕਿਨ ਇਹ ਮੇਰੀ ਅਬਜ਼ਰਵੇਸ਼ਨ ਹੈ, ਔਰ ਇਹ ਮੇਰੇ ਵਰਗਿਆਂ ਦੀ ਅਬਜ਼ਰਵੇਸ਼ਨ ਹੈ ਜਿਹੜੀ ਮੈਂ ਉਹਨਾਂ ਕੋਲੋਂ ਸੁਣੀ ਹੈ। ਉਹ ਕਹਿੰਦੇ ਨੇ ਕਿ ਜਿਹੜੇ ਪਿਛਲੀ ਪੀੜ੍ਹੀ ਦੇ ਜੀ ਨੇ, ਉਹਨਾਂ ਨੂੰ ਲੱਗਦਾ ਹੈ ਕਿ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਹਾਲੇ ਸਿਰਫ ਪੜ੍ਹਨਾ ਚਾਹੀਦਾ ਔਰ ਸਿੱਖਣਾ ਚਾਹੀਦਾ। ਉਹ ਜਿੰਨੀ ਦੇਰ ਤੱਕ ਉਹ ਪੜ੍ਹਦੇ ਔਰ ਸਿੱਖਦੇ ਨੇ ਉਹ ਬੁੱਢੇ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਇਹ ਲੱਗਦਾ ਕਿ ਪਿਛਲੀ ਪੀੜ੍ਹੀ ਨੂੰ ਹਾਲੇ ਪੜ੍ਹਨਾ ਚਾਹੀਦਾ ਤੇ ਸਿੱਖਣਾ ਚਾਹੀਦਾ। ਸੋ ਇਹ ਇੱਕ ਵਿਸ਼ਿਅਸ ਸਰਕਲ ਹੈ ਜਿਹਦੇ 'ਚ ਅਗਰ ਤੁਸੀਂ ਫਸ ਜਾਂਦੇ ਹੋ ਤੇ ਅਗਲੀ ਪੀੜ੍ਹੀ ਨੂੰ ਕੱਖ ਦੇ ਨਹੀਂ ਸਕਦੇ। ਅੱਜ ਅਸੀਂ ਸਾਰੇ ਰੌਲਾ ਪਾ ਕੇ ਇੱਥੇ ਜਾ ਰਹੇ ਹਾਂ ਜੀ, ਅਗਲੀ ਪੀੜ੍ਹੀ ਨੂੰ ਅਸੀਂ ਕੀ ਦੇ ਕੇ ਜਾਵਾਂਗੇ, ਅਸੀਂ ਅਗਲੀਆਂ ਪੀੜ੍ਹੀਆਂ ਲਈ ਪੰਜਾਬੀ ਬਚਾ ਕੇ ਜਾਵਾਂਗੇ। ਕਿਵੇਂ ਬਚਾਵਾਂਗੇ ਜਦੋਂ ਅਗਲੀ ਪੀੜ੍ਹੀ ਬੋਲ ਹੀ ਨਹੀਂ ਰਹੀ ਪੰਜਾਬੀ ਸਟੇਜ 'ਤੇ ਚੜ੍ਹ ਕੇ। ਇਹ ਸੈਸ਼ਨ ਦੀ ਗੱਲ ਨਹੀਂ ਕਰ ਰਿਹਾ, ਜਨਰਲ ਜਿੰਨੇ ਕਾਨਫਰੰਸਿਸ ਇੰਡੀਆ, ਪਾਕਿਸਤਾਨ ਜਾਂ ਅਬਰੋਡ ਹੁੰਦੀਆਂ ਨੇ, ਉੱਥੇ ਕੀ ਮਾਮਲਾ ਹੁੰਦਾ। ਉਮਰ ਦੀ ਤੁਸੀਂ ਰੇਸ਼ੋ ਕੱਢੋ ਤੇ 40 ਤੋਂ ਘੱਟ ਦਾ ਬੰਦਾ ਘੱਟ ਹੀ ਮਿਲਦਾ। 40 ਸਭ ਤੋਂ ਨੌਜਵਾਨ ਔਰਤ ਜਾਂ ਮਰਦ ਉੱਥੇ ਤੁਹਾਨੂੰ ਨਜ਼ਰ ਆਏਗਾ। ਨੰਬਰ 2, ਨੌਜਵਾਨਾਂ ਦੀ ਇੰਟਰੈਕਸ਼ਨ ਨਹੀਂ ਹੁੰਦੀ। ਮੈਨੂੰ ਇਹ ਨਹੀਂ ਪਤਾ ਕਿ ਜਲੰਧਰ 'ਚ ਕੌਣ ਪੰਜਾਬੀ ਲਈ ਕੰਮ ਕਰਦਾ ਪਿਆ, ਜਲੰਧਰ ਵਾਲੇ ਨੂੰ ਇਹ ਨਹੀਂ ਪਤਾ ਕਿ ਕੈਨੇਡਾ 'ਚ ਕੌਣ ਕੁੜੀ ਕੰਮ ਕਰਦੀ ਹੈ ਪਈ। ਅਗਰ ਤੁਸੀਂ ਵਾਕਈ 13 ਲੱਖ ਹਾਕੀ ਨੂੰ ਦੇਣਾ ਹੈ ਜਾਂ 25 ਲੱਖ ਕਿਸੇ ਕਾਨਫਰੰਸ ਨੂੰ ਦੇਣਾ ਹੈ, ਇੱਕ ਛੋਟਾ ਜਿਹਾ ਬੂਹਾ ਨੌਜਵਾਨਾਂ ਲਈ ਖੋਲ੍ਹ ਕੇ ਤੇ ਵੇਖੋ, ਉਹਨਾਂ ਨੂੰ ਆਪਸ 'ਚ ਜੋੜ ਕੇ ਤੇ ਵੇਖੋ। ਜਲੰਧਰ ਵਾਲੇ ਨੂੰ ਪਤਾ ਤੇ ਚੱਲੇ ਕਿ ਲਾਹੌਰ 'ਚ ਕੀ ਹੁੰਦਾ ਪਿਆ, ਲਾਹੌਰ ਵਾਲੇ ਨੂੰ ਪਤਾ ਚੱਲੇ ਚੰਡੀਗੜ੍ਹ 'ਚ ਕੌਣ ਵੱਸਦਾ, ਚੰਡੀਗੜ੍ਹ ਵਾਲੇ ਨੂੰ ਪਤਾ ਹੋਵੇ ਕਿ ਪਿੰਡੀ ਦੇ ਵਿੱਚ ਪੋਠੋਹਾਰੀ ਦਾ ਮਸਲਾ ਕੀ ਹੁੰਦਾ ਪਿਆ। ਠੀਕ ਹੈ, ਆਨਲਾਈਨ ਹੀ ਕਰ ਦਿਓ। ਹੁਣ ਉਹ 'ਚ ਜ਼ਾਹਿਰ ਕਈ ਮਸਲੇ ਆ ਜਾਂਦੇ ਨੇ, ਵੀਜ਼ੇ ਦੇ ਮਸਲੇ ਆ ਜਾਂਦੇ ਨੇ, ਵੀਜ਼ਾ ਲੱਭ ਜਾਏ ਤੇ ਸਾਰਾ ਪੰਜਾਬ ਹੀ ਬਾਹਰ ਭੱਜਣਾ ਚਾਹੁੰਦਾ ਹੈ, ਉਹ ਕਾਨਫਰੰਸ ਲਈ ਗਏ ਸਾਰੇ ਗਾਇਬ ਵੀ ਹੋ ਸਕਦੇ ਨੇ। ਰੀਅਲਿਸਟਿਕ ਕੰਮ ਹੈ, ਕੋਈ ਮਤਲਬ ਆਈਡੀਅਲਿਸਟਿਕ ਅਪਰੋਚ ਨਹੀਂ ਹੈ ਕਿ ਸਭ ਦੇ ਵੀਜ਼ੇ ਲਵਾ ਦਿਓ ਤੇ ਅਸੀਂ ਬਾਹਰ ਆਉਣਾ ਚਾਹੁੰਦੇ ਹਾਂ। ਉਹ ਬਾਹਰ ਜਾ ਕੇ ਸਲਿੱਪ ਵੀ ਹੋ ਸਕਦੇ ਨੇ, ਲੇਕਿਨ ਉਹਦੇ 'ਚ ਅਸੀਂ ਕੋਈ ਹੱਲ ਤੇ ਕੱਢਣਾ ਨਾ। ਹੁਣ ਆਨਲਾਈਨ ਪਲੇਟਫਾਰਮ ਬਣਾਉਣਾ ਹੈ, ਆਫਲਾਈਨ ਕਿਤੇ ਪ੍ਰੈਕਟੀਕਲੀ ਬਣਾਉਣਾ ਹੈ,
ਲੇਕਿਨ ਕੋਸ਼ਿਸ਼ ਇਹ ਕਰਨੀ ਹੈ ਕਿ ਜਿੱਥੇ ਵੀ ਕਾਨਫਰੰਸ ਹੋ ਰਹੀ ਹੈ ਤੇ 50% ਨਹੀਂ ਤੇ 30% ਨੌਜਵਾਨਾਂ ਨੂੰ ਬੁਲਾਓ, ਮੈਨੂੰ ਕੱਢ ਦੇਣਾ ਵਿੱਚੋਂ ਭਾਵੇਂ, ਮੈਂ ਆਪਣੀ ਵਕਾਲਤ ਨਹੀਂ ਕਰਦਾ ਪਿਆ। ਲੇਕਿਨ ਅਗਰ ਜਿੰਨੀ ਦੇਰ ਤੱਕ ਤੁਹਾਡੇ ਨਾਲ ਬਹਿਣਗੇ ਨਹੀਂ, ਤੁਹਾਡੇ ਵਿਚਾਰ ਨੌਜਵਾਨ ਨਹੀਂ ਸੁਣਨਗੇ, ਤੇ ਤੁਸੀਂ ਜਦੋਂ ਇਹ ਪਿੰਡ ਛੱਡਣਾ ਕਦੇ ਨਾ ਕਦੇ, ਉਸ ਤੋਂ ਬਾਅਦ ਤੁਹਾਡਾ ਵੀ ਨਾਂ ਲੈਵਾ ਕੋਈ ਨਹੀਂ ਆਉਣ ਲੱਗਾ, ਤੁਹਾਡੇ ਵਿਚਾਰਾਂ ਨੂੰ ਅੱਗੇ ਪਹੁੰਚਾਉਣ ਵਾਲਾ ਕੋਈ ਨਹੀਂ ਹੈਗਾ। ਤੁਸੀਂ ਆਪਸ 'ਚ ਗੱਲ ਕਰਕੇ ਨਾ ਜਾਓ। ਇੰਨੀ ਜੀ ਬੇਨਤੀ ਨੌਜਵਾਨਾਂ ਵੱਲੋਂ ਹੈ ਕਿ ਜਦੋਂ ਵੀ ਕੋਈ ਚੀਜ਼ ਡਿਜ਼ਾਈਨ ਕਰੋ, ਆਨਲਾਈਨ, ਪ੍ਰੈਕਟੀਕਲ ਜਾਂ ਜਿੱਥੇ ਵੀ, ਬਹੁਤਾ ਨਹੀਂ ਤੇ 30% ਕੋਟਾ ਹੀ ਸਾਨੂੰ ਦੇ ਦਿਓ ਕਿ ਉਹਦੇ ਵਿੱਚ ਕੋਈ ਇੱਕ ਨੌਜਵਾਨ ਕੁੜੀ ਮੁੰਡਾ ਬੈਠਾ ਹੋਵੇ ਜਾਂ ਮੋਡਰੇਟ ਕਰ ਰਿਹਾ ਹੋਵੇ ਜਾਂ ਗੱਲ ਕਰ ਰਿਹਾ ਹੋਵੇ। ਜਿਹੜਾ ਤੁਸੀਂ ਸਵਾਲ ਕੀਤਾ ਉਹਦਾ ਹੀ ਇਹ ਜਵਾਬ ਹੈ ਕਿ ਨੌਜਵਾਨ ਕੀ ਕਰ ਸਕਦੇ ਨੇ। ਨੌਜਵਾਨਾਂ ਨੂੰ ਇੱਕ ਪਲੇਟਫਾਰਮ ਚਾਹੀਦਾ ਜਿਹਦੇ ਤੋਂ ਕਾਫੀ ਕੁਝ ਕਰ ਸਕਦੇ ਨੇ, ਜਿਹੜਾ ਕਿ ਆਲਰੇਡੀ ਕਰ ਵੀ ਰਹੇ ਨੇ। ਮੈਂ ਉਹਦਾ ਜ਼ਿਕਰ ਕਰ ਚੁੱਕੀਆਂ, ਗੱਲਾਂ ਰਿਪੀਟ ਹੋ ਜਾਣਗੀਆਂ ਕਿ ਸੋਸ਼ਲ ਮੀਡੀਆ ਦੇ ਉੱਤੇ ਮੁਆਸ਼ ਵਾਲੀ ਗੱਲ ਵੀ ਹੈ। ਜਿਨ੍ਹਾਂ ਦੇ YouTube ਚੈਨਲ ਚੱਲਦੇ ਨੇ ਪਏ ਪੰਜਾਬੀ ਦੇ, ਉਹ ਕਿਉਂ ਚੱਲਦੇ ਨੇ ਪਏ? ਜਿਨ੍ਹਾਂ ਦੇ ਰੇਡੀਓ ਚੱਲਦੇ ਨੇ ਪਏ, TV ਚੱਲਦੇ ਨੇ ਪਏ, ਕਿਤਾਬਾਂ ਵਿਕ ਰਹੀਆਂ ਨੇ, ਉਹ ਪੰਜਾਬੀ ਮੁਆਸ਼ ਨਾਲ ਹੀ ਜੁੜੀ ਹੋਈ ਜ਼ੁਬਾਨ ਬਣ ਗਈ ਨਾ। ਮੁਆਸ਼ ਜਿੰਨਾ ਕੁ ਦੇ ਰਹੀ ਹੈ ਪੰਜਾਬੀ, ਅਸੀਂ ਉਹਨਾਂ ਵੀ ਨਹੀਂ ਉਹਦੇ ਕੋਲ ਲੈਂਦੇ ਪਏ। ਲੇਕਿਨ ਜਿਨ੍ਹਾਂ ਨੇ ਲੈਣਾ ਹੈ ਉਹਨਾਂ ਦੀ ਮੈਂ ਮਿਸਾਲ ਤੁਹਾਨੂੰ ਦੱਸਣਾ। 200 ਕਰੋੜ ਰੁਪਈਆ ਕਮਾ ਰਹੀ ਹੈ ਦ ਲੈਜੈਂਡ ਆਫ ਮੌਲਾ ਜੱਟ, ਜਿਹਦੇ 'ਚ ਸਾਰੇ ਉਹ ਬੰਦੇ ਪਾਏ ਗਏ ਜਿਹੜੇ ਪੰਜਾਬੀ ਨਹੀਂ ਬੋਲਦੇ। ਮਾਇਰਾ ਖਾਨ, ਫਵਾਦ ਖਾਨ ਤੇ ਉਰਾ ਖਾਨ ਤੇ ਪਰਾਂ ਖਾਨ, ਪੰਜਾਬੀ ਬੁਲਵਾਈ ਗਈ ਹੈ। ਸੋ ਜਿਹੜਾ ਕੈਪੀਟਲਿਸਟ ਹੁੰਦੇ ਨੇ ਉਹ ਤੁਹਾਨੂੰ ਪੰਜਾਬੀ ਦੀ ਮਿੱਠੀ ਗੋਲੀ ਵੇਚ ਵੀ ਸਕਦੇ ਨੇ ਤੇ ਤੁਸੀਂ ਉਹ ਖਾ ਵੀ ਲੈਣੀ ਹੈ। ਲੇਕਿਨ ਜਿਨ੍ਹਾਂ ਦਾ ਹੱਕ ਹੈ ਉਹਨਾਂ ਨੂੰ ਨਹੀਂ ਲੱਭਣਾ। 200 ਕਰੋੜ ਕਮਾਇਆ ਮੌਲਾ ਜੱਟ ਨੇ। ਕੋਕ ਸਟੂਡੀਓ ਬਹੁਤ ਵੱਡਾ ਬ੍ਰਾਂਡ ਹੈ ਮਿਊਜ਼ਿਕ ਦਾ ਪਾਕਿਸਤਾਨ 'ਚ, ਇੰਡੀਆ 'ਚ, ਹਰ ਪਾਸੇ। ਉਹਦੀ ਟੌਪ 10 ਦੀ ਲਿਸਟ ਕੱਢੋ, ਪਹਿਲੇ 8 ਗਾਣੇ ਪੰਜਾਬੀ 'ਚ ਹੋਣਗੇ। ਕਿਆ ਮੁਆਸ਼ ਨਾਲ ਜੁੜੀ ਹੋਈ ਜ਼ੁਬਾਨ ਨਹੀਂ? ਕਿਆ ਸ਼ੋਹਰਤ ਨਾਲ ਜੁੜੀ ਹੋਈ ਜ਼ੁਬਾਨ ਨਹੀਂ? ਦੇ ਹੀ ਹੋ ਰਹੀ ਹੈ। ਫਿਰ ਵੀ ਤੁਹਾਡੇ 'ਚ ਕੰਪਲੈਕਸ ਨਹੀਂ, ਤੁਹਾਨੂੰ ਚੱਜ ਨਹੀਂ ਹੈ, ਆਪਣੀ ਸ਼ੈ ਵੇਚਣ ਦਾ ਚੱਜ ਨਹੀਂ ਹੈ। ਜਿਹਨੂੰ ਚੱਜ ਉਹ ਵੇਚਦਾ ਪਿਆ। ਚੜ੍ਹਦਾ ਪੰਜਾਬ ਸਿਨੇਮਾ ਵੇਚਦਾ ਪਿਆ। ਅੰਗਰੇਜ਼ ਫਿਲਮ ਇੱਥੇ ਸਭ ਨੇ ਵੇਖੀ ਹੈ, ਅਸੀਂ ਕਿਉਂ ਨਹੀਂ ਬਣਾਉਂਦੇ? ਸੋ ਮੁੱਦਾ ਇਹ ਹੈ ਕਿ ਚੀਜ਼ਾਂ ਸਾਹਮਣੇ ਦੀਆਂ ਨੇ। ਨੰਬਰ 1, ਨੌਜਵਾਨਾਂ ਨੂੰ ਸਪੇਸ ਦਿਓ, ਗੁਜ਼ਾਰਿਸ਼ ਹੈ ਉਹਨਾਂ ਨੂੰ ਨਾਲ ਬਿਠਾਓ। ਉਹ ਅਗਰ ਕੋਈ ਕਚੱਜੀ ਗੱਲ ਕਰਦੇ ਨੇ, ਕੱਚੀ ਗੱਲ ਕਰਦੇ ਨੇ, ਤਾਂ ਉਹਨੂੰ ਨੌਜਵਾਨ ਸਮਝ ਕੇ ਇਗਨੋਰ ਕਰੋ ਔਰ ਉਹਨੂੰ ਦੱਸੋ ਕਿ ਅਸੀਂ ਇਹ ਕੁਝ ਗਲਤੀਆਂ ਮਾਜ਼ੀ 'ਚ ਕੀਤੀਆਂ ਨੇ, ਇਹ ਤੁਸੀਂ ਲੋਕ ਨਾ ਕਰਨਾ, ਤਾਂ ਕਿ ਉਹ ਬਿਹਤਰ ਪੈਰ ਪੁੱਟ ਸਕਣ। ਨੰਬਰ 2, ਮੁਆਸ਼ ਨਾਲ ਜਿੱਥੋਂ ਹੱਦ ਤੱਕ ਜੁੜੀ ਹੈ ਜ਼ੁਬਾਨ, ਉੱਥੋਂ ਤੱਕ ਕਰ ਲਓ, ਇਹਨੂੰ ਬ੍ਰਾਂਡ ਬਣਾ ਲਓ। ਇਹ ਬ੍ਰਾਂਡ ਵਿਕਦਾ ਵੀ ਹੈ ਪਿਆ ਦੁਨੀਆ ਤੇ, ਲੇਕਿਨ ਅਸੀਂ ਕਚੱਜੇ ਹਾਂ ਥੋੜੇ, ਸਾਨੂੰ ਵੇਚਣਾ ਨਹੀਂ ਆ ਰਿਹਾ। ਅੱਛਾ, ਐਸੇ ਹੀ ਫੋਰਮ ਤੇ ਗੱਲ ਹੋਈ ਹੈ ਕਿ ਪੰਜਾਬੀ ਨੂੰ ਰੋਮਨ 'ਚ ਕਰ ਦਿੱਤਾ ਜਾਵੇ, ਤੇ ਮੇਰਾ ਆਪਣਾ ਇਹਦੇ ਤੇ ਇੱਕ ਥੋੜਾ ਜਿਹਾ ਤਹਫੁਜ਼ਾਤ ਨੇ ਕੁਝ, ਕਿ ਅਗਰ ਰੋਮਨ 'ਚ ਕਰ ਦੇਵਾਂਗੇ ਤੇ ਜਿਹੜਾ ਸਾਡਾ ਪਿਛਲੇ ਲਿਟਰੇਚਰ ਹੈ, ਜਿਹੜੀ ਸਾਡੀ ਕੋਈ ਗੱਲਬਾਤ ਹੈ, ਜਿਹੜਾ ਸਾਡਾ ਕੋਈ ਸੀਨਾ ਬਸੀਨਾ ਚਲਦੀਆਂ ਆ ਰਹੀਆਂ ਚੀਜ਼ਾਂ ਨੇ, ਕੁਝ ਲਿਖੀਆਂ ਹੋਈਆਂ ਚੀਜ਼ਾਂ ਨੇ, ਕੁਝ ਰਿਕਾਰਡਡ ਚੀਜ਼ਾਂ ਨੇ, ਫਿਰ ਉਹ ਤਾਂ ਅੱਗੇ ਉਸ ਤਰੀਕੇ ਨਾਲ ਨਹੀਂ ਜਾ ਸਕਣਗੀਆਂ, ਕਿਉਂਕਿ ਰੋਮਨ ਬਾਹਰ ਵਾਲੇ ਦੀ ਕੋਈ ਸ਼ਕਲ ਹੈ ਨਹੀਂ। ਤੇ ਦੂਸਰਾ ਇਹ ਕਿ ਸਾਡੇ ਨਾਲ ਹੁਣ ਤੱਕ ਜੋ ਸਾਡੇ ਬੱਚੇ ਨੇ, ਉਹਨਾਂ ਨੂੰ ਨਾ ਉਰਦੂ ਆਉਂਦੀ ਹੈ, ਨਾ ਉਹਨਾਂ ਨੂੰ ਇੰਗਲਿਸ਼ ਆਉਂਦੀ, ਨਾ ਉਹਨਾਂ ਨੂੰ ਪੰਜਾਬੀ ਆਉਂਦੀ ਹੈ। ਉਹਨਾਂ ਨੂੰ ਕਹੀਏ ਕਿ ਜਾ ਕੇ ਕੁਝ ਪੰਜਾਬੀ 'ਚ ਲਿਖ ਕੇ ਲੈ ਆਓ, ਤੇ ਉਹ ਰੋਮਨ 'ਚ ਲਿਖਦੇ ਨੇ, ਜਿਹੜਾ ਸਾਨੂੰ ਸਮਝ ਨਹੀਂ ਆ ਰਿਹਾ ਹੁੰਦਾ। ਅਸੀਂ ਥੋੜੇ ਬਜ਼ੁਰਗ ਹੋ ਗਏ ਉਹਨਾਂ ਨਾਲੋਂ। ਅੱਛਾ, ਅਸੀਂ ਉਹਨਾਂ ਨੂੰ ਕਹੀਏ ਕਿ ਵੀ ਉਰਦੂ 'ਚ ਲਿਖ ਕੇ ਲੈ ਕੇ ਆਓ, ਤੇ ਉਰਦੂ ਵੀ ਰੋਮਨ 'ਚ ਲਿਖ ਕੇ ਲੈ ਆਉਂਦੇ ਨੇ। ਕਿਉਂਕਿ ਤੁਸੀਂ ਥੋੜਾ ਜਿਹਾ ਉਹਨਾਂ ਦੇ ਨਾਲ ਵੀ ਇਨ ਟੱਚ ਹੋ, ਸਾਡਾ ਤਾਂ ਸ਼ਾਇਦ ਥੋੜਾ ਜਨਰੇਸ਼ਨ ਗੈਪ ਵੀ ਹੋਵੇ ਬੱਚਿਆਂ ਦੇ ਨਾਲ, ਤੁਸੀਂ ਉਸੇ ਏਜ ਗਰੁੱਪ ਵਿੱਚ ਹੋ ਇਸ ਟਾਈਮ। ਤੁਸੀਂ ਕੀ ਸਮਝਦੇ ਹੋ ਕਿ ਅਗਰ ਜ਼ੁਬਾਨਾਂ ਸਾਰੀਆਂ, ਉਰਦੂ ਹੋ ਗਿਆ, ਪੰਜਾਬੀ ਹੋ ਗਈ, ਜਾਂ ਕੋਈ ਵੀ ਜ਼ੁਬਾਨ ਨੂੰ ਰੋਮਨ 'ਚ ਅਸੀਂ ਕਰ ਦਈਏ, ਤੇ ਉਹਦਾ ਕੋਈ ਫਾਇਦਾ ਹੋ ਸਕਦਾ ਹੈ? ਵੇਖੋ, ਇਹ ਥੋੜਾ ਲੰਮਾ ਇਹਦਾ ਜਵਾਬ ਬਣ ਜਾਏਗਾ। ਮੈਂ ਛੋਟਾ ਕਰਨ ਦੀ ਕੋਸ਼ਿਸ਼ ਕਰਨਾ। ਮੁਸਲਮਾਨ ਜਿਹੜੇ ਨੇ ਉਹ ਅਰਬੀ ਜ਼ੁਬਾਨ ਨੂੰ ਮੁਕੱਦਸ ਜਾਣਦੇ ਨੇ, ਕਿਉਂਕਿ ਉਹਨਾਂ ਦੇ ਮੁਤਾਬਿਕ ਕੁਰਾਨ ਮਜੀਦ ਦੀ ਜ਼ੁਬਾਨ ਹੈ ਔਰ ਅਰਬ ਦੀ ਜ਼ੁਬਾਨ ਹੈ, ਔਰ ਅਸੀਂ ਸਾਰੇ ਬੀਇੰਗ ਮੁਸਲਿਮ ਉਹਨੂੰ ਸਿੱਖਨੇ ਵੀ ਆ ਧਾਰਮਿਕ ਤੌਰ ਤੇ। ਗੁਰਮੁਖੀ ਜਿਹੜਾ ਸਕ੍ਰਿਪਟ ਹੈ, ਜ਼ੁਬਾਨ ਨਹੀਂ ਸਕ੍ਰਿਪਟ ਜਿਹੜਾ, ਉਹਦੇ ਨਾਲ ਪੰਜਾਬੀਆਂ ਦੇ ਇੱਕ ਧਰਮ ਦੀ ਆਸਥਾ ਜੁੜੀ ਹੋਈ ਹੈ। ਇਹਨੂੰ ਤੁਸੀਂ ਮੰਨ ਕੇ ਟੁਰਨਾ। ਭਾਵੇਂ ਕੁਝ ਸਾਡੇ ਸਿੱਖ ਵੀਰ ਇੱਥੇ ਨਹੀਂ ਬੋਲੇ ਮਾਈਕ ਦੇ ਉੱਤੇ, ਉਹ ਜਾਂ ਤੇ ਜਰ ਗਏ ਨੇ ਜਾਂ ਫਿਰ ਉਹ ਕਬੂਲ ਗਏ ਨੇ, ਲੇਕਿਨ ਕਾਫੀ ਜ਼ਿਆਦਾ ਵੱਡੀ ਤਾਦਾਦ ਹੈ ਜਿਹੜੀ ਗੁਰਮੁਖੀ ਨੂੰ ਸਿਰਫ ਇੱਕ ਸਕ੍ਰਿਪਟ ਨਹੀਂ ਮੰਨਦੀ, ਉਹਨੂੰ ਗੁਰੂਆਂ ਦੀ ਦੇਣ ਮੰਨਦੀ ਹੈ, ਉਹਨੂੰ ਇੱਕ ਆਸਥਾ ਨਾਲ ਜੋੜ ਕੇ ਵੇਖਦੀ। ਜਿਵੇਂ ਤੁਸੀਂ ਅਰਬੀ ਨਾਲ, ਮੈਂ ਹੁਣ ਅਗਰ ਇਹ ਕਹਾਂ ਕਿ ਕੁਰਾਨ ਮਜੀਦ ਨੂੰ ਰੋਮਨ ਵਿੱਚ ਲਿਖ ਦਿਓ ਔਰ ਸਾਰੇ ਬੱਚੇ ਰੋਮਨ ਵਿੱਚ ਪੜ੍ਹਨ, ਤੇ ਮੇਰਾ ਨਹੀਂ ਖਿਆਲ ਕਿ ਇੱਥੇ ਬੈਠੇ ਪੰਜਾਬੀ ਸੇਵਕ ਵੀ ਇਸ ਗੱਲ ਨੂੰ ਮੰਨਣਗੇ। ਸੋ ਇੱਕ ਤੇ ਐਂਗਲ ਗੁਰਮੁਖੀ ਵਾਲਾ ਉਹ ਹੋ ਗਿਆ। ਦੂਜਾ ਹੋ ਗਿਆ ਸ਼ਾਹਮੁਖੀ ਦੇ ਵਿੱਚ ਜਿਹੜੀਆਂ ਲੋੜਾਂ ਥੋੜਾਂ ਨੇ ਪੂਰੀ ਤਰ੍ਹਾਂ ਲਿਖ ਨਹੀਂ ਸਕਦੀ, ਇਹੀਓ ਤੁਹਾਡਾ ਉਹਦੇ 'ਚ ਵੀ ਹੋ ਜਾਣਾ, ਰੋਮਨ ਵਿੱਚ ਵੀ ਹੋ ਜਾਣਾ। ਤੇ ਤੁਸੀਂ ਕੀ ਵੇਚ ਕੇ ਤੇ ਕੀ ਖੱਟਿਆ? ਇੱਕ ਚੀਜ਼ ਛੱਡੀ ਹੈ, ਉਸ ਤੋਂ ਬਾਅਦ ਫਿਰ ਉਹੀ ਮਸਲੇ ਅਗਰ ਸ਼ੁਰੂ ਹੋ ਜਾਂਦੇ ਨੇ। ਮੁੱਦਾ ਇਹ ਕਿ ਇਸਰਾਈਲ ਨਾਂ ਦਾ ਇੱਕ ਮੁਲਕ ਹੈ ਜਿਹੜਾ ਕਿ ਜ਼ਾਹਿਰ ਹੈ ਉਹਦੇ ਕਈ ਮਸਾਇਲ ਨੇ, ਉਹ ਮੁਲਕ ਹੈ ਵੀ ਜਾਂ ਨਹੀਂ, ਇਹ ਵੀ ਡਿਬੇਟੇਬਲ ਹੈ। ਉਹਨਾਂ ਨੇ ਮਰੀ ਹੋਈ ਜ਼ੁਬਾਨ ਆਪਣੀ ਜ਼ਿੰਦਾ ਕਰ ਲਈ ਹੀਬਰੂ ਦੇ ਨਾਂ ਤੋਂ, ਜਿਹੜੀ ਕਿ ਬਹੁਤ ਪਹਿਲੇ ਮਾਰੀ ਚੁੱਕੀ ਸੀ। ਨਾ ਉਹਦਾ ਸਕ੍ਰਿਪਟ ਨਜ਼ਰ ਆਉਂਦਾ ਸੀ, ਨਾ ਉਹ ਜ਼ੁਬਾਨ ਨਜ਼ਰ ਆਉਂਦੀ ਸੀ, ਔਰ ਅੱਜ ਉਹ ਟੈਕਨੋਲੋਜੀ ਦੀ ਔਰ ਉਹਨਾਂ ਦੀ ਓਫੀਸ਼ੀਅਲ ਜ਼ੁਬਾਨ ਹੈ ਇਸਰਾਈਲ ਦੀ।
ਕਰਨ ਨੂੰ ਤੁਸੀਂ ਹੀਲੇ ਬਹਾਨੇ ਕਰਨੇ ਨੇ ਜੀ, ਇਹਨੂੰ ਸ਼ਾਹਮੁਖੀ 'ਚ ਕਰ ਦਿਓ, ਇਹਨੂੰ ਗੁਰਮੁਖੀ 'ਚ ਕਰ ਦਿਓ, ਇਹਨੂੰ ਰੋਮਨ 'ਚ ਕਰ ਦਿਓ, ਫਿਰ ਵੀ ਨਹੀਂ ਕਿਸੇ ਪੜ੍ਹਨੀ ਲਿਖਣੀ। ਪਾਲਿਸੀ ਮੇਕਿੰਗ ਇੱਕ ਬਲਾ ਦਾ ਨਾਂ ਹੈ, ਸਿਆਸਤ ਇੱਕ ਬਲਾ ਦਾ ਨਾਂ ਹੈ, ਜਿੱਥੋਂ ਅਸੀਂ ਥੋੜ੍ਹੇ ਜਿਹੇ ਵਾਂਝੇ ਹਾਂ, ਦੂਰ ਹਾਂ, ਘਾਬਰਨੇ ਹਾਂ। ਉਹ ਸਿਆਸੀ ਗੱਲਾਂ ਨਾ ਕਰ, ਸਿਆਸੀ ਗੱਲਾਂ ਨਾ ਕਰ। ਮੈਂ ਨਾ ਵੀ ਕਰਾਂ ਸਿਆਸੀ ਗੱਲਾਂ ਤੇ ਮੇਰੀ ਜ਼ਿੰਦਗੀ 'ਚ ਸਿਆਸਤ ਜੁੜੀ ਹੋਈ ਹੈ। ਕਿਤੇ ਅਸੈਂਬਲੀ ਬੈਠੀ ਹੈ ਜਿਹੜੀ ਮੇਰਾ ਬਜਟ ਬਣਾ ਰਹੀ ਹੈ, ਮੇਰੇ ਹੱਕ ਦੇ ਫੈਸਲੇ ਉਹ ਕਿਤੇ ਕਰ ਹੀ ਰਹੀ ਹੈ, ਮੈਂ ਨਾ ਵੀ ਸਿਆਸਤ ਦੀ ਗੱਲ ਕਰਾਂ। ਪਾਲਿਸੀ ਮੇਕਿੰਗ ਇੱਕ ਬਲਾ ਦਾ ਨਾਂ ਹੈ। ਤੁਸੀਂ ਇੱਕ ਪਾਲਿਸੀ ਬਣਾਉਣੀ ਹੈ ਜਿਹਦੇ ਥਰੂ ਤੁਸੀਂ ਬਾਕੀ ਕੌਮਾਂ ਤੋਂ ਸਿੱਖਣਾ ਹੈ ਕਿ ਜਿਨ੍ਹਾਂ ਦੀਆਂ ਵਾਂਝੀਆਂ ਹੋਈਆਂ ਜ਼ੁਬਾਨਾਂ ਵਾਪਸ ਮੁੜੀਆਂ, ਜਿਨ੍ਹਾਂ ਮੈਂ ਇਸਰਾਇਲ ਦੀ ਮਿਸਾਲ ਦਿੱਤੀ ਹੈ, ਮੈਂ ਹੋਰ ਵੀ ਕਈ ਮਿਸਾਲਾਂ ਨੇ, ਉਹਨਾਂ ਕੀ ਕੀਤਾ, ਇਕੋਨਮੀ ਨਾਲ ਕਿਵੇਂ ਜੁੜਿਆ, ਟੈਕਨੋਲੋਜੀ ਨਾਲ ਕਿਵੇਂ ਜੋੜਿਆ, ਲੋਕਾਂ ਨੂੰ ਕਿਵੇਂ ਪ੍ਰੇਰਿਤ ਕੀਤਾ, ਕਿਵੇਂ ਇਨੀਸ਼ੀਏਟਿਵਸ ਦਿੱਤੇ। ਉਹ ਕਰਨ ਤੇ ਕਦੋਂ ਤੁਸੀਂ ਆਓਗੇ ਉਹ ਸਾਰਾ ਕੁਝ ਹੋ ਜਾਏਗਾ। ਲਿਪੀ ਮੇਰੇ ਵੱਲੋਂ ਤੁਸੀਂ ਕੋਈ ਜੰਨਾਤੀ ਜ਼ੁਬਾਨ ਲਿਖਣੀ ਸ਼ੁਰੂ ਕਰ ਦਿਓ, ਬੋਲੀ ਦਾ ਸਵਾਲ ਉੱਥੇ ਖੜਾ ਰਹਿਣਾ। ਲਿਪੀਆਂ ਨੇ ਕੁਝ ਨਹੀਂ ਕਰਨਾ, ਪਾਲਿਸੀ ਮੇਕਰਸ ਨੇ ਕਰਨਾ ਹੈ, ਪੋਲੀਟਿਕਸ ਨੇ ਕਰਨਾ ਹੈ, ਨੌਜਵਾਨਾਂ ਨੇ ਕਰਨਾ ਹੈ, ਔਰ ਆਮ ਲੁਕਾਈ ਕਿੱਧਰ ਨੂੰ ਜਾਂਦੀ ਹੈ। ਇਹ ਸਾਰਾ 5-6 ਚੀਜ਼ਾਂ ਰਲ ਕੇ ਮੇਰਾ ਖਿਆਲ ਅਸੀਂ ਬਿਹਤਰ ਫਿਊਚਰ ਵੱਲ ਜਾ ਸਕਦੇ ਹਾਂ। ਬਿਹਤਰੀਨ ਹੋ ਗਿਆ। ਅੱਛਾ, ਇੱਕ ਆਖਰੀ ਸਵਾਲ ਮੈਂ ਤੁਹਾਡੇ ਨਾਲ ਹੁਣ ਕਰਾਂਗੀ ਕਿਉਂਕਿ ਟਾਈਮ ਬਹੁਤ ਥੋੜਾ ਹੈ। ਇਸ਼ਾਰਾ ਮਿਲ ਗਿਆ, ਕਹਿੰਦੇ ਕੂਚ ਕਰੋ। ਠੀਕ ਹੈ, ਵੇਖਿਆ ਛੋਟੇ ਸਾਨੂੰ ਸਿਖਾਉਂਦੇ ਨੇ ਕਿ ਕਿੱਦਾਂ ਚੱਲਣਾ ਹੈ। ਬਹਰਹਾਲ ਇਕਰਾ, ਮੈਂ ਤੁਹਾਡੇ ਕੋਲ ਜਿਹੜਾ ਸਵਾਲ ਕਰਨ ਲੱਗੀ ਸੀ ਕਿ ਗੱਲ ਅਸੀਂ ਕੀਤੀ ਰੋਮਨ ਦੀ ਵੀ ਹੋ ਗਈ ਹੈ, ਅਸੀਂ ਸ਼ਾਹਮੁਖੀ ਅਤੇ ਗੁਰਮੁਖੀ ਦੀ ਗੱਲ ਕਰ ਰਹੇ ਸੀ। ਤੁਸੀਂ ਸ਼ਾਇਰ ਹੋ, ਲਿਖਦੇ ਲਿਖਾਉਂਦੇ ਵੀ ਹੋ, ਤੁਹਾਨੂੰ ਡਿਕਸ਼ਨ ਜਿਹੜਾ ਹੈ ਮਤਲਬ ਸਪੈਸ਼ਲੀ ਸਕ੍ਰਿਪਟ ਦੇ ਹਵਾਲੇ ਨਾਲ ਗੱਲ ਕਰਾਂਗੇ, ਇਹਦੇ ਹਵਾਲੇ ਨਾਲ ਕਿਹੜੇ ਮਸਾਇਲ ਦਾ ਤੁਸੀਂ ਸ਼ਿਕਾਰ ਹੁੰਦੇ ਹੋ ਪੰਜਾਬੀ ਲਿਖਦੇ ਵਕਤ? ਤੁਹਾਨੂੰ ਕਿੰਨਾ ਮੁਸ਼ਕਿਲ ਲੱਗਦਾ ਹੈ ਕਿ ਜਿਹੜੇ ਤੁਹਾਨੂੰ ਲਫ਼ਜ਼, ਕਿਉਂਕਿ ਅਸੀਂ ਘਰ ਲਿਖਦੇ ਹਾਂ, ਬੋਲਦੇ ਅਸੀਂ ਘਰ ਹਾਂ, ਅਸੀਂ ਭਰ ਲਿਖਦੇ ਹਾਂ, ਬੋਲਦੇ ਅਸੀਂ ਭਰ ਹਾਂ। ਮਤਲਬ ਛੋਟਾ ਸੀ ਇੱਕ ਮਿਸਾਲ ਛੋਟੀ ਜਿਹੀ ਦਿੱਤੀ ਹੈ। ਅਤੇ ਜਿਸ ਟਾਈਮ ਤੁਸੀਂ ਸ਼ਾਇਰੀ ਕਰਦੇ ਹੋ ਉਹਦਾ ਤੁਹਾਨੂੰ ਕੀ ਲੱਗਦਾ ਹੈ ਕਿ ਕਿੱਥੇ ਤੁਹਾਨੂੰ ਮੁਸ਼ਕਿਲ ਪੇਸ਼ ਆਉਂਦੀ ਹੈ, ਅਤੇ ਤੁਹਾਨੂੰ ਕੀ ਲੱਗਦਾ ਕਿ ਇਸ ਮੁਸ਼ਕਿਲ ਦਾ ਹੱਲ ਕੀ ਹੋ ਸਕਦਾ ਹੈ? ਪੰਜਾਬੀ ਲਿਖਣ ਦੇ ਹਵਾਲੇ ਨਾਲ ਮੈਨੂੰ ਐਸੇ 'ਚ ਕੋਈ ਜ਼ਿਆਦਾ ਮੁਸ਼ਕਿਲ ਤਾਂ ਨਹੀਂ ਪੇਸ਼ ਆਈ। 2-4 ਲੋਕ ਨੇ, ਅਫਜ਼ਲ ਸਾਹਰ ਨੇ, ਸਾਬਰ ਅਲੀ ਸਾਬਰ ਨੇ ਅਤੇ 1-2 ਹੋਰ ਲੋਕ ਨੇ, ਜਿੱਥੇ ਮੈਨੂੰ ਕੋਈ ਗੱਲ ਦੀ ਸਮਝ ਨਾ ਆ ਰਹੀ ਹੋਵੇ ਅਤੇ ਉਹ ਮੇਰੀ ਇਮਲਾ ਠੀਕ ਕਰ ਦਿੰਦੇ ਨੇ। ਮਤਲਬ ਬਹੁਤ ਸਾਰੇ ਇਮਲਾ ਵਿੱਚ ਹੀ ਮੇਰੀ ਗਲਤੀਆਂ ਨੇ। ਮਤਲਬ ਜਿਵੇਂ ਘਰ ਨੂੰ ਅਸੀਂ ਘਰ ਬੋਲਦੇ ਹਾਂ ਅਤੇ ਲਿਖਣਾ ਉਹ ਘਰ ਹੁੰਦਾ ਹੈ। ਉਹ ਇੰਝ ਬਸ ਇੰਝ ਛੋਟੇ ਮੋਟੇ, ਮੈਨੂੰ ਐਸਾ 'ਚ ਕੋਈ ਸੀਰੀਅਸ ਮਸਲਾ ਪੇਸ਼ ਨਹੀਂ ਆਇਆ ਕਿ ਪੰਜਾਬੀ ਨੂੰ ਲਿਖਣ ਲਈ ਮੈਨੂੰ ਬਹੁਤ ਵੱਡਾ ਮਸਲਾ, ਕਿਉਂਕਿ ਪੰਜਾਬੀ ਮੈਨੂੰ ਲੱਗਦਾ ਹੈ ਕਿ ਪੰਜਾਬੀ ਜਿਹੜੀ ਆ ਉਰਦੂ ਨਾਲ ਬਹੁਤ ਰਲਦੀ ਹੈ ਅਤੇ ਮੈਂ ਸ਼ਾਇਦ ਬਹੁਤ ਪਹਿਲਾਂ ਤੋਂ ਹੀ ਪੰਜਾਬੀ ਪੜ੍ਹ ਰਹੀ ਸਾਂ, ਲਿਖ ਰਹੀ ਸਾਂ, ਇਸ ਲਈ ਮੈਨੂੰ ਪੰਜਾਬੀ ਲਿਖਣ ਵਿੱਚ ਐਸਾ 'ਚ ਕੋਈ ਮਸਲਾ ਨਹੀਂ ਪੇਸ਼ ਆਇਆ। ਅਤੇ ਉਹਦੇ 'ਚੋਂ ਅਗਰ ਕੋਈ ਕਦੇ ਮਸਲਾ ਹੋ ਜਾਏ, ਜਿਵੇਂ ਕੋਈ ਉਰਦੂ ਦਾ ਬਹੁਤ ਸਾਰੇ ਲਫ਼ਜ਼ ਨੇ ਜਿਨ੍ਹਾਂ ਦੀ ਮੈਨੂੰ ਸਮਝ ਨਹੀਂ ਆਉਂਦਾ ਕਿ ਇਹਨਾਂ ਦੀ ਪੰਜਾਬੀ ਕੀ ਹੋਏਗੀ, ਅਤੇ ਉਹਦੇ ਲਈ ਮੈਂ ਸੀਨੀਅਰਸ ਦੇ ਕੋਲੋਂ ਹੈਲਪ ਲੈਂਦੀ ਹਾਂ ਕਿ ਇਹਦਾ ਪੰਜਾਬੀ ਕੀ ਹੋਏਗੀ। ਅੱਛਾ, 5 ਮਿੰਟ ਮਜ਼ੀਦ ਸਾਨੂੰ ਤੁਸੀਂ ਦੇਣਾ, ਮੈਂ ਰਿਕੁਐਸਟ ਕਰਾਂਗੀ। ਅਸੀਂ ਕੋਈ ਸਵਾਲ ਜਵਾਬ ਹਾਜ਼ਰੀਨ 'ਚੋਂ ਕਿਸੇ ਨੂੰ ਕੋਈ ਸਵਾਲ ਕਰਨਾ ਹੋਵੇ ਤਾਂ ਜੀ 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 ਦੀ ਬਾਬਾ ਮਾਈਕ ਦਿਓ। ਮੇਰਾ ਸਵਾਲ ਅਲੀ ਉਸਮਾਨ ਬਾਜਵਾ ਤੋਂ ਹੈ। ਇਹਨਾਂ ਨੇ ਕਾਫੀ ਗੱਲ ਕੀਤੀ ਕਿ ਜਿਹੜੇ ਹੈ ਨੌਜਵਾਨਾਂ ਨੂੰ ਇਨਕਲੂਡ ਕਰਨਾ, ਅਤੇ ਮੇਰਾ ਕੁਐਸਚਨ ਹੈ ਕਿ ਇਹਨਾਂ ਦੇ ਸਾਰੇ ਲੋਕਾਂ ਦੇ ਕੋਲ ਇੱਕ ਮੋਬਾਈਲ ਹੈ, ਹਰ ਇੱਕ ਦੇ ਹੱਥ 'ਚ ਹੈ, ਪੂਰੀ ਦੁਨੀਆ ਨਾਲ ਇਹ ਜੁੜੇ ਹੋਏ ਨੇ। ਇਹਨਾਂ ਨੂੰ ਖੁਦ ਤੋਂ ਇਨੀਸ਼ੀਏਟਿਵ ਲੈ ਕੇ, ਜਦੋਂ ਇਹਨਾਂ ਨੂੰ ਲੱਗਦਾ ਹੈ ਕਿ ਆਈਸੋਲੇਟਿਡ ਨੇ, ਇਹਨਾਂ ਨੂੰ ਸੀਨੀਅਰ ਜਿਹੜੇ ਲੋਕ ਨੇ ਮੇਰੀ ਉਮਰ ਦੇ ਜਾਂ ਉਹ ਆਪਣੇ ਨਾਲ ਸ਼ਾਮਲ ਨਹੀਂ ਕਰ ਰਹੇ, ਐਕਸਕਲੂਡ ਕਰ ਰਹੇ ਯੰਗਰ ਜਨਰੇਸ਼ਨ ਨੂੰ, ਅਤੇ ਯੰਗਰ ਜਨਰੇਸ਼ਨ ਦੀ ਆਪਣੀ ਕੀ ਇਨੀਸ਼ੀਏਟਿਵ ਨੇ ਜਿਹੜੇ ਇਹਨਾਂ ਨੇ ਆਪੇ ਲੈ ਹੋਣ ਅਤੇ ਉਹਦੇ ਸਾਡੀ ਉਮਰ ਦੇ ਲੋਕਾਂ ਨੂੰ ਬੁਲਾਉਣ। ਕਿਆ ਮੇਰਾ ਜਿਹੜਾ ਕੁਐਸਚਨ ਹੈ ਉਹਦੀ ਪਿੱਛੇ ਉਹਦੀ ਗੱਲ ਹੈ ਕਿ ਕਿਆ ਸਾਡੀ ਯੰਗਰ ਜਨਰੇਸ਼ਨ ਇਹ ਸਮਝਦੀ ਹੈ ਕਿ ਇਹਨਾਂ ਨੇ ਖੁਦ ਕੀ ਕਰ ਲਿਆ, ਜਿਹੜਾ ਇਹਨਾਂ ਨੇ ਸਾਨੂੰ ਕੀ ਸਿਖਾਉਣਾ, ਜਾਂ ਅਸੀਂ ਇਹਨਾਂ ਕੋਲੋਂ ਕੀ ਸਿੱਖਣਾ, ਅਤੇ ਕਿਆ ਇਹ ਗੱਲ ਇਹਨਾਂ ਦੇ ਦਿਮਾਗ ਵਿੱਚ ਹੈ? ਮੇਰਾ ਬਸ ਇਹ ਸਵਾਲ ਹੈ ਇਹਨਾਂ ਤੋਂ। ਥੈਂਕ ਯੂ। ਇਸੇ ਹੀ ਸਵਾਲ ਦਾ ਇੱਕ ਮੈਂ ਐਡ ਕਰਦੇ ਹਾਂ ਇਸ ਸਵਾਲ ਦੇ ਅੰਦਰ, ਅਲੀ ਉਸਮਾਨ ਬਾਜਵਾ ਤੋਂ ਹੈ ਕਿ ਦੇਖੋ ਸਾਨੂੰ ਇਸ ਨੂੰ ਅਗਰ ਤੇ ਅਸੀਂ ਜ਼ਿੱਦ ਬਣਾ ਕੇ ਇਸ ਨੂੰ ਲੈ ਕੇ ਚੱਲਣਾ ਹੈ ਸੀਨੀਅਰਸ ਔਰ ਜੂਨੀਅਰਸ ਨੂੰ, ਤੇ ਕਿਆ ਪੰਜਾਬੀ ਮੂਵਮੈਂਟ ਜਾਂ ਦੁਨੀਆ ਦੀ ਕੋਈ ਇਸ ਤਰ੍ਹਾਂ ਦੀ ਤਹਿਰੀਕ ਉਹ ਕਾਮਯਾਬ ਹੁੰਦੀ ਹੈ ਕਿ ਅਸੀਂ ਆਪਣੇ ਰਵੱਈਆਂ ਤੋਂ ਉਸ ਨੂੰ ਜ਼ਿੱਦ ਬਣਾ ਦਈਏ? ਦੂਸਰਾ, ਜਦੋਂ ਅਸੀਂ ਜਜ਼ਬਾਤੀ ਹੁੰਦੇ ਹਾਂ ਤਾਂ ਅਸੀਂ ਕੁਝ ਐਸੀਆਂ ਗੱਲਾਂ ਕਰ ਜਾਂਦੇ ਹਾਂ ਜਿਹੜੀਆਂ ਕਿਸੇ ਦੇ ਇਨੀਸ਼ੀਏਟਿਵ ਵਾਸਤੇ ਉਹ ਠੀਕ ਨਹੀਂ ਹੁੰਦੀਆਂ। ਜਿਵੇਂ ਇਹਨਾਂ ਦੇ ਮੂੰਹੋਂ ਨਿਕਲਾ ਕਿ ਅਗਰ ਤੇ ਕੋਈ ਸ਼ਖਸ ਕਿਸੇ ਗੁਰਦੁਆਰੇ ਨੂੰ ਦਿੰਦਾ ਹੈ ਜਾਂ ਕਿਤੇ ਕੋਈ ਲੱਖ ਰੁਪਏ ਫੰਡ ਕਰ ਦਿੰਦਾ ਹੈ, 25 ਲੱਖ ਫੰਡ ਕਰ ਦਿੰਦਾ, ਹੁਣ ਇਹਨਾਂ ਦੇ ਮੂੰਹੋਂ ਸਲਿਪ ਆਫ ਟੰਗ ਹੈ, ਮੈਨੂੰ ਪਤਾ ਹੈ ਉਹਨਾਂ ਦੀ ਨੀਅਤ ਸ਼ੱਕ ਨਹੀਂ ਹੈ,
ਲੇਕਿਨ ਕਿਆ ਇਹਨਾਂ ਦੀ ਇਹ ਮੂੰਹੋਂ ਗੱਲ ਨਿਕਲੀ ਹੋਈ ਉਹ ਕੁਝ ਲੋਕਾਂ ਦੇ ਜ਼ਿਹਨੇ ਸਵਾਲ ਪੈਦਾ ਨਹੀਂ ਕਰੇਗੀ। ਸੋ ਸਾਨੂੰ ਕੰਟਰੋਲ ਲੈਂਗੁਏਜ ਨਹੀਂ ਰੱਖਣੀ ਚਾਹੀਦੀ ਜਦੋਂ ਅਸੀਂ ਸਟੇਜ ਤੇ ਬੈਠੇ ਹਾਂ। ਮੈਂ ਕੋਸ਼ਿਸ਼ ਕਰਨਾ ਇਸ ਗੱਲ ਦੀ ਵੀ ਜਵਾਬ ਦੇਣ ਦੀ, ਬਿਲਕੁਲ ਸਲਿੱਪ ਆਫ ਟੰਗ ਨਹੀਂ ਇਹਨੂੰ ਮੰਨਾਂਗਾ। ਮੈਂ ਅਰਜ਼ ਕੀਤਾ ਸੀ ਕਿ ਅਗਰ ਤੁਸੀਂ 13 ਲੱਖ ਹਾਕੀ ਨੂੰ ਦੇ ਰਹੇ ਹੋ ਜਾਂ ਕਿਸੇ ਵੀ ਹੋਰ ਸ਼ਹਿਰ ਨੂੰ ਦੇ ਰਹੇ ਹੋ, ਗੁਰਦੁਆਰੇ ਦਾ ਲਫ਼ਜ਼ ਮੈਂ ਤੇ ਸ਼ਾਇਦ ਘੱਟੋ ਘੱਟ ਨਹੀਂ ਇਸਤੇਮਾਲ ਕੀਤਾ। ਹਾਂ ਅੱਛਾ, ਮੈਂ ਕਹਿ ਰਿਹਾ ਸਾਂ ਜਿੱਥੇ ਕਾਨਫਰੰਸ ਨੂੰ ਜਾਂ ਹਾਕੀ ਨੂੰ, ਜਵਾਬ ਤੇ ਲੈ ਲਓ ਹੁਣ, ਤੁਸੀਂ ਚਲੇ ਗਏ ਹੋ, ਇਹੀ ਤੇ ਗੱਲ। ਸੀਨੀਅਰ ਸਵਾਲ ਕਰਕੇ ਚਲੇ ਜਾਂਦੇ ਨੇ ਜੂਨੀਅਰ ਦਾ। ਤੇ ਅੱਛਾ, ਮੈਂ ਅਰਜ਼ ਕੀਤਾ ਸੀ ਕਿ ਜਿੱਥੇ ਤੁਸੀਂ ਹਾਕੀ ਨੂੰ ਕਾਨਫਰੰਸ ਨੂੰ ਦੇ ਰਹੇ ਹੋ ਉੱਥੇ ਹੀ, ਜਿੱਥੇ ਦੇ ਰਹੇ ਹੋ ਉੱਥੇ ਹੀ 30% ਉਸੇ ਹੀ ਪੈਸੇ ਵਿੱਚੋਂ ਨੌਜਵਾਨਾਂ ਦਾ ਐਸਾ ਪਲੇਟਫਾਰਮ ਬਣਾਉਣ ਲਈ ਆਪ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਕਿੱਥੇ ਪਲੇਟਫਾਰਮ ਬਣਾਉਣਾ ਔਰ ਕਿਹੜੇ ਨੌਜਵਾਨਾਂ ਨੂੰ ਜੋੜਨਾ। ਉਹ ਵੀ ਕੋਈ ਡਿਕਟੇਸ਼ਨ ਨਹੀਂ ਹੈ। ਨੰਬਰ 2, ਆਡਾ ਲਾਉਣ ਦੀ ਤੇ ਗੱਲ ਹੀ ਨਹੀਂ। ਮੈਂ ਤੇ ਵਿੱਚ ਇੱਕ ਬੜਾ ਨਾਰਮਲ ਜਿਹਾ ਇੱਕ ਸਤਰ ਵੀ ਬੋਲੀ ਹੈ ਕਿ ਸਾਨੂੰ ਕੋਲ ਬਿਠਾਓ, ਸਾਡੇ ਕੋਲੋਂ ਗਲਤੀ ਵੀ ਹੋਏਗੀ ਤੇ ਸਾਨੂੰ ਉਸ ਟਾਈਮ ਜੂਨੀਅਰ ਮੰਨ ਕੇ ਕਹਿਣਾ ਕਿ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਾਲ ਲੈ ਕੇ ਟੁਰਨ ਦਾ ਮੈਂ ਲਫ਼ਜ਼ ਇਸਤੇਮਾਲ ਕੀਤਾ ਸੀ ਕਿ ਅਗਰ ਸਾਡੇ ਕੋਲ ਕੋਈ ਗਲਤੀ ਹੋਵੇ ਤਾਂ ਸਾਨੂੰ ਇਹ ਦੱਸਣਾ ਕਿ ਤੂੰ ਇਸ ਥਾਂ ਤੇ ਬੇਟਾ ਜਾਂ ਬੇਟੀ ਗਲਤ ਹੈ। ਨੰਬਰ 2, ਸਾਡੇ ਕੋਲ ਇਹ ਗਲਤੀਆਂ ਹੋਈਆਂ ਨੇ, ਤੁਸੀਂ ਨਾ ਕਰਨਾ। ਮੈਂ ਤਾਂ ਜੁੜਨ ਦੀ ਹੀ ਗੱਲ ਕੀਤੀ ਸੀ, ਇੱਕਦਮ ਆਡਾ ਬਣਾ ਲਿਆ ਗਿਆ। ਮੈਂ ਤਾਂ ਉਹ ਨਹੀਂ ਚਾਹੁੰਦਾ, ਨਾ ਮੈਂ ਇਹ ਗੱਲ ਕੀਤੀ ਹੈ, ਮੇਰਾ ਉਹ ਮਤਲਬ ਨੈਰੇਟਿਵ ਨਹੀਂ ਸੀ। ਮੇਰਾ ਜੀ ਇਕਰਾ ਜੀ ਤੁਹਾਡੇ ਕੋਲ ਸਵਾਲ ਆ ਕਿ ਜਿੱਦਾਂ ਕਿ ਆਪਾਂ ਯੂਨੀਵਰਸਿਟੀਆਂ ਕਾਲਜਾਂ ਦੀਆਂ ਕੁੜੀਆਂ ਵੀ ਬੁਲਾਈਆਂ, ਤੁਸੀਂ ਚੁਗੇ ਇੱਕ ਫੀਮੇਲ ਜੇ ਯੰਗ ਵੀ ਜੇ, ਮੈਂ ਕੱਲ੍ਹ ਵੀ ਵੇਖਿਆ ਕਿ ਸਾਡੀਆਂ ਛੋਟੀਆਂ ਭੈਣਾਂ ਵੀ ਯੂਨੀਵਰਸਿਟੀ ਦੀਆਂ ਆਈਆਂ ਨੇ। ਉਹਨਾਂ 'ਚ ਇੱਕ ਚੀਜ਼ ਮੈਨੂੰ ਬੜੀ ਅਜੀਬ ਲੱਗੀ ਆ, ਮਤਲਬ ਇੱਕ ਕੁੜੀ ਹੋਣ ਦੇ ਨਾਤੇ ਤੁਹਾਡੇ ਕੋਲ ਪੁੱਛਣਾ ਚਾਹ ਰਿਹਾ ਹੈ ਕਿ ਇੱਥੇ ਉਹ ਪੰਜਾਬੀ ਕਾਨਫਰੰਸ 'ਚ ਆ ਕੇ ਉਰਦੂ ਬੋਲਣ ਦੀਆਂ ਹੈ, ਬੋਲਦੀਆਂ ਉਰਦੂ ਬੋਲੋ, ਮੁੜ ਕੇ ਨਾ ਘਰਾਂ ਜਾ ਕੇ ਸਟੇਟਸ ਲਾ ਲੈਣੇ ਹੁੰਦੇ ਆ ਕਿ ਜੱਟੀ ਗੱਡੀ ਵੇਖ ਕਰਦੀ ਨਾ ਪਿਆਰ ਵੇ, ਮਤਲਬ ਪੰਜਾਬੀ ਗੀਤਾਂ ਤੇ ਫਿਰ ਭੈਣੋ ਤੁਸੀਂ ਲਾਓ ਮੇਦੀਆਂ ਸਿੱਧੀਆਂ ਗਜ਼ਲਾਂ। ਦੇਖੋ ਨਾ ਕਿ ਜੱਟੀ ਫਿਰ ਪੰਜਾਬੀ 'ਚ ਕਿਉਂ ਪਿਆਰ ਕਰਦੀ, ਜੱਟੀ ਉਰਦੂ 'ਚ ਪਿਆਰ ਕਰ ਲੇ ਕਿ ਹਮਾਰੇ ਸ਼ਹਿਰ में तुम आए मेदी सिद्धी गज़लां। ਸੋ ਕੋਈ ਨਹੀਂ, ਸਾਡੀਆਂ ਛੋਟੀਆਂ ਭੈਣਾਂ ਨੇ ਬੈਠੀਆਂ ਨੇ ਪਿੱਛੇ, ਹਾਲਾਂਕਿ ਪੰਜਾਬੀਆਂ ਦੀਆਂ ਧੀਆਂ ਨੇ, ਇਹਨਾਂ ਦੇ ਮਾਪੇ ਵੀ ਪੰਜਾਬੀ ਨੇ। ਔਰ ਸੱਚੀ ਗੱਲ ਹੈ, ਇੱਕ ਛੋਟੀ ਜਿਹੀ ਤੁਹਾਡੇ ਕੋਲ ਸਵਾਲ ਆ। ਇੱਕ ਮਿੰਟ ਮੈਡਮ, ਇੱਕ ਮਿੰਟ ਮੈਨੂੰ ਇਹ ਗੱਲ ਦੱਸ ਦਿਓ ਕਿ ਸਾਡੀਆਂ ਭੈਣਾਂ, ਸਾਡੇ ਮੇਰੇ ਭਾਂਜੇ ਨੇ, ਉਹਦੀ ਮਾਂ ਉਹਨਾਂ ਨਾਲ ਉਰਦੂ ਬੋਲਦੀ ਆ, ਉਹਨਾਂ ਦੀ ਤਾਂ ਮਾਂ ਬੋਲੀ ਆਪੇ ਉਰਦੂ ਹੋ ਗਈ, ਉਹਨਾਂ ਦੀ ਮਾਂ ਬੋਲੀ ਕਿੱਦਾਂ ਪੰਜਾਬੀ ਹੋਈ? ਇਹਦਾ ਫਿਰ ਇੱਕ ਪਲੀਜ਼ ਐਕਸਪਲੇਨ ਕਰਿਓ। ਅਗਲੀ ਕਾਨਫਰੰਸ 'ਚ ਤੁਹਾਨੂੰ ਅਲੱਗ ਐਨਾਲਿਸਟ ਬੁਲਾਵਾਂਗੇ ਤੇ ਅਸੀਂ ਚਾਹੁੰਦੇ ਹਾਂ ਕਿ ਕਮੈਂਟ ਦੀ ਬਜਾਏ ਸਵਾਲ ਕੀਤਾ ਜਾਏ। ਬਸ ਹਾਂਜੀ, ਇਹ ਤਾਂ ਤੁਸੀਂ ਕਮੈਂਟ ਕੀਤਾ ਹੈ ਔਰ ਇਹਦਾ ਜਵਾਬ ਵੀ ਤੁਸੀਂ ਆਪ ਹੀ ਦੇ ਦਿੱਤਾ ਹੈ ਕਿ ਕੁੜੀਆਂ ਨੂੰ ਕਹੋ ਕਿ ਉਰਦੂ ਬੋਲ ਲੈਣ ਤੇ ਆਪਣੀ ਮਾਂ ਬੋਲੀ ਨੂੰ ਵੀ ਉਰਦੂ ਹੀ ਬਣਾ ਲੈਣ। ਅਸੀਂ ਜਿਹੜੇ ਨੌਜਵਾਨ ਐਕਟਿਵਿਸਟ ਹੈਗੇ ਨੇ, ਅਸੀਂ ਇਸ ਲਈ ਹੀ ਸਟਰਗਲ ਕਰ ਰਹੇ ਹਾਂ ਕਿ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਆਪਣੇ ਨਾਲ ਜੁੜੇ ਹੋਏ ਲੋਕਾਂ ਨੂੰ ਪੰਜਾਬੀ ਦੇ ਨਾਲ ਜੋੜੀਏ ਔਰ ਜ਼ਿਆਦਾ ਤੋਂ ਜ਼ਿਆਦਾ ਪੰਜਾਬੀ ਐਕਟਿਵਿਜ਼ਮ, ਪੰਜਾਬੀ ਥੀਏਟਰ, ਪੰਜਾਬੀ ਗੀਤ ਤੇ ਪੰਜਾਬੀ ਸਾਰੇ ਮੀਡੀਅਮ ਇਸਤੇਮਾਲ ਕਰਕੇ ਸਾਰੇ ਮੀਡੀਅਮ ਇਸਤੇਮਾਲ ਕਰਦੇ ਹੋਏ ਆ ਪੰਜਾਬੀ ਦੀ। ਦੀਪ ਸਾਹਿਬ ਦਾ ਸਵਾਲ ਸ਼ਾਇਦ ਵਿੱਚ ਕਿਤੇ ਖੁੰਝ ਗਿਆ, ਕਿਤੇ ਰਹਿ ਗਿਆ। ਮੈਂ ਉਹ ਜਿਹੜਾ ਤੁਸੀਂ ਜ਼ਿਕਰ ਕੀਤਾ ਸੀ ਨੌਜਵਾਨਾਂ ਨੇ ਆਪ ਹੀ ਕੀ ਕੀਤਾ, ਮੋਬਾਈਲ ਦੇ ਨਾਲ ਕੀਤਾ ਜਾਂ ਨਹੀਂ ਕੀਤਾ, ਮੈਂ ਜ਼ਿਕਰ ਕੀਤਾ ਸੀ ਕਿ ਸਟੂਡੈਂਟ ਕਾਉਂਸਲਸ ਜਿਹੜੀਆਂ ਬਣਾਈਆਂ ਨੇ ਨੌਜਵਾਨਾਂ ਦੀ ਆਪਣੀ ਜ਼ਾਤੀ ਇੱਕ ਤੇ ਐਫਰਟ ਹੈ। ਨੰਬਰ 2, ਦਿਨ ਰਾਤ ਅਸੀਂ ਕੀ ਕਰ ਰਹੇ ਹੁੰਦੇ ਆ ਕਿ ਟਵਿੱਟਰ ਨਾਂ ਦੀ ਇੱਕ ਬਲਾ ਹੈ ਜਿਹੜੀ ਕਿ ਵਾਕਈ ਪਾਵਰਫੁਲ ਹੈ। ਉੱਥੇ ਪੋਲੀਟੀਸ਼ੀਅਨਸ ਹੁੰਦੇ ਨੇ, ਉੱਥੇ ਬਿਊਰੋਕਰੇਟਸ ਹੁੰਦੇ ਨੇ, ਉੱਥੇ ਬਹੁਤ ਵੱਡੀਆਂ ਸ਼ਖਸੀਅਤ ਹੁੰਦੀਆਂ ਨੇ, ਉੱਥੇ ਅਸੀਂ ਦਿਨ ਰਾਤ ਸਪੇਸਿਸ ਕਰ ਰਹੇ ਹੁੰਦੇ ਹਾਂ ਸਮਹਾਓ, ਔਰ ਉਹ 'ਚ ਸੀਨੀਅਰਸ ਵੀ ਹੁੰਦੇ ਨੇ, ਜੂਨੀਅਰਸ ਵੀ ਹੁੰਦੇ ਨੇ। ਅੱਛਾ, ਅਦਬ ਦੀ ਦੁਨੀਆ ਦੇ ਵਿੱਚ ਇਸ ਸਾਲ ਕੋਸ਼ਿਸ਼ ਕੀਤੀ ਐਜ਼ ਅ ਜਨਰਲ ਸੈਕਟਰੀ ਪੰਜਾਬੀ ਸੰਗਤ ਪਾਕਿਸਤਾਨ ਨੂੰ ਚਲਾਉਣ ਦੀ। ਉਹਦੇ ਨਾਲ ਇੱਕ ਹੋਰ ਇhtisham ਕਾਜ਼ਮ ਇੱਥੇ ਬੈਠੇ ਨੇ, ਉਹ ਵੀ ਨੌਜਵਾਨ ਸਨ, ਅੱਗੋਂ ਵੀ ਆਉਂਦੇ ਰਹਿਣਗੇ। ਅੱਛਾ, ਉਹ ਤੇ ਅਦਬ ਦਾ ਪੱਖ ਹੋ ਗਿਆ। ਸਟੂਡੈਂਟ ਪੋਲੀਟਿਕਸ ਦੀ ਗੱਲ ਮੈਂ ਕਰ ਦਿੱਤੀ, ਸੋਸ਼ਲ ਮੀਡੀਆ ਦੀ ਕਰ ਦਿੱਤੀ, ਲੇਕਿਨ ਸਮਹਾਓ ਉਹ ਸਾਰੇ ਪਲੇਟਫਾਰਮਸ ਤੋਂ ਬਾਅਦ ਕਾਨਫਰੰਸ ਆਉਂਦੀ ਹੈ ਜਿਹਦਾ ਆਪਣਾ ਇੱਕ ਥਾਂ ਹੈ, ਉਹਦਾ ਆਪਣਾ ਇੱਕ ਵਕਤ ਹੈ, ਉਹਦੀ ਇੱਕ ਤਾਕਤ ਹੈ। ਉੱਥੇ ਵੀ ਅਗਰ ਤੁਸੀਂ ਨੌਜਵਾਨ ਨੂੰ ਥਾਂ ਦੇਵੋਗੇ ਤਾਂ ਉਹਦਾ ਪਿਛਲਾ ਕੀਤਾ ਕਰਾਇਆ ਇੱਥੋਂ ਤੱਕ ਪਹੁੰਚੇਗਾ। ਮੈਨੂੰ ਅੱਜ ਅਗਰ ਇਹ ਮਾਈਕ ਨਾ ਮਿਲਦਾ ਤਾਂ ਮੈਂ ਗੱਲਾਂ ਕਰ ਹੀ ਨਹੀਂ ਸਕਦਾ। ਇਹ ਸਵਾਲ ਹੈ ਕਿ ਮੇਰੇ ਵਰਗੇ ਹੋਰ ਦੋਸਤਾਂ ਨੂੰ ਇਹ ਮਾਈਕ ਇੰਜ ਦੀਆਂ ਕਾਨਫਰੰਸਾਂ ਜਿੱਥੇ ਵੀ ਹੋ ਰਹੀਆਂ ਨੇ ਦਿਓ, ਉਹਨਾਂ ਦੇ ਮਸਾਇਲ ਸੁਣੋਗੇ ਤੇ ਸ਼ਾਇਦ ਉਹ ਹੱਲ ਕਰਨ ਨਾਲ ਵੀ ਜਾਓਗੇ, ਔਰ ਜੋ ਕੁਝ ਤੁਹਾਡੇ ਕੋਲ ਐਕਸਪੀਰੀਅੰਸ ਹੈ ਉਹ ਸਾਨੂੰ ਦੱਸੋਗੇ ਤੇ ਅਸੀਂ ਸਿੱਖ ਸਕਾਂਗੇ ਔਰ ਬਿਹਤਰ ਤਰੀਕੇ ਨਾਲ ਅੱਗੇ ਚੱਲ ਸਕਾਂਗੇ। ਆਡਾ ਤੇ ਨਾ ਕਦੇ ਬਣਾਇਆ, ਪੰਜਾਬੀਆਂ ਦਾ ਵੈਸੇ ਦਿਲ ਕਰਦਾ ਆਡਾ ਬਣਾ ਲੈਣ ਤੇ, ਉਹ ਇੱਕ ਅਲੱਗਾ ਚੀਜ਼ ਹੈ, ਲੇਕਿਨ ਮੈਂ ਪਿਆਰ ਮੁਹੱਬਤ ਦੀ ਕੋਸ਼ਿਸ਼ ਕਰਨਾ। ਆਡੇ ਵਾਲਾ ਕੋਈ ਬਿਲਕੁਲ ਮਾਮਲਾ ਨਹੀਂ। ਆਈ ਕੰਸੀਡਰ ਮਾਈ ਸੈਲਫ ਐਜ਼ ਅ ਜੂਨੀਅਰ, ਆਈ ਐਮ ਅ ਜੂਨੀਅਰ, ਲੇਕਿਨ ਥੋੜੀ ਜਿਹੀ ਸਪੇਸ ਦਿਓ ਨੌਜਵਾਨਾਂ ਨੂੰ। ਹਾਂਜੀ ਬਾਜਵਾ ਸਾਹਿਬ, ਇੱਕ ਗੱਲ। ਹਾਂਜੀ ਬਾਜਵਾ ਸਾਹਿਬ ਜੀ, ਇੱਕ ਤਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦੇਣੀਆਂ। ਇੱਕ ਤੁਹਾਡੀ ਪੰਜਾਬੀ ਬੋਲੀ ਸਾਨੂੰ ਬਹੁਤ ਪਸੰਦ ਆਈ, ਖਾਸ ਕਰਕੇ ਬੇਟੀ ਦਾ ਨਾਂ ਨਹੀਂ ਮੈਨੂੰ ਹੁਣ ਸਮਝ ਆ ਰਿਹਾ, ਇਕਰਾਪ੍ਰੀਤ। ਹਾਂਜੀ, ਇਹਦੀ ਪੰਜਾਬੀ ਤਾਂ ਇੰਨੀ ਵਧੀਆ ਲੱਗੀ ਸਾਨੂੰ, ਬਹੁਤ ਹੀ ਜ਼ਿਆਦਾ।
ਅਸੀਂ ਇਹੀ ਬੇਨਤੀ ਕਰਾਂਗੇ ਵੀ ਜੇ ਸਾਰੇ ਬੱਚੇ ਇਦਾਂ ਪੰਜਾਬੀ ਬੋਲਣ ਤੇ ਪੰਜਾਬ ਆਪਣਾ ਇੱਕ ਹੈ ਹੀ ਹੈ ਤੇ ਉਦੋਂ ਵੀ ਜ਼ਿਆਦਾ ਤਾਕਤ ਮਿਲ ਜਾਊਗੀ। ਅਸੀਂ ਤੀਜੇ ਪੰਜਾਬ 'ਚ ਬੈਠੇ ਆ ਕੈਨੇਡਾ ਦੇ ਵਿੱਚ। ਕੈਨੇਡਾ ਦੇ ਵਿੱਚ ਵੀ ਬੱਚੇ ਜਿਹੜੇ ਪੰਜਾਬੀ ਬੋਲਦੇ ਅਸੀਂ ਉਹਨਾਂ ਦਾ ਮਾਣ ਸਨਮਾਨ ਕਰਦੇ ਹਾਂ। ਮੈਂ ਬੇਨਤੀ ਕਰੂੰਗਾ ਵੀ ਅਸੀਂ ਕਾਨਫਰੰਸ ਕਰਾ ਰਹੇ ਹਾਂ ਜੂਨ ਦੇ ਵਿੱਚ, ਜੂਨ ਜਾਂ ਜੁਲਾਈ ਦੇ ਵਿੱਚ। ਜਿਹੜਾ ਤੁਸੀਂ ਕੀਤਾ ਸੀ ਨਾ, ਤੁਹਾਡੇ ਕੁਐਸਚਨ ਦਾ ਆਨਸਰ ਦੇ ਰਿਹਾ ਵੀ ਬੱਚਿਆਂ ਨੂੰ ਕਿਉਂ ਨਹੀਂ ਵਿੱਚ ਲੈ ਕੇ ਜਾਂਦੇ। ਸਾਡੀ ਕੋਸ਼ਿਸ਼ ਹੋਊਗੀ ਜਿੰਨੇ ਵੀ ਬੱਚੇ ਪੰਜਾਬੀ ਦੇ ਵਧੀਆ ਬੋਲਣਗੇ ਜਾਂ ਵਧੀਆ ਲਿਖਣਗੇ, ਲੇਖਕ ਹੋਣਗੇ, ਉਹ ਆਪਣੀਆਂ ਲੇਖਣੀਆਂ ਭੇਜਣ, ਅਸੀਂ ਤੁਹਾਨੂੰ ਨੰਬਰ ਦੇਵਾਂਗੇ, ਅਸੀਂ ਉਹਨਾਂ ਨੂੰ ਬੁਲਾਵਾਂਗੇ। ਇਹ ਤੁਹਾਡੇ ਨਾਲ ਵਾਅਦਾ ਰਿਹਾ। ਸਾਡੀ ਕੋਸ਼ਿਸ਼ ਹੋਊਗੀ ਪਾਕਿਸਤਾਨ ਤੋਂ ਵੱਧ ਸਾਡੇ ਇੰਡੀਆ ਦੇ ਵਿੱਚੋਂ ਹਰ ਸਾਲ 25 ਜਾਂ 30 ਮੈਂਬਰ ਜਾਂਦੇ ਆ ਕਾਨਫਰੰਸ ਅਟੈਂਡ ਕਰਨ ਵਾਸਤੇ। ਪਿਛਲੇ ਸਾਲ ਅਸੀਂ ਬਾਬਾ ਨਜ਼ਮੀ ਜੀ ਸਾਡੇ ਕੋਲ ਜਾ ਕੇ ਆਏ ਆ, 2 ਕਾਨਫਰੰਸਾਂ ਇਹਨਾਂ ਨੇ ਅਟੈਂਡ ਕੀਤੀਆਂ। ਇਹਨਾਂ ਨੂੰ ਪਤਾ ਵੀ ਅਸੀਂ ਜੋ ਉੱਥੇ ਕੰਮ ਕਰ ਰਹੇ ਹਾਂ ਬਹੁਤ ਵਧੀਆ ਪੰਜਾਬੀਅਤ ਵਾਸਤੇ ਕਰ ਰਹੇ ਹਾਂ। ਅਸੀਂ ਚਾਹੁੰਦੇ ਆ ਵੀ ਨੌਜਵਾਨ ਪੀੜ੍ਹੀ ਅਸੀਂ ਵੀ ਅੰਡਰ 40 ਇੱਥੋਂ ਲੈ ਕੇ ਜਾਵਾਂਗੇ ਜਿਹੜੇ ਬੱਚੇ ਤੁਹਾਡੇ ਹੋਣਗੇ। ਮੈਨੂੰ ਨਹੀਂ ਪਤਾ ਵੀ ਤੁਹਾਡੀ ਏਜ ਕਿਤੇ 40 ਤੋਂ ਉੱਤੇ ਨਾ ਵੱਧ ਚਲੀ ਗਈ ਹੋਵੇ। नहीं ये हल्ले सिर्फ ਮੇਰੀ ਉਮਰ ਦਾ ਹੀ ਰੌਲਾ ਪੈ ਗਿਆ। ਮੈਨੂੰ ਬੱਚਾ ਕਹਿ ਰਹੀਆਂ ਸਨ ਸਾਡੀਆਂ ਹੋਸਟ, ਤੁਸੀਂ 40 ਤੋਂ ਉੱਤੇ ਲੈ ਗਏ। ਨਹੀਂ ਬਹੁਤ ਛੋਟੇ। ਔਰ ਤੁਹਾਨੂੰ ਪਤਾ ਹੈ ਕੁੜੀਆਂ 25 ਤੋਂ ਉੱਤੇ ਨਹੀਂ ਜਾਂਦੀਆਂ। ਨਹੀਂ, ਅਸੀਂ ਉਹੀ ਕਹਿੰਦੇ ਆ ਵੀ ਇਹਨੂੰ ਬੇਟੀ ਦਾ ਉਮਰ ਪੁੱਛਣ ਦੀ ਲੋੜ ਨਹੀਂ ਗੀ। अच्छा बहुत शुक्रिया सर। ਅਸੀਂ ਤੁਹਾਡੇ ਨਾਲ ਪ੍ਰੋਮਿਸ ਕਰਦੇ ਆ, ਬਾਬਾ ਨਾਜ਼ਮੀ ਕੋਲੋਂ ਮੇਰਾ ਨੰਬਰ ਜਦੋਂ ਮਰਜ਼ੀ ਲੈ ਲਓ, ਆਪਣਾ ਅਹਿਮਦ ਭਾਈ ਕੋਲੋਂ, ਇਹਦੇ ਕੋਲੋਂ ਵੀ ਲੈ ਸਕਦੇ ਆ। ਅਸੀਂ ਬਾਬਾ ਜੀ ਬੋਲ ਦੱਸਦੇ ਆ। ਪਿਛਲੇ ਅੱਜ 2 ਮਹੀਨੇ ਪਹਿਲੇ ਹੋ ਕੇ ਆਇਆ। ਇਹੋ ਹੀ ਸਵਾਲ ਮੈਂ ਉੱਥੇ ਕੀਤਾ ਸੀ ਕਿ ਜਿੰਨੇ ਰਿਟਾਇਰ ਸਾਡੇ ਉੱਥੇ ਪੰਜਾਬੀ ਨੇ ਨਾ 60 ਤੋਂ ਬਾਅਦ ਉਸ ਫੰਕਸ਼ਨਾਂ ਦੇ ਵਿੱਚ ਉਹੀ ਨਜ਼ਰ ਆਉਂਦੇ ਨੇ, ਔਰ ਸਾਡੇ ਜਿਹੜੇ 30% ਨੌਜਵਾਨ ਨੇ 35 30 40 ਉਹ ਕੋਈ ਨਹੀਂ ਨਜ਼ਰ ਆਉਂਦਾ। ਲੇਕਿਨ ਉਹਦੀ ਨਿਸਬਤ ਪਾਕਿਸਤਾਨ ਦੇ ਜਿਹੜੇ ਨੌਜਵਾਨ ਨੇ ਉੱਥੋਂ ਨਾਲੋਂ ਇੱਥੇ ਜ਼ਿਆਦਾ ਨਜ਼ਰ ਆਉਂਦੇ ਨੇ। ਇਸ ਵੇਲੇ ਪਾਕਿਸਤਾਨ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸਾਡੀ ਪੰਜਾਬੀ ਤਹਿਰੀਕ ਦੇ ਵਿੱਚ ਬਜ਼ੁਰਗਾਂ ਨਾਲੋਂ ਸਾਡੇ ਨੌਜਵਾਨ ਜ਼ਿਆਦਾ ਨੇ, ਔਰ ਨਹੀਂ ਤੇ ਲਿਖ ਕੇ ਵੇਖ ਲਓ, ਬਾਹਰ ਵੱਖਰੇ ਕਰਕੇ ਵੇਖ ਲਓ। ਇਹ ਮੇਰਾ ਵਾਅਦਾ ਹੈ ਕਿ ਬਹੁਤ ਸ਼ੁਕਰੀਆ ਸਰ, ਬੜੀ ਮਿਹਰਬਾਨੀ। ਸੈਸ਼ਨ ਸਾਡਾ ਅੱਛਾ ਸਰਦਾਰ ਜੀ ਗੱਲ ਕਰਨਾ ਚਾਹ ਰਹੇ ਜੀ, ਪਲੀਜ਼। ਹਾਂਜੀ ਹਾਂਜੀ। ਮੇਰਾ ਨਾਮ ਅਮਰਜੀਤ ਸਿੰਘ ਚੌਬਦਾਰ UK ਤੋਂ। ਮੈਂ ਟ੍ਰੇਡ ਯੂਨੀਅਨ ਐਕਟਿਵਿਸਟ, ਹਿਊਮਨ ਰਾਈਟਸ ਐਕਟਿਵਿਸਟ। ਸਾਡੇ ਮੁਲਕ ਵਿੱਚ ਕਿਹੜੇ ਬੱਚਾ 30 ਸਾਲ ਦੇ ਥੱਲੇ ਹੁੰਦਾ ਹੈ ਨਾ, ਉਹ ਕੋਈ ਕਾਨਫਰੰਸ ਹੋਵੇ, ਕੋਈ ਵੱਡੀ ਮੀਟਿੰਗ ਹੋਵੇ, ਉਹਨੂੰ ਹਿੱਸਾ ਦਿੱਤਾ ਜਾਂਦਾ ਹੈ। ਤੇ ਉੱਥੋਂ ਤੁਸੀਂ ਸਟਾਰਟ ਕਰੋ। ਕਿਉਂ? ਜੇ ਤੁਹਾਡੀ ਗੱਲ ਸਹੀ ਹੈ ਤੇ ਤੁਸੀਂ ਨੌਜਵਾਨੋਂ ਪਿੱਛੇ ਰਹਿਣ ਦੋਗੇ, ਅੱਗੋਂ ਕੌਣ ਜਾਏਗਾ? ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ ਸਰ। ਸਰ ਵੀ ਹੱਥ ਖੜਾ ਕਰ ਰਹੇ ਨੇ, ਪਲੀਜ਼ ਸਰ ਇੱਧਰ, ਇਹਨਾਂ ਨੇ ਵੀ ਕੋਈ ਗੱਲ ਕਰਨੀ, ਪਲੀਜ਼। ਹਾਂਜੀ, ਸਤਿ ਸ੍ਰੀ ਅਕਾਲ, ਸਲਾਮ ਉਹ ਵਾਲੇਕਮ। ਪਿੱਛੇ ਇੱਕ ਨੌਜਵਾਨ ਵੀ ਖੜਾ ਹੈ। ਸਤਿ ਸ੍ਰੀ ਅਕਾਲ, ਸਲਾਮ ਵਾਲੇਕਮ। ਵਾਲੇਕੁਮ ਅਸਲਾਮ। ਮੈਂ ਧੰਨ ਭਾਗ ਸਮਝਦਾ ਅੱਲਾਹ ਤਾਲਾ, ਧੰਨਵਾਦ। ਮੈਂ 1986 ਤੋਂ ਲਗਾਤਾਰ ਟਾਈਮ ਟੂ ਟਾਈਮ ਮੌਕਾ ਮਿਲਦਾ, ਖੁੰਝੀ ਦਾ ਨਹੀਂ ਆਈਦਾ। ਮੇਰਾ 14ਵਾਂ ਚੱਕਰ ਹੈ। ਆਪਣਾ ਨਾਮ ਦੱਸੋ। ਨਾਮ ਪਟਿਆਲੇ ਤੋਂ, ਰਾਈਟਰ GB ਸਿੰਘ ਪੰਮੀ ਪਟਿਆਲੇ ਦੇ ਨਾਂ ਤੋਂ। 3 ਕਿਤਾਬਾਂ ਲਿਖ ਚੁੱਕੇ ਹਾਂ। ਵਾਰਤਕ ਪਾਕਿਸਤਾਨ ਦੇ ਸਫ਼ਰਨਾਮੇ ਦੀ ਕਿਤਾਬ ਤਾਜ਼ਾ ਲਿਖੀ ਹੈ। ਸਵਾਲ ਇਹ ਵੇ ਮੇਰਾ ਵੀ ਮੈਂ 3 ਪੰਜਾਬਾਂ 'ਚ ਇਹ ਇੱਧਰੋਂ ਹੀ ਗਏ ਆ, ਰਾਹ ਵਾਲੀ ਗੁਜਰਾਂ ਵਾਲੇ, ਉੱਧਰ ਬੱਚੇ ਕੈਨੇਡਾ PR। ਚੰਗੀ ਗੱਲ ਹੈ, ਸਾਨੂੰ ਇਹ ਵੇ ਸੁਨੇਹਾ ਦੇਣ ਦੀ, ਜਿਹੜਾ ਅਸਲੀ ਸੁਨੇਹਾ ਦੇਣਾ ਉਹ ਦਿੱਤਾ ਨਹੀਂ ਜਾ ਰਿਹਾ। ਮੈਂ ਕੱਲ੍ਹ ਦਾ ਆਇਆ, ਮਾਫ ਕਰਨਾ। ਸੁਨੇਹਾ ਇਹ ਵੇ ਅਸੀਂ ਖੁੱਲ੍ਹੇ ਮਨ ਨਾਲ ਸ਼ਾਹਮੁਖੀ ਜਿਹਨੂੰ ਕਿਹਾ ਜਾਂਦਾ ਸਿੱਖੀਏ, ਤੇ ਤੁਸੀਂ ਗੁਰਮੁਖੀ ਸਿੱਖੋ। ਇਹਦੇ ਨਾਲ ਇੱਕਦਮ ਹੋਰ ਜ਼ਿਆਦਾ ਹਲਾਰਾ ਮਿਲੇਗਾ। ਅਸੀਂ ਮਿਹਨਤੀ ਕੋਈ ਨਹੀਂ, ਤੁਸੀਂ ਲੱਕੀ ਹੋ। ਮੈਂ ਅੱਜ ਮੈਨੂੰ ਤੁਹਾਡੇ ਇੱਧਰ ਵੱਧ ਵਿਅਕਤੀ ਮਿਲ ਰਹੇ ਜਿਹੜੇ ਗੁਰਮੁਖੀ ਸਿੱਖ ਚੁੱਕੇ ਨੇ, ਲੇਕਿਨ ਮੈਂ ਸ਼ਾਹਮੁਖੀ ਦੀਆਂ ਕਲਾਸਾਂ ਵਿੱਚ ਜਾਂਦਾ, ਮੈਨੂੰ ਭਾਸ਼ਾ ਭਾਗ ਪਟਿਆਲੇ ਬਜ਼ੁਰਗ ਹੀ ਮਿਲਦੇ ਨੇ। ਅਸੀਂ ਮਾਫ ਕਰਨਾ, ਮੈਂ ਮਾਫੀ ਮੰਗਣਾ, ਅਸੀਂ ਲੋਕ ਉਨੀ ਸ਼ਾਹਮੁਖੀ ਨਹੀਂ ਸਿੱਖਣ ਜਾ ਰਹੇ ਜਿੰਨਾ ਤੁਸੀਂ ਲੋਕ ਗੁਰਮੁਖੀ ਵੱਲ ਵੱਧ ਰਹੇ ਹੋ। ਕਿਆ ਬਾਤ। ਕੋਈ ਗਲਤੀ ਗੱਲ ਹੋ ਗਈ ਹੋਵੇ ਉਹਦੀ ਮਾਫੀ ਮੰਗਣਾ। ਬਿਲਕੁਲ। ਗਵਰਨਮੈਂਟ ਕਾਲਜ, ਬਹੁਤ ਵਧੀਆ। ਗਵਰਨਮੈਂਟ ਕਾਲਜ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ, ਲਾਹੌਰ ਕਾਲਜ ਫॉर ਵਿਮਨ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਡਿਪਾਰਟਮੈਂਟ ਵਿੱਚ ਗੁਰਮੁਖੀ ਲਾਜ਼ਮੀ ਹੈ। ਅਗਰ ਤੁਸੀਂ ਪੰਜਾਬੀ ਪੜ੍ਹ ਰਹੇ ਹੋ, ਇਹ ਇਨਫੋਰਮੇਸ਼ਨ ਵੀ ਮੇਰੇ ਖਿਆਲ ਜ਼ਰੂਰੀ ਸੀ ਦੇਣੀ। ਕਾਫੀ ਦੋਸਤਾਂ ਨੂੰ ਨਹੀਂ ਸੀ ਪਤਾ ਕਿ ਅਸੀਂ ਤੇ ਸਿਲੇਬਸ ਵਿੱਚ ਗੁਰਮੁਖੀ ਪਾਈ ਹੈ, ਲੇਕਿਨ ਹਾਲੇ ਸਿਰਫ ਪੰਜਾਬੀ ਪੜ੍ਹਨ ਵਾਲੇ ਵਾਸਤੇ ਪਾਈ।
ਕੱਲ ਨੂੰ ਹੋ ਸਕਦਾ ਕਿ ਕੰਪਲਸਰੀ ਹੋ ਜਾਏ ਹਾਂ, ਜਾਂ ਕੋਰਸਿਸ ਘੱਟੋ ਵੀ ਘੱਟ- ਹੁੰਦੇ ਨੇ, ਓਰੀਐਂਟਲ ਹਾਂ, ਕਾਲਜ 'ਚ ਕੋਰਸਿਸ ਵੀ ਹੋ courses ਰਹੇ ਨੇ। ਵਗੈਰਾ ਤੋਂ ਅਲੱਗਾ ਨੇ, ਆਨਲਾਈਨ ਵੀ ਅਸੀਂ ਸਿੱਖ ਲੈਂਦੇ ਹਾਂ। ਕਿਤਾਬਾਂ ਇੱਥੇ ਕਲਿਆਣ ਸਿੰਘ ਕਲਿਆਣ ਸਾਹਿਬ ਨੇ, ਉਹਨਾਂ ਨੇ ਪਿੱਛੇ ਨੌਜਵਾਨ ਨੇ, ਤੁਸੀਂ ਕਰ ਲਓ ਸਵਾਲ ਜਲਦੀ ਨਾਲ, ਕਰ ਲਓ 2 ਨੌਜਵਾਨ ਨੇ ਇਕੱਠਾ ਸਵਾਲ ਕਰ ਲਓ ਯਾਰ ਦੋਸਤੋ। ਲੰਬਾ ਹੋ ਜਾਏਗਾ ਬਹੁਤ। क्या बात है, बहुत अच्छा। सही है। अच्छा जी, बहुत शुक्रिया। अगर सवाल है तो प्लीज बस, करना, बस, कमेंट बस। है तो ना नहीं, करना, सवाल तो- टाइम बहुत हो गया है। ਅਲੀ ਉਹ ਅਸੀਂ ਇੱਕ ਖਾਸ ਕੋਟਾ ਸਵਾਲਾਂ ਦਾ ਉਹ ਵੀ ਪੂਰੇ ਹੋ ਬਹੁਤ ਗਏ ਨੇ। ਲੰਬਾ ਹੋ ਗਿਆ ਹੈ। ਹਾਂ, ਬਸ ਕਰੀਏ ਹੁਣ ਅੱਗੇ ਵੀ। ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਹਾਜ਼ਰੀਨ ਦਾ ਵੀ। ਅਲੀ ਉਸਮਾਨ ਤੁਹਾਡਾ ਬਹੁਤ ਸ਼ੁਕਰੀਆ, ਪ੍ਰੀਤ ਤੁਹਾਡਾ ਬਹੁਤ ਸ਼ੁਕਰੀਆ। ਉਹਨੂੰ ਸਵਾਲ ਕਰ ਲੈਂਦੇ ਉਹ ਯਾਰ ਜੀ, ਉਹਨਾਂ ਨੂੰ ਸਵਾਲ ਬੜੀ ਜ਼ੋਰ ਦੀ आया है। ਉੱਚੀ बोलते आप ही। अस्सलाम वालेकुम जी, बहुत शुक्रिया मुझे मौका देने के लिए, बस जाते जाते मिल गया। जल्दी करो। मैं असी पंजाब बचपन तो उर्दू बोली है। बेटा उच्ची बोलो थोड़ा जिहा। ਅਸੀਂ ਬਚਪਨ ਤੋਂ ਉਰਦੂ ਬੋਲੀ ਹੈ, ਲੇਕਿਨ ਹੁਣ ਰੀਸੈਂਟਲੀ ਜਿਸ ਤਰ੍ਹਾਂ ਪੰਜਾਬੀ ਨੂੰ ਦੁਬਾਰਾ ਇੱਕ ਦੁਆਮ ਮਿਲਿਆ ਤੇ ਲੋਕੀ ਦੁਬਾਰਾ ਪੰਜਾਬੀ ਲਾਏ ਨੇ। ਮੇਰਾ ਇਹ ਕੁਐਸਚਨ ਹੈ, ਜਿਸ ਭਾਈ ਨੇ ਪਹਿਲੇ ਗੱਲ ਕੀਤੀ ਵੀ ਅਸੀਂ ਪੰਜਾਬੀ ਆਡਾ ਲੈ ਲੈਂਦੇ ਹਾਂ, ਤੇ ਬਜਾਏ ਇਹਦੇ ਕਿ ਅਸੀਂ ਉਰਦੂ ਨਾਲ ਆਡਾ ਲਈਏ ਜਾਂ ਅੰਗਰੇਜ਼ੀ ਨਾਲ ਆਡਾ ਲਈਏ, ਅਸੀਂ ਕਿਉਂ ਨਾ ਆਪਣੇ ਬੱਚਿਆਂ ਨੂੰ 3 ਚੀਜ਼ਾਂ ਪੈਰਲਲ ਲੈ ਕੇ ਚੱਲਣਾ ਸਿਖਾਈਏ ਕਿ ਬੇਟਾ ਇੰਗਲਿਸ਼ ਆਈ ਐਮ ਫਾਈਨ ਹੈ, ਉਰਦੂ 'ਚ ਮੈਂ ਠੀਕ ਹਾਂ, ਪੰਜਾਬੀ 'ਚ ਮੈਂ ਵਧੀਆ ਹਾਂ, ਤੇ ਤੈਨੂੰ ਤਿੰਨੇ ਸਿੱਖਣੀ ਹੈ। ਤੇ ਉਹ ਇੱਕ ਜ਼ਿਆਦਾ ਵਰਸਟਾਈਲ ਬੱਚਾ ਨਿਕਲ ਕੇ ਸਾਹਮਣੇ ਨਹੀਂ ਆਏਗਾ, ਬਜਾਏ ਇਹਦੇ ਕਿ ਉਹਨੂੰ ਇੱਕ ਜ਼ੁਬਾਨ ਨਾਲ ਨਫ਼ਰਤ ਕਰਨਾ ਸਿਖਾ ਦਈਏ ਵੀ ਤੂੰ ਉਰਦੂ ਨਹੀਂ ਬੋਲਣੀ ਜਾਂ ਤੂੰ ਇੰਗਲਿਸ਼ ਨਹੀਂ ਬੋਲਣੀ। ਤੇਰੀ ਮੈਂ ਤੁਹਾਡੀ ਇਹ ਗੱਲ ਤੇ ਆਖਰੀ ਕਮੈਂਟ ਕਰਾਂਗਾ ਤਾਂ ਕਿ ਬਹੁਤ ਸੈਸ਼ਨ ਅੱਛੇ। ਐਂਡ ਕਰ ਦੇਣ। ਸਿਰਫ ਆਖਰੀ ਇੱਕ ਅੱਛਾ ਵੀ ਲਾਈਨ। ਸਾਰਿਆਂ ਨੇ ਕਮੈਂਟ ਹੀ ਕੀਤਾ, ਸਵਾਲ ਕੋਈ ਵੀ ਨਹੀਂ ਕੀਤਾ। ਹਾਂ, ਇਹੀ ਗੱਲ ਮੈਂ ਅੱਛਾ, ਕੀਤੀ ਉਹ ਸੀ, line ਸਵਾਲ ਹੈ ਤਾਂ ਆਖਰ ਪਲੀਜ਼ ਕਰਨਾ। ਮੈਂ ਸਮਝ ਗਿਆ ਉਹ ਕੀ ਕਹਿਣਾ ਚਾਹ ਰਹੇ ਨੇ। ਉਹ ਕਹਿ ਰਹੇ ਨੇ ਕਿ ਨਫ਼ਰਤ ਪ੍ਰਤੀ ਕਿਸੇ ਦੇ ਪ੍ਰਤੀ ਨਹੀਂ ਰੱਖਣੀ ਚਾਹੀਦੀ ਕਿਸੇ ਵੀ ਬੋਲੀ ਕਰਕੇ, ਤੇ ਉਹ ਕਿਤੇ ਨਾ ਕਿਤੇ ਐਕਸਟ੍ਰੀਮਿਜ਼ਮ ਵੱਲ ਪੰਜਾਬੀ ਜਾ ਰਹੇ ਨੇ। ਉਹਨਾਂ ਨੂੰ ਲੱਗਦਾ ਕਿ ਉਰਦੂ ਉਹਨਾਂ ਦਾ ਹੱਕ ਖਾ ਰਹੀ ਹੈ। ਮੈਂ ਇਹੀ ਇਹ ਦੋਸਤਾਂ ਨੂੰ ਕਿਹਾ ਸੀ ਕਿ ਮੈਂ ਸਿੰਧੀ ਟੋਪੀ ਪਾਈ ਸੀ ਸਿੰਧੀ ਕਲਚਰ ਡੇ ਤੇ ਮੈਨੂੰ ਕਿਸੇ ਪੰਜਾਬੀ ਨੇ ਕਿਹਾ ਤੂੰ ਸਿੰਧੀ ਟੋਪੀ ਕਿਉਂ ਪਾਈ ਹੋ, ਤੇ ਪੰਜਾਬੀਆਂ ਨੂੰ ਕਤਲ ਵੀ ਕਰ ਰਹੇ ਨੇ। ਮੈਂ ਕਿਹਾ ਮੈਂ ਇਸ ਲਈ ਪਾਈ ਹੈ ਕਿਉਂਕਿ ਮੈਂ ਪੰਜਾਬੀ ਹਾਂ, ਸਿੰਧੀ ਨਹੀਂ ਹਾਂ। ਮੇਰੇ ਬਾਬਿਆਂ ਨੇ ਮੈਨੂੰ ਇਹ ਨਹੀਂ ਦੱਸਿਆ ਕਿ ਕਿਸੇ ਨਾਲ ਨਫ਼ਰਤ ਕਰਨੀ ਹੈ। ਨੰਬਰ 2, ਅਗਰ ਤੁਸੀਂ ਪੰਜਾਬੀ ਦਾ ਮੁਕੱਦਮਾ ਲੜਨਾ ਤੁਹਾਨੂੰ ਅੰਗਰੇਜ਼ੀ ਆਉਣੀ ਚਾਹੀਦੀ ਹੈ। ਅੱਜ ਅਗਰ ਨੌਜਵਾਨਾਂ ਨੂੰ ਇੱਜ਼ਤ ਮਿਲ ਰਹੀ ਹੈ, ਉਹ ਜਿਹੜੇ ਤੁਹਾਨੂੰ ਡੀਗ੍ਰੇਡ ਕਰਦੇ ਨੇ ਇਸ ਕਰਕੇ ਕਰਦੇ ਨੇ ਕਿਉਂਕਿ ਉਹਨਾਂ ਨੂੰ ਅੰਗਰੇਜ਼ੀ ਬੋਲਣੀ ਆਉਂਦੀ ਹੈ। ਉਹ ਅੰਗਰੇਜ਼ੀ 'ਚ ਬੋਲਣਗੇ, ਡੀਗ੍ਰੇਡ ਕਰ ਦੇਣਗੇ। ਤੁਸੀਂ ਅੰਗਰੇਜ਼ੀ 'ਚ ਜਵਾਬ ਦੇਣ ਤੋਂ ਬਾਅਦ ਪੰਜਾਬੀ ਬੋਲੋਗੇ, ਉਹਦਾ ਹੋਰ ਕੋਈ ਸਾਈ ਸੱਤ ਹੋਏਗਾ, ਉਹਦਾ ਹੋਰ ਕੋਈ ਤਾਕਤ ਹੋਵੇਗੀ। ਐਵੇਂ ਹੀ ਉਰਦੂ ਹੈ। ਸੋ ਅੰਗਰੇਜ਼ੀ ਵੀ ਸਿੱਖੋ, ਗੁਰਮੁਖੀ ਤੇ ਸਿੱਖ ਹੀ ਸਿੱਖੋ। ਅੰਗਰੇਜ਼ੀ ਵੀ ਹੱਥ ਜੋੜ ਕੇ ਆਇਲਟਸ ਤੋਂ ਇਲਾਵਾ ਅੰਗਰੇਜ਼ੀ ਸਿੱਖ ਲਓ, ਅੰਗਰੇਜ਼ੀ ਦੀਆਂ ਕਿਤਾਬਾਂ ਪੜ੍ਹ ਲਓ। ਇੰਟਰਨੈਟ ਦੀ ਦੁਨੀਆ ਤੇ ਅੰਗਰੇਜ਼ੀ 'ਚ ਹੀ ਤੁਸੀਂ ਜੰਗ ਲੜਨੀ ਹੈ, ਪੋਲੀਟੀਕਲ ਐਂਗਲ 'ਚ ਵੀ ਅੰਗਰੇਜ਼ੀ 'ਚ ਲੜਨਾ। ਤੇ ਕਿਸੇ ਵੀ ਚੀਜ਼ ਨੂੰ ਡਿਮੋਨਾਈਜ਼ ਨਹੀਂ ਕਰਨਾ, ਉਹ ਭਾਵੇਂ ਉਰਦੂ ਹੈ, ਹਿੰਦੀ ਹੈ ਜਾਂ ਅੰਗਰੇਜ਼ੀ ਹੈ। ਪੰਜਾਬੀ ਸਿੱਖਣੀ ਹੈ, ਦੂਜੀਆਂ ਵੀ ਜਿੱਥੇ ਲੋੜਾਂ ਥੋੜਾ ਪੂਰੀਆਂ ਕਰਦੀਆਂ ਨੇ ਜ਼ੁਬਾਨਾਂ, ਉਹ ਤੁਸੀਂ ਜ਼ਰੂਰ ਕਰਨੀਆਂ। ਚਲੋ ਜੀ, ਬਹੁਤ ਸ਼ੁਕਰੀਆ। ਹੁਣ ਸੈਸ਼ਨ ਖਤਮ ਕਰਦੇ ਹਾਂ ਅਸੀਂ। ਅਲੀ ਉਸਮਾਨ ਨੇ ਬਹੁਤ ਸਿੱਧੀਆਂ ਗੱਲਾਂ ਕੀਤੀਆਂ। ਇਕਰਾ ਪ੍ਰੀਤ, ਬਹੁਤ ਸ਼ੁਕਰੀਆ ਤੁਹਾਡਾ। ਮੈਨੂੰ ਬੋਲਣ ਵਾਸਤੇ ਬਹੁਤ ਥੋੜਾ ਟਾਈਮ ਦਿੱਤਾ ਗਿਆ। ਹਾਂ, ਇਹ ਕਿਉਂਕਿ ਇਹ ਬਹੁਤ ਬੋਲਦਾ ਹੈ। ਇਹ ਜਿਹੜਾ ਬੱਚਾ ਬੈਠਾ ਹੈ ਨਾ, ਇਹਦੇ ਕੋਲ ਗੱਲਾਂ ਜ਼ਿਆਦਾ ਸੀਗੀਆਂ, ਤੇ ਚੂੰਕਿ ਬਹੁਤ ਹੀ ਕੋਈ ਜਿਹੜੀ ਤੂੰ ਤੇ ਮੈਂ ਸ਼ਾਇਦ ਨਹੀਂ ਸੀ ਕਰ ਸਕਦੇ। ਸੌਰੀ, ਇਹ ਚੂੰਕਿ ਬਹੁਤ ਛੋਟੀ ਹੈ, ਮੈਂ ਇਹਨੂੰ ਭੈਣਾਂ ਤਰ੍ਹਾਂ ਤੂੰ ਤੜਾਹ ਕਰਕੇ ਗੱਲ ਕਰਦੀ ਹਾਂ। ਮੈਂ ਤੇ ਪ੍ਰੀਤ ਨਹੀਂ ਕਰ ਸਕਦੇ ਸੀ, ਅਲੀ ਉਸਮਾਨ ਨੇ ਸਾਡੀ ਜਗ੍ਹਾ ਤੇ ਕਰ ਦਿੱਤੀਆਂ। ਬਹਰਹਾਲ ਬਹੁਤ ਸ਼ੁਕਰੀਆ। ਅਸੀਂ ਜਿੰਨੀਆਂ ਵੀ ਕੋਸ਼ਿਸ਼ਾਂ ਕਰ ਰਹੇ ਹਾਂ, ਜੋ ਵੀ ਜਿੰਨੇ ਵੀ ਸਾਡੇ ਵਸਾਇਲ ਨੇ, ਉਹ ਅਸੀਂ ਆਪਣੀ ਨੌਜਵਾਨ ਪੀੜ੍ਹੀ ਲਈ ਹੀ ਕਰ ਰਹੇ ਹੁੰਦੇ ਹਾਂ। ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਇਹਨਾਂ ਦੇ ਨਾਲ ਇੰਟਰੈਕਟ ਕਰਕੇ ਚੱਲੀਏ। ਮਤਲਬ ਮੈਂ ਤਾਂ ਦਰਮਿਆਨ 'ਚ, ਨਾ ਮੈਂ ਬੁੱਢਿਆਂ ਜਾ ਰਹੀ ਹਾਂ ਤੇ ਨਾ ਹੀ ਮੈਂ ਬਹੁਤ ਨੌਜਵਾਨ ਹਾਂ। ਬਹਰਹਾਲ ਇਹ ਜੋ ਅਲੀ ਉਸਮਾਨ ਨੇ ਥੋੜਾ ਗਿਲਾ ਕੀਤਾ ਹੈ, ਮੈਂ ਵੀ ਇਸ ਗਿਲੇ 'ਚ ਰਹੀ ਹਾਂ ਬੜਾ ਅਰਸਾ। ਹੱਲੇ ਤੱਕ ਮੈਨੂੰ ਵੀ ਕਈ ਦਫਾ ਇਹ ਗੱਲ ਫੀਲ ਹੁੰਦੀ ਹੈ ਕਿ ਮੈਨੂੰ ਬੱਚਾ ਕਰਕੇ ਕਿਤੇ ਛੱਡ ਜਾਂਦੇ ਨੇ ਤੇ ਕਿਤੇ ਵੱਡਾ ਕਰਕੇ ਛੱਡ ਜਾਂਦੇ ਨੇ। ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਨੌਜਵਾਨਾਂ ਵਾਸਤੇ ਤੁਸੀਂ ਐਵੇਂ ਕੋਸ਼ਿਸ਼ਾਂ ਕਰਦੇ ਰਹੋ। ਸ਼ੁਕਰੀਆ। ਲਓ ਜੀ, ਪੰਜਾਬੀ 'ਚ ਇੱਕ ਲੋਕ ਮਾਈਆ ਹੈ, ਟੱਪਾ ਹੈ। ਇਹ ਪੈਨਲਿਸਟ ਖੜੇ ਹੋ ਜਾਓ, ਆ ਗਰੁੱਪ ਫੋਟੋ ਲੈ ਲਓ। ਕਿ ਪਿੱਪਲ ਦੇ ਪਾਪਿਆ ਕੇਹੀ ਖੜ ਖੜ ਲਾਈ ਆ, ਪਿੱਪਲ ਦੇ ਪਾਪਿਆ ਪਤਿਆ ਕੇਹੀ ਖੜ ਖੜ ਲਾਈ ਹੈ, ਗਏ ਨਹੀਂ ਪੁਰਾਣੇ ਰੁੱਤ ਨਵਿਆਂ ਦੀ ਆਈ ਹੈ। ਸੋ ਇਹ ਰੁੱਤ ਅਸੀਂ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਇੱਕ ਜੁੜਤ ਜਿਹੜੀ ਹੈ ਪਿਛਲੀ ਪੀੜ੍ਹੀ ਦੇ ਨਾਲ ਬਣੀ ਰਹੇ, ਪਰ ਨਵੀਂ ਪੀੜ੍ਹੀ ਨਹੀਂ ਅਗਰੋਂ ਸਾਰਾ ਨਿਜ਼ਾਮ ਸੰਭਾਲਣਾ। ਤੇ ਬਹੁਤ ਵਧੀਆ ਇਹ ਸੈਸ਼ਨ ਹੋਇਆ, ਬਹੁਤ ਵਧੀਆ ਗੱਲਬਾਤ ਹੋਈ ਹੈ। ਤੇ ਹੁਣ ਅਸੀਂ ਅਗਲੇ ਵਧੀਆ ਰੰਗਾਂ ਵੱਲ ਵੱਧ ਰਹੇ ਹਾਂ। ਮੈਂ ਇੰਨਾ ਵਧੀਆ ਕਹਿ ਕੇ ਵੀ ਗੱਲ ਵਧਾਈ ਜਾ ਰਿਹਾ। ਤੇ ਦੂਸਰੀ ਗੱਲ ਹੈ ਕਿ ਗੱਲ ਵਧਾਉਣ ਦੀ ਲੋੜ ਵੀ ਪੈ ਗਈ ਹੈ ਸਾਨੂੰ, ਕਿਉਂਕਿ ਇਹ ਸਾਰੀਆਂ ਚੀਜ਼ਾਂ ਸਾਂਭੀਆਂ ਜਾਣਗੀਆਂ ਤੇ ਇਹਨਾਂ ਨੂੰ ਵੀ ਸਾਂਭਣਾ, ਵਿੱਚ ਤੁਹਾਨੂੰ ਵੀ ਸਾਂਭਣਾ ਕਿ ਕਿਧਰ ਅੱਗੇ ਪਿੱਛੇ ਨਾ ਹੋ ਜਾਓ ਜਾਂ ਗੱਲ ਹੀ ਨਾ ਲੱਗ ਜਾਓ, ਗੱਲ ਹੀ ਨਾ ਖਰਾਬ ਹੋ ਜਾਏ। ਅੱਛਾ ਜੀ, ਇਹ ਜਿਹੜਾ ਇੱਕ ਅੱਗੋਂ ਇੱਕ ਨਿੱਕਾ ਜਿਹਾ ਮੁਕਾਬਲਾ ਹੈ BZ
BZU ਔਰ ਦਿਆਲ ਸਿੰਘ। BZU ਹੈ ਬਹਾਉਦੀਨ ਜ਼ਕਰੀਆ ਯੂਨੀਵਰਸਿਟੀ ਬਹਾਵਲਪੁਰ, ਇੱਥੋਂ ਕੋਈ 300 ਮੀਲ ਹੈ, ਸੌਰੀ ਮੁਲਤਾਨ, ਉਹ ਇਸਲਾਮੀਆ ਯੂਨੀਵਰਸਿਟੀ ਹੈ। ਹਾਂ ਕੋਈ ਗੱਲ ਨਹੀਂ, ਕੀ ਹੋ ਗਿਆ, ਐਵੇਂ ਲੱਗਦਾ ਮੁਲਤਾਨਣੀ ਬੋਲੀ ਵਿੱਚ ਕੋਈ, ਮੁਲਤਾਨਣੀਏ ਮੇਰੀ ਹਾਨਣੀਏ, ਉਹ ਸੁਣਿਆ ਗਾਣਾ। ਉਹ ਜੀ BZU ਬਹਾਉਦੀਨ ਜ਼ਕਰੀਆ ਸਾਡੇ ਬੜੇ ਫਕੀਰ ਅੱਲਾ ਲੋਕ ਹੋਏ ਨੇ, ਉਹਨਾਂ ਦੇ ਨਾਂ ਤੋਂ ਇਹ ਯੂਨੀਵਰਸਿਟੀ ਹੈ ਮੁਲਤਾਨ ਦੇ ਵਿੱਚ। ਤੇ ਇੱਥੇ ਦਿਆਲ ਸਿੰਘ ਮਜੀਠੀਆ, ਜਿਨ੍ਹਾਂ ਦੀ ਤੁਸੀਂ ਤਸਵੀਰ ਵੀ ਬਾਹਰ ਵੇਖੀ ਹੈ, ਸਾਡੇ ਮਸ਼ਾਹੀਰ 'ਚ ਉਹਨਾਂ ਦਾ ਸ਼ੁਮਾਰ ਹੈ, ਉਹਨਾਂ ਨੇ ਵੱਡੀ ਲੋਕ ਸੇਵਾ ਕੀਤੀ ਹੈ। ਸੋ ਗਵਰਨਮੈਂਟ ਦਿਆਲ ਸਿੰਘ ਗ੍ਰੈਜੂਏਟ ਕਾਲਜ ਦੀ ਟੀਮ ਹੈ। ਤੇ ਆਪਣਾ ਇਹ ਜੀ ਪੰਜਾਬੀ ਬਾਣਿਆਂ ਦਾ, ਵਸੇਬੀ ਬਾਣਿਆਂ ਦਾ ਵਿਖਾੜਾ ਹੈ, ਪੰਜਾਬੀ ਕਲਚਰਲ ਡਰੈਸ ਸ਼ੋਅ ਹੈ। ਇਹ ਇੱਕ ਵਿਖਾੜਾ ਵੀ ਹੈ, ਇੱਕ ਮੁਕਾਬਲਾ ਵੀ ਹੈ। ਤੇ ਇਹਦੇ ਵਿੱਚ ਮੈਂ ਅਸ਼ੋਕ ਭੌਰਾ ਜੀ, ਡਾਕਟਰ ਗੁਰਪ੍ਰੀਤ ਤੁਗਾ ਜੀ ਔਰ ਸਈਦਾ ਦੀਪ ਜੀ ਦੇ ਨਾਲ ਇਕਰਾ ਪ੍ਰੀਤ ਵੀ ਨਾਲ, ਕਿਉਂਕਿ ਕੁੜੀ ਇਹਨੂੰ ਜ਼ਿਆਦਾ ਡਰੈਸਿਸ ਦਾ ਪਤਾ ਹੈ। ਇਹ 4 ਜੱਜਸ ਨੇ। ਡਾਕਟਰ ਸੁਗਰਾਜ ਤੁਸੀਂ 5 ਕਰ ਲਏ। ਹਾਂ ਇਹਦਾ ਓਪੀਨੀਅਨ ਦਾ ਫਰਕ ਪੈ ਜਾਏਗਾ, ਉਹਨਾਂ ਨੂੰ ਵੀ ਪਤਾ ਹੈ। 5ਵੀਂ ਡਾਕਟਰ ਸੁਗਰਾਜ ਸਦਫ। ਇਹ ਬਹੁਤ ਸਿੰਪਲ 4-5 ਮਿੰਟ ਦਾ ਵਿਖਾੜਾ ਹੈ, ਕੋਈ ਲੰਬੀ ਗੱਲ ਨਹੀਂ ਹੈ। ਸੋ ਇਹ ਉਚੇਚੇ ਤੌਰ ਤੇ ਗਵਰਨਮੈਂਟ ਦਿਆਲ ਸਿੰਘ ਕਾਲਜ ਗ੍ਰੈਜੂਏਟ ਕਾਲਜ ਦੀਆਂ ਕੁੜੀਆਂ ਮੁੰਡੇ ਆਇਸ਼ਾ, ਹਸਨੈਨ, ਸਨਾ, ਅਬੂ ਬਕਰ, ਫਲਕ, ਤਾਹਿਰ, ਸਨਾਉल्ला, ਮਹਨੂਰ, ਮਰੀਮ, ਵਾਸਿਫ, ਉਮਰ ਸ਼ਬਾਜ਼, ਜ਼ੈਨ। ਮੈਂ ਹੁਣ ਮਾਈਕ ਔਰ ਆਮਨਾ, ਮੈਂ ਮਾਈਕ ਨਾਸਰ ਅਦੀਬ ਹੋਰਾਂ ਨੂੰ ਦੇਣਾ। ਇਹ ਸਾਰੇ ਸ਼ੋਅ ਨੂੰ ਆਪਣੇ ਤਰੀਕੇ ਨਾਲ ਲੈ ਕੇ ਅੱਗੇ ਟੁਰਨਗੇ। ਜਨਾਬ ਪ੍ਰੋਫੈਸਰ ਨਾਸਰ ਅਦੀਬ ਜੋ ਮੈਸ ਕਮਿਊਨੀਕੇਸ਼ਨ ਦੇ HOD ਨੇ ਗਵਰਨਮੈਂਟ ਦਿਆਲ ਸਿੰਘ ਕਾਲਜ। ਬਿਸਮਿਲ੍ਲਾ। ਇਹ ਸਾਰਾ ਡਰੈਸ ਸ਼ੋਅ ਹੋ ਰਿਹਾ, ਇਹਦੇ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ ਸਾਰੇ। ਇਹ ਪਹਿਲੀ ਵਾਰੀ ਹੋ ਰਿਹਾ ਇੱਥੇ ਪੰਜਾਬ 'ਚ, ਕਦੇ ਵੀ ਕੋਈ ਵੀ ਵਸੇਬੀ ਬਾਣਿਆਂ ਦਾ ਕੋਈ ਵਿਖਾੜਾ ਨਹੀਂ ਹੋਇਆ। ਜੇ ਹੋ ਰਿਹਾ ਤੇ ਪਹਿਲੀ ਵਾਰੀ ਹੋ ਰਿਹਾ ਪੰਜਾਬੀ ਦੇ ਨਾਲ। ਮਾਈਕ ਬੰਦ ਕਰਨਾ ਪਿਆ, ਬਸ ਪਲੇ ਕਰ ਦਿਓ। ਮੈਂ ਕੀ ਗੱਲਾਂ ਕਰਾਂ। ਪਹਿਲੀ ਦਿਆਲ ਸਿੰਘ ਕਾਲਜ ਦੀ ਟੀਮ ਹੈ। ਇੱਕ ਮੇਰਾ ਨਾਮ ਨਾਸਿਰ ਅਦੀਬ ਹੈ, ਮੈਂ ਦਿਆਲ ਸਿੰਘ ਕਾਲਜ 'ਚ ਮੀਡੀਆ ਸਟੱਡੀਜ਼ ਡਿਪਾਰਟਮੈਂਟ ਨੂੰ ਹੈਡ ਕਰਨਾ। ਇਹ ਛੋਟਾ ਜਿਹਾ ਟ੍ਰਿਬਿਊਟ ਹੈ ਜਾਂ ਅਸੀਂ ਉਹ ਕਰਜ਼ਾ ਲਾਉਣ ਦੀ ਛੋਟੀ ਜਿਹੀ ਕੋਸ਼ਿਸ਼ ਕਰ ਰਹੇ ਹਾਂ ਜਿਹੜੇ ਇੱਕ ਪੰਜਾਬੀ ਦਾ ਸਾਡੇ ਤੇ ਹੈ ਸੀ। ਮਤਲਬ ਇਹ ਬੱਚੇ ਸਾਡੇ ਇਸ ਇਵੈਂਟ ਦੇ ਆਰਗੇਨਾਈਜ਼ਰਸ ਵੀ ਹੈ ਨੇ, GC ਤੋਂ ਵੀ ਬੱਚੇ ਹੈ ਨੇ, ਯਾਨੀ ਦਿਆਲ ਸਿੰਘ ਕਾਲਜ ਦੇ ਬੱਚੇ ਇਸ ਇਵੈਂਟ ਦੇ ਆਰਗੇਨਾਈਜ਼ਰ ਵੀ ਹੈ ਨੇ। ਉਹਨੇ ਜਿਹੜੀ ਮੈਡਮ ਇਹ ਸੈਸ਼ਨ ਹੋਸਟ ਕਰ ਰਹੇ ਸਨ ਉਹ ਵੀ ਦਿਆਲ ਸਿੰਘ ਕਾਲਜ 'ਚ ਪ੍ਰੋਫੈਸਰ ਨੇ। ਮੈਨੂੰ ਵੀ ਤੁਸੀਂ ਇੱਥੇ ਘੁੰਮਦੇ ਫਿਰਦੇ ਵੇਖਿਆ ਹੋਣਾ, ਮੈਂ ਵੀ ਦਿਆਲ ਸਿੰਘ ਕਾਲਜ 'ਚ ਪ੍ਰੋਫੈਸਰ ਹਾਂ। ਤੇ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਹੈ ਕਿ ਅਸੀਂ ਦਿਆਲ ਸਿੰਘ ਮਜੀਠੀਆ ਦਾ ਥੋੜਾ ਜਿਹਾ ਕਰਜ਼ ਲਾ ਸਕੀਏ, ਜਿਹੜਾ ਉਹ ਐਜੂਕੇਸ਼ਨ ਪਾਰੋਂ ਪੂਰੇ ਪੰਜਾਬ ਤੇ ਬਲਕਿ ਪੂਰੇ ਬਰਰੇ ਸਗੀਰ ਤੇ ਚੜਾ ਗਏ ਨੇ। ਬਹੁਤ ਸ਼ੁਕਰੀਆ। ਬਹਾਉਦੀਨ ਜ਼ਕਰੀਆ ਯੂਨੀਵਰਸਿਟੀ ਦੀ ਟੀਮ ਹੁੰਦੀ। ਬੱਲੇ ਬੱਲੇ
ਹਾਂਜੀ, ਇਹਨਾਂ ਦਾ ਤੇ ਤਾਰਫ ਇੰਨਾ ਲੰਬਾ ਸੀ ਇਹਨਾਂ ਦੀ ਪ੍ਰੈਜੈਂਟੇਸ਼ਨ ਤੋਂ। ਮੈਂ ਇਹ ਸਮਝਿਆ ਸੀ ਵੀ ਅੱਲਾ ਖੈਰ ਕਰੇ, ਲੇਕਿਨ ਅੱਲਾ ਨੇ ਖੈਰ ਕਰ ਦਿੱਤੀ ਹੈ। ਤੇ ਦੂਸਰੀ ਗੱਲ ਇਹ ਵੀ ਕਿ ਇਹ ਪਹਿਲੀ ਟੀਮ ਆਈ ਸੀ ਸੇਮ ਗਾਣੇ ਤੇ, ਉਹ ਦਿਆਲ ਸਿੰਘ ਕਾਲਜ ਦੀ ਸੀ। ਬਾਅਦ ਦੇ ਵਿੱਚ ਜਿਹੜੀ ਆਈ ਉਹ BZU ਬਾਉਦੀਨ ਜ਼ਕਰੀਆ ਯੂਨੀਵਰਸਿਟੀ ਦੀ ਸੀ। ਸਾਡੇ ਮੇਰਾ ਖਿਆਲ ਹੈ ਕਿ ਹੁਣ ਜੱਜਸ ਜਿਹੜੇ 5 ਨੇ ਜਿਨ੍ਹਾਂ ਹੁਣ ਮੈਂ ਨਾਂ ਲਏ ਨੇ, ਉਹਨਾਂ 'ਚੋਂ ਉਹ ਹੱਥ ਖੜੇ ਕਰ ਦੇਣ ਜਿਹੜੇ ਪਹਿਲੀ, ਉਹ ਪਤਾ ਲੱਗ ਅਸੀਂ ਗਿਣ ਲਾਂਗੇ ਕਿ ਵੀ ਆਹੋ ਉਹ ਪਹਿਲੀ ਟੀਮ ਨੂੰ ਜ਼ਿਆਦਾ ਨੰਬਰ ਦਿੰਦੇ ਨੇ ਜਾਂ ਦੂਜੀ ਨੂੰ ਹੈ ਜੱਜਸ। ਅੱਛਾ ਜੀ, ਦੁੱਗਾ ਸਾਹਿਬ ਕਹਿੰਦੇ ਨੇ ਟਾਈ ਬਰਾਬਰ। ਅੱਛਾ ਲਓ ਜੀ, ਦੋਵੇਂ ਟੀਮਾਂ ਜਿੱਤ ਗਈਆਂ ਨੇ। ਵਾਹ ਜੀ ਵਾਹ, ਵਾਹ ਜੀ ਵਾਹ। ਲਓ ਜੀ, ਅਗਲੀ ਹੁਣ ਪੇਸ਼ਕਾਰੀ ਉਹ ਪੰਜਾਬੀ ਨਾਟਕ ਦੀ ਹੈ। ਇਹੀ ਹੈ ਨਾ, ਹੋਰ ਤਾਂ ਨਹੀਂ ਕੁਝ। ਅੱਜ ਦੀ ਇਸ ਕਾਨਫਰੰਸ ਦੀ ਸਭ ਤੋਂ ਉਚੇਚੀ ਪੇਸ਼ਕਾਰੀ ਪੰਜਾਬੀ ਨਾਟਕ ਰਜਨੀ ਦੇ ਨਾਂ ਤੋਂ। ਸਾਰੇ ਲੋਕ ਟਿਕ ਕੇ ਬਹਿ ਜਾਓ, ਬਹੁਤ ਵਧੀਆ ਤੁਸੀਂ ਨਾਟਕ ਵੇਖੋਗੇ। ਤੇ ਮੈਂ ਇੱਥੇ ਮੈਂ ਕਹਿੰਦਾ ਕਿ ਸਾਰੇ ਦੇ ਸਾਰੇ ਬਹਿ ਜਾਓ, ਸਕੂਨ ਨਾਲ ਬਹਿ ਜਾਓ, ਤਾਂ ਜੇ ਅਸੀਂ ਆਪਣੀ ਅਗਲਾ ਸੈਸ਼ਨ, ਅਗਲਾ ਕੰਮ ਸ਼ੁਰੂ ਕਰੀਏ। ਸੰਗਤ ਗਰੁੱਪ, ਅੱਛਾ ਉਹ ਬੱਚਿਓ